हेलो। बिस्मिल्लाहिर्रहमानिर्रहीम। हेलो। हेलो। ठीक है। हेलो टेस्टिंग। हेलो। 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 ਤੁਸੀਂ ਕੀ ਸੁਣਾਉਣਾ ਅੱਜ? ਨਹੀਂ, ਉਸ ਤੋਂ ਇਲਾਵਾ ਕੋਈ ਉਸ ਤੋਂ ਇਲਾਵਾ ਦੁੱਲੇ ਦੀ ਬਾਤ ਸੁਣਾਵਾਂਗੇ। ਮੈਂ ਰੱਬ ਸੋਹਣੇ ਦੇ ਨਾਂ ਤੋਂ ਸ਼ੁਰੂ ਕਰ ਦਿਆਂਗਾ। ਨਾਦ ਵਾਲਾ ਕੰਮ ਹੈ ਕਿਉਂਕਿ ਇੱਥੇ ਟਾਈਮ ਥੋੜਾ ਹੈ। ਉਹ 'ਚ ਚੰਗਾ ਉਹ ਕਰੋ। ਚਲੋ ਇੱਕ ਦੁੱਲਾ ਸੁਣਾ ਦਾਂਗੇ, ਫਿਰ ਬਾਨਾ ਕਲਾਮ ਸੁਣਾ ਦਾਂਗੇ। ਠੀਕ ਠੀਕ ਹੈ ਜੀ। ਠੀਕ ਹੈ ਠੀਕ ਹੈ। ਲੇਕਿਨ ਉਹ ਇੱਕ ਪਹਾੜੀ ਮੌਜੂਦਾ ਵਕਤ ਦਾ ਹਾਲ ਸੁਣਾ ਦਾਂਗੇ। ਲੰਬਾ ਕੰਮ ਨਹੀਂ ਹੈ। ਤਿੰਨ ਆਈਟਮਾਂ ਪੇਸ਼ ਕਰ ਦਾਂਗੇ। ਤੁਸੀਂ ਆਰ ਖਾਨਾ ਕਲਾਮ ਸ਼ੁਰੂ ਕਰ ਲਓ ਠੀਕ ਆ। ਤੇ ਨਾਲ ਦੁੱਲਾ। ਠੀਕ ਆ। ਤੀਸਰੀ ਬਾਅਦ 'ਚ ਫੈਸਲਾ ਕਰੋ। ਠੀਕ ਹੋ ਗਿਆ। ਠੀਕ ਹੈ। ਓਕੇ ਹੋ ਗਿਆ। बस करिए, बस करो। ਕੋਈ ਨਹੀਂ ਇੰਨੀ ਹੀ ਆ ਰਹੀ ਹੈ। ਇਹਨੂੰ ਨਾ ਛੇੜੋ ਜੀ, ਸੀ ਆਪਣੇ ਹਿਸਾਬ ਨਾਲ। मैं पंजाबी पंजाब दे रहन वाला सदा खैर पंजाबी दी मंगदा हाँ। मोती किसे सुहागण दी नथदा हाँ, टुकड़ा किसे पंजाबण दी वंगदा हाँ।
ਤੇ ਮੇਰੇ ਦੇਸ ਤੇ ਮਾਲਕਾ ਕੋਈ ਉਤਰੇ ਨਾ ਅਜ਼ਾਬ, ਤੇਰਾ ਵਸੇ ਕਾਬਾ ਸੋਹਣਿਆ ਮੇਰਾ ਵਸਦਾ ਰਹੇ ਪੰਜਾਬ। ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਵਿੱਚ ਸਭ ਮਿੱਤਰ ਪਿਆਰਿਆਂ ਨੂੰ ਅਸੀਂ ਦਿਲੋਂ ਬਜਾਨੋਂ ਜੀ ਆਇਆਂ ਨੂੰ ਕਹਿੰਦੇ ਆ। ਤੇ ਅੱਜ ਦਾ ਦੂਜਾ ਦਿਨ ਹੈ। ਰੱਬ ਸੋਹਣੇ ਦੇ ਨਾਂ ਤੋਂ ਅਸੀਂ, ਕਮਲੀ ਵਾਲੇ ਦੇ ਨਾਂ ਤੋਂ ਅਸੀਂ, ਪੰਜਾਬ ਦੇ ਨਾਂ ਤੋਂ ਅਸੀਂ, ਮੁਹੱਬਤ ਦੇ ਨਾਂ ਤੋਂ ਅਸੀਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰ ਰਹੇ ਹਾਂ। ਤੇ ਸਾਡਾ ਪਹਿਲੀ ਸੰਗਤ ਬਹੁਤ ਰੰਗਾ ਰੰਗ ਨੇ। ਅੱਜ ਬੜੇ ਵੱਡੇ ਵੱਡੇ ਪ੍ਰੋਗਰਾਮ ਹੋ ਰਹੇ ਨੇ। ਜਿਨੇ ਜੀ ਆਏ ਨੇ, ਖਾਸ ਤੌਰ ਤੇ ਜਿਹੜੇ ਵਿਦੇਸ਼ਾਂ ਚੋਂ ਸਾਡੇ ਖਾਸ ਉਚੇਚੇ ਪ੍ਰਾਹੁਣੇ ਆਏ ਨੇ, ਉਹਨਾਂ ਸਭਨਾਂ ਦਾ ਸਵਾਗਤ ਹੈ। ਤੇ ਨਾਸਰ ਢਿੱਲੋਂ ਦਾ ਉਸ ਤੋਂ ਜ਼ਿਆਦਾ। ਲਓ ਵੀ, ਮੇਰਾ ਮਿੱਤਰ ਪਿਆਰਾ ਹੈ ਅਲੀ ਅਬਾਸ, ਉਹਦੇ ਆਉਣ ਦੀ ਖਬਰ ਮੈਨੂੰ ਮਿਲ ਗਈ, ਬਲਕਿ ਮੈਂ ਵੇਖ ਲਿਆ ਦੂਰੋਂ ਦੂਰੋਂ ਅੱਖੀਆਂ ਮਾਰੇ। ਤੇ ਅਲੀ ਅਬਾਸ ਸਾਡਾ ਸਾਰੇ ਗਾਮਾਂ ਤੋਂ ਲੈ ਕੇ ਤੇ ਸਾਰੇ ਜਗਤ 'ਚ ਜਿੱਥੇ ਤੱਕ ਸੁਰੀਲਾ ਪੰਜਾਬੀ ਰੰਗ ਹੈ ਗਾਵਣ ਦਾ, ਉੱਥੇ ਉੱਥੇ ਤੱਕ ਇਹਦਾ ਨਾਮ ਵੱਜਦਾ ਹੈ ਤੇ ਸਭ ਜਾਣਦੇ ਨੇ। ਇਹ ਵੀ ਮੇਰਾ ਗਰਾਈ ਹੈ ਤੇ ਆ ਜਿਹੜੇ ਰਾਗੀ ਆਏ ਨੇ ਇਹ ਵੀ ਮੇਰੇ ਗਰਾਈ ਨੇ ਲੈਲਪੁਰ ਦੇ। ਇਹਨਾਂ ਸਭ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਮੇਰਾ ਖਿਆਲ ਅਸੀਂ ਸ਼ੁਰੂ ਕਰਦੇ ਹਾਂ ਅੱਜ ਦਾ ਰੰਗ। ਤੇ ਅੱਜ ਦਾ ਰੰਗ ਜਿਹੜਾ ਹੈ ਉਹ ਅਬਦੁਲ ਗਫਾਰ, ਸੂਫੀ ਅਬਦੁਲ ਗਫਾਰ ਰਾਗੀ ਪਾਰਟੀ। ਇਹ ਰਾਗ ਦੀ ਰੀਤ। ਅੱਛਾ ਲੈ ਵੀ ਫਰੇਮ ਖਰਾਬ ਹੋਣ ਲੱਗਾ ਸੀ। ਲੈ ਵੀ ਬੜੀ ਮੁਸ਼ਕਲ ਬਚਾਇਆ ਬੰਦੇ ਨੇ, ਪੁੱਜ ਕੇ ਆਇਆ ਮੇਰੇ ਤੱਕ ਫਰੇਮ ਦੀ ਖਾਤਰ। ਉਹ ਸਾਡਾ ਇੱਕ ਬਾਬਾ ਹੁੰਦਾ ਸੀ ਜਿਹੜਾ ਫੌਤ ਹੋ ਗਿਆ, ਉਹ ਕਹਿੰਦਾ ਇਹ ਵੱਡਾ ਫਰੇਮ ਹੈ। ਅੱਛਾ, ਰਾਗੀਆਂ ਦਾ ਇੱਕ ਲੰਮਾ ਰਾਗ ਗਾਵਣ, ਖਾਸ ਤੌਰ ਤੇ ਦਾਸਤਾਨਾ ਗਾਵਣ ਪੰਜਾਬ ਦੀਆਂ, ਉਹ ਬੜੀ ਵੱਡੀ ਰੀਤ ਸੀ। ਪਿੰਡਾਂ ਥਾਵਾਂ 'ਚ, ਮੇਲਿਆਂ ਠੇਲਿਆਂ 'ਚ ਉਹ ਰਾਗੀ ਆਉਂਦੇ ਸਨ। ਸਦੀਕ ਰਾਗੀ ਅਸੀਂ, ਮੈਂ ਆਪਣੀ ਅੱਖੀਂ ਨਿੱਕੇ ਹੁੰਦਿਆਂ ਵਾਹ ਲੰਬੀ ਲੰਬੀ ਪੂਰੀ ਪੂਰੀ ਰਾਤ ਅਸੀਂ ਉਹਨਾਂ ਨੂੰ ਸੁਣਿਆ। ਉਹ ਰੰਗ, ਉਹ ਰੀਤ ਗਵਾਚਦੀ ਜਾ ਰਹੀ ਹੈ। ਵਿਰਲੇ ਵਿਰਲੇ ਚੜ੍ਹਦੇ ਪੰਜਾਬ 'ਚ ਤੇ ਵਿਰਲੇ ਵਿਰਲੇ ਲਹਿੰਦੇ ਪੰਜਾਬ ਦੇ ਵਿੱਚ ਇਹ ਜਿਹੜੀ ਰਾਗੀ ਪਾਰਟੀਆਂ, ਜਿਹੜੇ ਸਾਨੂੰ ਕੀਮਾ ਮਲਕੀ ਤੇ ਯੂਸਫ ਜ਼ਲੈਖਾ ਤੇ ਸੋਹਣੀ ਮਹੀਵਾਲ ਤੇ ਹੀਰ ਰਾਂਝਾ ਦਾ ਕਿੱਸਾ ਹੈ, ਜਾਂ ਮਹਾਰਾਜ ਨਾਮੇ ਹੈ, ਜਿਹੜਾ ਮਜ਼ਹਬੀ ਧਾਰਮਿਕ ਹੈ ਵੇ, ਉਹ ਕਥਾਵਾਂ ਜਿਹੜੀਆਂ ਨੇ ਉਹ ਸਾਨੂੰ ਸੁਣਾਉਂਦੇ ਰਹੇ। ਔਰ ਸਾਨੂੰ ਪੂਰੀ ਪਿਛਲੀ ਸਾਰੀ ਜਿਉਣੇ ਮੋੜ ਦੀ ਕਥਾ ਵੀ, ਦੁੱਲੇ ਭੱਟੀ ਦੀ ਕਥਾ ਵੀ, ਕਹਾਣੀ ਉਹ ਸਾਨੂੰ ਰਾਗਾਂ 'ਚ ਗਾਇਕੀ ਰਾਹੀਂ ਜੋ ਕਵਿਤਾ ਲਿਖੀ ਗਈ ਉਸ ਰਾਹੀਂ ਸਾਡੇ ਤੱਕ ਪੁੱਜੀ ਹੈ। ਇਹਨਾਂ ਦਾ, ਇਹਨਾਂ ਢਾਡੀਆਂ ਦਾ, ਇਹਨਾਂ ਰਾਗੀਆਂ ਦਾ ਬਹੁਤ ਵੱਡਾ ਯੋਗਦਾਨ ਹੈ, ਕੰਟਰੀਬਿਊਸ਼ਨ ਹੈ ਸਾਡੀ ਤਵਾਰੀਖ ਨੂੰ ਸਾਡੇ ਤੱਕ ਪਹੁੰਚਾਉਣਾ, ਸਾਡੇ ਸੁਰਾਂ ਨੂੰ, ਸਾਡੇ ਸੁਖਨ ਨੂੰ। ਗੱਲ ਲੰਮੀ ਹੁੰਦੀ ਹੈ। ਇਹ ਜਿਹੜੀ ਪਾਰਟੀ ਹੈ, ਦੋ ਜੀ ਖਾਸ ਸੂਫੀ ਅਬਦੁਲ ਜਬਾਰ, ਸੂਫੀ ਅਬਦੁਲ ਗਫਾਰ ਜਿਹੜੇ ਨੇ, ਉਹ ਗੁਲਾਮਾਬਾਦ ਲੈਲਪੁਰੋਂ ਆਏ ਨੇ। ਨਾਲ ਉਹਨਾਂ ਦੇ ਹੋਰ ਜਿਹੜੀ ਸੰਗਤੀ ਨੇ ਉਹ ਉਸਾਮਾ ਨੇ। ਗੱਲ ਹੁੰਦਿਆਂ ਦੇ ਵਿੱਚ ਨਹੀਂ ਆਈਦਾ, ਮਰੇ ਬਹੁਤ ਮੁਸ਼ਕਿਲ ਮੂੰਹ ਦੇ ਨਾਲ ਤੁਰਿਆ ਫਿਰਦਾ। ਅੱਛਾ ਅੱਛਾ, ਮੈਂ ਕੀ ਕਰਾਂ? ਉਹ ਗੱਲ ਹੋ ਰਹੀ ਹੈ ਨਾ ਤੇ ਮੇਰੇ ਕੋਲੋਂ ਕਹਾਉਣਾ ਹੈ। ਬਹੁਤ ਅੱਛੇ, ਇੱਕ ਕੰਮ ਕਰ, ਤੂੰ ਵੀ ਸ਼ਰਮ ਹੀ ਕਰ, ਰਹਿਣ ਦੇ। ਸੋ ਇਹ ਰੰਗ ਸੁਣਨੇ ਆ, ਜਿੱਥੇ ਜਿੱਥੇ ਕੋਈ ਹੈ ਬਹਿ ਵੀ ਸਕਦਾ ਹੈ, ਖੜੇ ਹੋ ਕੇ ਵੀ ਸੁਣ ਲਓ। ਇਹ ਓਪਨ ਹੈ ਇੱਕ ਤਰ੍ਹਾਂ ਕਹਿ ਲਓ, ਅਸੀਂ ਪੂਰੇ ਪੰਡਾਲ ਦੇ ਸਾਹਮਣੇ। ਸੋ ਆਓ ਤੁਹਾਡੇ ਸਾਰਿਆਂ ਦੀਆਂ ਤਾੜੀਆਂ ਵਿੱਚ ਇਹ ਸਾਰੇ ਸੰਗਤੀਆਂ ਦਾ ਨਾਂ ਤੇ ਬਾਅਦ ਜਾਂਦਿਆਂ ਜਾਂਦਿਆਂ ਲੈ ਲਾਂਗੇ। ਇਹ ਸਾਨੂੰ ਪਹਿਲੇ ਆਰਫਾਨਾ ਕਲਾਮ ਸੁਣਾਉਣਗੇ ਔਰ ਉਸ ਤੋਂ ਬਾਅਦ ਦੁੱਲੇ ਭੱਟੀ ਵਾਲੀ ਕਥਾ ਸੁਣਾਉਣਗੇ। ਤੇ ਤੁਹਾਡੀਆਂ ਸਾਰੀਆਂ ਸਾਰਿਆਂ ਦੀਆਂ ਤਾੜੀਆਂ 'ਚ ਅਬਦੁਲ ਜਬਾਰ, ਸੂਫੀ ਅਬਦੁਲ ਜਬਾਰ ਰਾਗੀ ਪਾਰਟੀ ਆਪਣਾ ਰੰਗ ਸਾਨੂੰ ਸੁਣਾਉਣਗੇ। ਤਾੜੀਆਂ ਖੁੱਲ ਕੇ ਮਾਰੋ, ਐਡੀ ਦੂਰੋਂ ਬੰਦੇ ਆਏ ਨੇ, ਤੁਸੀਂ ਇੱਥੋਂ ਆ ਕੇ ਉੱਥੇ ਫਿੱਟਦੇ ਹੋ।
ਮੁਅੱਜ਼ਜ਼ ਮਹਿਮਾਨਾਂ ਨੂੰ ਰਾਗੀ ਪਾਰਟੀ ਅਬਦੁਲ ਗਫਾਰ ਰਾਗੀ ਸਾਮਾ ਰਾਗੀ ਦੀ ਤਰਫੋਂ ਸਲਾਮ ਪੇਸ਼ ਕਰਦੇ ਆ। ਇਹ ਤੂੰਬੇ ਜੋੜੀ ਦੇ ਰਾਗੀ ਤੇ ਨਾਂ ਤੋਂ ਮਸ਼ਹੂਰ ਹੁੰਦੇ ਆ ਅਸੀਂ ਰਾਗੀ ਤੂੰਬੇ ਜੋੜੀ ਵਾਲੇ। ਇਹ ਤੂੰਬਾ ਵੱਜਦਾ ਵੀ ਨਜ਼ਰ ਆਉਂਦਾ ਤੇ ਤੂੰਬੇ ਦੀ ਆਵਾਜ਼ ਅਸੀਂ ਆਪਣੀ ਆਵਾਜ਼ ਦੇ ਨਾਲ ਸੁਣਾਉਣੇ ਆ ਵੀ ਤੂੰਬਾ ਕਿਸ ਤਰ੍ਹਾਂ ਵਜਾਇਆ ਜਾਂਦਾ, ਇਹ ਕਿਸ ਤਰ੍ਹਾਂ ਵੱਜਦਾ ਵਾ ਤੇ ਕਿਹਨਾਂ ਪਾਕਾਂ ਹਸਤੀਆਂ ਦਾ ਨਾਂ ਲੈ ਤੋਂ ਵੱਜਦਾ ਵਾ। ਜਨਾਬ ਦੀ ਖਿਦਮਤ ਦੇ ਵਿੱਚ ਪੰਜਾਬ ਰੰਗ ਪੇਸ਼ ਕਰਨ ਲੱਗਿਆ। ਤਵੱਜੋ ਦੇ ਨਾਲ ਮਹਿਮਾਨਾਂ ਨੂੰ ਬੜੀ ਅਸੀਂ ਦਾਤ ਦੇਵਾਂਗੇ ਜਿਹੜੇ ਨੇ ਸਾਨੂੰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਕੀਤਾ। ਜਨਾਬ ਦੀ ਬੜੀ ਮਿਹਰਬਾਨੀ। ਚੱਲ ਬਈ ਸੌ ਰੱਬ ਦੀ ਤੂੰਬਾ ਸੌ ਰੱਬ ਦੀ ਅੜੀਏ ਨੀ ਮੈਂ ਮਰ ਗਈ ਤੂੰਬਾ ਇਹ ਵੱਜਦਾ ਨਹੀਂ ਵੱਜਦਾ ਵੱਜਦਾ ਨਹੀਂ ਇਹ ਤਾਰ ਬਿਨਾ ਦੀ ਖਾਸ ਖੁਦਾ ਦੇ ਯਾਰ ਬਿਨਾ ਉਮਤ ਦੇ ਗਮਖਾਰ ਬਿਨਾ ਇਹ ਪੰਜਤਨ ਦੀ ਸਰਕਾਰ ਅੜੀਏ ਨੀ ਮੈਂ ਮਰ ਗਈ ਸੌ ਰੱਬ ਦੀ ਇਹ ਵੱਜਦਾ ਨਹੀਂ ਵੱਜਦਾ ਵੱਜਦਾ ਨਹੀਂ ਬਜਾਇਆ ਬਿਨਾ ਜੀ ਦਰ ਮੁਰਸ਼ਿਦ ਤੇ ਜਾਇਆ ਬਿਨਾ ਹਾਦੀ ਤੋਂ ਸੀਸ ਕਟਾਇਆ ਬਿਨਾ ਫਿਰ ਰਮਜ ਹਕੀਕੀ ਅੜੀਏ ਨੀ ਮੈਂ ਮਰ ਗਈ ਸੌ ਰੱਬ ਦੀ ਇਹ ਵੱਜਦਾ ਨਹੀਂ ਵੱਜਦਾ ਵੱਜਦਾ ਨਹੀਂ ਇਹ ਢੰਗ ਬਿਨਾ ਜੀ ਮੁਰਸ਼ਿਦ ਵਾਲੇ ਰੰਗ ਬਿਨਾ ਬਣਿਆ ਮਸਤ ਮਲੰਗ ਬਿਨਾ ਬੀਬੀ ਫਾਤਮਾ ਦੇ ਅੜੀਏ ਨੀ ਮੈਂ ਮਰ ਗਈ ਸੌ ਰੱਬ ਦੀ ਇਹ ਵੱਜਦਾ ਵੱਜਦਾ ਨਹੀਂ ਇਨਸਾਨ ਬਿਨਾ ਜੀ ਪੜਿਆ ਨਿਤ ਕੁਰਾਨ ਬਿਨਾ ਸੋਹਣੇ ਨਬੀ ਦੀ ਸ਼ਾਨ ਬਿਨਾ ਜਿਸ ਘਰ ਭਰਦੇ ਅੜੀਏ ਨੀ ਮੈਂ ਮਰ ਗਈ ਸੌ ਰੱਬ ਦੀ ਇਹ ਵੱਜਦਾ ਨਹੀਂ ਫਕੀਰ ਬਿਨਾ ਜੀ ਪੀਰਾਂ ਦੇ ਪੀਰ ਬਿਨਾ ਹੈਦਰ ਦੀ ਸ਼ਮਸ਼ੀਰ ਬਿਨਾ ਜ਼ੈਨਬ ਦੇ ਸੋਹਣੇ ਅੜੀਏ ਨੀ ਮੈਂ ਮਰ ਗਈ ਸੌ ਰੱਬ ਦੀ ਇਹ ਵੱਜਦਾ ਨਹੀਂ ਆਵਾਜ਼ ਬਿਨਾ ਜੀ ਖੁੱਲੇ ਹਕੀਕੀ ਰਾਜ਼ ਬਿਨਾ ਹੱਕ ਦੀ ਆਵਾਜ਼ ਬਿਨਾ ਵੇ ਲਾਲ ਸਗੀ ਅੜੀਏ ਨੀ ਮੈਂ ਮਰ ਗਈ ਸੌ ਰੱਬ ਦੀ ਇਹ ਵੱਜਦਾ ਨਹੀਂ ਯਕੀਨ ਬਿਨਾ ਜੀ ਪੜਿਆ ਵੇ ਯਾਸੀਨ ਬਿਨਾ ਸੈਯਦ ਮੁਰਸਲੀਨ ਬਿਨਾ ਵੇ ਰਹਿਮਤ ਅਲੀ ਅੜੀਏ ਨੀ ਮੈਂ ਮਰ ਗਈ ਸੌ ਰੱਬ ਦੀ ਅੜੀਏ ਨੀ ਇਹ ਵੱਜਦਾ ਨਹੀਂ ਇਹ ਢੰਗ ਬਿਨਾ ਜੀ ਮੁਰਸ਼ਿਦ ਵਾਲੇ ਰੰਗ ਬਿਨਾ ਬਣਿਆ ਮਸਤ ਮਲੰਗ ਬਿਨਾ ਬੀਬੀ ਫਾਤਮਾ ਦੇ ਅੜੀਏ ਨੀ ਮੈਂ ਮਰ ਗਈ ਸੌ ਰੱਬ ਦੀ ਇਹ ਵੱਜਦਾ ਨਹੀਂ ਫਕੀਰ ਬਿਨਾ ਜੀ ਪੀਰਾਂ ਦੇ ਪੀਰ ਬਿਨਾ ਹੈਦਰ ਦੀ ਸ਼ਮਸ਼ੀਰ ਬਿਨਾ ਜ਼ੈਨਬ ਦੇ ਅੜੀਏ ਨੀ ਮੈਂ ਮਰ ਗਈ ਸੌ ਰੱਬ ਦੀ ਤੂੰਬਾ ਵੱਜਦਾ ਹੀ ਨਾ। ਜਨਾਬ ਅਲੀ ਕਿਸ ਵੇਲੇ ਦੀ ਗੱਲ ਹੈ ਅਗਲੀ ਆਈਟਮ ਮੈਨੂੰ ਪੇਸ਼ ਕੀਤੀ ਗਈ ਹੈ ਦੁੱਲੇ ਨਵਾਬ ਦੀ। ਦੁੱਲਾ ਨਵਾਬ ਚਨੋੜ ਸ਼ਹਿਰ ਨਾਨਕੇ ਲੈ ਚਲੇ ਗਿਆ। ਪਿੱਛੋਂ ਮਿਰਜ਼ੇ ਨਿਜ਼ਾਮਦੀਨ ਨੂੰ ਸਿਪਾ ਸਲਾਰ ਫੌਜ ਦਾ ਬਣਾ ਕੇ ਪਿੰਡ ਦੇ ਵਿੱਚ ਭੇਜਿਆ। ਦੁੱਲੇ ਨਵਾਬ ਦਾ ਟੱਬਰ ਬੰਨ ਕੇ ਰਸਤੇ ਲਾਹੌਰ ਤੇ ਪੈ ਗਿਆ। ਦੁੱਲੇ ਨਵਾਬ ਦਾ ਭਾਈ ਸੀਗਾ ਮੇਰੂ ਪੋਸਤੀ। ਜਿਸ ਵੇਲੇ ਉਹਨੂੰ ਪਤਾ ਲੱਗਿਆ ਜਾ ਕੇ ਦੁੱਲੇ ਨਵਾਬ ਨੂੰ ਜਦ ਦੇਖਿਆ ਚਨੋੜ ਸ਼ਹਿਰ ਨਾਨਕਿਆਂ ਦੇ ਕੁਰਸੀ ਮੇਜ਼ ਲੱਗੀ ਹੋਈ ਹੈ ਤਾਂ ਦਾਰੂ ਪਿਆਲਾ ਖੜਕਦਾ। ਦੁੱਲੇ ਨੂੰ
ਲੈਣਾ ਹੀ ਲੈਣਾ ਯਾਦ ਹੈ, ਦੇਣਾ ਚੇਤੇ ਹੀ ਨਹੀਂ। ਜਿਸ ਵੇਲੇ ਮੇਰੂ ਪੋਸਤੀ ਨੇ ਦੇਖਿਆ, ਉਹ ਕਹਿੰਦਾ ਮੇਰੂ ਖਾਂ ਤੂੰ ਆਇਆ? ਕਹਿੰਦਾ ਲੱਖ ਲਾਹਨਤ ਹੋ ਤੇਰੇ ਕਣਾ ਸ਼ਰਾਬਾਂ ਪੀਣ ਤੇ। ਕਹਿੰਦਾ ਕੀ ਹੋਇਆ? ਕਹਿੰਦਾ ਤੇਰਾ ਸਾਰਾ ਟੱਬਰ ਬੰਨ ਕੇ ਕਹਿੰਦਾ ਮਿਰਜ਼ਾ ਨਿਜ਼ਾਮਦੀਨ ਲਾਹੌਰ ਦੇ ਰਾਹ ਪੈ ਗਿਆ। ਲੋ ਜੀ ਅੱਗੇ ਮੇਰੂ ਬੋਲਿਆ, ਦੁੱਲੇ ਨੂੰ ਕਹੇ ਸੁਣਾ। ਕਹਿੰਦਾ ਅੱਗੇ ਮੇਰੂ ਬੋਲਿਆ, ਦੁੱਲੇ ਨੂੰ ਕਹੇ ਸੁਣਾ। ਕਹਿੰਦਾ ਲੱਖ ਲਾਹਨਤ ਹੋ ਤੇਰੇ ਦੁੱਲਿਆ, ਤੈਨੂੰ ਆਉਂਦਾ ਨਹੀਂ ਹੈ। ਕਹਿੰਦਾ ਮੁਗਲਾਂ ਦੇ ਪੁੱਤ ਸੂਰਮੇ ਤੇਰੇ ਬੜੇ ਪਿੰਡੀ ਵਿੱਚ ਆ, ਤੇਰੀਆਂ ਲੈ ਕੇ ਬਾਂਧਾ ਬੰਨ ਕੇ ਗਏ ਪਿੰਡੀ ਲੁੱਟਾ। ਤੇਰੀ ਮਾਤਾ ਲੱਤੀ ਬੰਨ ਲਈ, ਦਿੱਤੀ ਹਾਦਿਆਂ ਦੇ ਹੌਦੇ ਚੜਾ। ਕਹਿੰਦਾ ਬੰਨਿਆ ਨਿਆਣਾ ਨੂਰ ਖਾਂ, ਉਹ ਝੱਲਿਆ ਨਾ ਜਾਂਦਾ, ਰੋਂਦਾ ਨਾ ਝੱਲਿਆ ਜਾ। ਕਹਿੰਦਾ ਚਿੱਟੀ ਚਾਦਰ ਚੌ ਪਿਆ, ਜਿਹੜਾ ਕਾਲਾ ਸਿਆ, ਲੱਖ ਸਾਬਣ ਲੱਖ ਸੱਜੀਆਂ, ਓਏ ਦਾਗ ਨਹੀਂ ਧੋਤੇ ਜਾ। ਲੱਖ ਸਾਬਣ ਲੱਖ ਸੱਜੀਆਂ, ਇਹ ਦਾਗ ਨਾ ਧੋਤੇ ਜਾ। ਇਹ ਕਹਿੰਦਾ ਦੁੱਲਿਆ ਜੇ ਤੂੰ ਪੁੱਤ ਫਰੀਦ ਦਾ ਜਾ ਕੇ ਬਰਜ਼ਾ ਲਈ ਛੜਾ। ਇੱਕ ਦੁੱਲਾ ਨਵਾਬ ਭਲਾ ਕੈਸੇ ਚੜਾਈ ਕਰਦਾ ਹੈ, ਕਿਹੜੇ ਬਿਆਨ ਕਰਕੇ ਦੱਸਦਾ ਹੈ। ਸ਼ਾਬਾਸ਼। ਸੁਣ ਕੇ ਗਾਲਨ ਬਾਗ ਰਾਜਗਰ ਦੀ ਉੱਚੀ ਉੱਚੀ ਕੂਕਾਂ ਮਾਰ।
ਪੇਸ਼ ਕਰਦੀ ਹੈ, ਆਸ਼ਕਾਂ ਦੀ ਵੀ ਗੱਲ ਸੁਣੀ ਜਾਂਦੀ ਹੈ, ਸੂਰਮਿਆਂ ਦੀ ਤਾਂ ਕਰ ਲਈ। ਸੋਹਣੀ ਹੱਟ ਇਸ਼ਕ ਦੀ ਖੋਲੀ ਬਣੀ ਦਲਾਲਣ ਹੋਣੀ, ਸੋਹਣੀ ਹੱਟ ਇਸ਼ਕ ਦੀ ਖੋਲੀ ਬਣੀ ਦਲਾਲਣ ਹੋਣੀ, ਸੌਦੇ ਬਹੁਤ ਕਵੱਲੇ ਹੋ ਗਏ ਇਸ਼ਕ ਕਰਾਈ ਬੋਹਣੀ। ਮਿਲਿਆ ਨਫਾ ਚਨਾ ਦੀਆਂ ਛੱਲਾਂ ਇੱਕ ਘੜੇ ਦੀ ਪੌਣੀ, ਲੈ ਗਈ ਛੱਲ ਚਨਾ ਦੀ ਆ ਕੇ ਜੋ ਖਟਿਆ ਸੀ ਸੋਹਣੀ। ਅੱਧੀ ਰਾਤ ਦਾ ਵੇਲਾ ਸੋਹਣੀ ਯਾਰ ਦੀ ਹਾਜ਼ਰੀ ਵਾਸਤੇ ਚੱਲੀ, ਜਦ ਦਰਿਆ ਦੇ ਕਿਨਾਰੇ ਤੇ ਜਾ ਕੇ ਦੇਖਿਆ ਤਾਂ ਪੱਕੇ ਘੜੇ ਦੀ ਥਾਂ ਕੱਚਾ ਘੜਾ ਪਿਆ। ਉਹਦੀ ਨਣਦ ਨੇ ਧੋਖਾ ਕਰਕੇ ਰਾਤ ਨੂੰ ਜਾ ਕੇ ਪੱਕਾ ਲਕੋਤਾ ਕੱਚਾ ਰੱਖਤਾ। ਇੱਕ ਸੋਹਣੀ ਕੱਚੇ ਘੜੇ ਤੇ ਸਵਾਰ ਹੋ ਕੇ ਆਪਣੇ ਯਾਰ ਨੂੰ ਮਹੀਵਾਲ ਨੂੰ ਮਿਲਣ ਵਾਸਤੇ ਜਾਂਦੀ ਹੈ। ਭਲਾ ਦਰਿਆ ਦੀਆਂ ਲੱਫਾਂ ਦੇ ਵਿੱਚ ਘੇਰੀ ਜਾਂਦੀ ਹੈ ਕਿ ਸ਼ਹਿਰ ਵੰਡ ਕਰਦਾ ਭਲਾ कैसे बयान करके दसदा है। ਵਿਛੜੇ ਕਿਆਮਤ ਨੂੰ ਮਿਲ ਜਾਣਗੇ। ਉੜ ਗਈਆਂ ਮੁਹੱਬਤਾਂ ਮੁੱਕ ਗਿਆ ਤੇ ਆਟੇ 'ਚ ਕੱਤਾ ਤੇ ਖੰਡ 'ਚ ਖੇ। ਮੈਂ ਆ ਗਿਆ ਹੁਣਾ ਵਕਤ ਦੇ ਤਕਾਜ਼ੇ ਵੱਲ।
ਉੜ ਗਈਆਂ ਮੁਹੱਬਤਾਂ ਮੁੱਕ ਗਿਆ ਤੇ ਆਟੇ 'ਚ ਘੱਟਾ ਖੰਡ 'ਚ ਖੇ ਨਾ ਖਰਾ ਦੁੱਧ ਤੇ ਨਾ ਖਰਾ ਘੇ ਨਾ ਖਰਾ ਪੁੱਤ ਨਾ ਖਰਾ ਪੁੱਤ ਤੇ ਨਾ ਖਰਾ ਪੁੱਤ ਤੇ ਨਾ ਖਰਾ ਪੇ ਰਲ ਮਿਲ ਕੇ ਕਰਦੇ ਗਰੀਬਾਂ ਦਾ ਥੇ। ਇੱਕ ਹੁਣ ਸਿਆਸੀ ਗੱਲ ਆ ਜਾਂਦੀ ਉਹ ਨਹੀਂ ਕਹਿਣੀ ਹੈਗੀ। ਅੱਜ ਦਾ ਵਕਤ ਅੱਜ ਦਾ ਮੁਆਸ਼ਰਾ ਜੋ ਕੁਛ ਇਸ ਦੌਰ ਦੇ ਵਿੱਚ ਹੋ ਰਿਹਾ ਹਰ ਸ਼ੈ ਜਣੀ ਬੰਦੇ ਦੀ ਅਕਲ ਸੋਚ ਖਿਆਲ ਇਹ ਬਦਲ ਗਿਆ। ਜੋ ਹੈ ਸੀ ਉਹ ਰਿਹਾ ਨਹੀਂ। ਰਲ ਮਿਲ ਕੇ ਇਕੱਠੇ ਹੋ ਕੇ ਬੰਦੇ ਬਹਿਣਾ ਭੁੱਲ ਗਏ ਇੱਕ ਦੂਜੇ ਨਾਲ ਪਿਆਰ ਮੁਹੱਬਤ ਭੁੱਲ ਗਏ। ਅੱਜ ਦੇ ਦੌਰ ਦੀ ਅੱਜ ਦੇ ਵਕਤ ਦੇ ਤਕਾਜ਼ੇ ਦੀ ਜਨਾਬ ਦੀ ਖਿਦਮਤ ਦੇ ਵਿੱਚ ਮੈਂ ਕੈਟਮ ਪੇਸ਼ ਕਰਦਾ ਜਰਾ ਤਵੱਜੋ ਦੇ ਨਾਲ ਭਲਾ कैसे बयान करके दसते हैं। फैशन साडा जांदा जांदा कह के पर्दा नचो और बाजार जमाना बदल गया वे बदल गई बदल गया वे तौबा इस्तगफार जमाना बदल गया। पीर बन गए पीर बन गए आलम हो गए आलम हो गए उम्मत रुड़ गई भाग दवैरी बन गए माली आवे किवें बहार बदल गया वे बदल गई बदल गया वे तौबा इस्तगफार ज़माना बदल गया। हर कोई दिल दा हर कोई दिल दा चौधरी बन गए हर कोई दिल दा चौधरी बन गए हक दे कितों ना बदल गया वे तौबा इस्तगफार ज़माना बदल गया। कैसा लगा जे ਤੁਹਾਡੇ ਅੰਦਰ ਵੀ ਕੋਈ ਬਦਲਾਅ ਆਇਆ ਹੈ ਸੁਣ ਕੇ ਤੇ ਜਿੰਨੇ ਹੱਥ ਨੇ ਤਾੜੀਆਂ ਮਾਰੋ ਬੜੀ ਪ੍ਰਾਹੁਣੇ ਖਾਸ ਇਹਨਾਂ ਨੇ ਖਾਸ ਰੰਗ ਪੇਸ਼ ਕੀਤਾ ਜੋ ਅਸੀਂ ਭੁੱਲਦੇ ਜਾ ਰਹੇ ਹਾਂ ਜੋ ਅਸੀਂ ਛੱਡਦੇ ਜਾ ਰਹੇ ਹਾਂ। ਇਹਨਾਂ ਰੰਗਾਂ ਇਹਨਾਂ ਸੁਰਾਂ ਦੇ ਵਿੱਚ ਹੀ ਨਵੀਂ ਗੱਲ ਅੱਜ ਦੀ ਗੱਲ ਵੀ ਹੋ ਸਕਦੀ ਹੈ।
ਔਰ ਇਹਨਾਂ ਨੇ ਥੋੜੀ ਕੋਸ਼ਿਸ਼ ਕੀਤੀ ਹੈ, ਇਹ ਅੱਗੋਂ ਹੋਰ ਉਹ ਬਹੁਤ ਔਖੇ ਹੋ, ਅੱਲਾ ਤੁਹਾਨੂੰ ਫੌਰਨ ਸੌਖਾ ਕਰੇ ਔਰ ਤਾਂ 2-3 ਬੰਦਿਆਂ ਨੂੰ ਭੇਜੇ। ਅੱਛਾ, ਗੱਲ ਖਰਾਬ ਕਰ ਦੇਣੀ ਅਗਲੇ ਦੀ, ਠੀਕ ਹੈ ਨਾ। ਕੈਸੇ ਜ਼ਿੰਮੇਦਾਰ ਲੋਕ ਨੇ, ਤੈਅ ਕਰਕੇ ਆਏ ਨੇ। ਲਵ ਯੂ ਸਰ। ਓਹੋ, ਲਓ ਜੀ ਦੋਸਤੋ, ਕੈਸਾ ਰਿਹਾ ਇੱਕ ਵਾਰੀ ਫਿਰ ਤਾੜੀਆਂ ਮਾਰ ਕੇ ਦੱਸੋ, ਤਾਂ ਜੇ ਜਾਣ ਔਰ ਤੁਹਾਡੀ ਖੁਸ਼ੀ, ਤੁਹਾਡੇ ਕੋਲੋਂ ਖੁਸ਼ੀ ਔਰ ਦਾਦ ਲੈ ਕੇ ਜਾਣ। ਅੱਛਾ, ਹੁਣ ਇਹ ਵੇ ਕਿ ਅੱਗੋਂ ਸਾਡੇ ਪੂਰੇ ਦਿਨ ਦੀ ਜਿਹੜਾ ਸ਼ੈਡਿਊਲ ਹੈ, ਜੋ ਰੰਗ ਨੇ ਉਹਦੇ ਵਿੱਚ ਗਾਵਣ ਵੀ ਹੈ, ਉਹਦੇ ਵਿੱਚ ਇਨੀਸ਼ੀਅਲ ਗੱਲਬਾਤ ਵੀ ਹੈ ਅੱਜ ਦੇ ਦਿਨ ਦੀ, ਔਰ ਉਸ ਤੋਂ ਬਾਅਦ ਸੰਗੀਤ ਹੈ ਜੋ ਬਹੁਤ ਵਧੀਆ, ਸਾਡੇ ਸਭ ਜਾਣਦੇ ਨੇ, ਅਲੀ ਅਬਾਸ ਨੂੰ ਸਭ ਜਾਣਦੇ ਨੇ, ਉਹ ਸਾਡੇ ਅੱਜ ਦੇ ਉਚੇਚੇ ਗਾਇਕ ਨੇ, ਉਹਨਾਂ ਦੇ ਕੋਲੋਂ ਗਾਵਣ ਸੁਣਨਾ ਹੈ। ਤੇ ਉਸ ਤੋਂ ਬਾਅਦ ਸਾਡੇ ਪੁਰਾਣੇ ਦੀਆਂ ਗੱਲਾਂ ਜਿਹੜੇ ਵੱਖੋ ਵੱਖ ਦੇਸ਼ਾਂ ਚੋਂ ਆਏ ਨੇ ਉਹ ਵੀ ਸੁਣਨਾ। ਤੇ ਜਿੰਨੇ ਲੋਕ ਸਾਰੇ ਬਾਹਰ ਕੁਰਸੀਆਂ ਦੇ ਇੱਥੇ ਬਾਹਰ ਤੇ ਉਹ ਢੇਰੀ ਜਾਂ ਢੇਰੀਆਂ ਬਣਾ ਕੇ ਨਾ ਬੈਠੋ। ਹਾਂ, ਅੱਛਾ, ਜਿਹੜੇ ਸਾਡੇ ਪ੍ਰਾਹੁਣੇ ਆਏ ਨੇ, ਜਿਹੜੇ ਇੱਥੇ ਦੇ ਜੀ ਨੇ ਨਾ, ਉਹ ਪਹਿਲੀਆਂ ਦੋ ਜਿਹੜੀਆਂ ਰੋਜ਼ ਨੇ ਨਾ, ਜਿਹੜੀਆਂ ਲਾਈਨਾਂ ਹਾਂ ਪਹਿਲੀਆਂ, ਅਜੇ ਤੇ ਮੈਂ ਕਹਿ ਦਿਲਾਂ, ਉਹ ਅਵਾਇਡ ਕਰਨ ਲਈ ਪਹਿਲੀਆਂ 2 ਲਾਈਨਾਂ ਦੇ ਸਾਡੇ ਬਾਹਰ ਦੇ ਪ੍ਰਾਹੁਣੇ ਬੈਠਣਗੇ, ਠੀਕ ਹੈ ਨਾ। ਉਹ ਇਸ ਕਰਕੇ ਪਹਿਲੀਆਂ ਤੁਸੀਂ ਸਭ ਨੇ ਜਿਹੜਾ ਵੀ ਹਾਲ 'ਚ ਜਾਣਾ, ਉਹ ਇਸ ਸੋਚਣਾ ਜਾਏ ਕਿ ਪਹਿਲੀਆਂ 2 ਜਾਂ 3 ਲਾਈਨਾਂ ਦੇ ਵਿੱਚੋਂ ਤੁਸੀਂ ਜ਼ਰਾ ਤੋਂ ਅਵਾਇਡ ਹੀ ਕਰਨਾ, ਤੇ ਉੱਤੇ ਚੜ੍ਹਾਈ ਕਰਨੀ ਜ਼ਰਾ, ਲੇਕਿਨ ਬਹੁਤੀ ਉੱਤੇ ਵੀ ਨਹੀਂ ਕਰਨੀ, ਕਿਉਂਕਿ ਸਾਡੇ ਇੰਡੀਅਨ ਪੰਜਾਬ 'ਚ ਚੜ੍ਹਾਈ ਕਰਨ ਦਾ ਮਤਲਬ ਹੋਰ ਹੀ ਹੈ। ਉਹ ਕਹਿੰਦੇ ਨੇ ਉਹ ਫਲਾਣਾ ਬਾਬੇ ਦਾ ਕੀ ਹਾਲ ਹੈ, ਕਹਿੰਦਾ ਉਹ ਚੜ੍ਹਾਈ ਕਰ ਗਿਆ। ਔਰ ਜਿੰਨੇ ਵੀ ਦੋਸਤ ਨੇ ਜਿਹੜੇ ਇੱਥੇ ਆਏ ਨੇ, ਜੇ ਤਾਂ ਸਿਰਫ ਰੰਗ ਰੁੰਗ ਵੇਖਣੇ ਤੇ ਉਹਨਾਂ ਨੇ ਵੇਖ ਲਏ ਹੋਣੇ ਨੇ, ਤੇ ਜੇ ਕੋਈ ਗੱਲ ਸੁਣਨੀ ਹੈ ਔਰ ਇਸ ਇਕੱਠ ਦਾ, ਇਸ ਕਾਨਫਰੰਸ ਦੀਆਂ ਗੱਲਾਂ ਬਾਤਾਂ ਦਾ, ਇਸ ਪੂਰੇ ਪ੍ਰੋਗਰਾਮ ਦਾ ਹਿੱਸਾ ਬਣਨਾ, ਤੇ ਫਿਰ ਜਿਹੜੇ ਆਏ ਨੇ ਉਹ ਸਾਰੇ ਦੇ ਸਾਰੇ ਅੰਦਰ ਹਾਲ 'ਚ ਪਹੁੰਚ ਜਾਓ। ਬਾਹਰ ਬੁਰੇ ਹਾਲ 'ਚ ਬਹਿਣ ਦਾ ਕੋਈ ਫਾਇਦਾ ਨਹੀਂ, ਅੰਦਰ ਆਓ। ਬੰਦਾ ਹੀ ਕੋਈ ਨਹੀਂ ਕਰਨ ਵਾਲਾ ਤੇ ਕਿੱਥੇ ਜਾਏ।
ਰਹਿਮਤ ਦਾ ਮੀਂਹ ਪਾ ਖੁਦਾਇਆ, ਬਾਗ ਸੁੱਕਾ ਕਰ ਹਰਿਆ, ਬੂਟਾ ਆਸ ਉਮੀਦ ਮੇਰੀ ਦਾ ਕਰਦੇ ਮੇਵੇ ਭਰਿਆ, ਤੇ ਬਾਲ ਚਿਰਾਗ ਇਸ਼ਕ ਦਾ ਮੇਰਾ ਰੋਸ਼ਨ ਕਰਦੇ ਸੀਨਾ, ਤੇ ਦਿਲ ਦੇ ਦੀਵੇ ਦੀ ਰੁਸ਼ਨਾਈ ਜਾਵੇ ਵਿੱਚ ਜ਼ਮੀਨਾਂ। ਸੋ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਜੋ ਪਿਲਾਕ ਲਾਹੌਰ ਵਿੱਚ ਹੋ ਰਹੀ ਹੈ, ਅੱਜ ਉਹਦਾ ਦੂਜਾ ਦਿਨ ਹੈ। ਸਭ ਜੀਆਂ ਨੂੰ, ਸਭ ਮਿੱਤਰ ਪਿਆਰਿਆਂ ਨੂੰ, ਬਾਹਰੋਂ ਆਏ ਪ੍ਰਾਹੁਣਿਆਂ ਨੂੰ ਅਸੀਂ ਦਿਲੋਂ ਬਜਾਨੋਂ ਸਾਰੀ ਮੁਹੱਬਤ ਨਾਲ ਜੀਆਂ ਨੂੰ ਕਹਿੰਦੇ ਹਾਂ। ਤੇ ਜਿਹੜੇ ਇਹ ਬੋਲਣੋਂ ਨਹੀਂ ਬੰਦ ਹੁੰਦੇ, ਇਹਨਾਂ ਨੂੰ ਵੀ ਇਹੀ ਕਹਿੰਦੇ ਆ ਕਿ ਪਲੀਜ਼ ਲੱਗੇ ਰਹੋ। ਇਹੀ ਹੈ, ਕਿਉਂਕਿ ਤੁਸੀਂ ਬਹੁਤ ਮਿਹਨਤੀ ਲੋਕ ਹੋ, ਤੁਹਾਨੂੰ ਕਦੀ ਕਦੀ ਬੋਲਣ ਦਾ ਮੌਕਾ ਮਿਲਦਾ, ਤੇ ਇਸ ਲਈ ਬੜੀ ਮਿਹਰਬਾਨੀ। ਉਹ ਭਾਈਆ, ਉਹ ਤੇਰੀਆਂ ਮਸ਼ਕਾਂ, ਇੱਥੇ ਬੋਲੀ ਪੰਜਾਬੀ ਹੀ ਬੋਲੀ ਜਾਏਗੀ, ਤੇ ਉਰਦੂ ਵਿੱਚ ਕਿਤਾਬਾਂ ਦੇ ਠਣਦੀ ਰਹੇਗੀ। ਇਹਦਾ ਪੁੱਤ ਹਾਂ, ਇਹਦੇ ਤੋਂ ਦੁੱਧ ਮੰਗਦਾ, ਮੇਰੀ ਭੁੱਖ ਇਹਦੀ ਛਾਤੀ ਤਣਦੀ ਰਹੇਗੀ। ਇਹਦੇ ਲੱਖ ਹਰੀਫ ਪੈ ਹੋਣ ਪੈਦਾ, ਦਿਨ ਬ ਦਿਨ ਇਹਦੀ ਸ਼ਕਲ ਬਣਦੀ ਰਹੇਗੀ। ਉਦੋਂ ਤੀਕ ਪੰਜਾਬੀ ਤੇ ਨਹੀਂ ਮਰਦੀ, ਜਦੋਂ ਤੀਕ ਪੰਜਾਬਣ ਕੋਈ ਜਾਣਦੀ ਰਹੇਗੀ। ਉਸਤਾਦ ਦਾਮਨ ਹੋਰਾਂ ਨੇ ਆਖਿਆ, ਤੇ ਅਸੀਂ ਪੰਜਾਬੀਅਤ ਦੀ ਗੱਲ, ਪੰਜਾਬੀ ਖਲਕਤ ਦੀ ਗੱਲ, ਲੁਕਾਈ ਦੀ ਗੱਲ, ਵਸੋਂ ਦੀ ਗੱਲ, ਤਵਾਰੀਖ ਦੀ ਗੱਲ, ਵਿਰਸੇ ਦੀ ਗੱਲ, ਹਰ ਉਹ ਗੱਲ ਜਿਹਦੇ ਨਾਲ ਅਸੀਂ ਸਮਝਦੇ ਹਾਂ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਆਪਣੇ ਹੱਕ ਲੈਣ, ਆਪਣੇ ਅੰਦਰ ਜਾਗਰਤੀ ਪੈਦਾ ਕਰਨ, ਆਪਣੇ ਆਪ ਨੂੰ ਸਿਆਣਨ, ਆਪਣੀ ਮਿੱਟੀ ਔਰ ਧਰਤੀ ਨਾਲ, ਆਪਣੀ ਸਦੀਆਂ ਪੁਰਾਣੀ ਪਛਾਣ ਤੋਂ ਲੈ ਕੇ ਤੇ ਨਵੀਂ ਸੁਰਤ ਸਾਰ ਔਰ ਵਿਚਾਰ ਦੇ ਨਾਲ ਵੀ ਉਹ ਜੁੜਨ। ਅਸੀਂ ਦੁਨੀਆ ਦੇ ਹਾਣ ਦੇ ਹੋਈਏ, ਅਸੀਂ ਫੈਲੇ ਹੋਏ ਹਾਂ ਪੂਰੀ ਦੁਨੀਆ 'ਚ, ਅਸੀਂ ਦੁਨੀਆ ਦੀ 7ਵੀਂ 8ਵੀਂ ਵੱਡੀ ਜ਼ੁਬਾਨ ਆ। ਇਹ ਅੱਧੇ ਤੋਂ ਯੂਰਪ ਤੋਂ ਵੱਧ ਪੰਜਾਬੀ ਨੇ ਪੂਰੀ ਦੁਨੀਆ 'ਚ। ਅਸੀਂ ਥੋੜ੍ਹੇ ਨਹੀਂ ਹਾਂ, ਲੇਕਿਨ ਅਸੀਂ ਖਿਲਰੇ ਹੋਏ ਹਾਂ, ਨਿਖੜੇ ਹੋਏ ਹਾਂ, ਵੰਡੇ ਹੋਏ ਹਾਂ, ਔਰ ਕਈ ਥਾਵਾਂ 'ਤੇ ਸਾਨੂੰ ਕੋਈ ਭੰਡੇ ਵੀ ਹੋਏ ਹਾਂ, ਅਤੇ ਕਈ ਮਾਮਲਿਆਂ 'ਚ ਅਸੀਂ ਠੰਡੇ ਵੀ ਹੋਏ ਹਾਂ। ਤੇ ਕਈ ਮਾਮਲਿਆਂ ਦੇ ਵਿੱਚ ਇਹ ਵੇ ਕਿ ਸਾਨੂੰ ਆਪਣੇ ਅਸਲ ਤੋਂ ਦੂਰ ਰੱਖਿਆ ਗਿਆ ਇੱਕ ਪੂਰੀ ਪਲੈਨਿੰਗ ਦੇ ਨਾਲ, ਬੋਲੀ ਤੋਂ ਵੀ। ਸਾਨੂੰ ਵੈਸਲੇ, ਸਾਨੂੰ ਅਣਭੋਲੇ ਮਾਰਿਆ ਗਿਆ, ਪਰ ਹੁਣ ਚੀਜ਼ਾਂ ਆਪਣੀ ਅਸਲ ਵੱਲ ਹੀ ਆਉਂਦੀਆਂ ਨੇ। ਤੇ ਹੌਲੀ ਹੌਲੀ ਇਹ ਗੱਲ ਟੁਰ ਪਈ ਹੈ ਸੋਸ਼ਲ ਮੀਡੀਆ ਰਾਹੀਂ, ਨਵੀਂ ਪੀੜ੍ਹੀ ਰਾਹੀਂ, ਜਿਸ ਲਈ ਹਰ ਬੰਦਾ ਆਪਣਾ ਕੋਈ ਨਾ ਕੋਈ ਐਕਸਪ੍ਰੈਸ਼ਨ ਲੈ ਕੇ ਆਪਣੀ ਡਿਵਾਈਸ ਰਾਹੀਂ ਉਹ ਕੋਈ ਨਾ ਕੋਈ ਸੀਰ ਪਾ ਰਿਹਾ, ਤੇ ਹਰ ਕੋਈ ਹੁਣ ਸੋਚ ਰਿਹਾ ਆਪਣੀ ਧਰਤੀ ਨਾਲ, ਮਿੱਟੀ ਨਾਲ, ਆਪਣੀ ਸ਼ਨਾਖਤ ਬਾਰੇ। ਬਾਹਰ ਗਏ ਪੰਜਾਬੀ ਇੱਥੋਂ ਲਾਹੌਰ ਤੇ ਇਸ ਪੰਜਾਬ ਦੇ ਪੰਜਾਬੀਆਂ ਨੂੰ ਸਮਝ ਨਹੀਂ ਆਉਂਦੀ ਆਪਣੇ ਪੰਜਾਬੀ ਹੋਣ ਦੀ। ਬਾਹਰੋਂ ਕੋਈ ਹੋਰ ਕੌਮ ਉਹਨਾਂ ਨੂੰ ਦੱਸਦੀ ਹੈ, ਹੋਰ ਕਲਚਰ ਉਹਨਾਂ ਨੂੰ ਦੱਸਦਾ ਹੈ ਕਿ ਤੁਸੀਂ ਪੰਜਾਬੀ ਹੋ। ਨਹੀਂ ਤਾਂ ਸਾਡੀ ਤੇ ਪਛਾਣ ਦਾ ਹੀ ਖੋਭਾ ਐਡਾ ਵੱਡਾ, ਸਾਨੂੰ ਸਮਝ ਨਹੀਂ ਆਉਂਦੀ ਸੀ ਹੈ ਕੀ ਹੈ ਪਹਿਲੇ। ਇਹ ਸਾਰੇ ਸਵਾਲ ਔਰ ਮਾਮਲੇ ਇਸ ਕਾਨਫਰੰਸ 'ਚ ਪਹਿਲੇ ਦਿਨ ਕੱਲ੍ਹ ਵੀ ਹੋਏ, ਅੱਜ ਵੀ ਹੋਣੇ ਨੇ, ਤੇ ਅਗਲੇ ਦਿਨ ਵੀ ਹੋਣੇ ਨੇ। ਮੈਂ ਲੰਬੀ ਗੱਲ ਨਹੀਂ ਕਰਦਾ, ਵਿੱਚ ਮੇਰਾ ਉਂਝ ਹੀ ਟੋਚ ਲੱਗਦਾ ਰਹਿਣਾ, ਕੋਈ ਗੱਲ ਨਹੀਂ। ਤੇ ਜਿੰਨੇ ਪ੍ਰਾਹੁਣੇ ਆਏ, ਜਿੰਨੇ ਜੀ ਆਏ, ਸਾਰਿਆਂ ਨੂੰ ਸਵਾਗਤ ਕਹਿਣ ਲਈ, ਉਹਨਾਂ ਨੂੰ ਵੈਲਕਮ ਕਰਨ ਲਈ, ਸ਼ੁਕਰਾਨੇ ਦੇ ਲਫ਼ਜ਼ ਬੋਲਣ ਲਈ ਸਾਡੇ ਜਗਤ ਤੁਮੇ, ਸਾਡੇ ਬਾਬੇ, ਅਜੋਕੇ ਬਾਬੇ ਬਾਬਾ ਨਜ਼ਮੀ ਹੋਰਾਂ ਨੂੰ ਮੈਂ ਕਹਾਂਗਾ ਕਿ ਉਹ ਆਉਣ ਅਤੇ ਸਭ ਦਾ ਸਵਾਗਤ ਕਰਨ, ਔਰ ਆਪਣੇ 4 ਸ਼ਬਦ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕਰਨ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਮੱਧਮ ਤਾੜੀਆਂ, ਜ਼ਿਆਦਾ ਨਹੀਂ ਮਾਰਨਾ ਇਹਦੇ ਨਾਲ ਸੁਣਿਆ। ਹਾਲਾਂਕਿ ਇਹ ਬੜੀ ਵੱਡੀ ਥੈਰੇਪੀ ਹੈ, ਇਹ ਕਰ ਲਿਆ ਕਰੋ, ਕੋਈ ਗੱਲ ਨਹੀਂ, ਸੀਰੀਅਸ। ਮੈਨੂੰ ਇੱਥੇ ਬੋਲਣਾ ਨਹੀਂ ਆਉਂਦਾ। ਬਹੁਤ ਸੋਹਣੀ ਗੱਲ ਹੈ, ਖੁਸ਼ੀ ਹੁੰਦੀ ਹੈ। ਸਭ ਤੋਂ ਪਹਿਲਾਂ ਜਿੰਨੇ ਜੀ ਇੱਥੇ ਬੈਠੇ ਨੇ, ਬਾਹਰ ਦੇ ਆਏ ਲੋਕਾਂ ਨੂੰ ਸਤਿ ਸ਼੍ਰੀ ਅਕਾਲ, ਅਤੇ ਇੱਥੋਂ ਦੇ ਲੋਕਾਂ ਨੂੰ ਅਸਲਾਮ ਅਲੈਕੁਮ। ਮੇਰਾ ਨਾਮ ਬਾਬਾ ਨਜ਼ਮੀ ਜੀ, ਸਭ ਤੁਸੀਂ ਜਾਣਦੇ ਹੀ ਹੋ। ਅੱਜ ਇਹ ਤੀਸਰੀ ਅਸੀਂ ਕਾਨਫਰੰਸ ਮਨਾ ਰਹੇ ਹਾਂ, ਤੇ ਔਰ ਇਹ ਬੜੀ ਵੱਡੀ ਗੱਲ ਹੈ
ਕਿ ਇਸ ਧਰਤੀ ਦੇ ਉੱਤੇ ਇਸ ਕਿਸਮ ਦੀ ਤੀਜੀ ਕਾਨਫਰੰਸ ਜਿਹੜੀ ਬੜੇ ਜ਼ੋਰ ਸ਼ੋਰ ਨਾਲ ਔਰ ਮਿਹਨਤ ਔਰ ਇਹਦੇ ਵਿੱਚ ਹਿੰਮਤ ਕਿੰਨੀ ਕੋਸ਼ਿਸ਼ ਕੀਤੀ ਗਈ ਹੈ ਸਾਡੇ ਦੋਸਤਾਂ ਨੇ, ਵੱਟੂ ਸਾਹਿਬ ਨੇ, ਨਾਸਰ ਢਿੱਲੋਂ ਸਾਹਿਬ ਨੇ ਔਰ ਦੂਸਰੇ ਸੱਜਣਾਂ ਨੇ। ਇਹਦੇ ਵਾਸਤੇ ਮੈਂ ਉਹਨਾਂ ਨੂੰ ਤੇ ਆਉਣ ਵਾਲਿਆਂ ਨੂੰ ਸਭ ਤੋਂ ਪਹਿਲਾਂ ਸਲਾਮ ਕਰਨਾ ਤੇ ਮੁਬਾਰਕਬਾਦ ਦੇਣਾ ਜੀ। ਸਭ ਨੂੰ ਮੁਬਾਰਕ ਹੋਵੇ ਅੱਜ ਦੀ ਇਸ ਕਾਨਫਰੰਸ ਦਾ। ਤੇ ਜਿੰਨੇ ਸਾਡੇ ਸੱਜਣ ਬਾਹਰੋਂ ਆਏ ਨੇ ਉਹਨਾਂ ਨੂੰ ਮੇਰੇ ਵੱਲੋਂ ਫਿਰ ਢੇਰ ਸਲਾਮਾਂ ਔਰ ਰੱਬ ਕਰੇ ਕਿ ਤੁਸੀਂ ਇਸ ਧਰਤੀ ਤੇ ਆਉਂਦੇ ਰਹੋ। ਕਿਉਂਕਿ ਇਹ ਧਰਤੀ ਮਿਲਾਪੜ ਧਰਤੀ ਹੈ, ਇਹ ਸਾਰਿਆਂ ਨੂੰ ਜੀ ਆਇਆਂ ਨੂੰ ਆਉਂਦੀ ਹੈ। ਇਸ ਪੰਜਾਬ ਦਾ ਇੱਕ ਜੀ ਆਇਆਂ ਮੁਹੱਬਤਾਂ ਦੀ ਇਹ ਆਸ਼ਕਾਂ ਦੀ ਧਰਤੀ ਹੈ ਤੇ ਇੱਥੇ ਮੁਹੱਬਤ ਵੰਡੀ ਜਾਂਦੀ ਰਹੇਗੀ। ਲਿਹਾਜ਼ਾ ਮੇਰੇ ਵੱਲੋਂ ਫਿਰ ਇੱਕ ਵਾਰੀ ਜਿੰਨੇ ਲੋਕ ਆਏ ਨੇ ਉਹਨਾਂ ਨੂੰ ਢੇਰ ਸਲਾਮ ਤੇ ਮੁਹੱਬਤਾਂ। ਤੇ ਦੋ ਸ਼ੇਰ ਸੁਣ ਲਓ, ਇਜਾਜ਼ਤ ਚਾਹਾਂਗਾ ਉਸ ਤੋਂ ਬਾਅਦ ਕਿ ਵੇੜੇ ਵੇੜੇ ਲੱਗ ਨਹੀਂ ਜਾਂਦਾ ਜਦ ਤੱਕ ਰੁੱਖ ਪੰਜਾਬੀ ਦਾ, ਵੇੜੇ ਵੇੜੇ ਲੱਗ ਨਹੀਂ ਜਾਂਦਾ ਜਦ ਤੱਕ ਰੁੱਖ ਪੰਜਾਬੀ ਦਾ, ਵਿੱਚ ਦਿਲਾਂ ਦੇ ਤੁਖਦਾ ਰਹੇਗਾ ਬਾਬਾ ਦੁੱਖ ਪੰਜਾਬੀ ਦਾ। ਵੇੜੇ ਵੇੜੇ ਲੱਗ ਨਹੀਂ ਜਾਂਦਾ ਜਦ ਤੱਕ ਰੁੱਖ ਪੰਜਾਬੀ ਦਾ, ਤੇ ਵਿੱਚ ਦਿਲਾਂ ਦੇ ਤੁਖਦਾ ਰਹੇਗਾ ਬਾਬਾ ਰੁੱਖ ਪੰਜਾਬੀ ਦਾ। ਤੇ ਹੁਮ ਹਮਾ ਕੇ ਇਸ ਧਰਤੀ ਦੇ ਲੋਕੀ ਵੇਖਣ ਆਵਣਗੇ, ਹੁਮ ਹਮਾ ਕੇ ਇਸ ਧਰਤੀ ਦੇ ਲੋਕੀ ਵੇਖਣ ਆਵਣਗੇ ਜਦ ਮੈਂ ਘੜ ਕੇ ਆਪਣੇ ਸਿਰ ਤੇ ਧਰਿਆ ਮੁੱਖ ਪੰਜਾਬੀ ਦਾ, ਜਦ ਮੈਂ ਘੜ ਕੇ ਆਪਣੇ ਸਿਰ ਤੇ ਧਰਿਆ ਮੁੱਖ ਪੰਜਾਬੀ ਦਾ। ਤੇ ਹੁਣ ਇਜਾਜ਼ਤ ਦੋਸ਼ੇ ਉਸ ਲੋ ਕਿ ਉੱਚਾ ਕਰਕੇ, ਜੇ ਪੁਰਾਣੇ ਨੇ, ਉੱਚਾ ਕਰਕੇ ਮੈਂ ਜਾਵਾਂਗਾ ਜਗ ਤੇ ਬੋਲ ਪੰਜਾਬੀ ਦਾ। ਬਾਬਿਆਂ ਦੇ ਸਾਡੇ ਉਸਤਾਦ ਅਮਨ ਦੇ ਸ਼ੇਰ ਪੜ੍ਹੇ ਗਏ ਮਾਸ਼ਾਅੱਲਾ, ਉਹ ਤੇ ਵੱਡੇ ਲੋਕ ਨੇ। ਉੱਚਾ ਕਰਕੇ ਮੈਂ ਜਾਵਾਂਗਾ ਜਗ ਤੇ ਬੋਲ ਪੰਜਾਬੀ ਦਾ, ਘਰ ਘਰ ਵੱਜਦਾ ਲੋਕ ਸੁਣਨਗੇ ਇੱਕ ਦਿਨ ਢੋਲ ਪੰਜਾਬੀ ਦਾ, ਘਰ ਘਰ ਵੱਜਦਾ ਲੋਕ ਸੁਣਨਗੇ ਇੱਕ ਦਿਨ ਢੋਲ ਪੰਜਾਬੀ ਦਾ। ਤੇ ਮੇਰੇ ਦਿਲ ਦੀ ਇੱਕੋ ਸੱਦਰ ਜਿੱਧਰੋਂ ਜਿੱਧਰੋਂ ਲੰਘਾਂ ਮੈਂ, ਮੇਰੇ ਦਿਲ ਦੀ ਇੱਕੋ ਇਹ ਸਰ ਮੁਸਲਮਾਨ ਜਿਹੜੇ ਸਾਡੇ ਨੇ ਉਹ ਇਸ ਸ਼ੇਰ ਨੂੰ ਸਮਝ ਸਕਦੇ ਨੇ ਇੱਕ ਲਫ਼ਜ਼ੇ 'ਚ ਬਹਿਲੋਲ। ਮੇਰੇ ਦਿਲ ਦੀ ਇੱਕੋ ਸੱਦਰ ਜਿੱਧਰੋਂ ਜਿੱਧਰੋਂ ਲੰਘਾਂ ਮੈਂ, ਜਿਹੜਾ ਵੇਖੇ ਉਹੀਓ ਆਖੇ ਇਹ ਬਹਿਲੋਲ ਪੰਜਾਬੀ ਦਾ, ਜਿਹੜਾ ਵੇਖੇ ਉਹੀਓ ਆਖੇ ਇਹ ਬਹਿਲੋਲ ਪੰਜਾਬੀ ਦਾ। ਰੱਬ ਰਾਖਾ ਤੇ ਜਿਉਂਦੇ ਰਹੋ। ਥੈਂਕ ਯੂ ਜੀ। ਵਾਹ ਜੀ ਵਾਹ। ਐ ਮੈਂ ਬਾਬਾ ਪਹਿਲੀ ਵਾਰੀ ਸ਼ੇਰ ਸੁਣਿਆ ਅੱਜ ਆ ਬਹਿਲੋਲ ਵਾਲਾ। ਵਾਹ ਵਾਹ। ਬਹਿਲੋਲ ਸ਼ਾਹ ਬਹਿਲੋਲ ਦਰਿਆਈ, ਉਹਨਾਂ ਦਾ ਪਤਾ ਹੈ ਕਿ ਇਹ ਦਰਿਆ ਚਨਾਹ ਦੀ ਮਣ ਦੇ ਉੱਤੇ, ਕੰਢੇ ਦੇ ਉੱਤੇ, ਸਾਡੇ ਅਲਮਾਨ ਆਖਦੇ ਨੇ ਕਿਨਾਰੇ ਨੂੰ, ਉੱਥੇ ਉਹਨਾਂ ਦਾ ਮਜ਼ਾਰ ਹੈ ਚਨਿਓਟ ਪਿੰਡੀ ਪੱਟੀਆਂ ਦੇ ਵਿਚਾਲੇ ਕਰਕੇ। ਤੇ ਔਰ ਇਹ ਮਾਧੋ ਲਾਲ ਹੁਸੈਨ ਹੋਰਾਂ ਦੇ ਕਹਿੰਦੇ ਨੇ ਮੁਰਸ਼ਦ, ਤੇ ਬੜੇ ਸਾਡੇ ਫਕੀਰ ਦਰਵੇਸ਼ ਹੋਏ। ਅੱਛਾ, ਹੁਣ ਮੈਂ ਜਿਵੇਂ ਸਾਡੇ ਵੱਲੋਂ ਲੈਂਦੇ ਪੰਜਾਬ 'ਚ, ਹੁਣ ਅਸੀਂ ਤਾਂ ਧਰਮਾਂ ਦੀ ਵੰਡ 'ਚ ਨਾ ਹੀ ਪਈਏ। ਵੈਸੇ ਤਾਂ ਅਸੀਂ ਸਾਡੇ ਬਾਬਿਆਂ ਨੇ ਅੱਜ ਤੋਂ 500-700 ਸਾਲ ਪਹਿਲੇ ਇਹ ਕੰਮ ਸ਼ੁਰੂ ਕਰ ਦਿੱਤਾ ਸੀ ਕਿ ਇਹ ਜਿਹੜੀ ਵੰਡ ਸੀ, ਜਿਹੜੀ ਬੜੀ ਲੰਮੀ ਚੌੜੀ ਪਈ ਹੋਈ ਸੀ, ਇਹ ਮੁਕਾ ਛੜੀ। ਸਭ ਤੋਂ ਵੱਡਾ ਜਿਹੜਾ ਕੰਟਰੀਬਿਊਸ਼ਨ ਬਾਬਾ ਨਾਨਕ ਜੀ ਹੋਰਾਂ ਦਾ ਹੈ, ਜਾਂ ਕਬੀਰ ਜੀ ਹੋਰਾਂ ਦਾ ਹੈ, ਜਾਂ ਫਰੀਦ ਜੀ ਹੋਰਾਂ ਦਾ ਹੈ, ਉਹ ਇਹੀ ਵੰਡ ਤੇ ਮੁਕਾਣੀ ਸੀ। ਔਰ ਉਹਨਾਂ ਨੇ ਮੁਕਾਈ। ਉਸ ਤੋਂ ਬਾਅਦ ਬਹੁਤ ਫਰਕ ਪਿਆ, ਔਰ ਖ਼ਾਸ ਤੌਰ 'ਤੇ ਇਸ ਪੰਜਾਬ ਦੀ ਵਸੋਂ 'ਚ। ਇਹ ਲੰਬੀਆਂ ਗੱਲਾਂ ਨੇ, ਪਰ ਮੈਂ ਹੁਣ ਜਿਵੇਂ ਮੈਂ ਤਾਂ ਐਵੇਂ ਵਿੱਚ ਉਂਗਲ ਨੂੰ ਲਹੂ ਲਾ ਕੇ ਤੇ ਸ਼ਹੀਦਾਂ ਦੀ ਸਫ਼ 'ਚ ਬਹਿ ਜਾਣਾ ਤੇ ਦਾਨਸ਼ਵਰੀ ਵਿੱਚ ਕਰ ਦਿੰਦਾ। ਉਹ ਇਸ ਲਈ ਕਰ ਰਿਹਾ ਨਾ ਕਿ ਚਲੋ ਲੋਕਾਂ ਨੂੰ ਜੋੜੀ ਰੱਖੀਏ। ਤੇ ਪਰ ਇਹ ਵੇ ਕਿ ਮੈਨੂੰ ਹੁਣ ਖੁਸ਼ੀ ਹੋ ਰਹੀ ਹੈ, ਔਰ ਸਟੂਡੈਂਟਸ ਵੀ ਨੇ, ਲੋਕ ਬੱਚੇ ਵੀ ਨੇ, ਕਿ ਹੁਣ ਧਿਆਨ ਨਾਲ ਸੁਣ ਰਹੇ ਨੇ। ਤੇ ਅਗਲੇ ਜਿਹੜੇ ਜੀ ਸਾਡੇ ਖਾਸ ਪ੍ਰਾਹੁਣੇ ਨੇ, ਖਾਸ ਜੀ ਨੇ, ਸਾਡੇ ਵਟਕੇ ਨੇ। ਬਾਬਾ ਜੀ ਤੁਸੀਂ ਕਿਹੜੀ ਕੁਸ਼ਤੀ ਜਿੱਤ ਕੇ ਇੱਥੇ ਅੰਦਰ ਆ ਜਾਂਦੇ ਹੋ? ਯਾਰ ਇਹਨਾਂ ਨੂੰ ਸਮਝਾਇਆ ਕਰੋ, ਇੰਝ ਆਉਂਦੇ ਨੇ ਕਿ ਜਿਵੇਂ ਬਸ। ਅੱਛਾ ਅੱਛਾ, ਇਹ ਆਖਰੀ ਇਨਸਾਨ ਹੋਏ ਨੇ ਸਾਡੇ ਚੋਂ। ਅੱਛਾ ਯਾਰ, ਸਾਰਾ ਰਿਦਮ ਖਰਾਬ ਕਰ ਦਿੰਦੇ। ਹਾਂ, ਬ੍ਰਾਈਟ ਸਕੂਲ ਦੇ ਬ੍ਰਾਈਟ ਫਿਊਚਰ ਸਕੂਲ ਦੇ ਬੱਚਿਆਂ ਨੂੰ ਅਸੀਂ ਕਿੱਥੋਂ ਪੀਰ ਮਹਲ ਤੋਂ ਆਏ, ਬੜੀ ਦੂਰੋਂ ਆਏ ਨੇ। ਇਹਨਾਂ ਨੂੰ ਅਸੀਂ ਸਭ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਇਹ ਨਾਲ ਹੀ ਪੌੜੀਆਂ ਦੇ ਨਾਲ ਹੀ ਅਸੀਂ ਚਾਹਾਂਗੇ ਉੱਤੇ ਚੜ੍ਹ ਜਾਣ ਤੇ ਬਹਿ ਜਾਣ।
ਹਾਂ ਅੱਛਾ ਇਹ ਬੱਚੋ ਤੁਰੇ ਜਾਓ ਤਾਂ ਉੱਤੇ ਜਾ ਕੇ ਜਿੱਥੇ ਜਗ੍ਹਾ ਹੈ ਬੈਠ ਜਾਓ, ਰੁਕਣਾ ਕਿਸੇ ਨੇ ਨਹੀਂ ਪੌੜੀਆਂ 'ਚ ਪਲੀਜ਼। ਹੁਣ ਅਸੀਂ ਸਾਡੇ ਅੱਜ ਅਜੋਕੇ ਸਮੇਂ ਦੇ ਕਹਿ ਲਓ ਕਿ ਬਾਬਾ ਬੋੜ, ਸਾਡੇ ਸੂਝਵਾਨ, ਸਾਡੇ ਪਾਰਖ, ਸਾਡੇ ਉਸਤਾਦ, ਸਾਡੇ ਖਾਸ ਪ੍ਰਾਹੁਣੇ ਜਿਹੜੇ ਆਸਟ੍ਰੇਲੀਆ ਤੋਂ ਆਏ ਨੇ ਔਰ ਉਹਨਾਂ ਦੀ ਭਾਗ ਭਰੀ ਵੀ ਨਾਲ ਹੈ ਜਿਨ੍ਹਾਂ ਦਾ ਨਾਮ ਪੁਰਸ਼ੋਤਮ ਕੌਰ ਨੇ। ਅਤੇ ਪਰ ਇਹ ਜਿਹੜੀ ਹਸਤੀ ਹੈ ਇਹ ਜਸਵੰਤ ਸਿੰਘ ਗਿੱਲ ਜੀ ਨੇ ਜੋ ਲੁਧਿਆਣਾ ਕਾਲਜ ਦੇ ਪ੍ਰਿੰਸੀਪਲ ਰਿਟਾਇਰ ਹੋਏ ਔਰ ਜਿਹੜਾ ਸਾਂਝ ਭਲੇ ਔਰ ਅਮਨ ਔਰ ਮੁਹੱਬਤ ਦੀ ਕੱਥ ਹੈ, ਪੰਜਾਬ ਦੀ ਕੱਥ ਹੈ, ਸੂਝ ਸਿਆਣਪ ਦੀ ਕੱਥ ਹੈ, ਸਾਡੀ ਤਵਾਰੀਖ ਦੀ ਕੱਥ ਹੈ, ਇਹਦੇ ਉੱਤੇ ਇਹਨਾਂ ਦੀ ਖਾਸ ਇੱਕ ਵੱਡੀ ਝਾਤ ਵੀ ਹੈ, ਵੱਡੀ ਨਜ਼ਰ ਵੀ ਹੈ। ਸੋ ਸਾਡੇ ਉਚੇਚੇ ਪ੍ਰਾਹੁਣੇ ਨੇ, ਸਾਡੇ ਜਿਹੜੇ ਡੈਲੀਗੇਟਸ ਆਏ ਨੇ ਉਹਨਾਂ ਦੇ ਨੁਮਾਇੰਦੇ ਦੇ ਤੌਰ 'ਤੇ ਅਸੀਂ ਉਚੇਚੇ ਤੌਰ 'ਤੇ ਅੱਛਾ ਇਹ ਗੁਰਬਚਨ ਗਿੱਲ ਜੀ ਮੇਰੇ ਬੜੇ ਖਾਸ ਨੇ ਜੀ, ਉਹ ਮੇਰਾ ਸਮਝ ਲਓ ਕਿ ਮੇਰੇ ਬਜ਼ੁਰਗ ਮਿੱਤਰ ਨੇ, ਸੱਜਣ ਨੇ, ਅਤੇ ਉਹ ਮੇਰੇ ਨਾਲ ਬਹੁਤ ਹੀ ਪਿਆਰ ਹੈ। ਪਰ ਇਹ ਹਸਤੀ ਜਿਹੜੀ ਹੈ ਇਹ ਇਹਨਾਂ ਦਾ ਵੀ ਉਸੇ ਤਰ੍ਹਾਂ ਦਾ ਇੱਕ ਕੰਮ ਹੈ, ਇੱਕ ਵੱਡਾ ਕੰਟਰੀਬਿਊਸ਼ਨ ਹੈ ਇਲਮ ਅਦਬ ਦੇ ਖੇਤਰ ਦੇ ਵਿੱਚ। ਸੋ ਪੰਜਾਬ ਔਰ ਪੰਜਾਬੀ ਦੀ ਗੱਲ ਹੋਵੇ ਜਾਂ ਪੰਜਾਬੀ ਸੂਝ ਸਿਆਣਪ ਦੀ ਗੱਲ ਹੋਵੇ, ਕਲਾਸਿਕ ਦੀ ਗੱਲ ਹੋਵੇ, ਇਹ ਇੱਕ ਪਾਰਖ ਦੇ ਤੌਰ 'ਤੇ ਜਾਣੇ ਜਾਂਦੇ ਨੇ। ਸੋ ਮੈਂ ਸਾਰੀ ਮੁਹੱਬਤ ਨਾਲ ਇੱਕ ਇੱਕ ਜੀ ਦੀਆਂ ਤਾੜੀਆਂ ਦੇ ਵਿੱਚ ਮੈਂ ਜਸਵੰਤ ਸਿੰਘ ਗਿੱਲ ਜੀ ਹੋਰਾਂ ਨੂੰ ਕਹਾਂਗਾ ਕਿ ਉਹ ਆਉਣ ਔਰ ਆ ਕੇ ਆਪਣੇ ਮਿੱਤਰਾਂ ਵੱਲੋਂ, ਆਪਣੇ ਸਾਥੀਆਂ ਵੱਲੋਂ ਸ਼ੁਕਰਾਨੇ ਦੇ ਮੁਹੱਬਤ ਦੇ 4 ਲਫ਼ਜ਼ ਸਾਡੇ ਨਾਲ ਸਾਂਝੇ ਕਰਨ। ਤੁਹਾਡੇ ਸਾਰਿਆਂ ਦੀਆਂ ਇੱਕ ਵਾਰੀ ਫਿਰ ਤਾੜੀਆਂ, ਕਿਉਂਕਿ ਬਾਬਾ ਜੀ ਆ ਗਏ ਨੇ ਔਰ ਉਮਰ ਵੀ ਮੈਨੂੰ ਲੱਗਦਾ ਜੇ ਗੁਰਭਜਨ ਗਿੱਲ ਜੀ ਹੋਰਾਂ ਤੋਂ ਵੱਡੇ ਨੇ ਤੇ ਹੁਣ ਵਾਹਵਾ ਉਮਰ ਹੋਣੀ ਹੈ। ਵਾਹ ਜੀ, ਬਿਸਮਿਲ੍ਲਾ ਬਾਬਾ ਜੀ। ਇਹ ਮੁੰਡਾ ਆਪਣਾ 16 ਸਾਲ। ਉਹ ਸਾਰੇ ਇਸ ਦੇ ਲਈ ਆਏ ਅਸੀਂ। ਫੁੱਲਾਂ ਵਰਗੇ ਬੱਚਿਓ, ਮੈਨੂੰ ਆਪਣੇ ਸਕੂਲ ਕਾਲਜ ਉਸ ਪੰਜਾਬ ਦੇ ਯਾਦ ਆ ਗਏ ਜਦੋਂ ਅਸੀਂ ਹਰ ਮੌਕੇ ਤੇ ਇਹਨਾਂ ਬੱਚਿਆਂ ਨੂੰ ਬੁਲਾਉਂਦੇ ਹਾਂ, ਉਹਨਾਂ ਦੀਆਂ ਟੀਚਰਸ ਨੂੰ ਤਿਆਰ ਕਰਕੇ ਲੈ ਕੇ ਆਉਂਦੀਆਂ ਨੇ। ਪੇਰੈਂਟਸ ਨੂੰ ਚਾਅ ਹੁੰਦਾ ਹੈ ਕਿ ਸਾਡੇ ਬੱਚਿਆਂ ਨੇ ਫਲਾਣੇ ਸਕੂਲ ਵਿੱਚ ਜਾ ਕੇ ਪ੍ਰੋਗਰਾਮ ਦੇਣੀ ਹੈ। ਇੰਨੀਆਂ ਕਿਉਂਕਿ ਇਹਨਾਂ ਦਾ ਕੰਮ ਹੈ, ਸਟੇਜ ਹੈ, ਸ਼ਾਇਰ ਨੇ, ਸਿਫਤਾਂ ਕੀਤੀਆਂ ਨੇ। ਮੈਂ ਇਹ ਤਾਂ ਨਹੀਂ ਕਹਾਂਗਾ ਮੈਂ ਡਿਜ਼ਰਵ ਨਹੀਂ ਕਰਦਾ, ਕਿਉਂਕਿ ਇਹ ਵੀ ਰਿਵਾਜ ਹੀ ਹੈ। ਮੈਂ ਸਿੱਧਾ ਆਪਣੇ ਗੱਲ 'ਤੇ ਆਉਣਾ। ਸਵਾਗਤ ਜਦੋਂ ਬਾਬਾ ਨਜ਼ਮੀ ਨੇ ਕਰ ਦਿੱਤਾ ਤੇ ਉਹ ਰਸਮੀ ਸਵਾਗਤ ਤੁਹਾਡੇ ਸਾਰਿਆਂ ਦਾ ਹੋ ਚੁੱਕਾ ਹੈ। ਮੈਂ ਜਿਹੜੇ ਮੈਨੂੰ 5-7 ਮਿੰਟ ਮੈਂ ਲਵਾਂਗਾ ਉਹਦੇ ਵਿੱਚ ਜਿਸ ਪੰਜਾਬ ਨਾਲ, ਜਿਸ ਇਤਿਹਾਸ ਨਾਲ ਅਸੀਂ ਜੁੜੇ ਹੋਏ ਹਾਂ ਉਹਦੇ ਬਾਰੇ 5-7 ਮਿੰਟ ਮੈਂ ਲਵਾਂਗਾ। ਬਾਅਦ ਸੈੱਟ ਕਰ ਲਿਆ ਯਾਰ। ਹਾਂਜੀ, ਅਸੀਂ ਪੰਜਾਬ ਦੀ ਉਸ ਧਰਤੀ 'ਤੇ ਬੈਠੇ ਹਾਂ, ਲਾਹੌਰ, ਜਿਹਦੇ ਬਾਰੇ ਕਹਿੰਦੇ ਨੇ ਕਿ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ। ਪਿਛਲੇ 3 ਸਾਲ ਪਹਿਲਾਂ ਮੇਰੀ ਘਰ ਵਾਲੀ ਇੱਥੇ ਜੰਮਣ ਆਈ ਸੀ, ਮੈਂ ਜੰਮ ਕੇ ਗਿਆ, ਮੇਰਾ ਮੁੰਡਾ ਜੰਮ ਕੇ ਗਿਆ, ਅਤੇ ਹੁਣ 3 ਸਾਲ ਬਾਅਦ ਮੈਂ ਛੋਟਾ ਮੁੰਡਾ ਵੀ ਲੈ ਕੇ ਆਇਆ ਵੀ ਇਹ ਕਿਤੇ ਅਣਜੰਮਿਆ ਨਾ ਰਹਿ ਜੇ। ਸੋ ਇਸ ਲਾਹੌਰ ਦੀ ਜਿਹੜੀ ਸ਼ਨਾਖਤ ਹੈ, ਪੰਜਾਬ ਅਤੇ ਲਾਹੌਰ, ਦਿੱਲੀ ਦੋਵਾਂ ਨੂੰ 2 ਧਿਰਾਂ ਮੰਨਿਆ ਗਿਆ। ਉਹ ਭਾਵੇਂ ਮੁਗਲ ਦੌਰ ਹੈ, ਭਾਵੇਂ ਮੁਗਲਾਂ ਤੋਂ ਪਹਿਲਾਂ ਦਾ ਦੌਰ ਹੈ, ਭਾਵੇਂ ਬ੍ਰਿਟਿਸ਼ ਦੌਰ ਹੈ, ਯਾਨੀ ਪੰਜਾਬ ਦੀ ਨਿਸ਼ਾਨੀ ਲਾਹੌਰ ਹੈ। ਇੱਥੇ ਕਿਸੇ ਨੂੰ ਆਉਣ ਦਾ ਵੀਜ਼ਾ ਮਿਲੇ ਨਾ ਮਿਲੇ ਉਹ ਪੋਲੀਟੀਕਲ ਗੱਲਾਂ ਨੇ। ਇਸ ਲਾਹੌਰ ਵਿੱਚ 1931 ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੀ ਸ਼ਹਾਦਤ ਹੋਈ, ਜਿਨ੍ਹਾਂ ਨੇ ਮੁਲਕ, ਉਸ ਵੇਲੇ ਦਾ ਮੁਲਕ ਦਾ ਮਤਲਬ ਹਿੰਦੁਸਤਾਨ ਪਾਕਿਸਤਾਨ ਨਹੀਂ, ਜਿਹੜਾ ਉਸ ਵੇਲੇ ਬ੍ਰਿਟਿਸ਼ ਦੀ ਗੁਲਾਮੀ ਥੱਲੇ ਹੈ। ਅਸੀਂ ਕੱਲ੍ਹ ਪਰਸੋਂ ਉਸ ਜਗ੍ਹਾ 'ਤੇ ਗਏ, ਉਸ ਚੌਕ ਦੇ ਵਿੱਚ ਗਏ, ਸ਼ਾਦਮਾਨ ਚੌਕ, ਜਿਹਦੇ ਵਿੱਚ ਲਾਹੌਰੀਏ ਦੱਸਦੇ ਨੇ ਕਿ ਇਹ ਉਹ ਜਗ੍ਹਾ ਹੈ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਫਾਹੇ ਟੰਗਿਆ ਗਿਆ ਸੀ। ਅਤੇ ਅਸੀਂ ਉਸ ਚੌਂਕ ਵਿੱਚ ਸਿਜਦਾ ਕਰਕੇ ਆਏ। ਸਾਨੂੰ ਲੱਗਦਾ ਕਿ ਸਾਡੇ ਲੋਕਾਂ ਲਈ ਜਿੱਥੇ ਸਾਡੇ ਮਜ਼ਹਬੀ ਥਾਂ ਨੇ
ਉੱਥੇ ਉਹਨਾਂ ਲੋਕਾਂ ਦੀਆਂ ਕੁਰਬਾਨੀਆਂ ਜਿਨ੍ਹਾਂ ਨੇ ਸੀਸ ਅੰਗਰੇਜ਼ਾਂ ਨੂੰ ਬਾਹਰ ਕੱਢਣ ਲਈ ਦਿੱਤੇ, ਉਹਨਾਂ ਦੇ ਸੁਪਨੇ ਪੂਰੇ ਹੋਏ ਨਾ ਹੋਏ, ਘੱਟ ਹੋਏ, ਉਹ ਫਿਰ ਡਿਬੇਟ ਦਾ ਮਸਲਾ ਹੈ। ਤੇ ਜਦੋਂ ਉਸ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੇ ਤਿੰਨਾਂ ਨੂੰ ਲਾਸ਼ਾਂ ਨੂੰ 24 ਮਾਰਚ ਨੂੰ ਸਵੇਰੇ ਫਾਇਦ ਆਉਣਾ ਸੀ, ਤੇ ਲੋਕਾਂ 'ਚ ਕਹਿੰਦੇ ਨੇ ਜੋਸ਼ ਇੰਨਾ ਸੀ, ਅੰਗਰੇਜ਼ ਨੂੰ ਡਰ ਲੱਗਦਾ ਸੀ ਕਿ ਲਾਹੌਰੀਆਂ ਨੇ ਸਾਡੇ ਕੋਲੋਂ ਇਹ ਬੰਦੇ ਖੋਹ ਲੈਣੇ ਨੇ ਜੇਲ੍ਹ ਤੋੜ ਕੇ। 23 ਨੂੰ ਫਾਂਸੀ ਲੱਗਣਾ, 24 ਨੂੰ ਉਹਨਾਂ ਨੇ 23 ਤਰੀਕ ਰਾਤ ਨੂੰ ਤਿੰਨਾਂ ਨੂੰ ਫਾਹੇ ਟੰਗਤਾ। ਜਦੋਂ ਤਿੰਨਾਂ ਨੇ ਜੋਸ਼ ਵਿੱਚ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਮਾਰੇ, ਸਾਰੀ ਜੇਲ੍ਹ ਜਾਗ ਉੱਠੀ। ਬਾਹਰ ਲੋਕਾਂ ਨੂੰ ਪਤਾ ਲੱਗ ਗਿਆ ਭਾਈ ਇਹ ਕਾਣਾ ਵਾਪਰ ਗਿਆ, ਇਹਨਾਂ ਤਿੰਨਾਂ ਨੂੰ ਫਾਹੇ ਲਾਤਾ ਗਿਆ। ਲਾਹੌਰੀਏ ਵਗ ਪਏ ਸਾਈਕਲਾਂ 'ਤੇ ਦੌੜਦੇ, ਜਦੋਂ ਇਹ ਪਤਾ ਲੱਗਾ ਕਿ ਉਹ ਲਾਸ਼ਾਂ ਨੂੰ ਲੈ ਕੇ ਕਿੱਥੇ ਜਾ ਰਹੇ ਨੇ, ਕਸੂਰ ਵੱਲ ਜਾ ਰਹੇ ਨੇ। ਕਸੂਰ ਤੋਂ ਅੱਗੇ ਰਾਵੀ ਦਰਿਆ ਦੇ ਕੰਢੇ 'ਤੇ ਫਿਰੋਜ਼ਪੁਰ ਤੋਂ 8 ਮੀਲ ਉਰਲੇ ਪਾਸੇ ਉਹਨਾਂ ਦੇ ਟੁਕੜੇ ਕੀਤੇ ਬਾਡੀਜ਼ ਦੇ, ਉਹਨਾਂ ਨੂੰ ਬਰਨ ਕੀਤਾ ਗਿਆ, ਔਰ ਉਹਨਾਂ ਵਿੱਚ ਉਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਭੈਣ ਬੀਬੀ ਅਮਰ ਕੌਰ ਵੀ ਸ਼ਾਮਲ ਸੀ। ਜਿਹੜੇ ਲਾਹੌਰੀਏ ਭੱਜੇ ਉੱਧਰ ਨੂੰ, ਸੈਂਕੜਿਆਂ ਦੀ ਗਿਣਤੀ, ਹਜ਼ਾਰਾਂ ਦੀ ਗਿਣਤੀ 'ਚ। ਉੱਥੇ ਜਾ ਕੇ ਬਾਡੀਜ਼ ਹਾਫ ਬਰਨ ਸਨ। ਉਸ ਭਗਤ ਸਿੰਘ ਦੀ ਭੈਣ ਨੇ ਉੱਥੋਂ ਇੱਕ ਹੱਡੀ ਚੁੱਕੀ ਤੇ ਆਪਣੇ ਕੋਲ ਬਤੌਰ ਨਿਸ਼ਾਨੀ ਰੱਖ ਲਈ, ਜਿਹੜੀ ਅਜੇ ਵੀ ਉਹਨਾਂ ਦੇ ਪਿੰਡ ਵਿੱਚ ਅਜਾਇਬ ਘਰ 'ਚ ਰੱਖੀ ਹੋਈ ਹੈ। ਉਹਨੂੰ ਹੁਣ ਇਹ ਨਹੀਂ ਪਤਾ ਕਿ ਉਹ ਹੱਡੀ ਭਗਤ ਸਿੰਘ ਦੀ ਏ, ਰਾਜਗੁਰੂ ਦੀ ਏ, ਸੁਖਦੇਵ ਦੀ ਏ, ਪਰ ਉਹ ਹੱਡੀ ਉਹਨਾਂ ਸ਼ਹੀਦਾਂ ਦੀ। ਉਹ ਜਿਹੜੀ ਹੱਡੀ ਹੈ ਇੱਕ ਅੱਧ ਸੜੀ, ਉਹ ਇੱਕ ਸਿੰਬਲ ਹੈ, ਉਹ ਇੱਕ ਚਿੰਨ੍ਹ ਹੈ ਸ਼ਹੀਦਾਂ ਦੀਆਂ ਕੁਰਬਾਨੀਆਂ ਦਾ। ਹੁਣ ਜਦੋਂ ਅਸੀਂ ਇਹ ਜਿਹੜੇ ਬੱਚੇ ਅੱਗੇ ਵਲੰਟੀਅਰ ਨੇ ਇਸ ਉਮਰ 'ਤੇ ਸੀ, ਤਾਂ ਉਸ ਸਮੇਂ ਸਾਡਾ ਬੀਬੀ ਅਮਰ ਕੌਰ ਦੇ ਨਾਲ ਉਸ ਪਾਸੇ ਬਾਬਾ ਸੋਹਣ ਸਿੰਘ ਭਕਨਾ ਦੀ ਫੋਟੋ ਲੱਗੀ ਹੋਈ ਹੈ ਝੁਕੇ ਹੋਏ, ਉਹਨਾਂ ਨਾਲ ਸਾਡੀਆਂ ਮੁਲਾਕਾਤਾਂ ਅਕਸਰ ਹੁੰਦੀਆਂ ਸਨ। ਇਸੇ ਲਾਹੌਰ ਦੇ ਸ਼ਹਿਰ ਦੇ ਵਿੱਚ ਇੱਕ ਕਾਲਜ ਸੀ, ਨੈਸ਼ਨਲ ਕਾਲਜ ਲਾਹੌਰ, ਉਹਦਾ ਪ੍ਰਿੰਸੀਪਲ ਸੀ ਸ਼ਬੀਲ ਦਾਸ। ਉਸ ਨੈਸ਼ਨਲ ਕਾਲਜ ਵਿੱਚ ਹੀ ਇਹ ਨੌਜਵਾਨ ਪੜ੍ਹਦੇ ਹੁੰਦੇ ਸੀ। ਇੱਕੋ ਹੀ ਤਾਂ ਫੋਟੋ ਵੇਖੀ ਹੋਏਗੀ, ਭਗਤ ਸਿੰਘ ਦੀ ਪੱਗ ਵਾਲੀ ਲੜ ਨਿਕਲਿਆ ਹੋਇਆ, ਉਹ ਉਸਦੇ ਡਰਾਮਾ ਕਲੱਬ ਸੀ ਜਿਹੜਾ ਉਸ ਕਾਲਜ ਦਾ ਸੀ। ਉਹ ਪ੍ਰਿੰਸੀਪਲ ਸ਼ਬੀਲ ਦਾਸ ਬਾਅਦ ਵਿੱਚ ਲੁਧਿਆਣੇ ਜਲੰਧਰ ਪਹੁੰਚੇ, ਉਹਨਾਂ ਦੀ ਮਿਸਿਸ ਉੱਥੇ ਪ੍ਰਿੰਸੀਪਲ ਬਣੇ। ਤਾਂ ਉਹ ਅਕਸਰ ਕਹਿੰਦੇ ਹੁੰਦੇ ਸੀ ਕਿ ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਦੇਸ਼ ਵਿੱਚ ਅਜਾਈ ਨਾ ਜਾਣ, ਖਾਲੀ ਨਾ ਜਾਣ, ਕਿਉਂਕਿ ਉਹਨਾਂ ਨੇ ਜਿਹੜੇ ਸਮਾਜ ਦੀ, ਜਿਹੜੇ ਮੁਲਕ ਦੀ, ਜਿਹੜੀ ਆਜ਼ਾਦੀ ਦੀ ਕਲਪਨਾ ਕੀਤੀ ਸੀ, ਤੇ ਉਹਦੇ ਵਾਸਤੇ ਉਸ ਸਮੇਂ ਸਾਡਾ ਇੱਕ ਦੋਸਤ ਸੀ, ਉਹਨੇ ਇੰਡੋਨੇਸ਼ੀਆ ਦੇ ਲੋਕਾਂ ਦੀ ਆਜ਼ਾਦੀ ਵਿੱਚ ਜਿੱਥੇ ਉੱਥੋਂ ਦੇ ਸ਼ਹੀਦ ਕਬਰਾਂ 'ਚ ਦਬਾਏ ਗਏ ਸੀ, ਉਹਨਾਂ ਸਾਰੇ ਸ਼ਹੀਦਾਂ ਦੀ ਯਾਦ ਵਿੱਚ ਇੱਕ ਅੰਗਰੇਜ਼ੀ ਦੇ ਵਿੱਚ ਪਲੇਟ ਲੱਗੀ ਹੋਈ ਸੀ। ਉਹ ਪਲੇਟ ਦਾ ਪੰਜਾਬੀ ਉਲਥਾ, ਪੰਜਾਬੀ ਰੂਪ ਸਾਡੇ ਇੱਕ ਦੋਸਤ ਸ਼ਾਇਰ ਨੇ ਕੀਤਾ। ਉਹ ਤੁਹਾਨੂੰ 5 ਲਾਈਨਾਂ ਸੁਣਾਉਣ ਤੋਂ ਬਾਅਦ ਮੈਂ ਸ਼ਾਬਾਸ਼ ਵੀ ਦਿਆਂਗਾ ਇੱਦਾਂ ਸਾਰਿਆਂ ਨੂੰ। ਔਰ ਇਹ ਹੈਰਾਨ ਵੀ ਮੈਂ ਹੋ ਰਿਹਾ ਕਿ ਦੁਨੀਆ ਦੀ ਵਾਹਦ ਕੌਮ ਅਸੀਂ ਹਾਂ, ਪੰਜਾਬੀ ਹਾਂ, ਜਿਹਨਾਂ ਨੂੰ ਦੱਸਣਾ ਪੈ ਰਿਹਾ ਕਿ ਤੁਸੀਂ ਪੰਜਾਬੀ ਹੋ ਔਰ ਪੰਜਾਬੀ ਤੁਹਾਡੀ ਬੋਲੀ ਹੈ। ਦੁਨੀਆ 'ਚ ਗੂਗਲ ਸਰਚ ਕਰ ਲਿਆ ਜੇ, ਛੋਟੇ ਤੋਂ ਛੋਟਾ ਵੀ ਕਬੀਲਾ ਹੋਏਗਾ, 10,000 15, ਉਹਨਾਂ ਦੀ ਵੀ ਪਤਾ ਹੋਏਗਾ ਸਾਡੀ ਬੋਲੀ, ਔਰ ਬੋਲੀ ਬੋਲਦੇ ਹੋਣਗੇ। ਅਸੀਂ ਦੁਨੀਆ ਦੀ 7ਵੀਂ ਆਬਾਦੀ, ਪਾਕਿਸਤਾਨ ਵਿੱਚ 60% ਲੋਕ ਪੰਜਾਬੀ। ਇੱਥੇ ਸਾਨੂੰ ਬਾਹਰੋਂ ਆਇਆ ਕਿ ਤੁਸੀਂ ਕਹੋ ਤੁਹਾਡੀ ਬੋਲੀ ਪੰਜਾਬੀ ਹੈ, ਤੇ ਮੈਂ ਕਿਉਂ ਆਖਾਂ? ਜਿਹੀ ਗੱਲ ਦਾ ਤੁਹਾਨੂੰ ਨਹੀਂ ਪਤਾ ਤੇ ਮੈਨੂੰ ਕੀ ਕੁੱਤੇ ਵੱਢਿਆ ਮੈਂ ਆ ਕੇ ਤੁਹਾਨੂੰ ਦੱਸਾਂ? ਤੁਹਾਨੂੰ ਪਤਾ ਹੈ। ਸੋ ਇਸ ਲਈ ਜਿਹੜੀ ਇਹ ਗੱਲ ਕੀਤੀ ਜਾ ਰਹੀ ਹੈ, ਤੁਹਾਨੂੰ ਹੀ ਦੱਸਿਆ ਜਾ ਰਿਹਾ ਕਿ ਤੁਸੀਂ ਪੰਜਾਬੀ ਹੋ ਤੇ ਪੰਜਾਬੀ ਤੁਹਾਡੀ ਬੋਲੀ ਹੈ, ਜਦ ਕਿ ਤੁਹਾਨੂੰ ਸਾਰਾ ਕੁਝ ਪਤਾ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਸਾਡੇ ਅੰਦਰ ਵੀ ਬੇਈਮਾਨੀ ਹੈ, ਜਾਂ ਸਮਝ ਲਓ ਕੋਈ ਹੋਰ ਚੱਕਰ ਨੇ ਜਿਹਨੂੰ ਇਹ ਲੋਕ ਕਹਿ ਸਕਦੇ ਨੇ। ਕਈ ਲੋਕ ਅਸੀਂ ਬਾਹਰੋਂ ਆਏ ਪਰਾਉਣੇ ਕਹਿ ਵੀ ਨਹੀਂ ਸਕਦੇ। ਨਹੀਂ ਹੋਰ ਚੱਕਰ, ਮੈਂ ਤਾਂ ਹੀ ਕਹਿਣਾ ਉਹ ਚੱਕਰ ਮੈਂ ਕਹਿਣੇ ਨਹੀਂ ਨਾ। ਓਕੇ, ਸੋ ਉਹ ਸ਼ਹੀਦ, ਉਹ ਹੱਡੀ ਇੰਡੋਨੇਸ਼ੀਆ ਵਾਲਿਆਂ ਦੀ ਜਾਂ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ, ਉਹ ਹੱਡੀਆਂ ਕਹਿ ਰਹੀਆਂ ਨੇ ਮੰਨਿਆ ਕੁਝ ਵੀ ਨਹੀਂ ਬਾਕੀ ਰਿਹਾ ਸਾਡੀਆਂ ਨਿਰਜਿੰਦ ਹੱਡੀਆਂ ਤੋਂ ਸਿਵਾ। ਫਿਰ ਵੀ ਸਾਡੀ ਤੇ ਤੁਹਾਡੀ ਸਾਂਝ ਹੈ, ਹੱਡੀਆਂ ਕਹਿ ਰਹੀਆਂ ਨੇ, ਫਿਰ ਵੀ ਸਾਡੀ ਤੇ ਤੁਹਾਡੀ ਸਾਂਝ ਹੈ। ਮੌਤ ਪਿੱਛੋਂ ਵੀ ਤੁਹਾਡੇ ਹਾਂ ਸੀ, ਮੌਤ ਪਿੱਛੋਂ ਵੀ ਤੁਹਾਡੇ ਹਾਂ ਸੀ। ਤੁਸੀਂ ਸਾਡੀ ਮੌਤ ਦਾ ਮੁੱਲ ਪਾਵਣਾ ਹੈ,
ਤੇ ਤੁਸਾਂ ਕਰਨਾ ਹੁਣ ਇਹ ਫੈਸਲਾ, ਕਿਸ ਲਈ ਅਸੀਂ ਜਾਨਾਂ ਸਨ ਵਾਰੀਆਂ, ਕਿਉਂ ਅਸੀਂ ਜੀਵਨ ਨੂੰ ਆਖੀ ਅਲਵਿਦਾ। ਸਮੇਂ ਦੇ ਹੋਠਾਂ ਦੀ ਫਰਕਣ ਹੋ ਤੁਸੀਂ, ਸਮੇਂ ਦੇ ਹੋਠਾਂ ਦੀ ਫਰਕਣ ਹੋ ਤੁਸੀਂ, ਤੁਸੀਂ ਹੋ ਜਿੱਤ ਲਈ ਸੌਰੀ ਅਸਾਂ ਤਾਂ ਨਿਰਸ਼ਬਦ ਬੇਆਵਾਜ਼ ਆ। ਹੱਡੀਆਂ ਕਹਿ ਰਹੀਆਂ ਅਸੀਂ ਤਾਂ ਨਿਰਸ਼ਬਦ ਬੇਆਵਾਜ਼ ਆ, ਸਾਡੀ ਕੋਈ ਆਵਾਜ਼ ਨਹੀਂ। ਫਿਰ ਵੀ ਕਾਲੀ ਤੇ ਬੋਲੀ ਰਾਤ ਨੂੰ ਵਕਤ ਹੁੰਦਾ ਜਦੋਂ ਗੁੰਮਸੁੰਮ ਜਿਹਾ, ਫਿਰ ਵੀ ਕਾਲੀ ਤੇ ਬੋਲੀ ਰਾਤ ਨੂੰ ਵਕਤ ਹੁੰਦਾ ਜਦੋਂ ਗੁੰਮਸੁੰਮ ਜਿਹਾ, ਘੜੀ ਦੀ ਟਿਕ ਟਿਕ ਜਦੋਂ ਹੈ ਗੂੰਜਦੀ, ਅਸੀਂ ਇਹ ਪੈਗਾਮ ਦਿੰਦੇ ਹਾਂ ਸਦਾ, ਯਾਦ ਸਾਡੀ ਨੂੰ ਤੁਸਾਂ ਸਾਂਭਣਾ ਤੇ ਸਾਡੀ ਰੂਹ ਨੂੰ ਜਿਉਂਦੇ ਰੱਖਣਾ। ਇਹ ਇੰਡੋਨੇਸ਼ੀਆ ਦੇ ਸ਼ਹੀਦਾਂ ਦੀ ਯਾਦਗਾਰ ਹੈ। ਉਸੇ ਯਾਦਗਾਰ ਦੇ ਅੰਗਰੇਜ਼ੀ ਨੂੰ ਪੰਜਾਬੀ 'ਚ ਉਲਥਾ ਕੀਤਾ ਖੁੱਲ੍ਹਾ, ਤੇ ਉਸ ਹੱਡੀ ਨਾਲ ਜੋੜਿਆ ਜਿਹੜੇ ਲੋਕਾਂ ਨੇ ਸਾਦਮਾਨ ਚੌਂਕ ਦੇ ਵਿੱਚ ਲਾਹੌਰ ਦੇ ਵਿੱਚ ਉਹਨਾਂ ਨੂੰ ਫਾਹੇ ਟੰਗਿਆ ਗਿਆ। ਸੋ ਬਹੁਤ ਬਹੁਤ ਸ਼ਾਬਾਸ਼ ਬਾਬਾ ਜੀ। ਇਹ ਬਾਬੇ ਕਹੇ ਜਾਂਦੇ ਸਨ ਉਸ ਉਮਰ 'ਤੇ, ਬਾਬਾ ਸੋਹਣ ਜਦੋਂ ਇਹ 20-22 ਸਾਲ ਦੇ ਸਨ। ਸਾਡੇ ਉਸ ਪੰਜਾਬ 'ਚ ਬਾਬਾ ਦੋ ਲੋਕਾਂ ਨੂੰ ਕਹਿੰਦੇ ਨੇ, ਜਿਹੜੇ ਛੋਟੀ ਉਮਰ 'ਚ ਬੜੇ ਸਿਆਣੇ ਹੋ ਜਾਣ ਨਾ, ਉਹਨੂੰ ਕਹਿੰਦੇ ਬਾਬਾ ਹੈ। ਤੁਸੀਂ ਸਾਡੇ ਉਹ ਬਾਬੇ ਹੋ, ਉਮਰ ਵਾਲੇ ਨਹੀਂ। ਥੈਂਕ ਯੂ, ਧੰਨਵਾਦ। ਇਹ ਵੀ ਛੋਟੀ ਉਮਰੇ ਸਿਆਣੇ, ਹਾਂਜੀ ਛੋਟੀ ਉਮਰੇ ਹੋਏ ਨੇ। ਬਾਕੀ ਛੋਟੀ ਉਮਰ ਤੋਂ ਵੀ ਪਹਿਲਾਂ ਨਹੀਂ ਬਾਬਾ ਜੀ ਕੋਲੋਂ ਪੁੱਛੀਏ ਨਾ, ਉਹ ਦੱਸ ਦਿੰਦੇ ਕਿ ਉਹ ਇੰਡਸਟਰੀ 'ਚ ਹੀ ਕੰਮ ਕਰਦੇ ਸੀ, ਜੇ ਯੰਗ ਸਨ, ਬਿਲਕੁਲ ਯੰਗ ਸਨ, ਜਵਾਨੀ 'ਚ ਹੀ, ਤੇ ਉਦੋਂ ਦਾ ਨਾਂ ਪੈ ਗਿਆ ਬਾਬਾ। ਤੇ ਇਸ ਲਈ ਅਸੀਂ ਰੱਬੀ ਕੰਮ ਨੇ, ਔਰ ਤੁਸੀਂ ਮਨਵਾਇਆ ਫਿਰ। ਲਓ ਜੀ, ਹੁਣ ਅਸੀਂ ਕਿਸੇ ਰੌਣਕ ਵੱਲ ਚਾਹੀਏ, ਸੁਰੰਗਲੀ ਜੀ ਰੌਣਕ ਲਾਈਏ। ਤੇ ਆ ਜਿਹੜੇ ਟਿਕਟੋਕੀਏ ਨੇ ਨਾ, ਇਹ ਮੀਡੀਆ, ਬਲਕਿ ਮੀਡੀਆਕਰ ਜਿਹੜੇ, ਉਹ ਤੁਹਾਡੀ ਬੜੀ ਮਿਹਰਬਾਨੀ ਹੈ। ਇੱਕ ਤੇ ਕੜਮਾਸ ਨਹੀਂ ਪਾਉਣਾ, ਔਰ ਟਿਕਟੋਕ ਇਸ ਹਾਲ 'ਚ ਮਤਲਬ ਸਾਈਡ 'ਤੇ ਹੋ ਕੇ ਆਪਣੀ ਨਿਸ਼ਚਿਤ 'ਤੇ ਬੈਠ, ਕਿਸੇ ਤਰ੍ਹਾਂ ਦਾ ਵੀ ਇੰਟਰਪਸ਼ਨ ਨਾ ਹੋਵੇ, ਅਤੇ ਪਰਫੋਰਮੈਂਸ ਦੇ ਅੱਗੇ ਆ ਕੇ ਇੱਧਰ ਉੱਧਰ ਸਟੇਜ 'ਤੇ ਚੜ੍ਹਨ ਦੀ ਵੀ ਕੋਸ਼ਿਸ਼ ਨਹੀਂ ਕਰਨੀ। ਪਰ ਇੰਨੀ ਤੁਹਾਡੀ ਮਿਹਰਬਾਨੀ ਹੈ। ਅਸੀਂ ਚਾਹੁੰਦੇ ਹਾਂ ਕਿ ਕਿਸੇ ਸੁਰ ਨਾਲ ਸਾਡੇ ਪ੍ਰਾਹੁਣੇ ਕੋਈ ਚੰਗਾ ਇੰਪ੍ਰੈਸ਼ਨ ਲੈ ਕੇ ਜਾਣ। ਕੱਲ੍ਹ ਉਹਨਾਂ ਦਾ ਬੜਾ ਦਿਲ ਦੁਖਿਆ ਸੀ ਕਿ ਸਾਡੇ ਇੱਥੇ ਜਿਹੜੇ ਅੱਲਾ ਵੱਲੋਂ, ਆਪਣੇ ਵੱਲੋਂ ਹੀ ਮੀਡੀਆ ਪਰਸਨ ਬਣ ਕੇ ਫਿਰਦੇ ਨੇ, ਉਹਨਾਂ ਦੀ ਬੜੀ ਮਿਹਰਬਾਨੀ ਹੈ ਕਿ ਜ਼ਰਾ ਅਜਿਹਾ ਇੰਪ੍ਰੈਸ਼ਨ ਨਾ ਜਾਣ ਦੇਣਾ। ਤੇ ਬੁਲਾ ਜਾਓ, ਥੋੜ੍ਹਾ ਜਿਹਾ ਘੱਟ ਜਾਓ, ਬਾਹਰ ਕਰੋ ਜਿੰਨੀ ਮਰਜ਼ੀ ਰੌਣਕ, ਕਿਤੇ ਜੀ ਚਾਹੀਦਾ ਤੇ ਅੰਦਰੋਂ ਲੈ ਜਾਓ। ਲੇਕਿਨ ਇਹ ਕਿ ਇੱਥੇ ਨਾ, ਇੱਥੇ ਇੱਕ ਜਿਹੜਾ ਨਾ ਇੱਕ ਸਲੀਕਾ ਬਹਰਹਾਲ ਬਣਿਆ ਰਹਿਣਾ ਚਾਹੀਦਾ। ਤੇ ਅਸੀਂ ਵੇਖ ਵੀ ਰਹੇ ਹਾਂ, ਅਗਰ ਕੋਈ ਜੀ ਆਵਾਜ਼ ਨਾ ਆਇਆ ਤੇ ਫਿਰ ਉਹ ਨਾ ਆਵੇ। ਆਓ ਜੀ ਰੌਣਕ ਵੇਖਦੇ ਹਾਂ। ਸਾਡੇ ਇਸ ਪੰਜਾਬ 'ਚ ਇੱਕ ਚਲੋ ਕਿ ਮੈਲੋਡੀਅਸ ਸਿੰਗਰ ਜਿਹੜੇ ਨੇ, ਜਿਨ੍ਹਾਂ ਜਿਹੜੇ ਸੁਰ ਦੇ ਚੰਗੇ ਸਿਆਣੇ ਨੇ, ਜਾਣਕਾਰ, ਬਹੁਤ ਵਿਰਲੇ ਲੋਕ ਸੁਰੀਲੇ ਹੁੰਦੇ ਨੇ। ਗਾਇਕ ਤੇ ਸਭ ਦੇ ਹੀ ਸ਼ੌਕ ਹੁੰਦੇ ਨੇ, ਔਰ ਮਸ਼ਹੂਰ ਵੀ ਹੋ ਜਾਂਦੇ ਨੇ, ਪਰ ਸੁਰੀਲੇ ਵਿਰਲੇ ਹੁੰਦੇ ਨੇ। ਸੋ ਸਾਡੇ ਦੇਸ਼ ਦੇ ਵਿੱਚ PTV ਤੋਂ ਲੈ ਕੇ, ਫਿਲਮ ਤੋਂ ਲੈ ਕੇ, ਤੇ ਆਪਣੀ ਵੀਡੀਓਜ਼ ਰਾਹੀਂ ਪੂਰੀ ਦੁਨੀਆ 'ਚ ਇੱਕ ਨਾਂ ਵੱਜਦਾ ਹੈ ਸੁਰੀਲੇ ਗਾਇਕਾਂ ਦਾ, ਸੁਰੰਗਲੇ ਗਾਇਕਾਂ ਦਾ, ਲੈਲਪੁਰੀਏ ਗਾਇਕਾਂ ਦਾ। ਉਹਨਾਂ 'ਚੋਂ ਇੱਕ ਨਾਂ, ਵੱਡਾ ਉਚੇਚਾ ਨਾਂ, ਜਿਹੜੇ ਸਾਡੀ ਇਸ ਇੰਟਰਨੈਸ਼ਨਲ ਕਾਨਫਰੰਸ ਦੇ, ਇੱਥੇ ਆ ਜਾਓ। ਉਹ ਯਾਰ ਹਲਕਾ ਕਰ ਲਿਆ ਕਰੋ ਗੱਲ। ਉਚੇਚੇ ਸਾਡੇ ਗਾਇਕ ਇਸ ਕਾਨਫਰੰਸ 'ਤੇ, ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡੇ ਪਿਆਰੇ ਜਨਾਬ ਅਲੀ ਅਬਾਸ ਹੋਰਾਂ ਨੂੰ ਮੈਂ ਕਹਾਂਗਾ ਕਿ ਉਹ ਆਉਣ ਔਰ ਆ ਕੇ ਸਾਨੂੰ ਮਿੱਠੜੇ ਗੀਤ ਸੁਣਾਉਣ। ਤੇ ਸੁਰ ਕਰੋ ਵੀ ਆਪਣੇ, ਹੁਣ ਕਰੋ। ਅੱਛਾ, ਮੈਨੂੰ ਖਿੱਚ ਚੜ੍ਹ ਜਾਂਦੀ ਹੈ, ਕੋਈ ਇੱਧਰ ਉੱਧਰ ਹੋਵੇ ਨਾ, ਕਿ ਗੱਲ ਹੋ ਰਹੀ ਹੈ ਤੇ ਉਹ ਫਿਰ ਦੂਸਰਾ ਬੰਦਾ ਵਿੱਚ ਇੰਝ ਜਿਵੇਂ ਉਹ ਬੀਂਡੇ ਵਾਲਾ ਰਾਗ ਸ਼ੁਰੂ ਹੋ ਜਾਂਦਾ। ਉਹ ਨਹੀਂ ਅੱਛਾ ਜੀ, ਕਿੰਨੀ ਦੇਰ ਦਾ ਹੈ ਵੀ ਹੈ ਤੁਹਾਡਾ? ਮੈਂ 2 ਮਿੰਟ ਤੁਹਾਡੇ ਕਢਾਉਣਾ ਜੀ, ਗੱਲੀ ਬਾਤੀ। ਉਹੀ 8 ਵਜਾਉਣ ਵਾਲੀ ਗੱਲ ਹੋ ਗਈ।
ਗੱਲ ਇੰਨੀ ਹੈ, ਮੈਂ ਇਧਰ ਨੂੰ ਧਿਆਨ ਦੇਣਾ, ਮੇਰੇ ਵੱਲ ਦੇ ਲਓ ਜਾਂ ਆਪਣੇ ਵੱਲ ਦਿਓ। ਲੋ ਜੀ, ਸਾਡੇ ਪ੍ਰਾਹੁਣੇ ਨੇ, ਉਚੇਚੇ ਨੇ ਜਨਾਬ ਚੌਧਰੀ ਅਹਿਸਾਨੁਲ ਹਕ ਨੋਲਾਟੀਆ ਜੀ, ਜਿਹੜੇ ਕਿ MPA ਨੇ ਕੋਟ ਅੱਧੂ ਚੌਕ ਸਰਵਰ ਸ਼ਹੀਦ ਤੋਂ, ਔਰ ਉਹ ਉੱਥੇ ਪੰਜਾਬੀ ਦਾ ਦੀਵਾ ਬਾਲੀ ਬੈਠੇ ਨੇ, ਪੰਜਾਬੀ ਸੇਵਾ ਕਰ ਰਹੇ ਨੇ ਔਰ ਪੰਜਾਬੀ ਦੀ ਗੱਲ ਕਰ ਰਹੇ ਨੇ। ਉਹ ਇਹ ਵਿਰਲਿਆਂ ਨੂੰ ਹੁੰਦਾ ਹੈ, ਜਿਵੇਂ ਹੁਣੇ ਜਸਵੰਤ ਸਿੰਘ ਜੀ ਹੋਰਾਂ ਨੇ ਗੱਲ ਕੀਤੀ ਕਿ ਬਈ ਕਿ ਹੋਰ ਵੀ ਕਾਰਨ ਹੋ ਸਕਦੇ ਨੇ ਕਿ ਪੰਜਾਬੀਆਂ ਨੂੰ ਦੱਸਣਾ ਪੈਂਦਾ ਹੈ, ਠੀਕ ਹੈ ਨਾ। ਇਹਨਾਂ ਨੂੰ ਆਪਣਾ ਪੰਜਾਬੀ ਹੋਣਾ, ਸਾਡੇ ਵੱਲ ਪੰਜਾਬੀ ਹੋਣਾ ਕਿਵੇਂ ਭੁੱਲਿਆ? ਵੈਸੇ ਤਾਂ ਬੜੀ ਪੁਰਾਣੀ ਰੀਤ ਹੈ ਪੰਜਾਬੀ ਭੁੱਲਣ ਦੀ। ਸਾਡੇ ਇੱਥੇ ਰਜਿੰਦਰ ਸਿੰਘ ਬੇਦੀ, ਬਲਵੰਤ ਸਿੰਘ ਵੀ ਤੇ ਮੰਟੋ ਵੀ ਤੇ ਇਕਬਾਲ ਵੀ ਤੇ ਉਹ ਸਾਰੇ ਹੀ ਇਹ ਪੰਜਾਬੀ ਹੋ ਕੇ ਆਪਣੇ ਪੰਜਾਬੀ ਹੋਣ ਦੀ ਭੁੱਲਣ ਦੀ ਸ਼ੁਰੂਆਤ ਵਾਲੇ ਲੋਕ ਨੇ। ਇਹ ਅੰਗਰੇਜ਼ ਦੇ ਏਜੰਡੇ ਦੇ ਉੱਤੇ ਜਿਹੜਾ ਨੈਰੇਟਿਵ ਇੱਥੇ ਮੜ੍ਹੇ ਗਏ ਸਾਡੇ ਤੇ, ਉਹਦੇ ਨਤੀਜੇ ਦੇ ਵਿੱਚ ਆਪਣੀ ਪੰਜਾਬੀ ਹੋਣ ਦੀ ਪਛਾਣ। ਔਰ ਉਸ ਤੋਂ ਬਾਅਦ ਬੰਗਾਲੀਆਂ ਨੂੰ ਤਾਂ 1953 'ਚ ਸਮਝ ਆ ਗਈ ਸੀ, ਸਾਨੂੰ ਸਾਈਆਂ ਹੋਣ ਤੱਕ ਨਹੀਂ ਆਣ ਦਿੱਤੀ, ਸਾਨੂੰ ਪਹਿਲੇ ਪੰਜਾਬੀ ਹੋਣ ਦੀ ਗੱਲ ਕਰਨੀ ਨਹੀਂ ਦਿੱਤੀ। ਇੱਥੇ ਜਿਹਨੇ ਪੰਜਾਬੀ ਦੀ ਗੱਲ ਕੀਤੀ ਹੈ ਉਹਨੂੰ ਗੱਦਾਰ ਆਖਿਆ ਗਿਆ, ਉਹਦੇ ਉੱਤੇ 100 ਤੁਹਮਤਾਂ, ਪਤਾ ਨਹੀਂ ਕਿਹੜੀ ਉਹਦੇ ਉੱਤੇ ਗੱਲ ਸੁੱਟੀ ਗਈ। ਇਹ ਇੱਥੇ ਬੜੇ ਲੋਕਾਂ ਨੇ ਜਿਹੜੇ ਸ਼ੁਰੂ 'ਚ ਜਿਨ੍ਹਾਂ ਨੇ ਪੰਜਾਬ ਦੀ ਔਰ ਪੰਜਾਬੀ ਦੀ ਗੱਲ ਕੀਤੀ ਹੈ, ਉਹਨਾਂ ਨੇ ਭੁਗਤੇ ਹੋਏ ਨੇ ਉਹ ਸਾਰੇ ਹਾਲਾਤ, ਕਿ ਇਹ ਲੋਕ ਤੇ ਮੁਲਕ ਦੇ ਦੁਸ਼ਮਣ ਨੇ ਜਿਹੜੇ ਪੰਜਾਬੀ ਦੀ ਗੱਲ ਕਰਦੇ ਨੇ, ਕਿਉਂਕਿ ਇੱਥੇ ਤੇ ਹੋਰ ਤਰ੍ਹਾਂ ਦੀਆਂ ਜ਼ੇਨ ਸਾਜ਼ੀਆਂ ਹੋ ਰਹੀਆਂ ਸਨ ਤੇ ਉਹ ਅਜੇ ਤੱਕ ਜਾਰੀ ਨੇ। ਲੇਕਿਨ ਹੁਣ ਸ਼ਾਇਦ ਸਰਕਾਰਾਂ ਦੀ ਵੀ ਲੋੜ ਹੈ ਤੇ ਪੂਰੇ ਉਹਨਾਂ ਵਿਹਾਰਾਂ ਦੀ ਵੀ ਲੋੜ ਹੈ। ਉਤੋਂ ਪ੍ਰਚਾਰ ਹੋ ਗਏ ਨੇ ਤੇ ਲੋਕ ਆਪਣੀ ਬੋਲੀ ਵੱਲ ਆ ਗਏ ਨੇ। ਉਹ ਤੁਰਿਆਂ ਹੌਲੀ ਕਰਕੇ ਹੋਇਆ, ਬਹੁਤ ਲੰਬਾ ਸਫ਼ਰ ਸੀ ਇਹ। ਉਹ 1900 ਮਤਲਬ ਲੇਟ 50s 'ਚ ਸ਼ੁਰੂ ਹੋਇਆ, 60s ਦੇ ਵਿੱਚ ਵੀ ਹੋਇਆ, ਫਿਰ ਬੰਗਾਲ ਜ਼ਿਲ੍ਹੇ ਵੱਖਰਾ ਹੋਇਆ, ਉਸ ਵੇਲੇ ਵੀ ਪੰਜਾਬੀ ਦੀ ਗੱਲ ਹੋਣ ਲੱਗ ਪਈ 70 'ਚ। ਨਹੀਂ ਤੇ ਇੱਥੇ ਤੇ ਜਿਹੜੇ ਸਿਰਾਂ 'ਤੇ ਮੁਸੱਲਤ ਹੋਏ ਸਨ, ਉਹ ਖਾਸ ਤੌਰ 'ਤੇ ਫਿਕਰੀ ਮਹਾਜ਼ 'ਤੇ, ਉਹ ਅਸੀਂ ਬੜਾ ਕੁਝ ਭੁਗਤਿਆ। ਉਹ ਅੱਜ ਵੀ ਪਹਿਲੇ ਪੰਜਾਬੀ ਦੀ ਗੱਲ, ਪੰਜਾਬੀ ਹੋਣ ਦੀ ਗੱਲ, ਸਾਡੀਆਂ ਇੱਥੇ ਸਾਰੇ ਯੂਨਿਟ ਜਿੰਨੇ ਸੂਬੇ ਨੇ, ਸਾਡੀਆਂ ਸ਼ਨਾਖਤਾਂ ਹੀ ਤਾਂ ਮਿਟਾਈਆਂ ਗਈਆਂ। ਸਾਨੂੰ ਸਿੰਧੀਆਂ ਨੂੰ, ਬਲੋਚੀਆਂ ਨੂੰ, ਪਠਾਣਾਂ ਨੂੰ, ਪਖਤੂਨਾਂ ਨੂੰ, ਬਲਤੀਆਂ ਨੂੰ, ਕਸ਼ਮੀਰੀਆਂ ਨੂੰ ਇੱਕ ਦੂਜੇ ਦੇ ਨੇੜੇ ਆਉਣ ਦੀ ਬਜਾਏ ਕੋਈ ਹੋਰ ਹੀ ਛੱਤਰ ਬਣਾ ਕੇ ਦੇ ਛੜੇ। ਅਸੀਂ ਇੱਕ ਦੂਜੇ ਦੀ ਬੋਲੀ ਨਹੀਂ ਪੜ੍ਹੀ, ਸਾਨੂੰ ਸਿੰਧੀ ਬੋਲੀ ਦੇ ਅੱਧੇ ਲਫ਼ਜ਼ ਆਉਂਦੇ ਨੇ, ਸਾਨੂੰ ਪੜ੍ਹਾਉਂਦੇ ਨਹੀਂ। ਸਾਨੂੰ ਪੰਜਾਬੀ ਨਹੀਂ ਪੜ੍ਹਾਉਂਦੇ ਨੇ, ਸਾਨੂੰ ਦੂਸਰੀਆਂ ਬੋਲੀਆਂ ਅਰਬੀਆਂ ਫਾਰਸੀਆਂ ਪੜ੍ਹਾਤੀਆਂ ਸਾਨੂੰ, ਉਹਦੇ ਟੀਚਰ ਵੀ ਲਾ ਦਿੱਤੇ। ਪੰਜਾਬੀ ਦਾ ਅਜੇ ਤੱਕ ਇਹਨਾਂ ਨੇ ਕਾਇਦਾ ਵੀ ਨਹੀਂ ਲਾਇਆ। ਤੇ ਇਹ ਕਿੱਡੀ ਹੁਣ ਖੇਡ ਹੈ। ਇਹ ਪੰਜਾਬੀ ਆਪਣੇ ਪੰਜਾਬੀ ਹੋਣ ਨੂੰ ਕਿਉਂ ਨਾ ਭੁੱਲਣ? 7ਵੀਂ 8ਵੀਂ ਪੀੜ੍ਹੀ ਹੈ ਭੁਲਾਉਣ ਤੇ, ਪੂਰਾ ਸਿਸਟਮ ਹੈ, ਉਹਦਾ ਪੂਰਾ ਇਨਫਰਾਸਟ੍ਰਕਚਰ ਹੈ ਜਿਹੜਾ ਕਰ ਰਿਹਾ। ਸੋ ਗੱਲਾਂ ਲੰਮੀਆਂ ਨੇ, ਉਹ ਵੀ ਇਸ ਲਈ ਹੋ ਗਈਆਂ ਨੇ ਕਿ ਮਿਹਰਬਾਨੀ ਹੈ ਤੇ ਸਾਊਂਡ ਵਾਲਿਆਂ ਦੀ, ਇਹਨਾਂ ਨੇ ਕਰਵਾਤੀਆਂ। ਇਹ ਗੱਲਾਂ ਹੈ ਨੇ। ਔਰ ਹਾਂ, ਔਰ ਬੜੀ ਬਦਕਿਸਮਤੀ ਵਾਲੀ ਔਰ ਬੜੀ ਹੈਰਾਨੀ ਵਾਲੀ ਗੱਲ ਹੈ, ਕਿਸੇ ਫਰੈਂਚ ਨੂੰ ਆਖਣਾ ਕਿ ਤੂੰ ਫਰੈਂਚ ਹੈ, ਤੈਨੂੰ ਫਰੈਂਚ ਬੋਲਣੀ ਚਾਹੀਦੀ ਹੈ। ਕਿਸੇ ਪਖਤੂਨ ਨੂੰ ਆਖਣਾ ਕਿ ਤੂੰ ਪਖਤੂਨ ਹੈ ਤੇ ਤੈਨੂੰ ਪਸ਼ਤੋ ਬੋਲਣੀ ਚਾਹੀਦੀ ਹੈ। ਇਹਦਾ ਮਤਲਬ ਉਹ ਕਿਹੜੇ ਹਾਲ 'ਚ ਰਿਹਾ ਹੈ? ਉਹਨੂੰ ਕਿਸੇ ਦੱਸਿਆ ਹੀ ਨਹੀਂ, ਕਿ ਉਹਦੀ ਮਾਂ ਵੀ ਨਹੀਂ ਦੱਸਿਆ, ਉਹਦੇ ਬਾਪ ਨੇ ਵੀ ਨਹੀਂ ਦੱਸਿਆ, ਉਹਦੇ ਪੂਰੇ ਮਾਹੌਲ 'ਚ ਵੀ ਉਹਨੂੰ ਪਤਾ ਨਹੀਂ ਲੱਗਾ ਆਪਣੇ ਪੰਜਾਬੀ ਹੋਣ ਦਾ। ਇਹ ਸਾਡੇ ਨਾਲ ਹੋਇਆ। ਸਾਨੂੰ ਸਾਡਾ ਧਰਮ ਸਾਡੀ ਬੋਲੀ 'ਚ ਨਹੀਂ ਪੜ੍ਹਾਇਆ, ਸਾਨੂੰ ਸਿੱਧੀ ਸਮਝ ਆ ਜਾਂਦੀ। ਸਾਨੂੰ ਸਾਡੇ ਬਾਬੇ ਨਹੀਂ ਪੜ੍ਹਨ ਦਿੱਤੇ, ਜਿਹੜੇ ਅਮਨ ਦੀ ਸਾਂਝ ਦੀ ਗੱਲ ਕਰਦੇ ਨੇ, ਸੁਲ੍ਹਾ ਕੁਲ ਦੀ ਗੱਲ ਕਰਦੇ ਨੇ, ਮੁਹੱਬਤ ਦੀ ਗੱਲ ਕਰਦੇ ਨੇ, ਬੰਦਿਆਈ ਦੀ ਗੱਲ ਕਰਦੇ ਨੇ, ਉਹਨਾਂ ਤੋਂ ਦੂਰ ਰੱਖਿਆ। ਇਹ ਬਾਬੇ ਪੜ੍ਹਾ ਦਿੰਦੇ ਸਾਨੂੰ, ਤੇ ਸਾਡੇ ਅੰਦਰ ਜਿਹੜੀ ਥੋੜ੍ਹੀ ਬਹੁਤੀ ਦਹਿਸ਼ਤ ਆਈ ਹੋਈ, ਇਹ ਵੀ ਨਹੀਂ ਸੀ ਆਣੀ। ਅਸੀਂ ਤਾਂ ਹੁਣ ਵੀ ਕੋਈ ਇੰਨੀ ਵੰਡ ਵਿਤਕਰਾ ਇਹਨਾਂ ਪੰਜਾਬੀਆਂ ਦੇ ਵਿੱਚ ਨਹੀਂ ਹੈ ਜਿੰਨਾ ਦੂਸਰੀਆਂ ਕੌਮਾਂ 'ਚ ਹੈ। ਸਾਡੇ 25 ਬਲਕਿ 40-50 ਫਕੀਰ ਦਰਵੇਸ਼ ਹੋਏ ਨੇ ਵੱਡੇ, ਜਿਨ੍ਹਾਂ ਦੀ ਵੱਡੀ ਲੱਖਾਂ ਦੀ ਮਾਨਤਾ ਹੈ, ਜਿਨ੍ਹਾਂ ਦੇ ਮੇਲਿਆਂ ਤੇ 5-5, 10-10 ਲੱਖ ਬੰਦਾ ਆਉਂਦਾ ਹੈ। ਉਹ ਜਿਹੜੇ ਉਹ ਕਿਉਂ ਮਸ਼ਹੂਰ ਹੋਏ? ਇਸ ਲਈ ਕਿ ਹੁਣ ਅਗਰ ਫਰੀਦਾ ਖਲਕ ਮਾ ਖਲਕ ਵਸੇ ਰੱਬ ਮਾਂ ਮੰਦਾ, ਕਿਸ ਨੂੰ ਆਖੀਏ ਜਬ ਤਿਸ ਬਿਨ ਕੋਈ ਨਾ,
ਤੇ ਉਹ ਬੰਦੇ ਦੀ ਗੱਲ ਕਰ ਰਹੇ ਨੇ, ਖਾਲਕ ਨੂੰ ਖਲਕ ਦੇ ਵਿੱਚ ਵੇਖ ਰਹੇ ਨੇ। ਤੇ ਉੱਥੇ ਤੇ ਮਤਲਬ ਜਿਵੇਂ ਖਲਕਤ ਢੁਕਦੀ ਹੈ, ਇਹ ਮਾਧੋ ਲਾਲ ਦਾ ਮੇਲਾ ਸੀ। ਕੁੰਭ ਤੋਂ ਬਾਅਦ ਦੂਸਰਾ ਵੱਡਾ ਮੇਲਾ ਚਿਰਾਗਾਂ ਦਾ ਮੇਲਾ ਸੀ, ਲਾਹੌਰ ਤੋਂ ਅੰਮ੍ਰਿਤਸਰ ਇੱਕ ਹੋ ਜਾਂਦਾ ਸੀ, ਇੰਨਾ ਵੱਡਾ ਮੇਲਾ ਸੀ। ਇਹ ਇੱਕ ਫਕੀਰ ਦਾ ਮੇਲਾ ਹੈ। ਤੇ ਇਹਨਾਂ ਨੇ ਗੱਲਾਂ ਕੀ ਕੀਤੀਆਂ ਨੇ? ਇਹਨਾਂ ਨੇ ਅਮਨ ਦੀ ਗੱਲ ਕੀਤੀ ਹੈ, ਬੰਦਿਆਈ ਦੀ ਗੱਲ ਕੀਤੀ ਹੈ, ਖੁਦ ਆਗਾਹੀ ਦੀ ਗੱਲ ਕੀਤੀ ਹੈ, ਆਪਣੇ ਆਪ ਨੂੰ ਪਛਾਣਨ ਦੀ, ਜਾਣਨ ਦੀ, ਕੁੱਲ ਕੁਦਰਤ ਨਾਲ ਜੁੜਨ ਦੀ ਗੱਲ ਕੀਤੀ ਹੈ, ਤੇ ਸਾਂਝਤਾ ਦੀ ਗੱਲ ਕੀਤੀ। ਤੇ ਇਹਨਾਂ ਨੇ ਵੱਖਰੀ ਗੱਲ ਕੀਤੀ ਹੈ। ਅੱਛਾ, ਇਹ ਵੀ ਮਾਮਲੇ ਦੇ ਨਾਲ ਮੈਂ ਕਹਿੰਦਾ ਵੀ ਬਹੁਤਾ ਨਾ ਹੋਵੇ। ਐਵੇਂ ਨਾਲ ਸ਼ੱਕਰ ਰੱਖੀ ਹੈ। ਮੇਰਾ ਗਾਣਾ ਵੀ ਹੈ ਨਾ ਲਿਖਿਆ ਮੈਂ, ਮਸ਼ਹੂਰ ਹੈ, ਸ਼ੱਕਰ ਵੰਡਾ ਰੇ ਮੇਰਾ ਪੀਆ ਮੋਸੇ ਮਿਲਣ ਆਇਓ ਸ਼ੱਕਰ ਵੰਡਾ। ਉਹ ਕੋਕ ਦੇ ਵਿੱਚ ਵੀ ਤੇ ਹੋਰ ਲੋਕ 'ਚ ਵੀ। ਤੋ ਮੈਂ ਜੇ ਕਿਸੇ ਨੂੰ ਚਾਹੀਦੀ ਹੈ ਤਾਂ ਮੈਨੂੰ ਦੱਸ ਦੇਣਾ। ਅੱਛਾ ਜੀ, ਕਿੰਨੀ ਦੇਰ ਆ ਵੀ ਸੁਣਿਓ? ਤੁਹਾਡੇ ਚੋਂ ਲੱਗਦਾ ਇੱਕ ਅੱਧਾ ਬੰਦਾ ਨਾ ਖਿਲਾਫ ਹੈ। ਅੱਛਾ ਜੀ, ਸਭ ਪ੍ਰਾਹੁਣਿਆਂ ਨੂੰ ਸਵਾਗਤ ਹੈ। ਤੇ ਮੈਂ ਇਹ ਕਹਾਂਗਾ ਕਿ ਜਿਹੜੇ ਖਵਾਤੀਨ ਨੇ ਉਹਨਾਂ ਨੂੰ, ਕੋਈ ਵੀ ਜਿਹੜੇ ਬੰਦੇ ਨੇ, ਸਵਾਣੀਆਂ ਨੂੰ, ਬੀਬੀਆਂ ਨੂੰ ਇਹਤਰਾਮ ਨਾਲ, ਮੁਹੱਬਤ ਨਾਲ ਜਗ੍ਹਾ ਜ਼ਰੂਰ ਦੇਣ। ਆਪ ਉਹ ਅਗਰ ਖੜੇ ਹੋ ਜਾਣ, ਉੱਤੇ ਚਲੇ ਜਾਣ ਕੋਈ ਹੋਰ ਜਗ੍ਹਾ, ਲੇਕਿਨ ਬੀਬੀਆਂ ਨੂੰ ਬਾਬਾ ਜੀ ਮਸੂਦ ਖਾਲਦ ਸਾਹਿਬ, ਮੁਹੱਬਤਾਂ, ਤੁਹਾਡਾ ਸਵਾਗਤ ਹੈ। ਜੀ ਆਇਆਂ ਨੂੰ। ਦੀਪ ਜੀ ਬੈਠੇ ਨੇ, ਸਭ ਦਾ ਰਿਹਾ। ਔਰੰਗਜ਼ੇਬ ਲਗਾਰੀ ਸਾਹਿਬ ਆਏ ਨੇ, ਸਾਡੇ ਉਚੇਚੇ ਮਾਣਯੋਗ ਜੀ ਨੇ, ਸਭ ਵੱਡਾ ਨਾਂ, ਸਾਡੇ ਲੈਜੈਂਡਰੀ ਐਕਟਰ ਨੇ ਜੀ। ਤੇ ਦੀਪ ਜੀ ਨੇ, ਓਕੇ ਓਕੇ। ਕਲਿਆਣ ਸਿੰਘ, ਕਲਿਆਣ, ਬੜੀ ਮਿਹਰਬਾਨੀ ਮੇਰੀ ਜਾਨ। ਚਲੋ ਮਾਰੋ ਤਾੜੀਆਂ ਸਾਰੇ ਖੁੱਲ ਕੇ ਜ਼ਰਾ। ਬਹਿ ਕੇ ਖੁੱਲ ਕੇ ਦਾ ਮਤਲਬ ਇਹ ਨਹੀਂ ਕਿ ਰੱਸੇ ਤੜਾ ਕੇ। ਬਹੁਤ ਅੱਛੇ। ਹੈਲੋ, ਲਓ ਜੀ, ਹੋ ਗਈਆਂ ਚੀਜ਼ਾਂ ਸੁਰ, ਔਰ ਤੁਸੀਂ ਵੀ ਸੁਰ 'ਚ ਹੋ ਜਾਓ, ਬਸੁਰੀਆਂ ਨਾ ਮਾਰਨਾ, ਬੜੀ ਮਿਹਰਬਾਨੀ। ਲਓ ਜੀ, ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਇਹ ਤਾਰਫ ਤੇ ਮੈਂ ਤੁਹਾਨੂੰ ਪਹਿਲੇ ਕਰਾ ਦਿੱਤਾ ਹੈ। ਸਾਡੇ ਬੜੇ ਹੀ ਮੈਲੋਡੀਅਸ, ਬੜੇ ਹੀ ਸੁਰੰਗਲੇ, ਬੜੇ ਹੀ ਬੀਬੇ, ਬੜੇ ਹੀ ਸੋਹਣੇ ਸਾਡੇ ਗਾਇਕ, ਸਾਡੇ ਉਚੇਚੇ ਗਾਇਕ ਅਲੀ ਅਬਾਸ ਤੁਹਾਡੀਆਂ ਤਾੜੀਆਂ 'ਚ ਤਸ਼ਰੀਫ ਲਿਆਉਂਦੇ ਨੇ। ਅਲੀ ਅਬਾਸ, ਵਾਹ ਜੀ ਵਾਹ, ਵਾਹ ਜੀ ਵਾਹ। Bismillahirrahmanirrahim. First of all, it's really honored to be here. बहुत ही चंगा लग रहा है। अपने ते है ही नहीं, मेरे साढ़े बिल्कुल अपने जड़े आए ने हमसाया मुल्क तो, और जितों भी, और स्पेशली पंजाबी नू जड़ा प्रमोट कर रहे ने, ते
मैं सारिਆਂ ਦਾ ਧੰਨਵਾਦ कह लो या जी आयन करना वा। सो वी आर स्टार्टिंग, हम एक कलाम तो आगाज़ करते हैं और मेरे बड़े बड़े ਵੱਡੇ ਚਿਹਰੇ ਮੇਰੇ ਸਾਹਮਣੇ ਨੇ, ਮੈਨੂੰ ਡਰ ਵੀ ਲੱਗ ਰਿਹਾ ਹੈ ਤੇ ਉਹਨਾਂ ਦੀ ਸਾਰਿਆਂ ਦੀ ਇਜਾਜ਼ਤ ਨਾਲ अच्छा मैं चाहांगा कि ताड़ियां ना इजाजत दे दो मैनू। थैंक यू। हेलो मुँह बोल अवलड़ा ना बोल बैठी, हुंदे खसम नाराज बड़ बोलियां दे। बोली कांते कोयल दी दस दिए, बड़े फर्क ने सजना बोलियां दे। बोलियां दे उतड़ गईयां नू भैण सरदार तके, डोलियां दे। थैंक यू बहुत रजवी साहब। माइया मैं साडे मेहमानां ले मैं पढ़ रहा वा जी। कतनिया रो माया एक सोना तू लगना है, ओ दूजा फिर भी तू माया। अगर कुछ पसंद आ जाए तो ताड़ियां मार देना। ससी खान नू कहती है चल हो खाना परा जान भी दे, तेरा वसदा रवे मिकरान खाना। तेरी हो के जेंज रही रुलदी, की कहण के जग दे खान खाना। मसला रब नावे मैनू दस जावे, मेरा मुक जाए रोण कुरलान खाना। सरदार जे चंगियां गल लोना, ओ दस मंदियां किधर नू जान खाना। थैंक यू। वे माया तेरे, वे माया तेरे वेखण नू, वे माया तेरे वेखण नू चुक चरखा गली दे विच डावा। माया तेरे वेखण नू चुक चरखा गली दे विच डावा। माया तेरे वेखण नू।
भाई अभी बड़ा सुन रहा है मैनू वे माया तेरे वेखण नू चुक चरखा गली दे विच डावा माया तेरे वेखण नू चुक चरखा गली दे विच डावा लोका पाड़े मैं कत दी तंद तेरिया यादां दे पावा माया तेरे वेखण नू चरखे कुकर दे ओले याद तेरी ना तू बोले चरखे दी कुकर दे ओले याद तेरी ना तू बोले वे निम्मा निम्मा गीत छेड़ के वे निम्मा निम्मा गीत छेड़ के तंद कत दी हुलारे खावा माया तेरे देखण नू चुक चरखा गली दे विच डावा बादल साहब करे खलो के गाओ बसण नहीं दे बसण नहीं दे सोने पेके मैनू तेरे भैन भुलेखे वे हुण सानू दस माया वे हुण सानू दस माया तेरे बाजों किधर लो जावा माया तेरे देखण नू चुक चरखा गली दे विच डावा नाज़िर भाई आहा ये वाह एक जिंदगी का फेज ऐसा आता है एक लम्हा और पेश कर रहे हैं केड़ा है बाबुल दी सो जी नहीं लगता बाबुल दी सो मेरा जी नहीं लगता बाबुल दी सो जी नहीं लगता बाबुल दी सो भाई बाबुल दी सो जी नहीं लगता वे अज मेरा दिल करदा वे अज मेरा दिल करदा घर छड़ के मलंग बन जा माया तेरे देखण नू चुक चरखा गली दे विच डावा माया तेरे देखण नू चुक चरखा गली दे विच डावा माया तेरे देखण नू चुक चरखा गली दे विच डावा माया तेरे थैंक यू जी थैंक यू ले जी जरा पिछे वाले भी डांस लिए तैयार हो जाओ ऐसे ऐसे बाहों हिलाई जाना गाना जी सफाइयां ते है बंदा सफाइयां दिंदा है
पानी पुण पुण पीता कर ओ मैं अज़ल तो तेरिया वे मैं ते शक ना कीता कर भाई और आवे चिट्टे सिर दे वाल ओ हुण ते आमाही ओ तेनू डिठे साल हो गए नहीं देनिया सफाइयां तेनू हो नहीं देनिया सफाइयां तेनू हो ते अगे मेरा ला जानदा ते अगे मेरा ला जानदा चंगा लगदा नहीं कोई मैनू हो चंगा लगदा नहीं कोई मैनू हो ते अगे मेरा ला जानदा ते अगे मेरा तेरे नल जीना सा तेरे नल मरना तेरे होके किसे नल प्यार नहीं करना तेरे नल जीना सा तेरे नल मरना तेरे होके किसे प्यार नहीं करना दिल हर वेल खिंचे तेरी ओर दिल हर वेल खिंचे तेरी ओर मेरा हर वेले रहते रात तेरा तक दे तेरे बिना सी हुण रह नहीं सकते हर वेले रहते माया रात तेरा तक दे तेरे बिना सी हुण रह नहीं सकते साडी जिंदगी दी तेरे हथ डोर साडी जिंदगी दी तेरे हथ डोर मेरा थैंक यू बहुत शुक्रिया अजय एक चीज ना शायद तुसी मेरे नाल एग्री होवो इत्थे जेदा दा लगदा ओ लांदा है ठीक है जी उसे मौजू ते गाना है खैर जदों जेदा दा लगे लड़ो नहीं हटदा धोखेबाजी करनो जमाना नहीं हो चकदा साहिर भाई राजे ने फरेबिए थे हीरा दगाबाज ने झूठियां मोहब्बतां दे झूठे अंदाज ने असी वेखिया गरीब ते नवाब
ਅਸੀਂ ਕੱਲੇ ਨਹੀਂ ਕਰਾਂ ਉੱਥੇ ਸਾਰੇ ਨੇ ਜਨਾ ਅਸੀਂ ਕੱਲੇ ਨਹੀਂ ਕਰਾਂ ਇੱਥੇ ਸਾਰੇ ਨੇ ਜਨਾ ਜਦੋਂ ਜਦੋਂ ਲਾਣੋ ਨਹੀਂ ਹਟਦਾ ਧੋਖੇਬਾਜ਼ੀ ਕਰਨੋਂ ਜ਼ਮਾਨਾ ਨਹੀਂ ਉਹ ਠੱਗਦਾ ਰਾਂਝੇ ਨੇ ਫਰੇ ਪੀਏ ਤੇ ਹੀਰਾ ਦੋਗਾ ਬਾਜ਼ ਨੇ ਝੂਠੀਆਂ ਮੁਹੱਬਤਾਂ ਦੇ ਝੂਠੇ ਅੰਦਾਜ਼ ਨੇ ਅਸੀਂ ਦੇਖਿਆ ਕਰੀਬ ਤੇ ਨਵਾਜ਼ ਅਸੀਂ ਕੱਲੇ ਨੇ ਕਰਾਂ ਇੱਥੇ ਸਾਰੇ ਨੇ ਜਨਾ ਅਸੀਂ ਕੱਲੇ ਨੇ ਕਰਾਂ ਇੱਥੇ ਸਾਰੇ ਨੇ ਜਨਾ ਵਾਲੀ ਬੇੜੀ ਨੂੰ ਤੂਫਾਨਾਂ ਵਿੱਚ ਰੋੜ ਕੇ ਵੇਖਦੇ ਤਮਾਸ਼ਾ ਇੱਥੇ ਲੋਕੀ ਦਿਲ ਤੋੜ ਕੇ ਪਿਆਰ ਵਾਲੀ ਬੇੜੀ ਨੂੰ ਤੂਫਾਨਾਂ ਵਿੱਚ ਰੋੜ ਕੇ ਵੇਖਦੇ ਤਮਾਸ਼ਾ ਇੱਥੇ ਲੋਕੀ ਦਿਲ ਤੋੜ ਕੇ ਕਿੱਦਾਂ ਕਰੀਏ ਵਸਾ ਸਾਰੇ ਲੋਦੇ ਇੱਥੇ ਦਾ ਕਿੱਦਾਂ ਕਰੀਏ ਵਸਾ ਸਾਰੇ ਲੋਦੇ ਇੱਥੇ ਦਾ ਧੋਖੇਬਾਜ਼ੀ ਇੱਥੇ ਕਰਨਾ ਸਵਾਲ ਅਸੀਂ ਕੱਲੇ ਨਹੀਂ ਕਰਾਂ ਇੱਥੇ ਸਾਰੇ ਨੇ ਜਨਾ ਅਸੀਂ ਕੱਲੇ ਨਹੀਂ ਕਰਾਂ ਇੱਥੇ ਸਾਰੇ ਨੇ ਜਨਾ ले ले जी विचों कुछ होर लोकी बारों कुछ होर ने पहरेदारा नाल हथे मिले हुए चोर ने विचों कुछ होर लोकी बारों कुछ होर ने पहरेदारा नाल हथे मिले हुए चोर ने सारा बैठे हमें जग ਇੱਥੇ ਹਰ ਕੋਈ ਠੱਗ ਸਾਰਾ ਵੇਖਿਆ ਮੈਂ ਜਗ ਇੱਥੇ ਹਰ ਕੋਈ ਠੱਗ ਪਾਇਆ ਝੂਠੇ ਨੇ ਸੱਚ ਦਾ ਲਗਾ ਅਸੀਂ ਕੱਲੇ ਨਹੀਂ ਕਰਾਂ ਇੱਥੇ ਸਾਰੇ ਨੇ ਜਨਾ थैंक यू अच्छा जी एक चीज़ है मेरे अच्छा एक साहिर साहब मैं कुछ मेरे अब खोली आ ਜਿਹੜੇ ਸਾਡੇ ਪ੍ਰਾਹੁਣੇ ਨਹੀਂ ਆਏ ਤੇ ਪ੍ਰਾਹੁਣੀਆਂ ਕਮਲੀਆਂ ਸਿਆਣੀਆਂ ਬੀਬੀਆਂ ਰਾਣੀਆਂ ਤੇ ਰਾਣੇ ਮਹਾਰਾਣੇ ਉਹਨਾਂ ਨੂੰ ਇਹ ਕਿ ਉਹ ਵੀ ਆਣ ਜ਼ਰਾ ਸਾਡਾ ਇਸ ਗੀਤ ਦੇ ਵਿੱਚ ਸਾਡੀ ਰੌਣਕ ਦਾ ਹਿੱਸਾ ਬਣਨ ਮੈਂ ਕਹਿੰਦਾ ਇਹਨਾਂ ਨੇ ਇੱਕ ਜਿਹੜੇ ਪ੍ਰਾਹੁਣੇ ਸਟੇਜ ਤੇ ਆਉਣਗੇ ਨਾ ਤੇ ਸਾਡੇ ਵਾਲੇ ਇਹ ਪ੍ਰਾਹੁਣੇ ਨਹੀਂ ਹੈਗੇ ਇਹ ਘਰ ਦੇ ਜੀ ਨੇ ਕਿਹੜਾ ਗਾਣਾ ਅੱਛਾ ਫਿਰ ਰਸਤਾ ਵੀ ਦੇ ਦੇਣਾ ਜਿਨ੍ਹਾਂ ਨੇ लगारी साहब तीन चीजें लड़ रही ने आपस और चौथी चीज फैसला कर दी है
मैं दसना चाहांगा जो मैं उत्थे अपना इंडिया गाया सी अपना उस शो च कंपटीशन च ते काफ़ी पसंद किया गया सी मैं इसलिए मैं क्या चलो आए हो तुहानू पेश करने हैं अच्छा ਇਹ ਗੀਤ ਜਿਹੜਾ ਜ਼ਰਾ ਟਿਕ ਕੇ ਸੁਣਨ ਵਾਲਾ ਹੈ ਤੇ ਅਗਲੇ ਗਾਣਾ ਤੇ ਆਖਰੀ ਹੋਏਗਾ ਇਹ ਸੈਕੰਡ ਲਾਸਟ ਹੈ ਉਸ ਤੋਂ ਬਾਅਦ ਉਸ ਜ਼ਿੰਦਗੀ ਦਾ ਆਖਰੀ ਨਾ ਕਰਨਾ ਮੈਂ ਕਿਹਾ ਜ਼ਿੰਦਗੀ ਦਾ ਆਖਰੀ ਨਹੀਂ ਨਿਕਲ ਆਇਆ ਨਾ ਫੈਸਲਾ ਵਧੀਆ ਅਕਲ ਕਹਿੰਦੀ ਮੈਂ ਸਭ ਤੋਂ ਵੱਡੀ ਤੇ ਮੈਂ ਵਿੱਚ ਕਚਹਿਰੀ ਲੜਦੀ ਦੌਲਤ ਕਹਿੰਦੀ ਮੈਂ ਸਭ ਤੋਂ ਵੱਡੀ ਤੇ ਮੇਰਾ ਖਲਕਤ ਪਾਣੀ ਭਰਦੀ ਹੁਸਨ ਕਹਿੰਦਾ ਮੈਂ ਸਭ ਤੋਂ ਵੱਡਾ ਤੇ ਮੇਰੀ ਦੁਨੀਆ ਜ਼ਿਆਰਤ ਕਰਦੀ ਤਕਦੀਰ ਗਿਆ ਤੁਸਾਂ ਤੇ ਨਹੀਂ ਝੂਠੇ मैं जो चाहवा सो कर दी तालियां इट्टां सारियां पट्ठे दे विच बणियां कोई अव्वल कोई दोम कोई खराब बन गई एक जा लगी विच नाड़ियां दे एक मस्जिद जाके मराब बन गई एक जा लगी कुली फकीर दी एक महल्ला दा जाके शबाब बन गई तायम लिखया तकदीर दा कौन रोके कोई सवाल बन गई कोई जवाब बन गई क्या बात है क्या बात तेनू लगे ते लगी ता लगे पता साडी लगी नू तू की जाने हुंदा आशिक ते साडी कदर करदा तू मशूक है तेरी बला जाने मैं सबक सुना रहा हूँ बड़े बड़े उस्ताद हैं मेरे यहाँ तशरीफ फरमा है इश्क की डेफिनेशन की है शायर ने की दी है ऐ निश्क दे हरफ ने तिन यारो तीनों हरफ रखे समझावने खुला ऐन दा मुए सप वांगो जिंद जान आशक दी खावने तंदे समझ के सीन दे मिसाल आरा नुक्ते बोझ है सर उठावने वड्डा काम दे गेड़ च जो फस जावे ओ लबे राह ना जान बचावने मार दो चलो साजन प्रीत लगा के बसो हमारी नगरी मोहे सुंदर मुख दिखला मोहे सुंदर मुख दिखला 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 कदिया मिल सावन यार में ओ कदिया मिल सावन यार में ओ कदिया मिल सावन यार में मेरे लूलू
मेरी जिंदड़ी होई उदास वे मेरा सावर आस ना पास वे मुझे मिले ना चार कहार वे मुझे मिले ना चार कहार वे नदिया दिल सावर यार वे तुझ हर जाएगी बाहों में और प्यार प्रीत की राहों तुझ हर जाएगी बाहों में और प्यार प्रीत की राहों में मैं तो बैठी सब कुछ हार गई मैं तो बैठी सब कुछ हार गए नदिया दिल सावर यार वे थैंक यू बहुत शुक्रिया जी और अगेन ਤੁਹਾਡਾ ਵਾਰਮਲੀ ਵੈਲਕਮ ਹੈ ਔਰ ਤੁਸੀਂ ਆਂਦੇ ਰਹੋ ਔਰ ਸਾਨੂੰ ਕੀ ਕਹਿੰਦੇ ਆਸ਼ੀਰਵਾਦ ਦਿੰਦੇ ਰਹੋ ਪਿਆਰ ਦਿੰਦੇ ਰਹੋ ਤੇ ਮੈਂ ਬਲਕਿ ਜ਼ਰੂਰ ਜਿੰਨੀ ਟੀਮ ਨੇ ਨਾਸਿਰ ਭਾਈ ਸਾਰੇ ਜਿੰਨੇ ਨੇ ਉਹਨਾਂ ਨੂੰ ਮੈਂ ਬੜੀ ਬੜੀ ਮੁਬਾਰਕਬਾਦ ਵੀ ਦਿੰਦਾ ਜੀ ਬੜਾ ਅੱਛਾ ਇਨੀਸ਼ੀਏਟਿਵ ਹੈ ਤੁਹਾਡਾ ਇਹ ਗਾਣਾ ਲਾਸਟ ਤੇ ਜੀ और इस मेरे को आ सकते ने ਆ ਜਾਓ ਜੀ ਪਰੌਣੇ ਸਾਡੇ इश्क जया ठगबाज न कोई ठग लेंदा जोर ठिकाने अमीर गरीब वेंदा नाही ना वेंदा मिसकीन निमाणे इश्क दे कुठड़े इंज टुरदे जिवें टुरदे मरीज पुराने यार फरीदा दिल ओथे दईए ओ जिथे अगला कदर भी जाने अच्छा जी इश्क जो अखीर करता है वो की होता है इश्क जदों अपनी अखीर कर देता है इश्क जदों अपनी अखीर कर देता है इश्क जदों अपनी अखीर कर देता है राजा नहीं वेखदा राजा नहीं वेखदा फकीर कर देता है इश्क जदों अपनी अखीर कर देता है आवाज भाई सारे इस इश्क नमाज दे विच सजना इस इश्क नमाज दे विच सजना हथ बनने छड़ने जद सामने बैठा यार होवे जद सामने बैठा यार हो
फिर मथड़े बनने नहीं पैदा बाबा इश्का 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 छड़दा कख नहीं कुलदा छड़दा कख नहीं करदा किसे दा पख नहीं करदा किसे दा पख नहीं मर्जी मनोदा अपनी मर्जी मनोदा अपनी गल भी सुनोदा अपनी गल भी सुनोदा अपनी मुँह आए कुछ नहीं बोलदा मुँह आए कुछ नहीं बोलदा गलियां विच फिरदा बोलदा गलियां विच फिरदा दर दर फिराया इश्क ने दर दर फिराया इश्क ने भुला न जाया इश्क ने वाह वाह इश्क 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 च बैठे सी थैया थैया नचदे इश्क च बैठे सी थैया थैया नचदे भुले जे शानू हकीम कर देना है ओ रांझे नहीं वेखदा वेखदा छड़दा कख नहीं गुल्लीदा छड़दा गुल्लीदा छड़दा गुल्लीदा छड़दा कख नहीं करदा किसी दा कख नहीं मर्जी मनोदा अपनी मर्जी मनोदा अपनी गल भी सुनोदा अपनी गल भी सुनोदा अपनी मुँह आए कुछ नहीं बोलदा मुँह आए कुछ नहीं बोलदा गलियां विच फिरदा बोलदा दर दर फिराया इश्क ने दर दर फिराया इश्क ने भुला न जाया इश्क ने बाबा इश्क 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 बाबा ਵੱਟੂ ਸਾਹਿਬ ਨਾਲ ਰਲ ਜਾਓ ਤੁਸੀਂ ਵੀ ਵਾਲੀ ਅਬਾਸ ਸਾਹਿਬ ਮਿੰਟਾਂ ਹੀ ਸੁਣਨ ਵਾਲੇ ਨਹੀਂ ਹਨ ਇੱਕ ਘੰਟੇ ਵਾਲੇ ਸਿੰਗਰ ਹਨ ਤੇ ਸਾਨੂੰ ਹੋਰ ਸੁਣਨ ਨੂੰ ਦਿਲ ਕਰਦਾ ਸੀ ਲੇਕਿਨ ਪ੍ਰੋਗਰਾਮ ਦੀ ਨੋਈਅਤ ਇੰਜ ਦੀ ਹੈ ਕਿ ਲੇਕਿਨ ਤੁਹਾਨੂੰ ਮਾਣਿਆ ਅੱਜ ਬਹੁਤ ਦਿਲ ਤੋਂ ਮਾਣਿਆ ਵਾਹ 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 ਉਹ ਮੈਨੂੰ ਨਹੀਂ ਨਹੀਂ ਉਹਨੂੰ ਦੱਸ ਸਾਰੇ ਮਿੱਤਰ ਪਿਆਰੇ ਆਪਣੀਆਂ ਆਪਣੀਆਂ ਨਿਸ਼ਚਿਤਤਾ ਦੇ ਮਤਲਬ ਸੀਟਾਂ ਤੇ ਤਸ਼ਰੀਫ ਰੱਖਣ ਅੱਛਾ ਉਹ ਅੱਛਾ ਹੁਣ ਜੀ ਅਸੀਂ ਯਾਰ ਇਹ ਜਿਹੜੇ ਸਟੇਜ ਦੇ ਅੱਗੇ ਨੇ ਨਾ ਮੇਰੀ ਸਟੇਜ ਤੇ ਜਿਹੜਾ
ਪ੍ਰਾਹੁਣਿਆਂ ਦੇ ਅੱਗੇ ਇੰਨਾ ਰਸ਼ ਨਾ ਕੀਤਾ ਜਾਏ ਪਲੀਜ਼। ਜਿਹੜੇ ਵੀ ਦੋਸਤ ਨੇ ਉਹ ਸਾਈਡ ਤੋਂ ਹੋ ਕੇ ਬਾਹਰ ਨੂੰ ਜਾਣ ਤੇ ਜਾਂ ਸਾਈਡ ਤੋਂ ਹੋ ਕੇ ਹੀ ਉੱਤੇ ਪੌੜੀਆਂ ਤੇ ਆ ਜਾਣ। ਅੱਜ ਦੇ ਪ੍ਰੋਗਰਾਮ 'ਚ ਬਹੁਤ ਸਾਰੀਆਂ ਪੈਨਲ ਡਿਸਕਸ਼ਨਸ ਨੇ, ਉਹਦੇ ਨਾਲ ਨਾਲ ਫਿਰ ਪੰਜਾਬੀ ਦੀ ਨਵੀਂ ਪੀੜ੍ਹੀ ਬਾਰੇ ਗੱਲਾਂ ਹੋਣਗੀਆਂ, ਪੰਜਾਬੀ ਸ਼ਾਇਰੀ ਵਿੱਚ ਬਿਮਾਰ ਰੂਪਾਂ ਦੀ ਝਲਕ ਦੇ ਉੱਤੇ ਗੱਲ ਹੋਏਗੀ, ਪੰਜਾਬ ਦਾ ਰੀਤੀ ਫਲਸਫਾ, ਜੋਗੀ ਸੂਫੀ ਗੁਰੂ, ਸਿਆਸੀ ਬਿਆਨੀਆਂ ਤੇ ਜਗਤ ਪੰਜਾਬੀ ਸਾਂਝਾਂ ਦੀ ਗੱਲ ਹੈ। ਤੇ ਅੱਜ ਮੁਸ਼ਾਇਰਾ ਵੀ ਹੋਏਗਾ ਬਾਅਦ ਦੇ ਵਿੱਚ, ਤੇ ਫਿਰ ਏਕਮ ਸੁਧਾਰ ਔਰ ਮਲਕੀਤ ਸਿੰਘ ਹੋਰਾਂ ਦੇ ਰੰਗ, ਗਾਇਕੀ ਦੇ ਰੰਗ ਵੀ ਅਸੀਂ ਮਾਣਾਂਗੇ। ਤੇ ਇਹ ਜਿਹੜੇ ਜੀ ਸਟੇਜ ਤੇ ਲਓ ਜੀ, ਫਟਾਫਟ ਅਸੀਂ 5 ਤੋਂ 7 ਮਿੰਟ ਦੀ ਇਕੱਲੀ ਪਰਫਾਰਮੈਂਸ ਹੈ, ਉਹ ਬੜੀ ਰੌਣਕ ਵਾਲੀ ਚੀਜ਼ ਹੈ। ਔਰ ਬੱਚੇ ਬੜੀ ਦੂਰੋਂ ਆਏ ਨੇ, ਪੀਰ ਮਹਲ ਤੋਂ ਆਪਣੇ ਡਾਇਰੈਕਟਰ ਉਸਮਾਨ ਅਖਤਰ ਜੀ ਹੋਰਾਂ ਦੇ ਨਾਲ ਬਰਾਈਟ ਫਿਊਚਰ ਸਕੂਲ ਇਸ ਕਲਚਰਲ ਪਰਫਾਰਮੈਂਸ ਦੇਣਗੇ। ਸੋ ਅਸੀਂ ਸਾਰੀਆਂ ਤਾੜੀਆਂ ਨਾਲ ਤੁਹਾਡੇ ਵੱਲੋਂ ਇੱਕ ਤਰ੍ਹਾਂ ਕਹਿ ਲਓ ਹਾਲਾਸ਼ੇਰੀ ਦੇ ਨਾਲ, ਮੁਹੱਬਤ ਦੇ ਨਾਲ ਅਸੀਂ ਭਰਪੂਰ ਤਾੜੀਆਂ 'ਚ ਬਰਾਈਟ ਫਿਊਚਰ ਸਕੂਲ ਦੀ ਟੀਮ ਨੂੰ ਬੁਲਾ ਰਹੇ ਹਾਂ ਸਟੇਜ ਤੇ ਕਿ ਉਹ ਆਉਣ ਔਰ ਆਪਣੀ ਜਿਹੜੀ ਕਲਚਰਲ ਪਰਫਾਰਮੈਂਸ ਜਿਹੜੀ ਉਹ ਦੇਣ। ਲਾ ਵੀ ਮੁੰਡਿਆ ਜੋੜੀ ਵਾਲਿਆ ਆਇਆ ਤਾੜੀਆਂ ਬੱਚਿਆਂ ਵਾਸਤੇ। ਇਹ ਨਵੀਂ ਪੁੰਗਾਰ ਆ ਜੀ ਸਾਡੀ। ਵਾਹ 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 ਵਾਹ, ਬੜੇ ਮੱਧਮ ਆ ਰਹੇ, ਲੱਗਦਾ ਕੁੱਟ ਖਾ ਕੇ ਆਏਗੀ। ਬਿਸਮਿਲ੍ਲਾ। ਅੱਛਾ ਹੈ, ਸਿਰ ਵੀ ਬੰਨੇ ਆ, ਆਹ ਪੀਲੇ ਪਟਕੇ ਬੱਚਿਆਂ ਵਾਸਤੇ। ਇੱਕ ਵਾਰੀ ਫੇਰ ਜੀ ਤਾੜੀਆਂ। ਬਿਸਮਿਲ੍ਲਾ। ਅੱਛਾ ਠੀਕ ਹੈ। ਅੱਛਾ ਵੀ ਸਾਰੇ ਚੁੱਪ ਕਰ ਜਾਓ, ਚੁੱਪ ਕਰਕੇ। ਤੁਸੀਂ ਵੀ ਪੜ੍ਹੋ ਕੁਛ।
ਉਸਮਾਨ ਅਖਤਰ ਸਾਹਿਬ ਨੂੰ ਬੁਲਾਉਂਦੇ ਆ, ਉਹ ਆਉਣ ਔਰ ਇਹਨਾਂ ਬੱਚਿਆਂ ਦੇ ਨਾਲ ਇੱਕ ਗਰੁੱਪ ਫੋਟੋ ਹੋ ਜਾਏ। ਅੱਛਾ, ਬੱਚਿਆਂ ਵਾਸਤੇ ਕੁਝ ਸਰਟੀਫਿਕੇਟਸ ਨੇ, ਉਹ ਵੀ ਉਹਨਾਂ ਨੂੰ ਦਿੱਤੇ ਜਾਣ। ਦੇਖੋ ਜੀ, ਇੱਕ ਲਾਈਨ ਹੈ ਪੰਜਾਬੀ ਦੀ, ਨਜਮ ਹੁਸੈਨ ਸੈਯਦ ਹੋਰਾਂ ਦੀ, ਕਿ ਚੜਿਆ ਮਾਘ ਵਿਸਾਖ ਵੀ ਔਸੀ, ਧੁਖਦੀ ਰਹੀ ਤਾਂ ਮੱਚ ਵੀ ਪੋਸੀ। ਇਹ ਬੱਚੇ ਹੁਣ ਨਵੀਂ ਪੁੰਗਾਰ ਹੈ, ਹੌਲੀ ਹੌਲੀ ਪੰਜਾਬੀ, ਕਿਉਂਕਿ ਸਾਡੇ ਸਕੂਲਾਂ ਦੇ ਵਿੱਚ ਭੰਗੜੇ ਦੀ ਟੀਮ ਨਹੀਂ ਹੁੰਦੀ ਅਤੇ ਗਿੱਧੇ ਦੀ ਟੀਮ ਵੀ ਨਹੀਂ ਹੁੰਦੀ, ਕਾਲਜਾਂ ਦੇ ਵਿੱਚ ਵੀ, ਯੂਨੀਵਰਸਿਟੀਆਂ ਦੇ ਵਿੱਚ ਵੀ ਈਵਨ ਨਹੀਂ ਹੈ। ਅਸੀਂ ਇਸ ਫੋਰਮ ਰਾਹੀਂ ਇਹ ਮੰਗ ਵੀ ਕਰਦੇ ਹਾਂ ਪੰਜਾਬ ਸਰਕਾਰ ਕੋਲੋਂ ਕਿ ਜਿਹੜਾ ਪੰਜਾਬੀ ਜ਼ੁਬਾਨ ਦੇ ਫਰੋਗ ਦੇ ਹਵਾਲੇ ਨਾਲ ਹਰ ਬੱਚੇ ਕੋ ਪੰਜਾਬੀ ਬੋਲ ਕੇ ਵੀਡੀਓ ਮੰਗਵਾਉਣ ਵਾਲੀ ਗੱਲ ਹੋ ਰਹੀ ਹੈ, ਅਤੇ ਜਿੰਨੇ ਕੰਪੀਟੀਸ਼ਨ ਨੇ, ਜਿੰਨੀ ਤਕਰੀਰੀ ਮੁਕਾਬਲੇ ਨੇ ਮੁਲਕ ਲੈਵਲ 'ਤੇ, ਔਰ ਹਰ ਕਾਲਜ ਔਰ ਯੂਨੀਵਰਸਿਟੀ ਸਕੂਲ ਦੇ ਵਿੱਚ ਭੰਗੜੇ ਔਰ ਗਿੱਧੇ ਦੀ ਟੀਮ ਵੀ ਜ਼ਰੂਰ ਬਣਾਈ ਜਾਵੇ। ਇਹ ਮੰਗ ਹੈ ਸਾਡੀ। ਹਾਂਜੀ ਕਰੋ ਗੱਲ। ਬਸ ਨਹੀਂ ਗੱਲ ਨਹੀਂ ਮੈਂ ਕਰਨੀ ਸੀ, ਮੈਂ ਤੁਹਾਨੂੰ ਕਹਿਣਾ ਕਿ ਉਹ ਅਸੀਂ ਨਾ ਕਾਇਦੇ ਲੈ ਕੇ ਆਉਂਦੇ ਆ, ਸੋ ਮੈਂ ਕਿ ਜੋ ਸਰਟੀਫਿਕੇਟ ਦੇ ਰਹੇ ਆ ਤਾਂ ਉਹ ਕਾਇਦੇ ਵੀ ਨਾਲ ਡਿਸਟ੍ਰੀਬਿਊਸ਼ਨ ਕਰਦੀ ਹੈ। ਹਾਂ ਲਿਓ ਜੀ, ਸਾਡੇ ਪ੍ਰਾਹੁਣੇ ਆਪਣੇ ਨਾਲ ਕਾਇਦੇ ਵੀ ਲੈ ਕੇ ਆਏ ਨੇ, ਜਿੱਥੇ ਅਸੀਂ ਇਹ ਸਰਟੀਫਿਕੇਟਸ ਬੱਚਿਆਂ ਨੂੰ ਦੇ ਰਹੇ ਹਾਂ, ਉਹਦੇ ਨਾਲ ਨਾਲ ਉਹ ਪੰਜਾਬੀ ਦੇ ਕਾਇਦੇ ਵੀ ਉਹਨਾਂ ਨੂੰ ਉਚੇਚੇ ਤੌਰ 'ਤੇ। ਤੁਹਾਡਾ ਪੂਰਾ ਨਾਮ? ਹਾਂ, ਸ਼ਰਨਜੀਤ ਕੌਰ ਢੇਸੀ ਜੀ, ਇਹ ਪੰਜਾਬੀ ਉਸਤਾਦ ਪੰਜਾਬੀ ਦੇ ਨਾਂ ਤੋਂ ਕਾਇਦੇ, ਔਰ ਸਾਰੇ ਬੱਚਿਆਂ ਨੂੰ ਇੱਕ ਕਾਇਦਾ ਵੀ ਜਿਹੜਾ, ਹੋਰ ਵੀ ਬੱਚੇ ਅਗਰ ਬ੍ਰਾਈਟ ਫਿਊਚਰ ਸਕੂਲ ਦੇ ਹੈ ਨੇ ਤਾਂ ਉਹ ਵੀ ਆ ਜਾਓ, ਉਹ ਅਗਰ ਹੈ ਨੇ ਤਾਂ ਉਹਨਾਂ ਸਾਰਿਆਂ ਨੂੰ ਦੇ। ਮੈਨੂੰ ਵੀ ਦੇਈ, ਮੇਰੇ ਭਰਾ ਦਾ ਵੀ ਦੇਈ। ਹਾਂ, ਨਹੀਂ ਉੱਤੇ ਕਰ ਲਈਦਾ ਹੁੰਦਾ। ਤੁਸੀਂ ਨਾਲ ਬੇਟਾ ਥੋੜੀ ਤਸਵੀਰ ਉੱਤੇ ਵੀ ਤਾੜੀ ਵੱਜ ਸਕਦੀ। ਦੇਖੋ ਕਿੰਨੇ ਸੋਹਣੇ ਸੋਹਣੇ ਬੱਚੇ, ਰੰਗ ਲੱਗੇ ਨੇ ਪਏ। ਹਾਂ ਹਾਂ, ਇੱਥੇ ਸੈਂਟਰ 'ਚ। ਥੈਂਕ ਯੂ ਜੀ, ਸਭ ਦਾ ਸ਼ੁਕਰੀਆ, ਖਾਸ ਤੌਰ 'ਤੇ ਡਾਇਰੈਕਟਰ ਉਸਮਾਨ ਅਖਤਰ ਸਾਹਿਬ ਔਰ ਉਹਨਾਂ ਦੀ ਸਾਰੇ ਬੱਚਿਆਂ ਦਾ, ਟੀਮ ਦਾ, ਔਰ ਬ੍ਰਾਈਟ ਫਿਊਚਰ ਸਕੂਲ ਪੀਰ ਮਹੱਲ ਵਾਲਿਆਂ ਦਾ ਵੀ ਸ਼ੁਕਰਾਨਾ। ਪਹੁੰਚੋ ਸਟੇਜ ਤੋਂ, ਸਾਡੇ ਵੱਲੋਂ ਇਜਾਜ਼ਤ ਹੈ। ਹਾਂ, ਥੈਂਕ ਯੂ ਸਰ, ਥੈਂਕ ਯੂ, ਸ਼ੁਕਰੀਆ ਬੱਚਿਓ। ਚਲੋ ਹੁਣ ਮੁਕਾਈਏ, ਅੱਗੇ ਟੋਰੀਏ। ਥੈਂਕ ਯੂ ਸ਼ਰਨ ਜੀ, ਬੜੀ ਮੁਹੱਬਤ ਤੁਹਾਡੀ। ਹੈ ਆ ਮੁੰਡਾ ਆਪਣਾ ਨਾ ਕੁੜੀਆਂ ਵਾਲਾ ਦੁਪੱਟਾ ਲੈਣ ਆਇਆ, ਲੈ ਲਾ ਕਹਿੰਦਾ। ਆ ਕਿੰਨੇ ਨਿੱਕੇ ਨਿੱਕੇ ਗੁੰਗਲੂ ਜੇ ਨਾ, ਬਹੁਤ ਅੱਛੀ। ਹੈਲੋ ਮੇਰੇ ਨਾਲ ਅੱਛਾ, ਉਹ ਤੂੰ ਵੀਡੀਓ ਲੈ ਕੇ ਆ ਗਿਆ। ਹਾਂ ਇੱਕ ਮਿੰਟ ਖਲੋ ਨਾ। ਡਾਕਟਰ ਕਮਲ ਖਾਲਦ, ਅੱਜ ਦਾ ਦਿਨ ਰਾਜਾ ਰਣਜੀਤ ਸਿੰਘ ਦੇ ਨਾਮ ਹੈ, ਮਹਾਰਾਜਾ ਰਣਜੀਤ ਸਿੰਘ ਦੇ ਨਾਮ ਦੇ ਉਸ ਹਵਾਲੇ ਦੇ ਨਾਲ ਆ ਕੇ ਗੱਲ ਕਰਾਂਗੇ। ਸਭ ਦੋਸਤਾਂ ਨੂੰ ਇਹ ਜਿਹੜੀ ਹੁਣ ਚੇਅਰ ਲੱਗ ਗਈ ਹੈ, ਕਿਉਂਕਿ ਹੁਣ ਬੱਚੇ ਉੱਤੇ ਪਹੁੰਚ ਰਹੇ ਨੇ, ਅੱਗੇ ਉਹਨਾਂ ਨੇ ਸੀਟ ਸੈਟਿੰਗ ਬਣਾਉਂਦਿਆਂ ਥੋੜ੍ਹੀ ਦੇਰ ਲਾਉਣੀ ਹੈ ਅਤੇ ਆਵਾਜ਼ਾਂ ਸਾਡੇ ਤੱਕ ਆਉਣੀਆਂ ਨੇ। ਅਤੇ ਜਿਹੜੀ ਹੁਣ ਅਸੀਂ ਅੱਗੋਂ ਰੰਗਤ ਤੁਹਾਡੇ ਰੂਬਰੂ ਕਰ ਰਹੇ ਹਾਂ, ਸੰਗਤ ਤੁਹਾਡੇ ਰੂਬਰੂ ਕਰ ਰਹੇ ਹਾਂ, ਔਰ ਬੜੀ ਪੱਕੀ ਪੀढ़ी ਔਰ ਬੜੀ ਤਵਾਰੀਖੀ ਗੱਲ ਤੁਹਾਡੇ ਨਾਲ ਸਾਂਝੀ ਹੋ ਰਹੀ ਹੈ, ਹੋਣ ਵਾਲੀ ਹੈ। ਉਹ ਮੈਂ ਚਾਹੁੰਦਾ ਕਿ ਵੀ ਮੈਂ ਆਪਣੇ ਮੁੱਖ ਮਹਿਮਾਨ ਜਿਹੜੇ ਅੱਜ ਦੇ ਨੇ, ਦੋ ਸਾਡੇ ਵਿਚਾਰਵਾਨ ਨੇ ਜਿਨ੍ਹਾਂ ਨੇ ਗੱਲ ਕਰਨੀ ਹੈ, ਅਤੇ ਮੈਂ ਚਾਹੁੰਦਾ ਕਿ ਆ ਜਿਹੜਾ ਕੜਮਾਸ ਜਿਹਾ ਨਾ, ਇਹ ਫਟਾਫਟ ਉਹ ਕਿੰਨੀ ਤੇਜ਼ੀ ਨਾਲ
ਲੋਕੀ ਚੜ੍ਹਾਈ ਕਰਦੇ ਨੇ ਦੁਨੀਆ ਤੋਂ, ਇਹ ਲੁਹਾਈ ਕੀਤੀ ਇਹਨਾਂ ਨੇ। ਆ ਜਾਓ ਜਲਦੀ ਬੱਚਿਓ, ਜਲਦੀ ਜਲਦੀ। ਅੱਛਾ ਜੀ, ਹੁਣ ਮੇਰੀ ਇੱਕ ਅਰਜ਼ੀ ਹੈ ਖਾਮੋਸ਼ ਹੋਣ ਦੀ, ਤਾਂ ਜੇ ਤੁਸੀਂ ਥੋੜ੍ਹੀ ਜਿਹੀ ਧਿਆਨ ਨਾਲ ਗੱਲ ਸੁਣ ਲਵੋ। ਗੱਲ ਇੰਨੀ ਹੈ ਕਿ ਅੱਜ ਦਾ ਜਿਹੜੀ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਜੋ ਲਾਹੌਰ 'ਚ ਹੋ ਰਹੀ ਹੈ, ਅੱਜ ਉਹਦਾ ਦੂਜਾ ਦਿਨ ਹੈ। ਅੱਜ ਦਾ ਦਿਨ ਅਸੀਂ ਉਚੇਚੇ ਤੌਰ 'ਤੇ ਪੰਜਾਬ ਦੇ ਮਹਾਰਾਜੇ, ਜਿਸ ਨੂੰ ਜਗਤ ਜਾਣਦੀ, ਜੋ ਸਾਡੇ ਵਿੱਚੋਂ ਸਾਡਾ ਇੱਕ ਜਿਹੜਾ ਅੰਗਰੇਜ਼ ਦੇ ਨਾਲ 10-15 ਸਾਲ ਤੇ ਸਿੱਧਾ ਮੈਦਾਨ ਜੰਗ 'ਚ ਰਹੇ, ਜਿਨ੍ਹਾਂ ਨੇ ਇਸ ਧਰਤੀ ਦੇ ਭਾਵੇਂ ਕੋਈ ਕਿਸੇ ਧਰਮ ਦਾ, ਮੁਸਲਮਾਨ ਤੇ ਕੋਈ 60% ਸਨ, ਹਿੰਦੂ ਵੀ, ਸਿੱਖ ਵੀ, ਸਾਰੀਆਂ ਕੌਮਾਂ, ਈਵਨ ਫਰੈਂਚ ਵੀ, ਬਾਹਰ ਦੀਆਂ ਕੌਮਾਂ ਦੇ ਵੀ ਰਲ ਕੇ ਅਸੀਂ ਮੁਕਾਬਲਾ ਕੀਤਾ। ਉਸ ਰਾਜੇ ਨੇ ਜੋ ਸਾਡਾ ਇੱਕ ਕਹ ਲਓ ਕਿ ਸਭ ਦਾ ਸਾਂਝਾ ਰਾਜਾ ਸੀ, ਮਹਾਰਾਜਾ ਰਣਜੀਤ ਸਿੰਘ। ਅੱਜ ਦਾ ਦਿਨ ਉਹਨਾਂ ਦੇ ਨਾਵੇਂ ਹੈ। ਅੱਜ ਦੀ ਕਾਨਫਰੰਸ ਦੀ ਜਿੰਨੀ ਵਿਚਾਰ ਸਾਂਝ ਹੋਏਗੀ, ਇੱਕ ਉਹਨਾਂ ਨੂੰ ਇੱਕ ਤਰ੍ਹਾਂ ਉਹਨਾਂ ਦੀ ਯਾਦ ਲਈ, ਉਹਨਾਂ ਨੂੰ ਯਾਦ ਰੱਖਣ ਲਈ ਉਹਨਾਂ ਨੂੰ ਡੈਡੀਕੇਟ ਕੀਤਾ ਜਾਂਦਾ ਅੱਜ ਦਾ ਕਾਨਫਰੰਸ ਦਾ ਦਿਨ ਮਹਾਰਾਜਾ ਰਣਜੀਤ ਸਿੰਘ ਨੂੰ। ਹੁਣ ਮਹਾਰਾਜਾ ਰਣਜੀਤ ਸਿੰਘ ਬਾਰੇ ਹੀ, ਉਹਨਾਂ ਦੀ ਲਾਈਫ ਆਫ ਮਹਾਰਾਜਾ ਰਣਜੀਤ ਸਿੰਘ, ਇਹਦੇ ਉੱਤੇ ਗੱਲਬਾਤ ਵਾਸਤੇ, ਵਿਚਾਰ ਵਾਸਤੇ ਸਾਡੇ ਬੜੇ ਉੱਗੀ ਸੂਝਵਾਨ ਨੇ। ਉਂਝ ਤਾਂ ਉਹ ਗ੍ਰਾਫਿਕ ਡਿਜ਼ਾਈਨਿੰਗ 'ਚ ਕੰਮ ਹੈ, ਉਹਨਾਂ ਦੀ PhD ਉਹਨਾਂ ਦੀ ਸਾਊਥ ਏਸ਼ੀਅਨ ਹਿਸਟਰੀ ਆਫ ਆਰਟ ਦੇ ਉੱਤੇ ਹੈ, ਔਰ ਆਰਟ ਆਫ ਮੁਗਲ ਔਰ ਸਿੱਖ ਇਰਾਜ਼ ਜਿਹੜੇ ਨੇ ਉਹਨਾਂ ਦੇ ਉੱਤੇ ਇਹਨਾਂ ਦੀ ਖਾਸ ਮਤਲਬ ਰਿਸਰਚ ਵਰਕ ਹੈ। ਅਤੇ ਬਹੁਤ ਸਾਰੀ ਦੁਨੀਆ ਦੀ ਇੰਟਰਨੈਸ਼ਨਲੀ ਇਹਨਾਂ ਦੇ ਲੈਕਚਰਸ ਹੋ ਚੁੱਕੇ ਨੇ। ਯੂਨੈਸਕੋ ਦੀ ਇੰਟੈਂਜੀਬਲ ਕਲਚਰਲ ਹੈਰੀਟੇਜ, ਉਹ ਜਿਹੜਾ ਸਰਟੀਫਾਈਡ ਟ੍ਰੇਨਿੰਗ ਜਿਹੜੀ ਇਹਨਾਂ ਦੀ ਹੋਈ ਹੈ ਜਾਂ ਇਹਨਾਂ ਨੇ ਕੀਤੀ ਹੈ। ਪੰਜਾਬ ਗੌਰਮੈਂਟ 'ਚ ਵੱਡੇ ਅਹੁਦਿਆਂ 'ਤੇ ਕੰਮ ਕੀਤਾ ਹੈ। ਸੋ ਬਹੁਤ ਸਮਝੋ ਤਵਾਰੀਖ ਦੇ ਹਵਾਲੇ ਨਾਲ, ਆਰਟ ਦੇ ਹਵਾਲੇ ਨਾਲ, ਕਲਚਰ ਦੇ ਹਵਾਲੇ ਨਾਲ ਇਹਨਾਂ ਦਾ ਬਹੁਤ ਵੱਡਾ ਇੱਕ ਕੰਟਰੀਬਿਊਸ਼ਨ ਹੈ, ਵੱਡਾ ਕੰਮ ਹੈ। ਸੋ ਅਸੀਂ ਪੂਰੇ ਮਾਣ ਔਰ ਮੁਹੱਬਤ ਦੇ ਨਾਲ ਪ੍ਰੋਫੈਸਰ ਡਾਕਟਰ ਕੰਵਲ ਖਾਲਦ ਜੀ ਹੋਰਾਂ ਨੂੰ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਬੁਲਾ ਰਹੇ ਹਾਂ। ਉਹ ਸਾਡੇ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਬਾਰੇ ਮਤਲਬ 10 ਮਿੰਟ ਦੇ ਵਿਚਾਰ ਸਾਂਝੇ ਕਰਨਗੇ। ਉਹ ਆਪਣੀ ਨਸ਼ਿਸਤ 'ਤੇ ਤਸ਼ਰੀਫ ਰੱਖਣ 'ਤੇ ਤੁਹਾਡੀਆਂ ਤਾੜੀਆਂ ਦੇ ਨਾਲ ਪਲੀਜ਼। ਔਰ ਸਭ ਦੇ ਲਈ ਇਹ ਅਰਜ਼ੀ ਹੈ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਇੰਟਰਪਸ਼ਨ ਨਾ ਹੋਵੇ, ਔਰ ਸਭ ਧਿਆਨ ਦੇ ਨਾਲ ਇਹਨਾਂ ਦੇ ਵਿਚਾਰ ਸੁਣਨ, ਕਿਉਂਕਿ ਸਾਡਾ ਅੱਜ ਦਾ ਦਿਨ ਉਸ ਹਸਤੀ ਦੇ ਨਾਂ ਡੈਡੀਕੇਟ ਹੈ ਜਿਨ੍ਹਾਂ ਦੇ ਬਾਰੇ ਡਾਕਟਰ ਕੰਵਲ ਖਾਲਦ ਜੀ ਹੋਰੀ ਆਪਣੇ ਵਿਚਾਰ ਸਾਂਝੇ ਕਰਨਗੇ। ਉਹ ਓਵਰ ਟੂ ਡਾਕਟਰ ਸਾਹਿਬ। Hello, it's working now. Thank you. जी बिस्मिल्लाहिर्रहमानिर्रहीम, अस्सलाम वालेकुम ते सत श्री अकाल। उन्हां तमाम दोस्तां नूं जी आयां नूं ਜਿਹੜੇ ਕਿ ਦੂਰੋਂ ਇੱਥੇ ਆਏ ਨੇ। ਬੜਾ ਔਖਾ ਜਿਹਾ ਵੇਲਾ ਹੈ, ਕਿਉਂਕਿ ਜਦੋਂ ਐਡੀ ਸੋਹਣੇ ਜਿਹੇ ਢੋਲ ਧਮੱਕੇ ਹੋਣ ਤੇ ਉਸ ਤੋਂ ਬਾਅਦ ਬਹਿ ਕੇ ਗੱਲ ਕਰਨਾ ਜਿਹੜਾ ਉਹ ਕੁਛ ਐਡਾ ਸੌਖਾ ਨਹੀਂ ਰਹਿੰਦਾ। ਲੇਕਿਨ ਮੈਂ ਹੀ ਬੈਠੀ ਸੋਚ ਰਹੀ ਸਾਂ ਕਿ ਐਡੇ ਗਾਣ ਵਜਾਉਣ ਤੋਂ ਬਾਅਦ ਕੀ ਗੱਲ ਹੋਏਗੀ। ਪਰ ਫਿਰ ਮੈਂ ਸੋਚਿਆ ਕਿ ਅਸੀਂ ਜਿਹੜੇ ਪੰਜਾਬੀ ਹਾਂ ਅਤੇ ਅਸੀਂ ਹਰ ਕੰਮ ਲਈ ਮਸ਼ਹੂਰ ਹੈ। ਅਸੀਂ ਢੋਲ ਧਮੱਕਿਆਂ ਲਈ ਵੀ ਮਸ਼ਹੂਰ ਹੈ, ਗਿੱਧਿਆਂ ਲਈ ਵੀ ਮਸ਼ਹੂਰ ਹੈ। ਸਾਡੇ ਬੜੇ ਸੂਰਮੇ ਵੀ ਆਏ ਨੇ ਅਤੇ ਨਾਲ ਅਸੀਂ ਇਹ ਵੀ ਦੇਖਿਆ ਕਿ ਅਸੀਂ ਦੁਨੀਆ 'ਚ ਬਿਹਤਰੀਨ ਸੂਫੀ ਬਜ਼ੁਰਗ ਅਤੇ ਸਕੋਲਰਸ ਉਹ ਵੀ ਪੈਦਾ ਕੀਤੇ ਨੇ। ਸੋ ਪੰਜਾਬੀ ਕੌਮ ਜਿਹੜੀ ਹੈ, ਇਟਸ ਅ ਕੰਬੀਨੇਸ਼ਨ ਆਫ ਆਲ, ਅਤੇ ਉਸੇ ਦਾ ਮੈਂ ਫਾਇਦਾ ਚੁੱਕਦੇ ਗੱਲ ਕਰਨੀ ਹੈ। ਅਫਜ਼ਲ ਸਾਹਿਬ ਨੇ ਗੱਲ ਕੀਤੀ, ਥੈਂਕ ਯੂ ਸੋ ਮਚ। ਸਭ ਤੋਂ ਪਹਿਲੀ ਗੱਲ ਤਾਂ ਕਿ ਮੈਂ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦੀ ਹੈ ਪੂਰੀ ਟੀਮ ਨੂੰ ਕਿ ਇੰਨਾ ਸਕਸੈਸਫੁਲ ਸ਼ੋਅ ਜਿਹੜਾ ਹੈ ਉਹ ਘੱਟ ਹੀ ਹੁੰਦਾ ਪੰਜਾਬੀ ਦੇ ਹਵਾਲੇ ਦੇ ਨਾਲ। ਔਰ ਲਾਹੌਰ ਜਿਹੜਾ ਹੈ ਉਹਨੇ ਫਿਰ ਇੱਕ ਦਫਾ ਛਿੱਕਾ ਮਾਰ ਦਿੱਤਾ ਹੈ, ਲੇਕਿਨ ਉਸ ਛਿੱਕਾ ਮਾਰਨ ਦੇ ਵਿੱਚ ਬੁਨਿਆਦੀ ਜਿਹੜਾ ਮੈਂ ਕਹਿੰਦੀ ਹਾਂ ਨਾ ਕਿ ਹੱਥ ਹੈ ਉਹ ਸਾਡੇ ਸੋਹਣੇ ਅਤੇ ਪ੍ਰਾਹੁਣਿਆਂ ਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਹਵਾਲੇ ਦੇ ਨਾਲ ਮੇਰੀ ਜਿਹੜੀ ਬੇਸਿਕਲੀ ਥੋੜ੍ਹਾ ਜਿੰਨਾ ਮੈਂ ਦੱਸ ਦਿੰਦੀ ਹਾਂ, ਕਿਉਂਕਿ ਮੈਨੂੰ ਪਹਿਲੇ ਹੀ 10 ਮਿੰਟ ਵਾਲੀ ਤੜੀ ਲਾ ਦਿੱਤੀ ਗਈ ਹੈ। ਅਤੇ ਉਹਦੇ ਵਿੱਚ ਇਹ ਵੇ ਕਿ ਜਿਸਲੇ 2002-03 ਦੇ ਵਿੱਚ ਮੈਂ ਆਪਣੀ MPhil ਔਰ PhD ਸ਼ੁਰੂ ਕੀਤੀ, ਅਤੇ ਉਹ ਜ਼ਮਾਨੇ ਸਨ ਜਦੋਂ ਕਿ ਮਹਾਰਾਜਾ ਦੇ ਹਵਾਲੇ ਨਾਲ
ਇੰਨੀ ਗੱਲ ਨਹੀਂ ਸੀ ਹੁੰਦੀ। ਔਰ ਦੈਨ ਤੁਸੀਂ ਵੀ ਐਗਰੀ ਕਰੋਗੇ ਕਿ ਪੂਰਾ ਜਿਹੜਾ ਇੱਕ ਐਰਾ ਸੀ ਉਹਨੂੰ ਸਾਡੀ ਤਾਰੀਖ ਦੇ ਵਿੱਚ ਐਡੀ ਕੋਈ ਅਹਿਮੀਅਤ ਨਹੀਂ ਸੀ ਦਿੱਤੀ ਜਾਂਦੀ। ਅੱਜ 25 ਸਾਲ ਬਾਅਦ ਬਹੁਤ ਸਾਰੀ ਜਗ੍ਹਾ 'ਤੇ ਇਹ ਗੱਲਾਂ ਹੋ ਰਹੀਆਂ ਨੇ, ਲੇਕਿਨ 2005-6 ਦੇ ਵਿੱਚ ਯਕੀਨ ਕਰੋ ਕਿਤੇ ਵੀ ਗੱਲ ਖਾਸ ਨਹੀਂ ਸੀ ਹੁੰਦੀ, ਅਤੇ ਜਿੱਥੇ ਵੀ ਹੁੰਦੀ ਸੀ ਉਹ ਬੜੀ ਸਮਝੋ ਕਿ ਕੋਈ ਐਡੇ ਅੱਛੇ ਅਲਫਾਜ਼ ਨਾਲ ਨਹੀਂ ਸੀ ਹੁੰਦੀ। ਦੈਟ ਇਜ਼ ਹਾਊ ਕਿ ਮੈਂ ਜਿਹੜਾ ਆਪਣਾ PhD ਦਾ ਟੌਪਿਕ ਲਿੱਤਾ ਉਹ ਮੈਂ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਲਿੱਤਾ, ਔਰ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਮੈਂ ਇੱਕ ਐਸਾ ਐਂਗਲ ਐਕਸਪਲੋਰ ਕੀਤਾ ਕਿ ਉਹਨਾਂ ਦੇ ਦੌਰ ਦੇ ਵਿੱਚ ਫਾਈਨ ਆਰਟਸ 'ਤੇ ਕਿੰਨਾ ਕੰਮ ਹੋਇਆ ਸੀ, ਜਿਹਦਾ ਕਿ ਤੁਹਾਨੂੰ ਬਹੁਤ ਘੱਟ ਕਿਤਾਬਾਂ 'ਚ ਰੈਫਰੈਂਸ ਮਿਲੇਗਾ। ਅਮੂਮਨ ਜਿਹੜਾ ਸਾਡੇ ਤੱਕ ਜਿਹੜੀਆਂ ਕਿਤਾਬਾਂ ਪਹੁੰਚਦੀਆਂ ਨੇ ਉਹ ਗੋਰੇ ਦੀਆਂ ਲਿਖੀਆਂ ਕਿਤਾਬਾਂ ਨੇ, ਔਰ ਗੋਰੇ ਨੇ ਤਾਂ ਵੈਸੇ ਹੀ ਕਸਮ ਖਾਧੀ ਹੈ ਕਿ ਜਿੰਨੀ ਕੁ ਸਾਨੂੰ ਡੀਗ੍ਰੇਡ ਕਰ ਸਕਦਾ ਔਰ ਜਿੰਨਾ ਕੁ ਸਾਨੂੰ ਭੈੜਾ ਕਹਿ ਸਕਦਾ ਉਹ ਜਿਹੜਾ ਉਹ ਕਹਿੰਦਾ ਪਿਆ। ਸੋ ਮੈਂ ਇੱਕ ਕਾਊਂਟਰ ਨੈਰੇਟਿਵ ਦਿੱਤਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਨਾ ਸਿਰਫ ਹੈ ਕਿ ਮਹਾਰਾਜਾ ਪੋਲੀਟੀਕਲੀ ਬਹੁਤ ਇੱਕ ਸਟਰੋਂਗ ਕੰਪੋਨੈਂਟ ਸੀ, ਬਲਕਿ ਉਹਦੇ ਜ਼ਮਾਨੇ ਦੇ ਵਿੱਚ ਆਰਟ ਦੇ ਹਵਾਲੇ ਦੇ ਨਾਲ ਵੀ ਬੇਤਹਾਸ਼ਾ ਕੰਮ ਹੋਇਆ, ਔਰ ਉਹਨੂੰ ਫਿਰ ਮੈਂ ਆਪਣੀ ਰਿਸਰਚ ਦੇ ਥਰੂ ਪ੍ਰੂਵ ਕੀਤਾ। ਔਰ ਉਸ ਤੋਂ ਬਾਅਦ ਮੈਂ ਸਮਝਦੀ ਹਾਂ 2006-07 ਤੋਂ ਲੈ ਕੇ ਕੋਈ ਐਸਾ ਸਾਲ ਨਹੀਂ ਜਾਂਦਾ ਜਦੋਂ ਕਿ ਮੈਂ ਕੋਈ ਨੈਸ਼ਨਲ ਜਾਂ ਇੰਟਰਨੈਸ਼ਨਲ ਕਾਨਫਰੰਸਿਸ ਤੇ ਟਾਕਸ ਨਾ ਕਰਦੀ ਹੋਵਾਂ ਜਿਹਦੇ 'ਚ ਮੇਰਾ ਸਿਰਫ ਇੱਕ ਮਕਸਦ ਹੁੰਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਜੋ ਵੀ ਕੋਈ ਅਚੀਵਮੈਂਟਸ ਹੋਈਆਂ ਨੇ ਉਹਨਾਂ ਨੂੰ ਡਿਸਕਸ ਕੀਤਾ ਜਾਵੇ। ਮਹਾਰਾਜਾ ਜੀ ਦੇ ਬਾਰੇ 'ਚ ਕਹਿਣ ਲਈ ਮੇਰੇ ਕੋਲ ਮੇਰੇ ਖਿਆਲ ਹੈ ਇੰਨਾ ਕਹਿ ਕਿ ਮੈਂ ਇਹਦੇ ਬਾਰੇ ਕੋਈ ਕਹਿੰਦੇ ਨਾ ਕਿ ਕੋਈ ਮੈਨੂੰ ਤੁਸੀਂ ਘੰਟੇ ਵੀ ਦਿਓ ਤਾਂ ਉਹਦੇ ਬਾਰੇ 'ਚ ਗੱਲ ਹੋ ਸਕਦੀ ਹੈ। ਮੈਂ ਅੱਜ ਕੁਛ ਚਾਹੁੰਦੀਆਂ ਗੱਲਾਂ ਸਿਰਫ ਇਹ ਦੱਸਾਂਗੀ ਕਿ ਜਦੋਂ ਮਹਾਰਾਜਾ ਜੀ ਦੀ ਪੈਦਾਇਸ਼ ਹੁੰਦੀ ਹੈ ਅਤੇ 1780 ਦੇ ਵਿੱਚ, ਅਤੇ ਉਹਨਾਂ ਦੇ ਮਾਪਿਆਂ ਨੇ ਉਹਦਾ ਨਾਮ ਬੁੱਧ ਸਿੰਘ ਰੱਖਿਆ ਸੀ, ਲੇਕਿਨ ਉਹਨਾਂ ਦੇ ਵਾਲਦ ਸਾਹਿਬ ਮਹਾ ਸਿੰਘ ਨੇ ਉਹਨਾਂ ਦਿਨਾਂ ਜਦੋਂ ਰਸੂਲ ਨਗਰ ਫਤਿਹ ਕੀਤਾ ਅਤੇ ਉਹਨਾਂ ਦਾ ਨਾਮ ਫਿਰ ਰਣਜੀਤ ਸਿੰਘ ਰੱਖਿਆ ਗਿਆ। ਔਰ ਮੈਂ ਕਹਿੰਦੀ ਹਾਂ ਕਿ ਅੱਜ ਤੱਕ ਘੱਟ ਹੀ ਕੋਈ ਬਾਲ ਐਸਾ ਹੋਏਗਾ ਕਿ ਜਿਹਦਾ ਨਾਂ ਉਹਦੇ 'ਤੇ ਐਡਾ ਪੂਰਾ ਹੋਇਆ ਹੋਵੇ, ਕਿਉਂਕਿ ਰਣਜੀਤ ਜੰਗ ਜਿੱਤਣ ਵਾਲਾ, ਅਤੇ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਇਦ ਕੋਈ ਵੀ ਜ਼ਿੰਦਗੀ 'ਚ ਐਸੀ ਜੰਗ ਨਹੀਂ ਸੀ ਜਿਹੜੀ ਕਿ ਉਹਨਾਂ ਨੇ ਹਾਰੀ ਹੋਵੇ। ਸੋ ਵਾਟ ਅ ਮੈਨ ਹੀ ਵਾਜ਼। ਐਂਡ ਜਿਸਲੇ ਮੈਂ ਮਹਾਰਾਜਾ ਰਣਜੀਤ ਸਿੰਘ ਅਤੇ ਲਾਹੌਰ ਦੀ ਗੱਲ ਕਰਨੀ ਹੈ ਤਾਂ ਇਹ ਦੋਵੇਂ ਲਾਜ਼ਮੋ ਮਲਜ਼ੂਮ ਨੇ, ਇਹ ਤੁਹਾਨੂੰ ਹਰ ਜਗ੍ਹਾ 'ਤੇ ਇਕੱਠੇ ਹੀ ਨਜ਼ਰ ਆਉਂਦੇ ਨੇ। ਔਰ ਮਹਾਰਾਜਾ ਰਣਜੀਤ ਸਿੰਘ ਦੇ ਲਾਹੌਰ ਜਿਸਲੇ ਆਉਣ ਦਾ ਵਾਕਿਆ ਹੈ, ਲੋਕਾਂ ਨੇ ਬੜੇ ਵੱਡੇ ਸ਼ਹਿਰ ਫਤਿਹ ਕੀਤੇ, ਪਰ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰੀਆਂ ਦੇ ਦਿਲ ਫਤਿਹ ਕੀਤੇ। ਉਹ ਇੰਝ ਕਿ ਜਿਸਲੇ ਉਹ ਲਾਹੌਰ ਵੱਲ ਵੱਧਦਾ ਹੈ ਤਾਂ ਲਾਹੌਰੀਆਂ ਨੇ ਆਪੇ ਹੀ ਉਹਦੇ ਲਈ ਸਾਰੇ ਦਿਲ ਦੇ ਵੀ ਬੂਹੇ ਖੋਲ੍ਹੇ ਅਤੇ ਸ਼ਹਿਰ ਦੇ ਵੀ ਬੂਹੇ ਖੋਲ੍ਹੇ। ਬਹੁਤ ਸਾਰੇ ਕਿੱਸੇ, ਬਹੁਤ ਸਾਰੇ ਵਾਕਿਏ ਉਸ ਦੌਰ ਦੇ ਜਿਹੜੇ ਨੇ ਉਹ ਐਸੋਸੀਏਟ ਕੀਤੇ ਜਾਂਦੇ ਨੇ। ਮੈਂ ਫਿਰ ਉਸ ਤਫਸੀਲ 'ਚ ਨਹੀਂ ਜਾਵਾਂਗੀ, ਕਦੀ ਮੌਕਾ ਮਿਲੇ ਤਾਂ ਮੈਂ ਤੁਹਾਨੂੰ ਜ਼ਰੂਰ ਕਹਾਣੀਆਂ ਸੁਣਾਵਾਂ ਕਿ ਜਦੋਂ ਮਹਾਰਾਜਾ ਜੀ ਲਾਹੌਰ ਆਉਂਦੇ ਨੇ ਅਤੇ ਫਿਰ ਉਹਨਾਂ ਨੇ ਲਾਹੌਰ ਆ ਕੇ ਕੀ ਕੁਝ ਕੀਤਾ। ਔਰ ਉਸ ਤੋਂ ਬਾਅਦ ਜਿਹੜਾ ਲਾਹੌਰ ਸ਼ਹਿਰ ਜਿਹੜਾ ਹੈ ਉਹ ਕੋਈ 100-150 ਸਾਲ ਦੀ ਇੱਕ ਬੜਾ ਹੀ ਭੈੜਾ ਟਾਈਮ ਗੁਜ਼ਾਰਦਿਆ ਸੀ, ਔਰ ਉਹਦੇ ਵਿੱਚ ਬਹੁਤ ਐਡਮਿਨਿਸਟ੍ਰੇਸ਼ਨ ਦੇ ਪੁਆਇੰਟ ਆਫ ਵਿਊ ਨਾਲ ਸੋਸ਼ਲੀ ਬੜੀ ਪ੍ਰੋਬਲਮਸ ਸਨ, ਔਰ ਮਹਾਰਾਜਾ ਨੇ ਉਹਨੂੰ ਆ ਕੇ ਇੱਕ ਐਸੀ ਸਟੇਬਿਲਿਟੀ ਦਿੱਤੀ। ਔਰ ਸਭ ਤੋਂ ਵੱਡਾ ਖਤਰਾ ਔਰ ਉਹ ਸਨ ਅੰਗਰੇਜ਼, ਜਿਹਨੂੰ ਕਿ ਮੈਂ ਸਾਫ਼ ਕਰਨੀ ਹੈ ਕਿ ਉਹ ਦੰਦ ਕੱਢ ਕੇ ਬੈਠੇ ਸਨ ਕਿ ਕਦੋਂ ਪੰਜਾਬ ਨੂੰ ਹੜੱਪ ਕਰਨ। ਮਹਾਰਾਜਾ ਰਣਜੀਤ ਸਿੰਘ ਨੇ ਤਕਰੀਬਨ ਸਮਝੋ ਕਿ 40 ਸਾਲ ਤੱਕ, 40 ਸਾਲ ਅਸੀਂ ਜਿਸਲੇ ਮੂੰਹੋਂ ਬੋਲਦੇ ਹਾਂ ਤਾਂ ਲੱਗਦਾ ਕਿ 2-4 ਦਿਨ ਦੀ ਗੱਲ ਹੈ, ਬਟ ਇਟ ਵਾਜ਼ ਅ ਲੌਂਗ ਜਰਨੀ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਬੜੀ ਕਾਮਯਾਬੀ ਦੇ ਨਾਲ ਤੈਅ ਕੀਤਾ। ਔਰ ਉਸ ਦੇ ਵਿੱਚ ਜਿੱਥੇ ਉਹਨਾਂ ਨੇ ਬਹੁਤ ਸਾਰੀਆਂ ਜੰਗਾਂ ਜਿੱਤੀਆਂ, ਬਹੁਤ ਸਾਰੇ ਬੜੇ ਡਿਪਲੋਮੈਟਿਕ ਮਿਸ਼ਨਸ ਜਿਹੜੇ ਸਨ ਉਹਨਾਂ ਨੂੰ ਸਕਸੈਸਫੁਲੀ ਹੈਂਡਲ ਕੀਤਾ। ਆਪਣੀ ਫੋਰਨ ਪੋਲਿਸੀ ਜਿਹੜੀ ਆ ਉਹਨਾਂ ਦੀ ਬੜੀ ਸਟਰੋਂਗ ਸੀ, ਇਕਨੋਮਿਕਲ ਪੋਲਿਸੀ ਬੜੀ ਸਟਰੋਂਗ ਸੀ, ਐਜੂਕੇਸ਼ਨਲ ਪੋਲਿਸੀ। ਮੈਨੂੰ ਇਹਨਾਂ ਗੱਲਾਂ ਦਾ ਉਦੋਂ ਜ਼ਿਆਦਾ ਕਨਵਿਕਸ਼ਨ ਮਿਲੀ ਜਦੋਂ ਮੈਂ ਡਾਇਰੈਕਟਰ ਪੰਜਾਬ ਆਰਕਾਈਵਸ ਦੇ ਤੌਰ 'ਤੇ ਕੰਮ ਕਰਨੀ ਵੀ ਸੀ, ਅਤੇ ਮੈਂ ਅੰਗਰੇਜ਼ਾਂ ਦੀਆਂ ਡਾਕੂਮੈਂਟਸ ਪੜ੍ਹੀਆਂ ਜਿਹਦਾ 'ਚ ਕਿ ਉਹਨਾਂ ਨੂੰ ਜਿਹੜੀਆਂ ਕੌਨਫੀਡੈਂਸ਼ੀਅਲ ਤੱਕ ਪਬਲਿਕ ਤੱਕ ਉਹ ਗੱਲਾਂ ਨਹੀਂ ਪਹੁੰਚੀਆਂ, ਲੇਕਿਨ ਮੈਂ ਉਹ ਡਾਕੂਮੈਂਟਸ ਨੂੰ ਫਸਟ ਹੈਂਡ ਸਟੱਡੀ ਕੀਤਾ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਸੁਸਾਇਟੀ ਜਿਹੜੀ ਸੀ ਉਹ ਨਾ ਸਿਰਫ ਹੈ ਕਿ ਜੰਗਾਂ ਜਿੱਤਦੇ ਪਏ ਸੀ, ਬਲਕਿ ਇਕਨੋਮਿਕਲੀ ਵੀ ਇਟ ਵਾਜ਼ ਅ ਵੈਰੀ ਸਟਰੋਂਗ ਸੁਸਾਇਟੀ। ਅਗੇਨ ਉਹਦੇ ਸਾਨੂੰ ਬਹੁਤ ਸਾਰੇ ਐਵੀਡੈਂਸਿਸ ਮਿਲਦੇ ਨੇ ਜਿਨ੍ਹਾਂ ਨੂੰ ਕਿ ਮੈਂ ਆਪਣੇ ਫਿਰ ਥੀਸਿਸ ਦੇ ਵਿੱਚ ਸ਼ਾਮਿਲ ਕਰਕੇ ਔਰ ਉਹਦਾ ਹਿੱਸਾ ਬਣਾਇਆ। ਇਸ ਤੋਂ ਇਲਾਵਾ ਲਾਹੌਰ ਦੇ ਵਿੱਚ
ਅਮੂਮਨ ਇਲਮੋ ਅਦਬ ਦੇ ਨਾਲ ਤਾਲੁਕ ਨਹੀਂ ਜੋੜਿਆ ਜਾਂਦਾ ਮਹਾਰਾਜਾ ਰਣਜੀਤ ਸਿੰਘ ਨੂੰ, ਲੇਕਿਨ ਇੱਥੇ 200 ਤੋਂ ਜ਼ਿਆਦਾ ਪਬਲੀਕੇਸ਼ਨ ਹਾਊਸਿਸ ਮੌਜੂਦ ਸਨ ਜਿੱਥੇ ਕਿ ਕਿਤਾਬਾਂ ਛਪਦੀਆਂ ਸੀ। ਔਰ ਉਸ ਦਾ ਤੁਹਾਨੂੰ ਇਸ ਤੋਂ ਅੰਦਾਜ਼ਾ ਹੁੰਦਾ ਹੈ ਕਿ ਜਿਸਲੇ ਅੰਗਰੇਜ਼ ਆਉਂਦਾ ਹੈ ਤੇ ਪੰਜਾਬ ਦਾ ਜਿਹੜਾ ਲਿਟਰੇਸੀ ਰੇਟ ਸੀ ਉਹ 87% ਸੀ ਤੇ ਲਾਹੌਰ ਦਾ ਲਿਟਰੇਸੀ ਰੇਟ 93% ਸੀ। ਬਦਕਿਸਮਤੀ ਦੇ ਨਾਲ ਸਾਡੀ ਮੇਨ ਸਟਰੀਮ ਜਿਹੜਾ ਮੀਡੀਆ ਹੈ ਉਹਦੇ ਉੱਤੇ ਇਹਨਾਂ ਗੱਲਾਂ ਦੇ ਉੱਤੇ ਕੋਈ ਬਹੁਤੀ ਧਿਆਨ ਨਹੀਂ ਦਿੱਤਾ ਜਾਂਦਾ। ਉਮੂਮਨ ਸਾਨੂੰ ਬੜੀ ਨੈਗੇਟਿਵ ਗੱਲਾਂ ਜਿਹੜੀਆਂ ਨੇ ਉਸ ਤੌਰ ਦੇ ਹਵਾਲੇ ਨਾਲ ਦੱਸੀਆਂ ਜਾਂਦੀਆਂ ਨੇ ਔਰ ਉਸ ਨੈਗੇਟਿਵਿਟੀ ਦੇ ਵਿੱਚ ਇੱਕ ਸਬੂਤ ਦਿੱਤਾ ਜਾਂਦਾ ਹੈ ਕਿ ਜੀ ਪੰਜਾਬੀਆਂ ਤੋਂ ਵੱਧ ਕੇ ਜਾਹਿਲ ਤੇ ਅੱਖੜ ਤੇ ਬੇਵਕੂਫ ਕੌਮ ਕੋਈ ਨਹੀਂ ਸੀ। ਹਾਲਾਂਕਿ ਜਿਸਲੇ ਤੁਸੀਂ ਤਾਰੀਖ ਦਾ ਮੁਤਾਲਿਆ ਕਰਦੇ ਹੋ ਤੇ ਤੁਹਾਨੂੰ ਬਾਰ-ਬਾਰ ਐਵੀਡੈਂਸਿਸ ਮਿਲਦੇ ਨੇ ਜਿਸ 'ਚ ਕਿ ਪਤਾ ਚੱਲਦਾ ਹੈ ਕਿ ਇਸ ਕੌਮ ਨੇ ਮੁਖਤਲਿਫ ਮੌਕਿਆਂ ਦੇ ਉੱਤੇ ਕਿਤਨੀ ਜ਼ਿਆਦਾ ਕੁਰਬਾਨੀਆਂ ਵੀ ਦਿੱਤੀਆਂ ਔਰ ਕਿਤਨਾ ਜ਼ਿਆਦਾ ਸਟਰੋਂਗਲੀ ਕੰਮ ਕੀਤਾ ਔਰ ਇੰਟੈਲੀਜੈਂਸ ਦੇ ਹਵਾਲੇ ਦੇ ਨਾਲ ਔਰ ਸਕਾਲਰਲੀ ਇਨਪੁਟ ਦੇ ਲਿਹਾਜ਼ ਦੇ ਨਾਲ ਦੁਨੀਆ ਦੀਆਂ ਚੰਦ ਬਿਹਤਰੀਨ ਕੌਮਾਂ 'ਚੋਂ ਸਨ। ਸਕਾਲਰ ਜਿਹੜਾ ਉਹ ਕਦੀ ਸੁਣੀ ਸੁਣਾਈ ਕਈ ਕਵਾਈ ਗੱਲ ਦੇ ਉੱਤੇ ਨਹੀਂ ਚੱਲਦਾ। ਸਕਾਲਰ ਜਿਹੜਾ ਉਹਨੂੰ ਐਵੀਡੈਂਸ ਚਾਹੀਦਾ ਹੁੰਦਾ ਹੈ, ਉਹਦੇ ਨਾਲ ਤਮਾਮ ਗੱਲਾਂ ਦਾ ਐਵੀਡੈਂਸ ਜਿਹੜਾ ਫਿਰ ਮੈਂ ਆਪਣੀ ਥੀਸਿਸ 'ਚ ਸ਼ਾਮਿਲ ਕੀਤਾ ਜਿਹਨੂੰ ਕਿ ਮੈਂ ਹੁਣ ਇੱਕ ਕਿਤਾਬ ਦੀ ਸੂਰਤ 'ਚ ਲੈ ਕੇ ਆ ਰਹੀ ਹਾਂ ਔਰ ਮੇਰਾ ਖਿਆਲ ਹੈ ਬੜੀ ਜਲਦੀ ਕੋਈ ਅੱਲਾ ਦਾ ਨੇਕ ਬੰਦਾ ਕੋਈ ਪਬਲਿਸ਼ਰ ਲੱਭ ਜਾਏਗਾ ਜਿਹੜਾ ਕਿ ਉਹਨੂੰ ਛਾਪ ਵੀ ਦੇਵੇਗਾ। ਇਨ ਦਾ ਮੀਨ ਵਾਈਲ ਕਿਉਂਕਿ ਅੱਜ ਬੜਾ ਹੀ ਮੁਖਤਸਰ ਵਕਤ ਹੈ ਮੇਰੇ ਕੋਲ ਔਰ ਮੈਂ ਕਦੀ ਵੀ ਆਪਣੇ ਟਾਈਮ 'ਤੇ ਐਕਸੀਡ ਨਹੀਂ ਕਰਦੀ। ਮੇਰੀ ਇੱਕ ਸਾਰੇ ਆਪਣੇ ਬੈਠਿਆਂ ਨੂੰ ਇਸ ਲਈ ਨੈਸ਼ਨਲ ਇੰਟਰਨੈਸ਼ਨਲ ਸਭ ਲੋਕ ਮੌਜੂਦ ਨੇ, ਉਹਨਾਂ ਨੇ ਇੱਕ ਬੜੀ ਹੰਬਲ ਰਿਕੁਐਸਟ ਹੈ ਕਿ ਆਪਣੇ ਆਉਣ ਵਾਲੇ ਬੱਚਿਆਂ ਨੂੰ ਜਿਹੜੇ ਯੰਗਸਟਰਸ ਨੇ they are very disillusioned about their roots, about their originality and about their ancestors। ਉਹਨਾਂ ਨੇ ਇੰਨੀਆਂ ਕੁ ਭੈੜੀਆਂ ਗੱਲਾਂ ਦੱਸੀਆਂ ਜਾਂਦੀਆਂ ਨੇ ਕਿ ਜਦੋਂ ਮੇਰੇ ਵਰਗਾ ਜਾ ਕੇ ਗੱਲ ਕਰਦਾ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਸਾਰਾ ਕੁਝ ਝੂਠ ਹੀ ਹੈ। ਜ਼ਰੂਰਤ ਹੈ ਕਿ ਉਹਨਾਂ ਨੂੰ ਡਾਕੂਮੈਂਟਸ ਦੇ ਨਾਲ ਕਨਵਿਕਸ਼ਨ ਦੇ ਨਾਲ ਉਹਨਾਂ ਨੂੰ ਦੱਸਿਆ ਜਾਏ ਕਿ ਸਾਡਾ ਮਾਜ਼ੀ ਕੀ ਸੀ, ਕਿਉਂਕਿ ਸਿੱਧੀ ਜੀ ਗੱਲ ਹੈ ਕਿ ਜਿਹੜੀਆਂ ਕੌਮਾਂ ਆਪਣੀ ਮਾਜ਼ੀ ਭੁੱਲਦੀਆਂ ਨੇ ਉਹਨਾਂ ਨੂੰ ਉਹਨਾਂ ਦਾ ਮੁਸਤਕਬਲ ਵੀ ਜਿਹੜਾ ਉਹ ਭੁੱਲ ਜਾਂਦਾ ਹੈ। ਸੋ my humble request to all the people who are sitting here and ਭਾਵੇਂ ਉਹ ਕਿਤੇ ਤੇ ਵੀ ਨੇ ਆਪਣੇ ਯੰਗਸਟਰਸ ਨੂੰ ਇਹ ਗੱਲਾਂ ਜ਼ਰੂਰ ਦੱਸੋ। ਉਸ ਤੋਂ ਇਲਾਵਾ ਸਾਡੇ ਸਭ ਦੀ ਛੋਟੀ ਛੋਟੀ ਕਾਵਿਸ਼ ਜ਼ਰੂਰ ਹੁੰਦੀ ਹੈ, ਜਿਸ ਤਰ੍ਹਾਂ ਸਾਡੀ ਤੀਜੀ ਕਾਨਫਰੰਸ ਚੱਲ ਰਹੀ ਹੈ, ਇੱਕ ਬਹੁਤ ਵੱਡੀ ਐਫਰਟ ਹੈ ਉਹਦਾ 'ਚ ਬੱਚਿਆਂ ਨੂੰ ਇੰਗੇਜ ਕਰਨ ਦੀ, ਯੰਗਸਟਰਸ ਨੂੰ ਇੰਗੇਜ ਕਰਨ ਦੀ। ਦੂਜਾ ਮੈਂ ਇੱਕ ਕੰਮ ਛੋਟਾ ਜਿੰਨਾ ਜਿਹੜਾ ਨਾ ਉਹ ਮੈਂ ਟਿਲ ਡੇਟ ਮੈਂ ਅੰਗਰੇਜ਼ੀ 'ਚ ਕਰਨੀ ਪਈ ਸਾਂ, ਮੈਂ ਆਪਣਾ ਇੱਕ YouTube ਚੈਨਲ ਬਣਾਇਆ ਸੀ, ਲੇਕਿਨ ਹੁਣ ਮੈਂ ਬੜੀ ਸੀਰੀਅਸਲੀ ਸੋਚ ਰਹੀ ਹਾਂ ਕਿ ਮੈਂ ਉਹਦੇ 'ਚ ਪੰਜਾਬੀ ਦੇ ਵਿੱਚ ਔਰ ਉਰਦੂ ਦੇ ਵਿੱਚ ਵੀ ਗੱਲ ਕਰਾਂਗੀ, ਖਸੂਸਨ ਪੰਜਾਬੀ 'ਚ, ਜਿਹਦੇ 'ਚ ਕਿ ਸਾਡਾ ਯੰਗਸਟਰ ਜਿਹੜਾ ਉਹ ਗੱਲਾਂ ਨੂੰ ਸੁਣੇ ਸਮਝੇ ਔਰ ਉਹਨੂੰ ਪਤਾ ਚੱਲੇ ਕਿ ਸਾਡੇ ਨਾਲ ਸਾਡਾ ਮਾਜ਼ੀ ਕੀ ਰਿਹਾ। ਔਰ ਇਹਨਾਂ ਸਾਰਿਆਂ ਸਿਲਸਿਲਿਆਂ ਦੇ ਵਿੱਚ ਮੈਂ ਤਿਆਰੀ ਮੈਂ ਥੋੜ੍ਹੀ ਜਿਹੀ ਹੋਰ ਕੀਤੀ ਸੀ, लेकिन क्योंकि वक्त भी इन्ना नहीं है, कुछ मूड भी ऐसा नहीं है, लेकिन मैं कोशिश करांगी कि अपने डिफरेंट फोरम्स के जरिए ये गल्लां नूं जारी रखा जाए। वी हैव अ लॉट टू शेयर, साडे कोल दुनिया नूं देण लई बहुत कुछ हैगा। ये वक्त आ गया है कि दुनिया नूं ये दस्सिया जाए कि पंजाबी जिहड़ा है वो गिद्धे ते भगड़े ही नहीं सोने पांदा, बल्कि वो बहुत वड्डा स्कॉलर भी है। थैंक यू सो मच। ਤਾੜੀਆਂ ਮਾਰਨ 'ਚ ਨਾ ਕੋਈ ਹਰਜ ਨਹੀਂ ਹੁੰਦਾ। ਹੁਣ ਮੈਂ ਕਿਹਾ ਨਹੀਂ ਸੀ ਤੇ ਉਹ ਬਾਅਦ ਵਾਰੀ ਐਵੇਂ ਵੀ ਕਦੀ ਕਦੀ ਹੋਣਾ ਚਾਹੀਦਾ। ਓਕੇ, ਉਹ ਸਰਦਾਰ ਹੋਰਾਂ ਦੀ ਗੱਲ ਦੱਸਾਂ। ਬਹਿ ਜਾਓ ਜੀ, ਬਹਿ ਜਾਓ। ਅਗਲੀ ਇਹ ਜਿੰਨੀ ਗੱਲ ਤੁਸੀਂ ਹੁਣੇ ਸੁਣੀ ਹੈ ਡਾਕਟਰ ਕੰਵਰ ਖਾਲਦ ਜੀ ਹੋਰਾਂ ਕੋਲੋਂ, ਇੰਨੇ ਹੀ ਟਾਈਮ ਦੀ ਗੱਲ ਸਾਡੀ ਅਗਲੀ ਸੂਝਵਾਨ, ਵਿਚਾਰਵਾਨ, ਮਾਣਯੋਗ
ਪ੍ਰੋਫੈਸਰ ਡਾਕਟਰ ਨਬੀਲਾ ਰਹਿਮਾਨ ਜੀ ਜੋ ਪ੍ਰਿੰਸੀਪਲ ਨੇ ਓਰੀਐਂਟਲ ਕਾਲਜ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਦੇ ਔਰ ਸਾਬਕਾ ਵਾइस ਚਾਂਸਲਰ ਚੰਗ ਯੂਨੀਵਰਸਿਟੀ ਦੇ ਔਰ ਬੜੇ ਉੱਘੇ ਸੂਝਵਾਨ ਨੇ ਕ੍ਰਿਟਿਕ ਨੇ ਪਾਰਖ ਨੇ ਬਹੁਤ ਸਾਰੀਆਂ ਕਿਤਾਬਾਂ ਬਹੁਤ ਸਾਰਾ ਕੰਮ ਸਾਡੀ ਪੰਜਾਬੀਆਂ ਦੀ ਇੱਧਰ ਦੇ ਪੰਜਾਬ ਦੀ ਸੂਝ ਸਿਆਣਪ ਦੀ ਇੱਕ ਨੁਮਾਇੰਦਾ ਆਵਾਜ਼ ਮੁਹਤਰਮਾ ਪ੍ਰੋਫੈਸਰ ਡਾਕਟਰ ਨਬੀਲਾ ਰਹਿਮਾਨ ਜੀ ਇਹਨਾਂ ਦਾ ਵਿਚਾਰ ਹੈ ਪੰਜਾਬੀ ਵਸੋਂ ਤੇ ਪੰਜਾਬੀ ਸਿਵਲਾਈਜੇਸ਼ਨ ਦੇ ਉੱਤੇ ਆਪਣੇ ਵਿਚਾਰ 10 ਮਿੰਟ ਦੇ ਵਿਚਾਰ ਸਾਂਝੇ ਕਰਨਗੇ। ਤੁਹਾਡੇ ਸਾਰੀਆਂ ਤਾੜੀਆਂ ਨਾਲ ਸਵਾਗਤ ਇੱਕ ਵਾਰੀ ਫਿਰ। अस्सलाम वालेकुम, सत श्री अकाल सारे जियां नू। रब सोने सच्चे दे नां नाल हुण आ रही आवाज़ सब तो पहले ते बहुत मुबारकबाद तीजी पंजाबी इंटरनेशनल कॉन्फ्रेंस दे आर्या नू, अहमद रज़ा नू, नासिर टिल्लू नू, शहजाद जोहिया नू, अफजल साहर नू और इस सारे डॉक्टर ज़हीर वट्टू और जितनी पूरी टीम है उन्होंने सब नू बहुत मुबारकबाद। बहुत ढेर सारियां गल्लां ने जिहड़ी इन्हां ने मौजू मेरा दस्सिया वो पंजाबी वसों और पंजाबी सिविलाइजेशन की जिहड़ी गल कीती है वो 1000 साल तो वध दी इलमी अदबी तारीख रखण वाली जिहड़ी एक तारीख है उन्होंने 10 मिनटां दे विच नहीं समोया जा सकता। मैं कोशिश करनी हाँ कि मैं चंद जिवें डॉक्टर कमल खालद जी बोल के गए कुछ गल्लां जिहड़ियां ने वो तुहाडे नाल साझियां करां। इत्थे एक तो पंजाब गौरमेंट की भी पिलाक दी और पंजाब की जिहड़ी इस वेले हुकूमत है जिन्होंने पंजाबी की गलबात की देर नाल ही सही लेकिन की सो वो भी बड़ी मुबारकबाद की मुस्तहिक है। तो देर बाद एहसास होया चलो होया लेकिन ये कि उहदे विच भी अगली एक गल बड़ी सूझ सियाणफ दी है कि सियाणफ दी करन वाली है कि ये बोली जिहड़ी है ये बोलड़ियां दे विच ना वंडी जाए, इनू कौमीयत दी एक शनाख्त जिहड़ी वो दित्ती जाए वो जरूरी है। गल पंजाबी सिविलाइजेशन दी ते पंजाबी सिविलाइजेशन जिहड़ी है ओह ते अपने आसार तो इंडस सिविलाइजेशन हड़प्पा तो वो वाजे है और तुसी अगर इनू शुरू कर दे हो तो 2 साल पहले मैं शिगर बल्तिस्तान गई तो अपना गिलगित बल्तिस्तान तो उत्थे दा मुतालिया करन तो बाद उत्थे देखन तो बाद पता लगा कि साड़ी तहजीब जिहड़ी है जिवें वो दरिया उपरों तो नीचे आके तो वह समुंदर वाल नूं जांदे ने इंजी तहजीबां भी इंजी सफ़र करदियां ने और उथों उन्हां दा जिहड़ा रस्मुल खाता है उन्हों इगे जिहड़ा स्क्रिप्ट किया जाता है उन्होंने दा जिहड़ा बल्ती स्क्रिप्ट है वो जो मैं देखा उहदे विच 90% ओह गुरमुखी स्क्रिप्ट नाल मिलता है। सो तुसी जद तक तहजीबां दी जदों हुण पंजाब और पंजाबी की गल संजीदगी दे नाल करन दी गल हो रही है तो फिर सानू इलमी सतह के उत्ते वो सारे जिहड़े डॉट्स ने उन्होंने जोड़न की लोड़ है। हुण संजीदा काम करन दी लोड़ है। इहदे च कोई शक नहीं कि इन्ने सालां दा जिहड़ा एक हुस्सड़ है वो हुस्सड़ भी उन्होंने भी जिवें विच अफजल साहर विच लगा रहा सी गल्लां वो जरूरी है क्योंकि अंदर इन्ना भरिया होया है और वो सारा जिहड़ी एक कोई नैगेटिविटी है या नफरत है या जो कुछ है उसका इजहार भी बड़ा जरूरी है क्योंकि मेले तो मुक गए इसलिए हुण साडियां कॉन्फ्रेंसां दे विच मेलियां वर्गा माहौल भी हुंदा और उहदे विच संजीदा गलबात भी हुंदी है। और रही गल पंजाबी वसों और यदि असी गल करिए तो पंजाब तो शुरू तो इतना अमीर उते असी सब जानने कि एक अमीर रवायत दा और अमीर जड़ा ये खिते दे हिसाब दे नाल उस अपने जरखेजी के हिसाब दे नाल वो मिट्टी की जरखेजी है चाहे जहन की जरखेजी है, ये कोई शक नहीं कि पंजाबी एक वड्डी और अजीम कौम है। एक कौम जिहड़ा इहदा नैरेटिव है वो मतलब वो 3 जिहड़ियां तुसीं उहनूं कर सकते हो। सादगी, सादा लोग ने अपने मौसम माहौल दे वसेब दे मौसम और माहौल के मुताबिक अपना खाना पीना रहना वो करते सन। और उस तो बाद अगली गल सी कि सादगी दे नाल सादगी
ਸੂਝ ਸਿਆਣਪ, ਸਾਦਗੀ ਔਰ ਸਾਂਝ, ਇਹ 3 ਚੀਜ਼ਾਂ ਐਸੀਆਂ ਨੇ ਜਿਹੜੀਆਂ ਪੰਜਾਬੀਆਂ ਦੇ ਮਿਜ਼ਾਜ ਦੇ ਅੰਦਰ ਗੁੱਝੀਆਂ ਹੋਈਆਂ ਨੇ। ਉਸ ਤੋਂ ਬਾਅਦ ਮਿਹਨਤ ਮੁਸ਼ੱਕਤ ਔਰ ਅਹਿਸਾਸ, ਸ਼ਊਰ। ਬੜੀ ਗੱਲ ਨੂੰ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਬਿਆਨ ਕਰ ਦੇਣਾ, ਇਹ ਹੈ ਮੱਤ ਜਿਹੜੀ ਪੰਜਾਬੀਆਂ ਦੇ ਮਿਜ਼ਾਜ ਦੇ ਅੰਦਰ ਹੈ। ਬੜੇ ਮਾਨੀਆਂ ਨੂੰ, ਬਹੁਤ ਡੂੰਘੀ ਗੱਲ ਨੂੰ, ਬਹੁਤ ਸਾਰੇ ਮਾਨੀ ਨੂੰ, ਉਹਨਾਂ ਨੂੰ ਬਿਆਨ ਕਰ ਦੇਣਾ। ਤੁਹਾਨੂੰ ਪਤਾ ਹੈ ਕਿ ਜਿਵੇਂ ਹੁਣ ਡਾਕਟਰ ਕਮਲ ਖਾਦਨ ਨੇ ਕਿਹਾ ਕਿ ਅੰਗਰੇਜ਼ਾਂ ਨੇ ਸਾਡੀ ਹਿਸਟਰੀ ਦੇ ਨਾਲ ਕੀ ਕੀਤਾ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਸਾਡੇ ਕੋਲੋਂ ਮਾਨੀ ਦਾ ਇਲਮ ਖੋਹ ਲਿਆ। ਯਾਨੀ ਐਸਾ ਇਲਮ ਜਿਹੜਾ ਸਿਰਫ ਬਸ ਉਚਾਰਿਆ ਜਾਏ, ਬਸ ਉਤਲਾ ਉਹਦੇ ਵਿੱਚ ਜਿਹੜੀ ਸਾਡੀ ਡੂੰਘਾਈ ਹੈ, ਉਹ ਜਿਹੜੀ ਸਾਡੇ ਮਨਾਂ ਦੇ ਅੰਦਰ ਹੈ, ਜਿਹੜੀ ਸਾਡੇ ਸ਼ਊਰ ਦੇ ਅੰਦਰ ਹੈ, ਜਿਹੜੀ ਸਾਡੇ ਅਹਿਸਾਸ, ਜਿਹੜੇ ਸਾਡੇ ਵਜੂਦ ਦੇ ਅੰਦਰ ਹੈ, ਉਹ ਜਿਹੜੀ ਸਾਡੀ ਅਜ਼ਲਾਂ ਦੀ ਤਾਰੀਖ ਹੈ, ਉਹਨੂੰ ਇਹਦੇ ਤੋਂ ਵਾਂਝਾ ਕਰ ਦਿੱਤਾ ਜਾਏ। ਮਸਲਨ ਕਿ ਜਨਾਬ ਇਹ ਕਿੱਡਾ ਤੁਸੀਂ ਆਮ ਜਿਹਾ ਕਿੱਡੇ ਪੋਲੇ ਜਿਹੇ ਮੂੰਹ ਦੇ ਨਾਲ ਬੋਲ ਦਿੰਦੇ ਹੋ ਕਿ ਬਈ ਪੰਜਾਬੀ ਉਜੜ ਨੇ, ਪੰਜਾਬੀ ਜਾਹਿਲ ਨੇ। ਕਮਾਲ ਨਹੀਂ ਕਰਦੇ ਕਿ ਤੁਸੀਂ ਕਿਸੇ ਨੂੰ ਕਿਸ ਤਰ੍ਹਾਂ ਤੁਸੀਂ ਪੂਰੀ ਦੁਨੀਆ ਦੇ ਵਿੱਚ ਜਿਹੜਾ ਵੈ ਉਹ ਕੌਮ, ਪੰਜਾਬੀ ਉਹ ਕੌਮ ਹੈ ਜਿਹੜਾ ਪੰਜਾਬ ਨੇ ਪਾਕਿਸਤਾਨ ਬਣਾਇਆ। ਪੰਜਾਬੀ ਹੈ ਨੇ ਤੇ ਪਾਕਿਸਤਾਨ ਹੈ ਨੇ। ਪੰਜਾਬ ਇਕਾਈ ਔਰ ਪੰਜਾਬ ਦੇ ਅੰਦਰ ਇੰਨਾ ਜ਼ਰਫ ਹੈ ਕਿ ਪੰਜਾਬ ਦਾ ਦਿਲ ਇੰਨਾ ਵੱਡਾ, ਪੰਜਾਬ ਜੋੜ ਸਕਦਾ ਹੈ। ਬਹੁਤ ਸਾਰੀਆਂ ਗੱਲਾਂ ਨੇ, ਮੈਂ ਉਹਨੂੰ ਮਤਲਬ ਇਹ ਕਿ ਇਹਨੂੰ ਅਗਰ ਉਸ ਤਰ੍ਹਾਂ ਕੀਤਾ ਜਾਏ ਤੇ ਗੱਲ ਮੇਰੀ ਹੋ ਜਾਏਗੀ। ਮੈਂ ਇਹਨੂੰ ਸਿਰਫ ਗੱਲ ਨੂੰ ਜਿਹੜਾ ਸਮੇਟਣਾ ਚਾਹ ਰਹੀ ਹਾਂ ਕਿ ਜਨਾਬ ਦੇਖੋ, ਤੁਸੀਂ ਬੜੇ ਅਰਸੇ ਬਾਅਦ, ਬੜੇ ਚਿਰਾਂ ਤੋਂ ਬਾਅਦ ਤੁਸੀਂ ਇਹ ਸੋਚ ਲਿਆ ਕਿ ਪੰਜਾਬੀ ਨੂੰ ਹੁਣ ਲਾਗੂ ਕੀਤਾ ਜਾਏ, ਪੰਜਾਬੀ ਨੂੰ ਹੁਣ ਜਿਹੜਾ ਵੈ ਇਹ ਸਕੂਲਾਂ ਤੱਕ ਲੈ ਕੇ ਜਾਇਆ ਜਾਏ, ਨਵੀਂ ਨਸਲ ਤੱਕ ਲੈ ਜਾਏ। ਜਨਾਬ ਇਹ ਮਾਰਕੀਟ ਦੀ ਲੋੜ ਬਣ ਗਈ ਨਾ, ਹੁਣ ਮਾਰਕੀਟ ਦੀ ਲੋੜ ਬਣ ਗਈ ਹੈ ਤੇ ਮਾਰਕੀਟ ਦੀ ਲੋੜ ਬਣਾਉਣ ਵਾਸਤੇ ਹੁਣ ਅਸਲ ਗੱਲ ਜਿਹੜਾ ਮੈਂ ਆਖਿਆ ਕਿ ਮਾਨੀ ਵਾਲੀ ਪਿੱਛੇ ਨੀਅਤ ਠੀਕ ਹੋਣੀ ਚਾਹੀਦੀ ਹੈ। ਨੀਅਤ ਕਿਸ ਤਰ੍ਹਾਂ ਠੀਕ ਹੈ ਕਿ ਹਰ ਕਿਸੇ ਨੂੰ ਜਿਹੜਾ ਵੈ ਉਹ ਇਕਨੋਲੇਜ ਕਰੋ। ਹੁਣ ਜਿਹੜੀ ਗੱਲ ਇੱਕ ਹੋਰ ਕਿ ਜਨਾਬ ਡਾਇਲੈਕਟਸ ਜਿਹੜੇ ਨੇ, ਉਹ ਡਾਇਲੈਕਟਸ ਨੂੰ ਤੁਸੀਂ ਹਰ ਇੱਕ ਬੰਦੇ ਨੂੰ ਅਹਿਮੀਅਤ ਦੇਣੀ ਹੈ। ਤੁਸੀਂ ਇਹਨੂੰ ਡਿਵਾਈਡ ਐਂਡ ਰੂਲ ਵਾਲਾ ਅਸੂਲ ਅਪਣਾਉਣਾ ਹੈ ਜਾਂ ਤੁਸੀਂ ਇਸ ਪੂਰੇ ਜਿਹੜੀ ਸਾਡੀਆਂ ਇਕਾਈਆਂ ਨੇ ਉਹਨਾਂ ਸਾਰਿਆਂ ਨੂੰ ਇੱਕ ਇਕਾਈ ਦੇ ਵਿੱਚ ਪਰੋਣਾ ਹੈ। ਸਭ ਨੂੰ ਮੰਨਦਿਆਂ ਹੋਇਆਂ ਇੱਕ ਇਕਾਈ ਦੇ ਪਰੋਣ ਦੇ ਵਿੱਚ ਪਾਕਿਸਤਾਨੀਅਤ ਹੈ, ਇਹਦੇ ਵਿੱਚ ਕੌਮੀਅਤ ਹੈ। ਔਰ ਉਹਦੇ ਵਿੱਚ ਕੀ ਹੈ ਕਿ ਤੁਸੀਂ ਜਨਾਬ ਕਿਹੜੀ ਬੋਲੀ ਪੜ੍ਹਾਈ ਜਾਏ, ਜਨਾਬ ਬੋਲੀ ਕਿਹੜੀ? ਤੁਸੀਂ ਬੜੀਆਂ ਕੌਮਾਂ ਤੋਂ, ਚਾਈਨਾ ਤੋਂ ਤੁਸੀਂ ਬਹੁਤ ਸਾਰੇ ਮਾਡਲਸ ਲੈਤੇ ਨੇ। ਚਾਈਨਾ ਦੇ ਵਿੱਚ ਬਹੁਤ ਸਾਰੇ ਡਾਇਲੈਕਟਸ ਬੋਲੇ ਜਾਂਦੇ ਨੇ ਚਾਈਨੀ ਬੋਲੀ ਦੇ ਵਿੱਚ, ਪਰ ਉਹਨਾਂ ਨੇ ਤੈਅ ਕੀਤਾ ਹੈ ਕਿ ਉਹ ਕਿਸੇ ਵੀ ਲਹਿਜੇ ਦੇ ਵਿੱਚ ਉਚਾਰਿਆ ਜਾਏ, ਉਹ ਲਿਖਿਆ ਇੰਝ ਜਾਏਗਾ। ਤੁਹਾਡੇ ਕੋਲ ਵਾਰਿਸ ਸ਼ਾਹ ਦੀ ਬੋਲੀ ਇੱਕ ਮਿਸਾਲ ਹੈ। ਵਾਰਿਸ ਸ਼ਾਹ ਦੀ ਬੋਲੀ ਨੂੰ ਤੁਸੀਂ ਜਿਹੜਾ ਵੈ ਉਹ ਅਪਣਾ ਕੇ ਇਸ ਪੂਰੇ ਸੂਬੇ ਦੇ ਵਿੱਚ ਲਗਾ ਸਕਦੇ ਹੋ ਔਰ ਇਹਦੇ ਨਾਲ ਬਹੁਤ ਸਾਰੇ ਜਿਹੜੇ ਪਾਰਟ ਨੇ ਉਹ ਪੈਣ ਤੋਂ ਬਚ ਜਾਏਗਾ ਪੰਜਾਬ। ਸੋ ਇਸ ਪੰਜਾਬ ਨੂੰ ਬਚਾਉਣ ਲਈ, ਪਾਕਿਸਤਾਨ ਨੂੰ ਬਚਾਉਣ ਲਈ, ਔਰ ਪੰਜਾਬੀਆਂ ਦਾ ਦਿਲ ਤੇ ਇੰਨਾ ਬੜਾ ਹੈ ਕਿ ਪੰਜਾਬੀ ਦੁਨੀਆ ਦੇ ਵਿੱਚ ਜਿਹੜਾ ਇਹਨਾਂ ਨੇ ਇੱਕ ਤੀਜਾ ਪੰਜਾਬ ਵਸਾਇਆ। ਇੱਥੇ ਸਾਰੇ ਵੱਡੇ ਸੂਝਵਾਨ ਔਰ ਸਾਡੇ ਜਿਹੜੇ ਇੰਟੈਲੀਜੈਂਸ ਜਿਹੜੇ ਬਾਹਰੋਂ ਆਏ ਨੇ, ਤੁਸੀਂ ਦੇਖੋ ਇਹਨਾਂ ਨੇ ਅੰਦਰ ਕਿੰਨਾ ਇੱਕ ਟੈਲੈਂਟ ਮੌਜੂਦ ਸੀ ਕਿ ਇਹਨਾਂ ਨੇ ਉੱਥੇ ਜਾ ਕੇ ਆਪਣੀ ਸ਼ਨਾਖਤ ਬਣਾਈ ਹੈ ਔਰ ਇਹ ਇੱਥੇ ਮੌਜੂਦ ਨੇ। ਪੰਜਾਬੀਆਂ ਨੇ ਸਾਬਤ ਕੀਤਾ ਹੈ ਕਿ ਜਿਹੜਾ ਉਹਨਾਂ ਨੇ ਇੱਕ ਪ੍ਰਵਾਸੀ ਪੰਜਾਬ ਜਾਂ ਇੱਕ 6ਵਾਂ ਦਰਿਆ ਵਗਾਇਆ ਹੈ, ਉਹ 5 ਦਰਿਆਵਾਂ ਨਾਲੋਂ ਬਹੁਤਾ ਜ਼ਰਖੇਜ਼ ਹੋ ਗਿਆ। ਸੋ ਇਹਨਾਂ ਦੇ ਅੰਦਰ ਬਹੁਤ ਜ਼ਿਆਦਾ ਗੁਣ ਹੈ ਔਰ ਇਹਨਾਂ ਦੇ ਅੰਦਰੋਂ ਜਿਹੜਾ ਇੱਕ ਹੇਟ ਮਟੀਰੀਅਲ ਸਾਡੇ ਖਿਲਾਫ ਇਸਤੇਮਾਲ ਹੋਇਆ ਹੈ, ਇੱਕ ਤਾਂ ਫੌਰੀ ਤੌਰ 'ਤੇ ਉਹਨੂੰ ਬੰਦ ਕੀਤਾ ਜਾਏ। ਪੰਜਾਬ ਬਹੁਤ ਆਲਾ ਜ਼ਰਫ ਹੈ, ਸਾਦਾ ਹੈ, ਆਲਾ ਜ਼ਰਫ ਹੈ, ਸੁਣ ਲੈਂਦਾ ਹੈ। ਪੰਜਾਬੀਆਂ ਦੇ ਖਾਣ 'ਤੇ, ਪੀਣ 'ਤੇ, ਪਹਿਨਣ 'ਤੇ ਬਹੁਤ ਹਾਸਾ ਠੱਠਾ ਮਜ਼ਾਕ। ਪੰਜਾਬ ਦਾ ਇਹਦੇ ਵਿੱਚ ਤੁਸੀਂ ਜੁਗਰਾਫੀਆਈ ਜਿਹੜੇ ਹਾਲਾਤ ਹੁੰਦੇ ਨਾ, ਮੌਸਮ ਹੁੰਦਾ ਉਹਦੇ ਵਿੱਚ, ਉਹਦੀ ਵਜ੍ਹਾ ਨਾਲ ਤੁਸੀਂ ਉਸ ਤਰ੍ਹਾਂ ਦੇ ਖੁੱਲ੍ਹਾ ਲਿਬਾਸ ਪਾਉਂਦੇ ਹੋ। ਪੰਜਾਬ ਨੰਗੇਜ ਨਹੀਂ ਹੈ, ਪੰਜਾਬ ਦੇ ਕਲਚਰ ਵਿੱਚ ਨੰਗੇਜ ਨਹੀਂ ਹੈ। ਚੁੰਨੀ, ਚਾਦਰ, ਪਗੜੀ ਇਹ ਸਾਡਾ ਹੁਸਨ ਹੈ। ਇਹ ਔਰ ਸਾਂਝ ਦੇ ਨਾਲ ਸਾਂਝਾ ਖਾਣਾ, ਇਹ ਵੀ ਸਾਡਾ ਜਿਹੜਾ ਨਾ ਉਹ ਸਾਡਾ ਹੁਸਨ ਹੈ। ਅਸੀਂ ਤੇ ਦੇਣ ਵਾਲਿਆਂ ਦੇ ਵਿੱਚੋਂ, ਅਸੀਂ ਵੰਡਣ ਵਾਲਿਆਂ ਦੇ ਵਿੱਚੋਂ, ਮਿਹਨਤ ਮੁਸ਼ੱਕਤ ਕਰਨ ਵਾਲੇ ਲੋਕ ਆ ਔਰ ਸਭ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਆ। ਅਸੀਂ ਸੁਣਨੇ ਵੀ ਆ, ਕਰਨੇ ਵੀ ਆ। ਸੋ
ਇੱਕ ਤੇ ਮੇਰਾ ਖਿਆਲ ਹੈ ਮੇਰਾ ਵੇਲਾ ਜਿਹੜਾ ਹੈ, ਬਸ ਮੈਂ ਆਪਣੀ ਗੱਲ ਨੂੰ ਮੁਕਾਉਂਦੇ ਹੋਇਆ, ਇੱਕ ਤੇ ਮੈਂ ਆਪਣੀ ਕਲਾਸ ਦੇ ਵਿੱਚ ਅਮੂਮਨ ਕਹਿੰਦੀ ਹੁੰਦੀ ਸੀ ਕਿ ਇਹ ਇੱਕ ਹਿਊਮਨ ਨੇਚਰ ਹੈ ਕਿ ਪੁੱਤਰਾਂ ਨੂੰ ਮਾਵਾਂ ਬੜੀਆਂ ਪਿਆਰੀਆਂ ਹੁੰਦੀਆਂ ਨੇ, ਅਤੇ ਜ਼ੁਬਾਨ ਬਚਾਈ ਅਤੇ ਪੁੱਤਰਾਂ ਨੇ ਬਚਾਉਣੀ ਹੈ, ਧੀਆਂ ਮਰ ਜਾਣੀਆਂ ਅਤੇ ਵਸਾਰ ਗਈਆਂ। ਅਤੇ ਉਹ ਇਹਨਾਂ ਪੁੱਤਰਾਂ ਨੂੰ ਸਲਾਮ ਹੈ ਜਿਨ੍ਹਾਂ ਇਹ ਜ਼ੁਬਾਨ ਸਾਂਭੀ। ਅਤੇ ਇਸ ਥੋੜ੍ਹਾ ਜਿਹਾ ਗਾਇਨਾਂ ਦੀ ਗੱਲ ਦੀ ਜਿਹੜੀ ਹੈ ਸਾਰ, ਉਹ ਪੰਜਾਬ ਦੀ ਧੀ ਨੇ ਵੀ ਰੱਖ ਲਈ, ਉਹਨਾਂ ਦਾ ਵੀ ਸ਼ੁਕਰੀਆ। ਅਤੇ ਚਲੋ ਦੇਰ ਬਾਅਦ ਸਮਝ ਆਈ, ਲੇਕਿਨ ਇਹ ਕਿ ਤੁਹਾਨੂੰ ਬਹੁਤ ਇਸ ਗੱਲ ਦੇ ਉੱਤੇ। ਔਰ ਦੂਜਾ, ਤੁਸੀਂ ਜਿਹੜੀ ਇੱਕ ਸਾਂਝ ਦੀ ਇੱਕ ਹੋਰ ਮਿਸਾਲ ਕਾਇਮ ਕੀਤੀ ਕਿ ਤੁਸੀਂ ਸਰ ਗੰਗਾ ਰਾਮ ਔਰ ਮਹਾਰਾਜਾ ਰਣਜੀਤ ਸਿੰਘ ਔਰ ਅਹਿਮਦ ਖਾਨ ਖਰਲ ਨੂੰ ਇਹਨਾਂ ਦੇ ਨਾਵੇਂ ਲਾਈ, ਉਹਨਾਂ ਨੂੰ ਇਹ ਸਮਰਪਿਤ ਕੀਤੀ। ਇਹ ਕਾਨਫਰੰਸ ਇਹ ਵੀ ਬਹੁਤ ਸਰਾਹਣਯੋਗ ਹੈ। ਤੁਸੀਂ ਦੇਖੋ ਦੁਨੀਆ ਦੇ ਬਾਹਰ ਦੇ ਮੁਲਕਾਂ ਦੇ ਵਿੱਚ ਤੁਸੀਂ ਜਿਹੜਾ ਉਹ ਕਲਚਰ ਹੈ ਕਿ ਉੱਥੇ ਇੱਕ ਬਕਾਏ ਬਾਹਮੀ ਦਾ, ਇੱਕ ਇੰਟਰਫੇਥ ਹਾਰਮਨੀ ਦਾ ਇੱਕ ਜਿਹੜਾ ਕਲਚਰ ਬਾਹਰ ਜਾ ਕੇ ਤੁਸੀਂ ਮੰਨਦੇ ਹੋ, ਤੁਸੀਂ ਸ਼ਾਇਦ ਉਹਨੂੰ ਜਿਹੜਾ ਪੰਜਾਬ ਦੇ ਵਿੱਚ ਸਦੀਆਂ ਤੋਂ ਰਾਈਜ ਸੀ ਉਹਨੂੰ ਰਿਵਾਈਵ ਕਰਨ ਦੀ ਵੱਲ ਤੁਸੀਂ ਪੈਰ ਵਧਾਇਆ। ਰੱਬ ਤੁਹਾਡੀ ਇਹਦੇ 'ਚ ਬਰਕਤ ਪਾਏ, ਕਿਉਂਕਿ ਬੜੇ ਦਿਲ ਕਰਨ ਦੇ ਨਾਲ ਹੀ ਬੜੀ ਸੋਚ ਨੂੰ ਤੁਸੀਂ ਅੱਗੇ ਉਹਦਾ ਪ੍ਰਚਾਰ ਕਰ ਸਕਦੇ ਹੋ। ਉਹਨੂੰ ਤੁਸੀਂ ਇਹ ਉਲੇਲ ਤੁਹਾਡੇ ਮਨਾਂ ਦੇ ਅੰਦਰ ਜਗੇਗੀ ਅਤੇ ਇਸ ਦੇਸ਼ ਦੀ, ਇਸ ਮੁਲਕ ਦੀ ਸਲਾਮਤੀ ਜਿਹੜੀ ਹੈ ਉਹ ਰਹੇਗੀ। ਇੱਕ ਦੁਆ ਦੇ ਨਾਲ ਇਜਾਜ਼ਤ ਚਾਹਾਂਗੀ। ਤੋਫੈਲ ਖਲਜ ਦਾ ਸ਼ੇਰ ਇੱਕ ਸਿਰਫ ਲਫ਼ਜ਼ ਦੀ ਤਾਰੀਫ ਦੇ ਨਾਲ ਕਿ ਮੇਰੇ ਦੇਸ਼ ਦੇ ਮਾਲਕਾ ਕੋਈ ਉਤਰੇ ਨਾ ਅਜ਼ਾਬ, ਤੇਰਾ ਵਸੇ ਕਾਬਾ ਸੋਹਣਿਆ, ਸਾਡਾ ਵਸਦਾ ਰਹੇ ਪੰਜਾਬ। ਮੈਂ ਦੀਪ ਜੀ ਹੋਰਾਂ ਨੂੰ, ਸਈਦਾ ਦੀਪ ਜੀ ਹੋਰਾਂ ਨੂੰ ਕਹਾਂਗਾ ਕਿ ਉਹ ਆਉਣ ਔਰ ਤੋਹਫਾ ਜਿਹੜਾ ਉਹ ਪੇਸ਼ ਕਰਨ। ਡਾਕਟਰ ਹਾਂ ਬਹੁਤ ਆਲਾ ਵੀ, ਬਲਕਿ ਤੂੰ ਵੀ ਆ ਜਾ ਉੱਤੇ ਵੀ। ਸ਼ਹਿਜ਼ਾਦ ਜੋਈਆ ਜਿਹੜਾ ਤੁਹਾਨੂੰ ਪਤਾ ਹੈ ਇਹ ਬੜਾ ਹੀ ਖੁਸ਼ ਰੰਗ ਬੰਦਾ ਹੈ, ਰੌਣਕੀ ਔਰ ਮੁਹੱਬਤੀ ਔਰ ਉਸਤਾਦ ਹੈ ਪੰਜਾਬੀ ਦੇ, ਔਰ ਡਾਕਟਰ ਸਾਹਿਬਾ ਦਾ ਸ਼ਾਗਿਰਦ ਨੇ। ਅਤੇ ਇਹ ਹੁਣ ਇੱਕ ਸਾਂਝੀ ਫੋਟੋ ਜਿਹੜੀ ਨਾ ਜੋਗਿੰਦਰ ਸ਼ਮਸ਼ੇਰ ਜੀ ਦੀ ਕਿਤਾਬ ਹੈ 1919 ਦਾ ਪੰਜਾਬ। ਉਹ ਰੋਲਟ ਐਕਟ ਦੇ ਬਾਰੇ ਜਿਹੜੀ ਪੰਜਾਬੀਆਂ ਦੀ ਮਜ਼ਾਹਮਤ ਹੈ ਔਰ ਜੋ ਕੁਝ ਉਸ ਵੇਲੇ ਵਾਪਰਿਆ ਬੀਤਿਆ ਉਹਦੇ ਬਾਰੇ ਅਸਲ ਹਕੀਕਤ ਜਿਹੜੀ ਹੈ ਨਾ, ਜਦੋਂ ਉਹਨਾਂ ਨੇ ਡਾਕੂਮੈਂਟਸ ਤੋਂ ਦੇਖ ਕੇ ਉਹ ਕੀਤੀ, ਉਹਦੇ ਉੱਪਰ ਆਧਾਰਿਤ ਹੈ ਉਹ ਕਿਤਾਬ। ਮੈਂ ਜਿਹੜੇ ਸਾਨੂੰ ਮਿਹਣੇ ਦਿੰਦੇ ਸਨ ਉਹ ਇਸ ਵਜ੍ਹਾ ਕਰਕੇ ਉਹਨਾਂ ਮਿਹਣਿਆਂ ਨੂੰ ਉਰਦੂ ਦੇ ਵਿੱਚ ਜਿਹੜਾ ਕਰਕੇ ਤਾਂ ਕਿ ਉਹ ਵੀ ਪੜ੍ਹ ਲੈਣ ਔਰ ਸਮਝ ਲੈਣ, ਉਹ ਕਿਤਾਬ ਉਰਦੂ 'ਚ ਤਰਜਮਾ ਕੀਤੀ। ਔਰ ਉਹ ਕਿਤਾਬ ਦਾ ਇੰਤਸਾਬ ਜਿਹੜਾ ਹੈ ਉਹ ਦੀਪ ਆਪਾ ਦੇ ਸਿਰ ਹੈ, ਉਹ ਇਹਨਾਂ ਦੇ ਨਾਮ ਹੈ। ਵਿੱਚ ਮੇਰਾ ਵੀ ਜ਼ਿਕਰ ਕਰ ਦਿਓ। ਉਹ 1919 ਦਾ ਪੰਜਾਬ ਜਿਹੜੀ ਉਹ ਮੈਨੂੰ ਕਿਤਾਬ, ਸੌਰੀ ਮਾਜ਼ਰਤ, ਉਹ ਮੈਨੂੰ ਕਿਤਾਬ ਅਫਜ਼ਲ ਸਾਹਰ ਨੇ ਆਖਿਆ ਕਿ ਇਹਨੂੰ ਦੇ ਦਿਓ, ਇਹਨੂੰ ਉਰਦੂ ਦੇ ਵਿੱਚ ਟਰਾਂਸਲੇਟ ਕਰ, ਇਹਦੀ ਲੋੜ ਹੈ। ਔਰ ਉਹਦਾ ਟਾਈਟਲ ਲਹੂ ਲਹੂ ਪੰਜਾਬ ਇਹਨੇ ਸੁਜੈਸਟ ਕੀਤਾ ਸੀ। ਅੱਜ ਔਰ ਕਿਤਾਬ ਮੈਂ ਲੈ ਕੇ ਆਇਆ ਸੀ ਇੰਡੀਆ ਤੋਂ। ਚਲੋ ਡਾਕਟਰ ਸਾਹਿਬਾ ਔਰ ਸਈਦਾ ਦੀਪ ਜੀ, ਸ਼ਹਿਜ਼ਾਦ ਜੋਈਆ ਔਰ ਮੇਰੇ ਵਾਸਤੇ ਤਾੜੀਆਂ ਮਾਰੋ। ਹਾਏ ਨੀ ਮਜਾਜ ਨੇ ਜਿਉਂਦੀ ਰਹਿ, ਬਖਤਾਂ ਆਲੀਆਂ ਤੇਰੇ ਤੇ ਮਾਣ ਹੈ ਸਾਨੂੰ। ਲਓ ਜੀ ਹੁਣ ਸੈੱਟ ਅਗਲਾ ਫਟਾਫਟ। ਅੱਛਾ 1 ਮਿੰਟ ਰੁਕਣਾ। ਅੱਛਾ ਜੀ। ਉਹ ਕੋਈ ਪਤਾ ਵੀ ਨਹੀਂ ਲੱਗਦਾ ਜਹਾਨ ਕਿਹੜੇ ਰੰਗ ਦਾ, ਕੁੜੀ ਵੀ ਨਹੀਂ ਸੰਗਦੇ ਤੇ ਮੁੰਡਾ ਵੀ ਨਹੀਂ ਸੰਗਦਾ, ਪਤਾ ਨਹੀਂ ਉਹ ਲੱਗਦਾ ਜਹਾਨ ਕਿਹੜੇ ਰੰਗ ਦਾ। ਮੈਂ ਫਾਰਵਰਡ ਵਾਲੇ ਬਟਨ ਉੱਤੇ ਹੱਥ ਰੱਖ ਬੈਠਾ। ਇਹਨਾਂ ਨੇ ਫਾਰਵਰਡ ਵਾਲੇ ਕੁੜੀ ਵੀ ਨਹੀਂ ਸਕਦੇ ਸੀ। ਉਹ ਜਦੋਂ ਹੌਲੀ ਜਿਹੇ ਨੂੰ ਤੇਰਾ ਨਾਮ ਥਾਂ ਮਰ ਜਾ ਹੁੰਦਾ ਨਾ ਵਿੱਚ, ਉਹ ਕਦੀ ਕਦੀ ਪੁਰਾਣੀਆਂ ਕੇਸਟਾਂ ਤਿਕ ਤਿਕ ਕਰਕੇ ਚੱਲ ਜਾਂਦੀਆਂ ਸਨ। ਅੱਛਾ
ਕਹਿੰਦੇ ਨੇ ਕਿ ਪਿੱਪਲ ਦੇ ਪਾਪਿਆ ਕਹੀ ਖੜ ਖੜ ਲਾਈ ਹੈ, ਗਏ ਨਹੀਂ ਪੁਰਾਣੇ ਰੁੱਤ ਨਵਿਆਂ ਦੀ ਆਈ ਹੈ। ਆ ਨਿੱਕੇ ਨਿੱਕੇ ਸਾਡੇ ਸਕੂਲਾਂ ਕਾਲਜਾਂ 'ਚ ਜਿਹੜੇ ਬੱਚੇ ਨੇ ਉਹ ਕਿਸ ਤਰ੍ਹਾਂ ਕੰਟਰੀਬਿਊਟ ਕਰ ਰਹੇ ਨੇ, ਕਿਸ ਤਰ੍ਹਾਂ ਆਪਣੀ ਬੋਲੀ ਨਾਲ ਜੁੜ ਰਹੇ ਨੇ ਔਰ ਤਕਰੀਰਾਂ ਕਰ ਰਹੇ ਨੇ, ਔਰ ਇੱਕ ਹੁਣ ਕਲਚਰ ਡਿਵੈਲਪ ਹੋ ਗਿਆ। ਇਸ ਹਵਾਲੇ ਦੇ ਨਾਲ ਇੱਕ ਕੰਪੀਟੀਸ਼ਨ ਰੱਖਿਆ ਗਿਆ ਇਹ ਪੰਜਾਬੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਮੌਕੇ 'ਤੇ ਪੂਰੇ ਪੰਜਾਬ ਦੇ ਵਿੱਚ। ਅਤੇ ਇਹ ਬੱਚਿਆਂ ਦਾ ਜਿਹੜਾ ਮੁਕਾਬਲਾ ਹੈ ਇਹਦੇ ਵਿੱਚ ਕੌਣ ਕਿਵੇਂ ਜਿੱਤਿਆ ਉਹ ਸਾਰੇ ਮਾਮਲੇ ਨੂੰ ਮੋਡਰੇਟ ਕਰਨ ਲਈ, ਕੰਡਕਟ ਕਰਨ ਲਈ ਮੈਂ ਸਾਡੇ ਸੂਝਵਾਨ ਕਹਾਣੀਕਾਰ ਮਿੱਤਰ ਅਲੀ ਉਸਮਾਨ ਬਾਜਵਾ ਉਹਨਾਂ ਨੂੰ ਮੈਂ ਕਹਾਂਗਾ ਕਿ ਉਹ ਆਉਣ ਔਰ ਆਪਣੀ ਉਹ ਸਾਰਾ ਕੁਝ ਸਾਡੇ ਰੂਬਰੂ ਕਰਾਉਣ। ਅੱਛਾ, ਇੱਕ ਹੋਰ ਹੈ ਜੀ ਰੋਹੇਲ ਅਹਿਮਦ ਸ਼ੇਖ ਮੁਹੰਮਦ ਰਹੀਮ, ਉਹਨਾਂ ਦਾ ਨੈਸ਼ਨਲ ID ਕਾਰਡ ਹੈ। ਉਹ ਜਿਹਦਾ ਵੀ ਹੋਵੇ, ਬਾਹਰ ਵੀ ਆਵਾਜ਼ ਜਾ ਰਹੀ ਹੈ ਅਤੇ ਜਿਹਦਾ ਵੀ ਹੋ ਗਿਆ ਉਹ ਲੈ ਲਵੇ, ਸ਼ਨਾਖਤੀ ਕਾਰਡ ਓਰੀਜਨਲ ਹੈ। ਜਿਨ੍ਹਾਂ ਪ੍ਰਾਹੁਣਿਆਂ ਦੀਆਂ ਕਾਰਾਂ ਬਾਹਰ ਸਾਹਮਣੇ ਖੜੀਆਂ ਨੇ ਅਤੇ ਕੁਝ ਵਾਰਡਨ ਆਏ ਨੇ ਅਤੇ ਉਹ ਫਿਰ ਉਠਾ ਕੇ ਲਿਜਾਣ ਲੱਗੇ ਨੇ ਅਤੇ ਫਿਰ ਪੈਸੇ ਵੀ ਦੇਣੇ ਪਏ ਸਨ। ਅਤੇ ਇਹ ਤਾਂ ਤੁਹਾਨੂੰ ਪਤਾ ਹੈ ਵੀ ਫਿਰ ਕਿਹਨੂੰ ਕਿੰਨੇ ਦੇਣੇ ਪੈਣੇ ਨੇ। ਅਤੇ ਜੇ ਆਪਣੀਆਂ ਕਾਰਾਂ ਸੰਭਾਲ ਲਓ ਤਾਂ ਮਿਹਰਬਾਨੀ। ਜੀ ਦੋਸਤੋ, ਅਸਲਾਮ ਅਲੈਕੁਮ। ਪੰਜਾਬੀ ਟਾਕਰੇ ਦਾ ਵੇਲਾ ਹੋ ਗਿਆ। ਇਹਦਾ ਅਸੀਂ ਪਹਿਲਾ ਰਾਊਂਡ ਕਰਾਇਆ, ਉਹਦੇ 'ਚ ਵੱਖ-ਵੱਖ ਯੂਨੀਵਰਸਿਟੀਆਂ ਕਾਲਜਾਂ ਦੇ ਬੱਚੇ ਸ਼ਾਮਿਲ ਹੋਏ, ਉਹਨਾਂ ਦੀ ਸਿਲੈਕਸ਼ਨ ਹੋਈ ਹੈ ਹੁਣ ਅੱਜ ਇਸ ਰਾਊਂਡ ਵਾਸਤੇ। ਜੇਹਲਮ ਤੋਂ ਲੈ ਕੇ ਤੇ ਸਮੁੰਦਰੀ ਤੱਕ ਦੇ ਬੱਚੇ ਜਿਹੜੇ ਨੇ ਇਸ ਕੰਪੀਟੀਸ਼ਨ ਦੇ ਵਿੱਚ ਸ਼ਾਮਿਲ ਹੋਏ ਨੇ ਔਰ ਅੱਜ ਵੇਖਾਂਗੇ ਕਿ ਉਹ ਨਵਾਂ ਰੰਗ ਕਿਵੇਂ ਦਾ ਬਣਾਉਂਦੇ ਨੇ। PNM ਦਾ ਅਗਰ ਕੋਈ ਸਾਥੀ ਇੱਥੇ ਮੌਜੂਦ ਹੈ ਤੇ ਜੇਹਲਮ ਵਾਲੇ ਬੱਚੇ ਨੂੰ ਕਹਿਣਾ ਕਿ ਹਾਲ ਦੇ ਅੰਦਰ ਆ ਜਾਏ। PNM ਵਾਲੇ ਸਾਥੀ ਇੱਥੇ ਅੰਦਰ ਵੀ ਮੌਜੂਦ ਨੇ, ਬਾਹਰ ਵੀ ਅਗਰ ਕਿਸੇ ਤੱਕ ਆਵਾਜ਼ ਜਾ ਰਹੀ ਹੈ, ਬਾਹਰ ਵੀ ਅਗਰ ਉਹ ਖੜਾ ਹੋਇਆ ਜੰਜੂ ਆ ਲੜਕਾ ਤੇ ਉਹ ਹਾਲ ਦੇ ਅੰਦਰ ਆ ਜਾਏ ਜਨਾਬ। ਸੋ ਜਨਾਬ, ਇਹ ਜਿਹੜਾ ਟਾਕਰਾ ਹੈ ਇਹਦਾ ਸਰਨਾਮਾ ਹੈ ਪੰਜ ਪਾਣੀਆਂ ਦੀ ਧਰਤੀ, ਕਦੇ ਹੜ੍ਹ ਤੇ ਕਦੇ ਸੋਕਾ। ਰੈਲੇਵੈਂਟ ਟੌਪਿਕ ਹੈ ਔਰ ਹਮੇਸ਼ਾ ਅਸੀਂ ਇਹ ਸਮਝਦੇ ਹਾਂ ਕਿ ਜਦੋਂ ਪੰਜਾਬੀ ਟਾਕਰੇ ਜਾਂ ਪੰਜਾਬੀ ਤਕਰੀਰ ਦੀ ਗੱਲ ਹੋਵੇ ਤਾਂ ਹਮੇਸ਼ਾ ਕਾਮੇਡੀ ਰੱਖ ਲਈ ਜਾਂਦੀ ਹੈ, ਹਾਸਾ ਖੇਡਾ ਰੱਖਿਆ ਜਾਂਦਾ। ਸੋਚਿਆ ਕਿ ਬਣਦਾ ਫੱਬਦਾ ਜਿਹੜਾ ਟੌਪਿਕ ਹੈ ਉਹਨੂੰ ਰੱਖਿਆ ਜਾਵੇ ਔਰ ਬੱਚਿਆਂ ਦੀ ਆਵਾਜ਼ ਵਿੱਚ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਇਸ ਮੁੱਦੇ ਉੱਤੇ ਕੀ ਗੱਲਬਾਤ ਹੋ ਸਕਦੀ ਹੈ। ਜੀ 3 ਮਿੰਟ ਮੈਕਸਿਮਮ ਨੇ। ਚੌਥੇ ਵਾਲ ਅਗਰ ਤੁਹਾਡਾ ਮਿੰਟ ਪਹੁੰਚਿਆ ਤੇ ਜ਼ਾਹਿਰ ਹੈ ਨੈਗੇਟਿਵ ਮਾਰਕਿੰਗ ਵੀ ਹੋ ਸਕਦੀ ਹੈ। ਤੁਸੀਂ ਆਪ ਹੀ ਕਰ ਲਓ, ਤੁਸੀਂ ਟੀਚਰ ਨਜ਼ਰ ਆ ਰਹੇ ਤੇ ਉਹ ਫੈਸਲ, ਹਾਂ ਫੈਸਲ ਇੱਥੇ ਉਹਨੂੰ ਕਿਹਾ ਸੀ ਕਾਗਜ਼ ਲੈ ਆਈ। ਅੱਛਾ ਜੀ, ਇੱਥੇ ਮੁੰਡਾ ਹੈ ਫੈਸਲ ਨਾਂ ਦਾ ਸਾਡਾ ਜੀ, ਉਗ ਤੇ ਸੱਜੇ ਖੱਬੇ ਵੇ ਤੇ ਦਿਸ ਪਵੇ। ਫੈਸਲ ਜਾਬਰ 3 ਅਦਦ ਪੈਨਸਲਾਂ ਔਰ 3 ਅਦਦ ਕਾਗਜ਼ ਤਿਆਰ ਕਰੋ ਔਰ ਸਾਡੇ ਮੁਅੱਜ਼ਜ਼ ਜੱਜਸ ਨੂੰ ਫੜਾ ਦਿਓ। ਸਾਡਾ ਬੋਲੇ ਨਾ ਵਕੀਲ ਉੱਕਾ ਚੰਦਰਾ ਨਹੀਂ, ਤੇਰੇ ਵੱਲੋਂ ਜੱਜ ਬੋਲਦਾ। ਸੋ ਇਹ ਉਹ ਜੱਜਸ ਨਹੀਂ ਗਏ, ਇਹ ਅਸਲ ਜੱਜਸ ਨੇ, ਸਹੀ ਤਰ੍ਹਾਂ ਫੈਸਲਾ ਕਰਨਗੇ। ਬਿਲਕੁਲ ਸਾਹਮਣੇ ਮਸੂਦ ਖਾਲਿਦ ਸਾਹਿਬ ਬੈਠੇ ਨੇ, ਉਹ ਆਪਣਾ ਕੋਈ ਮੈਸੇਜ ਵੇਖ ਰਹੇ ਨੇ, ਅਸੀਂ ਉਹਨਾਂ ਨੂੰ ਥੋੜ੍ਹੀ ਤਕਲੀਫ ਦੇਣੀ ਹੈ। ਵਨ ਆਫ ਦ ਜੱਜਸ ਸਾਡੇ ਮਸੂਦ ਖਾਲਿਦ ਸਾਹਿਬ ਹੋਣਗੇ, 3-4 ਤਕਰੀਰਾਂ ਸੁਣ ਕੇ ਉਹ ਫੈਸਲਾ ਕਰਨਗੇ।
ਕਿ ਕਿਹੜਾ ਬੱਚਾ ਜਾਂ ਬੱਚੀ ਅੱਜ ਬਾਜ਼ੀ ਮਾਰ ਗਿਆ। ਸ਼ਬਨਮ ਇਸਹਾਕ ਸਾਹਿਬਾ ਅਗਰ ਕਿਤੇ ਮੌਜੂਦ ਨੇ ਜਾਂ ਮੇਰੀ ਆਵਾਜ਼ ਉਹਨਾਂ ਤੱਕ ਜਾ ਰਹੀ ਹੈ ਤੇ ਕਾਈਂਡਲੀ ਹਾਲ ਦੇ ਅੰਦਰ ਆ ਜਾਣ। ਉਹ ਸਾਡੀਆਂ ਦੂਸਰੀ ਜੱਜ ਹੋਣਗੀਆਂ। ਤੇ ਤੀਸਰੇ ਸਾਡੇ ਜੱਜ ਜਿਹੜੇ ਨੇ ਉਹ ਜ਼ਹੀਰ ਵੱਟੂ ਸਾਹਿਬ ਨੇ ਗਵਰਨਮੈਂਟ ਕਾਲਜ ਯੂਨੀਵਰਸਿਟੀ ਤੋਂ। ਇਹ ਤਿੰਨੇ ਜੱਜ ਅੱਜ ਦਾ ਟਾਕਰਾ ਜਿਹੜਾ ਹੈ ਉਹਨੂੰ ਵੇਖਣਗੇ। ਮਸੂਦ ਖਾਲਦ ਸਾਹਿਬ ਨੂੰ ਗੁਜ਼ਾਰਿਸ਼ ਹੈ ਕਿ ਉਹ ਸਟੇਜ ਉੱਤੇ ਆ ਜਾਣ ਔਰ ਇੱਕ ਨਸ਼ਿਸ਼ ਸੰਭਾਲ ਲੈਣ। ਸ਼ਬਨਮ ਇਸਹਾਕ ਸਾਹਿਬਾ ਤੱਕ ਅਗਰ ਕੋਈ ਦੋਸਤ ਆਵਾਜ਼ ਪਹੁੰਚਾ ਦੇ। ਅਗਰ ਮੇਰੀ ਆਵਾਜ਼ ਹਾਲ ਤੋਂ ਬਾਹਰ ਵੀ ਜਾ ਰਹੀ ਹੈ ਵੱਡੀ ਸਕਰੀਨ ਥਾਣੀ ਤੇ ਤੁਹਾਡੇ ਤੱਕ ਆਵਾਜ਼ ਆ ਰਹੀ ਹੈ, ਮੈਡਮ ਕਾਈਂਡਲੀ ਥੋੜ੍ਹੀ ਦੇਰ ਲਈ ਹਾਲ 'ਚ ਆਉਣਾ। ਔਰ ਜ਼ਹੀਰ ਵੱਟੂ ਸਾਹਿਬ ਤੁਹਾਡੇ ਅੱਗੇ ਵੀ ਗੁਜ਼ਾਰਿਸ਼ ਹੈ ਕਿ ਤੁਸੀਂ ਵੀ ਨਸ਼ਿਸ਼ ਸੰਭਾਲ ਲਓ ਤਾਂ ਕਿ ਅਸੀਂ ਅੱਗੇ ਵਧੀਏ। ਜੀ ਦੋਸਤੋ, ਮੈਡਮ ਸ਼ਬਨਮ ਵਾਸਤੇ ਅਗਰ ਕੋਈ ਦੋਸਤ ਕਾਲ ਕਰ ਸਕੇ ਜਾਂ ਉਹਨਾਂ ਨੂੰ ਸੁਨੇਹਾ ਪਹੁੰਚਾ ਸਕੇ। ਲਓ ਜੀ, ਧੀਆਂ ਤੇ ਆਣੀਆਂ ਤੋਂ ਸ਼ੁਰੂ ਕਰਨਾ ਚਾਹੀਦਾ। ਅੰਗਰੇਜ਼ੀ ਵਾਲੇ ਕਹਿੰਦੇ ਨੇ ਲੇਡੀਜ਼ ਫਰਸਟ, ਲੇਕਿਨ ਪੰਜਾਬ ਵਾਲੇ ਕੀ ਕਰਦੇ ਨੇ ਕਿ ਉਹ ਕੋਈ ਸ਼ੈ ਲੈ ਕੇ ਜਾਣ ਘਰ ਤੇ ਪਹਿਲਾਂ ਧੀ ਦੇ ਹੱਥ ਫੜਾਉਂਦੇ ਨੇ ਕਿ ਇਹ ਤੂੰ ਵੰਡਣਾ ਜਾਂ ਤੇਰੀ ਮਾਲਕੀ ਹੈ। ਸੈਂਸ ਆਫ ਕਹਿ ਲਓ ਕਿ ਅਥਾਰਟੀ ਵੀ ਬਣਦੀ ਹੈ ਕਿਤੇ ਨਾ ਕਿਤੇ। ਸੋ ਅਸੀਂ ਸਮੁੰਦਰੀ ਤੋਂ ਟੁਰੀ ਇੱਕ ਪਾਰਟਿਸਿਪੈਂਟ ਤੋਂ ਸ਼ੁਰੂ ਕਰਾਂਗੇ। ਮੰਨਿਆ ਜਾਂਦਾ ਕਿ ਇਹਨੂੰ ਸਹਿ ਮੰਦਰੀ ਕਿਹਾ ਜਾਂਦਾ ਸੀ, ਯਾਨੀ 3 ਮੰਦਰਾਂ ਦੀ ਥਾਂ ਜਿਹੜੀ ਮੁੜ ਕੇ ਸਮੁੰਦਰੀ ਬਣ ਗਈ। ਇਹ ਵਨ ਆਫ ਦਾ ਕਹਿ ਲਓ ਕਿ ਨੈਰੇਟਿਵ ਹੈ ਹਿਸਟਰੀ ਦਾ। ਤੇ ਤੀਸਰੀ ਜੱਜ ਇੰਜੀ ਪਹੁੰਚਦੀਆਂ ਨੇ ਤੇ ਅਸੀਂ ਬੁਲਾਵਾਂਗੇ ਅਜ਼ਿਲੇ ਫਾਤਮਾ ਨੂੰ। ਹੜ੍ਹ ਦੇ ਬਾਰੇ ਗੱਲ ਥੋੜ੍ਹੀ ਜਿਹੀ ਕਰ ਲਈ ਜਾਏ ਕਿ ਪਿਛਲੀ ਦਫਾ ਤੇ ਕਿਹਾ ਗਿਆ ਕਿ ਪਤਾ ਨਾ ਲੱਗਾ ਤੇ ਪਾਣੀ ਅਚਾਨਕ ਇੰਡੀਆ ਨੇ ਛੱਡਤਾ ਤੇ ਪਤਾ ਨਹੀਂ ਕੀ ਹੋ ਗਿਆ। ਇਸ ਵਾਰੀ ਤੇ ਪਹਿਲੇ ਹੀ ਸੰਕੇਤ ਆ ਰਹੇ ਨੇ ਤੇ ਗਵਰਨਮੈਂਟ ਵੱਲੋਂ ਹਾਲੇ ਤੱਕ ਕੋਈ ਪਲਾਨ ਸਾਹਮਣੇ ਨਹੀਂ ਹੈ ਕਿ ਕੀ ਕਰਨਾ, ਕਿਸ ਤਰ੍ਹਾਂ ਬਚਣਾ ਜਾਂ ਕੋਈ ਵੀ ਫਿਊਚਰ ਵਾਸਤੇ ਪਲਾਨ ਹਾਲੇ ਤੱਕ ਤੇ ਨਹੀਂ ਹੈ। ਕਿੰਨੇ ਕਰੋੜ ਲੋਕ ਗੁਰਬਤ ਦੀ ਲਕੀਰ ਤੋਂ ਥੱਲੇ ਗਏ ਨੇ ਇਸ ਹੜ੍ਹ ਤੋਂ ਬਾਅਦ ਪੰਜਾਬ ਦੇ ਵਿੱਚ, ਉਹ ਇੱਕ ਵੱਖਰਾ ਆਲਮੀਆ ਹੈ। ਕਿੰਨਾ ਲਾਈਫ ਸਟਾਕ ਤਬਾਹ ਹੋਇਆ, ਕਿੰਨੀ ਫਸਲ ਤਬਾਹ ਹੋਈ, ਕਿੰਨੀਆਂ ਪੈਲੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਜਿਹੜਾ ਹੈ ਅੱਜ ਵੀ ਖੋਬਾ ਐਵੇਂ ਦਾ ਬਣਿਆ ਕਿ ਫਸਲ ਹੋ ਨਹੀਂ ਸਕਦੀ। ਕੁਝ ਲੋਕਾਂ ਦੇ ਟਰੈਕਟਰ ਜਿਹੜੇ ਨੇ ਉਹ ਦਰਿਆਵਾਂ ਦੇ ਵਿੱਚ ਹੀ ਨੱਪੇ ਗਏ। ਉਹ ਮੈਟਲ ਡਿਟੈਕਟਰ ਲੈ ਕੇ ਲੱਭਦੇ ਰਹੇ। ਉਹਨਾਂ ਦੇ ਡੇਰੇ, ਟਰੈਕਟਰ, ਹੱਲਾਂ, ਹਰ ਸ਼ੈ ਨੱਪੀ ਗਈ। ਪਰ ਪੰਜਾਬ ਵਾਸੀ ਜਿਹੜੇ ਨੇ, ਖਾਸ ਕਰ ਅਰਬਨ ਏਰੀਆ 'ਚ ਰਹਿਣ ਵਾਲੇ, ਉਹਨਾਂ ਨੂੰ 14 ਰੁਪਏ ਦੀ ਰੋਟੀ ਚਾਹੀਦੀ ਹੈ ਜਿਵੇਂ ਵੀ ਪਹੁੰਚੇ। ਇੰਨਾ ਵਿਤਕਰਾ ਜਦੋਂ ਪਿੰਡ ਔਰ ਸ਼ਹਿਰ 'ਚ ਹੋਵੇਗਾ ਤੇ ਕਿਸਾਨ ਇੱਕ ਦਿਨ ਕਣਕ ਬੀਜਣੀ ਛੱਡ ਦੇਗਾ। ਫਿਰ ਤੁਸੀਂ ਬਾਹਰੋਂ ਕਣਕ ਮੰਗਾਓਗੇ, 50 ਰੁਪਏ ਦੀ ਰੋਟੀ ਖਾਓਗੇ ਔਰ ਬਦਦੁਆਵਾਂ ਦੋਗੇ ਕਿਸਾਨਾਂ ਨੂੰ ਹੀ ਕਿ ਉਹ ਆਲਸੀ ਨੇ, ਉਹ ਕੁਝ ਨਹੀਂ ਕਰਦੇ। ਚੜ੍ਹਦੇ ਵੱਲ ਕਿਸਾਨ ਖੁਦਕੁਸ਼ੀਆਂ ਕਰਦੇ ਨਜ਼ਰ ਆਉਂਦੇ ਨੇ ਔਰ ਲਹਿੰਦੇ ਵੱਲ ਜਿਹੜਾ ਹੈ ਇੰਨੇ ਹੀ ਪੈਸੇ ਬੋਝੇ 'ਚ ਨਹੀਂ ਰਹਿ ਗਏ ਕਿ ਅਗਲੀ ਖਾਦ ਪਾ ਲੈਣ, ਅਗਲੀ ਸਪਰੇਅ ਕਰ ਲੈਣ। ਹਰ ਵਾਰੀ ਵਾਅਦਾ ਕੀਤਾ ਜਾਂਦਾ ਤੁਹਾਡਾ ਰੇਟ ਚੰਗਾ ਲੱਗੇਗਾ, ਤੁਸੀਂ ਕਣਕ ਬੀਜੋ, ਝੋਨਾ ਬੀਜੋ, ਪਰ ਅਖੀਰ ਉਹੀ ਹੁੰਦੀ ਹੈ। ਤਗੜੇ ਦਾ 100 ਤੇ ਮਾੜਾ ਕਿਸ ਪਾਸੇ ਜਾਵੇ। ਮਾੜੇ ਦੀ ਆਵਾਜ਼ ਬਣਨ ਵਾਸਤੇ ਅਸੀਂ ਇਹ ਟਾਕਰਾ ਰੱਖਿਆ। 5 ਪਾਣੀਆਂ ਦੀ ਧਰਤੀ, ਕਦੇ ਹੜ੍ਹ ਤੇ ਕਦੇ ਸੋਕਾ। ਇਸ ਥਾਣੀ ਹੋ ਸਕਦਾ ਸਰਕਾਰਾਂ ਤੱਕ ਗੱਲ ਪਹੁੰਚ ਜਾਏ, ਆਮ ਲੋਕਾਈ ਤੱਕ ਗੱਲ ਪਹੁੰਚ ਜਾਏ। ਜਿਹੜੇ ਸੋਸ਼ਲ ਮੀਡੀਆ 'ਤੇ ਬਾਲ ਦਿਨ ਰਾਤ ਬੈਠੇ ਰਹਿੰਦੇ ਨੇ, ਉਹ ਕੋਈ ਕਿਸਾਨ ਦੀ ਵੀ ਵਿੱਚੋਂ ਗੱਲ ਕਰ ਲਏ, ਕੋਈ ਹੈਸ਼ਟੈਗ ਕਿਸਾਨ ਦਾ ਵੀ ਚੱਲ ਜਾਏ ਟਵਿੱਟਰ ਉੱਤੇ, ਐਕਸ ਉੱਤੇ। ਜਨਰੇਸ਼ਨ ਜੀ ਜਜ਼ਬਾਤੀ ਹੋ ਕੇ ਨੇਪਾਲ ਔਰ ਬੰਗਲਾਦੇਸ਼ ਦੀਆਂ ਕਹਾਣੀਆਂ ਵੇਖਦੀ ਏ। ਚੜ੍ਹਦੇ ਲੈਂਦੇ ਵੱਲ ਵੀ ਕੋਈ ਜਨਰੇਸ਼ਨ ਜੀ ਵੱਸਦੀ ਏ, ਉਹ ਇਸ ਮਸਲੇ ਨੂੰ ਸਮਝ ਲਏ ਸ਼ਾਇਦ। ਸੋ ਇਹ ਸਾਡੇ ਮਨ ਵਿੱਚ ਸੀ, ਇਹ ਸਾਡੇ ਫਿਊਚਰ ਪਲਾਨ ਸਨ। ਆਸ ਕਰਦੇ ਹਾਂ ਕਿ ਇਹ ਮਾਮਲਾ ਹੋ ਜਾਏ। ਡਾਕਟਰ ਸ਼ਬਨਮ ਅਗਰ ਆ ਗਈਆਂ ਨੇ, ਕਾਈਂਡਲੀ ਸਟੇਜ ਉੱਤੇ ਆ ਜਾਣਾ ਔਰ ਆਪਣੀ ਨਸ਼ਿਸ਼ ਸੰਭਾਲ ਲਓ ਤਾਂ ਕਿ ਅਸੀਂ ਆਪਣੀ ਪਹਿਲੀ ਪਾਰਟਿਸਿਪੈਂਟ ਨੂੰ ਬੁਲਾਈਏ।
ਬਸ ਠੀਕ। ਲਓ ਜੀ, ਸਿੱਕਾ ਰਾਜੁਲ ਵਕਤ ਦੇ ਮੁਤਾਬਕ 5000 ਜੁਰਮਾਨਾ ਦੱਸਿਆ ਜਾਂਦਾ ਪਾਕਿਸਤਾਨੀ ਰੁਪਈਆਂ 'ਚ। ਜਿਹੜੇ ਲੋਕ ਬਾਹਰੋਂ ਆਏ ਨੇ ਉਹਨਾਂ ਦੀ ਤਾਂ ਗੱਡੀ ਮੇਰਾ ਨਹੀਂ ਖਿਆਲ ਹੋਵੇਗੀ ਕਿ ਉਹ ਇੱਥੇ ਗੱਡੀ ਅਮਰੀਕਾ ਕੈਨੇਡਾ ਤੋਂ ਤਾਂ ਨਹੀਂ ਲੈ ਕੇ ਆਏ ਹੋਣੇ। ਲੋਕਲ ਜਿਹੜੇ ਲੋਕ ਨੇ ਸਾਡੇ ਪਾਕਿਸਤਾਨੀ ਪੰਜਾਬੀ, ਉਹਨਾਂ ਦੀਆਂ ਖਲੋਤੀਆਂ ਹੋਣੀਆਂ ਨੇ। ਤੇ ਜਨਾਬ ਜੇ 5000 ਬਚਾਉਣਾ ਜੇ ਤੇ ਗੱਡੀਆਂ ਆਪਣੀਆਂ ਚੈੱਕ ਕਰ ਲਓ ਔਰ ਕਿਸੇ ਖੂੰਜੇ ਲਾ ਲਓ। ਲਓ ਜੀ, ਸ਼ੁਰੂ ਕਰਨੇ ਆ। ਪਹਿਲੀ ਪਾਰਟਿਸਿਪੈਂਟ ਨੂੰ ਬੁਲਾਉਂਦੇ ਆ। ਸਮੁੰਦਰੀ ਤੋਂ ਇਹਨਾਂ ਦਾ ਤਾਲੁਕ ਹੈ, ਨਾਂ ਇਹਨਾਂ ਦਾ ਜ਼ਿਲ੍ਹੇ ਫਾਤਮਾ। ਤੁਸੀਂ ਜੇ ਢੇਰ ਸਾਰੀਆਂ ਤਾੜੀਆਂ ਮਾਰੋਗੇ ਤੇ ਕੁੜੀ ਦਾ ਦਿਲ ਵੱਡਾ ਹੋਵੇਗਾ, ਜੋਸ਼ੋ ਜਜ਼ਬਾ ਵਧੇਗਾ ਉਹਦਾ, ਤੇ ਉਹ ਸਟੇਜ ਉੱਤੇ ਆ ਕੇ ਆਪਣੀ ਤਕਰੀਰ ਕਰੇਗੀ ਜੀ। 3 ਤੋਂ 4 ਮਿੰਟ ਦੇ ਵਿੱਚ ਇਹਨੂੰ ਤੁਸੀਂ ਖ਼ਤਮ ਕਰਨਾ। ਜੇ ਤੁਸੀਂ ਇੱਥੋਂ ਐਗਜ਼ਿਟ ਕੀਤਾ ਤੇ ਫਿਰ ਜ਼ਾਹਿਰ ਹੈ ਉਹ ਬੈਠੇ ਨੇ ਜੱਜ। ਆਓ ਜੀ। ਉੱਚੀ ਪੀੜ੍ਹੀ ਤੇ ਬੈਠੇ ਪ੍ਰਧਾਨ ਜੀ ਤੇ ਵੱਖ-ਵੱਖ ਦੇਸ਼ਾਂ ਤੋਂ ਆਏ ਪ੍ਰਾਹੁਣਿਆਂ ਨੂੰ ਅਸਲਾਮ ਅਲੈਕੁਮ ਤੇ ਸਤਿ ਸ੍ਰੀ ਅਕਾਲ। ਅਸੀਂ ਕਾਤਲ ਬਣ ਗਏ ਫਿਤਰਤ ਦੇ, ਸਾਡੇ ਹੱਥ ਲਹੂ ਨਾਲ ਰੰਗੇ ਨੇ। ਅਸੀਂ ਕਾਤਲ ਬਣ ਗਏ ਫਿਤਰਤ ਦੇ, ਸਾਡੇ ਹੱਥ ਲਹੂ ਨਾਲ ਰੰਗੇ ਨੇ। ਹਾਂ, ਇਸੇ ਲਈ ਰੱਬ ਸੱਚੇ ਨੇ, ਸਾਡੇ ਸਾਹ ਸੂਲੀ ਤੇ ਟੰਗੇ ਨੇ। ਹਾਂ, ਇਸੇ ਲਈ ਰੱਬ ਸੱਚੇ ਨੇ, ਸਾਡੇ ਸਾਹ ਸੂਲੀ ਤੇ ਟੰਗੇ ਨੇ। ਪ੍ਰਧਾਨ ਜੀ, ਅੱਜ ਦੇ ਇਸ ਇਕੱਠ ਵਿੱਚ ਮੈਂ ਜਿਸ ਮੌਜੂ ਬਾਰੇ ਵਿਚਾਰ ਸਾਂਝੇ ਕਰਨ ਲੱਗੀ ਹਾਂ ਉਹ ਸਾਡੇ ਪੰਜਾਬ ਦਾ ਦਰਦ ਵੀ, ਸਾਡੇ ਲੇਖ ਵੀ ਤੇ ਸਾਡੀ ਅਜ਼ਮਾਇਸ਼ ਵੀ। 5 ਪਾਣੀਆਂ ਦੀ ਧਰਤੀ, ਕਦੇ ਹੜ੍ਹ ਤੇ ਕਦੇ ਸੋਕਾ। ਪ੍ਰਧਾਨ ਜੀ, ਕੁਦਰਤ ਦਾ ਨਿਜ਼ਾਮ ਹਮੇਸ਼ਾ ਬਰਾਬਰੀ ਉੱਤੇ ਕਾਇਮ ਰਹੇ, ਪਰ ਦੁੱਖ ਦੀ ਗੱਲ ਇਹ ਕਿ ਇਨਸਾਨ ਦੀਆਂ ਲਾਪਰਵਾਹੀਆਂ, ਰੁੱਖਾਂ ਦੀਆਂ ਕਟਾਈਆਂ ਤੇ ਮਾਹੌਲ ਦੀ ਗੰਦਗੀ ਨੇ ਕੁਦਰਤ ਦੇ ਇਸ ਬਰਾਬਰੀ ਦੇ ਨਿਜ਼ਾਮ ਨੂੰ ਚੋਖਾ ਨੁਕਸਾਨ ਪਹੁੰਚਾਇਆ। ਅਸੀਂ ਕੁਝ ਇਹੋ ਜਿਹੀਆਂ ਗੈਸਾਂ ਬਣਾ ਲਈਆਂ ਜਿਹਦੇ ਨਾਲ ਓਜ਼ੋਨ ਦੀ ਲਹਿਰ ਇੰਨੀ ਖਤਰਨਾਕ ਹੋ ਗਈ ਹੈ, ਉਹ ਸਿੱਧੀਆਂ ਲਹਿਰਾਂ ਸਾਡੇ ਵੱਲ ਨੂੰ ਆ ਰਹੀਆਂ ਨੇ, ਜਿਹਦੇ ਖਤਰਨਾਕ ਨਤੀਜੇ ਸਾਹਮਣੇ ਆ ਰਹੇ ਨੇ। ਪ੍ਰਧਾਨ ਜੀ, ਪੰਜਾਬ ਉਹ ਧਰਤੀ ਹੈ ਜਿਸ ਨੂੰ ਰੱਬ ਸੋਹਣੇ ਨੇ 5 ਦਰਿਆਵਾਂ ਵਰਗੀ ਵੱਡੀ ਨਿਮਤ ਦਿੱਤੀ। ਹਰ ਪਾਸੇ ਹਰਿਆਵਲ ਮਿਹਨਤੀ ਲੋਕ ਝੁੰਮਰ ਪਾਉਂਦੇ ਹੋਏ ਖੇਤ, ਪਰ ਦੁੱਖ ਦੀ ਗੱਲ ਇਹ ਕਿ ਪੰਜਾਬ ਮੌਸਮਿਆਤੀ ਤਬਦੀਲੀ ਦੇ ਘੇਰੇ ਵਿੱਚ ਇੰਨਾ ਫਸਦਾ ਜਾ ਰਿਹਾ ਹੈ। ਕਦੇ ਪਾਣੀ ਇੰਨਾ ਚੋਖਾ ਕਿ ਬਸਤੀਆਂ ਦੀਆਂ ਬਸਤੀਆਂ ਡੁੱਬ ਜਾਣ, ਤੇ ਕਦੇ ਇੰਨਾ ਸੋਕਾ ਕਿ ਜ਼ਮੀਨ ਪਾਣੀ ਨੂੰ ਤਰਸ ਜਾਵੇ। ਸ਼ਾਨਾ ਵਾਲਿਓ, ਜਿੱਥੋਂ ਤੀਕਰ ਹੜ੍ਹ ਦਾ ਤਾਲੁਕ ਹੈ, ਪਿਛਲੇ ਕਈ ਵਰ੍ਹਿਆਂ ਤੋਂ ਹਰ ਸਾਲ ਪੰਜਾਬ ਵਿੱਚ ਅਜ਼ਾਬ ਦੀ ਸੂਰਤ ਨਾਜ਼ਲ ਹੋ ਰਹੀ ਹੈ। ਇਸ ਸਾਲ ਆਉਣ ਵਾਲੇ ਹੜ੍ਹ ਦੇ ਨਤੀਜੇ ਵਿੱਚ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਦੀ ਰਿਪੋਰਟ ਦੇ ਮੁਤਾਬਿਕ ਪੰਜਾਬ ਵਿੱਚ 745 ਬੰਦੇ ਫੌਤ ਹੋਏ, 50,000 ਤੋਂ ਵੱਧ ਜਾਨਵਰ ਹੜ੍ਹ ਵਿੱਚ ਰੁੜ ਗਏ, 45 ਲੱਖ ਲੋਕ ਬੇਰੁਜ਼ਗਾਰ ਹੋਏ ਤੇ ਪੰਜਾਬ ਦੇ 4000 ਤੋਂ ਵੱਧ ਪਿੰਡ ਮੁਤਾਸਰ ਹੋਏ। ਪ੍ਰਧਾਨ ਜੀ, ਇਸ ਗੱਲ ਦੀ ਗਵਾਹੀ ਪੰਜਾਬੀ ਪ੍ਰਚਾਰ ਤੇ ਪੰਜਾਬੀ ਲਹਿਰਾਂ ਵਾਲੇ ਵੀ ਦੇਖ ਸਕਦੇ ਨੇ, ਜਿਨ੍ਹਾਂ ਨੇ ਆਪਣੀ ਅੱਖੀਂ ਇਹ ਸਭ ਦੇਖਿਆ। ਪ੍ਰਧਾਨ ਜੀ, ਆਖਰ ਇਹ ਸਭ ਕਿਦੋਂ ਤੀਕਰ ਸਾਡੇ ਨਾਲ ਹੁੰਦਾ ਰਹੇਗਾ? ਕਿਦੋਂ ਤੀਕਰ ਅਸੀਂ ਪੰਜਾਬੀਆਂ ਦੀਆਂ ਲਾਸ਼ਾਂ ਚੁੱਕਦੇ ਰਵਾਂਗੇ? ਕਿਦੋਂ ਤੀਕਰ ਆਪਣਾ ਮਾਲ ਡੰਗਰ ਪਾਣੀ ਦੇ ਹਵਾਲੇ ਕਰਦੇ ਰਵਾਂਗੇ? ਸਾਡੀ ਕਿਸਮਤ ਕਿਦੋਂ ਬਦਲੇਗੀ? ਅਸੀਂ ਸੌਂਗੇ ਅੱਖਾਂ ਮੀਟ ਕੇ, ਨਹੀਂ ਕੀਤੀ ਸੋਚ ਵਿਚਾਰ। ਅਸੀਂ ਸੌਂਗੇ ਅੱਖਾਂ ਮੀਟ ਕੇ, ਨਹੀਂ ਕੀਤੀ ਸੋਚ ਵਿਚਾਰ। ਅਸੀਂ ਕੀ ਕਹੀਏ ਅੱਜ ਸਿੰਧੂਆ, ਸਾਨੂੰ ਕਿੱਥੋਂ ਆਈ ਹਾਰ? ਕਦੀ ਪਾਣੀ ਸਾਨੂੰ ਵੰਡਦੇ, ਕਦੀ ਵੰਡਦੀ ਏ ਸਰਕਾਰ। ਅਸੀਂ ਕਿੰਨੀ ਵਾਰ ਹਾਂ ਉਜੜੇ, ਨਹੀਂ ਕੀਤਾ ਬੈਠ ਹਿਸਾਬ। ਕੋਈ ਦੱਸੇ ਵਾਰਸ ਸ਼ਾਹ ਨੂੰ, ਤੇਰਾ ਡੁੱਬ ਚੱਲਿਆ ਪੰਜਾਬ, ਤੇਰਾ ਡੁੱਬ ਚੱਲਿਆ ਪੰਜਾਬ। ਪ੍ਰਧਾਨ ਜੀ, ਦੂਜੇ ਪਾਸੇ ਸੋਕਾ ਵੀ ਸਾਡੀ ਜਾਨ ਲਈ ਜਾਂਦਾ। ਮੌਸਮਿਆਤੀ ਤਬਦੀਲੀ ਨਾ ਸਿਰਫ ਸੋਕੇ ਵਿੱਚ ਵਾਧਾ ਕਰ ਰਹੀ ਹੈ, ਬਲਕਿ ਦਰਿਆਵਾਂ ਵਿੱਚ ਪਾਣੀ ਦੀ ਪੱਧਰ ਵਿੱਚ 40% ਕਮੀ ਦਾ ਕਾਰਨ ਹੈ। ਵਰਲਡ ਬੈਂਕ ਦੀ ਤਾਜ਼ਾ ਰਿਪੋਰਟ ਦੇ ਮੁਤਾਬਿਕ ਪਾਕਿਸਤਾਨ 96% ਆਪਣਾ ਪਾਣੀ ਜ਼ਾਇਆ ਕਰਕੇ ਦੁਨੀਆ ਦਾ ਵੱਡਾ ਪਾਣੀ ਜ਼ਾਇਆ ਕਰਨ ਵਾਲਾ ਮੁਲਕ ਬਣ ਗਿਆ ਹੈ, ਜੋ ਕਿ ਸਮੇਂ ਵਿੱਚ ਵੱਡੀ ਲਾਮ ਵੀ ਹੋ ਸਕਦੀ ਹੈ। ਕਿਸੇ ਸ਼ਾਇਰ ਨੇ ਕੀ ਕਮਾਲ ਲਿਖਿਆ ਹੈ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਲੱਗਦੇ ਨੇ ਮਾਵਾਂ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਲੱਗਦੇ ਨੇ ਮਾਵਾਂ। ਕੁਝ ਰੁੱਖ ਨੂਹਾਂ ਦੀਆਂ ਵਰਗੇ, ਕੁਝ ਰੁੱਖ ਵਾਂਗ ਭਰਾਵਾਂ। ਕੁਝ ਰੁੱਖ ਮੇਰੇ ਬਾਬੇ ਵਾਣਕਣ ਪੱਤਰ ਟਾਵਾਂ ਟਾਵਾਂ। ਕੁਝ ਰੁੱਖ ਮੇਰੀ ਦਾਦੀ ਵਰਗੇ ਚੂਰੀ ਪਾਵਣ ਕਾਵਾਂ।
ਪ੍ਰਧਾਨ ਜੀ, ਦੁਨੀਆ ਭਰ ਵਿੱਚ ਪਾਣੀ ਇੰਨੀ ਛੇਤੀ ਨਾਲ ਮੁੱਕਦਾ ਜਾ ਰਿਹਾ ਹੈ। ਪੰਜਾਬ ਦੇ ਪਾਣੀ ਦਾ ਬੈੱਡ ਇੰਨਾ ਛੇਤੀ ਥੱਲੇ ਨੂੰ ਜਾ ਰਿਹਾ ਹੈ। ਇਹ ਬੈੱਡ ਜਿਹੜਾ 70 ਤੋਂ 80 ਫੁੱਟ ਨੀਵਾਂ ਸੀ, ਵੱਡਿਆਂ ਸ਼ਹਿਰਾਂ ਵਿੱਚ ਸੈਂਕੜਾਂ ਦੇ ਹਿਸਾਬ ਨਾਲ ਥੱਲੇ ਨੂੰ ਜਾ ਰਿਹਾ ਹੈ। ਇਹਦੇ ਕਰਕੇ ਸਾਡੀ ਜ਼ਮੀਨ ਸੋਕੇ ਦਾ ਸ਼ਿਕਾਰ ਹੋ ਰਹੀ ਹੈ। ਸ਼ਾਨਾ ਵਾਲਿਓ, ਆਖਰ ਇਹ ਸਭ ਕਿਦੋਂ ਤੱਕ ਸਾਡੇ ਨਾਲ ਹੁੰਦਾ ਰਹੇਗਾ? ਇਹਦਾ ਕਰਕੇ ਵਾਈ ਬੀਜੀ ਘਟ ਜਾਵੇਗੀ, ਲੋਕ ਬੇਰੁਜ਼ਗਾਰ ਹੋ ਜਾਣਗੇ, ਲੋਕਾਂ ਨੂੰ ਖਾਣ ਪੀਣ ਨੂੰ ਕੁਝ ਨਹੀਂ ਲੱਭੇਗਾ। ਇਹਦੇ ਨਤੀਜੇ ਵਿੱਚ ਲੋਕ ਹਾਊਸਿੰਗ ਸੁਸਾਇਟੀਆਂ ਬਣਾਉਣਗੇ, ਹਰਿਆਵਲ ਘਟ ਜਾਵੇਗੀ ਤੇ ਲੋਕਾਂ ਦੀ ਜ਼ਿੰਦਗੀ ਅਜ਼ਾਬ ਬਣ ਜਾਵੇਗੀ। ਮੈਂ ਦਰਿਆਵਾਂ ਦਾ ਹਾਣੀ ਸਾਂ, ਮੈਂ ਦਰਿਆਵਾਂ ਦਾ ਹਾਣੀ ਸਾਂ, ਤਰਨੇ ਪੈ ਗਏ ਖਾਲ ਨਿਮਾਏ। ਪ੍ਰਧਾਨ ਜੀ, ਹੜ੍ਹ ਤੇ ਸੋਕੇ ਨੂੰ ਉਦੋਂ ਹੀ ਰੋਕਿਆ ਜਾ ਸਕਦਾ ਹੈ ਜਦੋਂ ਅਸੀਂ ਹੋਰ ਜੰਗਲ ਲਾਵਾਂਗੇ, ਦਰਿਆਵਾਂ ਦੀ ਸਫਾਈ ਕਰਾਂਗੇ, ਦਰਿਆਵਾਂ ਦੇ ਕੰਢੇ ਪੱਕੇ ਕਰਾਂਗੇ, ਦਰਿਆਵਾਂ ਨੂੰ ਉਹਨਾਂ ਦੀ ਜ਼ਮੀਨ ਵਾਪਸ ਕਰਾਂਗੇ, ਵਾਈ ਬੀਜੀ ਦਾ ਨਵਾਂ ਨਿਜ਼ਾਮ ਲਿਆਵਾਂਗੇ ਤਾਂ ਕਿ ਲੋਕ ਬੇਰੁਜ਼ਗਾਰੀ ਤੋਂ ਬਚ ਸਕਣ। ਆਖਰ ਤੇ ਇਹੀ ਦੁਆ ਕਰਾਂਗੀ, ਮੇਰੇ ਦੇਸ਼ ਦੇ ਮਾਲਕਾ ਕੋਈ ਉਤਰੇ ਨਾ ਅਜ਼ਾਬ, ਮੇਰੇ ਦੇਸ਼ ਦੇ ਮਾਲਕਾ ਕੋਈ ਉਤਰੇ ਨਾ ਅਜ਼ਾਬ। ਤੇਰਾ ਵਸੇ ਕਾਬਾ ਸੋਹਣਿਆ, ਮੇਰਾ ਵਸਦਾ ਰਹੇ ਪੰਜਾਬ, ਤੇਰਾ ਵਸੇ ਕਾਬਾ ਸੋਹਣਿਆ, ਮੇਰਾ ਵਸਦਾ ਰਹੇ ਪੰਜਾਬ। ਲਓ ਜੀ, ਇਹ ਸਨ ਜ਼ਿਲ੍ਹੇ ਫਾਤਮਾ ਔਰ ਕੁੜੀ ਦੀ ਆਵਾਜ਼ ਵਿੱਚ ਕਾਟ ਸੀ, ਗੱਲ ਦੇ ਵਿੱਚ ਤਾਕਤ ਸੀ, ਆਥੈਂਟਿਸਿਟੀ ਜਿਹਨੂੰ ਤੁਸੀਂ ਅੰਗਰੇਜ਼ੀ ਵਾਲੇ ਕਹਿੰਦੇ ਹੋ। ਵੇਖਦੇ ਹਾਂ ਕਿ ਹੁਣ ਅਗਲਾ ਪਾਰਟਿਸਿਪੈਂਟ ਕੀ ਕਰਦਾ। ਪੰਜਾਬ ਯੂਨੀਵਰਸਿਟੀ ਜੇਲਮ ਕੈਂਪਸ ਤੋਂ ਮਿੱਤਰ ਆ ਰਹੇ ਨੇ ਸੁਫਿਆਨ ਅਸ਼ਰਫ ਕੰਬੋ, ਪੰਜਾਬ ਸਟੂਡੈਂਟ ਕਾਉਂਸਲ ਨੂੰ ਵੀ ਲੀਡ ਕਰ ਰਹੇ ਨੇ। ਢੇਰ ਸਾਰੀਆਂ ਤਾਲੀਆਂ ਇਸ ਬਾਲ ਵਾਸਤੇ। ਸ਼ਾਨਾ ਲਿਓ, अस्सलाम वालेकुम। ਅੱਜ ਮੈਂ ਤੁਹਾਡੇ ਕੋਲ 21 ਫਰਵਰੀ ਆਲਮੀ ਮਾਂ ਬੋਲੀ ਦਿਹਾੜੇ ਲਈ ਲਿਖੀ ਪੰਜਾਬੀ ਸ਼ੇਰ ਸੁਣਾਉਣ ਨਹੀਂ ਆਇਆ। ਨਾ ਮੈਂ ਇੱਥੇ ਪੰਜਾਬੀ ਸਕਾਫਤੀ ਦਿਹਾੜੇ ਦੇ ਰੰਗ ਸਜਾਵਣ ਆਇਆ ਵਾਂ ਤੇ ਨਾ ਹੀ ਇੱਥੇ ਸੂਰਮਿਆਂ ਦੀ ਸ਼ਾਨ ਬਿਆਨ ਕਰਕੇ ਭਾਸ਼ਣ ਦੇਣ ਆਇਆ ਵਾਂ, ਬਲਕਿ ਜਿਹੜੇ ਪੰਜਾਬੀਆਂ ਦੀ ਆਵਾਜ਼ ਬਣ ਕੇ ਮੈਂ ਇੱਥੇ ਖੜਾ ਵਾਂ, ਉਹਨਾਂ ਦੇ ਅਹਿਸਾਸਾਤ ਨੂੰ ਜਜ਼ਬਾਨ ਮਿਲੇ ਤੇ ਉਹ ਇਹੀ ਕਹਿਣ, ਚੁੱਲ੍ਹੇ ਵਿੱਚ ਪੈਣ ਨੇ ਤਕਰੀਰਾਂ ਤੇ ਅੱਗ ਲੱਗੇ ਇਹਨਾਂ ਸ਼ੇਰਾਂ ਨੂੰ। ਤੇ ਮੇਰੇ ਆਵਣ ਦਾ ਮਕਸਦ ਇਹ ਵੀ ਨਹੀਂ ਕਿ ਮੈਂ ਤੁਹਾਨੂੰ 47 ਦੀ ਵੰਡ ਉੱਤੇ ਲਿਖੇ ਅੰਮ੍ਰਿਤਾ ਪ੍ਰੀਤਮ ਦੇ ਜ਼ਖਮੀ ਬੋਲ ਸੁਣਾ ਕੇ ਜਜ਼ਬਾਤੀ ਕਰਾਂ। ਕਿਉਂਕਿ ਚਾਨਣ ਹਜੇ ਵੀ ਫੁੱਟਿਆ ਨਹੀਂ, ਰਾਤ ਹਜੇ ਵੀ ਕਾਲੀ ਏ, ਅੱਜ ਵੀ ਕਿਹੜਾ ਸੁੱਖ ਹੈ ਸਾਨੂੰ, ਅੱਜ ਵੀ ਸਨ 47 ਏ, ਅੱਜ ਵੀ ਕਿਹੜਾ ਸੁੱਖ ਹੈ ਸਾਨੂੰ, ਅੱਜ ਵੀ ਸਨ 47 ਏ। ਸ਼ਾਨਾ ਲਿਓ, ਅੱਜ ਇੱਥੇ ਆਵਣ ਤੇ ਗੱਲਬਾਤ ਕਰਨ ਦਾ ਮੁੱਦਾ ਹੈ ਹੜ੍ਹ ਤੇ ਸੋਕਾ। ਸ਼ਾਨਾ ਲਿਓ, पंजाब जिस दा ना ही दसदा है कि 5 दरियावां दी धरती है, यह धरती साडी माँ है, यह दरिया पंजाब दियां रगां ने ते इन्हां रगां विच दौड़दा पानी साडा रिज़क, साडी पहचान ते साडी जिंदगी है। पर अज हाल है वे कि जिन्ने दुख ने मेरे सीने विच उन्ने तेरे वाल नहीं माए। पानी जिहड़ा कल तक जिंदगी सी, अज उही जिंदगी दा सब तो वड्डा इम्तिहान बन चुकिया है, अज उही जिंदगी दा सब तो वड्डा इम्तिहान बन चुकिया है। शाना लियो, 200 साल तो साडी धरती ते पंजाबी कौम डिवाइड एंड रूल की मकरू पॉलिसी का शिकार बनी रही। पंजाबियों को मजहब मसलक जातां बरादरी में वंडिया गया, सानू कमज़ोर तो कमज़ोर किया गया ते आखिर उधर तुम इधर हम दी सोच रखने वाले ने 37 मुआदे उत्ते भी यही सोच विखाई ते पंजाब के 5 दरिया वंड दिते। पंजाब जिहड़ा कुदरती ज़रई मुल्क सी, उस दे दरियावां दी वंड दा नुकसान सब तो ज़्यादा पंजाबी किसानां नूं होया ते बार्डर के दोहां पासे होया। चढ़दे पंजाब विच कदे सतलुज यमुना लिंक नहर बना के ते कदे पंजाबियां दी कातल इंदिरा गांधी के नां ते नहर बना के पंजाब पानी दूजिया रियासतों वाल बहा दिता जाता है। शाना लियो, पाकिस्तानी पंजाब का काबले काश रकबा 10.81 मिलियन हैक्टर है, जदों कि सिंध का काबले काश रकबा सिर्फ 4.9 मिलियन एकड़ है। तो यह वाज़ फर्क होने तो बावजूद पंजाब नूं इस हिस्से का पानी नहीं मिलता। यह असूल है जिथे फसल वध होवे उत्थे पानी की लोड़ भी वधदी है। इंसाफ की गल है, सियासत चमकावन की नहीं, इंसाफ की गल है, सियासत चमकावन की नहीं। शाना लियो, मुल्क ते सानू एक नूं दो करके लभ गए, पर दुख दुख ही रहा कि छोटू जिहा ना उच्चा लब्बा, बंदा नाल दा ना दूजा लब्बा, लब्बे लीडर इत्थे किसानां नूं कोई भला ते कोई लुच्चा लब्बा। शाना लियो, कालाबाग डैम यह प्रोजैक्ट हड़ दा इलाज नहीं ते ना ही हड़ दा सबब है, पर पानी बचावन लई
ਬਿਜਲੀ ਸਸਤੀ ਕਰਨ ਲਈ ਤੇ ਪੰਜਾਬ ਨੂੰ ਸੋਕੇ ਤੋਂ ਬਚਾਉਣ ਲਈ ਇਹ ਪੰਜਾਬ ਦੇ ਹੱਕ ਦਾ ਡੈਮ ਹੈ ਤੇ ਪੰਜਾਬੀਆਂ ਦੀ ਆਵਾਮ ਦੀ ਜ਼ਰੂਰਤ ਦਾ ਡੈਮ ਹੈ। ਪਰ ਹਰ ਆਉਣ ਵਾਲੀ ਹੁਕੂਮਤ ਕਾਲਾ ਬਾਗ ਡੈਮ ਤੇ ਆਪਣੀ ਸਿਆਸਤ ਚਮਕਾਉਂਦੀ ਰਹੀ। ਕੋਈ ਕਹਿੰਦਾ ਤੁਹਾਡਾ ਪਿਓ ਵੀ ਨਹੀਂ ਬਣਾ ਸਕਦਾ ਤੇ ਕੋਈ ਕਹਿੰਦਾ ਤੁਹਾਡਾ ਪਿਓ ਵੀ ਬਣਾ ਕੇ ਵਿਖਾਏਗਾ। ਉਹ ਸਿਆਸਤ ਕਰਦੇ ਰਹੇ ਤੇ ਸਾਡਾ ਪੰਜਾਬ ਅੰਧੇਰੇ ਪਿਆਸ ਤੇ ਸੋਕੇ ਵਿੱਚ ਸੜਦਾ ਰਿਹਾ। ਸ਼ਾਨਾ ਲਿਓ, ਯਾਦ ਰੱਖੋ ਜਿੱਥੇ ਹੱਕ ਦਬਾਇਆ ਜਾਵੇ ਉੱਥੇ ਫਿਰ ਮੁਜ਼ਾਹਮਤ ਹੀ ਜਨਮ ਲੈਂਦੀ ਏ। ਜੇ ਪੰਜਾਬ ਦੇ ਪਾਣੀ ਨਾਲ ਨਾ ਇਨਸਾਫੀ ਖਤਮ ਨਾ ਹੋਈ ਤੇ ਫਿਰ ਕਈ ਬਲਵਿੰਦਰ ਜਿਤਾਨਾ ਵਰਗੇ ਨੌਜਵਾਨ ਇਲਮ ਦਲੀਲ ਕਾਨੂੰਨ ਤੇ ਹੱਕ ਦੀ ਆਵਾਜ਼ ਬਣ ਕੇ ਮੈਦਾਨ ਵਿੱਚ ਉਤਰਨਗੇ ਤੇ ਦੁਨੀਆ ਨੂੰ ਦੱਸ ਦੇਣਗੇ ਪੰਜਾਬੀ ਕਦੇ ਗਾਂ ਪੈਦਾ ਨਹੀਂ ਹੁੰਦਾ। ਇਹ ਕਿਉਂਕਿ ਪੰਜਾਬ ਧਰਤੀ ਹਮੇਸ਼ਾ ਤੋਂ ਆਪਣੇ ਹੱਕ ਲਈ ਖੋਲ ਕੇ ਬੋਲਣ ਵਾਲੇ ਜੰਮਦੀ ਰਹੀ ਏ। ਸ਼ਾਨਾ ਲਿਓ, ਹੜ੍ਹ ਤੇ ਸੋਕੇ ਦਾ ਬਹਿਰਾਨ ਜਜ਼ਬਾਤ ਨਾਲ ਨਹੀਂ ਬਲਕਿ ਪਲੈਨਿੰਗ, ਇਨਸਾਫ, ਸਾਇੰਸ ਤੇ ਇਤਿਹਾਦ ਨਾਲ ਹੱਲ ਹੋ ਸਕਦਾ ਹੈ। ਸਾਨੂੰ ਲੋੜ ਏ ਛੋਟੂ ਰਾਮ ਵਰਗੀ ਉੱਚੀ ਤੇ ਵਿਜ਼ਨਰੀ ਸੋਚ ਦੀ, ਜਿਨ੍ਹਾਂ ਦਾ ਪਹਿਲਾ ਧਰਮ ਕਿਸਾਨੀ ਸੀ। ਹਾਊਸਿੰਗ ਸੁਸਾਇਟੀਆਂ ਨੂੰ ਦਰਿਆਵਾਂ ਦੇ ਅੰਦਰ ਬਣਾਉਣ ਦੀ ਬਜਾਏ ਡੈਮ ਜ਼ਮੀਨਾਂ ਤੇ ਬੰਜਰ ਜ਼ਮੀਨਾਂ ਤੇ ਬਣਾਉਣ ਦੀ, ਮਜ਼ਬੂਤ ਡੈਮਾਂ ਦੀ ਤੇ ਵਾਟਰ ਸਟੋਰੇਜ ਦੀ, ਜਦੀਦ ਅਬਪਾਸ਼ੀ ਦੇ ਨਿਜ਼ਾਮ ਦੀ, ਗੈਰ ਜ਼ਰੂਰੀ ਫਸਲਾਂ ਦੀ ਕਮੀ ਦੀ, ਕਿਸਾਨਾਂ ਨੂੰ ਤਰਬੀਅਤ ਦੇਣ ਦੀ ਤੇ ਦਰਿਆਵਾਂ ਨੂੰ ਆਲੂਦਗੀ ਤੋਂ ਪਾਕ ਰੱਖਣ ਦੀ। ਜੇ ਅਸੀਂ ਅੱਜ ਫੈਸਲਾ ਨਾ ਕੀਤਾ ਤੇ ਕੱਲ ਸਾਡੀਆਂ ਨਸਲਾਂ ਪਾਣੀ ਲਈ ਤਰਸਣਗੀਆਂ। ਸ਼ਾਨਾ ਲਿਓ, ਦਰਿਆ ਨੀਲ ਨੂੰ ਤੇ ਮਿਸਰੀ ਹਰ ਸਾਲ ਸਿਰਫ ਇੱਕ ਦੁਲਹਨ ਦੀ ਬਲੀ ਦਿੰਦੇ ਸਨ, ਪਰ ਸਾਡੇ ਦਰਿਆ ਪੰਜਾਬ ਦੀ 322 ਦੁਲਹਨਾਂ ਦੇ ਸੁਹਾਗ ਤੇ ਇਹਨਾਂ ਨਾਲ 822 ਅਰਬ ਰੁਪਏ ਦਾ ਲਾਗ ਵੀ ਰੋੜ ਕੇ ਲੈ ਗਏ। ਅੱਜ ਹਜ਼ਰਤ ਉਮਰ ਜਿਹਾ ਇਮਾਨ ਹਾਸਿਲ ਕਰਨਾ ਤੇ ਅਸਾਂ ਗੁਨਾਹਗਾਰਾਂ ਲਈ ਮੁਮਕਿਨ ਨਹੀਂ ਕਿ ਅਸੀਂ ਇਹਨਾਂ ਦਰਿਆਵਾਂ ਦੇ ਨਾਮ ਖਤ ਲੈ ਕੇ ਇਹਨਾਂ ਨੂੰ ਹੜ੍ਹ ਤੇ ਸੋਕੇ ਤੋਂ ਡੱਕ ਸਕੀਏ, ਪਰ ਇਹ ਤੇ ਮੁਮਕਿਨ ਹੈ ਕਿ ਹਜ਼ਰਤ ਉਮਰ ਜਿਹੀ ਇੰਤਜ਼ਾਮੀ ਸੋਚ ਦੀ ਰੋਸ਼ਨੀ ਵਿੱਚ ਅਸੀਂ ਮੁਸਤਕਬਲ ਦੀ ਪੇਸ਼ਬੰਦੀ ਕਰੀਏ ਕਿ ਅਗਲੇ ਸਾਲ ਜਦ ਮੌਨਸੂਨ ਦਾ ਸੀਜ਼ਨ ਆਵੇ ਉਹ ਸਾਡੇ ਲਈ ਰਹਿਮਤ ਬਣੇ, ਜ਼ਹਿਮਤ ਨਾ ਬਣੇ। ਆਓ ਅੱਜ ਅਹਿਦ ਕਰੀਏ ਕਿ ਅਸੀਂ ਜ਼ਿੰਮੇਦਾਰ ਸ਼ਹਿਰੀ, ਜ਼ਿੰਮੇਦਾਰ ਕਿਸਾਨ ਤੇ ਜ਼ਿੰਮੇਦਾਰ ਹੁਕੂਮਤ ਬਣ ਕੇ ਸੋਚਾਂਗੇ ਤੇ ਕਦਮ ਵੀ ਚੁੱਕਾਂਗੇ, ਕਿਉਂਕਿ ਪੰਜਾਬ ਦਾ ਮੁਸਤਕਬਲ ਸਿਰਫ ਪਾਣੀ ਨਾਲ ਨਹੀਂ, ਸਾਡੀ ਗੈਰਤ, ਸਾਡੀ ਇਤਿਹਾਦ ਤੇ ਫੈਸਲਾ ਕਰਨ ਦੀ ਹਿੰਮਤ ਨਾਲ ਜੁੜਿਆ ਹੈ। ਆਖਰ ਤੇ ਮੈਂ ਸ਼ੇਰ ਕਹਾਂਦਾ, ਪਾਣੀ ਦੇ ਹਰ ਕਤਰੇ ਦੀ ਮੰਗ, ਜਾਗ ਪੰਜਾਬੀ ਜਾਗ, ਜਾਗ ਪੰਜਾਬੀ ਜਾਗ, ਨਾਰਾ ਹੈ ਨਾਰਾ ਹੈ ਨਾਰਾ ਪੰਜਾਬੀ, ਜੀਏ ਜੀਏ। ਤੁਹਾਡੀ ਤਵੱਜੋ ਦਾ ਬਹੁਤ ਸ਼ੁਕਰੀਆ, ਰੱਬ ਰਾਖਾ। ਥੋੜਾ ਜਿਹਾ ਮੇਰਾ ਕੰਮ ਕਰਨ ਦਾ ਵੀ ਸ਼ੁਕਰੀਆ। ਵਧੀਆ ਹੋ ਗਿਆ ਜਨਾਬ। ਇਹ ਜੋਸ਼ੋ ਜਜ਼ਬਾ ਚਾਹੀਦਾ ਕਿ ਕੋਈ ਬੁਲਾਰਾ ਇੱਥੇ ਆ ਕੇ ਤੁਹਾਡੇ ਮੂੰਹੋਂ ਨਾਰਾ ਕਢਾ ਦੇ, ਇਹਨੂੰ ਹੀ ਤਕਰੀਰ ਕਹਿੰਦੇ ਨੇ। ਸੁਫਿਆਨ ਕੰਬੋਜ ਹਨ ਜਨਾਬ, ਯੂਨੀਵਰਸਿਟੀ ਆਫ ਪੰਜਾਬ ਜੇਲਮ ਕੈਂਪਸ ਤੋਂ। ਹੁਣ ਯੂਨੀਵਰਸਿਟੀ ਆਫ ਪੰਜਾਬ ਲਾਹੌਰ ਕੈਂਪਸ ਤੋਂ ਅਸੀਂ ਇੱਕ ਤਾਲਬ ਇਲਮ ਨੂੰ ਬੁਲਾਉਣਾ ਹੈ, ਕੁੜੀ ਚਿੜੀ ਨੂੰ ਬੁਲਾਉਣਾ ਹੈ। ਇਹਦਾ ਨਾਂ ਹੈ ਜਨਾਬ ਨਮਰਾ। ਜੱਜ ਸਾਹਿਬਾਨ ਲਿਖ ਲੈਣ। ਔਰ ਨਮਰਾ ਹਾਲ ਦੇ ਵਿੱਚ ਮੌਜੂਦ ਨੇ ਤੇ ਕਾਈਂਡਲੀ ਸਟੇਜ ਉੱਤੇ ਆਓ ਔਰ ਦੱਸੋ ਕਿ ਇੱਕ ਤਾਕਤਵਰ ਪੰਜਾਬਣ ਦੀ ਆਵਾਜ਼ ਕੀ ਹੁੰਦੀ ਹੈ। ਢੇਰ ਸਾਰੀਆਂ ਤਾਲੀਆਂ। ਇਸ ਨੂੰ ਪੜ੍ਹ ਤੂੰ, ਇਸ ਨੂੰ ਲਿਖ ਤੂੰ, ਇਸ ਵਿੱਚ ਕਰ ਤਕਰੀਰਾਂ, ਮਾਂ ਬੋਲੀ ਦਾ ਪੱਲਾ ਫੜ ਲੈ, ਬਣ ਜਾਸਣ ਤਕਦੀਰਾਂ। ਇਸ ਪ੍ਰੋਗਰਾਮ ਵਿੱਚ ਆਏ ਸਾਰੇ ਪ੍ਰਾਹੁਣਿਆਂ ਨੂੰ ਮੇਰਾ ਅਦਬ ਭਰਿਆ ਸਲਾਮ ਤੇ ਜੀ ਆਇਆਂ ਨੂੰ। ਪ੍ਰਧਾਨ ਜੀ, ਮੈਂ ਜਦ ਹੋਸ਼ ਸੰਭਾਲਿਆ ਤੇ ਆਪਣਾ ਪੈਰ ਜਿਹੜੀ ਧਰਤੀ ਤੇ ਧਰਿਆ ਉਹ ਇਹ ਪੰਜਾਬ ਪਾਣੀਆਂ ਦੀ ਧਰਤੀ ਸੀ। ਮੈਂ ਜਿਹੜੀ ਕਣਕ ਦਾ ਦਾਣਾ ਖਾ ਕੇ ਆਪਣੇ ਢਿੱਡ ਦੀ ਅੱਗ ਬੁਝਾਈ ਸੀ, ਇਸ ਪੰਜਾਬ ਪਾਣੀਆਂ ਦੀ ਧਰਤੀ ਤੇ ਉੱਗਣ ਵਾਲੀ ਕਣਕ ਦਾ ਦਾਣਾ ਸੀ। ਮੈਂ ਜਿਹੜਾ ਪਾਣੀ ਦਾ ਕਤਰਾ ਪਹਿਲੀ ਵਾਰ ਆਪਣੇ ਸੰਗੋਂ ਟਪਾਇਆ ਸੀ ਉਹ ਇਸ ਪੰਜਾਬ ਪਾਣੀਆਂ ਦੀ ਧਰਤੀ ਦਾ ਪਾਣੀ ਸੀ। ਤੇ ਪਹਿਲੀ ਵਾਰ ਮੈਂ ਜਿਹੜੇ ਬਾਣੇ ਨਾਲ ਆਪਣਾ ਪਿੰਡਾ ਕੱਜਿਆ ਸੀ ਇਸ ਪੰਜਾਬ ਪਾਣੀਆਂ ਦੀ ਧਰਤੀ ਦੇ ਕਪਾਹ ਦਾ ਬਣਿਆ ਸੀ। ਫਿਰ ਇਸ ਧਰਤੀ ਨਾਲ ਕੀ ਵਾਪਰੀ? ਦਰ ਖੁੱਲਾ ਹਸ਼ਰ ਅਜ਼ਾਬ ਦਾ, ਬੁਰਾ ਹਾਲ ਹੋਇਆ ਪੰਜਾਬ ਦਾ, ਬੁਰਾ ਹਾਲ ਹੋਇਆ ਪੰਜਾਬ ਦਾ। ਪ੍ਰਧਾਨ ਜੀ, 2025 ਦਾ ਹੜ੍ਹ ਜਿਹਨੇ 42 ਲੱਖ ਤੋਂ ਵੱਧ ਲੋਕਾਂ ਨੂੰ ਮੁਤਾਸਰ ਕੀਤਾ, 28 ਲੱਖ ਤੋਂ ਵੱਧ ਲੋਕਾਂ ਨੂੰ ਘਰੋਂ ਬੇਘਰ ਕਰ ਦਿੱਤਾ ਤੇ 13 ਲੱਖ ਕਿੱਲਿਆਂ ਤੋਂ ਵੱਧ ਭੋਏ ਆਪਣੇ ਨਾਲ ਰੋੜ ਕੇ ਲੈ ਗਿਆ। ਇਸ ਹੜ੍ਹ ਨੇ ਰੋੜੇ ਕਣਕ ਦੇ ਸਿੱਟੇ, ਮੱਕੀ ਦੀਆਂ ਛਲੀਆਂ, ਕਪਾਹ ਦੀ ਰੂਹ, ਕਮਾਨ ਦੇ ਗੰਨੇ ਤੇ ਟੁੱਕਣ ਨੂੰ ਤਰਸਦੇ ਗਰੀਬਾਂ ਦੇ ਘਰ, ਅਮੀਰਾਂ ਦੇ ਮੱਲ। ਪ੍ਰਧਾਨ ਜੀ, ਇਹ ਸੋਨੇ ਦੀ ਚਿੜੀ ਕਵਾਉਣ ਵਾਲਾ ਪੰਜਾਬ ਹਾਵਾਂ ਤੇ ਹੋਕਿਆਂ ਦੀ ਗੂੰਜ ਬਣ ਕੇ ਰਹਿ ਗਿਆ। ਵੇ ਦਰਦਮੰਦਾਂ ਦੇ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਬਰੀ ਚਨਾਬ। ਕਿਸੇ ਨੇ ਪੰਜਾਂ ਪਾਣੀਆਂ ਵਿੱਚ ਦਿੱਤੀ ਜ਼ਹਿਰ ਰਲਾ ਤੇ ਇਹਨਾਂ ਪਾਣੀਆਂ ਧਰਤ ਨੂੰ ਦਿੱਤਾ ਪਾਣੀ ਲਾ, ਦਿੱਤਾ ਪਾਣੀ ਲਾ।
ਪ੍ਰਧਾਨ ਜੀ, ਇਹ ਪੰਜਾਂ ਪਾਣੀਆਂ ਦੀ ਧਰਤੀ ਸਿਰਫ ਹੜ੍ਹਾਂ ਦਾ ਨਹੀਂ, ਸੋਕਿਆਂ ਦਾ ਸ਼ਿਕਾਰ ਹੋਈ। 2024 ਦਾ ਦਸੰਬਰ ਤੇ 2025 ਦਾ ਜਨਵਰੀ ਮੀਂਹ ਵਸੇ ਬਗੈਰ ਲੰਘ ਗਿਆ। ਉਸ ਵਰੇ ਮਾਮੂਲ ਤੋਂ 42% ਘੱਟ ਮੀਂਹ ਵਸਿਆ। ਲੋਕਾਂ ਨੇ ਬੱਦਲਾਂ ਨੂੰ ਵੇਖ ਵੇਖ ਆਪਣੀਆਂ ਅੱਖਾਂ ਥਕਾ ਲਈਆਂ। ਲੋਕਾਂ ਨੇ ਬੱਦਲਾਂ ਨੂੰ ਵੇਖ ਵੇਖ ਆਪਣੀਆਂ ਅੱਖਾਂ ਥਕਾ ਲਈਆਂ ਤੇ ਇਸ ਪੰਜਾਂ ਪਾਣੀਆਂ ਦੀ ਧਰਤੀ ਨੇ ਪਾਣੀ ਨੂੰ ਉਡੀਕ ਉਡੀਕ ਫਸਲਾਂ ਸਾੜ ਦਿੱਤੀਆਂ। ਫਸਲਾਂ ਸਾੜ ਦਿੱਤੀਆਂ। ਵੇੜੇ ਸਾਡੀ ਧਰਤ ਦੇ ਤਾਰੀਖ ਟੋਣਾ ਕਰ ਗਈ। ਸੇਹੇ ਦਾ ਤਕਲਾ ਗੱਡ ਕੇ, ਸਾਹਾਂ ਦੇ ਪੱਤਰ ਵੱਢ ਕੇ, ਹੱਡੀਆਂ ਦੇ ਚੋਲ ਡੋਲ ਕੇ, ਲਹੂਆਂ ਦੀ ਗਾਗਰ ਧਰ ਗਈ। ਉਹ ਸਾਥੀਓ, ਉਹ ਬੇਲੀਓ, ਤਹਿਜ਼ੀਬ ਜਿਉਂਦੀ ਮਰ ਗਈ। ਇਖਲਾਕ ਦੀ ਅੱਡੀ ਤੇ ਮੁੜ ਵਹਿਸ਼ਤ ਦਾ ਬਸ਼ੀਰ ਲੜ ਗਿਆ। ਇਤਿਹਾਸ ਦੇ ਇੱਕ ਬਾਬ ਨੂੰ ਮੁੜ ਕੇ ਜ਼ਹਿਰ ਹੈ ਚੜ ਗਿਆ। ਸਦਿਓ ਵੇ ਕੋਈ ਮਾਂਦਰੀ, ਸਮਿਆਂ ਨੂੰ ਦੰਦਲ ਪੈ ਗਈ। ਸਦਿਓ ਵੇ ਕੋਈ ਜੋਗੀਆ, ਧਰਤੀ ਨੂੰ ਗਸ਼ ਹੈ ਪੈ ਗਈ। ਧਰਤੀ ਨੂੰ ਗਸ਼ ਹੈ ਪੈ ਗਈ। ਪ੍ਰਧਾਨ ਜੀ, ਇਹ ਪੰਜਾਂ ਪਾਣੀਆਂ ਦੀ ਧਰਤੀ ਦੇ ਜਦੋਂ ਮੂਨਸੂਨ ਦੇ ਮੀਂਹ ਵਸੇ ਤੇ ਅਸਾਂ ਲੀਟਰਾਂ, ਕਈ ਅਰਬਾਂ ਲੀਟਰਾਂ ਨਾਲ ਪਾਣੀ ਬਿਨਾਂ ਇਸਤੇਮਾਲ ਕੀਤੇ ਦਰਿਆਵਾਂ ਵਿੱਚ ਛੱਡ ਦਿੱਤਾ। ਉਹਨੂੰ ਜ਼ਖੀਰਾ ਕਰਨ ਲਈ ਸਾਡੇ ਕੋਲ ਡੈਮ ਕੋਈ ਨਹੀਂ ਤੇ ਡੈਮ ਬਣਾਉਣ ਲਈ ਸਾਡੇ ਕੋਲ ਅਸਾਸਾ ਕੋਈ ਨਹੀਂ। ਅਸੀਂ ਉਹ ਸਾਸਾ ਕਿੱਥੇ ਲਾ ਰਹੇ ਹਾਂ? ਅਸੀਂ ਸਾਸਾ ਇਸ ਵਿੱਚ ਲਾ ਰਹੇ ਹਾਂ ਕਿ ਡੋਨਲਡ ਟਰੰਪ ਵਰਗੇ ਲੀਡਰਾਂ ਦੇ ਮੂੰਹੋਂ ਸੁਣ ਸਕੀਏ ਕਿ ਪਾਕਿਸਤਾਨ ਨੇ ਭਾਰਤ ਦੇ 6 ਹਥਿਆਰੇ ਡੇਗ ਦਿੱਤੇ। ਪ੍ਰਧਾਨ ਜੀ, ਮੈਂ ਸਿਰਫ ਇੰਨਾ ਕਹਿਣਾ ਚਾਹਾਂਗੀ, ਅਲਤਾਫ ਹੈ ਧਰਤੀ ਮਾਂ ਵਰਗੀ, ਕਈ ਮਾਂ ਵੀ ਵੇਚ ਕੇ ਖਾ ਗਏ। ਅਲਤਾਫ ਹੈ ਧਰਤੀ ਮਾਂ ਵਰਗੀ, ਕਈ ਮਾਂ ਵੀ ਵੇਚ ਕੇ ਖਾ ਗਏ। ਜਿਹੜੀ ਜਾਤ ਹੈ ਸਾਥਾ ਹੀ ਬਾਬੇ ਦੀ, ਉਹ ਥਾਂ ਵੀ ਵੇਚ ਕੇ ਖਾ ਗਏ। ਇੱਕ ਰੋਖਾ ਹੀ ਜ਼ੀਨਤ ਵਿਹੜੇ ਦੀ, ਉਹਦੀ ਛਾਂ ਵੀ ਵੇਚ ਕੇ ਖਾ ਗਏ। ਰੱਜੇ ਮੁੜ ਵੀ ਨਹੀਂ ਪਿਓ ਦਾਦੇ ਦਾ, ਭਾਵੇਂ ਨਾਂ ਵੀ ਵੇਚ ਕੇ ਖਾ ਗਏ। ਲਓ ਜੀ, ਇਹ ਸੀ ਇੱਕ ਪੰਜਾਬਣ ਦੀ ਆਵਾਜ਼। ਹੜ੍ਹ ਦਾ ਮਸਲਾ ਮੇਰੇ ਹਿਸਾਬ ਨਾਲ ਇੰਡੀਆ ਪਾਕਿਸਤਾਨ ਦਾ ਨਹੀਂ, ਪੰਜਾਬ ਦਾ। ਜੇ ਲਹਿੰਦਾ ਰੁੜਦਾ ਤੇ ਚੜ੍ਹਦਾ ਵੀ ਨਹੀਂ ਬਚਦਾ। ਤੁਸੀਂ ਵੇਖੋ ਤੇ ਉਧਰ ਵੀ ਸੋਕਾ, ਇੱਧਰ ਵੀ ਸੋਕਾ। ਹੜ੍ਹ ਆਵੇ ਤੇ ਦੋ ਵੀ ਰੁੜਦੇ ਜਾਂਦੇ ਨੇ। ਇਹਦਾ ਮਤਲਬ ਹੈ ਕਿ ਇੱਕ ਖਾਸ ਏਰੀਆ ਕਿ ਜਿੱਥੇ 5 ਦਰਿਆ ਵਗਦੇ ਨੇ, ਉਹਦਾ ਹੀ ਇਹ ਮਸਲਾ ਹੈ। ਤੇ ਇਹ ਲੁਕਾਈ ਅਗਰ ਰਲ ਗਈ, ਹੋ ਸਕਦਾ ਸਰਕਾਰਾਂ ਨੂੰ ਨੱਥ ਪੈ ਜਾਏ, ਹੋ ਸਕਦਾ ਅਸੀਂ ਉਹਨਾਂ ਨੂੰ ਢਾਹ ਲਈਏ, ਕਹਿ ਦਈਏ ਕਿ ਸਾਡੀ ਬੇੜੀ ਰੁੜਦੀ ਹੈ ਪਈ, ਸਾਡੇ ਮਕਾਨ ਰੁੜਦੇ ਨੇ ਪਏ। ਲਓ ਜੀ, ਪੰਜਾਬੀ ਦੇ ਜਿੰਨੇ ਵੀ ਲਹਿਜੇ ਹੈ ਨੇ, ਵਟਸਐਪ ਮੈਂ ਅਗਲਾ ਪਾਰਟਿਸਪੈਂਟ ਆਖਰੀ ਬੁਲਾ ਰਿਹਾ ਵਾਂ, ਤੇ ਜਿੰਨੇ ਵੀ ਲਹਿਜੇ ਨੇ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ। ਮਾਝੀ, ਮਾਲਵੀ, ਦੁਆਬੀ ਤੋਂ ਇਲਾਵਾ ਪੋਠੋਹਾਰੀ ਚ ਅੱਗੋਂ ਗਭੇਕੀ, ਛਾਛੀ, ਕੈਂਬਲਪੁਰੀ, ਜਟਕੀ, ਇੰਜ ਦਾ ਇੱਕ ਸੋਹਣਾ ਜਿਹਾ ਲਹਿਜਾ ਗਵਰਨਮੈਂਟ ਕਾਲਜ ਯੂਨੀਵਰਸਿਟੀ ਲਾਹੌਰ ਤੋਂ ਲੈ ਕੇ ਆਉਣਗੇ ਅਕਬਰ ਸ਼ਾਹ। ਢੇਰ ਸਾਰੀਆਂ ਤਾਲੀਆਂ ਤੁਹਾਡੀ। ਰੈਤਲਾਂ ਦੇ ਕਿੱਸੇ ਵਿੱਚ ਦਰਿਆ ਨੀਰੇ ਪਾਣੀ ਦੇ ਥੱਬੇ ਨਹੀਂ ਹੁੰਦੇ ਸ਼ਾਨਾ ਲਿਓ, ਹਯਾਤੀ ਦੇ ਦੇਵਤੇ ਹੁੰਦੇ ਨੇ। ਕਿਉਂ ਜੋ ਇਹ ਵਸੇਬ ਦਾ ਸੁਣਿਆਪਾ ਹੀ ਨਹੀਂ, ਹੱਥੋਂ ਅੱਖੀਂ ਤੇ ਬੋਏ ਦਾ ਵੱਤਰ ਵੀ ਹੁੰਦੇ ਨੇ। ਮੇਰੀ ਇਹ ਧਰਤੀ ਜਿਹੜੀ ਵਾਰਿਸ ਸ਼ਾਹ ਦਾ ਘਰ ਹੈ, ਸ਼ਾਨਾ ਲਿਓ, ਸ਼ਾਨਾ ਲਿਓ। ਇਹ ਧਰਤੀ ਜਿਹੜੀ ਵਾਰਿਸ ਸ਼ਾਹ ਦਾ ਘਰ ਹੈ, ਇਹ ਧਰਤੀ ਹੜ੍ਹ ਤੇ ਸੁੱਕੇ ਨਾਲ ਸੱਜੀ ਪਈ ਹੈ। ਸ਼ਾਨਾ ਲਿਓ। ਰੈਤਲਾਂ ਦੇ ਕਿੱਸੇ ਵਿੱਚ
ਦਰਿਆ ਨਿਰੇ ਪਾਣੀਆਂ ਦੇ ਥੱਬੇ ਨਹੀਂ ਹੁੰਦੇ ਸ਼ਾਨਾ ਵਾਲਿਓ, ਹਯਾਤੀ ਦੇ ਦਿਵਤੇ ਹੁੰਦੇ ਨੇ। ਕਿਉਂ ਜੋ ਇਹ ਵਸੇਬ ਦਾ ਸੁਣਿਆਪਾ ਹੀ ਨਹੀਂ, ਹੱਥੋਂ ਅੱਖੀਂ ਤੇ ਭੋਏ ਦਾ ਵੱਤਰ ਵੀ ਹੁੰਦੇ ਨੇ। ਵੱਤਰ ਜਿੰਦੇ ਪਰੂ ਹਯਾਤੀ ਫੁੱਟਦੀ ਏ। ਮੁੜ ਜੇ ਗੱਲ ਉਸ ਦੇਸ਼ ਦੀ ਹੋਵੇ ਜਿੰਦਾ ਨਾਂ ਹੀ ਪੰਜਾਂ ਦਰਿਆਵਾਂ ਨੂੰ ਆਦਰ ਦਿੰਦਾ ਹੋਵੇ ਤੇ ਗੱਲ ਹੋਰ ਪਿੱਡੀ ਹੋ ਜਾਂਦੀ ਏ। ਪਰ ਕੀ ਕਰੀਏ ਸ਼ਾਨਾ ਵਾਲਿਓ, ਤਮਾ ਤੇ ਈਮਾਨ ਨੂੰ ਵੀ ਵੇਚ ਖਤਿੰਦਾ ਹੈ। ਇਹ ਪੰਜ ਦਰਿਆ ਵੀ ਪੰਜਾਬੀਆਂ ਦੇ ਈਮਾਨ ਦੇ ਪੰਜ ਥੰਮ ਹਨ, ਜਿਨ੍ਹਾਂ ਨੂੰ 19ਵੀਂ ਸਦੀ ਦੇ ਵਪਾਰੀਆਂ ਹਾਈਡ੍ਰੋਲਿਕ ਮਿਸ਼ਨ ਦੀ ਆੜਤ ਤੇ ਵੇਚ ਖਤਿਆ, ਜਿਹੜਾ 1960 ਚ ਦੋਵਾਂ ਮੁਲਕਾਂ ਵੰਡ ਲਿਆ। ਇਸ ਖੂਹਾਂ ਮੋਹੀਏ ਦੋਵੇਂ ਸਰਕਾਰਾਂ ਤੇ ਰੱਜ ਗਈਆਂ, ਪਰ ਮੇਰੇ ਦੇਸ਼ ਦੇ ਵਾਸੀਆਂ ਦੀ ਅੱਖੀ ਤੇ ਭੋਏ ਦਾ ਵੱਤਰ ਵੈਰ ਦੇ ਸੂਰਜ ਹੇਠ ਹਵਾੜ ਬਣ ਗਿਆ। ਹਵਾੜ ਜਿਹੜੀ 10,80,000 ਕਰਲਾਠੇ ਕਿਲਿਆਂ ਚ ਉੱਠਦੀ ਏ ਤੇ ਵਾਸੀਆਂ ਦੇ ਭੋਏ ਦਾ ਹਿੱਸਾ ਲੱਗ ਕੇ ਅਰਸ਼ਾਂ ਦੇ ਬੂਹੇ ਖੜਕਾਈਂਦੀ ਏ। ਤਮੇ ਦੇ ਬੰਦੇ ਵੀ ਕੀ ਬੰਦੇ ਹੁੰਦੇ ਨੇ ਸ਼ਾਨਾ ਵਾਲਿਓ, ਜਿਹੜੇ ਲੋੜ ਦਾ ਫੁੱਟਾ ਰੱਖ ਕੇ ਡੈਮਾਂ ਦੇ ਬੂਹੇ ਉੱਚੇ ਤੇ ਨੀਵੇਂ ਕਰੰਦੇ ਨੇ। ਨਤੀਜਾ ਕਦੀ ਸਾਡੇ ਦਰਿਆਵਾਂ ਦੀ ਪਾਣੀ ਵੀ ਰੇਤ ਦੀ ਭਾਲ ਵਿੱਚ ਉੱਡਣ ਲੱਗ ਪੈਂਦਾ ਹੈ ਤੇ ਕਦੀ ਹੜ ਸਾਡੇ ਪਖੂਆਂ, ਭਾਂਡਿਆਂ ਤੇ ਭੜੋਲਿਆਂ ਸਮੇਤ ਸਾਨੂੰ ਆਪਣੇ ਮੂੰਹ ਵਿੱਚ ਖਤ ਲੈਂਦਾ ਹੈ। 2025 ਚ 1000 ਲਾਸ਼ਾਂ ਬੇਹਿਸਾਬ ਮੋਏ ਡੰਗਰਾਂ, ਡੱਠੇ ਕੋਠਿਆਂ ਤੇ ਡੱਠੀ ਵਾਹੀਆਂ ਦੀ ਤਸਵੀਰਾਂ ਛੇਕ ਕੇ ਸਾਡੀ ਸਰਕਾਰ 4 ਦੇ ਠੋੜੀ ਤੇ ਘਤ ਲਈ ਤੇ 2026 ਦੇ ਹੁਨਾਰ ਦੀ ਉਡੀਕ ਵਿੱਚ ਸੁਥਰੀ ਵਲੇਟ ਕੇ ਘਰ ਵਗ ਗਈ। ਇੰਜ ਹਾਲੂ ਬੇਹਾਲ ਨਿਮਾਏ, ਭੁੱਲ ਗਈ ਆਪਣੀ ਚਾਲ ਨਿਮਾਏ। ਮੇਰੇ ਜਿੱਸੇ ਤੇ ਜਿਹੜੇ ਫਟ ਨੇ, ਇੰਜ ਹਾਲੂ ਬੇਹਾਲ ਨਿਮਾਏ, ਭੁੱਲ ਗਈ ਆਪਣੀ ਚਾਲ ਨਿਮਾਏ। ਜਿੰਨੇ ਫਟ ਮੇਰੇ ਜੁੱਸੇ ਤੇ, ਉਹਨੇ ਤੇਰੇ ਵਾਲ ਨਿਮਾਏ। ਜਿਹਨੂੰ ਮਿਲੀਏ ਫਾ ਲੈਂਦਾ ਏ, ਹਰ ਇੱਕ ਬੰਦਾ ਜਾਲ ਨਿਮਾਏ। ਮੈਂ ਦਰਿਆਵਾਂ ਦਾ ਹਾੜੀ ਸਾਂ, ਤਰਨੇ ਪੈ ਗਏ ਖਾਲ ਨਿਮਾਏ। ਤਰਨੇ ਪੈ ਗਏ ਖਾਲ ਨਿਮਾਏ। ਜੁਰਮਵਾਰ ਨਿਰੀ ਸਰਕਾਰ ਹੀ ਨਹੀਂ ਸ਼ਾਨਾ ਲਿਓ, ਅਸੀਂ ਵੀ ਹਾਂ। ਅਸੀਂ ਵੀ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿੱਥੇ ਕਬਰਾਂ ਵਿੱਚ ਬੋਲਦਾ ਵਹਿਣ ਪਾ ਕੇ, ਆਪਣੇ ਆਪਣੇ ਹਿੱਸਿਆਂ ਦੇ ਸੱਦ ਮਾਰ ਕੇ ਮੁੜ ਜਾ ਪੱਕੇ ਕੋਠੀਆਂ ਸਹਿ ਪੰਮਨੇ ਹੈ। ਕਿਉਂ ਜੋ ਜਾਣਦੇ ਹੈ ਕੋਈ ਜਵਾਬ ਨਹੀਂ ਆਉਣਾ। ਪਰ ਸੋਚੋ ਜੇ ਕਦੀ ਵਾਰਿਸ ਸ਼ਾਹ ਦੀ ਕਬਰ ਬੋਲ ਪਵੇ ਤੇ ਸਾਡੀ ਚਮਕਦੀ ਕਲੀ ਦਾ ਕੀ ਬਣੇ। ਜੇ ਵਾਰਿਸ ਸ਼ਾਹ ਆਪਣੇ ਦਰਿਆਵਾਂ ਦੇ ਹਾਂ ਤੇ ਬੜੀਆਂ ਕਲੋਨੀਆਂ ਦਾ ਹਿਸਾਬ ਲੈ ਲਵੇ ਤੇ ਸਾਡੇ ਪੱਲੇ ਕੀ ਰਹਿ ਜਾਣਾ ਹੈ। ਜੇ ਵਾਰਿਸ ਸ਼ਾਹ ਮਹਿਕਮਾ ਆਪਾਸ਼ੀ ਦੇ 2500 ਅਫਸਰਾਂ ਚੋਂ ਦੇਸ਼ ਦੀ ਧੀਆਂ ਦੀ ਗਿਣਤੀ ਪੁੱਛ ਲਵੇ ਤੇ ਨਰਸ਼ਾਹੀ ਦੇ ਆਗੂਆਂ ਦੇ ਮੂੰਹ ਉਹਨਾਂ ਦੇ ਗਲਮਾਂਦਿਆਂ ਤੋਂ ਬਾਹਰ ਨਹੀਂ ਨਿਕਲਣੇ। ਜੇ ਵਾਰਿਸ ਸ਼ਾਹ ਪੁੱਛ ਲਵੇ ਬਈ ਮੇਰੇ ਪਾਣੀਆਂ 'ਚ ਰਾਤ ਕਹਿ ਰਲਾਈ, ਕਿਨਾਂ ਦੀਆਂ ਫੈਕਟਰੀਆਂ ਮੇਰੇ ਦਰਿਆਵਾਂ ਦਾ ਘੁੱਟ 'ਚ ਭਰਿਆ ਤੇ ਕਿਨਾਂ ਦੀਆਂ ਹਵੇਲੀਆਂ ਮੇਰੀ ਤਹਿਜ਼ੀਬ ਦੇ ਰੁੱਖਾਂ ਨੂੰ ਖਾ ਗਿਆ, ਤੇ ਮੁੜ ਸਾਡੇ ਮੂੰਹ ਤੇ ਵੀ ਉਹ ਚੁੱਪ ਦਾ ਤਾਲੋ ਸੀ ਜਿਹੜਾ ਅੱਜ ਵਾਰਿਸ ਸ਼ਾਹ ਦੇ ਮਿਜ਼ਾਨ ਨੂੰ ਲੱਗਾ ਹੋਇਆ ਹੈ। ਇਹ ਜੋ ਹੁੰਦਾ ਨਹੀਂ, ਆਪੇ ਹੀ ਕੋੜ ਕਰਕੇ 12 ਦੂਏ ਦੇ ਸਿਰ ਤੇ ਧਰੀ ਜਾਈਏ। ਮੂੰਹ ਦਈਏ ਦੁਹਾਈਆ ਵੀ ਜ਼ੁਲਮ ਪरूं, ਉਸੇ ਜ਼ੁਲਮ थी ਹਾਸੇ ਵੀ ਭਰੀ ਜਾਈਏ। ਵਾਰਿਸ ਸ਼ਾਹ ਤੇ ਇਹ ਵੀ ਇਹ ਜ਼ੁਲਮ ਸਾਡਾ ਸਦ ਮਾਰੀ ਜਾਈਏ, ਕੋੜ ਕਰੀ ਜਾਈਏ। ਸਦ ਮਾਰੀ ਜਾਈਏ, ਕੋੜ
ਕਰੀ ਜਾਈਏ। ਵਾਰਿਸ ਸ਼ਾਹ ਤੇ ਇਹ ਵੀ ਇਹ ਜ਼ੁਲਮ ਸਾਡਾ, ਸਦ ਮਾਰੀ ਜਾਈਏ ਘੋੜ ਕਰੀ ਜਾਈਏ। ਰੱਬ ਰਾਖਾ। ਇਹ ਬਾਹਰ ਦੀ ਬੋਲੀ, ਜਟਕੀ ਦੀ ਕਾਟ ਤੇ ਗੱਭਰੂ ਜਵਾਨ ਦੀ ਆਵਾਜ਼ ਤੁਸੀਂ ਸੁਣੀ। ਉਸ ਦੱਸਿਆ ਕਿ ਕਿਵੇਂ ਪੰਜਾਂ ਪਾਣੀਆਂ 'ਚ ਜ਼ਹਿਰ ਰਲਾਉਣ ਤੋਂ ਬਾਅਦ ਵਾਰਿਸ ਸ਼ਾਹ ਨੂੰ ਸੱਦ ਮਾਰਦੇ ਹਾਂ ਤੇ ਵਾਰਿਸ ਸ਼ਾਹ ਜੀ ਉੱਠ ਪਿਆ ਤੇ ਮੁੜ ਕੇ ਅਸੀਂ ਕਿਸੇ ਪਾਸੇ ਜੋਗੇ ਨਹੀਂ ਰਹਿਣ ਲੱਗੇ। ਜੱਜਸ ਆਪਣਾ ਟਾਈਮ ਲੈ ਰਹੇ ਨੇ ਔਰ ਥੋੜੀ ਦੇਰ ਨੂੰ ਹੀ ਅਨਾਉਂਸਮੈਂਟ ਹੋ ਜਾਏਗੀ ਕਿ ਇਹਨਾਂ 'ਚੋਂ ਫਸਟ, ਸੈਕੰਡ ਔਰ ਥਰਡ ਜੀ ਅਨਾਉਂਸਮੈਂਟ ਬਾਅਦ 'ਚ ਹੋ ਜਾਏਗੀ। ਜੱਜਸ ਆਪਣਾ ਟਾਈਮ ਲੈਣਗੇ। ਅਸੀਂ ਅਗਲੇ ਸੈਗਮੈਂਟ ਵੱਲ ਵਧਨੇ ਹਾਂ। ਅਫਜ਼ਲ ਸਾਇਰ ਸਾਹਿਬ ਅਗਰ ਕਿਤੇ ਮੌਜੂਦ ਨੇ ਤੇ ਉਹ ਵਾਪਸ ਆ ਜਾਣ ਔਰ ਅਗਲੇ ਸੈਗਮੈਂਟ ਦੀ ਅਨਾਉਂਸਮੈਂਟ ਕਰ ਦੇਣ। ਲਓ ਜੀ, ਜਿਗਰਮ ਔਰ ਪ੍ਰੀਤਮ ਪਹੁੰਚ ਗਏ ਨੇ ਤੇ ਉਹ ਆਪਣੀ ਡਿਊਟੀ ਤੇ ਆ ਰਹੇ ਨੇ ਔਰ ਅਗਲੇ ਸੈਸ਼ਨ ਦੀ ਅਨਾਉਂਸਮੈਂਟ ਕਰਨਗੇ। ਢੇਰ ਸਾਰੇ ਤਾਲੀਆਂ ਇਹਨਾਂ ਬਾਲਾਂ ਵਾਸਤੇ ਜਿਹੜੇ ਇਸ ਪਾਰਟਿਸਪੈਂਟ ਦੇ ਤੌਰ ਤੇ ਆਏ ਔਰ ਉਹਨਾਂ ਨੇ ਗੱਜ ਵੱਜ ਕੇ ਤਕਰੀਰ ਕੀਤੀ। ਇੱਕ ਹੋਰ ਰੱਖੋ। ਅੱਛਾ, ਉਹ ਬੱਚਾ ਕਿੱਥੇ ਹੀ? ਉਹ ਕੁੜੀ ਔਰ ਕੋਈ ਉਹ ਪੈਨਲਿਸਟ ਉਹਨਾਂ ਦੇ ਪੂਰੇ ਨੇ? ਦੋਸਤੋ, ਇੰਜ ਬਹਿ ਜਾਓ ਜਿਵੇਂ ਕੋਈ ਆਪਣੇ ਜੋੜਾਂ 'ਚ ਬਹਿੰਦਾ ਹੈ। ਬੈਠੋ ਪਲੀਜ਼, ਟਿਕ ਕੇ ਬਹਿ ਜਾਓ। ਜਿਹੜਾ ਮੁਸ਼ਕਲ ਹੈ ਤੁਹਾਡੇ ਵਾਸਤੇ, ਤੇ ਜਿਹਨੇ ਜਾਣਾ ਉਹ ਛੇਤੀ ਚਲੇ ਜਾਵੇ। ਰਾਹ ਦਿਓ ਜਾਣ ਵਾਲਿਆਂ ਨੂੰ, ਹੋ ਸਕਦਾ ਹੈ ਪੱਕੇ ਚਲੇ ਜਾਣ। ਉਹ ਮੈਂ ਕਹਿੰਦਾ ਚਲੋ ਜਰਾ ਖੁਸ਼ ਰੰਗੀ ਵੀ ਰਹੇ, ਤੁਹਾਡੇ ਚਿਹਰਿਆਂ ਤੇ ਮੁਸਕਾਨ ਵੀ ਰਹੇ। ਲਓ ਜੀ, ਸਾਡੇ ਜੱਜਸ ਨੇ ਜਿਹੜਾ ਪੰਜਾਬੀ ਟਾਕਰਾ ਹੋਇਆ ਉਹਦਾ ਜੋ ਮੁਕਾਬਲੇ ਦਾ ਫੈਸਲਾ ਉਹ ਆ ਗਿਆ ਸਾਹਮਣੇ ਤੇ ਫੈਸਲਾ ਅਨਾਉਂਸ ਹੋਣ ਲੱਗਾ ਹੈ। ਜਨਾਬ ਖਾਲਿਦ ਮਸੂਦ ਜੀ, ਉਹ ਮਸੂਦ ਖਾਲਿਦ ਸਾਹਿਬ, ਉਹ ਫੈਸਲਾ ਜਿਹੜੇ ਚੀਫ ਜੱਜ ਨੇ, ਚੀਫ ਜਸਟਿਸ ਨੇ ਸਾਡੇ, ਉਹ ਫੈਸਲਾ ਸੁਣਾਉਣਗੇ ਜੀ। ਬਿਸਮਿਲ੍ਲਾ। ਅੱਛਾ, ਜਿਹੜਾ ਟਾਕਰਾ ਹੈ ਨਾ ਜੀ, ਉਹਦੇ 'ਚ ਅਸੀਂ ਮਿਆਰ ਇਹ ਰੱਖਿਆ ਹੈ, ਉਹਦੀ ਜਿਹੜਾ ਕ੍ਰਾਈਟੇਰੀਆ ਹੈ ਕਿ 10 ਨੰਬਰ ਅਸੀਂ ਰੱਖੇ ਨੇ ਕੰਟੈਂਟ ਦੇ, ਕਿ ਇਸ ਸੋਕੇ ਦੇ ਉੱਤੇ ਤੇ ਹੜ੍ਹ ਦੇ ਉੱਤੇ ਜਿਹੜਾ ਕੰਟੈਂਟ ਕਿੰਦਾ ਸਭ ਨਾਲੋਂ ਜ਼ਿਆਦਾ ਮਜ਼ਬੂਤ ਹੈ, ਤੇ 10 ਨੰਬਰ ਰੱਖੇ ਨੇ ਪੇਸ਼ਕਾਰੀ ਦੇ। ਇਸ ਹਿਸਾਬ ਦੇ ਨਾਲ ਅਸੀਂ ਇਹ ਰਿਜ਼ਲਟ ਬਣਾਇਆ ਹੈ। ਉਹਦੇ ਵਿੱਚ ਸਭ ਨੂੰ ਪਹਿਲੇ ਇੱਕ ਜਿਹੜਾ ਹੜ੍ਹ ਤੇ ਸੋਕੇ ਦਾ ਜਿਹੜਾ ਕਾਰਨ ਹੈ, ਜਿਹੜਾ ਕਿਉਂਕਿ ਕਿਸੇ ਵੀ ਸ਼ੈ ਦੇ ਕਾਰਨ ਨੂੰ ਜਾਣਨ ਦਾ ਨਾਂ ਹੀ ਵਿਗਿਆਨ ਹੈ, ਉਹਦਾ ਨਾਂ ਹੀ ਸਾਇੰਸ ਹੈ। ਤੇ ਜਿਹੜਾ ਜਿੰਨੇ ਸਭ ਨਾਲੋਂ ਜ਼ਿਆਦਾ, ਜਿਹਦਾ ਕੰਟੈਂਟ ਸਭ ਨਾਲੋਂ ਜ਼ਿਆਦਾ ਮਜ਼ਬੂਤ ਹੈ, ਜਿਹਨੇ ਸਾਇੰਟੀਫਿਕ ਕੰਟੈਂਟ ਦਿੱਤਾ ਹੈ ਔਰ ਨਾਲ ਉਹਦੇ ਸਟੈਟਿਸਟਿਕਸ ਦਿੱਤੇ ਨੇ ਬੜੇ ਭਰਵੇਂ, ਉਹ ਹੈ ਜ਼ਿਲ੍ਹੇ ਫਾਤਮਾ। ਉਹ ਪਹਿਲੇ ਨੰਬਰ ਦੇ ਉੱਤੇ ਤੇ ਦੂਜੇ ਨੰਬਰ ਤੇ ਹੈ ਅਕਬਰ ਸ਼ਾਹ, ਤੇ ਤੀਜੇ ਨੰਬਰ ਤੇ ਸਾਡਾ ਇਹ ਫੈਸਲਾ ਹੋਇਆ ਵੀ ਦੋਨੋਂ ਜਿਹੜੇ ਨੇ ਉਹਨਾਂ ਦੇ ਦਰਮਿਆਨ ਬਰਾਬਰ ਨੰਬਰ ਨੇ ਉਹਨਾਂ ਦੇ। ਸ਼ੁਕਰੀਆ। ਵਾਹ ਜੀ ਵਾਹ। ਲਓ ਜੀ, ਫੈਸਲਾ ਇਹ ਹੋਇਆ ਕਿ ਪਹਿਲੇ ਨੰਬਰ ਤੇ ਜ਼ਿਲ੍ਹੇ ਫਾਤਮਾ, ਦੂਜੇ ਨੰਬਰ ਤੇ ਅਕਬਰ ਸ਼ਾਹ ਔਰ ਜ਼ਿਲ੍ਹੇ ਫਾਤਮਾ। ਓਕੇ, ਜੱਜ ਸਾਹਿਬ ਨੇ ਜੋ ਫੈਸਲਾ ਕਰ ਦਿੱਤਾ ਤੁਸੀਂ ਸੁਣ ਲਿਆ ਤੇ ਇਹ ਰਿਪੀਟ ਨਹੀਂ ਹੋ ਰਿਹਾ ਕਿਉਂਕਿ ਸਮਝ ਨਹੀਂ ਆ ਰਹੀ ਪੜ੍ਹਾਈ।
ਲਓ ਜੀ ਸਾਡਾ ਅਸੀਂ ਫਟਾਫਟ ਅੱਗੋਂ ਸੈਸ਼ਨ ਸ਼ੁਰੂ ਕਰੀਏ। ਸਾਡੇ ਸਲੀਮ ਅਲਬੇਲਾ ਜੀ ਸਾਡੇ ਬੜੇ ਜਗਤੁੰਮੇ ਕਮੇਡੀਅਨ ਸਾਡੇ ਮਿੱਤਰ ਉਹ ਆਏ ਨੇ, ਇਹਨਾਂ ਦਾ ਸਵਾਗਤ ਹੈ। ਉਹ ਅੱਜ ਮੈਨੂੰ ਲੱਗਦਾ ਕਿ ਭਾਰੀਆਂ ਭਾਰੀਆਂ ਗੱਲਾਂ ਵੀ ਸੁਣਨਗੇ। ਪੈਨਲ ਡਿਸਕਸ਼ਨ ਜੀ ਅੱਜ ਦੀ ਪਹਿਲੀ, ਜਿਸ ਦੇ ਟਾਈਟਲ ਹੈ ਨਵੀਂ ਪੰਜਾਬੀ ਪੀੜ੍ਹੀ ਕੀ ਕਰੇ, ਕ੍ਰਾਸਰੋਡਸ ਆਫ ਜਨਰੇਸ਼ਨ ਪਾਥਵੇ ਫॉर द ਯੂਥ ਆਫ ਪੰਜਾਬ। ਇਹ ਟਾਈਟਲ ਹੈ ਜੀ। ਇਸ ਦੀ ਮੋਡਰੇਟਰ ਨੇ ਫਰਿਆਲ ਅੰਬਰ ਸ਼ਾਹ, ਜਿਹੜੀ ਕਿ ਚਾਰਟਰਡ ਅਕਾਊਂਟੈਂਟ ਨੇ ਪੇਸ਼ੇ ਵਜੋਂ, ਔਰ ਪੋਠਵਾਰਨ ਹੈ, ਇਸਲਾਮਾਬਾਦ ਤੋਂ ਨੇ, ਔਰ ਸੋਸ਼ਲ ਐਕਟਿਵਿਸਟ ਨੇ, ਮੀਡੀਆ ਐਕਟਿਵਿਸਟ ਨੇ। ਉਹਨਾਂ ਦਾ ਮਤਲਬ ਇੱਕ ਯੂਥ ਹੈ ਔਰ ਇਸ ਹਵਾਲੇ ਦੇ ਨਾਲ ਕਾਫੀ ਉਹਦਾ ਕੰਮ ਹੈ। ਸੋ ਉਹਨਾਂ ਦਾ ਤਾਰਫ ਹੋ ਗਿਆ। ਹੁਣ ਆਪਣੇ ਜਿਹੜੇ ਪੈਨਲਿਸਟ ਨੇ ਉਹਨਾਂ ਦਾ ਤਾਰਫ ਉਹ ਖੁਦ ਕਰਾਉਣਗੇ। ਉਹਨਾਂ ਦੇ ਪੈਨਲਿਸਟ ਨੇ ਗੁਰਵੀਰ ਸਿੰਘ, ਕਿਰਨ ਕੋਲਰ, ਸੈਫ ਚੀਮਾ ਤੇ ਮਾਸਟਰ ਫਹੀਮ। ਇਹ ਤਿਆਰ ਰਹਿਣ। ਫਰਿਆਲ ਅੰਬਰ ਸ਼ਾਹ ਹੋਰਾਂ ਨੂੰ ਮੈਂ ਕਹਾਂਗਾ ਕਿ ਉਹ ਆਉਣ ਔਰ ਇਸ ਸੈਸ਼ਨ ਨੂੰ ਮੋਡਰੇਟ ਕਰਨ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ। बिस्मिल्लाहिर्रहमानिर्रहीम। बिस्मिल्लाहिर्रहमानिर्रहीम। अंबर दा मैं बूहा खोल के वेखांगा, अंबर दा मैं बूहा खोल के वेखांगा, रब दे नाल पंजाबी बोल के वेखांगा। अस्सलामु अलैकुम ते सत श्री अकाल सारियां नूं। थर्ड आर्मी पंजाबी कॉन्फ्रेंस दे विच तुसां सारियां की बिस्मिल्ला। मैं पठवारण आ, पठवारी विच गल करने की कोशिश करसां। तुसां जी आया नूं आखणे हो, असां जी बिस्मिल्ला आखणे आ। पंजाबी एक बहुत सोहनी जुबान ही, इसने विच बहुत सारे मिठे मिठे लहजे वे ते पठवारी मैनू ज़्यादा पसंद अच्छनी। थैंक्स टू मजाजन, शी टॉट मी अ लॉट ऑफ माझी, ते माझी भी अगर मिक्स हो जाए तो माजरत। शौरा टू मजाजन। मैं एक एक करके अपने पैनलिस्ट नूं सद्दा देंगी। सारियां तो पहले आस्ट्रेलिया तो इन्हां दा ताल्लुक है। रजिस्टर्ड हैल्थ प्रोफैशनल हैगे ने। हैल्थ एजुकेशन पॉलिसी ते रिसर्च विच 18 साल का तजुर्बा है। मैलबर्न दियां मशहूर यूनिवर्सिटीज़ दे विच हैल्थ क्वालिफिकेशन पढ़ा चुके ने। हैल्थ स्पीकर भी हैगे ने ते पंजाबी अदब, पंजाबी जुबान, पंजाबी लिटरेचर दे नाल बहुत गहरी लगन रखने। मैं किरणजीत कौर दा दिलों स्वागत करती हाँ, पाकिस्तान भी ते कॉन्फ्रेंस से भी। असाने अगले मोहतरम पैनलिस्ट ने इकनॉमिक्स दे विच एमफिल किया होया है, नाले लॉ भी किया होया है ते इस वेले पंजाब हायर एजुकेशन डिपार्टमेंट विच असिस्टेंट प्रोफैसर काम कर रहे हैं। पंजाबी बोली ते किसानी दे बारे च गल करते हैं। यूट्यूब ते फेसबुक पर पेज भी है इन्हां दा पंजाबी विचार दे नां दे नाल, ओहदे उत्ते काफ़ी माशाअल्लाह काम कर रहे हैं। ते पंजाबी सोच ते पंजाबी विरसे की अग्गे किस तरह किनीते जाई सकने आ उसने पर भी गल करने। बहुत फखर ते इज्जत दे नाल सैफ चीमा साहब दा स्टेज ते स्वागत करते हैं। इन्हां दे नाल एक होर बड़ा नाम कैलिफोर्निया स्टेट यूनिवर्सिटी फ्रेजनो विच एसोसीएट प्रोफैसर ने, जिथे वो रॉजर बी जेंसन इंडाउड प्रोफैसर ने पिस्टाशियो फिजियोलॉजी ते पोमोलॉजी विच। एग्रीकल्चर साइंस ते पंजाबी जुबान नाल बहुत प्यार करते हैं। इस मारिया साइंस की पंजाबी विच समझाउण विच दिलचस्पी लेंदे ने। रिसर्चर ने, एंकर ने, रेडियो पर अपना शो भी करने ने, बच्चियां की शाहमुखी भी सिखाते हैं। मैं बहुत दिलों स्वागत करती हाँ डॉक्टर गुरीद बराड़ साहब का। ते असाने आखिरी पैनलिस्ट हैगे ने एक एंटरप्रेन्योर, बिजनेस कंसल्टेंट ते टेक्नो एक्स दे फाउंडर एंड CEO। ਉਹੀ ब्रांड जिस एक माली साल विच 2400% ग्रोथ हासिल की। अवार्ड विनर हैगे ने ते एंटरप्रेन्योरशिप, बिजनेस डिवेलपमेंट ते फाइनेंशियल लिटरेसी विच हज़ारां नौजवानों की तरबियत भी दे चुके हैं।
ਨਾਲ ਹੀ ਹਾਈ ਇੰਪੈਕਟ ਐਜੂਕੇਸ਼ਨਲ ਕੰਟੈਂਟ ਵੀ ਬਣਾਉਂਦੇ ਨੇ। ਸਵਾਗਤ ਕਰਦੇ ਹਾਂ ਮਾਸਟਰ ਫਹੀਮ ਸਾਹਿਬ ਦਾ। ਬਹੁਤ ਬਹੁਤ ਸ਼ੁਕਰੀਆ। मैं अपने सारे पैनलिस्ट की खुश आमदीद आखनी हाँ। पहला सवाल मैं किरण जी तो करांगी कि अज दी जिहड़ी नवीं पीढ़ी है वो मैंटल बर्नआउट, एनजाइटी, सैल्फ डाउट ते आइडेंटिटी क्राइसिस ना शिकार ही। तुसां ने एक्सपीरियंस विच नवीं पीढ़ी अपनी मैंटल हैल्थ ते इमोशनल हैल्थ की किस तरह संभाली सकनी, ते अगर वो पंजाबी जुबान नाल जुड़ी जानी ते वो कोई मजबूत पहचान बनाई सकनी या नहीं? सब तो पहला सारिਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਬਹੁਤ ਬਹੁਤ ਧੰਨਵਾਦ ਅੰਬਰ। ਚੱਲ ਚੱਲ ਹੁਣ ਚੱਲ ਚੱਲ ਨਹੀਂ ਚੱਲ ਹਾਂਜੀ ਓਕੇ ਜੀ, ਚਲੋ ਜੀ ਮਸਲਾ ਹੱਲ ਹੋ ਗਿਆ। ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਅੰਬਰ। ਮੇਰਾ ਨਾਮ ਹੈ ਕਿਰਨਜੀਤ ਕੁਲਾਰ। ਪਹਿਲਾਂ ਤਾਂ ਜਿਹੜੀ ਇਹ ਮਤਲਬ ਸਟੇਟਮੈਂਟ ਹੈ ਕਿ ਜਿਹੜੇ ਸਟ੍ਰੈਸ, ਐਨਜ਼ਾਈਟੀ ਹੈ ਜਾਂ ਜਿਹੜਾ ਮਾਨਸਿਕ ਤਣਾਅ ਹੈ ਜਿਹੜੇ ਅਜੋਕੀ ਪੰਜਾਬੀ ਪੀੜ੍ਹੀ ਦੇ ਵਿੱਚ ਵੱਧ ਰਿਹਾ, ਹੁਣ ਇਹਦੇ ਦੋ ਪਹਿਲੂ ਨੇ। ਪਹਿਲਾ ਪਹਿਲੂ ਤਾਂ ਇਹ ਆ ਕਿ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਇਹ ਪਹਿਲਾਂ ਵੀ ਓਨਾ ਹੀ ਸੀ ਕਿ ਹੁਣ ਵਾਧਾ ਹੋਇਆ। ਜੇ ਪਹਿਲਾਂ ਆਪਾਂ ਨੂੰ ਨਹੀਂ ਪਤਾ ਸੀ ਵੀ ਮਾਨਸਿਕ ਤਣਾਅ ਕੀ ਹੁੰਦਾ ਹੈ ਜਾਂ ਸਟ੍ਰੈਸ ਜਾਂ ਮੈਂਟਲ ਇਸ਼ੂਜ਼ ਕੀ ਹੁੰਦੇ ਨੇ, ਤਾਂ ਉਹਦੇ ਪੱਖੋਂ ਮੈਨੂੰ ਲੱਗਦਾ ਹੈ ਕਿ ਜਿਹੜਾ ਇਹਦੇ ਵਿੱਚ ਡਾਇਗਨੋਸਿਸ ਨਹੀਂ ਹੋਇਆ, ਜਿਹੜੀ ਡਾਇਗਨੋਸਿਸ ਦੀ ਕਮੀ ਰਹੀ ਹੋਏਗੀ ਕਿ ਇਹ ਕਦੇ ਡਾਇਗਨੋਸ ਹੀ ਨਹੀਂ ਹੋਇਆ। ਸ਼ਾਇਦ ਮੈਨੂੰ ਲੱਗਦਾ ਹੈ ਆਪਣੇ ਮੁਲਕ ਦੇ ਵਿੱਚ ਮੈਂਟਲ ਹੈਲਥ ਇਸ਼ੂਜ਼ ਜਾਂ ਮਾਨਸਿਕ ਤਣਾਅ, ਸਟ੍ਰੈਸ, ਐਨਜ਼ਾਈਟੀ ਨੂੰ ਕਦੇ ਡਾਇਗਨੋਸ ਨਹੀਂ ਕੀਤਾ ਗਿਆ। ਤੇ ਇੱਕ ਪਹਿਲੂ ਇਹ ਆ ਕਿ ਜੇ ਚਲੋ ਹੁਣ ਡਾਇਗਨੋਸ ਹੋਣ ਲੱਗ ਗਿਆ, ਇਹਦੇ ਨਾਲ ਅਵੇਅਰਨੈਸ ਆਈ ਹੈ ਤੇ ਡਾਇਗਨੋਸ ਹੋਣ ਲੱਗ ਗਿਆ, ਤਾਂ ਫਿਰ ਇਹ ਕਿਉਂ ਵੱਧ ਰਿਹਾ, ਇਹਦੇ ਕੀ ਕਾਰਨ ਨੇ ਤੇ ਆਪਾਂ ਇਹਦੀ ਰੋਕਥਾਮ ਲਈ ਕੀ ਕਰ ਸਕਦੇ ਆ। ਇਹਦੇ ਨਾਲ ਮਿਲਦੀ ਜੁਲਦੀ ਇੱਕ ਉਦਾਹਰਨ ਹੈ, ਜਿਵੇਂ ਮੈਂ ਕਹਿ ਰਹੀ ਹਾਂ ਕਿ ਆਪਣੇ ਮੁਲਕਾਂ ਦੇ ਵਿੱਚ ਇਹ ਜਿਹੜੀਆਂ ਕੰਡੀਸ਼ਨਸ ਡਾਇਗਨੋਸ ਹੀ ਨਹੀਂ ਹੁੰਦੀਆਂ, ਉਹੀ ਜਿਹੜਾ ਹੈਗਾ ਔਟਿਜ਼ਮ ਦੇ ਵਿੱਚ ਹੈ, ਮੈਂਟਲ ਹੈਲਥ ਇਸ਼ੂਜ਼ ਦੇ ਵਿੱਚ ਹੈ, ਡਿਮੈਂਸ਼ੀਆ ਦੇ ਵਿੱਚ ਹੈ। ਸੋ ਸਿਹਤ ਪੱਖੋਂ ਮੈਂ ਇਹ ਕਹਿਣਾ ਚਾਹੂੰਗੀ, ਉਦਾਹਰਨ ਦੇ ਤੌਰ 'ਤੇ ਜਿਵੇਂ ਮੇਰੇ ਨਾਲ ਇੱਕ ਗੋਰਾ ਕੁਲੀਗ ਹੈ, ਉਹ ਮੈਨੂੰ ਪੁੱਛਣ ਲੱਗ ਗਿਆ ਕਿ ਤੁਹਾਡੇ ਮੁਲਕ ਦੇ ਵਿੱਚ ਜਿਹੜਾ ਡਿਮੈਂਸ਼ੀਆ ਹੈ, ਡਿਮੈਂਸ਼ੀਆ ਜਿਹੜੀ ਇੱਕ ਕੰਡੀਸ਼ਨ ਹੈ ਬ੍ਰੇਨ ਦੀ, ਐਲਡਰਲੀ ਜਿਹੜੀ ਮਤਲਬ ਉਮਰ ਦੇ ਵਿੱਚ ਹੁੰਦਾ ਹੈ, ਤਾਂ ਉਹ ਮੈਨੂੰ ਕਹਿੰਦਾ ਕਿ ਜਿਹੜਾ ਤੁਹਾਡਾ ਮੁਲਕ ਹੈ ਉੱਥੇ ਜਿਹੜਾ ਡਿਮੈਂਸ਼ੀਆ ਹੈਗਾ ਉਹਦੀ ਮਤਲਬ ਉਹਦੀ ਮੈਨੇਜਮੈਂਟ ਕੀ ਹੁੰਦੀ ਹੈ, ਤੁਹਾਡੇ ਮੁਲਕ 'ਚ ਤੁਸੀਂ ਉਹਨੂੰ ਕਿਵੇਂ ਮੈਨੇਜ ਕਰਦੇ ਹੋ। ਤਾਂ ਮੇਰਾ ਜਿਹੜਾ ਉੱਤਰ ਸੀਗਾ ਉਹਨੂੰ ਇਹੀ ਸੀਗਾ ਕਿ ਸਾਡੇ ਮੁਲਕ ਦੇ ਵਿੱਚ ਇਹਦੀ ਡਾਇਗਨੋਸਿਸ ਤੇ ਅਵੇਅਰਨੈਸ ਬਹੁਤ ਜ਼ਿਆਦਾ ਘੱਟ ਹੈ। ਸਾਡੇ ਅੰਕੜੇ ਬਹੁਤ ਘੱਟ ਨੇ ਕਿਉਂਕਿ ਸਾਡੇ ਇਹ ਡਾਇਗਨੋਸਿਸ ਜਿਹੜੀਆਂ ਕੰਡੀਸ਼ਨਸ ਨੇ ਨਹੀਂ ਹੁੰਦੀਆਂ ਸਮੇਂ ਸਿਰ, ਤਾਂ ਇਹਨਾਂ ਦੇ ਅੰਕੜੇ ਆਪਾਂ ਨੂੰ ਬਹੁਤ ਘੱਟ ਮਿਲਣਗੇ। ਤੇ ਦੂਜਾ ਹੁਣ ਮਸਲਾ ਮਤਲਬ ਹੈਗਾ ਕਿ ਜਦੋਂ ਇਹ ਹੋ ਗਿਆ ਤਾਂ ਇਹ ਕਿਉਂ ਹੋ ਰਿਹਾ, ਇਹਦੇ ਕੀ ਕਾਰਨ ਨੇ। ਸਟ੍ਰੈਸ, ਐਨਜ਼ਾਈਟੀ ਜਾਂ ਮੈਂਟਲ ਹੈਲਥ ਇਸ਼ੂਜ਼, ਐਕੈਡੈਮਿਕ ਪ੍ਰੈਸ਼ਰ ਤੇ ਕਰੀਅਰ ਜਿਹੜਾ ਹੈਗਾ, ਹੁਣ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਦੇ ਉੱਤੇ ਐਕੈਡੈਮਿਕ ਪ੍ਰੈਸ਼ਰ ਬਹੁਤ ਜ਼ਿਆਦਾ ਹੈ। ਜੇ ਆਪਾਂ ਦੂਜੇ ਮੁਲਕਾਂ ਦੀ ਗੱਲ ਕਰੀਏ ਤਾਂ ਐਕੈਡੈਮਿਕ ਪ੍ਰੈਸ਼ਰ ਜਿਹੜਾ ਹੈਗਾ ਨੌਜਵਾਨ ਵਰਗ ਤੇ ਬਹੁਤ ਜ਼ਿਆਦਾ ਹੈ। ਐਕੈਡੈਮਿਕ ਪ੍ਰੈਸ਼ਰ ਦੇ ਵਿੱਚ ਕੀ ਹੁੰਦਾ ਹੈ, ਉਹਨਾਂ ਦੀ ਸਕੂਲਿੰਗ ਹੈ, ਉਹਨਾਂ ਦੀ ਯੂਨੀਵਰਸਿਟੀਜ਼ ਹੈ, ਉਹਨਾਂ ਦੀ ਪਰਵਰਿਸ਼ ਹੀ ਸ਼ੁਰੂ ਤੋਂ ਇਸ ਤਰੀਕੇ ਨਾਲ ਕੀਤੀ ਜਾਂਦੀ ਹੈ ਕਿ ਜਿਹੜਾ ਤੁਸੀਂ ਹੈਗਾ ਇੰਨੇ ਗ੍ਰੇਡ ਲੈ ਕੇ ਆਉਣੇ ਆ ਘਰ ਦੇ ਵਿੱਚ, ਤੁਸੀਂ ਆਹ ਸਬਜੈਕਟ ਦੇ ਵਿੱਚ ਐਕਸੈਲ ਕਰਨਾ ਹੈ, ਤੁਸੀਂ ਇਹ ਬਣਨਾ ਹੈ, ਇਹ ਫਲਾਨੀ ਯੂਨੀਵਰਸਿਟੀ ਹੈ ਤੁਸੀਂ ਉਹਦੇ 'ਚ ਐਡਮਿਸ਼ਨ ਲੈਣੀ ਹੈ, ਗੁਆਂਢੀਆਂ ਦੇ ਬੱਚੇ ਦੀ ਇੱਥੇ ਐਡਮਿਸ਼ਨ ਹੋਈ ਹੈ ਤਾਂ ਤੇਰੀ ਵੀ ਇੱਥੇ ਹੋਣੀ ਚਾਹੀਦੀ ਹੈ। ਤਾਂ ਜਿਹੜਾ ਐਕੈਡੈਮਿਕ ਪ੍ਰੈਸ਼ਰ ਹੈ ਤੇ ਕਰੀਅਰ ਜਿਹੜਾ ਹੈਗਾ ਪ੍ਰੈਸ਼ਰ ਹੈ ਉਹ ਬਹੁਤ ਜ਼ਿਆਦਾ ਹੈ ਆਪਣੇ ਮੁਲਕਾਂ ਦੇ ਵਿੱਚ, ਜਿਹੜਾ ਕਿ ਮਤਲਬ ਜੇ ਆਪਾਂ ਉਹਨੂੰ ਕੰਪੇਅਰ ਕਰਦੇ ਹਾਂ ਦੂਜੇ ਮੁਲਕਾਂ ਦੇ ਨਾਲ, ਇਹ ਇੱਕ ਕਾਰਨ ਹੈ, ਬਹੁਤ ਵੱਡਾ ਕਾਰਨ ਹੈ। ਜਿਹੜੇ ਆਪਣੇ ਪਰਿਵਾਰ ਦੇ ਜਾਂ ਸਮਾਜ ਦੀਆਂ ਜਿਹੜੀਆਂ ਐਕਸਪੈਕਟੇਸ਼ਨਸ ਨੇ ਉਹ ਬਹੁਤ ਜ਼ਿਆਦਾ ਨੇ। ਉਹੀ ਜਿਵੇਂ ਮੈਂ ਕਹਿ ਰਹੀ ਸੀ ਕਿ ਜਿਹੜੀਆਂ ਐਕਸਪੈਕਟੇਸ਼ਨਸ ਚਾਹੇ ਪੜ੍ਹਾਈ ਨੂੰ ਲੈ ਕੇ ਲੈ ਲਓ, ਕਰੀਅਰ ਨੂੰ ਲੈ ਕੇ ਲੈ ਲਓ, ਉਹ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ।
ਸੋਸ਼ਲ ਮੀਡੀਆ ਤੇ ਟੈਕਨੋਲੋਜੀ ਇਹ ਬੜਾ ਵੱਡਾ ਕਾਰਨ ਹੈ ਅਜੋਕੀ ਪੀੜ੍ਹੀ ਦੇ ਵਿੱਚ, ਜਿਹੜਾ ਕਿ ਸਟ੍ਰੈਸ ਤੇ ਮੈਂਟਲ ਹੈਲਥ ਇਸ਼ੂਜ਼ ਦੇ ਵਿੱਚ ਵਾਧਾ ਕਰ ਰਿਹਾ ਹੈ। ਉਹ ਕਿਵੇਂ ਵਾਧਾ ਕਰ ਰਿਹਾ ਹੈ? ਜਿਹੜੀ ਹੈਗੀ ਆ ਅਸਲ ਜ਼ਿੰਦਗੀ ਨੂੰ ਸਮਝਣਾ, ਪਰਦੇ ਦੇ ਪਿੱਛੇ ਜਿਹੜੀ ਜ਼ਿੰਦਗੀ ਆ ਕੀ ਆ। ਅਸੀਂ ਸੋਸ਼ਲ ਮੀਡੀਆ ਨੂੰ ਦੇਖ ਕੇ ਅੰਦਾਜ਼ੇ ਲਾਉਂਦੇ ਆ, ਸੋਸ਼ਲ ਮੀਡੀਆ ਨੂੰ ਦੇਖ ਕੇ ਅਸੀਂ ਕਿਸੇ ਦੀ ਜ਼ਿੰਦਗੀ ਦੇ ਅੰਦਾਜ਼ੇ ਲਾਉਂਦੇ ਆ। ਉਹ ਬੰਦਾ ਕਿਸ ਤਰ੍ਹਾਂ ਦਾ, ਕਿਵੇਂ ਆਪਦੀ ਜ਼ਿੰਦਗੀ ਜਿਉ ਰਿਹਾ, ਉਹਦੇ ਵਿੱਚ ਜਿਹੜਾ ਹੈਗਾ ਇੱਕ ਕਹਿ ਲਓ ਦੌੜ ਵੀ ਲੱਗੀ ਹੋਈ ਆ, ਜਿਹੜੀ ਹੈ ਵੀ ਆ ਕੰਪੀਟੀਸ਼ਨ ਦੀ ਦੌੜ ਵੀ ਲੱਗੀ ਹੋਈ ਆ। ਇਹਦੇ ਵਿੱਚ ਨੌਜਵਾਨ ਪੀੜ੍ਹੀ ਜਿਵੇਂ ਜਿਵੇਂ ਅੰਦਰ ਧੁੱਸ ਰਹੀ ਹੈ, ਉਹਦੇ ਨਾਲ ਉਹਨਾਂ ਦੇ ਵਿੱਚ ਬਰਨਆਊਟ ਤੇ ਜਿਹੜਾ ਪ੍ਰੈਸ਼ਰ ਹੈ ਉਹ ਬਹੁਤ ਜ਼ਿਆਦਾ ਵੱਧ ਰਿਹਾ। ਜੇ ਆਪਾਂ ਜਿਹੜੇ ਇਨਵਾਇਰਮੈਂਟਲ ਹੈਗੇ ਆ ਤਾਂ ਜਾਂ ਜਿਹੜੇ ਹੈਗੇ ਪਰਸਨਲ ਫੈਕਟਰ ਦੇਖੀਏ, ਉਹਨਾਂ ਦੇ ਵਿੱਚ ਅਰਬਨਾਈਜੇਸ਼ਨ, ਪਿੰਡਾਂ ਤੋਂ ਜਿਹੜੀ ਆਬਾਦੀ ਆ ਸ਼ਹਿਰਾਂ ਵੱਲ ਮੂਵ ਹੋ ਰਹੀ ਆ, ਓਵਰ ਕਰਾਊਡਿੰਗ, ਅਰਬਨਾਈਜੇਸ਼ਨ ਹੋ ਰਹੀ ਆ। ਉਹਦੇ ਨਾਲ ਜਿਹੜਾ ਸਟ੍ਰੈਸ ਹੈ, ਮੈਂਟਲ ਲਾਈਫ, ਜਿਹੜੀ ਤੁਹਾਡੇ ਪਿੰਡਾਂ ਦੀ ਜ਼ਿੰਦਗੀ ਸੀਗੀ, ਜਿਹੜੀ ਆਪਣੇ ਤੌਰ ਤਰੀਕੇ ਸੀਗੇ, ਉਹ ਬਦਲ ਗਏ ਹੈ। ਜਿਹੜੀ ਸ਼ਹਿਰੀ ਜ਼ਿੰਦਗੀ ਹੈ ਉਹਦੇ ਨਾਲ ਤੁਸੀਂ ਕੋਪ ਅਪ ਕਰਨ ਲਈ, ਉਹਦੇ ਨਾਲ ਤੁਹਾਡਾ ਬਰਨਆਊਟ ਵੀ ਵੱਧ ਰਿਹਾ। ਇਹ ਸਾਰੇ ਕਾਜ਼ਿਸ ਨੇ। ਤੇ ਮੈਨੂੰ ਲੱਗਦਾ ਹੈ ਹੋਰ ਸਭ ਤੋਂ ਵੱਡਾ ਸੋਸ਼ਲ ਮੀਡੀਆ ਤੋਂ ਇਲਾਵਾ ਜਿਹੜਾ ਮੈਨੂੰ ਲੱਗਦਾ ਹੈ ਕਿ ਜਿਹੜਾ ਤੁਹਾਡਾ ਜਿਹੜੇ ਰਿਸ਼ਤੇ ਨੇ ਤੁਹਾਡੇ ਪਰਿਵਾਰ ਦੇ ਨਾਲ, ਤੁਹਾਡੇ ਸਮਾਜ ਦੇ ਨਾਲ, ਕਿਤੇ ਕਿਤੇ ਉਹ ਸੋਸ਼ਲ ਮੀਡੀਆ ਦੇ ਨਾਲ ਵੀ ਆਪਾਂ ਰਿਲੇਟ ਕਰ ਰਹੇ ਹਾਂ। ਆਪਾਂ ਘਰ ਦੇ ਵਿੱਚ ਬੈਠੇ ਹੁੰਨੇ ਆ, ਆਪਾਂ ਘਰ ਦੇ ਨਾਲ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਨਹੀਂ ਗੱਲਬਾਤ ਕਰਦੇ। ਸਾਰਿਆਂ ਦੇ ਕੋਲੇ ਆਈਪੈਡ ਨੇ, ਸਾਰਿਆਂ ਦੇ ਕੋਲੇ ਸਕਰੀਨ ਨੇ, ਸਾਰਿਆਂ ਦੇ ਕੋਲ ਫੋਨ ਨੇ, ਉਹ ਸਾਰੇ ਆਪਣੇ ਕਮਰਿਆਂ ਦੇ ਵਿੱਚ ਨੇ। ਸਾਡਾ ਜਿਹੜਾ ਰਿਸ਼ਤਾ ਹੈ, ਆਪਸੀ ਰਿਸ਼ਤਾ ਪਰਿਵਾਰਾਂ ਦਾ ਬਦਲ ਗਿਆ। ਜਿਹੜੀ ਬੱਚਿਆਂ ਦੀ ਪਰਵਰਿਸ਼ ਹੈ, ਉਹ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਬੱਚੇ ਦੀ ਪਰਵਰਿਸ਼ ਕਰਨ ਲਈ ਪੂਰਾ ਇੱਕ ਪਿੰਡ ਚਾਹੀਦਾ ਹੁੰਦਾ ਹੈ ਨਾ। ਉਹ ਚਾਚੇ, ਤਾਏ, ਮਾਮੇ, ਭੂਆ, ਫੁੱਫੜ, ਸਾਰਿਆਂ ਦੇ ਨਾਲ ਉਹਦਾ ਜਿਹੜਾ ਬੱਚੇ ਦਾ ਲਗਾਓ ਸੀ ਤਾਂ ਪਰਵਰਿਸ਼ ਹੁੰਦੀ ਸੀਗੀ। ਹੁਣ ਜਿਹੜੇ ਪਰਿਵਾਰ ਵੀ ਛੋਟੇ ਹੋ ਗਏ ਆ, ਜਿਹੜੇ ਮਾਂ ਪਿਓ ਨੇ ਆਪਦੇ ਕੰਮਾਂ ਦੇ ਵਿੱਚ ਵਿਅਸਤ ਨੇ, ਤੇ ਇਹ ਜਿਹੜਾ ਹੈਗਾ ਜਿਹੜੇ ਰਿਸ਼ਤਿਆਂ ਦੇ ਵਿੱਚ ਜਿਹੜਾ ਬਦਲਾਅ ਆਇਆ, ਇਹ ਵੀ ਇੱਕ ਜਿਹੜਾ ਹੈਗਾ ਕਾਰਨ ਹੈਗਾ ਜਿਹੜਾ ਸਟ੍ਰੈਸ ਤੇ ਐਂਜ਼ਾਈਟੀ, ਮਾਨਸਿਕ ਤਣਾਅ ਦਾ। ਜੇ WHO ਦੀ ਜਿਹੜੀ ਵਰਲਡ ਹੈਲਥ ਦੀ ਆਰਗੇਨਾਈਜੇਸ਼ਨ ਹੈ, ਜੇ ਉਹਦੇ ਆਪਾਂ ਅੰਕੜੇ ਦੇਖੀਏ, 10 ਤੋਂ 19 ਸਾਲਾਂ ਦੇ ਵਿੱਚ ਜਿਹੜੇ ਉਮਰ ਵਰਗ ਦੇ ਜਿਹੜੇ ਨੌਜਵਾਨ ਨੇ, 7 ਦੇ ਵਿੱਚੋਂ 1 ਨੂੰ ਜਿਹੜਾ ਹੈਗਾ ਮੈਂਟਲ ਹੈਲਥ ਇਸ਼ੂਜ਼ ਹੋ ਰਹੇ ਨੇ। ਇਹ ਜਿਹੜੇ ਹੈਗੇ ਨੇ ਲੀਡਿੰਗ ਕਾਜ਼ ਨੇ ਬਿਮਾਰੀਆਂ ਦੇ। ਤੇ ਜਿਹੜਾ ਸੁਸਾਈਡ ਹੈ ਉਹ 3ਜੇ ਨੰਬਰ ਤੇ ਆ ਰਿਹਾ। ਜੇ ਆਪਾਂ ਗਲੋਬਲੀ ਦੇਖੀਏ, ਸੁਸਾਈਡ 3ਜੇ ਨੰਬਰ ਤੇ ਆ ਰਿਹਾ। ਆਤਮ ਹੱਤਿਆ ਜਿਹੜੀ ਹੈਗੀ ਆ ਉਹ 3ਜੇ ਨੰਬਰ ਤੇ ਆ ਰਹੀ ਹੈਗੀ ਆ, ਜੇ ਆਪਾਂ ਡੈਥ ਦੇ ਹਿਸਾਬ ਨਾਲ ਦੇਖੀਏ। ਇਹ ਤਾਂ ਆਪਾਂ ਕਹਿ ਸਕਦੇ ਹਾਂ ਵੀ ਇਹ ਕਾਰਨ ਨੇ, ਹੈ ਨਾ। ਵੀਰ ਜੀ, ਮੈਂ ਉਹਨਾਂ ਦਾ ਨਾਮ ਭੁੱਲ ਗਈ, ਉਹਨਾਂ ਨੇ ਹੁਣੇ ਬਿਆਨ ਕੀਤਾ ਵੀ ਕਰਜ਼ੇ, ਜਿਵੇਂ ਚੜ੍ਹਦੇ ਪੰਜਾਬ ਜਿਹੜਾ ਹੈਗਾ ਕਰਜ਼ਿਆਂ ਦੀ ਮਾਰ ਥੱਲੇ ਆਇਆ ਹੋਇਆ। ਇਹਦਾ ਕੀ ਕਾਰਨ ਹੋਊਗਾ? ਇਹ ਵੀ ਸਟ੍ਰੈਸ, ਐਂਜ਼ਾਈਟੀ, ਮੈਂਟਲ ਹੈਲਥ ਇਸ਼ੂਜ਼ ਵੱਲ ਲੈ ਕੇ ਜਾ ਰਿਹਾ। ਕਰਜ਼ੇ ਨੇ, ਫਿਰ ਜਿਹੜੇ ਹੈਗੇ ਆ ਕੁਦਰਤੀ ਆਫਤਾਂ, ਉਹਨਾਂ ਦਾ ਵੀ ਕਹਿਰ ਘੱਟ ਨਹੀਂ ਹੈ। ਹੜ੍ਹ ਆ ਰਹੇ ਆ, ਕਦੇ ਸੋਕਾ ਆ ਰਿਹਾ। ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਧਰਨਿਆਂ ਤੇ ਧਰਨੇ ਲਾਣੇ ਪੈ ਰਹੇ ਨੇ। ਕਿਸਾਨੀ ਧਰਨਾ ਹੋ ਗਿਆ, ਪੰਜਾਬ ਯੂਨੀਵਰਸਿਟੀ ਦਾ ਮੁੱਦਾ ਚੱਲ ਰਿਹਾ ਹੈਗਾ ਚੰਡੀਗੜ੍ਹ ਦੇ ਵਿੱਚ। ਨੌਜਵਾਨ ਪੀੜ੍ਹੀ ਉੱਥੇ ਵਿਅਸਤ ਹੈ ਤੇ ਉਹਨਾਂ ਦਾ ਜੇ ਇਹੀ ਜਿਹੜਾ ਸਮਾਂ ਉਹ ਕਿਸੇ ਪ੍ਰੋਡਕਟਿਵ ਕੰਮ ਲਈ ਲਾਇਆ ਜਾਂਦਾ, ਪਰ ਜਿਹੜੇ ਆਪਣੇ ਮਸਲੇ ਨੇ ਮੈਨੂੰ ਲੱਗਦਾ ਹੈ ਉਹ ਧਰਨੇ ਤੇ ਇਹ ਇੱਕ ਕਾਰਨ ਹੈ ਜਿਹੜਾ ਮਤਲਬ ਸਟ੍ਰੈਸ ਤੇ ਐਂਜ਼ਾਈਟੀ ਨੂੰ ਵਧਾ ਰਿਹਾ ਹੈਗਾ ਜੀ। ਬਹੁਤ ਸ਼ੁਕਰੀਆ। ਸਵਾਲ ਮੇਰਾ ਇਹ ਵੀ ਮੈਂ ਪੁੱਛਣਾ ਚਾਹੁੰਦੀ ਸੀ ਕਿ ਤੁਸੀਂ ਇਹ ਮੈਂਸ਼ਨ ਨਹੀਂ ਕੀਤਾ ਕਿ ਨਵੀਂ ਪੀੜ੍ਹੀ ਜਿਹੜੀ ਹੈ ਉਹ ਆਪਣੀ ਜ਼ੁਬਾਨ ਦੇ ਨਾਲ ਮਿਲ ਕੇ ਕਿਸ ਤਰ੍ਹਾਂ ਕੋਈ ਚੇਂਜ ਲੈ ਕੇ ਆ ਸਕਦੀ ਹੈ। ਇਹ ਤਾਂ ਅਸੀਂ ਐਂਜ਼ਾਈਟੀ ਨੂੰ ਤੇ ਗੱਲ ਹੋ ਗਈ ਨਾ, ਓਵਰਕਮ ਕਿਵੇਂ ਕਰੇ ਜੀ ਇਸ ਚੀਜ਼ ਨੂੰ? ਜੀ, ਮੈਨੇਜਮੈਂਟ ਜਾਂ ਓਵਰਕਮ ਹੋਣੇ ਤੇ ਇਹਦੇ ਤੇ ਜੇ ਆਪਾਂ ਆਈਏ ਤਾਂ ਇਹਨੂੰ ਆਪਾਂ ਕਿਵੇਂ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਹੈਗਾ ਜੀ ਕਲਚਰਲ ਤੇ ਸੋਸ਼ਲ ਸਟਿਗਮਾ। ਅੰਗਰੇਜ਼ੀ ਦੇ ਵਿੱਚ ਆਪਾਂ ਜਿਹੜਾ ਸ਼ਬਦ ਵਰਤਦੇ ਹਾਂ ਕਲਚਰਲ ਤੇ ਸੋਸ਼ਲ ਸਟਿਗਮਾ, ਕੀ ਹੁੰਦਾ ਹੈ? ਆਪਣੇ ਜ਼ਹਿਨ ਦੇ ਵਿੱਚ ਆਪਣੇ ਕਲਚਰ ਨੂੰ ਲੈ ਕੇ ਆਪਾਂ ਬਹੁਤ ਸਾਰੀਆਂ ਧਾਰਨਾਵਾਂ ਜਿਹੜੀਆਂ ਆਪਣੇ ਮਨਾਂ ਦੇ ਵਿੱਚ ਹੁੰਦੀਆਂ ਨੇ। ਉਹਦੇ ਵਿੱਚੋਂ ਇੱਕ ਹੈ ਕਿ ਅਸੀਂ ਪੰਜਾਬੀ ਬੜੀ ਜੁਝਾਰੂ ਕੌਮ ਹੈ। ਅਸੀਂ ਪੰਜਾਬੀ ਜਿਹੜੇ ਹੈਗੇ ਆ ਬੜੇ ਹੀ, ਚਲੋ ਵੱਡੇ ਦਿਲਾਂ ਵਾਲੇ ਤਾਂ ਆਪਾਂ ਹੈਗੇ ਆ, ਤਾਂ ਆਪਾਂ ਇਹ ਮੰਨਦੇ ਹਾਂ ਕਿ ਸਾਡੀ ਮਾਨਸਿਕ ਸਿਹਤ ਕਦੇ ਖਰਾਬ ਨਹੀਂ ਹੋ ਸਕਦੀ, ਕਿਉਂਕਿ ਅਸੀਂ ਬੜੇ ਤਕੜੇ ਲੋਕ ਆ ਤੇ ਸਾਨੂੰ ਨਹੀਂ ਮਾਨਸਿਕ ਸਿਹਤ, ਇਹ ਤਾਂ ਕਮਜ਼ੋਰੀ ਦੀ ਨਿਸ਼ਾਨੀ ਹੈ। ਇਹਦੇ ਕਰਕੇ ਜਿਹੜੇ ਹੈਗੇ ਨੇ ਨਾ ਤਾਂ ਇਹ ਬਾਹਰ ਨਿਕਲ ਕੇ ਆਉਂਦੇ ਨੇ। ਤੁਸੀਂ ਕਿਸੇ ਨੂੰ ਦੱਸਣ ਲੱਗਿਆਂ ਵੀ ਸ਼ਰਮ ਮਹਿਸੂਸ ਕਰੋਗੇ ਕਿ ਮੈਂ ਕੋਈ ਡਿਪਰੈਸ਼ਨ ਦੀ ਦਵਾਈ ਲੈ ਰਿਹਾ।
ਆਪਣੇ ਮੁਲਕਾਂ ਦੇ ਵਿੱਚ ਇਹ ਮੈਨੂੰ ਲੱਗਦਾ ਇੱਕ ਕਮਜ਼ੋਰੀ ਸਮਝਿਆ ਜਾਂਦਾ ਤੇ ਇਹਨੂੰ ਇੱਕ ਸ਼ਰਮ ਸਮਝਿਆ ਜਾਂਦਾ ਕਿ ਮੈਂ ਕੋਈ ਡਿਪਰੈਸ਼ਨ ਦੀ ਦਵਾਈ ਲੈ ਰਿਹਾ, ਮੈਨੂੰ ਮੈਂਟਲ ਹੈਲਥ ਇਸ਼ੂਜ਼ ਹੋ ਰਹੇ ਨੇ। ਜਦ ਕਿ ਆਪਾਂ ਨੂੰ ਕੋਈ ਖੰਘ ਜ਼ੁਕਾਮ ਬੁਖਾਰ ਹੋ ਜੇ ਆਪਾਂ ਆਰਾਮ ਨਾਲ ਦੱਸ ਦਿੰਦੇ ਹਾਂ ਕਿ ਮੇਰਾ ਗਲਾ ਖਰਾਬ ਹੈ, ਮੈਨੂੰ ਬੁਖਾਰ ਹੈ ਨਾ। ਪਰ ਜੇ ਆਪਾਂ ਨੂੰ ਡਿਪਰੈਸ਼ਨ ਹੈ ਜਾਂ ਮੈਂਟਲ ਹੈਲਥ ਜਿਹੜੇ ਇਸ਼ੂਜ਼ ਨੇ ਉਹ ਆਪਾਂ ਬਹੁਤ ਘੱਟ ਕਿਸੇ ਨੂੰ ਦੱਸਾਂਗੇ, ਕਿਉਂਕਿ ਇਹ ਜਿਹੜਾ ਕਲਚਰਲੀ ਕੰਡੀਸ਼ਨਿੰਗ ਹੈ, ਜਿਹੜਾ ਸੋਸ਼ਲ ਸਟਿਗਮਾ, ਕਲਚਰਲ ਸਟਿਗਮਾ ਆਪਣੇ ਦੇ ਵਿੱਚ ਭਰਿਆ ਹੋਇਆ, ਉਹਦੇ ਨਾਲ ਆਪਾਂ ਖੁੱਲ੍ਹ ਕੇ ਇਹਨੂੰ ਆਪਾਂ ਕਿਸੇ ਨਾਲ ਗੱਲ ਨਹੀਂ ਕਰਦੇ। ਤਾਂ ਮੈਨੂੰ ਲੱਗਦਾ ਜਿਹੜਾ ਕਲਚਰਲ ਤੇ ਸੋਸ਼ਲ ਸਟਿਗਮਾ ਇਹਨੂੰ ਖਤਮ ਕਰਨ ਲਈ ਇਹਦੇ ਨਾਲ ਵਿੱਚ ਅਵੇਅਰਨੈਸ ਦੀ ਬਹੁਤ ਜ਼ਰੂਰਤ ਹੈ ਨਾ, ਇਹਦੀ ਰੋਕਥਾਮ ਲਈ। ਫਿਰ ਹੈਗਾ ਜਿਹੜੀ ਓਪਨ ਕਮਿਊਨੀਕੇਸ਼ਨ ਆਪਾਂ ਜਿਹੜਾ ਫਿਰ ਅੰਗਰੇਜ਼ੀ ਦਾ ਸ਼ਬਦ ਵਰਤਦੇ ਹਾਂ ਵੀ ਜਿਹੜੀ ਗੱਲਬਾਤ ਹੋਣੀ ਚਾਹੀਦੀ ਆ। ਹੁਣ ਜਿਹੜੇ ਐਕੈਡੈਮਿਕ ਪ੍ਰੈਸ਼ਰ ਨੇ ਬੱਚਿਆਂ ਤੇ, ਕਰੀਅਰ ਦੇ ਪ੍ਰੈਸ਼ਰ ਨੇ, ਉਹਨਾਂ ਬਾਰੇ ਖੁੱਲ੍ਹ ਕੇ ਪਰਿਵਾਰ ਦੇ ਵਿੱਚ ਗੱਲਬਾਤ ਹੋਣੀ ਚਾਹੀਦੀ ਹੈ। ਮਾਪਿਆਂ ਦਾ ਫਰਜ਼ ਬਣਦਾ ਬੱਚੇ ਨਾਲ ਬੈਠਣ, ਉਹਨਾਂ ਨਾਲ ਗੱਲਬਾਤ ਕਰਨ, ਉਹਨਾਂ ਦਾ ਕਿਹੜਾ ਏਰੀਆ ਇੰਟਰਸਟ ਹੈ ਥੋਪਣ ਦੀ ਬਜਾਏ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਕਿ ਆ ਜਿਹੜਾ ਜੇ ਤੇਰਾ ਸ਼ੌਕ ਕ੍ਰਿਕਟ ਖੇਡਣਾ ਹੈ, ਜੇ ਤੇਰਾ ਸ਼ੌਕ ਨਾ ਪੋਇਟਰੀ ਦੇ ਵਿੱਚ ਹੈ, ਜੇ ਸ਼ੌਕ ਕੋਈ ਹੋਰ ਹੈ, ਹੁਣ ਜੇ ਕਿਸੇ ਦਾ ਕ੍ਰਿਕਟ ਵਾਲਾ ਤੇ ਉਹਨੂੰ ਤੁਸੀਂ ਮੈਥ ਦੀਆਂ ਟਿਊਸ਼ਨਾਂ ਰਖਵਾ ਦੋਗੇ ਤੇ ਉਹਦਾ ਜਿਹੜਾ ਸ਼ੌਕ ਹੈਗਾ ਉਹ ਦੱਬਿਆ ਜਾਂਦਾ ਹੈ। ਤਾਂ ਓਪਨ ਕਮਿਊਨੀਕੇਸ਼ਨ ਦੀ ਬਹੁਤ ਜ਼ਿਆਦਾ ਨੀਡ ਹੈ ਆਪਣੇ ਮੁਲਕਾਂ ਦੇ ਵਿੱਚ। ਹਾਂਜੀ, ਮੈਨੂੰ ਲੱਗਦਾ ਕਿ ਇਹ ਰੋਕਥਾਮ ਲਈ ਬਹੁਤ ਅਹਿਮ ਨੇ। ਜੀ, ਬਹੁਤ ਸ਼ੁਕਰੀਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਨੋਟਿਸ ਕੀਤਾ ਹੈ ਕਿ ਜ਼ੁਬਾਨ ਸਿਰਫ ਮੁਹੱਬਤ ਦੇ ਨਾਲ ਨਹੀਂ ਬਚਦੀ। ਜ਼ੁਬਾਨ ਉਸ ਟਾਈਮ ਬਚਦੀ ਹੈ ਜਦੋਂ ਅਸੀਂ ਰੋਜ਼ਗਾਰ ਦੇ ਓਪਰਚੁਨਿਟੀਜ਼ ਜਾਂ ਰੋਜ਼ਗਾਰ ਦੇ ਉਹਨੂੰ ਰੋਜ਼ਗਾਰ ਦੇ ਨਾਲ ਜੋੜ ਸਕਦੇ ਹਾਂ। ਅਤੇ ਮੈਂ ਸੈਫ ਸਾਹਿਬ ਤੋਂ ਪੁੱਛਾਂਗੀ ਕਿ ਪੰਜਾਬੀ ਨੂੰ ਅਸੀਂ ਰੋਜ਼ਗਾਰ ਦੇ ਨਾਲ ਕਿਸ ਤਰ੍ਹਾਂ ਜੋੜ ਸਕਦੇ ਹਾਂ, ਅਤੇ ਬੋਲੀ ਜਿਹੜੀ ਹੈ, ਜ਼ੁਬਾਨ ਜਿਹੜੀ ਹੈ, ਉਸ ਦੇ ਨਾਲ ਫਿਊਚਰ ਬਣ ਸਕਦਾ ਹੈ ਪੰਜਾਬੀ ਦਾ ਜਾਂ ਸਾਡੀ ਨਵੀਂ ਪੀੜ੍ਹੀ ਦਾ ਜਾਂ ਨਹੀਂ? ਹੈਲੋ ਜੀ, ਅਸਲਾਮ ਅਲੈਕੁਮ ਸਾਰੇ ਨੌਜਵਾਨਾਂ ਨੂੰ। ਤੇ ਵਾਅਦਾ ਕਰਨਾ ਮੈਂ ਬੋਰ ਨਹੀਂ ਕਰਾਂਗਾ, ਪ੍ਰੈਕਟੀਕਲ ਗੱਲ ਕਰਾਂਗਾ। ਤੇ ਜਦੋਂ ਅਸੀਂ ਇਨਵੀਟੇਸ਼ਨ ਕੰਪੇਨ ਕਰ ਰਹੇ ਸਾਂ ਇਸ ਕਾਨਫਰੰਸ ਨੂੰ ਆਰਗੇਨਾਈਜ਼ ਕਰਨ ਦੇ ਸਿਲਸਿਲੇ 'ਚ ਤੇ ਪੂਰੇ ਪੰਜਾਬ 'ਚ ਫਿਰ ਰਹੇ ਸਾਂ, ਤੇ ਮੇਰੇ ਆਪਣੇ ਜ਼ਿਹਨ 'ਚ ਵੀ ਤੇ ਕੁਝ ਦੋਸਤਾਂ ਦੇ ਜ਼ਿਹਨ 'ਚ ਵੀ, ਲੁਕਾਈ ਦੇ ਜ਼ਿਹਨ 'ਚ ਵੀ ਇਹ ਸਵਾਲ ਮੌਜੂਦ ਸੀ। ਮੇਰੇ ਕੋਲ ਕਈ ਦਫਾ ਪੁੱਛਿਆ ਗਿਆ ਕਿ ਲੋਕ ਪੰਜਾਬੀ ਕਿਉਂ ਪੜ੍ਹਨ, ਇਹਦੇ ਨਾਲ ਤੇ ਇਕੋਨਮੀ ਨਹੀਂ ਅਟੈਚ, ਰੋਜ਼ਗਾਰ ਕਿੱਥੇ ਮਿਲੇਗਾ। ਤੇ ਅੱਜ ਮੈਂ ਉਸ ਚੀਜ਼ ਦਾ ਜਵਾਬ ਦੇਣ ਆਇਆ। ਜਿੱਦਣ ਅਸੀਂ ਅਮਰ ਰਜ਼ਾ ਵੱਟੂ ਸਾਹਿਬ ਨਾਲ, ਨਾਸਰ ਢਿੱਲੂ ਸਾਹਿਬ ਨਾਲ, ਚੀਫ ਆਰਗੇਨਾਈਜ਼ਰ ਨੇ, ਇਹਨਾਂ ਦੇ ਨਾਲ ਰਾਣਾ ਸਿਕੰਦਰ ਹਯਾਤ ਸਾਹਿਬ ਕੋਲ ਗਏ, ਉਹਨਾਂ ਦੇ ਵਾਲਿਦ ਸਾਹਿਬ ਰਾਣਾ ਹਯਾਤ ਸਾਹਿਬ ਨੇ ਵੀ ਇਹੀ ਸਵਾਲ ਉਠਾਇਆ ਕਿ ਬੱਚੇ ਤਾਂ ਸਾਡੇ ਪਹਿਲੇ ਹੀ ਕਨਫਿਊਜ਼ ਨੇ ਕਿ ਸਕੂਲਾਂ ਦੇ ਵਿੱਚ ਉਰਦੂ ਵੀ ਪੜ੍ਹਾਈ ਜਾ ਰਹੀ ਹੈ ਅਤੇ ਇੰਗਲਿਸ਼ ਵੀ ਪੜ੍ਹਾਈ ਜਾ ਰਹੀ ਹੈ, ਤੁਸੀਂ ਇੱਕ ਨਵੀਂ ਜ਼ਬਾਨ ਲੈ ਕੇ ਆ ਰਹੇ ਹੋ। ਅਤੇ ਤੁਹਾਡੇ ਲੋਕਾਂ ਦੇ ਜ਼ਿਹਨ 'ਚ ਵੀ ਮੌਜੂਦ ਹੈ ਕਿ ਯਾਰ ਇਹ ਸੋਸ਼ਲ ਮੀਡੀਆ 'ਤੇ ਇਹਨਾਂ ਨੇ ਰੌਲਾ ਪਾਇਆ ਹੈ, ਜੀਵੇ ਪੰਜਾਬੀ ਪੰਜਾਬੀ ਪੰਜਾਬੀ, ਅਤੇ ਇਹ ਕੋਈ ਖੋਖਲੀ ਜੀ ਗੱਲ ਹੈ, ਇਹ ਕੋਈ ਗੱਲ ਬਣਦੀ ਨਹੀਂ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਲੈਂਗੁਏਜ ਬੇਸਡ ਕੈਰੀਅਰਸ ਨੇ ਨਾ, ਉਹ ਇਸ ਟਾਈਮ ਟਰੈਂਡਿੰਗ 'ਤੇ ਨੇ। ਤੁਸੀਂ ਜਰਮਨ 'ਚ ਦੇਖ ਲਓ, ਜਾ ਕੇ ਜਰਮਨੀ 'ਚ ਦੇਖ ਲਓ, ਚਾਈਨਾ 'ਚ ਦੇਖ ਲਓ, ਇਹਨਾਂ ਦੇ ਟਰਾਂਸਲੇਟਰ ਹੈਵੀ ਤਨਖਾਹਾਂ ਲੈਣ ਡਏ ਨੇ। ਅਤੇ ਸਿਰਫ ਇਹ ਤੁਹਾਨੂੰ ਮੈਂ ਦੱਸਾਂਗਾ ਕਿ ਇੱਕ ਇੰਡੀਵਿਜੂਅਲ ਦੇ ਤੌਰ 'ਤੇ, ਫਿਰ ਗਵਰਨਮੈਂਟ ਲੈਵਲ 'ਤੇ ਵੀ ਡਿਸਕਸ ਕਰਾਂਗੇ। ਅਤੇ ਉਸ ਹਵਾਲੇ ਨਾਲ ਅਗਰ ਵੇਖਿਆ ਜਾਏ ਤਾਂ ਟਰਾਂਸਲੇਟਰ ਜਾਂ ਜਿਹੜੇ ਪੰਜਾਬੀ ਦੇ ਟੀਚਰਸ ਨੇ ਉਹ $10 ਤੋਂ ਲੈ ਕੇ $25 ਪਰ ਆਰ ਦੇ ਹਿਸਾਬ ਨਾਲ ਚਾਰਜ ਕਰ ਰਹੇ ਨੇ ਪੂਰੀ ਦੁਨੀਆ 'ਚ। ਔਰ ਤੁਹਾਨੂੰ ਪਤਾ ਹੋਣਾ ਚਾਹੀਦਾ ਪੂਰੀ ਦੁਨੀਆ 'ਚ ਮਾਸ਼ਾਅੱਲਾ 20 ਤੋਂ 25 ਕਰੋੜ ਕਨਵਰਸੇਸ਼ਨਲ ਮਾਰਕੀਟ ਹੈ ਪੰਜਾਬੀਆਂ ਦੀ। ਇੰਨੇ ਪੰਜਾਬੀ ਜਿਹੜੇ ਨੇ ਉਹ ਪੰਜਾਬੀ ਬੋਲ ਸਕਦੇ ਨੇ, ਉਹ ਸੁਣਦੇ ਨੇ, ਸਮਝਦੇ ਨੇ। ਅਤੇ ਇੰਨੀ ਵੱਡੀ ਮਾਰਕੀਟ, ਜਾਪਾਨ ਦੀ ਆਬਾਦੀ ਤਕਰੀਬਨ 8 ਕਰੋੜ, ਅਤੇ ਇੰਨੀ ਵੱਡੀ ਆਬਾਦੀ ਵਾਸਤੇ ਫਿਰ ਅਗਰ ਤੁਸੀਂ ਉਹਦੇ ਨਾਲ ਇਕੋਨਮੀ ਅਟੈਚ ਕਰਨੀ ਹੈ ਤੇ ਨੌਜਵਾਨੋ ਤੁਹਾਡੇ ਵਾਸਤੇ ਮੈਂ ਗੱਲ ਜ਼ਰਾ ਗੌਰ ਕਰਿਓ। ਅਤੇ ਦੋਸਤੋ ਤੁਸੀਂ ਅੱਜ ਕੱਲ੍ਹ ਤੁਹਾਨੂੰ ਪਤਾ ਕਿ 2.5 ਮਿਲੀਅਨ ਜਿਹੜੇ ਸਾਡੇ ਲੋਕ ਨੇ ਉਹ ਫ੍ਰੀ ਲਾਂਸਰਸ ਨੇ ਪੂਰੀ ਦੁਨੀਆ 'ਚ, ਅਤੇ ਕਾਫੀ ਜ਼ਿਆਦਾ ਕੰਟਰੀਬਿਊਟ ਕਰਨ ਡਏ ਨੇ। ਉਹਨਾਂ ਵਿੱਚੋਂ ਜਿਹੜੇ ਐਕਟਿਵ ਨੇ ਉਹ ਤਕਰੀਬਨ 5.5 ਲੱਖ ਨੇ, ਜਿਨ੍ਹਾਂ ਦੀ ਅਰਨਿੰਗ $1000 ਤੋਂ ਜ਼ਿਆਦਾ ਹੈ ਐਵਰੇਜ। ਅਤੇ ਅਗਰ ਆਪਾਂ ਗੱਲ ਕਰੀਏ ਫਾਈਵਰ ਦੀ, ਅਪਵਰਕ ਦੀ, ਡਿਜੀਟਲ ਮੀਡੀਆ ਮਾਰਕੀਟਿੰਗ ਦੀ, ਸੋਸ਼ਲ ਮੀਡੀਆ ਮਾਰਕੀਟਿੰਗ ਦੀ, YouTube ਦੀ, ਅਤੇ ਜਿੰਨਾ ਵੀ ਕੰਟੈਂਟ ਮੌਜੂਦ ਹੈ ਦੂਸਰੀਆਂ ਜ਼ਬਾਨਾਂ 'ਚ, ਉਹਨੂੰ ਆਪਾਂ ਟਰਾਂਸਲੇਟ ਕਰੀਏ। ਜਿਵੇਂ ਆਪਾਂ ਕਿਤਾਬਾਂ ਟਰਾਂਸਲੇਟ ਕਰ ਰਹੇ ਹਾਂ, ਇਸੇ ਤਰ੍ਹਾਂ ਹੀ ਇਹ ਜਿਹੜਾ ਲਰਨਿੰਗ ਹੈ IT ਦੀ, AI ਦੀ, ਇਹਨੂੰ ਪੰਜਾਬੀ 'ਚ ਟਰਾਂਸਲੇਟ ਕਰੀਏ। ਕਿਉਂ ਕਰੀਏ? ਇਸ ਵਾਸਤੇ ਕਿ ਸਾਡੇ ਬੱਚੇ
ਇੰਗਲਿਸ਼ ਨਹੀਂ ਸਹੀ ਤਰ੍ਹਾਂ ਉਹਨੂੰ ਸਿੱਖ ਪਾ ਰਹੇ ਤੇ ਅੰਡਰਸਟੈਂਡਿੰਗ ਤੁਹਾਡੀ ਇੰਨੀ ਕਲੀਅਰ ਹੋ ਜਾਏਗੀ ਨਾ, ਤੇ ਇਹ ਹੁਣ ਮੇਰਾ ਖਿਆਲ ਹੈ ਮੈਨੂੰ ਇਹਦੇ ਤੇ ਦਲੀਲ ਦੇਣ ਦੀ ਕੋਈ ਜ਼ਰੂਰਤ ਨਹੀਂ ਕਿ ਜਿਹੜੀ ਮਾਂ ਬੋਲੀ ਹੁੰਦੀ ਹੈ, ਮਾਂ ਬੋਲੀ ਦੇ ਵਿੱਚ ਜਿੰਨਾ ਤੁਸੀਂ ਲਰਨਿੰਗ ਕਰਾ ਲੈਣੀ ਹੈ ਨਵੀਂ ਪੀੜ੍ਹੀ ਨੂੰ, ਬੱਚਿਆਂ ਨੂੰ, ਉਹ ਕਿਸੇ ਹੋਰ ਜ਼ਬਾਨ 'ਚ ਨਹੀਂ ਹੋ ਸਕਦੀ। ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਮੈਂ ਅੱਜ ਸੈਸ਼ਨ ਕਰਨਾ ਸੀ ਤੇ ਬਾਹਰ ਇੱਕ ਬੱਚਾ ਮਿਲਿਆ, ਉਹਦਾ ਨਾਂ ਹੈ ਇhtisham ਕਾਜ਼ਮ, ਤੇ ਉਹਨੇ ਮੈਨੂੰ ਆਪਣਾ ਕਾਇਦਾ ਦਿਖਾਇਆ। ਰਾਣਾ ਸਿਕੰਦਰ ਯਾਦ ਸਾਹਿਬ ਨੇ ਤੇ ਮਾਸ਼ਾਅੱਲਾ ਕਿਹਾ ਕਿ 2 ਮਾਹ 'ਚ ਸਿਲੇਬਸ ਅਸੀਂ ਬਣਾ ਦਿਆਂਗੇ ਤੇ ਅਗਲੀ ਕਾਨਫਰੰਸ ਤੋਂ ਪਹਿਲੇ ਉਹ ਲਾਗੂ ਹੋ ਜਾਏਗਾ। ਅਸੀਂ ਉਹਨਾਂ ਦੇ ਧੰਨਵਾਦੀ ਹਾਂ, ਧੰਨਵਾਦ ਕਰਨੇ ਉਹਨਾਂ ਦਾ। ਤੇ ਲੇਕਿਨ ਉਹ ਬੱਚੇ ਨਾਲ ਮਿਲ ਕੇ ਉਹ ਕਾਇਦਾ ਵੇਖਿਆ ਮੈਂ, ਤੇ ਮੈਨੂੰ ਬੜੀ ਖੁਸ਼ੀ ਹੋਈ ਕਿ 17 ਸਕੂਲਾਂ ਦੇ ਵਿੱਚ ਕਸੂਰ ਦੇ ਵਿੱਚ ਉਹਨਾਂ ਨੇ ਉਹ ਲਾਗੂ ਕਰ ਦਿੱਤਾ ਹੈ। ਉਹ ਕਾਇਦਾ ਚੂँकि ਮੈਂ ਆਪਣੇ ਕਾਲਜ HED ਹਾਇਰ ਐਜੂਕੇਸ਼ਨ ਡਿਪਾਰਟਮੈਂਟ ਨਾਲ ਅਟੈਚ ਹਾਂ ਤੇ ਆਪਣੇ ਅਦਾਰੇ ਦੇ ਵਿੱਚ ਕੈਰੀਅਰ ਕਾਉਂਸਲਿੰਗ ਸੈਂਟਰ ਦਾ ਹੈੱਡ ਵੀ ਹਾਂ, ਇਨਕੂਬੇਸ਼ਨ ਸੈਂਟਰ ਬਣਾਇਆ ਹੈ ਤੇ ਬੱਚਿਆਂ ਨੂੰ, ਨੌਜਵਾਨਾਂ ਨੂੰ ਕੈਰੀਅਰਸ ਦੇ ਹਵਾਲੇ ਨਾਲ ਗਾਈਡ ਕਰੀਦਾ ਤੇ ਮੈਨੂੰ ਬੜਾ, ਤੇ ਆਪਣਾ ਸਕੂਲ ਵੀ ਚਲਾ ਰਹੇ ਹਾਂ ਇੱਕ ਰੂਟਸ ਗ੍ਰਾਮਰ ਸਕੂਲ ਦੇ ਨਾਮ ਤੋਂ, ਤੇ ਮੈਨੂੰ ਮੇਰਾ ਇੰਟਰਸਟ ਪੈਦਾ ਹੋਇਆ ਕਿ ਦੇਖੀਏ ਤੇ ਸਹੀ, ਤੇ ਉਹਨਾਂ ਨੇ ਇੰਨਾ ਸੋਹਣਾ ਲਿਟਰੇਚਰ ਉਹਦੇ 'ਚ ਪਾਇਆ ਕਿ ਦਿਲ ਖੁਸ਼ ਹੋ ਗਿਆ। ਜਿਹੜੀ ਅੱਜ ਕੱਲ੍ਹ ਗੱਲ ਕੀਤੀ ਜਾਂਦੀ ਹੈ ਐਕਟੀਵਿਟੀ ਬੇਸਡ ਲਰਨਿੰਗ ਦੀ, ਉਹਨਾਂ ਨੇ ਉਹ ਅਲਫ ਨੂੰ ਅਗਰ ਸ਼ੁਰੂ ਕੀਤਾ ਹੈ ਤੇ ਉਹਨਾਂ ਨੇ ਅਲਫ ਦੇ ਰਿਲੇਟਡ ਇੱਕ ਕਹਾਣੀ ਲਿਖੀ ਹੈ। ਬੱਚਿਆਂ ਨੂੰ ਕਹਾਣੀਆਂ ਪਸੰਦ ਨੇ ਨਾ ਜੀ, ਤੇ ਉਹ ਕਹਾਣੀ ਦੇ ਨਾਲ ਉਹਨਾਂ ਨੇ ਉਹ ਬੜਾ ਸੋਹਣਾ ਕਾਇਦਾ ਬਣਾਇਆ। ਤੇ ਦੇਖੋ ਇਹ ਇਕਨੋਮੀ ਅਟੈਚ ਹੋਈ ਕਿ ਨਹੀਂ। ਮੈਂ ਉਹਨਾਂ ਨਾਲ ਵਾਅਦਾ ਕੀਤਾ ਮੈਂ ਆਪਣੇ 4 ਕੈਂਪਸਾਂ ਦੇ ਵਿੱਚ ਉਹਨਾਂ ਦੀਆਂ ਕਿਤਾਬਾਂ ਲਗਵਾਵਾਂਗਾ ਤੇ ਰੋਜ਼ਗਾਰ ਜਨਰੇਟ ਹੋਏਗਾ ਕਿ ਨਹੀਂ ਹੋਏਗਾ। ਇਹ ਹਜੇ ਮੈਂ ਉਹ ਗੱਲਾਂ ਕਰ ਰਿਹਾ ਜਿਹੜੇ ਅਸੀਂ ਆਪ ਕਰ ਸਕਨੇ ਹਾਂ, ਤੁਸੀਂ ਨੌਜਵਾਨ ਕਰ ਸਕਦੇ ਹੋ। ਤੇ ਗਵਰਨਮੈਂਟ ਲੈਵਲ ਤੇ ਵੀ ਦੇਖੋ ਕਿੰਨਾ ਅੱਛਾ ਹੈ ਕਿ ਗਵਰਨਮੈਂਟ ਸਾਨੂੰ ਸਪੋਰਟ ਕਰਦੀ ਪਈ ਹੈ। ਔਰ ਇਸ ਕਾਮਯਾਬੀ ਨੂੰ ਅਸੀਂ ਸੈਲੀਬ੍ਰੇਟ ਨਹੀਂ ਕਰ ਪਾਏ ਕਿਉਂਕਿ ਕਾਨਫਰੰਸ ਸੀ, ਨਾ ਵੱਟੂ ਸਾਹਿਬ ਲਾ ਸਕੇ, ਨਾ ਨਾਸਰ ਭਾਈ ਲਾ ਸਕੇ, ਨਾ ਮੈਂ ਲਗਾ ਸਕਿਆ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਿ ਜਿਹੜਾ ਐਲਾਨ ਕੀਤਾ ਹੈ ਰਾਣਾ ਸਿਕੰਦਰ ਯਾਦ ਸਾਹਿਬ ਨੇ ਕਿ ਇਹ ਸਾਨੂੰ ਤੇ ਖਾਬ ਲੱਗਦਾ ਹੈ। ਮੈਨੂੰ ਤੇ ਐਵੇਂ ਲੱਗਦਾ ਕਿ ਇਹ ਉਹਨਾਂ ਵੱਡੇ ਸਾਡੇ ਪੰਜਾਬੀ ਦੇ ਜਿਹੜੇ ਸੇਵਕ ਨੇ, ਜਿਹੜੇ ਟੀਚਰਸ ਨੇ, ਜਿਹੜੇ ਮੇਰਾ ਤੇ ਸਬਜੈਕਟ ਇਕਨੋਮਿਕਸ ਤੇ ਮੈਂ ਤੇ ਪੰਜਾਬੀ ਦੇ ਹਵਾਲੇ ਨਾਲ ਐਡਾ ਨਹੀਂ ਹੈ, ਲੇਕਿਨ ਮੇਰਾ ਚਲੋ ਪੰਜਾਬੀ ਨਾਲ ਪਿਆਰ ਜ਼ਰੂਰ ਹੈ। ਤੇ ਮੈਂ ਗੱਲ ਕਰਨਾ ਕਿ ਉਹਨਾਂ ਸਾਰਿਆਂ ਨੂੰ ਸਲਾਮ ਹੈ ਜਿਨ੍ਹਾਂ ਨੇ ਕਾਵਿਸ਼ਾਂ ਕੀਤੀਆਂ ਔਰ ਅੱਜ ਉਹ ਹਕੀਕਤ ਬਣ ਗਿਆ, ਉਹ ਖਾਬ ਪੂਰਾ ਹੋ ਗਿਆ। ਤੇ ਮਜਾਜਨ ਜੀ ਬੈਠੇ ਨੇ, ਇਹਨਾਂ ਨੇ ਜਿੰਨੀ ਅਵੇਅਰਨੈਸ ਕ੍ਰੀਏਟ ਕੀਤੀ ਹੈ ਸਾਡੀ ਜ਼ਬਾਨ ਦੇ ਹਵਾਲੇ ਨਾਲ, ਲਿਪੀਆਂ ਦੇ ਹਵਾਲੇ ਨਾਲ, ਲਹਿਜੇ, ਸਾਰੇ ਮਾਮਲਾਤ ਜਿਹੜੇ ਕੀਤੇ ਨੇ, ਮੈਨੂੰ ਲੱਗਦਾ ਪੰਜਾਬੀ ਨੈਸ਼ਨਲਿਜ਼ਮ ਦਾ ਨਾਰਾ ਜਿਹੜਾ ਉਧਰ ਚੜ੍ਹਦੇ 'ਚ ਲੱਗਿਆ, ਅਸੀਂ ਇਹਨਾਂ ਤੋਂ ਅੱਗੇ ਨਿਕਲਾਂਗੇ ਇਨਸ਼ਾਅੱਲਾ। ਇੱਕ ਦਿਨ ਆਏਗਾ ਕਿ ਪੂਰੀ ਦੁਨੀਆ 'ਚ ਔਰ ਮੇਰੀ ਖੁਆਇਸ਼ ਹੈ ਕਿ ਸਾਡੀ ਅਗਲੀ ਕਾਨਫਰੰਸ ਬਾਈ ਨਾਸਰ ਤੇ ਅਹਿਮਦ ਰਜ਼ਾ ਵੱਟੂ ਸਾਹਿਬ ਦੀ ਕਿਆਦਤ ਦੇ ਵਿੱਚ ਇਹ ਮਾਂ ਬੋਲੀਆਂ ਦਾ ਸਭ ਤੋਂ ਵੱਡਾ ਮੇਲਾ ਹੋਏਗਾ ਪੂਰੀ ਦੁਨੀਆ 'ਚ ਇਨਸ਼ਾਅੱਲਾ। ਔਰ ਜਿਸ ਤਰ੍ਹਾਂ ਮੈਂ ਮੌਜੂ ਤੋਂ ਹਟ ਨਾ ਜਾਵਾਂ, ਜਿਵੇਂ ਕਿ ਮੈਂ ਪੰਜਾਬੀ ਨੂੰ ਰੋਜ਼ਗਾਰ ਦੀ ਵੀ ਕਰੋ ਮਾਜ਼ਰਤ ਜੀ ਕੋਈ ਨਹੀਂ, ਠੀਕ ਹੈ, ਮੈਂ ਕਰ ਲੈਨੇ, ਇਹ ਵੀ ਆਉਂਦਾ। ਅੱਛਾ ਇਹ ਜੀ, ਤੇ ਉਹ ਮੈਂ ਤੁਹਾਨੂੰ ਦੱਸ ਰਿਹਾ ਸਾਂ ਕਿ ਪੰਜਾਬੀ ਨੂੰ ਰੋਜ਼ਗਾਰ ਨਾਲ ਕਿਵੇਂ ਜੋੜਨਾ, ਤੇ ਰੋਜ਼ਗਾਰ ਨਾਲ ਆਪਾਂ ਐਵੇਂ ਜੋੜ ਸਕਨੇ ਆ ਕਿ ਬਈ ਉਹ ਸਾਰੇ ਜਿਹੜੇ ਡਿਜੀਟਲ ਐਪਸ ਨੇ ਪੰਜਾਬੀ 'ਚ ਤਰਜਮੇ ਕਰ ਦਿਓ, ਠੀਕ ਹੈ। ਕਾਰਟੂਨਸ ਗੁਲਾਮ ਰਸੂਲ ਤੇ ਕਨੀਜ਼ ਫਾਤਮਾ ਚੱਲਣ ਡਿਆ ਤੇ ਆਪਣਾ ਪੰਜਾਬੀ ਦਾ ਕੋਈ ਕਾਰਟੂਨ ਦੀ ਇੰਡਸਟਰੀ ਬਹੁਤ ਬੜੀ ਹੈ, ਗੇਮਿੰਗ ਇੰਡਸਟਰੀ ਬਹੁਤ ਬੜੀ ਹੈ। ਇਹ ਨੌਜਵਾਨ ਪਿੱਛੇ ਬੈਠੇ ਨੇ, ਇਸ ਦਫਾ ਅਸੀਂ ਯੂਨੀਵਰਸਿਟੀਆਂ ਦੇ ਲਾਹੌਰ 'ਚੋਂ ਸਟੂਡੈਂਟ ਕੱਢ ਕੇ ਲਿਆਏ ਆ ਤੇ ਪੰਜਾਬੀ ਨਾਲ ਪਿਆਰ ਪੈਦਾ ਹੋਵੇ ਇਹਨਾਂ 'ਚ। ਤੇ ਇਹ ਤੁਸੀਂ ਇਹ ਕੰਮ ਕਰੋ ਇੰਡੀਵਿਜੂਅਲ ਲੈਵਲ ਤੇ। ਗਵਰਨਮੈਂਟ ਲੈਵਲ ਤੇ ਆ ਜਾਂਦੇ ਆ ਇਨਸ਼ਾਅੱਲਾ, ਸਿਲੇਬਸ ਲਾਗੂ ਹੋ ਜਾਏਗਾ, ਸਿਲੇਬਸ ਦੀ ਪਬਲੀਕੇਸ਼ਨ ਹੋਏਗੀ, ਇਹ ਸਾਰਿਆਂ ਦਾ ਹੀ ਇਹਦੇ ਵਿੱਚ ਨਫਾ ਹੋਏਗਾ। ਤੇ ਪ੍ਰਾਇਮਰੀ ਟੀਚਰਸ ਜਿਹੜੇ ਨੇ ਉਹ ਸਕੂਲਾਂ ਦੇ ਵਿੱਚ ਪੰਜਾਬੀ ਦੇ ਟੀਚਰ ਤਾਇਨਾਤ ਹੋਣਗੇ। ਸਾਡੇ ਕਾਲਜਸ 'ਚ ਪੰਜਾਬੀ ਦੀਆਂ ਸੀਟਾਂ ਖਤਮ ਹੋ ਗਈਆਂ ਨੇ। ਸਾਡੇ ਬੜੀ ਖੁਸ਼ਕਿਸਮਤੀ ਹੈ ਕਿ HED ਦੇ ਵੀ ਜਿਹੜੇ ਵਜ਼ੀਰ ਨੇ ਉਹ ਰਾਣਾ ਸਿਕੰਦਰ ਯਾਦ ਸਾਹਿਬ ਨੇ, ਤੇ ਉਹਨਾਂ ਦਾ ਬਾਰ-ਬਾਰ ਧੰਨਵਾਦ ਕਰਨ ਨੂੰ ਦਿਲ ਕਰਦਾ, ਉਹਨਾਂ ਨੇ ਸਾਡੇ ਵਾਸਤੇ ਰਸਤੇ ਆਸਾਨ ਕਰ ਦਿੱਤੇ ਨੇ। ਤੇ ਇਸ ਤਰ੍ਹਾਂ ਕਰਕੇ ਗਵਰਨਮੈਂਟ ਲੈਵਲ ਤੇ ਮੈਂ ਕਹਿੰਦਾ ਕਿ ਅਣਗਿਣਤ ਇਕਨੋਮੀ ਦੇ ਜ਼ਰੀਏ ਨੇ ਜਿਨ੍ਹਾਂ ਨਾਲ ਲੋਕਾਂ ਦਾ ਰੋਜ਼ਗਾਰ ਵੱਧ ਸਕਦਾ। ਤੇ ਅਗਰ ਆਪਾਂ ਗੱਲ ਕਰੀਏ ਰੋਜ਼ਗਾਰ ਦੀ, ਉਹ ਪਿੱਛੇ ਵਕਾਰ ਬੈਠਾ ਹੈ ਆਖਰੀ ਸੀਟ ਦੇ ਉੱਤੇ, ਤੇ ਪੰਜਾਬੀ ਵਲੌਗਿੰਗ ਦਾ, ਪੰਜਾਬੀ ਕੰਟੈਂਟ ਕ੍ਰੀਏਟਰ ਦਾ ਜਿਹੜਾ ਉਹਨੇ ਆਈਡੀਆ ਪੇਸ਼ ਕੀਤਾ, ਦੱਸੋ ਮੈਂ ਹੁਣ ਪੁੱਛਾਂ ਉਹਦੇ ਕੋਲ ਕਿੰਨੀ ਉਹਦੀ ਅਰਨਿੰਗ ਹੈ? ਇਹ ਰਾਹ ਨਹੀਂ ਹੈ, ਇਹ ਤੁਹਾਡੇ ਵਾਸਤੇ ਰਾਹ ਹੈ। ਹਾਂ, ਹਰ ਬੰਦੇ ਨੇ ਉਹੀ ਕੰਮ ਕਰਨਾ ਜਿਹੜਾ ਉਹਨੂੰ ਸੂਟ ਕਰਦਾ। ਜਿਵੇਂ ਨਾਸਰ ਦੀ ਬੜੀ ਪਿਆਰੀ ਗੱਲ ਹੈ, ਕਹਿੰਦਾ ਵੀ ਮੈਂ ਆਪਣਾ ਕੰਮ ਕਰਨਾ, ਵੱਟੂ ਸਾਹਿਬ ਨੇ ਆਪਣਾ ਕੰਮ ਕਰਨਾ, ਤੇ ਹਰ ਬੰਦਾ ਆਪਣਾ ਕੰਮ ਕਰਨ ਲੱਗ ਪਏ ਤੇ ਕੋਈ ਰੌਲਾ ਨਹੀਂ। ਪੰਜਾਬੀ ਦਾ ਨਾਰਾ ਲਾਇਆ ਜੇ ਵੱਡਿਓ, ਇਹ ਸ਼ਾਨਾਂ ਵਾਲਿਓ, ਇਹ ਪੰਜਾਬੀ ਜਿਹੜੀ ਹੈ ਇਨਸ਼ਾਅੱਲਾ ਇਹ ਰਸਤੇ ਆਸਾਨ ਹੋਣਗੇ। ਇਹ ਕਾਫਲਾ ਵੱਡਾ ਹੋ ਰਿਹਾ ਤੇ ਇਨਸ਼ਾਅੱਲਾ ਤੇ ਪੰਜਾਬੀ ਨੂੰ ਬੜੀ ਆਸਾਨੀ ਨਾਲ
ਤੁਸੀਂ ਰੋਜ਼ਗਾਰ ਨਾਲ ਜੋੜ ਸਕਦੇ ਹੋ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਅੱਜ ਦੀ ਜਿਹੜੀ ਨਵੀਂ ਪੀੜ੍ਹੀ ਹੈ ਉਹ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਡਿਜੀਟਲ ਜਿਹੜੀ ਦੁਨੀਆ ਹੈ ਉਸਨੇ ਵਿੱਚ ਸਭ ਤੋਂ ਜ਼ਿਆਦਾ ਅੱਗੇ ਹੈ। ਰੀਲਸ ਹੋ ਜਾਣ, ਟਰੈਂਡਸ ਹੋ ਜਾਣ, ਐਸਥੈਟਿਕਸ ਹੋ ਜਾਣ। ਤਾਂ ਮੈਂ ਗੁਰਰੀਤ ਸਾਹਿਬ ਤੋਂ ਸਵਾਲ ਕਰਾਂਗੀ ਕਿ ਤੁਹਾਨੂੰ ਲੱਗਦਾ ਹੈ ਕਿ ਇਸ ਡਿਜੀਟਲ ਸਪੇਸ ਦੇ ਕਰਕੇ ਇੱਕ ਡਿਜੀਟਲ ਵੈਕਿਊਮ ਬਣ ਗਿਆ ਹੈ, ਨਵੀਂ ਪੀੜ੍ਹੀ ਨੂੰ ਬਸ ਪੰਜਾਬੀ ਦਿਖਣਾ ਚਾਹੁੰਦੇ ਨੇ, ਬਣਨਾ ਨਹੀਂ ਚਾਹੁੰਦੇ, ਅਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਗੱਲ ਹੈ, ਇਸ ਤਰ੍ਹਾਂ ਸੱਚ ਹੈ? ਜੇ ਨਹੀਂ ਹੈ ਤਾਂ ਵੀ ਦੱਸ ਦਿਓ, ਜੇ ਹੈ ਤਾਂ ਵੀ। ਜੀ आवाज़ आ रही है? जी शुक्रिया। हाजरीन अस्सलाम वालेकुम, सत श्री अकाल। बड़े मुअज़्ज़ज़ मेहमान बैठे ने सामने तो मैं अपने आप को इकट्ठा करके बैठा मेरी हालत उस तरह की है। बाबा शाह हुसैन याद आ रहा, उन्होंने कहा सजना बोलन दी जा नहीं। सो जिम्मेवारी है। सो मेरे कोल दो नुकते ने। ਜਿਹੜੀ ਗੱਲ ਪਹਿਲਾਂ ਡਾਕਟਰ ਖਾਲਿਦ ਹੋਰਾਂ ਨੇ ਆਖੀ ਬਹੁਤ ਸੋਹਣੀ, ਉਹਨਾਂ ਨੇ ਇੱਕ ਇੰਟਰੋਡਕਸ਼ਨ ਹੀ ਦੇ ਦਿੱਤੀ, ਜਿਹੜਾ ਮੈਂ ਵੀ ਪੁਆਇੰਟ ਕਹਿਣਾ ਸੀ ਕਿ ਜਿਹੜਾ ਡਿਸਕਨੈਕਟ ਹੈਗਾ ਉਹ ਆਇਡੈਂਟੀਟੀ ਕ੍ਰਾਈਸਿਸ ਦੇ ਵਿੱਚੋਂ ਆਉਂਦਾ ਹੈ। ਸੋ ਆਪਾਂ ਉਹਦੀ ਡਿਜੀਟਲ ਦੀ ਜਾਂ ਨਵੀਂ ਪੀੜ੍ਹੀ ਦੀ ਸੋਸ਼ਲ ਮੀਡੀਆ ਦੀ ਗੱਲ ਵੀ ਕਰਾਂਗੇ, ਪਰ ਇਹ ਜਿਹੜਾ ਡਿਸਕਨੈਕਟ ਹੈਗਾ ਇਹ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ ਵੀ ਇਹਦੇ ਕਾਰਨ ਕੀ ਨੇ ਅਤੇ ਸਾਡੇ ਨਾਲ ਹੋਇਆ ਕੀ ਹੈ। ਪਰ ਉਹ ਜਿਹੜਾ ਸਾਡੀ ਨਵੀਂ ਪੀੜ੍ਹੀ ਨੂੰ ਅਸੀਂ ਇਹ ਹਜੇ ਦੱਸ ਨਹੀਂ ਸਕੇ, ਉਹ ਬਹੁਤ ਦੱਸਣ ਦੀ ਲੋੜ ਹੈ ਕਿ ਸਾਡੇ ਨਾਲ ਵਾਪਰਿਆ ਕੀ ਹੈ। ਸਾਡਾ ਇਤਿਹਾਸ, ਉਹਦਾ ਓਬਜੈਕਟਿਵ ਐਨਾਲਿਸਿਸ ਹੈ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਵੀ ਬਹੁਤ ਸਾਰੀਆਂ ਸ਼ੈਲੋ ਚੀਜ਼ਾਂ ਦਿਖਦੀਆਂ ਨੇ, ਜਿਹਦੇ ਕਰਕੇ ਉਸ ਡਿਸਕਨੈਕਟ ਦੇ ਵਿੱਚ ਵਾਧਾ ਹੁੰਦਾ ਹੈ। ਪਰ ਇਹ ਦੱਸਣਾ ਬੇਹੱਦ ਜ਼ਰੂਰੀ ਹੈ ਬੱਚਿਆਂ ਨੂੰ ਕਿ ਓਬਜੈਕਟਿਵ ਐਨਾਲਿਸਿਸ ਕਿ ਉਹਨਾਂ ਕੋਲ ਚਾਰ ਪੱਖ, ਚਾਰ ਗੱਲਾਂ ਸਾਹਮਣੇ ਰੱਖੋ, ਓਬਜੈਕਟਿਵਲੀ ਕ੍ਰਿਟੀਕਲ ਥਿੰਕਿੰਗ ਦੇ ਹਿਸਾਬ ਨਾਲ ਐਨਾਲਾਈਜ਼ ਕਰਨ। ਮੈਂ ਸਾਲ ਕੁ ਪਹਿਲਾਂ ਆਪਣੇ ਗਰਾਜ ਦੀ ਵਾਲ 'ਤੇ ਟੰਗਣ ਵਾਸਤੇ ਸਾਂਝੇ ਪੰਜਾਬ ਦਾ ਨਕਸ਼ਾ ਬਣਾ ਰਿਹਾ ਸੀ। ਨਕਸ਼ਾ ਮੁਕੰਮਲ ਕੀਤਾ ਪਲਾਈਵੁੱਡ ਦੇ ਉੱਤੇ, ਅਤੇ ਮੇਰਾ ਬੇਟਾ ਆ ਗਿਆ 16 ਸਾਲ ਦਾ। ਉਹ ਕਹਿੰਦਾ ਪਾਪਾ ਮੈਨੂੰ ਨਾ ਇਹ ਨਕਸ਼ਾ ਜਿਹੜਾ ਇਹ ਮੇਰੇ ਐਕਸਬਾਕਸ ਦੇ ਰਿਮੋਟ ਕੰਟਰੋਲ ਵਰਗਾ ਲੱਗ ਰਿਹਾ। ਐਕਸਬਾਕਸ ਜਿਹੜਾ ਸੋਨੀ ਦਾ ਨਾ ਉਹ ਗੇਮਿੰਗ, ਉਹ ਇੱਦਾਂ ਦਾ। ਮੈਂ ਕਿਹਾ ਬੜੀ ਕਮਾਲ ਦੀ ਆਬਜ਼ਰਵੇਸ਼ਨ ਹੈ। ਅਤੇ ਮੈਨੂੰ ਇੱਕ ਗੱਲ ਔੜੀ, ਮੈਂ ਕਿਹਾ ਪੁੱਤਰ ਇਹ ਦੱਸੋ ਕਿ ਐਕਸਬਾਕਸ ਦੇ ਰਿਮੋਟ ਨਾਲ ਤੁਸੀਂ ਕਰਦੇ ਕੀ ਹੋ? ਕਹਿੰਦਾ ਜੀ ਗੇਮਾਂ ਖੇਡਦੇ ਹਾਂ। ਮੈਂ ਕਿਹਾ ਬਸ ਇਹੀ ਗੱਲ ਹੈ, ਸਾਡੇ ਨਾਲ ਵੀ ਬੜੀਆਂ ਗੇਮਾਂ ਹੀ ਖੇਡੀਆਂ ਗਈਆਂ। ਫਿਰ ਉਸ ਤੋਂ ਬਾਅਦ ਸਾਡੀ ਕਨਵਰਸੇਸ਼ਨ ਹੋਈ, ਦੱਸਿਆ ਗਿਆ ਕਿ ਮੇਰਾ ਕੀ ਮਤਲਬ ਹੈ, ਕਿਸ ਤਰ੍ਹਾਂ ਦੀਆਂ ਗੇਮਾਂ ਖੇਡੀਆਂ। ਪਰ ਸਾਡੀ ਉੱਥੇ ਇੱਕ ਮਜਬੂਰੀ ਹੈ ਕਿ ਸਾਨੂੰ ਕਲਚਰਲ ਫਰੇਮ ਸਵਿਚ ਕਰਨੇ ਪੈਂਦੇ ਆ। ਇੱਕ ਫਰੇਮ ਸਵਿਚਿੰਗ ਹੁੰਦੀ ਹੈ, ਅਸੀਂ ਕੰਮ 'ਤੇ ਜਾਂ ਸਕੂਲਾਂ ਦੇ ਵਿੱਚ ਇੱਕ ਹੋਰ ਕਲਚਰਲ ਫਰੇਮ 'ਚ ਰਹਿੰਦੇ ਹਾਂ। ਘਰ ਤੱਕ ਆਉਂਦਿਆਂ ਬੱਚਿਆਂ ਨੂੰ ਅੰਗਰੇਜ਼ੀ ਤੋਂ ਪੰਜਾਬੀ 'ਚ ਸਵਿਚ ਕਰਵਾਈਦਾ, ਫਿਰ ਪੰਜਾਬੀ ਦੇ ਵਿੱਚ ਸਾਡੇ ਬੱਚੇ ਕਈ ਵਾਰੀ ਥੈਂਕਸ ਗਿਵਿੰਗ ਪਰੇਡ ਦੇ ਵਿੱਚ ਸ਼ਾਮਲ ਹੁੰਦੇ ਆ ਸਕੂਲ 'ਚ, ਫਿਰ ਸ਼ਾਮ ਨੂੰ ਉਹਨਾਂ ਦੀ ਭੰਗੜੇ ਦੀ ਰਿਹਰਸਲ ਹੁੰਦੀ ਹੈ। ਸੋ ਉਹ ਸਾਨੂੰ ਉਹ ਕੁਛ ਕਰਨਾ ਪੈਂਦਾ। ਇੱਥੇ ਉਹ ਨਹੀਂ ਹੈ, ਇੱਥੇ ਸਗੋਂ ਸਹੂਲਤ ਹੈ ਕਿ ਸਾਡਾ ਕਲਚਰਲ ਫਰੇਮ ਵੀ ਉਹੀ ਹੈ ਸਾਡੇ ਬੱਚਿਆਂ ਦੇ ਕੋਲ। ਪਰ ਅਸੀਂ ਇਸ ਚੀਜ਼ ਨੂੰ ਜਾਰੀ ਰੱਖੀਏ, ਲਗਾਤਾਰ ਬੱਚਿਆਂ ਦੇ ਨਾਲ ਕਨਵਰਸੇਸ਼ਨਸ ਕਰੀਏ। ਜਿਵੇਂ ਡਾਕਟਰ ਖਾਲਿਦ ਹੋਣਾ ਨੇ ਵੀ ਕਿਹਾ ਸੀਗਾ ਕਿ ਵਾਰੀ ਇੱਕ ਗੱਲ ਨੂੰ ਆਪਾਂ ਰਿਪੀਟ ਕਰੀਏ। ਪਰ ਅਮਰੀਕਾ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਸਿਆਸਤਦਾਨ ਇੱਕ ਝੂਠ ਨੂੰ 100 ਵਾਰੀ 200 ਵਾਰੀ ਕਹਿੰਦੇ ਰਹਿੰਦੇ ਆ ਅਤੇ ਆਪਣੀ ਗੱਲ ਨੂੰ ਫਿਰ ਉਹ ਸੱਚ ਮਨਵਾ ਛੱਡਦੇ ਆ। ਅਤੇ ਜਿਹੜੇ ਸਾਡੇ ਕੋਲ ਸੱਚ ਹੈ ਫਿਰ ਅਸੀਂ ਉਹਨਾਂ ਨੂੰ ਕਿਉਂ ਨਾ ਵਾਰੀ ਕਰੀਏ। ਮੈਂ ਚਾਹੁੰਦਾ ਸ਼ਾਇਦ ਕਿ ਜੇ ਤੁਹਾਡਾ ਮੌਕਾ ਮਿਲੇ ਤਾਂ ਪਾਰਟੀਸ਼ਨ ਮਿਊਜ਼ੀਅਮ ਹੈ ਜਿਹੜਾ ਅੰਮ੍ਰਿਤਸਰ ਦੇ ਵਿੱਚ, ਉੱਥੇ ਤੁਸੀਂ ਜਾਓ, ਦੇਖੋ, ਬੱਚਿਆਂ ਨੂੰ ਵੀ ਲੈ ਕੇ ਜਾਓ। ਹੋਰ ਇਹਨਾਂ ਥਾਵਾਂ 'ਤੇ, ਇਹੋ ਜਿਹੀਆਂ ਥਾਵਾਂ 'ਤੇ ਜਿੱਥੋਂ ਪਤਾ ਲੱਗੇ। ਹਾਂਜੀ, ਮੈਂ ਦੁਆ ਕਰਦਾ ਕਿ ਉਹ ਚੀਜ਼ ਹੋਵੇ। ਸੋ ਜਿਹੜੀ ਮੈਂ ਪਹਿਲਾ ਨੁਕਤਾ ਆਪਣਾ ਇਸ ਚੀਜ਼ ਦੇ ਨਾਲ ਸਮੇਟਦਾ ਜੀ ਕਿ ਜਿਹੜੀ ਐਜੂਕੇਸ਼ਨ ਹੈ, ਅੱਜ ਇੱਥੇ ਵੀ ਐਜੂਕੇਸ਼ਨ ਹੋ ਰਹੀ ਹੈ, ਜਿਹੜੀ ਗੈਰ ਰਸਮੀ ਐਜੂਕੇਸ਼ਨ ਹੈ, ਅਤੇ ਸਕੂਲਾਂ ਦੇ ਜ਼ਰੀਏ ਵੀ ਐਜੂਕੇਸ਼ਨ ਬੇਹੱਦ ਜ਼ਰੂਰੀ ਹੈ। ਬੱਚਿਆਂ ਦੀ ਕ੍ਰਿਟੀਕਲ ਥਿੰਕਿੰਗ ਡਿਵੈਲਪ ਕਰਨੀ, ਉਹਨਾਂ ਨੂੰ ਰੱਟਾਬਾਜ਼ੀ ਦੇ ਵਿੱਚੋਂ ਜਾਂ ਉਹਨਾਂ ਨੂੰ ਆਪਣੀ ਹੋਰ ਆਈਡੈਂਟੀਟੀ ਵਾਲੇ ਮਸਲੇ ਦੇ ਵਿੱਚੋਂ ਬਾਹਰ ਕੱਢਣ ਦੀ ਲੋੜ ਹੈ। ਕਿਸੇ ਸਿਆਣੇ ਨੇ ਆਖਿਆ ਸੀ ਕਿ ਕਿਸੇ ਮੁਲਕ ਦੀ ਜਾਂ ਮੁਆਸ਼ਰੇ ਦੀ ਤਰੱਕੀ ਵਾਸਤੇ 3 ਚੀਜ਼ਾਂ ਬਹੁਤ ਲਾਜ਼ਮੀ ਨੇ। ਪਹਿਲੀ ਤਾਲੀਮ, ਦੂਜੀ ਤਾਲੀਮ, ਤੀਜੀ ਤਾਲੀਮ। ਮੇਰਾ ਦੂਸਰਾ ਨੁਕਤਾ ਜੀ, ਮੈਂ ਉਹ ਕਹਿੰਦਾ ਕਿ ਮੇਰੇ ਕੋਲ ਟਾਈਮ ਬਹੁਤ ਕਮ ਹੈ, ਬਸ ਇੱਕ ਮਿੰਟ ਦੇ ਵਿੱਚ, ਕਿ ਸਾਡੀ ਸਮੱਸਿਆ ਬਰੇ ਸਗੀਰ ਦੀ ਇਹ ਰਹੀ ਹੈ ਕਿ ਸ਼ਾਇਦ ਪੁਰਾਣੇ ਵੇਲਿਆਂ ਤੋਂ, ਰਾਜਾਸ਼ਾਹੀ ਦੇ ਵੇਲਿਆਂ ਤੋਂ, ਕਿ ਜਿਹੜਾ ਬੰਦਾ ਪੜ੍ਹ ਲਿਖ ਗਿਆ ਉਹ ਲੋਕਾਂ ਕੋਲੋਂ ਟੁੱਟ ਗਿਆ। ਅਸੀਂ ਪੜ੍ਹਾਈ ਲਿਖਾਈ ਲੋਕਾਂ ਤੱਕ ਲੈ ਕੇ ਨਹੀਂ ਆਏ। ਅਸੀਂ ਇਸ ਚੀਜ਼ ਦਾ ਵੀ ਡਿਸਕਨੈਕਟ ਜਿਹੜਾ ਉਹ ਹੈ ਉਹ ਸੋਸ਼ਲ ਮੀਡੀਆ ਨੇ ਕਵਰ ਕਰਨਾ ਹੈ। ਖੇਤੀਬਾੜੀ ਸਾਇੰਸ ਦੇ ਵਿੱਚ ਮੈਂ ਕੰਮ ਕਰਨਾ, ਖੇਤੀਬਾੜੀ ਦੀ ਪੜ੍ਹਾਈ, ਲੋਕਾਂ ਨੂੰ ਇੰਪਾਵਰ ਕਰਨਾ। ਸੋ ਬਜਾਏ ਇਸ ਦੇ ਕਿ ਅਸੀਂ ਲੋਕਾਂ ਨੂੰ ਕਿਸੇ ਹੋਰ ਪਾਸੇ ਨੂੰ
ਭੇਜਣ ਦੀ ਕੋਸ਼ਿਸ਼ ਕਰੀਏ, ਸਾਇੰਸ ਨੂੰ ਲੋਕਾਂ ਤੱਕ ਲੈ ਕੇ ਆਈਏ, ਸਾਡੇ ਬੱਚੇ ਸਾਇੰਸ ਪੜ੍ਹ ਕੇ ਆਪਣੇ ਆਪ 'ਤੇ ਮਾਣ ਕਰਨ ਅਤੇ ਉਹ ਲੋਕਾਂ ਵਿੱਚ ਜਾ ਕੇ ਬੈਠਣ, ਸੱਥ ਦੇ ਵਿੱਚ ਬੈਠਣ, ਸਾਇੰਸ ਦੀਆਂ ਗੱਲਾਂ ਕਰਨ। ਸੋ ਇਹ ਮੇਰੀਆਂ ਚੀਜ਼ਾਂ ਸੀ। ਮੈਂ ਅੱਜ ਚੀਮਾ ਸਾਹਿਬ ਹੋਣਾ ਦੇ ਇਕਨੋਮਿਕ ਉਹਦੇ ਨਾਲ ਇੱਕ ਚੀਜ਼ ਮੈਂ ਨੁਕਤਾ ਜਿਹੜਾ ਕਿ ਮੈਨੂੰ ਅਲੱਗ-ਅਲੱਗ ਮੁਲਕਾਂ 'ਚ ਜਾਣਾ ਪੈਂਦਾ ਕੰਮ ਦੇ ਸਿਲਸਿਲੇ 'ਚ, ਅਤੇ ਮੈਂ ਜ਼ਾਰਾਗੋਜ਼ਾ ਬਾਰਸਲੋਨਾ ਏਰੀਆ 'ਚ ਕੁਛ ਟਾਈਮ ਸਪੈਂਡ ਕੀਤਾ ਸਪੇਨ 'ਚ, ਅਤੇ ਮੈਂ ਉੱਥੇ ਮੇਰੇ ਕੋਲ ਗੂਗਲ ਲੈਂਸ ਸੀਗਾ। ਜਦੋਂ ਗਰੋਸਰੀ ਦੇ ਵਿੱਚ ਕਰਨਾ, ਮੈਨੂੰ ਇਹ ਨਹੀਂ ਪਤਾ ਸੀ ਦੁੱਧ ਹੈ ਕਿ ਲੱਸੀ ਹੈ, ਉਹ ਦੇਖਣ ਵਾਸਤੇ ਗੂਗਲ ਲੈਂਸ ਜਿਹੜੀ ਟਰਾਂਸਲੇਟਰ ਉਹ ਮੈਂ ਕਰਦਾ, ਅਤੇ ਮੈਨੂੰ ਦੱਸਿਆ ਕਿ ਸਪੈਨਿਸ਼ ਦੇ ਨਾਲ ਇਹ ਹੱਲ ਨਹੀਂ ਹੋਣਾ, ਕਨਫਿਊਜ਼ ਹੋ ਜਾਂਦੇ ਨੇ, ਕੈਟਾਲਨ ਡਾਊਨਲੋਡ ਕਰੋ। ਸੋ ਉਹਨਾਂ ਦੀ ਆਪਣੀ ਭਾਸ਼ਾ ਉਹਦੇ 'ਤੇ ਰਸ਼ਕ ਕਰਦੇ ਆ। ਸੋ ਇਹ ਇਕਨੋਮਿਕ ਜਿਹੜੀ ਲੈਂਗੁਏਜ ਦੇ ਨਾਲ, ਸੋ ਬੇਹੱਦ ਇਸ ਤਰ੍ਹਾਂ ਦੇ ਹੈਗੇ ਨੇ। ਸੋ ਸੋਸ਼ਲ ਮੀਡੀਆ ਦਾ ਜਿਹੜਾ ਕੰਮ ਹੈਗਾ ਉਹ ਇਹਨਾਂ ਚੀਜ਼ਾਂ ਨੂੰ ਕਰਨਾ ਜੀ, ਓਵਰਕਮ। ਥੈਂਕ ਯੂ। ਪੰਜਾਬ ਨਾ ਸਭ ਤੋਂ ਬੜਾ ਮਸਲਾ ਇਹ ਆ ਕਿ ਅਸਾਂ ਦੀ ਜਿਹੜੀ ਨਵੀਂ ਜਨਰੇਸ਼ਨ ਹੀ ਉਸਨੇ ਕੋਲ ਟੈਲੈਂਟ ਤੇ ਹੈ ਪਰ ਕੋਈ ਦਿਸ਼ਾ ਡਾਇਰੈਕਸ਼ਨ ਉਹ ਨਹੀਂ ਹੈਗੀ। ਅਤੇ ਮੈਂ ਫਹੀਮ ਸਾਹਿਬ ਤੋਂ ਪੁੱਛਣਾ ਚਾਹਾਂਗੀ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਐਂਟਰਪ੍ਰੀਨਿਓਰਸ਼ਿਪ ਵਿੱਚ ਨਵੀਂ ਪੀੜ੍ਹੀ ਨੂੰ ਕੀ ਚੇਂਜ ਮਤਲਬ ਕਰਨਾ ਚਾਹੀਦਾ ਹੈ ਆਪਣੇ ਵਿੱਚ, ਜਾਂ ਕੀ ਮਾਈਂਡਸੈਟ ਉਹਨੂੰ ਬਣਾਉਣਾ ਚਾਹੀਦਾ ਹੈ ਆਪਣੇ ਵਿੱਚ? ਜੀ ਅੰਬਰ ਭੈਣ, ਬਹੁਤ ਸ਼ੁਕਰੀਆ। ਤੁਸੀਂ ਮੇਰੇ ਕੋਲ ਸਵਾਲ ਕੀਤਾ ਅਤੇ ਨਾਲ ਥੋੜ੍ਹਾ ਤੁਸੀਂ ਤਿੰਨਾਂ ਪੈਨਲਿਸਟ ਨੂੰ ਕਿਹਾ ਮੇਰੇ ਕੋਲ ਟਾਈਮ ਥੋੜ੍ਹਾ, ਤਾਂ ਮੈਂ ਪਹਿਲੀ ਸੋਚ ਕੇ ਬੈਠਾ ਵੀ ਕਿਹੜੀ ਗੱਲ ਕਰਨੀ ਕਿਹੜੀ ਨਹੀਂ। ਸਭ ਤੋਂ ਪਹਿਲੇ ਤਾਂ ਜੀ ਅਸਲਾਮ ਵਾਲੇਕਮ, ਅਤੇ ਨਾਲ ਸਤਿ ਸ੍ਰੀ ਅਕਾਲ ਸਾਡੇ ਸਾਰੇ ਭਰਾ ਜਿਹੜੇ ਆਏ ਨੇ ਬਾਰਡਰੋਂ ਪਾਰੋਂ ਦੂਸਰੀ ਸਾਈਡ ਤੋਂ। ਮੈਂ ਥੋੜ੍ਹਾ ਬਹੁਤ ਲਿਖਾਰੀ ਵੀ ਹੈ, ਸੋਸ਼ਲ ਮੀਡੀਆ 'ਤੇ ਲਿਖਦਾ ਹੁੰਦਾ, ਅਤੇ ਮੇਰੇ ਵਾਸਤੇ ਜ਼ਿਆਦਾਤਰ ਜਿਹੜੇ ਲਿਖਣਾ ਜਿਹੜਾ ਲੋਕਾਂ ਵਾਸਤੇ ਵੀ ਲਿਖਦਾ ਹੁੰਦਾ, ਜਿਹੜੀ ਯੂਥ ਹੈ 15 ਸਾਲ ਤੋਂ ਲੈ ਕੇ 22-25 ਸਾਲ ਵਾਸਤੇ। ਅਤੇ ਜਦੋਂ ਮੈਨੂੰ ਟੌਪਿਕ ਦੱਸਿਆ ਗਿਆ ਕਿ ਤੁਸੀਂ ਮਾਈਂਡ ਸੈੱਟ ਦੇ ਬਾਰੇ ਨਾਲ ਗੱਲ ਕਰਨੀ ਹੈ, ਮੇਰਾ ਜ਼ਿਆਦਾ ਫੋਕਸ ਇਹ ਹੁੰਦਾ ਕਿ ਮਾਈਂਡ ਸੈੱਟ ਇਜ਼ ਐਵਰੀਥਿੰਗ। ਕਿ ਅਗਰ ਤੁਸੀਂ ਸਾਡੀ ਇੱਕ ਬਿਜ਼ਨਸ ਕਮਿਊਨਿਟੀ ਦੇ ਵਿੱਚ ਗੱਲ ਚੱਲਦੀ ਹੈ ਕਿ ਇਮਾਰਤ ਕੀ ਹੈ। ਇਮਾਰਤ ਨੂੰ ਯੂਜੂਲੀ ਲੋਕ ਪੈਸੇ ਨਾਲ ਜੋੜਦੇ ਨੇ, ਇਮਾਰਤ ਨੂੰ ਯੂਜੂਲੀ ਲੋਕ ਲਗਜ਼ਰੀ ਲਾਈਫ ਸਟਾਈਲ ਨਾਲ ਜੋੜਦੇ ਨੇ, ਹਾਲਾਂਕਿ ਇਮਾਰਤ ਸਟਾਰਟ ਹੁੰਦੀ ਹੈ ਮਾਈਂਡ ਸੈੱਟ ਤੋਂ। ਗਰੀਬ ਮਾਈਂਡ ਸੈੱਟ ਦਾ ਬੰਦਾ ਥੱਲੇ ਲੈਂਡ ਕਰੂਜ਼ਰ ਵੀ ਲੈ ਕੇ ਫਿਰ ਰਿਹਾ, ਉਹ ਅਮੀਰ ਨਹੀਂ ਹੋ ਸਕਦਾ। ਅਤੇ ਮਾਈਂਡ ਸੈੱਟ ਸ਼ਿਫਟ ਕਰਨ ਵਾਸਤੇ ਸਭ ਤੋਂ ਪਹਿਲਾਂ ਅਤੇ ਜ਼ਰੂਰੀ ਮਾਈਂਡ ਸੈੱਟ ਜਿਹੜਾ ਹੈ, ਜਿਹੜਾ ਮੈਂ ਬੜਾ ਪ੍ਰਾਊਡਲੀ ਲੋਕਾਂ ਨੂੰ ਦੱਸਦਾ ਵੀ, ਉਹ ਹੈ ਆਪਣੇ ਕੰਪਲੈਕਸਸ ਨੂੰ ਕਾਬੂ ਪਾਉਣਾ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਦੌਰ 'ਤੇ ਅਸੀਂ ਵੇਖਦੇ ਹਾਂ ਰੀਲਾਂ, ਪਿੱਛੇ ਸਿੱਧੂ ਮੂਸੇਵਾਲਾ ਲੱਗਾ, ਥੱਲੇ ਗੱਡੀਆਂ ਉੱਚੀਆਂ ਰੱਖੀਆਂ ਅਤੇ ਨੀਵੀਆਂ ਰੱਖੀਆਂ। ਅਸੀਂ ਉਹ ਵੇਖਦੇ ਹਾਂ, ਸਾਡਾ ਬੱਚਾ ਉਸ ਕੰਪਲੈਕਸ ਚਲੇ ਜਾਂਦਾ ਕਿ ਯਾਰ ਮੈਂ ਵੀ 18 ਸਾਲ ਦਾ, ਮੈਂ ਵੀ 20 ਸਾਲ ਦਾ, ਮੈਂ ਵੀ 25 ਸਾਲ ਦਾ, ਮੇਰੇ ਕੋਲ ਐਵੇਂ ਦੀ ਗੱਡੀ ਕੋਈ ਨਹੀਂ, ਮੈਂ ਉੱਥੇ ਨਹੀਂ ਪਹੁੰਚਿਆ। ਉਸ ਪਹੁੰਚਣ ਵਾਸਤੇ ਫਿਰ ਉਹਦੇ ਅੰਦਰ ਇੱਕ ਅਰਜ਼ ਪੈਦਾ ਹੁੰਦੀ ਹੈ। ਮੇਰੀ ਵਾਈਫ ਬੈਠੇ ਨੇ, ਮੈਨੂੰ ਉਹਨਾਂ ਨੇ ਲਫ਼ਜ਼ ਸਿਖਾਇਆ ਸੀ ਇੰਸਟੈਂਟ ਗ੍ਰੈਟੀਫਿਕੇਸ਼ਨ ਦਾ, ਸਾਈਕੋਲੋਜਿਸਟ ਨੇ। ਉਹਨਾਂ ਦੇ ਅੰਦਰ ਇੱਕ ਅਰਜ਼ ਪੈਦਾ ਹੁੰਦੀ ਹੈ ਕਿ ਬਹੁਤ ਜਲਦੀ ਮੈਨੂੰ ਸਾਰੀਆਂ ਚੀਜ਼ਾਂ ਮਿਲ ਜਾਣ। ਜਦੋਂ ਆਪਾਂ ਉਸ ਜਲਦੀ ਦੇ ਪਿੱਛੇ ਭੱਜਦੇ ਹਾਂ, ਸਾਨੂੰ ਉਹ ਪ੍ਰੋਸੈਸ ਭੁੱਲ ਜਾਂਦਾ ਕਿ ਇਸ ਪ੍ਰੋਸੈਸ ਦੇ ਵਿੱਚੋਂ ਅਸੀਂ ਗੁਜ਼ਰਨਾ। ਸਾਡਾ ਮਾਈਂਡ ਸੈੱਟ ਸ਼ਿਫਟ ਹੋ ਜਾਂਦਾ ਕਿ ਸਾਨੂੰ ਬਹੁਤ ਜਲਦੀ ਇੱਕ ਚੀਜ਼ ਚਾਹੀਦੀ ਹੈ, ਬਗੈਰ ਉਹ ਮਿਹਨਤ ਕਰਿਓ ਅਸੀਂ ਉਹੀ ਲਾਈਫ ਸਟਾਈਲ ਅਪਣਾਉਣਾ ਚਾਹ ਰਹੇ ਹਾਂ। ਅਤੇ ਉਸ ਚੱਕਰ ਦੇ ਵਿੱਚ ਅਸੀਂ ਸ਼ਾਰਟਕਟ ਲਾਉਂਦੇ ਹਾਂ, ਅਸੀਂ ਡੰਕੀਆਂ ਲਾਵਾਂਗੇ, ਅਸੀਂ ਜੂਏ ਖੇਲਾਂਗੇ, ਅਸੀਂ ਇਹ ਚੀਜ਼ਾਂ ਦੇ ਵਿੱਚ ਪੈ ਜਾਂਦੇ। ਜਾਂ ਹੋਰ ਕੁਛ ਨਹੀਂ ਤਾਂ ਇੱਕ ਝੂਠਾ ਲਾਈਫ ਸਟਾਈਲ, ਰੀਲਾਂ ਬਣਾਵਾਂਗੇ ਪਿੱਛੇ ਗਾਣੇ ਲਾ ਕੇ, ਜਿਹੜੀ ਚੀਜ਼ ਸਾਡੀ ਨਹੀਂ ਹੈ। ਮੈਂ ਬੇਲੀ ਦੀ ਗੱਡੀ ਫੜਾਂਗਾ, ਉਹਦੇ ਵਿੱਚ ਰੀਲ ਬਣਾ ਕੇ ਚਾੜ ਦਿਆਂਗਾ, ਕੀ ਚੀਜ਼ ਹੈ? ਅਲਟੀਮੇਟਲੀ ਕਿਤੇ ਨਾ ਕਿਤੇ ਸਾਡਾ ਉਹ ਕੰਪਲੈਕਸ ਹੈ ਕਿ ਯਾਰ ਮੈਨੂੰ ਇਹ ਦਿਖਾਣਾ ਹੈ। ਇਹ ਸਾਰੀਆਂ ਚੀਜ਼ਾਂ ਗੱਲ ਕਰਨ ਦੀ ਮਕਸਦ ਇਹ ਹੈ ਕਿ ਜੇ ਮਾਈਂਡ ਸੈੱਟ ਸ਼ਿਫਟ ਕਰਨਾ, ਸਭ ਤੋਂ ਪਹਿਲੇ ਇਹ ਚੀਜ਼ ਹੈ ਕਿ ਆਪਣੇ ਆਪ ਨੂੰ ਐਕਸੈਪਟ ਕਰੋ, ਓਨ ਕਰੋ ਕਿ ਜਿਸ ਜਗ੍ਹਾ 'ਤੇ ਤੁਸੀਂ ਹੈ ਹੋ ਉੱਥੇ ਹੋਣਾ ਬੁਰਾਈ ਨਹੀਂ, ਗਰੀਬ ਹੋਣਾ ਬੁਰਾਈ ਨਹੀਂ, ਛੋਟਾ ਕੰਮ ਕੋਈ ਨਹੀਂ ਹੁੰਦਾ। ਮੈਂ ਆਪਣੇ ਪ੍ਰੋਫਾਈਲ ਦੇ ਉੱਤੇ, ਆਪਣੀ ਮੇਰੀ ਸਕਸੈਸ ਸਟੋਰੀ ਸ਼ਾਇਰ ਹੋਈ ਕਾਫੀ ਜਗ੍ਹਾ 'ਤੇ, ਮੈਂ ਆਪਣੀ ਪ੍ਰੋਫਾਈਲ ਦੇ ਉੱਤੇ ਉਹਨੂੰ ਪਿਨ ਕੀਤਾ ਹੋਇਆ, ਅਤੇ ਮੈਂ ਹਰ ਜਗ੍ਹਾ 'ਤੇ ਦੱਸਦਾ। ਮੈਨੂੰ ਪ੍ਰਾਈਮ ਮਿਨਿਸਟਰ ਹਾਊਸ ਕਾਲ ਕੀਤਾ ਗਿਆ, ਉੱਥੇ ਜਾ ਕੇ ਮੈਂ ਦੱਸਿਆ। 30 ਅੰਡਰ 30 ਅਵਾਰਡ ਵਾਸਤੇ ਬੁਲਾਇਆ ਗਿਆ, ਉੱਥੇ ਜਾ ਕੇ ਦੱਸਿਆ। ਹਰ ਜਗ੍ਹਾ ਦੱਸਦਾ ਕਿ ਭਾਈ ਮੈਂ ਡਾਰਾਂ ਵਾਲੇ ਦਾ, ਅਤੇ ਮੈਂ ਬਰਫ਼ ਵੇਚਦਾ ਸਾਂ। ਬਹੁਤ ਅੱਛੇ, ਬਹੁਤ ਖੂਬ, ਬਹੁਤ ਸ਼ੁਕਰੀਆ ਸਰ। ਮੇਰੇ ਬਹੁਤ ਭਰਾ ਇੱਥੇ ਬੈਠੇ ਨੇ, ਚੀਮਾ ਸਾਹਿਬ ਸਾਡੇ ਸਕੂਲ ਦੇ ਪ੍ਰਿੰਸੀਪਲ ਵੀ ਰਹੇ ਨੇ, ਅਤੇ ਮੈਂ ਹਰ ਜਗ੍ਹਾ 'ਤੇ ਜਾ ਕੇ ਦੱਸਦਾ ਕਿ ਭਾਈ ਮੈਂ ਬਰਫ਼ ਵੇਚਣ ਵਾਲਾ। ਮੇਰੇ ਅੱਬਾ ਜੀ ਨੇ ਮੈਨੂੰ ਮਿਹਨਤ ਸਿਖਾਈ, ਅਸੀਂ ਖੋਤਾ ਰੇੜੀਆਂ 'ਤੇ ਰਕਸ਼ਾ ਰੇੜੀਆਂ 'ਤੇ ਬਰਫ਼ ਢਾਉਂਦੇ ਸਾਂ। ਅਤੇ ਹੁਣ ਜਦੋਂ ਇਸ ਜਗ੍ਹਾ 'ਤੇ ਅਸੀਂ ਆ ਗਏ ਹਾਂ, ਮੈਂ ਅੱਜ ਵੀ ਹਰ ਬੰਦੇ ਨੂੰ ਦੱਸਦਾ ਕਿ ਯਾਰ ਇਹ ਮੇਰਾ ਪ੍ਰੋਸੈਸ ਹੈ 10 ਸਾਲ ਦਾ। ਇਸ ਪ੍ਰੋਸੈਸ 'ਚ ਗੁਜ਼ਰਨ ਤੋਂ ਬਾਅਦ ਮੈਂ ਇਸ ਜਗ੍ਹਾ 'ਤੇ ਪਹੁੰਚਿਆ। ਮਸਲਾ ਇਹ ਹੈ ਕਿ ਸਾਡੇ ਲੋਕ ਉਸ ਪ੍ਰੋਸੈਸ ਨੂੰ ਅਡੋਪਟ ਨਹੀਂ ਕਰਨਾ ਚਾਹ ਰਹੇ। ਜ਼ਰੂਰੀ ਗੱਲ ਇਹ ਹੈ, ਮੈਂ ਜਿਹੜਾ ਇੱਕ ਮੈਸੇਜ ਦੇਣਾ ਚਾਹ ਰਿਹਾ ਕਿ ਆਪਣਾ ਮਾਈਂਡ ਸੈੱਟ ਇਹ ਸ਼ਿਫਟ ਕਰੋ ਕਿ ਛੋਟੀ ਚੀਜ਼ ਨੂੰ ਪਕੜ ਕੇ ਵੱਡਾ ਬਣਾ ਸਕੋ। ਇਹਦੀ ਮੈਂ ਇੱਕ ਮਿਸਾਲ ਅਕਸਰ ਦਿੰਦਾ ਹੁੰਦਾ ਕਿ ਸਾਡੇ ਪਿੰਡਾਂ 'ਚ ਬੜੀ ਇੱਕ ਮਾੜ ਹੈ ਸਾਨੂੰ, ਕੁਛ ਸਾਡੇ ਵੱਡਿਆਂ ਦਾ ਵਾਸਤੇ ਵੀ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਸ ਚੀਜ਼ ਨੂੰ ਸਮਝੋ ਕਿ ਆਪਣੇ ਬੱਚਿਆਂ ਨੂੰ ਪਰਾਂ ਥੱਲੋਂ ਕੱਢਣਾ ਸ਼ੁਰੂ ਕਰੋ। ਅਤੇ ਹਰ ਮਾਂ ਆਖਦੀ ਹੈ ਕਿ ਮੇਰਾ ਪੁੱਤ DC ਬਣੇਗਾ, ਹਰ ਮਾਂ ਬੰਦਾ ਆਖਦਾ ਕਿ ਮੇਰਾ ਪੁੱਤ ਡਾਕਟਰ ਬਣੇਗਾ। ਭਾਈ ਮਜ਼ਦੂਰੀ ਕਿਹਨੇ ਕਰਨੀ ਹੈ, ਦੁਕਾਨ ਕਿਹਨੇ ਚਲਾਉਣੀ ਹੈ, ਉਹ ਵੀ ਤਾਂ ਕੰਮ ਨੇ, ਉਸ ਕੰਮ ਨੂੰ ਵੱਡਾ ਕਿਹਨੇ ਕਰਨਾ ਹੈ।
ਹੁਣ ਇਹਦੇ ਵਿੱਚ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ, ਮੈਂ ਜ਼ਰਾ ਇੰਟਰੈਕਟਿਵ ਸੈਸ਼ਨ ਰੱਖਦਾ ਹੁੰਦਾ, ਮੈਂ ਆਪਣੇ ਭਰਾਵਾਂ ਕੋਲ ਪੁੱਛਾਂਗਾ। ਸਾਡੇ ਉੱਥੇ ਕੋਈ ਬੰਦਾ ਕਹੇ ਨਾ ਕਿ ਯਾਰ ਲੋਕ ਕਿਉਂ ਨਹੀਂ, ਕਾਮਯਾਬੀ ਦਾ ਇੱਕ ਬਹੁਤ ਵੱਡਾ ਹਰਡਲ ਇਹ ਵੀ ਆ ਜਾਂਦੀ ਹੈ ਕਿ ਮੇਰਾ ਪਿਓ ਜੇ ਨਾਈ ਸੀ ਤੇ ਮੇਰਾ ਮੁੰਡਾ, ਮੈਂ ਸੋਸ਼ਲ ਮੀਡੀਆ ਦੀ ਚੱਕਾਚੌਂਧ ਦੇਖੀ ਹੈ, ਮੈਨੂੰ ਤੇ ਨਾਈ ਬਣਨ ਲੱਗਿਆ ਸ਼ਰਮ ਆਉਂਦੀ ਹੈ, ਮੈਂ ਪੁੱਛਾਂਗਾ ਲੈ ਮੈਂ ਹੁਣ ਵਾਲ ਕਟਾਂਗਾ, ਮੈਨੂੰ ਸ਼ਰਮ ਆਏਗੀ। ਯਾਰ ਕੰਮ ਕੋਈ ਛੋਟਾ ਵੱਡਾ ਹੁੰਦਾ ਹੈ? ਇੱਕ ਵਾਰੀ ਮੈਨੂੰ ਦੱਸ ਦਿਓ, ਕੰਮ ਛੋਟਾ ਹੁੰਦਾ ਹੈ ਕੋਈ? ਨਹੀਂ ਬਿਲਕੁਲ ਨਹੀਂ। ਮਿਹਨਤ ਕਰਕੇ ਖਾਣਾ ਚੋਰੀ ਕਰਨ ਦੇ ਬਰਾਬਰ ਹੈ? ये शर्म आएगी तो चोरी चाहेगी, डाके चाहेगी, मेहनत च कादी शर्म। हाँ फिर जे तुसी चाहते हो कि यार सोशल मीडिया ते जिहड़ा असीं लाइफ स्टाइल देखिया असीं ओह अडॉप्ट करिए, तो ਉਹਦੇ वास्ते मेरे वीरो असीं पंजाबी हाँ, असीं पंजाबी जुगाड़ी लोग, असीं मेहनती लोग हाँ, साडे खून दे विच मेहनत है, जज्बा है। फिर जान मारो उस नाई दी दुकान नूं चैन ऑफ सैलून बनाओ, ਇਹ ਕੰਮ है तुहाडे करन वाला। ਇਹ ਕੰਮ नहीं कि मैं वो छड्ड के बह जावां कि नहीं भाई मैनू तो काम छोटा लगता है, मैं जावां तो मैं कोई मैनू बैठे बिठाए सी ਉਹਦੀ कुर्सी लगी होवे ਵੱਡੇ सारे प्लाजा का मैं मालक होवां, ਇਹ काम नहीं होना। एक माइंडसैट शिफ्ट करो, छोटी चीज़ नूं पकड़ो। ओके ओके जी ओके, इत्थे ठीक है जी, करंट तो नहीं पैंदा चो, देखियो किते मैं लटकिया होवां। ठीक है जी ठीक है। तो भाई माइंडसैट के हवाले नाल गल कीती सी अंबर भैन ने, एक ही मैसेज है भरा, ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਜਿਹੜਾ ਲਾਈਫ ਸਟਾਈਲ ਦੇਖਦਾ ਹੈ ਉਹਦੇ ਪਿੱਛੇ ਇੱਕ ਮਾਈਂਡਸੈਟ ਬਣਾਓ ਕਿ ਇੱਕ ਪ੍ਰੋਸੈਸ ਤੋਂ ਗੁਜ਼ਰਨ ਤੋਂ ਬਾਅਦ ਮੈਂ ਇੱਥੇ ਜਾ ਸਕਦਾ। ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਜਿਸ ਜਗ੍ਹਾ ਤੇ ਜਿਸ ਮਾਹੌਲ 'ਚ ਰਹਿ ਰਹੇ ਹੋ, ਭਲੇ ਪਿੰਡ 'ਚੋਂ ਭਲੇ ਸ਼ਹਿਰ 'ਚੋਂ, ਐਕਸਪੋਜਰ ਤੁਹਾਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹਰ ਚੀਜ਼ ਦਾ ਹੈ। ਉਸੇ ਛੋਟੇ ਕੰਮ ਨੂੰ ਫੜੋ, ਐਕਸਪੋਜਰ ਬਣਾਓ, ਲਰਨਿੰਗ ਹਾਸਲ ਕਰੋ, ਸਕਿੱਲ ਸਿੱਖੋ, ਉਸੇ ਚੀਜ਼ ਨੂੰ ਲੈ ਕੇ ਵੱਡਾ ਬਣਾਓ। ਜੇ ਨਾਈ ਦੀ ਦੁਕਾਨ ਹੈ, ਚੈਨ ਆਫ ਸਲੂਨ ਬਣਾਓ, ਬਰਫ਼ ਦਾ ਫੱਟਾ ਹੈ ਤਾਂ ਆਈਸ ਫੈਕਟਰੀ ਬਣਾਓ। आप मेहनत करके डिजिटलाइज करके चीज़ों अपने सोर्सेज इस्तेमाल करके मेहनत करके चीज़ बनाओगे तो मैं कसम खुदा दी ये गल दसदा, मैं अपने बहुत सारे दोस्तों को दसदा हूँ कि मैं जॉब चो दा निकलिया, मैनू मेरे यार दोस्त अक्सर आते हैं कि यार तुसीं इंजॉय नहीं करते, बड़े बोर पर्सनैलिटी हो। मैं कह रहा मैं इंजॉय करदा, मैं जो पूरी पूरी रात जाग के ड्यूटियां करता सी ना, 40,000 की नौकरी वास्ते टावर से खड़ा होंदा सी, ते हुण जो मैं निकलदा अस्करी 10 दे विच जा रहे हैं अपनी गड्डी ते हल्का जिहा म्यूजिक ला के नाल, ते मैं कई बार शीशा बंद करके मैडली चीखदा यार मैनू यकीन नहीं आता कि हो गया। ये जी इंजॉयमेंट है उस बच्चे को कभी नहीं आनी जो गोल्डन स्पून लैके पैदा होया, वो वास्ते वो गड्डी नॉर्मल है। तो इस छोटे जे माइंडसैट शिफ्ट नाल तुसी सक्सैस नू इंजॉय भी कर पाओगे, तो उस प्रोसैस नू ट्रस्ट करो, उस चो गुजरो, अल्लाह रब चंगियां करसी जी। बहुत शुक्रिया। आई होप साडी जिहड़ी नवीं पीढ़ी है वो पॉइंट्स लेगी इहदे तो। एक आध सवाल बस कोई अगर करना चाहे तो, बस एक सवाल की गुंजाइश है, जे कोई सवाल पूछना चाहे तो। जी जी पंजाबी च करांगे, पंजाबी पुत्र जी। माशाल्लाह जी बड़ा अच्छा सैशन जा रहा सी, सारे पैनलिस्ट ने अपना अपना बड़ा अच्छा इनपुट दिता जी। तो रिक्वेस्ट ये है कि कॉन्फ्रेंस का जोड़ा थीम है वो पंजाबी है कि असी पंजाबी नू प्रमोट करिए, अपनी लैंगुएज नू प्रमोट करिए, अपने कल्चर नू प्रमोट करिए। बड़ी सोहनी गल है। तुसी रोज़गार चीमा प्रोफैसर चीमा साहब तो क्वेश्चन किया कि रोज़गार नाल किस तरह जोड़िया जाए, उन्होंने मेरे मुताबिक वन डायमैंशनल गल की है। आई वुड रिक्वेस्ट कि यह कॉन्फ्रेंस परसों इख्तिताम ही है बंद हो जानी है। सवाल माजरत जी जी सवाल ही कर रहा हूँ, सवाल की तरफ ही जा रहा हूँ जी जी। कल ਇਹਦਾ इख्तिताम है। तो हंबल रिक्वेस्ट है कि तुसी जिन्ने पैनलिस्ट हैं, जिन्ने मास्टर रिसर्चर आए ने, डिफरेंट स्कूल ऑफ थाट्स है, उन्होंने डिफरेंट उन्होंने बिजनेस मस्टन उन्होंने बिजनेस ने, इतने प्रॉपर जो रोज़गार नाल जोड़ना ना जी, इतने प्रॉपर रिसर्च करके एक प्रॉपर बिजनेस मॉडल बना के दिओ। पिछे यूथ बैठी है, ठीक है तुसी गेमिंग वाल आ जाओ, तुसी पंजाबी च कन्वर्ट कर दिओ, अच्छियां चीज़ां ने। एक इकनॉमिक चीमा सब इकनॉमिक्स ने भी समझते हैं, एक बिजनेस मॉडल दो ताकि एक इन्हां बच्चों के विच अट्रैक्शन जैनुअली क्रिएट होवे कि पंजाबी सीखण। शुक्रिया शुक्रिया मेरे सारे मेहमानों का। तुसीं कुछ कहना चाहते हो? जी जी सवाल का जवाब नहीं देना। मैं क्या उन्होंने सवाल तो पूछा नहीं, मैनूं लगा ओपीनियन ही दी है, मैनूं लग रहा है मैनूं ओपीनियन लग रही सी। तुसीं जे जवाब देना चाहते हो तो दे दिओ। हेलो दे दिओ चीमा साहब, दे दिओ जवाब। तुसीं अपनी ओपीनियन दे दिओ, मैनूं सवाल दी समझ नहीं लगी हुण तक। अच्छा जवाब ये है कि मास्टर फहीम ने दा तारफ नहीं करवाया गया।
ਮਾਸਟਰ ਫਹੀਮ ਨਾਲ ਮਿਲ ਕੇ ਅਸੀਂ ਇੱਕ ਬਿਜ਼ਨਸ ਮਾਡਲ ਵੀ ਦਾਂਗੇ ਤੇ ਇਹਨਾਂ ਨੌਜਵਾਨਾਂ ਨੂੰ ਇਹਨਾਂ ਨੂੰ ਐਵੇਂ ਨਹੀਂ ਕੱਢਿਆ ਉੱਥੋਂ ਲਾਹੌਰ ਦੀਆਂ 14 ਯੂਨੀਵਰਸਿਟੀਆਂ 'ਚੋਂ, ਪੂਰੇ ਪੰਜਾਬ ਵਾਸਤੇ ਬਿਜ਼ਨਸ ਮਾਡਲ ਦਾਂਗੇ ਸਲੀਮ ਸਾਹਿਬ ਇਨਸ਼ਾਅੱਲਾ। ਹੈਲੋ, ਮੈਂ ਵੀ ਆਪਣਾ ਸਵਾਲ ਪੁੱਛਣਾ। ਇੱਕ ਹੋਰ ਸਵਾਲ। ਹਾਂਜੀ, ਮੇਰਾ ਕਿਰਨ ਜੀ ਤੋਂ ਸਵਾਲ ਹੈ। ਸਲਾਮ, ਸਤਿ ਸ਼੍ਰੀ ਅਕਾਲ। ਮੈਨੂੰ ਆਪ ADHD ਹੈਗਾ ਅਤੇ ਨਾਲ OCD ਵੀ ਜਿਹੜਾ ਵਸਵਸੇ ਅਤੇ ਵਹਿਮ ਦਾ ਮਸਲਾ ਹੁੰਦਾ ਹੈ, ਅਤੇ ਮੇਰੇ ਬੇਬੀ ਮੰਨਦਾ ਹੀ ਨਹੀਂ ਕਿ ਦਿਸ ਇਜ਼ ਐਨ ਐਕਚੁਅਲ ਪ੍ਰੋਬਲਮ, ਬਾਕੀ ਰੌਲਾ ਹੈਗਾ। ਅਤੇ ਆਈ ਜਸਟ ਹੈਵ ਅ ਪ੍ਰੋਬਲਮ ਕਿ ਆ ਵੇਖੋ, ਜਦ ਗੱਲ ਨਹੀਂ ਹੋ ਰਹੀ, ਤੁਸੀਂ ਆਪ ਗੱਲ ਕੀਤੀ ਕਿ ਹੁਣ ਦੌਰ ਬਦਲ ਗਿਆ ਹੈ, ਅਤੇ ਜੇ ਅਸੀਂ ਇਸ ਦੌਰ ਵਿੱਚ ਰਹਿ ਕੇ ਅਸੀਂ ਉਹੀ ਜਿਹੜਾ ਕਾਰਪੋਰੇਟ ਜੋਬ ਹੋ ਗਈ ਜਾਂ ਜੋ ਵੀ ਇਸ ਸਿਸਟਮ ਨਾਲ ਅਸੀਂ ਰਹਿਣਾ ਚਾਹੁੰਦੇ ਹਾਂ, ਅਤੇ ਜ਼ਾਹਿਰ ਹੈ ਇਹਨਾਂ ਬਾਰੇ, ਇਹਨਾਂ ਬਿਮਾਰੀਆਂ ਬਾਰੇ ਗੱਲ ਕਰਨੀ ਪਵੇਗੀ। ਜਦ ਮੇਰਾ ਡਾਇਗਨੋਸਿਸ ਹੋਇਆ ਬਚਪਨ ਤੋਂ ਹੋਇਆ ਅਤੇ ਬਾਅਦ ਜੇ ਮਾਪੇ ਇਹ ਗੱਲ ਕਰਨ ਕਿ ਨਹੀਂ ਆਹ ਤਾਂ ਮਸਲਾ ਹੈ ਨਹੀਂ, ਤੂੰ ਜ਼ੇਨ 'ਚ ਬਣਾਇਆ ਹੋਇਆ, ਤਾਂ ਜ਼ੇਨ 'ਚ ਤਾਂ ਮਸਲਾ ਹੈ ਕਿ ਉਹ ਜਿਹੜੇ ਹੁੰਦੇ ਨੇ ਵਸਵਸੇ ਜਾਂ ਸੋਚੇ ਹੋ ਗਈ। ਅਤੇ ਆਹ ਕਿਵੇਂ ਅਸੀਂ ਮਾਪੇ ਨਾਲ ਕਿਵੇਂ ਇਹਦੇ ਬਾਰੇ ਗੱਲਾਂ ਕਰੀਏ? ਪਲੀਜ਼ ਇਹਦੇ 'ਤੇ ਥੋੜ੍ਹੀ ਰੋਸ਼ਨੀ ਪਾਓ। ਹਾਂਜੀ, ਆ ਰਹੀ ਹੈ ਜੀ? ਹਾਂਜੀ, ਜਿਵੇਂ ਹਾਂਜੀ ਮੈਂ ਕਹਿ ਰਹੀ ਸੀ, ADHD ਜਿੱਦਾਂ ਤੁਸੀਂ ਦੱਸ ਰਹੇ ਹੋ, ADHD, ਔਟਿਜ਼ਮ, ਲਰਨਿੰਗ ਡਿਫਿਕਲਟੀਜ਼ ਆਪਣੇ ਮੁਲਕਾਂ ਦੇ ਵਿੱਚ ਬਹੁਤ ਘੱਟ ਡਾਇਗਨੋਸਿਸ ਅਤੇ ਬਹੁਤ ਘੱਟ ਅਵੇਅਰਨੈਸ ਹੈ। ਜੇ ਡਾਇਗਨੋਸ ਹੋ ਜਾਂਦਾ ਜਿਵੇਂ ਤੁਸੀਂ ਦੱਸ ਰਹੇ ਹੋ, ਤਾਂ ਫੈਮਿਲੀ ਦੇ ਵਿੱਚ ਕੇਅਰਰਸ ਨੂੰ ਅਵੇਅਰਨੈਸ ਨਹੀਂ ਹੁੰਦੀ। ਇਹਦੇ ਲਈ ਫੈਮਿਲੀ ਨੂੰ ਅਵੇਅਰਨੈਸ ਬਹੁਤ ਜ਼ਰੂਰੀ ਹੈ। ਫੈਮਿਲੀ ਦੀ ਕਾਉਂਸਲਿੰਗ ਵੀ ਹੈਲਪ ਕਰ ਸਕਦੀ ਆ ਅਵੇਅਰਨੈਸ ਦੇ ਲਈ, ਕਿਉਂਕਿ ਜਦੋਂ ਤੱਕ ਉਹਨਾਂ ਨੂੰ ਅਵੇਅਰਨੈਸ ਨਹੀਂ ਹੋਊਗੀ ਉਹ ਇਹਦੀ ਕੌਜ਼ ਅਤੇ ਮੈਨੇਜਮੈਂਟ ਕਦੇ ਨਹੀਂ ਸਮਝਣਗੇ। ਸ਼ੁਰੂ ਤੋਂ ਲੈ ਕੇ ਹੁਣ ਜਿਹੜੀਆਂ ਇਹ ਕੰਡੀਸ਼ਨਸ ਨੇ, ਆਪਾਂ ਇਹਨਾਂ ਨੂੰ ਕਹਿੰਦੇ ਹਾਂ ਕਿ ਇਹ ਕਿਊਰੇਟਿਵ ਕੰਡੀਸ਼ਨਸ ਨਹੀਂ ਹੁੰਦੀਆਂ, ਇਹ ਮੈਨੇਜੇਬਲ ਕੰਡੀਸ਼ਨਸ ਆ। ਆਪਾਂ ਸਹੀ ਤਰੀਕੇ ਦੇ ਨਾਲ ਇਹਨਾਂ ਨੂੰ ਜਿਵੇਂ ਮਤਲਬ ਸਿੰਪਲ ਪੰਜਾਬੀ ਭਾਸ਼ਾ ਦੇ ਵਿੱਚ ਕਹਿਣਾ ਹੋਵੇ ਵੀ ਆਪਾਂ ਇਹਨਾਂ ਦਾ ਕੋਈ ਇਲਾਜ ਨਹੀਂ ਆ, ਪਰ ਆਪਾਂ ਇਹਨਾਂ ਨੂੰ ਮੈਨੇਜ ਕਰ ਸਕਦੇ ਹਾਂ। ਤਾਂ ਮੈਨੇਜ ਦੇ ਲਈ ਫਿਰ ਇਹ ਤਾਂ ਸਟਾਰਟਿੰਗ ਤੋਂ ਜਦੋਂ ਤੋਂ ਬੱਚਾ ਪੈਦਾ ਹੁੰਦਾ ਹੈ ਅਤੇ ਜਦੋਂ ਮਤਲਬ ਡਾਇਗਨੋਸ ਹੋ ਗਿਆ ਤਾਂ ਇਹ ਐਂਡ ਤੱਕ ਮੈਨੇਜੇਬਲ ਹੀ ਰਹੂਗੀ। ਉਹਦੇ ਵਿੱਚ ਜਿਹੜੇ ਫੈਮਿਲੀ ਨੂੰ ਬਹੁਤ ਜ਼ਿਆਦਾ ਅਵੇਅਰਨੈਸ ਦੀ ਨੀਡ ਆ ਕਿ ਜਿਹੜੀ ਹੈਗੀ ਆ ਜਿਹੜੇ ਇਹਨਾਂ ਦੀ ਗੱਲਬਾਤ ਹੈ, ਕਮਿਊਨੀਕੇਸ਼ਨ ਸਟ੍ਰੈਟਜੀਜ਼ ਉਹ ਕੀ ਵਰਤਣੀਆਂ ਨੇ। ਜਿਹੜਾ ਖਿੱਤੇ ਰਿਲੇਟਿਡ, ਹੁਣ ਜਿਹੜਾ ਆਪਣਾ ਪੰਜਾਬੀ ਯੂਥ ਹੈਗਾ, ਹੁਣ ਖਿੱਤੇ ਲਈ ਤੁਸੀਂ ਉਸ ਕੰਡੀਸ਼ਨ ਦੇ ਨਾਲ ਜਿਹੜੀ ਪੜ੍ਹਾਈ ਆ, ਉਹ ਤਾਲੀਮ ਆ, ਕਿਸ ਤਰੀਕੇ ਨਾਲ ਤੁਸੀਂ ਹਾਸਿਲ ਕਰਨੀ ਆ, ਉਹਦੇ ਵਿੱਚ ਤੁਹਾਨੂੰ ਜਿਹੜੀ ਕੀ ਮਦਦ ਦੀ ਜ਼ਰੂਰਤ ਪਊਗੀ, ਕਿਉਂਕਿ ਤੁਹਾਨੂੰ ਹਰ ਜਿਹੜਾ ਹੈਗਾ ਕਦਮ 'ਤੇ ਮਦਦ ਦੀ ਜ਼ਰੂਰਤ ਪੈਂਦੀ ਹੈ, ਚਾਹੇ ਇਹ ਤਾਲੀਮ ਸਿੱਖਣ ਲਈ ਆ, ਚਾਹੇ ਜਿਹੜੀਆਂ ਲਾਈਫ ਸਕਿੱਲਸ ਨੇ, ਡੇ ਟੂ ਡੇ ਐਕਟੀਵਿਟੀਜ਼ ਔਰ ਲਾਈਫ ਸਕਿੱਲਸ ਕਹਿੰਦੇ ਆਪਾਂ ਇਹਨਾਂ ਨੂੰ ਅੰਗਰੇਜ਼ੀ ਦੇ ਵਿੱਚ। ਤਾਂ ਉਹਨਾਂ ਨੂੰ ਮੈਨੇਜ ਕਰਨ ਲਈ ਤੁਹਾਡੇ ਮਾਂ-ਬਾਪ ਨੂੰ ਬਹੁਤ ਜ਼ਿਆਦਾ ਅਵੇਅਰਨੈਸ ਦੀ ਨੀਡ ਹੈ। ਉਹਨਾਂ ਨੂੰ ਤੁਹਾਨੂੰ ਅਵੇਅਰ ਕਰਨਾ ਪਊਗਾ, ਉਹ ਕਿਸੇ ਵੀ ਤਰੀਕੇ ਨਾਲ ਉਹਨਾਂ 'ਚ ਅਵੇਅਰਨੈਸ ਲਿਆਂਦੀ ਜਾਵੇ, ਉਹ ਲਿਆਉਣੀ ਪਊਗੀ। ਹਾਂਜੀ, ਠੀਕ ਹੈ। ਬਹੁਤ ਸ਼ੁਕਰੀਆ ਮੇਰੇ ਸਾਰੇ ਮਹਿਮਾਨਾਂ ਦਾ। ਪੰਜਾਬ ਦੀ ਤੇ ਪੰਜਾਬ ਵਾਲਿਆਂ ਦੀ ਖੈਰ ਹੋਵੇ। ਅਸੀਂ ਪਟਵਾਰੀ 'ਚ ਕਹਿੰਦੇ ਹਾਂ ਅੱਲਾ ਨਵਾਲੇ, ਅੱਲਾ ਹਾਫਿਜ਼ ਨਹੀਂ ਕਹਿੰਦੇ, ਸੋ ਰੱਬ ਰਾਖਾ। ਲੈ ਨਹੀਂ ਕੁੜੀਏ, ਬਹੁਤ ਵਧੀਆ ਮੋਡਰੇਟ ਕੀਤਾ। ਇਹ ਧੀ ਰਾਣੀ ਨੇ ਪਹਿਲੀ ਵਾਰੀ ਮੇਰਾ ਖਿਆਲ ਇੱਥੇ ਪੰਜਾਬ ਲਾਹੌਰ ਦੇ ਵਿੱਚ ਇਹ ਕੀਤਾ, ਅਤੇ ਜਿਸ ਤਰ੍ਹਾਂ ਇਸ ਨੇ ਸੈਂਸੇਬਲੀ ਸਵਾਲ ਕੀਤੇ ਨੇ ਔਰ ਸਾਰੇ ਇਸ਼ੂ ਨੂੰ ਬਹੁਤ ਚੰਗੀ ਤਰ੍ਹਾਂ ਆਪ ਵੀ ਜਾਣਿਆ ਅਤੇ ਸਾਨੂੰ ਵੀ ਆਪਣੇ ਪੈਨਲਿਸਟਾਂ ਰਾਹੀਂ ਬਹੁਤ ਬਾਖਬਰ ਕੀਤਾ। ਅਤੇ ਸਾਰੇ ਪੈਨਲਿਸਟਾਂ ਨੇ ਵੀ ਬਹੁਤ ਵਧੀਆ ਗੱਲਾਂ ਕੀਤੀਆਂ। ਇਹਨਾਂ ਵਾਸਤੇ ਵੀ ਤਾੜੀਆਂ ਮਾਰੋ, ਆਪਣੀ ਥੈਰੇਪੀ ਕਰੋ। ਹਾਂ, ਉਹ ਮੈਂ ਇੱਕ ਰੀਲ ਵੇਖ ਲਈ, ਕਹਿੰਦੇ ਤਾੜੀ ਮਾਰਨ ਦਾ ਬੜਾ ਬਾਡੀ ਨੂੰ ਫਾਇਦਾ ਹੁੰਦਾ ਜੀ, ਅਤੇ ਫਾਇਦੇ ਵਾਸਤੇ ਤੁਹਾਨੂੰ ਪਤਾ ਅਸੀਂ ਕਿੱਡੇ ਕਿੱਡੇ ਭੈੜੇ ਕੰਮ ਵੀ ਕਰ ਲੈਣੇ ਅਤੇ ਫਿਰ ਤਾੜੀਆਂ। ਅੱਛਾ ਜੀ, ਟਿਕ ਜਾਓ। ਬਹੁਤ ਵਧੀਆ। ਮਜਾਜਨ ਸਭ ਤੋਂ ਜ਼ਿਆਦਾ ਖੁਸ਼ ਹੈ ਨਾ, ਬਹੁਤ ਵਧੀਆ ਸੀ। ਲਓ ਜੀ, ਇੱਥੇ ਮੇਰਾ ਖਿਆਲ ਇਹਨਾਂ ਨੇ ਤਾਂ ਇੱਥੇ ਆਉਣਾ। ਹਾਂ, ਅਸੀਂ ਇੱਕ ਦੋ ਸੈਗਮੈਂਟ ਜਿਹੜੇ ਨੇ ਉਹ ਵਿੱਚੋਂ ਇੱਕ ਸੈਗਮੈਂਟ ਸਕਿਪ ਕਰ ਰਹੇ ਹਾਂ। ਉਹ ਵਿੱਚ ਕਿਧਰੇ ਦਾ ਲੱਗ ਗਿਆ ਤਾਂ ਹੋਏਗਾ, ਲੇਕਿਨ ਅੱਗੇ ਸਾਡਾ ਜਿਹੜੀ ਪੈਨਲ ਡਿਸਕਸ਼ਨ ਤੋਂ ਪਹਿਲੇ ਕੁਝ ਮਿੰਟਾਂ ਤੋਂ ਮੇਰੀ ਮੁਰਾਦ ਕੋਈ 7-8 ਮਿੰਟ 10 ਮਿੰਟ ਦਾ
ਇੱਕ ਵਿਚਾਰ ਸਾਂਝ ਹੋਣੀ ਹੈ ਜੀ ਕਿ ਚੜ੍ਹਦੇ ਲਹਿੰਦੇ ਪੰਜਾਬ ਦੇ ਵਿੱਚ ਪੰਜਾਬ ਹੜ੍ਹ ਕਿਉਂ ਆਇਆ, ਕਿਵੇਂ ਆਇਆ, ਅਤੇ ਔਰ ਉਹਦੇ ਨਾਲ ਕੀ ਔਕੜਾਂ ਹੋਈਆਂ ਸਾਨੂੰ। ਇਸ ਮੁੱਦੇ ਦੇ ਉੱਤੇ ਵੱਖ-ਵੱਖ ਪੰਜਾਬ ਦੇ ਸਾਂਝੇ ਮਾਹੌਲਿਆਤੀ ਮਸਲੇ ਅਤੇ ਕਾਮਨ ਇਨਵਾਇਰਮੈਂਟਲ ਇਸ਼ੂਜ਼ ਆਫ ਸੈਪਰੇਟਡ ਪੰਜਾਬ। ਲੈਲਪੁਰ ਤੋਂ ਸਾਡੇ ਸੂਝਵਾਨ ਮਿੱਤਰ ਜਨਾਬ ਲਿਆਕਤ ਮਸੀਹ ਲੈਲਪੁਰੀਆ ਉਹ ਆਪਣੇ ਵਿਚਾਰ ਸਾਂਝੇ ਕਰਨਗੇ। ਉਹਨਾਂ ਨੂੰ ਮੈਂ ਕਹਾਂਗਾ ਕਿ ਉਹ ਤਸ਼ਰੀਫ ਲਿਆਉਣ ਡਾਇਸ ਦੇ ਉੱਤੇ, ਜਿੱਥੇ ਮੈਂ ਖੜਾ ਗੱਲ ਕਰ ਰਿਹਾ ਇੱਥੇ ਉਹ ਗੱਲ ਕਰਨਗੇ। ਅਤੇ ਮੈਂ ਚਾਹਾਂਗਾ ਕਿ ਜਿਹੜੇ ਲੋਕ ਬੋਲ ਰਹੇ ਨੇ ਉਹ ਹੁਣ ਚੁੱਪ ਕਰ ਲੈਣ। ਜਿਹੜੇ ਆ ਰਹੇ ਨੇ ਉੱਤੋਂ ਲੱਗਦਾ ਹੁਣੇ ਆਏ ਨੇ, ਉੱਤੋਂ ਹੀ ਆਏ ਨੇ, ਠੀਕ ਹੈ ਨਾ। ਥੱਲੇ ਇਹਨਾਂ ਨੇ ਜਾਣਾ ਹੈ, ਜਾਓ ਥੱਲੇ ਜਾਓ, ਥੱਲੇ ਆ ਨਾ ਜਾਣਾ। ਜਨਾਬ ਲਿਆਕਤ ਮਸੀਹ ਹੋਰਾਂ ਨੂੰ ਮੈਂ ਕਹਾਂਗਾ ਅਗਰ ਮੇਰੀ ਆਵਾਜ਼ ਉਹਨਾਂ ਤੱਕ ਜਾ ਰਹੀ ਹੈ ਬਾਹਰ ਵੀ। ਅੱਛਾ ਜੀ ਤੁਸੀਂ ਹੋ, ਬਿਸਮਿਲ੍ਲਾ ਬਿਸਮਿਲ੍ਲਾ, ਜਰਾ ਥੋੜ੍ਹਾ ਜਿਹਾ ਹੈਲਪ ਆਊਟ ਕਰੋ। ਹਾਂ ਹਾਂ ਹਾਂ, ਬਹੁਤ ਵਧੀਆ, ਬਹੁਤ ਅੱਛਾ। ਲਓ ਜੀ ਇੱਕ ਵਾਰੀ ਫਿਰ ਤੁਹਾਡੀ ਖਾਮੋਸ਼ੀ ਵੀ ਚਾਹੀਦੀ ਹੈ ਅਤੇ ਤੁਸੀਂ ਜਲਦੀ ਜਲਦੀ ਪੈਰ ਪੁੱਟ ਲਓ। ਜਾਣਾ ਤੁਸੀਂ ਬਾਹਰ ਅਤੇ ਜਾਂਦੇ ਜਾਂਦੇ ਹੀ ਵੇਖਣਾ ਵੀ ਕੁਛ ਲੈ ਕੇ ਜਾਈਏ। ਤੁਸੀਂ ਫੈਸਲਾ ਕਰ ਲਿਆ ਜਾਣ ਦਾ, ਠੀਕ ਹੈ ਨਾ, ਔਰ ਇਹ ਤੁਹਾਡਾ ਆਖਰੀ ਫੈਸਲਾ ਹੈ। ਸ਼ੁਕਰ ਹੈ ਜ਼ਿੰਦਗੀ ਦਾ ਨਹੀਂ ਆਖਰੀ। ਚਲੋ ਛੇਤੀ ਛੇਤੀ ਬੈਠ ਜਾਓ ਸਭ। ਹੁਣ ਦੋਸਤ ਗੱਲ ਸੁਣਨ ਵਾਲੀ ਹੈ ਔਰ ਵਾਕਈ ਵੱਡੇ ਨੁਕਸਾਨ ਹੋਏ ਸਾਡੇ ਪੰਜਾਬ ਦੇ, ਦੋਵਾਂ ਪੰਜਾਬਾਂ ਦੇ। ਇਹਦੇ ਉੱਤੇ ਹਕੂਮਤਾਂ ਨੇ ਕੀ ਕੀਤਾ, ਉੱਤੋਂ ਪਿੱਛੋਂ ਉਹਦੇ ਕਾਰਨ ਕੀ ਬਣੇ, ਇਹ ਮੁੱਦਾ ਬਹਰਹਾਲ ਸਾਡੇ ਵਾਸਤੇ ਅਹਿਮ ਹੈ ਕਿ ਅਸੀਂ ਇਹਦੇ ਨੂੰ ਜਾਣ ਸਕੀਏ ਔਰ ਅਗਲੇ ਜਿਹੜੇ ਇਸ ਤਰ੍ਹਾਂ ਦੇ ਹਾਲਾਤ ਬਣਨ ਦੇ ਨੇ ਉਹਦਾ ਕੀ ਉਪਾਅ ਹੋ ਸਕਦਾ ਹੈ। ਇਹ ਇੰਝ ਦੀਆਂ ਗੱਲਾਂ ਹੀ ਸਾਨੂੰ ਇਹ ਖਬਰਾਂ ਦਿੰਦੀਆਂ ਨੇ। ਸੋ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਲਿਆਕਤ ਮਸੀਹ ਲੈਲਪੁਰੀਆ ਜੀ ਆਪਣੇ ਵਿਚਾਰ ਸਾਂਝੇ ਕਰਨਗੇ। ਤਾੜੀਆਂ ਮਾਰ ਕੇ ਜ਼ਰਾ। ਪੇਂਡੂ ਆਦਮੀ ਗੱਲਾਂ ਤਾਂ ਫਿਰ ਜਾਣ। ਅੱਛਾ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਲਾਮ ਅਲੈਕਮ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਵਟਐਵਰ ਜਿਹੜੀ ਵੀ ਗੱਲ ਹੈ ਮੰਨ ਲਵੋ। ਅਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਬਹੁਤ ਸਾਰੀ ਹਸਤੀਆਂ ਨੂੰ ਪਹਿਲੀ ਵਾਰੀ ਜ਼ਿੰਦਾ ਯਾਨੀ ਲਾਈਵ ਵੇਖ ਰਿਹਾ, ਜਿਨ੍ਹਾਂ ਦੇ ਵਿੱਚ ਤੁਸੀਂ ਮੈਨੂੰ ਵੇਖ ਰਹੇ ਹੋ। ਲਿਆਕਤ ਮਸੀਹ ਲਾਇਲਪੁਰ ਤੋਂ ਮੇਰਾ ਤਾਲੁਕ ਹੈ ਔਰ ਸਭ ਤੋਂ ਵੱਡਾ ਰੈਫਰੈਂਸ ਮੇਰਾ ਜਿਹੜਾ ਹੈ ਪ੍ਰੋਫੈਸਰ ਅਲੀ ਅਰਸ਼ਦ ਮੀਰ ਸਾਹਿਬ ਦਾ ਸ਼ਾਗਿਰਦ ਹਾਂ। ਜੇ ਕੋਈ ਹੈ ਬੈਠਾ ਤਾਂ ਹੱਥ ਖੜਾ ਕਰ ਲਵੇ। ਦੂਜਾ ਸਭ ਤੋਂ ਵੱਡੀ ਗੱਲ ਹੈ ਕਿ ਅਫਜ਼ਲ ਸਾਹਰ ਸਾਹਿਬ ਦੇ ਦਰਸ਼ਨ ਹੋ ਗਏ ਨੇ। ਅਸੀਂ ਸੋਚਦੇ ਸੀ ਯਾਰ ਫਿਲਮਾਂ ਕਹਾਣੀਆਂ 'ਚ ਹੀ ਰਹਿਣਗੇ ਸਾਡੇ ਵਾਸਤੇ। ਅਤੇ ਤੀਸਰੀ ਗੱਲ ਇਹ ਹੈ ਕਿ ਮਿੰਟ ਨੇ 10 ਬਸ ਵੀ ਬਸ। ਅਹਿਮਦ ਸਾਹਿਬ ਨੂੰ ਕਿਹਾ ਮਿੰਟ ਨੇ 10, ਕਹਿੰਦੇ ਇੰਨਾ ਮੇਰਾ ਵੱਸ। ਮੈਂ ਕਿਹਾ ਜਿੰਨਾ ਤੇਰਾ ਵੱਸ ਓਨੀ ਬਸ ਬਸ। ਠੀਕ ਹੈ, ਬਹੁਤ ਸ਼ੁਕਰੀਆ। ਅਤੇ ਅੱਜ ਕੱਲ੍ਹ ਮੈਂ ਰਾਵਲਪਿੰਡੀ 'ਚ ਰਹਿੰਦਾ ਵਾਂ ਅਤੇ ਮੈਂ ਉੱਥੇ ਰਹਿੰਦਾ ਜਿੱਥੇ ਰਹਿਣ ਦਾ ਸਵਾਲ ਪੈਦਾ ਨਹੀਂ ਹੁੰਦਾ। ਵੱਡੇ ਹਾਜੀ ਸਾਹਿਬ ਦੇ ਗੁਆਂਢੀ ਹਾਂ ਮੈਂ। ਅਤੇ ਤੁਸੀਂ ਹਿਸਾਬ ਲਾ ਲਿਆ ਹੋਣਾ ਕਿ ਲਾਇਲਪੁਰ ਹੈ ਅਤੇ ਫਿਰ ਥੋੜ੍ਹਾ ਬਹੁਤ ਮਜ਼ਾਕ ਨਾ ਹੋਵੇ ਤਾਂ ਪਤਾ ਨਹੀਂ ਚੱਲਦਾ ਕਿ ਬੰਦਾ ਲਾਇਲਪੁਰ ਤੋਂ ਆਇਆ। 2001 ਤੋਂ ਲੈ ਕੇ ਹੁਣ ਤੱਕ ਮੈਂ ਇੱਕ NGO 'ਚ ਕੰਮ ਕਰ ਰਿਹਾ ਅਤੇ ਮੇਰਾ ਜਿਹੜਾ ਕੰਮ ਹੈ ਜ਼ਿਆਦਾ ਉਹ ਡਿਜ਼ਾਸਟਰ ਮੈਨੇਜਮੈਂਟ 'ਤੇ ਹੈ। ਮਾਫ਼ ਕਰਨਾ ਅੰਗਰੇਜ਼ੀ ਦੇ ਕੁਝ ਲਫ਼ਜ਼ ਜਿਹੜੇ ਨੇ ਆਉਂਦੇ ਰਹਿਣਗੇ ਇਸ ਤੋਂ ਕਿ ਉਹਦਾ ਪੰਜਾਬੀ 'ਚ ਮੈਨੂੰ ਉਹਨਾਂ ਦਾ ਕੋਈ ਨਹੀਂ ਆਉਂਦਾ। ਮੇਰੀ ਨਾਕਾਮੀ ਹੈ, ਮੇਰੀ ਇਨਐਬਿਲਿਟੀ ਕਹਿ ਲਵੋ ਤੁਸੀਂ। ਅਤੇ ਦੂਸਰੀ ਗੱਲ ਇਹ ਹੋ ਸਕਦਾ ਤੁਸੀਂ ਮੇਰੇ ਨਾਲ ਸਹਿਮਤ ਹੋਵੋ ਜਾਂ ਨਾ ਹੋਵੋ, ਲੇਕਿਨ ਮੈਂ ਕਦੀ ਵੀ ਲਹਿੰਦਾ ਚੜ੍ਹਦਾ ਪੰਜਾਬ ਨਹੀਂ ਕਹਿੰਦਾ। ਮੈਂ ਸਿਰਫ ਇੰਡੀਅਨ ਪੰਜਾਬ ਅਤੇ ਪਾਕਿਸਤਾਨੀ ਪੰਜਾਬ ਕਹਿੰਦਾ ਵਾਂ। ਕਿਉਂਕਿ ਜਦੋਂ ਅਸੀਂ ਲਹਿੰਦਾ ਕਹਿੰਦੇ ਹਾਂ ਤਾਂ ਇਹਦਾ ਮਤਲਬ ਅਸੀਂ ਫਿਰ ਉੱਤਰ ਦਾ ਵੀ ਬੋਲਦੇ ਹਾਂ, ਦੱਖਣ ਦਾ ਵੀ ਗੁੰਜਾਇਸ਼ ਕੱਢਦੇ ਹਾਂ। ਜਦਕਿ ਮੇਰੀ ਡਿਕਸ਼ਨਰੀ 'ਚ ਦੱਖਣ ਪੰਜਾਬ ਦੀ ਗੁੰਜਾਇਸ਼ ਕੋਈ ਨਹੀਂ ਹੈ, ਪੰਜਾਬ ਹੈ ਉਹ। ਜਦਕਿ ਜਦੋਂ ਚੜ੍ਹਦਾ ਕਹਿੰਦੇ ਤਾਂ ਇਹਦਾ ਮਤਲਬ ਅਸੀਂ ਹਰਿਆਣੇ ਔਰ ਹਿਮਾਚਲ ਨੂੰ ਵੀ ਉਹਦੀ ਜਸਟੀਫਿਕੇਸ਼ਨ ਦਿੰਦੇ ਜਿਹੜੀ ਕਿ ਮੈਂ ਨਹੀਂ ਦੇ ਸਕਦਾ, ਤੁਸੀਂ ਦੇ ਸਕਦੇ ਹੋ। ਅਤੇ ਜਿਹੜੇ ਸਾਡੇ ਇਕੱਠੇ ਹੀ ਕੁਦਰਤ ਨੇ ਜਦੋਂ ਇੱਕ ਪੰਜਾਬ ਜਿੰਨੇ ਵੀ ਦੇਸ਼ ਬਣਾਏ ਨੇ ਉਹਦਾ ਇੱਕ ਕੁਦਰਤੀ ਮਾਹੌਲ ਰੱਖਿਆ, ਇਹਦਾ ਇੱਕੋ ਸਿਸਟਮ ਰੱਖਿਆ। ਉਹਦੇ ਦਰਿਆ ਵੀ ਰੱਖੇ, ਪਹਾੜ ਵੀ ਰੱਖੇ, ਸਾਰਾ ਕੁਝ ਹੀ ਰੱਖਿਆ।
ਲੇਕਿਨ ਜਦੋਂ ਅਸੀਂ ਕੁਦਰਤ ਦੇ ਨਾਲ ਛੇੜਛਾੜ ਕਰਨੇ ਆ, ਧੀਆਂ ਭੈਣਾਂ ਬੈਠੀਆਂ ਨੇ, ਲਫ਼ਜ਼ ਤੇ ਕੋਈ ਹੋਰ ਹੈ, ਲੇਕਿਨ ਛੇੜਛਾੜ ਅਸੀਂ ਕਰਨੇ ਆ ਤਾਂ ਉਹਦਾ ਫਿਰ ਨਤੀਜਾ ਜਿਹੜਾ ਉਹ ਵੀ ਸਾਨੂੰ ਭੁਗਤਣਾ ਪੈਂਦਾ। ਅਤੇ ਅੱਜ ਦੀ ਜਿਹੜੀ 4-5 ਮਿੰਟ ਬਾਕੀ ਰਹਿ ਗਏ ਨੇ ਉਹਦੇ 'ਚ ਇਹ ਹੈ, ਪਹਿਲਾਂ ਤਾਂ ਹੱਥ ਖੜਾ ਕਰੋ ਕਿ ਜਿਹੜਾ ਇੱਥੇ ਕਿਸਾਨ ਵਾਹੀ ਵਾਣਾ, ਜ਼ਰਾ ਹੱਥ ਖੜਾ ਕਰੋ। ਜਿਹੜੇ ਕੈਮੀਕਲ ਖਾਦਾਂ ਪਾਉਂਦੇ ਉਹ ਦੂਸਰਾ ਹੱਥ ਖੜਾ ਕਰ ਲਓ। ਅਤੇ ਜਿਨ੍ਹਾਂ ਦੀਆਂ ਜ਼ਮੀਨਾਂ 'ਚ ਸਿਰਫ ਸਫੇਦੇ ਔਰ ਪਾਪੂਲਰ ਲੱਗੇ ਆ, ਉਹ ਵੈਸੇ ਹੀ ਖੜੇ ਹੋ ਜਾਓ। ਬੜੀ ਮਿਹਰਬਾਨੀ, ਨਾ ਖੜੇ ਹੋਵੇ, ਸਿਰਫ ਇੱਕ ਮਜ਼ਾਕ ਸੀ। ਇਹ ਲਿੰਕ ਅਪ ਕਰਾਂਗੇ ਉਹਦੇ ਨਾਲ। ਅਤੇ ਜਿਹੜੇ ਸਾਡੇ ਜਿਵੇਂ ਜਿਵੇਂ ਤਰੱਕੀ ਹੁੰਦੀ ਗਈ ਹੈ, ਇਹ ਮੇਰਾ ਇੱਕ ਸ਼ੇਰ ਹੈ, ਕਦੀ ਕਦੀ ਕਹਿ ਦਿੰਦਾ, ਮੈਨੂੰ ਉਹ ਬਿਮਾਰੀ ਪਈ ਹੈ, ਲੇਕਿਨ ਉਹ ਵਜ਼ਨ ਪਤਾ ਨਹੀਂ ਪੁੱਠਾ ਸਿੱਧਾ ਹੋ ਜਾਂਦਾ। ਮਸਲੇ ਦੀ ਜੜ੍ਹ ਨੂੰ ਫੜਨਾ ਪੈਂਦਾ। ਅਗਰ ਅੱਜ ਦੋ ਪੰਜਾਬ ਦੇ, ਇੰਡੀਅਨ ਪੰਜਾਬ ਔਰ ਪਾਕਿਸਤਾਨੀ ਪੰਜਾਬ ਦੇ ਜਿਹੜੇ ਇਨਵਾਇਰਮੈਂਟਲ ਮਾਹੌਲੀਆਤੀ ਮਸਲੇ ਆ, ਉਹਨਾਂ ਦੀ ਵਜ੍ਹਾ ਇੱਕ ਹੈ। ਕਹਿੰਦੇ ਸਾਡੀ ਹਿੱਕ ਵਿੱਚ ਵੱਜੀ ਦੁਨਾਲੀ, ਸਾਡੀ ਹਾਲਤ ਵੇਖਣ ਵਾਲੀ। ਸਾਡੀ ਹਿੱਕ ਵਿੱਚ ਵੱਜੀ ਦੁਨਾਲੀ, ਸਾਡੀ ਹਾਲਤ ਵੇਖਣ ਵਾਲੀ। ਅਸੀਂ ਉੱਜੜ ਕੇ ਫੇਰ ਨਾ ਵਸੇ, ਸਾਨੂੰ ਮਾਰ ਗਈ 47। ਨਾ ਵਿੱਚ ਲੀਕ ਵੱਜਦੀ, ਅਤੇ ਨਾ ਇਹ ਪਾਣੀ ਦੇ ਮਾਹੌਲ ਦੇ ਮਸਲੇ ਪੈਦਾ ਹੁੰਦੇ। ਜਿਵੇਂ ਇੱਧਰ ਸਾਨੂੰ ਪਾਣੀ ਵੀ ਵਰਤਦੇ, ਕਣਕ ਵੀ ਲੈਂਦੇ, ਸਾਰਾ ਕੁਝ ਲੈਂਦੇ, ਅਤੇ ਫਿਰ ਵੀ ਗਾਲਾਂ ਕੱਢਦੇ। ਇਵੇਂ ਹੀ ਉੱਧਰ ਹੁੰਦਾ। ਜੇ ਕੋਈ ਉੱਧਰ ਦਾ ਬੰਦਾ ਬੈਠਾ ਤਾਂ ਦੱਸ ਦਿਓ ਮੈਂ ਠੀਕ ਕਹਿ ਰਿਹਾ ਜਾਂ ਨਹੀਂ। ਅੱਛਾ, ਸਭ ਤੋਂ ਵੱਡਾ ਜਿਹੜਾ ਮਸਲਾ ਆ ਉਹ ਦੋਵਾਂ ਪਾਸੇ ਹਵਾ ਦੀ ਆਲੂਦਗੀ ਹੈ, ਏਅਰ ਪੋਲਿਊਸ਼ਨ ਹੈ। ਉਹਦੇ ਨਾਲ ਤੁਸੀਂ ਵੇਖ ਲਵੋ ਕਿ ਕਿੰਨੀਆਂ ਕਿੰਨੀਆਂ ਬਿਮਾਰੀਆਂ ਫੈਲ ਰਹੀਆਂ, ਕਿਹੜੀਆਂ ਚੀਜ਼ਾਂ ਖਰਾਬ ਹੋ ਰਹੀਆਂ। ਮਿਹਰਬਾਨੀ ਕਰਕੇ ਕਿਤੇ ਆਰਾਮ ਨਾਲ ਬਹਿ ਜਾਵੋ ਯਾਰ, ਪੰਜਾਬੀਆਂ ਦੇ ਹੱਥ ਨਹੀਂ ਟਿਕਦੇ ਇੱਥੇ, ਤੇ ਪੈਰ ਵੀ ਨਹੀਂ ਟਿਕ ਰਹੇ ਹੈਗੇ, ਠੀਕ ਹੈ। ਅਤੇ ਜਿਹਦੀ ਵਜ੍ਹਾ ਨਾਲ ਹਵਾ ਦੀ ਜਿਹੜੀ ਆਲੂਦਗੀ ਹੈ, ਉਹਦੇ ਵਿੱਚ ਅਸੀਂ ਆਪਣਾ ਹਿੱਸਾ ਆਪੇ ਪਾਇਆ। ਕਿਸਾਨਾਂ ਦੇ ਹੱਥ ਮੈਂ ਤਾਂ ਖੜੇ ਕਰਾਏ ਆ, ਇੱਧਰੋਂ ਫਸਲ ਵੱਢਦੇ, ਇੱਧਰ ਅੱਗ ਲਾ ਦਿੰਦੇ ਆ। ਬਈ ਅੱਧੀ ਪੋਲਿਊਸ਼ਨ ਤਾਂ ਤੁਸੀਂ ਆਪ ਹੀ ਪੈਦਾ ਕਰ ਰਹੇ ਹੋ, ਫਿਰ ਤੁਸੀਂ ਗੌਰਮੈਂਟ 'ਤੇ ਗਿਲਾ ਕਿਹੜੀ ਗੱਲ ਦਾ ਕਰ ਰਹੇ ਹੋ। ਅੱਛਾ, ਉਸ ਤੋਂ ਬਾਅਦ ਜਿਹੜਾ ਪਾਣੀ ਦਾ ਜਿਹੜਾ ਮਸਲਾ ਹੈ, ਭਾਵੇਂ ਉਹ ਨਹਿਰੀ ਪਾਣੀ ਹੋਵੇ, ਦਰਿਆਏ ਪਾਣੀ ਹੋਵੇ, ਅਤੇ ਭਾਵੇਂ ਉਹ ਜ਼ਮੀਨ ਦਾ ਪਾਣੀ ਹੋਵੇ। ਤੁਹਾਨੂੰ ਪਤਾ ਜਿਹੜੇ ਮਾਹਿਰੀਨ ਇੱਥੇ ਪਾਣੀ ਦੇ ਬੈਠੇ ਹੋਣਗੇ, ਪੰਜਾਬ ਦੋਵਾਂ ਪਾਸੇ ਪੰਜਾਬ ਦਾ ਜਿਹੜਾ ਗਰਾਊਂਡ ਵਾਟਰ ਹੈ, ਉਹ ਕਮ ਅਜ਼ ਕਮ 100 ਮੀਟਰ ਜਾਂ 100 ਫੁੱਟ ਥੱਲੇ ਚਲੇ ਗਿਆ ਵਾਟਰ ਟੇਬਲ ਜਿਹੜਾ। ਬਾਜਵਾ ਸਾਹਿਬ ਨਜ਼ਰ ਆ ਗਏ, ਥੈਂਕ ਯੂ। ਅੱਛਾ, ਅਤੇ ਇਸ ਕਰਕੇ ਜਿੰਨਾ ਵੀ ਅਸੀਂ ਪਾਣੀ ਪੰਪ ਆਊਟ ਕਰ ਰਹੇ ਹਾਂ, ਉਹ ਜ਼ਮੀਨ ਦਾ ਪਾਣੀ ਜਿਹੜਾ ਉਹ ਖਤਮ ਹੋ ਰਿਹਾ ਹੌਲੀ ਹੌਲੀ। ਅੱਛਾ, ਅਸੀਂ ਉਹਦੇ 'ਤੇ ਕੀ ਗੱਲ ਕਰਨੇ ਆ, ਉਹ ਲੋ ਸਾਡੇ 2 ਬਾਲਟੀਆਂ ਕੱਢਣ ਨਾਲ ਕੀ ਫਰਕ ਪੈ ਜਾਂਦਾ। ਜਿਵੇਂ ਇੱਥੇ ਕੋਈ ਗੱਲ ਹੋ ਰਹੀ ਸੀ ਕਿ ਨਿੱਕੀਆਂ ਚੀਜ਼ਾਂ ਨੂੰ ਫੋਕਸ ਕਰੋ, ਤਾਂ ਮੈਂ ਅਕਸਰ ਕਹਿੰਦਾ ਹੁੰਦਾ, ਸਮਾਲਰ ਥਿੰਗਸ ਹੈਵ ਬਿਗਰ ਇੰਪੈਕਟਸ। ਮਿਹਰਬਾਨੀ ਕਰਕੇ ਯਾਰ ਮੇਰੀ ਵੀ ਸੁਣ ਲਓ, ਮੈਂ ਰਾਵਲਪਿੰਡੀ ਤੋਂ ਆਇਆ ਅਤੇ ਅੱਗੇ ਲਾਹੌਰ ਵਾਲਿਆਂ ਗਲਤ ਰਸਤਾ ਦੱਸ ਦਿੱਤਾ, ਪਹਿਲਾਂ ਮੈਂ ਹੋਰ ਪਾਸੇ ਨੂੰ ਚਲੇ ਗਿਆ, ਫਿਰ ਘੁੰਮ ਕੇ ਆਇਆ। ਅੱਛਾ, ਅਤੇ ਇਹਦੀ ਵਜ੍ਹਾ ਹੈ ਕਿ ਦਿਨ ਬ ਦਿਨ ਜਿਹੜਾ ਪਾਣੀ ਹੈ ਉਹ ਘੱਟ ਹੋ ਰਿਹਾ, ਭਾਵੇਂ ਉਹ ਰਿਵਰ ਵਾਟਰ ਹੈ ਅਤੇ ਭਾਵੇਂ ਉਹ ਗਰਾਊਂਡ ਵਾਟਰ ਹੈ। ਔਰ ਵੰਡ ਦੀ ਵਜ੍ਹਾ ਨਾਲ ਜਿਹੜੇ ਪਾਣੀ ਦੇ ਉਹ ਡੈਮ ਸ਼ੈਮ ਉਹ ਬਣੇ, ਉਹਨਾਂ ਨੇ ਪਾਣੀ ਦੀ ਜਿਹੜਾ ਕੁਦਰਤੀ ਤਕਸੀਮ ਸੀ ਉਹਦਾ ਬੇੜਾ ਗਰਕ ਕਰ ਦਿੱਤਾ, ਠੀਕ ਹੈ। ਇਹ ਉੱਧਰਲੇ ਪਾਸੇ ਵੀ ਹੈ, ਇੱਧਰਲੇ ਪਾਸੇ ਵੀ। ਅਗਰ ਮੈਂ ਗਲਤ ਗੱਲ ਕਹਿ ਰਿਹਾ ਹਾਂ ਤਾਂ ਡਾਇਰੈਕਟਲੀ ਮੈਨੂੰ ਹੀ ਕਹਿਣਾ ਕਿ ਭਾਈ ਇੱਥੋਂ ਗਲਤ ਹੈ। ਤੀਸਰੀ ਗੱਲ ਇਹ ਕਿ ਵਾਟਰ ਪੋਲਿਊਸ਼ਨ, ਜਿਹੜੀ ਪਾਣੀ ਦੀ ਆਲੂਦਗੀ ਹੈ, ਉਹ ਤਾਂ ਅਸੀਂ ਹਰ ਤਰ੍ਹਾਂ ਦਾ ਪਾਣੀ ਜਿਹੜਾ ਉਹ ਨਾਲੀਆਂ ਦੇ ਵਿੱਚ, ਅਤੇ ਨਾਲੀਆਂ ਦੇ ਵਿੱਚੋਂ ਨਾਲਿਆਂ ਦੇ ਵਿੱਚ, ਅਤੇ ਜਿਹੜਾ ਕਦੀ ਰਾਵੀ ਸੀ ਜਿਹਦੇ ਨਾਲ ਸਾਡੇ ਲੋਕ ਗੀਤ, ਸਾਡੇ ਸ਼ਾਦੀ ਵਿਆਹ ਦੇ ਗੀਤ ਉਹ ਜੁੜੇ ਹੋਏ ਸੀ, ਰਾਵੀ ਇੱਕ ਗੰਦਾ ਨਾਲਾ ਬਣ ਕੇ ਰਹਿ ਗਿਆ। ਅਤੇ ਮੁੜ ਕੇ ਫਿਰ ਜਿਹੜੀ ਹਾਊਸਿੰਗ ਕਲੋਨੀਆਂ ਬਣ ਗਈਆਂ, ਉਹਨਾਂ ਨੇ ਤਾਂ ਹੋਰ ਸੱਤਿਆਨਾਸ਼ ਕਰ ਦਿੱਤਾ। ਅਤੇ ਇਹ ਉੱਧਰ ਵੀ ਆ, ਲਾਹੌਰ ਦੇ ਕੋਲ ਇੱਕ ਨਹਿਰ ਆਉਂਦੀ ਆ, ਜਿਹੜਾ ਗੰਦੇ ਪਾਣੀ ਦੀ ਨਹਿਰ ਆ, ਹੁਣ ਮੈਨੂੰ ਉਸ ਨਹਿਰ ਦਾ ਨਾਂ ਨਹੀਂ ਪਤਾ, ਜਿਹੜੀ ਉੱਧਰੋਂ ਆਉਂਦੀ ਆ। ਉਹਨਾਂ ਦਾ ਗੰਦਾ ਪਾਣੀ ਵੀ ਇੱਧਰ ਨੂੰ ਆਉਂਦਾ, ਅਤੇ ਇਹ ਸਾਡਾ ਵੀ ਰਲਦਾ, ਅਤੇ ਫਿਰ ਉਹ ਅੱਗੇ ਜਾਂਦਾ। ਮਿਹਰਬਾਨੀ। ਅਤੇ ਫਿਰ ਜਿਹੜਾ ਕਿਸਾਨਾਂ ਦੇ ਹੱਥ ਖੜੇ ਕਰਾਏ ਸੀ ਕਿ ਜਿਹੜੇ ਖਾਦ ਪਾਉਂਦੇ, ਜਿੰਨੀਆਂ ਵੀ ਫਰਟੀਲਾਈਜ਼ਰ ਔਰ ਪੈਸਟੀਸਾਈਡਸ ਬਣਦੀਆਂ ਨੇ, ਉਹ ਵੀ ਪਾਣੀ ਨੂੰ ਆਲੂਦਾ ਕਰਦੀਆਂ ਨੇ, ਕਿਉਂਕਿ ਅਸੀਂ ਸਾਰੇ ਦਾ ਸਾਰਾ ਜਿਹੜਾ ਗੰਦ ਬਲਾ ਹੈ ਉਹ ਪਾਣੀ ਦੇ ਵਿੱਚ ਹੀ ਸੁੱਟ ਦਿੰਦੇ ਹਾਂ। ਤੀਸਰੀ ਚੌਥੀ ਗੱਲ ਹੈ ਸੋਇਲ ਡੀਗ੍ਰੇਡੇਸ਼ਨ, ਜਿਹੜੀ
ਜ਼ਮੀਨ ਦੀ ਜਿਹੜੀ ਜ਼ਰਖੇਜ਼ੀ ਹੈ ਉਹ ਦਿਨ ਬ ਦਿਨ ਘੱਟ ਹੁੰਦੀ ਜਾਂਦੀ ਹੈ। ਉਹਦੀ ਵਜ੍ਹਾ ਇਹ ਕਿ ਅਸੀਂ ਅੰਨ੍ਹੇਵਾਹ ਖਾਦਾਂ ਪਾਈ ਜਾਂਦੇ ਹਾਂ, ਉਹਦੀ ਵਜ੍ਹਾ ਕਿ ਅਸੀਂ ਅੰਨ੍ਹੇਵਾਹ ਫਸਲਾਂ ਲਈ ਜਾਂਦੇ ਹਾਂ। ਇੱਕ ਜ਼ਮਾਨਾ ਸੀ ਕਿ ਕਣਕ ਵੱਢਣ ਤੋਂ ਬਾਅਦ ਕੋਈ ਮਹੀਨਾ ਡੇਢ ਮਹੀਨਾ ਪੈਲੀ ਖਾਲੀ ਛੱਡਦੇ ਸੀ ਅਤੇ ਉਹ ਜ਼ਮੀਨ ਜਿਹੜੀ ਆਪਣੀ ਜ਼ਰਖੇਜ਼ੀ ਸੀ ਉਹਨੂੰ ਰਿਕਵਰ ਕਰਦੀ ਸੀ। ਅੱਜ ਕੱਲ੍ਹ ਉਹ ਨਹੀਂ ਹੁੰਦੀ। ਅੱਜ ਕੱਲ੍ਹ ਤਾਂ ਹੁੰਦਾ ਇੱਧਰੋਂ ਫਸਲ ਵੱਢੀ, ਦੂਜੇ ਦਿਨ ਹਲ ਬੀਜ ਕੇ ਹਲ ਵਾਹ ਕੇ ਦੂਜਾ ਕੰਮ ਠੋਕ ਦਿੱਤਾ। ਅਤੇ ਇਸ ਕਰਕੇ ਜਿਹੜੀ ਫਿਰ ਮੈਂ ਮੋਨੋਕ੍ਰਾਪਿੰਗ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋਈ ਜਾ ਰਹੀ ਹੈ। ਹੁਣ ਮੋਨੋਕ੍ਰਾਪਿੰਗ ਇਹ ਹੀ ਆ ਕਿ ਇੱਧਰੋਂ ਕਣਕ ਵੱਢੀ, ਇੱਧਰੋਂ ਚੌਲ ਬੀਜ ਦਿੱਤੇ, ਇੱਧਰੋਂ ਚੌਲ ਪੁੱਟੇ ਗਾਹ ਦਿੱਤੇ, ਇੱਧਰੋਂ ਕਣਕ ਬੀਜ ਦਿੱਤੀ। ਇਹ ਪਾਣੀ ਨੂੰ ਵੀ, ਪਾਣੀ ਲੈਣ ਵਾਲੀਆਂ ਫਸਲਾਂ ਵੀ ਬਹੁਤਾ ਪਾਣੀ ਲੈਣ ਵਾਲੀਆਂ। ਅੱਛਾ, ਇਹਦੀ ਵਜ੍ਹਾ ਨਾਲ ਜਿਹੜੀ ਨਾ ਸੇਮ ਔਰ ਥੋਰ ਵੱਧਦੀ ਜਾਂਦੀ ਹੈ। ਅਸੀਂ ਸੋਹਣੀਆਂ ਸੋਹਣੀਆਂ ਮਸ਼ਹੂਰੀਆਂ ਐਡਵਰਟਾਈਜ਼ਮੈਂਟ ਵੇਖ ਵੇਖ ਕੇ ਉਹ ਖਾਦਾਂ, ਕਦੀ ਉਹਦੇ ਵਿੱਚੋਂ ਟਰੈਕਟਰ ਨਿਕਲਣਾ, ਕਦੀ ਕੁਛ ਨਿਕਲਣਾ, ਕਦੀ ਕੁਛ ਨਿਕਲਣਾ, ਨਿਕਲਦਾ ਉਹ ਤੋਂ ਕੱਖ ਵੀ ਨਹੀਂ ਹੈਗਾ। ਅਤੇ ਜੋ ਕੁਝ ਨਿਕਲਦਾ ਉਹ ਤੁਹਾਨੂੰ ਪਤਾ ਹੀ ਆ। ਉਹਦੀ ਵਜ੍ਹਾ ਨਾਲ ਅਸੀਂ ਉਹ ਸਾਰਾ ਕੁਝ ਲਈ ਜਾਂਦੇ ਹਾਂ। ਔਰ ਇਹਨੂੰ ਲਿੰਕ ਅਪ ਮੈਂ ਕਰਾਂਗਾ ਕਿ ਜਿਹੜਾ ਅਸੀਂ ਕਹਿੰਦੇ ਜੀ ਸਾਡੇ ਕਿਸਾਨ ਕਹਿੰਦੇ, ਮੈਂ ਵੀ ਕਿਸਾਨ ਹਾਂ, ਮੈਂ ਆਪਣੇ ਹੱਥਾਂ ਨਾਲ ਰੂੜੀ ਖਿਲਾਰੀ ਹੋਈ ਆ। ਇੱਕ ਜ਼ਮਾਨਾ ਸੀ ਕਿ ਰੂੜੀ ਦਾ ਅਸਰ ਹੁੰਦਾ ਸੀ, ਹੁਣ ਰੂੜੀ ਦਾ ਕੋਈ ਅਸਰ ਨਹੀਂ ਹੁੰਦਾ। ਉਹਦੀ ਵਜ੍ਹਾ ਹੈ ਕਿ ਜ਼ਮੀਨ ਨੂੰ ਅਸੀਂ ਇੰਨੇ ਕੁ ਕੈਮੀਕਲ ਖਵਾਏ ਆ, ਇੰਨੇ ਕੁ ਪਿੱਜ਼ੇ ਖਵਾਏ ਆ ਜ਼ਮੀਨ ਨੂੰ ਕਿ ਹੁਣ ਰੂੜੀ ਦਾ ਅਸਰ ਕੋਈ ਨਹੀਂ ਹੁੰਦਾ। ਇਹ ਕੋਈ ਸਾਇੰਸਦਾਨ ਸਾਬਤ ਕਰ ਸਕਦਾ। ਅੱਛਾ, ਅਗਲਾ ਪੰਜਵੀਂ ਗੱਲ ਇਹ ਕਿ ਐਗਰੀਕਲਚਰ ਵੇਸਟ ਜਿਹੜੀ ਹੈ ਇਹਦਾ ਕੋਈ ਹਿਸਾਬ ਕਿਤਾਬ ਨਹੀਂ ਹੈ। ਇਹਨੂੰ ਤੁਸੀਂ ਲਿੰਕ ਕਰ ਲਵੋ, ਇਹ ਜਿਹੜਾ ਅਸੀਂ ਅੱਗਾਂ ਲਾ ਦਿੰਦੇ ਹਾਂ, ਅਗਰ ਇਹੋ ਹੀ ਇਹਨੂੰ ਸਬਜ਼ ਖਾਦ ਬਣਾ ਲਿਆ ਜਾਵੇ ਤਾਂ ਇਹ ਤੁਹਾਡੀ ਕੈਮੀਕਲ ਖਾਦ ਤੋਂ ਜਾਨ ਛੁਡਾ ਸਕਦਾ। 2007 ਵਿੱਚ 8 ਵਿੱਚ ਮੈਂ ਇਹ ਤਜਰਬੇ ਕਰ ਚੁੱਕਿਆ। ਮੈਂ ਇੱਕ ਜਟਕਾ ਜਿਹਾ ਬੰਦਾ ਵਾ, ਸਾਡੇ ਨਾਲ ਐਕਸਪਰਟ ਲੋਕ ਹੋਏ ਸਨ, ਅਤੇ ਅਹਿਮਦ ਰਜ਼ਾ ਸਾਹਿਬ ਸੁਣਦੇ ਹੋਣਗੇ, ਕਿੰਨੇ ਸਾਲ ਪਹਿਲਾਂ ਇਹਨਾਂ ਨੂੰ ਕਿਹਾ ਸੀ ਆਪਣੇ ਜ਼ਮੀਨ ਦੇ ਉੱਤੇ ਆਰਗੈਨਿਕ ਫਾਰਮਿੰਗ ਕਰ ਲਓ, ਗਾਈਡੈਂਸ ਮੈਂ ਪ੍ਰੋਵਾਈਡ ਕਰ ਦਿੰਦਾ। ਅਤੇ ਹੁਣ ਵੀ ਜਿਹੜੇ ਬੰਦੇ ਨੂੰ ਆਰਗੈਨਿਕ ਫਾਰਮਿੰਗ ਦੇ ਬਾਰੇ ਕੋਈ ਸ਼ੱਕੋ ਸ਼ੁਬਾ ਉਹ ਬਾਅਦ 'ਚ ਮੇਰੇ ਨਾਲ ਬੇਸ਼ੱਕ ਗੱਲ ਕਰ ਲਵੇ, ਜਾਂ ਜਿਵੇਂ ਵੀ ਹੈ ਉਹ ਆਪਣੀ ਜ਼ਮੀਨ ਨੂੰ ਬਚਾਓ, ਅਦਰਵਾਈਜ਼ ਇਹ ਗਈ ਜੇ। ਤੀਸਰਾ, ਡੀਫੋਰਸਟੇਸ਼ਨ ਬਹੁਤ ਜ਼ਿਆਦਾ ਹੋ ਰਹੀ ਹੈ। ਕਿੰਨੇ ਜੰਗਲਾਤ ਸੀ, ਕਿੰਨੇ ਜ਼ਖੀਰੇ ਸੀ, ਕਿੰਨੇ ਬੇਲੇ ਸੀ, ਔਰ ਉਸ ਬੇਲੇ ਦੇ ਨਾਲ ਜੁੜੀ ਹੋਈ ਕਿੰਨੀ ਸ਼ਾਇਰੀ ਸੀ, ਕਿੰਨੇ ਲੋਕ ਗੀਤ ਸਨ, ਉਹ ਸਾਰੇ ਦੇ ਸਾਰੇ ਮਰ ਗਏ। ਠੀਕ ਹੈ। ਔਰ ਇਹ ਜਿਹੜੀ ਡੀਫੋਰਸਟੇਸ਼ਨ ਹੈ ਇਹ ਸਾਨੂੰ ਲੈ ਕੇ ਬਹਿ ਗਈ। ਇੱਥੇ ਵੇਖ ਲਓ ਸਮੋਗ ਹੈ, ਇੰਨਾ ਲਾਹੌਰ ਦੇ ਉੱਤੇ ਇੰਨਾ ਧੂੰਆਂ ਪਰਿਓਂ ਆਉਂਦਿਆਂ ਨਜ਼ਰ ਆਉਣ ਡਿਆ ਸੀ, ਮੈਂ ਕਿਹਾ ਕਿਸੇ ਹੋਰ ਪਾਸੇ ਤਾਂ ਨਹੀਂ ਨਿਕਲ ਆਏ। ਅੱਛਾ, ਅਗਲੇ ਕਲਾਈਮੇਟ ਚੇਂਜ ਇੰਪੈਕਟ। ਪਾਕਿਸਤਾਨ ਜਿਹੜਾ ਗ੍ਰੀਨ ਹਾਊਸ ਗੈਸਾਂ ਦਾ ਜਿਹੜਾ ਹਿੱਸਾ ਹੈ ਪਾਕਿਸਤਾਨ ਦਾ, ਉਹ ਤਾਂ ਨਾ ਹੋਣੇ ਦੇ ਬਰਾਬਰ ਹੈ। ਲੇਕਿਨ ਇਹ ਗਵਾਂਢੀਆਂ ਦਾ ਗੰਦ ਜਿਹੜਾ, ਗਵਾਂਢੀਆਂ ਦੀ ਅੱਗ ਜਿਹੜੀ ਸਾਡੇ ਵੱਲ ਵੀ ਪੈਂਦੀ ਪਈ ਹੈ। ਔਰ ਪੰਜਾਬ ਨੇ 3 ਕਿਸਮ ਦੀ ਜੈਨੋਸਾਈਡ ਜਿਹੜੀ ਆ ਉਹ ਫੇਸ ਕੀਤੀ ਆ। ਪਾਰਟੀਸ਼ਨ ਤੋਂ ਪਹਿਲਾਂ, ਪਾਰਟੀਸ਼ਨ ਤੋਂ ਪਹਿਲਾਂ ਇਹਨਾਂ ਨੇ ਰੇਸ਼ਲ ਔਰ ਹਿਊਮਨ ਜੈਨੋਸਾਈਡ ਫੇਸ ਕੀਤੀ ਹੈ। ਪਾਰਟੀਸ਼ਨ ਤੋਂ ਬਾਅਦ ਜਿਹੜੀ ਆ ਕਲਚਰਲ ਜੈਨੋਸਾਈਡ ਹੋਈ ਹੈ। ਔਰ 2025 ਦੇ ਫਲੱਡ ਨੇ ਇਹ ਦੱਸਿਆ ਕਿ ਇਹ ਹੁਣ ਕਲਾਈਮੈਟਿਕ ਜੈਨੋਸਾਈਡ ਵੀ ਹੋ ਰਹੀ ਹੈ। ਮੈਂ ਜੂਨ ਦੇ ਪਹਿਲੇ ਵੀਕ ਦੇ ਵਿੱਚ ਆਪਣੇ ਸੋਸ਼ਲ ਮੀਡੀਆ 'ਤੇ ਰੌਲਾ ਪਾਉਣ ਲੱਗਿਆ ਕਿ ਰਾਵੀ ਭਰ ਰਿਹਾ ਜੇ, ਸਤਲੁਜ ਭਰ ਰਿਹਾ ਜੇ। ਕਈਆਂ ਲੋਕ ਕਹਿੰਦੇ ਤੂੰ ਤਾਂ ਹੈ ਹੀ ਪਾਗਲ ਆਦਮੀ, ਤੈਨੂੰ ਤਾਂ ਪਤਾ ਹੀ ਨਹੀਂ, ਰਾਵੀ ਇੰਨੇ ਸਾਲ ਹੋ ਗਏ ਮਰ ਗਿਆ, ਸਤਲੁਜ ਇੰਨੇ ਸਾਲ ਹੋ ਗਏ ਮਰ ਗਿਆ। ਮੁੜ ਕੇ ਫਿਰ ਜਦੋਂ ਰਾਵੀ ਨੇ ਤਾਂ ਸਤਲੁਜ ਨੇ ਰੋੜਿਆ ਤਾਂ ਫਿਰ ਕਈਆਂ ਮੈਨੂੰ ਫੋਨ ਕਰਕੇ ਕਿਹਾ ਭਾਵੇਂ ਤੁਸੀਂ ਠੀਕ ਕਹਿੰਦੇ ਸੀ। ਮੈਂ ਹੁਣ ਜੰਗ ਤੋਂ ਬਾਅਦ ਜਿਹੜਾ ਮੌਕਾ ਯਾਦ ਹੋ ਜਾਂਦਾ ਆਪਣੇ ਹੀ ਮਾਰ ਲੈਣਾ ਚਾਹੀਦਾ। ਅੱਛਾ, ਅਰਬਨ ਐਨਵਾਇਰਨਮੈਂਟ ਸਟ੍ਰੈਸ ਜਿਹੜੀ ਹੈ ਇਹ ਇੱਕ ਬਹੁਤ ਵੱਡਾ ਮਸਲਾ। ਹਰ ਬੰਦਾ ਚਾਹੁੰਦਾ ਲਾਹੌਰ ਜਾ ਕੇ ਰਵੇ, ਇਸਲਾਮਾਬਾਦ ਜਾ ਕੇ ਰਵੇ, ਕਰਾਚੀ ਜਾ ਕੇ ਰਵੇ, ਅਰਬਨ ਏਰੀਆਜ਼ ਵਿੱਚ ਰਵੇ, ਚੰਡੀਗੜ੍ਹ ਰਵੇ, ਮੁਹਾਲੀ ਰਵੇ, ਅੰਮ੍ਰਿਤਸਰ ਰਵੇ। ਉਹ ਜਿੰਨੇ ਪਿੰਡਾਂ ਦਾਵਾਂ 'ਚੋਂ ਲੋਕ ਸੀ ਉਹ ਅਰਬਨ ਮਾਈਗ੍ਰੇਸ਼ਨ ਹੋ ਰਹੀ ਹੈ। ਔਰ ਉਹਦੀ ਵਜ੍ਹਾ ਨਾਲ ਸ਼ਹਿਰਾਂ ਦਾ ਜਿਹੜਾ ਲੈਂਡ ਯੂਜ਼ ਆ ਉਹ ਵੱਧ ਰਿਹਾ। ਕਿੰਨੇ ਇਲਾਕੇ ਸੀ ਸ਼ਹਿਰਾਂ ਦੇ ਜਿਹੜੇ ਕਿ ਸਿਰਫ ਖੇਤ ਹੁੰਦੇ ਸੀ, ਉਹ ਸਿਰਫ ਆਬਾਦੀਆਂ ਬਣ ਗਈਆਂ। ਔਰ ਪਾਕਿਸਤਾਨ ਦੇ ਵਿੱਚ ਆਬਾਦੀ ਬਣਨੇ ਦਾ ਮਤਲਬ ਇਹ ਕਿ ਸਾਰਾ ਗੰਦ ਜਿਹੜਾ ਵਾਟਰ ਸੋਰਸਿਸ 'ਚ ਜਾਣਾ। ਇਹ ਮੈਂ ਰਾਵਲਪਿੰਡੀ ਨੇ ਨਾ, ਰਾਵਲਪਿੰਡੀ ਦੇ ਜਿੰਨੇ ਵੀ ਵਾਟਰ ਸੋਰਸਿਸ ਨੇ ਸਾਰਿਆਂ ਦਾ ਬੇੜਾ ਗਰਕ ਕਰ ਦਿੱਤਾ ਹੋਇਆ। ਜਿੰਨੇ ਵੀ ਵਾਟਰ ਸੋਰਸਿਸ, ਭਾਵੇਂ ਨਾਲਾ ਲਈ ਹੈ, ਭਾਵੇਂ ਸੋਹਾ ਹੈ, ਭਾਵੇਂ ਕੁਰੰਗ ਹੈ, ਜੋ ਵੀ ਹੈ। ਔਰ
ਇਸਲਾਮਾਬਾਦ ਦਾ ਸਭ ਤੋਂ ਵੱਡਾ ਪੋਲਿਊਟਡ ਪਾਣੀ ਦਾ ਜ਼ਖੀਰਾ ਰਾਵਲ ਡੈਮ ਹੈ, ਜਿੱਥੇ ਜਾ ਕੇ ਅਸੀਂ ਬੜੀ ਸ਼ੋਅ ਨਾਲ ਸੈਲਫੀਆਂ ਬਣਾਉਂਦੇ ਹਾਂ। ਉਹ ਸਭ ਤੋਂ ਵੱਡੀ ਪੋਲਿਊਸ਼ਨ ਸਭ ਤੋਂ ਜ਼ਿਆਦਾ ਉੱਥੇ ਹੀ ਹੈ। ਫੂਡ ਸਿਕਿਉਰਿਟੀ ਦਾ ਸਿਸਟਮ ਜਿਹੜਾ, ਅਗਰ ਫਸਲਾਂ ਜ਼ਮੀਨ ਨਹੀਂ ਹੈ, ਜੰਗਲ ਨਹੀਂ ਨੇ, ਤੇ ਇਹਦਾ ਮਤਲਬ ਇਹ ਫਸਲਾਂ ਵੀ ਤੁਹਾਡੀਆਂ ਸਹੀ ਨਹੀਂ ਹੋ ਰਹੀਆਂ। ਤੇ ਆਏ ਦਿਨ ਕਹਿਤ ਦੀ ਸੂਰਤ ਹਾਲ ਹੈ ਦੁਨੀਆ ਦੇ। ਡਾਕਟਰ ਮਹਿਬੂਬ ਹਕ ਨੇ 1988 ਦੇ ਵਿੱਚ ਕਿਹਾ ਸੀ ਕਿ ਪਾਕਿਸਤਾਨ ਦੇ ਵਿੱਚ ਕਹਿਤ ਪਏਗਾ, ਤੇ ਹੁਣ ਵੇਖੋ ਕਹਿਤ ਹੈ ਜਾਂ ਨਹੀਂ ਹੈ। ਆਇਆ ਟਮਾਟਰ, ਪਿਆਜ਼, ਇਹਦੇ ਲਈ ਅਸੀਂ ਤਰਸ ਰਹੇ ਹਾਂ ਜਾਂ ਨਹੀਂ? ਮੇਰਾ ਖਿਆਲ ਹੈ ਇੰਨੀਆਂ ਗੱਲਾਂ ਕਾਫੀ ਨੇ। ਅਗਰ ਕੋਈ ਗੱਲ ਬੁਰੀ ਲੱਗੀ ਹੋਈ ਤੇ ਮਾਜ਼ਰਤ। ਰੱਬ ਤੁਹਾਨੂੰ ਕਾਇਮ ਰੱਖੇ, ਰੱਬ ਤੁਹਾਨੂੰ ਕਾਇਮ ਰੱਖੇ। ਆਮੀਨ। ਮੈਂ ਅਹਿਮਦ ਰਜ਼ਾ ਪੰਜਾਬੀ ਨੂੰ ਔਰ ਆਮਰ ਰਜ਼ਾ ਪੰਜਾਬੀ ਨੂੰ ਕਹਾਂਗਾ ਕਿ ਉਹ ਗਿਫਟ ਪੇਸ਼ ਕਰਨ ਲਿਆਕਤ ਮਸੀਹ ਜੀ ਹੋਰਾਂ ਨੂੰ, ਕਿਉਂਕਿ ਉਹ ਗਰਾਈ ਨੇ ਨਾ, ਜ਼ਰਾ ਨੇੜੇ ਨੇੜੇ ਗੱਲ ਬਣ ਜਾਏ। ਮੈਂ ਵੀ ਆਉਂਦਾ ਵੀ ਮੈਂ ਕਿਹਾ ਉਹ ਅਹਿਮਦ ਰਜ਼ਾ ਕਹਿੰਦਾ ਬੁਲਾ ਕੇ ਤੇ ਆਪ ਵਿੱਚ ਵੜ ਗਿਆ, ਤੇ ਮੈਂ ਕਿਹਾ ਇਹ ਇੱਕ ਅਹਿਮਦ ਰਜ਼ਾ, ਇੱਕ ਆਮਰ ਰਜ਼ਾ, ਦੇ ਵਿੱਚ ਅੱਲਾ ਦੀ ਰਜ਼ਾ ਵੀ ਸ਼ਾਮਲ। ਹਾਂ। ਅੱਛਾ, ਮੈਂ ਇਸ ਵੇਲੇ, ਕਿਉਂਕਿ ਸਾਡੀ ਟਰਾਂਸਮਿਸ਼ਨ ਸਾਰੀ ਬਾਹਰ ਵੀ ਪੰਡਾਲ ਦੇ ਵਿੱਚ ਵੀ ਜਾ ਰਹੀ ਹੈ, ਇਹ ਦੋ ਜਿਹੜੇ ਸਾਡੇ ਹੁਣ ਬਲਕਿ ਸਾਡੇ ਅਗਲੇ ਸਾਰੇ ਹੀ ਸੈਸ਼ਨ ਜਿਹੜੇ ਨੇ ਉਹ ਬਹੁਤ ਖ਼ਾਸ ਨੇ। ਮੈਂ ਸਭ ਤੱਕ ਜਿੰਨੇ ਲੋਕ ਇੱਥੇ ਆਏ ਨੇ, ਸਿਰਫ ਅਸੀਂ ਜ਼ੁਬਾਨ ਦਾ ਇਸ਼ੂ, ਪੰਜਾਬ ਦੇ ਇਸ਼ੂਜ਼ ਤੋਂ ਹਟ ਕੇ ਹੋਰ ਜਿਹੜੇ ਸੋਸ਼ੀਓ ਪੋਲੀਟੀਕਲ ਇਸ਼ੂਜ਼ ਨੇ ਉਹ ਵੀ ਉਨੇ ਹੀ ਅਹਿਮ ਨੇ, ਉਹ ਹੀ ਜ਼ਿੰਦਗੀ ਨਾਲ ਉਨੇ ਹੀ ਮੁਤੱਲਕ ਹੈ, ਸਾਡੇ ਮਾਮਲਿਆਂ ਨਾਲ ਉਨੇ ਹੀ ਮੁਤੱਲਕ ਨੇ, ਸਾਡੇ ਹੱਕਾਂ ਨਾਲ, ਸਾਡੀ ਜਾਗਰਤੀ ਨਾਲ ਉਨੇ ਹੀ ਮੁਤੱਲਕ ਨੇ। ਇਸ ਲਈ ਮੈਂ ਚਾਹਾਂਗਾ ਕਿ ਜਿਹੜਾ ਹੁਣ ਸੈਸ਼ਨ ਹੋਣ ਜਾ ਰਿਹਾ, ਇਹ ਬਹੁਤ ਵੱਡੀ ਸਾਡੀ ਫਕੀਰੀ ਦੀ, ਗੁਰੂਆਂ ਦੀ, ਯੋਗ ਦੀ, ਜਾਂ ਯੋਗ ਵੀ ਅਸੀਂ ਕਹਿ ਸਕਦੇ ਹਾਂ, ਉਸ ਰੀਤ ਦਾ ਪੂਰਾ ਜਿਹੜਾ ਫਲਸਫਾ ਹੈ ਉਸ ਦੇ ਹਵਾਲੇ ਨਾਲ ਗੱਲਬਾਤ ਹੋਣੀ ਹੈ। ਸੋ ਮੈਂ ਹੁਣ ਸਭ ਬਾਹਰ ਜਿਹੜੇ ਲੋਕ ਬੈਠੇ ਨੇ, ਸੁਣ ਰਹੇ ਨੇ, ਇਹ ਜਿਹੜੇ ਆਏ ਨੇ ਉਚੇਚੇ, ਔਰ ਜਿਨ੍ਹਾਂ ਦੇ ਮਨ 'ਚ ਕੋਈ ਗੱਲ ਸਮਝਣ ਜਾਣਨ ਦੀ ਤਾਰੀਖੀ ਹਵਾਲੇ ਨਾਲ ਵੀ, ਔਰ ਸੂਫੀਆਨਾ ਫਿਕਰ ਦੇ ਹਵਾਲੇ ਨਾਲ ਕਿਸੇ ਦੇ ਮਨ 'ਚ ਕੋਈ ਹੈ, ਸਿੱਖ ਤਲਬ ਹੈ, ਤੇ ਉਹ ਸਾਰੇ ਲੋਕ ਅੰਦਰ ਹਾਲ 'ਚ ਤਸ਼ਰੀਫ ਲੈ ਆਉਣ। ਬਾਹਰ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਅਰਜ਼ੀ ਮੈਂ ਕਰ ਰਿਹਾ, ਬਲਕਿ ਸਾਰਿਆਂ ਵੱਲੋਂ ਹੀ ਹੈ ਕਿ ਅਗਰ ਤੁਸੀਂ ਆਏ ਹੋ ਤੇ ਆ ਕੇ ਗੱਲਬਾਤ ਸੁਣੋ, ਤਾਂ ਜੋ ਤੁਸੀਂ ਕੁਝ ਲੈ ਕੇ ਜਾਓ। ਇਹ ਜਿਹੜਾ ਅਗਲਾ ਹੁਣ ਸੈਸ਼ਨ ਹੋ ਰਿਹਾ, ਇਹ ਪੈਨਲ ਡਿਸਕਸ਼ਨ ਹੈ ਜੀ। ਇਹ ਪੰਜਾਬ ਦਾ ਰੀਤੀ ਫਲਸਫਾ, ਜੋਗੀ, ਸੂਫੀ, ਗੁਰੂ, Punjab's indigenous philosophy, the legacy of yogis, Sufis and Gurus। ਇਸ ਦੇ ਮੋਡਰੇਟਰ ਨੇ ਸਾਡੇ ਪ੍ਰੋਫੈਸਰ ਨੇ, ਡਾਕਟਰ ਨੇ, ਔਰ ਸਾਡੇ ਇੱਥੇ ਦੇ ਬੜੇ ਸਿੱਖ ਜਿਹੜੀ ਕਮਿਊਨਿਟੀ ਉਹਦੇ ਕਹਿ ਲਓ, ਵੈਸੇ ਤਾਂ ਆਪਾਂ ਪੰਜਾਬੀ ਦੇ ਤੌਰ 'ਤੇ ਵੇਖਾਂਗੇ, ਪਰ ਇਹ ਪੰਜਾਬੀਆਂ ਦੇ ਨਾਲ ਨਾਲ ਵਿੱਚ ਪਖਤੂਨ ਵੀ ਨੇ ਤੇ ਮੇਰੇ ਮਿੱਤਰ ਪਿਆ, ਹਾਂ, ਔਰ ਆਮਰ ਰਜ਼ਾ ਦੇ ਸੀਨੀਅਰ ਨੇ। ਇਸ ਗੱਲ 'ਤੇ ਤਾੜੀਆਂ ਬਣਦੀਆਂ ਨੇ। ਅੱਛਾ, ਤੇ ਜਨਾਬ ਡਾਕਟਰ ਕਲਿਆਣ ਸਿੰਘ ਕਲਿਆਣ ਇਸ ਨੂੰ ਮੋਡਰੇਟ ਕਰਨਗੇ। ਇਹਨਾਂ ਦੇ ਜਿਹੜੇ ਪੈਨਲਿਸਟ ਨੇ ਉਹਨਾਂ ਨੂੰ ਮੈਂ ਕਹਾਂਗਾ ਕਿ ਸਟੇਜ 'ਤੇ ਆ ਜਾਣ। ਇਕਬਾਲ ਕੈਸਰ ਜੀ ਨੇ, ਮਸੂਦ ਖਾਲਦ ਜੀ ਨੇ, ਡਾਕਟਰ ਸੁਗਰਾ ਸਦਫ ਜੀ ਨੇ, ਔਰ ਜਗਤਾਰ ਸਿੰਘ ਸੋਢੀ ਸਾਹਿਬ। ਇਹਨਾਂ ਦਾ ਤਾਰਫ ਜਿਹੜਾ ਆਪਣੇ ਪੈਨਲਿਸਟਾਂ ਦਾ ਉਹ ਕਲਿਆਣ ਸਿੰਘ ਕਲਿਆਣ ਖੁਦ ਕਰਾਉਣਗੇ। ਅਤੇ ਮੈਂ ਹੁਣ, ਮੈਨੂੰ ਚੰਗਾ ਲੱਗ ਰਿਹਾ ਕਿ ਮੈਂ ਆਵਾਜ਼ ਦਿੱਤੀ ਅਤੇ ਬਾਹਰੋਂ ਲੋਕ ਅੰਦਰ ਆਉਣ ਲੱਗ ਪਏ ਨੇ, ਅਤੇ ਇਹਦਾ ਮਤਲਬ ਇਹਨਾਂ ਦੇ ਅੰਦਰੋਂ ਦੀ ਤਲਬ ਹੈ, ਕੋਈ ਇਹ ਸੁਣਨਾ ਸਮਝਣਾ ਚਾਹੁੰਦੇ ਨੇ। ਸੋ ਜਿਹੜੇ ਪੰਜਾਬ ਦੀ ਸੂਫੀ ਗੁਰੂਆਂ ਔਰ ਜੋਗੀਆਂ ਦੀ ਰੀਤ ਦੇ ਉੱਤੇ ਗੱਲਬਾਤ ਨੂੰ ਸੁਣਨਾ ਚਾਹੁੰਦੇ ਨੇ, ਔਰ ਉਹ ਜਿਹੜੇ ਸਾਡੇ ਪੈਨਲਿਸਟ ਨੇ ਉਹਨਾਂ ਦੀ ਵੀ ਇਸ
ਇਹ ਸਾਰੇ ਫਿਕਰ ਫਲਸਫੇ ਦੇ ਉੱਤੇ ਬੜੀ ਝਾਤ ਹੈ, ਬੜੀ ਨਜ਼ਰ ਹੈ। ਇਸ ਲਈ ਮੈਂ ਸਮਝਦਾ ਕਿ ਤੁਸੀਂ ਆ ਕੇ ਬਹਿ ਕੇ ਗੱਲ ਸੁਣੋਗੇ ਤਾਂ ਤੁਹਾਨੂੰ ਬਹੁਤ ਕੁਝ ਸਿੱਖਣ ਜਾਣਨ ਨੂੰ ਜ਼ਰੂਰ ਮਿਲੇਗਾ। ਸੋ ਓਵਰ ਟੂ ਡਾਕਟਰ ਕਲਿਆਣ ਸਿੰਘ ਕਲਿਆਣ, ਤੁਹਾਡੀਆਂ ਤਾੜੀਆਂ ਦੇ ਵਿੱਚ ਆਪਣਾ ਇਹ ਪੈਨਲ ਡਿਸਕਸ਼ਨ ਨੂੰ ਸ਼ੁਰੂ ਕਰਾਉਣ। ਬਹੁਤ ਸ਼ੁਕਰੀਆ, ਸਾਰਿਆਂ ਦੀਆਂ ਤਾੜੀਆਂ ਚਾਹੀਦੀਆਂ ਯਾਰ, ਇੰਨੇ ਸਾਰੇ ਲੋਕ ਹੋ ਤੁਸੀਂ। ਹਾਂ, ਬਹੁਤ ਸ਼ੁਕਰੀਆ ਜੀ। ਫਰੀਦਾ ਜੇ ਤੂੰ ਅਕਲ ਲਤੀਫ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲੇਖ ਨਾ ਲੇਖ, ਆਪਣੇ ਗਿਰੇਵਾਨ में ਸਿਰ ਨੀਵਾ ਕਰ ਦੇਖ। ਵੇਦਾ ਉਪਛੰਦਾਂ, ਰਸ਼ੀਆਂ ਮੁਨੀਆਂ, ਨਾਥਾਂ ਸਿੱਧਿਆਂ, ਜੋਗੀਆਂ, ਭਗਤਾਂ, ਸੂਫੀਆਂ ਤੋਂ ਲੈ ਕੇ ਗੁਰੂ ਸਾਹਿਬਾਨਾਂ ਤੱਕ ਦਾ ਫਲਸਫਾ ਬਹੁਤ ਮਹੱਤਵਪੂਰਨ ਫਲਸਫਾ ਹੈ। ਇਸ ਫਲਸਫੇ ਨੂੰ ਲਹਿੰਦੇ ਪੰਜਾਬ ਵਿੱਚ ਕਲਾਸੀਕਲ ਸ਼ੇਰੀ ਅਦਬ ਵੀ ਆਖਿਆ ਜਾਂਦਾ ਹੈ, ਜਿਹੜਾ ਇਸ ਖਿੱਤੇ ਦਾ ਨਾ ਸਿਰਫ ਅਨਮੋਲ ਖਜ਼ਾਨਾ ਹੈ ਬਲਕਿ ਸਾਡੀ ਸਾਰੀ ਇਤਿਹਾਸ, ਸਾਡਾ ਰਾਜ ਭਾਗ, ਸਾਡਾ ਮਈਸ਼ਤ, ਸਭ ਕੁਝ ਇਸ ਵਿੱਚ ਛੁਪਿਆ ਹੋਇਆ ਹੈ। ਆਓ ਇਸ ਬਾਰੇ ਗੱਲ ਕਰੀਏ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਜੇ ਮੇਰੀ ਆਵਾਜ਼ ਪਹੁੰਚ ਰਹੀ ਹੋਵੇ ਸਾਡੀ ਮੈਡਮ ਸੁਗਰਾ ਸਦਫ ਜੀ ਨੂੰ, ਉਹਨਾਂ ਦਾ ਇੰਤਜ਼ਾਰ ਚੱਲ ਰਿਹਾ ਹੈ। ਮੈਡਮ ਸੁਗਰਾ ਸਦਫ ਜੀ ਖੋਜਕਾਰ ਹਨ, ਲਿਖਾਰੀ ਹਨ, ਸਾਡੇ ਏਸੀ ਇਦਾਰੇ ਜਿਹੜੇ ਪਿਲਾਕ ਵਿੱਚ ਉਹ ਸਾਬਕਾ ਡੀਜੀ ਰਹਿ ਚੁੱਕੇ ਹਨ। ਉਹਨਾਂ ਨੇ ਬਹੁਤ ਸੋਹਣੇ ਕੰਮ ਕੀਤੇ ਹਨ ਔਰ ਉਹਨਾਂ ਦੇ ਕੰਮ ਸਾਰੇ ਸਲਾਹਣਯੋਗ ਹਨ। ਇਸੇ ਤਰ੍ਹਾਂ ਸਾਡੇ ਦੂਸਰੇ ਪੈਨਲਿਸਟ ਖਾਲਿਦ ਮਸੂਦ ਜੀ ਹਨ, ਜਿਹੜੇ ਕਿ ਸਾਡੇ ਬਹੁਤ ਹੀ ਚੜ੍ਹਦੀ ਸੋਚ ਦੇ ਮਾਲਕ ਹਨ। ਬਹੁਤ ਸਾਰੀਆਂ ਪੁਸਤਕਾਂ, ਬਹੁਤ ਸਾਰੇ ਖੋਜ ਪੰਜਾਬ, ਪੰਜਾਬੀਅਤ ਬਾਰੇ, ਇਨਸਾਨ ਦੋਸਤੀ ਬਾਰੇ ਸ਼ਊਰ ਤੋਂ ਭਰੇ ਹੋਏ ਹਨ। ਇਕਬਾਲ ਕੈਸਰ ਜੀ ਸਾਡੇ ਇਤਿਹਾਸਕਾਰ ਹਨ, ਜਿਨ੍ਹਾਂ ਦੀਆਂ ਬਹੁਤ ਪਵਿੱਤਰ ਇਸ ਧਰਤੀ ਦੇ ਵਿੱਚ ਜਿਹੜੇ ਘੱਟ ਗਿਣਤੀਆਂ ਦੇ ਵਿੱਚ ਰਹਿ ਚੁੱਕੇ ਉਹਨਾਂ ਦੀਆਂ ਪਵਿੱਤਰ ਅਸਥਾਨ, ਅਤੇ ਇਸ ਦੇ ਨਾਲ ਨਾਲ ਜੈਨ ਮਤ, ਪਾਕਿਸਤਾਨ ਵਿੱਚ ਸਿੱਖਾਂ ਦੀਆਂ ਪਵਿੱਤਰ ਥਾਵਾਂ ਅਤੇ ਪਾਕਿਸਤਾਨੀ ਪੰਜਾਬੀ ਫਿਲਮ ਇੰਡਸਟਰੀ ਨੂੰ, ਉਹਨਾਂ ਦੇ ਉੱਤੇ ਇਹਨਾਂ ਦੀ ਮਹਾਨ ਖੋਜ ਜਾਰੀ ਹੈ ਔਰ ਕਰ ਵੀ ਚੁੱਕੇ ਹਨ। ਮੈਂ ਬੇਨਤੀ ਕਰਦਾ ਹਾਂ ਮੈਡਮ ਸੁਗਰਾ ਸਦਫ ਜੀ ਨੂੰ ਕਿ ਉਹ ਵੀ ਸਟੇਜ 'ਤੇ ਬਿਰਾਜਮਾਨ ਹੋਣ। ਸੋ ਉਸ ਤੋਂ ਬਾਅਦ ਚੌਥੇ ਨੰਬਰ 'ਤੇ ਡਾਕਟਰ ਜਗਤਾਰ ਜੀ ਹਨ, ਸੋਢੀ ਹਨ, ਸਾਡੇ ਸਾਇੰਸਦਾਨ ਹਨ ਔਰ ਸਾਇੰਸ ਦੇ ਉੱਤੇ ਹੀ ਉਹਨਾਂ ਦੀ ਸਾਰੀ ਖੋਜ ਹੈ। ਫਿਰ ਯਕਦਮ ਉਹਨਾਂ ਦੀ ਕਾਇਆ ਪਲਟੀ, ਉਹ ਫਿਰ ਵਾਪਸ ਆਪਣੀ ਜਿਹੜੀ ਸਾਡੀ ਨਾਥਾਂ, ਜੋਗੀਆਂ, ਉਪਛੰਦਾਂ ਦੀ ਅਤੇ ਗੁਰੂ ਸਾਹਿਬਾਨਾਂ ਦੀ ਗੁਰੂ ਗ੍ਰੰਥ ਸਾਹਿਬ ਤੱਕ ਵਾਪਸ ਆਏ। ਸੋ ਉਹਨਾਂ ਨੂੰ ਇਸ ਵਾਪਸੀ 'ਤੇ ਵੀ ਜੀ ਆਏ ਨੂੰ ਅਤੇ ਉਹਨਾਂ ਦੀ ਰਿਸਰਚ ਨੂੰ ਵੀ ਜੀ ਆਏ ਨੂੰ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਕਿ ਅਸੀਂ ਆਪਣੀ ਭੈਣ ਕੋਲੋਂ ਪੁੱਛਦੇ ਹਾਂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੂਫੀਇਜ਼ਮ 'ਤੇ ਕੰਮ ਕੀਤਾ ਔਰ ਇੰਨਾ ਕੰਮ ਕੀਤਾ ਕਿ ਉਹਨਾਂ ਦੇ ਆਪ ਵੀ ਹੁਣ ਰਵੱਈਏ 'ਚ ਸਾਨੂੰ ਸੂਫੀ ਨਜ਼ਰ ਆ ਰਹੇ ਆ। ਇਹ ਇਸ ਖਿੱਤੇ ਦੀ ਪਹਿਲੀ ਸੂਫੀ ਔਰਤ ਵੀ ਹੋਵੇਗੀ। ਸੋ ਮੈਡਮ ਜੀ, ਮੈਂ ਇਹ ਪੁੱਛਣਾ ਚਾਹੁੰਦਾ ਕਿ ਸੂਫੀ ਕੌਣ ਹੁੰਦਾ ਹੈ? ਅਜੋਕੇ ਵੇਲੇ ਮੁਲਾਇਤ ਜਾਂ ਇੰਤਹਾ ਪਸੰਦੀ ਦੀ ਸੋਚ ਤੋਂ ਬਚਣ ਲਈ ਕਿਵੇਂ ਸੂਫੀਇਜ਼ਮ ਨੂੰ ਫਰੋਗ ਦਿੱਤਾ ਜਾਵੇ? ਜੀ ਹੈਲੋ, ਆਵਾਜ਼ ਆ ਰਹੀ ਹੈ ਜੀ? ਬਹੁਤ ਸ਼ੁਕਰੀਆ, ਬੜੀ ਮੁਹੱਬਤ। ਮੈਂ ਸਮਝਦੀ ਹਾਂ ਕਿ ਅਗਰ ਜਿਹੜਾ ਅਸਲੀ ਪੰਜਾਬੀ ਹੈ, ਸੱਚਾ ਪੰਜਾਬੀ ਹੈ, ਆਪਣੀ ਧਰਤੀ ਨਾਲ ਜੁੜਿਆ ਹੋਇਆ ਪੰਜਾਬੀ ਹੈ, ਉਹ ਹਰ ਬੰਦਾ ਹੀ ਸੂਫੀ ਹੈ। ਕਿਉਂਕਿ ਪੰਜਾਬ ਦੇ ਖਮੀਰ ਵਿੱਚ ਹੈ ਮੁਹੱਬਤ, ਰਵਾਦਾਰੀ, ਇਨਸਾਨੀਅਤ, ਇੱਕ ਖੁੱਲ੍ਹਾਪਨ, ਤਾਸਬ ਤੋਂ ਬਗੈਰ ਪੂਰੀ ਦੁਨੀਆ ਨੂੰ ਨਾਲ ਲੈ ਕੇ ਚੱਲਣਾ। ਅਤੇ ਇਸ ਲਈ ਉਹ ਸਾਰੀਆਂ ਕਦਰਾਂ ਸਾਡੇ ਵਿੱਚ ਵੀ ਹੈ ਨੇ, ਕਿਉਂਕਿ ਅਸੀਂ ਬਾਬਿਆਂ ਨੂੰ ਪੜ੍ਹਿਆ ਔਰ ਅਸੀਂ ਧਰਤੀ ਦੀ ਆਵਾਜ਼ ਸੁਣੀ, ਆਪਣੇ ਬੂਟਿਆਂ ਦੀ ਆਵਾਜ਼ ਸੁਣੀ, ਆਪਣੇ ਪੂਰੇ ਜਿਹੜਾ ਮਾਹੌਲ 'ਚ ਜਿਹੜੀਆਂ ਚੀਜ਼ਾਂ ਨੇ ਉਸ ਨਿਜ਼ਾਮ ਦਾ ਹਿੱਸਾ ਬਣੇ। ਅਤੇ ਜਦੋਂ ਬੰਦਾ ਆਪਣੀ ਧਰਤੀ ਨਾਲ ਜੁੜੇ ਤਾਂ ਫਿਰ ਉਹਦੇ 'ਤੇ ਖਾਸ ਕਰਮ ਹੁੰਦਾ ਹੈ।
ਉਹਨੂੰ ਫਿਰ ਵਿਚਲੀ ਗੱਲ ਪਤਾ ਲੱਗਦੀ ਹੈ। ਤੇ ਮੇਰੇ ਨਾਲ ਜਿਤਨੇ ਸਟੇਜ ਤੇ ਬੈਠੇ ਨੇ ਵੱਡੇ ਲੋਕ ਨੇ, ਔਰ ਇਹਨਾਂ ਲੋਕਾਂ ਦੇ ਨਾਲ ਹੀ ਅਸੀਂ ਆਪਣਾ ਸਫ਼ਰ ਅੱਗੇ ਤੋਂ ਅੱਗੇ ਛੋਇਆ। ਤੇ ਮੇਰੇ ਭਰਾ ਨੇ ਜਿਹੜਾ ਸਵਾਲ ਪੁੱਛਿਆ ਹੈ ਬੁਨਿਆਦੀ ਤੌਰ ਤੇ, ਕਿਉਂਕਿ ਅੱਜ ਅਸੀਂ ਜੋਗੀਆਂ ਔਰ ਗੁਰੂਆਂ ਦੇ ਹਵਾਲੇ ਨਾਲ ਗੱਲ ਕਰਨੀ ਹੈ, ਸੂਫੀਆਂ ਦੇ ਹਵਾਲੇ ਨਾਲ ਗੱਲ ਕਰਨੀ ਹੈ। ਤੇ ਇੱਕ ਬੜਾ ਵੱਡਾ ਫਰਕ ਜਿਹੜਾ ਹੈ ਅਸੀਂ ਤਸੱਵੁਫ ਦੇ ਹਵਾਲੇ ਨਾਲ ਮੈਂ ਸਮਝਦੀ ਹਾਂ ਕਿ ਪਾਕਿਸਤਾਨ ਵਿੱਚ, ਪੰਜਾਬ ਵਿੱਚ ਖਸੂਸਨ ਬੜੀਆਂ ਗਲਤਫਹਿਮੀਆਂ ਨੇ। ਜਿਹੜਾ ਬੰਦਾ ਕੋਈ ਤਸਬੀਹ ਪਕੜ ਲੈਂਦਾ ਹੱਥ 'ਚ, ਕੋਈ ਖਾਸ ਚੋਲਾ ਪਾ ਲੈਂਦਾ, ਉਹਨੂੰ ਲੋਕ ਸੂਫੀ ਆਖਣ ਲੱਗ ਪੈਂਦੇ ਨੇ। ਦੂਸਰਾ, ਕੁਝ ਅਰਸੇ ਤੋਂ ਲੋਕਾਂ ਨੇ ਸੂਫੀਜ਼ਮ ਨੂੰ ਇੱਕ ਖਾਸ ਮਜ਼ਹਬੀ ਹਵਾਲੇ ਨਾਲ ਜੋੜਨਾ ਸ਼ੁਰੂ ਕਰਤਾ ਹੈ ਕਿ ਜਿਹਦੇ 'ਚ ਬੜੀ ਕੋਈ ਨੇਕ ਬੰਦਾ ਜੀ, ਹਰ ਵੇਲੇ ਉਹ ਨਮਾਜ਼ਾਂ ਪੜ੍ਹਦਾ ਰਹਿੰਦਾ ਹੈ, ਹਰ ਵੇਲੇ ਇਬਾਦਤ ਕਰਦਾ ਰਹਿੰਦਾ, ਬੜਾ ਸੂਫੀ ਬੰਦਾ ਹੈ। ਤੇ ਰਿਚੁਅਲਸ ਨਾਲ ਜੋੜ ਦਿੱਤਾ ਗਿਆ। ਸੂਫੀ ਇਹਨੂੰ ਰਿਚੁਅਲਸ ਨਾਲ ਨਹੀਂ ਜੋੜਿਆ ਜਾ ਸਕਦਾ, ਕਿਉਂਕਿ ਰਿਚੁਅਲਸ ਨਾਲ ਜੁੜਿਆ ਹੋਇਆ ਬੰਦਾ ਸਿਰਫ ਜ਼ਾਹਿਰ ਦੀ ਗੱਲ ਕਰਦਾ ਹੈ, ਜ਼ਾਹਿਰ ਦੀ ਗੱਲ ਕਰਦਾ ਹੈ, ਇਬਾਦਤ ਦੀ ਗੱਲ ਕਰਦਾ ਹੈ, ਜ਼ਾਹਿਰੀ ਤੌਰ ਤੇ ਜਿਤਨੀ ਵੀ ਗੱਲ ਹੈ। ਸੂਫੀ ਤੇ ਬਾਤਨ ਦਾ ਗੱਲ ਹੈ, ਬਾਤਨ ਦਾ ਬੰਦਾ ਹੈ, ਆਪਣੇ ਆਪ ਨੂੰ ਐਕਸਪਲੋਰ ਕਰਦਾ ਹੈ, ਫਿਰ ਇਸ ਕਾਇਨਾਤ ਨੂੰ ਐਕਸਪਲੋਰ ਕਰਦਾ ਹੈ, ਤੇ ਫਿਰ ਰੱਬ ਵੱਲ ਟੁਰਦਾ ਹੈ ਤੇ ਰੱਬ ਨੂੰ ਪਾਉਂਦਾ ਹੈ। ਤੇ ਜਦੋਂ ਰੱਬ ਨੂੰ ਪਾਉਂਦਾ ਤੇ ਫਿਰ ਸਾਰੇ ਉਹਨੂੰ ਇੱਕੋ ਜਿਹੇ ਲੱਗਦੇ ਨੇ। ਤੇ ਇਹ ਜਿਹੜੇ ਸਾਡੇ ਜੋਗੀ ਔਰ ਸੂਫੀ ਔਰ ਗੁਰੂ ਰਹੇ ਨੇ, ਇਹ ਉਹ ਅਸਲੀ ਲੋਕ ਸਨ ਪੰਜਾਬ ਦੇ ਬਰੇ ਸਗੀਰ ਦੇ, ਕਿ ਜਿਨ੍ਹਾਂ ਨੇ ਇਹਨਾਂ ਨੂੰ ਚੁੱਪ ਤੇ ਕਰਾਓ ਨਾ ਜ਼ਰਾ। ਬੇਨਤੀ ਹੈ ਭਾਈ ਸਾਹਿਬ ਜੀ ਜੀ, ਕਿ ਇਹਨਾਂ ਨੇ ਸੱਚੀ ਗੱਲ ਕੀਤੀ, ਆਪਣੀ ਰੂਹ ਨਾਲ ਗੱਲ ਕੀਤੀ, ਆਪਣੇ ਦਿਲ ਨਾਲ ਗੱਲ ਕੀਤੀ, ਔਰ ਆਪਣੇ ਅੰਦਰ ਝਾਤੀ ਪਾਈ ਕਿ ਅੰਦਰ ਕੀ ਹੈ। ਔਰ ਫਿਰ ਇਨਸਾਨੀ ਕਦਰਾਂ ਨਾਲ ਜੁੜੇ, ਔਰ ਇਨਸਾਨੀ ਕਦਰਾਂ ਹੀ ਅਖਲਾਕੀ ਕਦਰਾਂ ਅੱਗੇ ਜਾ ਕੇ ਬਣਦੀਆਂ ਨੇ। ਉਹਨਾਂ ਨੇ ਕੋਈ ਠੇਕੇਦਾਰੀ ਨਿਜ਼ਾਮ ਕਾਇਮ ਨਹੀਂ ਕੀਤਾ, ਫਤਵੇ ਨਹੀਂ ਲਾਏ, ਕਿਸੇ ਨੂੰ ਈਮਾਨ ਦੀ ਸੰਧ ਨਹੀਂ ਦਿੱਤੀ। ਉਹਨਾਂ ਨੇ ਕਿਹਾ ਇਨਸਾਨ ਨਾਲ ਮੁਹੱਬਤ ਕਰੋ। ਸੂਫੀ ਦਾ ਜਿਹੜਾ ਮਰਕਜ਼ ਹੈ ਉਹ ਇਨਸਾਨ ਹੈ, ਕਿਉਂਕਿ ਪਹਿਲੀ ਉਹਦੀ ਜਿਹੜੀ ਤਰਜੀਹ ਹੈ ਔਰ ਇਨਸਾਨ ਨੂੰ ਰਾਜ਼ੀ ਕਰਨਾ, ਖਿਦਮਤ ਖਲਕ, ਇਨਸਾਨ ਨੂੰ ਫੈਸਿਲੀਟੇਟ ਕਰਨਾ, ਔਰ ਪੂਰੀ ਦੁਨੀਆ ਨੂੰ ਕੁੰਬਾ ਸਮਝਣਾ। ਜਿਸ ਤਰ੍ਹਾਂ ਕਿ ਵਾਹਦਤੁਲ ਵਜੂਦ, ਸਾਡੇ ਜ਼ਿਆਦਾਤਰ ਸੂਫੀ ਵਾਹਦਤੁਲ ਵਜੂਦ ਦੇ ਮੰਨਣ ਵਾਲੇ ਨੇ, ਤੇ ਪੂਰੀ ਦੁਨੀਆ ਨੂੰ ਕੁੰਬਾ ਸਮਝਣਾ। ਉਹਦੇ 'ਚ ਕੋਈ ਵੀ ਮਜ਼ਹਬ ਦਾ ਬੰਦਾ ਹੈ, ਉਹ ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਹਿੰਦੂ ਹੈ, ਜਾਂ ਹੋਰ ਕਿਸੇ ਮਜ਼ਹਬ ਨਾਲ ਤਾਲੁਕ ਰੱਖਦਾ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇੱਕ ਸੂਰਜ ਹੈ ਔਰ ਉਹਦੀ ਰੋਸ਼ਨੀ ਸਭ ਵਿੱਚ ਹੈ। ਔਰ ਜਿਸ ਤਰ੍ਹਾਂ ਇੱਕ ਕਮਰੇ 'ਚ 4-5 ਦੀਵੇ ਬਲ ਰਹੇ ਹੋਣ ਤਾਂ ਉਹਨਾਂ ਦਾ ਫਰਕ ਨਹੀਂ ਕੀਤਾ ਜਾ ਸਕਦਾ ਕਿ ਕਿਹੜੇ ਦੀਵੇ ਦੀ ਕਿੱਥੋਂ ਤੱਕ ਰੋਸ਼ਨੀ ਹੈ। ਤੇ ਇਸ ਲਈ ਇਹ ਉਹ ਵੱਡੇ ਲੋਕ ਸਨ। ਅਗਰ ਸਾਡਾ ਪੰਜਾਬ ਇਹਨਾਂ ਲੋਕਾਂ 'ਤੇ ਚੱਲਦਾ ਤੇ ਅੱਜ ਪੂਰੀ ਦੁਨੀਆ 'ਚ ਅਸੀਂ ਇੱਕ ਵੱਖਰੇ ਤਾਰਫ ਨਾਲ ਮੌਜੂਦ ਹੁੰਦੇ, ਲੇਕਿਨ ਅਸੀਂ ਆਪਣੀਆਂ ਕਦਰਾਂ ਛੋੜ ਦਿੱਤੀਆਂ, ਇਹਨਾਂ ਨੂੰ ਛੋੜ ਦਿੱਤਾ। ਇਹਨਾਂ ਸੂਫੀਆਂ ਤੇ ਸਾਡੇ ਜਿਹੜੇ ਬੁਨਿਆਦ ਪ੍ਰਸਤ ਨੇ, ਜਿਨ੍ਹਾਂ ਦਾ ਕਿ ਰੋਜ਼ੀ ਰੋਟੀ ਮਜ਼ਹਬ ਵੇਚ ਕੇ ਜੁੜੀ ਹੋਈ ਹੈ, ਵੇਚਣ ਨਾਲ ਜੁੜੀ ਹੋਈ ਹੈ, ਉਹਨਾਂ ਨੇ ਸੂਫੀਆਂ ਨੂੰ ਹੀ ਮੁਤਨਾਜ਼ਿਆ ਕਰ ਦਿੱਤਾ। ਇੱਕ ਸੂਫੀ ਜਿਹੜਾ ਮੁਹੱਬਤ ਦੀ ਗੱਲ ਕਰਦਾ ਹੈ, ਰੱਬ ਦੀ ਗੱਲ ਕਰਦਾ ਹੈ, ਇਨਸਾਨੀਅਤ ਦੀ ਗੱਲ ਕਰਦਾ ਹੈ, ਤਫਰਕੇ ਦੀ ਗੱਲ ਨਹੀਂ ਕਰਦਾ। ਤੁਸੀਂ ਕਿਸੇ ਵੀ ਸੂਫੀ ਦੀ ਗੱਲ ਕਰੋ, ਤੁਹਾਨੂੰ ਫਿਰਕਾ ਪ੍ਰਸਤੀ ਨਹੀਂ ਮਿਲੇਗੀ, ਕਿਸੇ ਮਜ਼ਹਬ ਦੀ ਨਿੰਦਿਆ ਨਹੀਂ ਮਿਲੇਗੀ। ਉਹਨਾਂ ਤੇ ਫਤਵੇ ਲਾਣੇ ਸ਼ੁਰੂ ਕਰਤੇ, ਮੌਸੀਕੀ ਦੇ ਫਤਵੇ ਲਾਣੇ ਸ਼ੁਰੂ ਕਰਤੇ। ਜੀ ਮੌਸੀਕੀ ਜਿਹੜੀ ਹੈ ਉਹ ਜੰਨਤ 'ਚ ਤੇ ਬਿਲਕੁਲ ਤੁਸੀਂ ਇੰਜੋਏ ਕਰੋਗੇ ਉਹਨੂੰ, ਲੇਕਿਨ ਇੱਥੇ ਹਰਾਮ ਹੈ। ਕਿਉਂ? ਇੱਥੇ ਕਿ ਮੌਸੀਕੀ 'ਚੋਂ ਕਿਹੜੇ ਬੰਬ ਨਿਕਲਦੇ ਨੇ ਪਏ ਕਿ ਜਿਹੜੀ ਉਹ ਹਰਾਮ ਹੋ ਗਈ ਹੈ। ਇਸ ਲਈ ਉਹ ਆਪਣੀ ਰੋਜ਼ੀ ਰੋਟੀ ਚਲਾਉਣ ਲਈ, ਔਰ ਸੂਫੀ ਦਾ ਕੋਈ ਐਸਾ ਠੇਕੇਦਾਰੀ ਨਿਜ਼ਾਮ ਨਹੀਂ। ਉਹਨੇ ਕਿਸੇ ਨੂੰ, ਜਿਹੜੇ ਮੁਖਤਲਿਫ ਲੋਕ ਕਹਿੰਦੇ ਨੇ ਕਿ ਸੂਫੀਆਂ ਨੇ ਤਬਲੀਗ ਕੀਤੀ, ਉਹਦੇ ਨਾਲ ਇੱਥੇ ਮੁਸਲਮਾਨ ਹੋਏ, ਮੇਰਾ ਇਹ ਮੰਨਣਾ ਹੈ ਕਿ ਸੂਫੀ ਕਦੀ ਤਬਲੀਗ ਨਹੀਂ ਕਰਦਾ। ਉਹ ਕਿਸੇ ਨੂੰ ਕਿਸੇ ਦੇ ਮਜ਼ਹਬ ਤੋਂ ਹਟਾਉਂਦਾ ਹੀ ਨਹੀਂ, ਕਿਉਂਕਿ ਉਹ ਕਿਸੇ ਨੂੰ ਨਿੱਕਾ ਵੱਡਾ ਸਮਝਦਾ ਹੀ ਨਹੀਂ। ਉਹ ਸਮਝਦਾ ਜੋ ਵੀ ਜਿਹੜੇ ਮਜ਼ਹਬ 'ਚ ਹੈ ਉਹ ਆਪਣੀਆਂ ਅਖਲਾਕੀ ਕਦਰਾਂ ਨੂੰ ਮੰਨ ਕੇ ਟੁਰਿਆ, ਉਹ ਠੀਕ ਹੈ। ਉਹ ਕਹਿੰਦਾ ਬਸ ਰੱਬ ਨਾਲ ਜੁੜਿਆ ਰਹੋ, ਬੰਦੇ ਨਾਲ ਜੁੜਿਆ ਰਹੋ, ਧਰਤੀ ਨਾਲ ਜੁੜਿਆ ਰਹੋ। ਤੇ ਮੈਂ ਸਮਝਦੀ ਹਾਂ ਕਿ ਸੂਫੀਜ਼ਮ ਦਾ ਸਭ ਤੋਂ ਵੱਡਾ ਜਿਹੜਾ ਪਹਿਲੂ ਹੈ ਉਹ ਆਪਣੀ ਧਰਤੀ ਨਾਲ ਜੁੜਦਾ ਹੈ, ਕਿਉਂਕਿ ਜਿਤਨੇ ਵੀ ਸਾਡੇ ਸੂਫੀ ਨੇ ਉਹਨਾਂ ਨੇ ਧਰਤੀ ਦੀ ਜ਼ਬਾਨ ਇਸਤੇਮਾਲ ਕੀਤੀ, ਧਰਤੀ ਦੀ ਜ਼ਬਾਨ 'ਚ ਲੋਕਾਂ ਨਾਲ ਗੱਲ ਕੀਤੀ, ਔਰ ਲੁਕਾਈ ਦੀ ਹਮਾਇਤ ਕੀਤੀ। ਔਰ ਅਕਸਰ ਇਹ ਕਿਹਾ ਜਾਂਦਾ ਹੈ ਕਿ ਸੂਫੀਜ਼ਮ ਇੱਕ ਪੈਸੀਮਿਸਟ ਸੋਚ ਹੈ ਜਾਂ ਸਕੈਪਿਜ਼ਮ ਹੈ, ਕਿ ਜਿਸ ਤਰ੍ਹਾਂ ਕਬੂਤਰ ਰੇਤ 'ਚ ਸਿਰ ਦੇ ਲੈਂਦਾ। ਮੇਰੇ ਖਿਆਲ ਹੈ ਕਿ ਸੂਫੀ ਤੋਂ ਵੱਡਾ ਪ੍ਰੋਟੈਸਟ ਕਰਨ ਵਾਲਾ ਕਿਹੜਾ ਹੈ ਕਿ ਜਿਹਨੇ ਆਪਣੇ ਦੌਰ ਦੇ ਬਾਦਸ਼ਾਹ ਅਕਬਰ ਜਾਂ ਕਿਹੜੇ ਕਿਹੜੇ ਹੋਣ, ਉਹਨਾਂ ਦੇ ਖਿਲਾਫ, ਬੁੱਲੇ ਸ਼ਾਹ ਦੀ ਗੱਲ ਕਰੋ, ਉਹਨਾਂ ਦੇ ਖਿਲਾਫ ਗੱਲ ਕੀਤੀ, ਫਿਰ ਉਸ ਸਾਰੇ ਨਿਜ਼ਾਮ ਨੂੰ ਮੰਨਣ ਤੋਂ ਇਨਕਾਰ ਕੀਤਾ
ਕਿ ਜਿਹੜਾ ਇਨਸਾਨ ਨੂੰ ਵੰਡਦਾ ਹੈ, ਜਿਹੜਾ ਤਕਸੀਮ ਕਰਦਾ ਹੈ। ਉਹਨਾਂ ਨੇ ਕਿਹਾ ਮੈਂ ਇਸ ਨਿਜ਼ਾਮ ਨੂੰ ਨਹੀਂ ਮੰਨਦਾ, ਆਪਣੇ ਨਿਜ਼ਾਮ ਤੇ ਉਹ ਖਲੋਤੇ ਰਹੇ। ਉਹਨਾਂ ਨੇ ਝਾਂਜਰਾਂ ਬਣ ਕੇ ਇੱਕ ਤਵਾਇਫ ਦੀ ਵੀ ਕਦਰ ਕੀਤੀ ਕਿ ਕੋਈ ਬੰਦਾ ਭੈੜਾ ਨਹੀਂ ਹੋ ਜਾਂਦਾ, ਹਰ ਇਨਸਾਨ ਦੀ ਇੱਜ਼ਤ ਹੈ। ਤੇ ਮੇਰੇ ਹਾਲ ਹੈ ਕਿ ਇਤਨਾ ਵੱਡਾ ਤੇ ਕੋਈ ਪ੍ਰੋਟੈਸਟ ਨਹੀਂ ਕਰ ਸਕਦਾ, ਅਸੀਂ ਅੱਜ ਨਹੀਂ ਕਰ ਸਕਦੇ ਜਿੰਨੇ ਸਾਡੇ ਸੂਫੀ ਕਰ ਗਏ ਨੇ। ਇਸ ਲਈ ਸਾਨੂੰ ਜ਼ਰੂਰ ਇਸ ਪਾਸੇ ਸੋਚਣਾ ਚਾਹੀਦਾ ਔਰ ਸੂਫੀਆਂ ਦੇ ਹਵਾਲੇ ਨਾਲ ਆਪਣੀ ਰਾਏ ਵੀ ਠੀਕ ਕਰਨੀ ਚਾਹੀਦੀ ਹੈ ਔਰ ਉਹਨਾਂ ਦੇ ਕਲਾਮ ਨੂੰ ਪੜ੍ਹ ਕੇ ਥੋੜ੍ਹਾ ਜਿਹਾ ਚੰਗਾ ਬੰਦਾ ਬਣਨ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ। ਸ਼ੁਕਰੀਆ। ਬਹੁਤ ਸ਼ੁਕਰੀਆ। ਮੇਰੀ ਬੇਨਤੀ ਹੈ, ਪਿੱਛੋਂ ਆਵਾਜ਼ਾਂ ਆ ਰਹੀਆਂ ਨੇ, ਪਲੀਜ਼ ਜਿੱਥੇ ਵੀ ਸੀਟ ਲੱਭਦੀ ਹੈ ਬੈਠ ਜਾਓ, ਕਿਉਂਕਿ ਸੂਫੀਅਤ ਇਹਨੂੰ ਹੀ ਆਖਦੇ ਨੇ ਕਿ ਜਿੱਥੇ ਜਗ੍ਹਾ ਮਿਲ ਗਈ ਉੱਥੇ ਬੈਠ ਜਾਣਾ। ਖਾਲਿਦ ਮਸੂਦ ਸਾਹਿਬ, ਸਾਡਾ ਜੀਵਨ ਜਿਹੜਾ ਹੈ ਉਹ ਤੁਹਾਨੂੰ ਪੜ੍ਹ ਕੇ ਹੀ ਅਸੀਂ ਅੱਗੇ ਵਧੇ ਹਾਂ। ਸੋ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਇੱਕ ਮਹੱਤਵਪੂਰਨ ਸਵਾਲ ਹੈ ਕਿ ਨਾਥਾਂ ਜੋਗੀਆਂ ਤੋਂ ਲੈ ਕੇ ਚਿਸ਼ਤੀਆ, ਨੁਸ਼ਾਈਆ, ਕਾਦਰੀਆ, ਸਰਵਰਦੀਆ, ਨਕਸ਼ਬੰਦੀਆ ਦਾ ਸਫ਼ਰ, ਕੀ ਇਹ ਧਰਮ ਦਾ ਪ੍ਰਚਾਰ ਦਾ ਸਫ਼ਰ ਸੀ ਜਾਂ ਧਰਤੀ ਨੂੰ ਸ਼ਊਰੀ ਤੌਰ ਤੇ ਡੂੰਘਾਈ ਵੱਲ ਲੈ ਕੇ ਜਾਣਾ ਸੀ? ਆਵਾਜ਼ ਆ ਰਹੀ ਹੈ ਮੇਰੀ ਜੀ? ਸ਼ੁਕਰੀਆ। ਅਸਲ ਵਿੱਚ ਗੱਲ ਇਹ ਜੀ ਕਿ ਜਿਹੜਾ ਇੱਕ ਪਹਿਲੇ, ਕਿਉਂਕਿ ਆਪਣੀ ਗੱਲ ਬੁਨਿਆਦੀ ਤੌਰ ਤੇ ਇੱਕ ਆਪਣਾ ਕਨਸੈਪਟ ਜਿਹੜਾ ਹੈ ਨਾ ਜੋ ਹੈ ਰੀਤੀ ਫਲਸਫੇ ਦਾ, ਪੰਜਾਬ ਦੀ ਧਰਤੀ ਦੇ ਉੱਤੇ ਰੀਤੀ ਫਲਸਫਾ ਜਿਹੜਾ ਹੈ ਉਹ ਰਿਗਵੇਦ ਤੋਂ ਸ਼ੁਰੂ ਹੈ। ਯਾਨੀ ਕਿ 5000 ਸਾਲ ਪਹਿਲੇ ਤੋਂ, ਇਹਦਾ ਮਤਲਬ ਇਹ ਹੈ ਕਿ 5000 ਸਾਲ ਪਹਿਲੇ ਤੋਂ ਸਾਡੇ ਇਸ ਇਲਾਕੇ ਵਿੱਚ, ਇਸ ਖਿੱਤੇ ਦੇ ਵਿੱਚ ਜਿਹੜੇ ਫਲਸਫਿਆਨਾ ਸੋਚ ਵਿਚਾਰ ਹੈ, ਜਿਹੜੀ ਫਲਸਫਿਆਨਾ ਵਿਚਾਰ ਵਟਾਂਦਰਾ ਹੈ ਉਹ ਸ਼ੁਰੂ ਹੋ ਚੁੱਕਿਆ ਸੀ। ਅਸੀਂ ਹੁਣ ਕਿਉਂਕਿ ਜਦੋਂ ਅਸੀਂ ਇਹ ਕਹਿੰਦੇ ਵੰਡ ਕਰਨੇ ਆ ਸੂਫੀ ਦੀ ਤੇ ਗੁਰੂ ਦੀ, ਭਗਤ ਦੀ, ਜਦੋਂ ਅਸੀਂ ਇਹ ਵੰਡ ਕਰਨੇ ਆ, ਇਹ ਮੁੱਢਲੇ ਤੌਰ ਤੇ ਵੰਡ ਜਿਹੜੀ ਹੈ ਕੋਲੋਨਾਈਜੇਸ਼ਨ ਤੋਂ ਬਾਅਦ ਦੀ ਹੈ। ਇਸ ਤੋਂ ਪਹਿਲੇ ਇਹ ਵੰਡ ਮੌਜੂਦ ਨਹੀਂ ਸੀ। ਇਸ ਤੋਂ ਪਹਿਲੇ ਇੱਕੋ ਹੀ ਗੱਲ ਸੀ ਮੌਜੂਦ ਹੈ ਕਿ ਇੱਕ ਪੰਜਾਬੀ ਇੱਕ ਕੌਮ ਸੀ। ਪੰਜਾਬ ਦੇ ਅੰਦਰ ਜਿਹੜਾ ਜਦੋਂ ਤੱਕ ਤੁਸੀਂ ਕੌਮ ਦਾ ਕਨਸੈਪਟ ਨਹੀਂ ਬਣਾਉਂਦਾ ਪੰਜਾਬ ਦਾ, ਉਨੀ ਦੇਰ ਤੱਕ ਤੁਸੀਂ ਪੰਜਾਬ ਦੇ ਫਲਸਫੇ ਨੂੰ ਨਹੀਂ ਸਮਝ ਸਕਦੇ। ਯਾਨੀ ਕਿ ਜਿੰਨੀ ਦੇਰ ਤੱਕ ਇਹ ਗੱਲ ਨਹੀਂ ਤੁਸੀਂ ਸੋਚਦੇ ਕਿ ਪੰਜਾਬੀ ਜਿਹੜੇ ਨੇ ਉਹਨਾਂ ਦੇ ਵਿੱਚ ਭਾਵੇਂ 20 ਧਰਮ ਹੋਰ ਨਿਕਲ ਆਉਣ, ਭਾਵੇਂ 20 ਲਕੀਰਾਂ ਹੋਰ ਪੈ ਜਾਣ, ਪੰਜਾਬੀ ਇੱਕ ਕੌਮ ਹੈ ਔਰ ਇਸ ਕੌਮ ਦਾ ਫਲਸਫਾ ਜਿਹੜਾ ਹੈ 5000 ਸਾਲ ਪਹਿਲੇ ਤੋਂ ਅੱਜ ਤੱਕ ਮੌਜੂਦ ਹੈ। ਸੂਫੀ ਦਾ ਜਿਹੜਾ ਲਫ਼ਜ਼ ਹੈ ਨਾ ਜੀ, ਇਹ ਜਿਹੜੀ ਮੁੱਢਲੀ ਰਿਸਰਚ ਹੈ ਉਹਦੇ ਮੁਤਾਬਕ ਸੂਫੀ ਦਾ ਲਫ਼ਜ਼ ਜਿਹੜਾ ਹੈ ਉਹ ਯੂਨਾਨੀ ਲਫ਼ਜ਼ ਸੋਫੀਆ ਤੋਂ ਹੈ, ਜਿਹਦਾ ਮਤਲਬ ਹੀ ਵਿਜ਼ਡਮ ਹੈ, ਸਿਆਣਪ ਹੈ। ਔਰ ਇਵੇਂ ਅੱਗੇ ਜਿਹੜਾ ਨੇ ਜੀ ਉਹਨਾਂ ਨੇ ਕਿਹਾ ਜੀ ਕਿ ਥਿਓਸੋਫੀਆ ਤੋਂ ਨਿਕਲਿਆ ਹੈ। ਇਹ ਅਲ ਬੈਰੂਨੀ ਇੱਕ ਬੜਾ ਵੱਡਾ ਸੂਝਵਾਨ ਹੋਇਆ। ਅਲ ਬੈਰੂਨੀ ਨੇ ਇਸ ਗੱਲ ਦੀ ਕਾਢ ਕੱਢੀ। ਉਹਨੇ ਕਿਹਾ ਵੀ ਸੂਫੀ ਇੱਥੇ ਤੇ ਉਹਨਾਂ ਨੇ ਬਹੁਤ ਸਾਰੀਆਂ ਤਾਰੀਫਾਂ ਵੈਸੇ ਤਾਂ ਕੀਤੀਆਂ ਨੇ, ਦਾਤਾ ਗੰਜ ਬਖਸ਼ ਨੇ ਵੀ ਕਸ਼ਫੁਲ ਮਜੂਬ ਵਿੱਚ ਕੀਤੀਆਂ ਨੇ, ਲੇਕਿਨ ਬੁਨਿਆਦੀ ਜਿਹੜੀ ਗੱਲ ਹੈ, ਜਦੋਂ ਯੂਨਾਨੀਆਂ ਦੀਆਂ ਕਿਤਾਬਾਂ ਦੇ ਤਰਜਮੇ ਅਰਬੀ 'ਚ ਹੋਏ ਉਦੋਂ ਸੂਫੀ ਦਾ ਲਫ਼ਜ਼ ਆਇਆ ਹੈ। ਉਹਨਾਂ ਲਿਖਤਾਂ ਦੇ ਵਿੱਚ ਸੂਫੀ ਦਾ ਲਫ਼ਜ਼ ਵਰਤਿਆ ਗਿਆ ਹੈ ਜਿਹੜੀਆਂ ਕਿ ਮੁਸਲਮਾਨਾਂ ਦੀ ਲਿਖਤਾਂ ਸਨ। ਜਿਹੜਾ ਪੰਜਾਬੀ ਨੇ ਨਾ ਜੀ, ਉਹਨਾਂ ਦੀ ਤਾਂ ਹਰ ਗੱਲ ਵਿੱਚ ਜਿਹੜਾ ਹੁੰਦਾ ਨਾ ਜ਼ਿੰਦਗੀ ਦੇ ਬਾਰੇ 'ਚ, ਜਿਹੜਾ ਜ਼ਿੰਦਗੀ ਦੇ ਬਾਰੇ 'ਚ ਕਿ ਸੰਸਾਰ ਕੀ ਹੈ, ਸਾਡੀ ਮੋਰੈਲਿਟੀ ਕੀ ਹੈ, ਸਾਡਾ ਇਸ ਜੀਵਨ ਦੇ ਵਿੱਚ ਜਿਹੜਾ ਨਾ ਜੀ ਇਨਸਾਨੀ ਸਮਾਜ ਦੇ ਅੰਦਰ ਕਿਹੜੀਆਂ ਕਿਹੜੀਆਂ ਕਦਰਾਂ ਚੱਲਦੀਆਂ ਨੇ, ਉਹਨਾਂ ਸਾਰੀਆਂ ਦਾ ਜ਼ਿਕਰ ਹੁੰਦਾ ਹੈ ਉਸ ਸਾਡੇ ਰੀਤੀ ਫਲਸਫੇ ਦੇ ਵਿੱਚ। ਯਾਨੀ ਕਿ ਉਹਨਾਂ ਨੇ ਫਲਸਫੀਆਂ ਨੇ, ਸੂਫੀਆਂ ਨੇ, ਗੁਰੂਆਂ ਨੇ ਔਰ ਜਿੰਨੇ ਵੀ ਜੋਗੀ ਸਨ ਉਹਨਾਂ ਸਾਰਿਆਂ ਨੇ ਇਹ ਤੱਤ ਕੱਢਿਆ ਹੁੰਦਾ ਸੀ। ਫਲਸਫਾ ਜਿਹੜੀ ਯਾਨੀ ਕਿ ਜ਼ਿੰਦਗੀ ਦੇ ਹਰ ਪਹਿਲੂ ਦਾ ਜਿਹੜਾ ਤੱਤ ਕੱਢਿਆ ਹੈ ਉਹ ਫਲਸਫਾ ਹੈ। ਔਰ ਜ਼ਿੰਦਗੀ ਦੇ ਹਰ ਪਹਿਲੂ ਦਾ ਹੀ ਤੱਤ ਉਹਨਾਂ ਨੇ ਕੱਢਿਆ। ਤੁਸੀਂ ਜਦੋਂ ਤੇ ਕੋਲੋਨਾਈਜ਼ ਜੇ, ਯਾਨੀ ਕਿ ਅੱਜ ਤੱਕ ਪੰਜਾਬ 176 ਸਾਲ ਤੋਂ ਕੋਲੋਨਾਈਜ਼ ਹੈ। ਇਸ ਵਾਸਤੇ ਕੋਲੋਨਾਈਜ਼ ਹੈ ਕਿ ਅੰਗਰੇਜ਼ਾਂ ਨੇ ਨਾ ਸਿਰਫ ਸਾਡੇ ਵਸੀਲਿਆਂ 'ਤੇ ਕਬਜ਼ਾ ਕੀਤਾ ਹੋਇਆ ਸੀ, ਬਲਕਿ ਵਸੀਲਿਆਂ 'ਤੇ ਕਬਜ਼ਾ ਰਹਿੰਦਾ ਹੀ ਉਸ ਸੂਰਤ ਵਿੱਚ ਹੈ ਕਿ ਜਦੋਂ ਤੁਹਾਡੀ ਫਿਕਰ ਨੂੰ ਕੰਟਰੋਲ ਕਰਨ, ਤੁਹਾਡੀ ਸੋਚ ਨੂੰ ਕੰਟਰੋਲ ਕਰਨ। ਤੁਹਾਡੀ ਸੋਚ ਨੂੰ ਕੰਟਰੋਲ ਕੀਤਾ ਉਹਨਾਂ ਨੇ ਉਰਦੂ ਦੇ ਰਾਹੀਂ, ਠੀਕ ਹੈ ਨਾ ਜੀ। ਉਰਦੂ ਨੇ ਉਹਨੂੰ ਮਿਸਾਲ ਦੇ ਤੌਰ 'ਤੇ ਬਾਬਾਏ ਉਰਦੂ ਜਿਹੜੇ ਸਨ ਉਹਨਾਂ ਨੇ ਇੱਕ ਡਿਕਸ਼ਨਰੀ ਬਣਾਈ ਅਤੇ ਉਹਦੇ ਵਿੱਚ ਉਹਨਾਂ ਨੇ ਕੀਤਾ ਜੀ ਕਿ ਸੈਕੂਲਰਿਜ਼ਮ ਦਾ ਮਤਲਬ ਲਾਦੀਨੀਅਤ ਹੈ। ਅਸੀਂ 5000 ਸਾਲ ਸੈਕੂਲਰ ਰਵੱਈਆਂ ਨਾਲ ਜ਼ਿੰਦਗੀ ਗੁਜ਼ਾਰੀ ਹੈ, ਇੱਕ ਦੂਸਰੇ ਦੇ ਇੱਜ਼ਤ ਆਦਰ ਮਾਣ ਕੀਤਾ ਇੱਕ ਦੂਜੇ ਦੇ ਮਜ਼ਹਬ ਦਾ। ਅਸੀਂ ਕੋਈ ਵੰਡ ਨਹੀਂ ਕੀਤੀ, ਕੋਈ ਫਰਕ ਨਹੀਂ ਕੀਤਾ। ਲੇਕਿਨ ਉਰਦੂ ਨੇ ਸਾਨੂੰ ਕੀ ਦੱਸਿਆ ਹੈ ਕਿ ਸੈਕੂਲਰਿਜ਼ਮ ਦਾ ਮਤਲਬ ਲਾਦੀਨੀਅਤ ਹੈ।
ਇਹ ਜਿਹੜੀ ਸੀ ਸਾਡੀ ਜ਼ਿਹਨੀ ਕੋਲੋਨਾਈਜੇਸ਼ਨ, ਜਿਹੜੀ ਫਿਕਰੀ ਕੋਲੋਨਾਈਜੇਸ਼ਨ ਹੈ, ਜਿਹੜੀ ਕਿ ਉਰਦੂ ਦੇ ਰਾਹੀਂ ਉਹਨਾਂ ਨੇ ਕੀਤੀ ਹੈ, ਉਹਦੇ ਨਾਲ ਅਸੀਂ ਕੀ ਹੋਇਆ ਕਿ ਅਸੀਂ ਆਪਣੀ ਤਾਰੀਖ ਤੋਂ ਵਿਛੜ ਗਏ, ਸਾਡੀ ਤਾਰੀਖ ਤੋਂ ਵੱਖਰੇ ਕਰਤਾ ਹੈ। ਸਾਡੇ ਜਿਹੜੇ ਨੇ ਪੁਰਖੇ ਉਹ ਕੀ ਸੋਚਦੇ ਸਨ, ਉਹਨਾਂ ਨੇ ਜ਼ਿੰਦਗੀ ਦੇ ਜਿਹੜੇ ਤੱਤ ਨੇ ਉਹ ਕਿਵੇਂ ਕੱਢੇ ਹੋਏ ਸਨ, ਅਸੀਂ ਉਹਨਾਂ ਦੇ ਉੱਤੋਂ ਨਿਕਲ ਗਏ। ਸਾਨੂੰ ਜਿਹੜਾ ਨੇ ਜਿਹੜੀ ਜਦੋਂ ਤੱਕ ਤੁਸੀਂ ਆਪਣੀ ਜ਼ਬਾਨ ਨੂੰ, ਆਪਣੀ ਬੋਲੀ ਨੂੰ, ਔਰ ਇਹ ਨਹੀਂ ਤੁਸੀਂ ਸਮਝਦੇ ਕਿ ਬਾਬਾ ਫਰੀਦ ਜਿਹੜੇ ਨੇ ਜਾਂ ਜਿਹੜਾ ਸੂਫੀ ਚਿਸ਼ਤੀਆ ਸਿਲਸਿਲਾ, ਜਿਵੇਂ ਤੁਸੀਂ ਬਾਬਾ ਜੀ ਦੀ ਗੱਲ ਕੀਤੀ ਹੈ ਕਿ ਬਾਬਾ ਫਰੀਦ ਜਿਹੜੇ ਨੇ ਉਹ ਅਰਬੀ ਔਰ ਫਾਰਸੀ ਦੇ ਬਹੁਤ ਵੱਡੇ ਆਲਮ ਸਨ, ਔਰ ਉਹਨਾਂ ਦੀ ਮਸ਼ਹੂਰੀ ਵੀ ਅਰਬੀ ਫਾਰਸੀ ਦੇ ਆਲਮ ਹੋਣ ਕਰਕੇ ਸੀ, ਲੇਕਿਨ ਉਹਨਾਂ ਨੇ ਪੰਜਾਬੀ ਦੇ ਵਿੱਚ ਜਿਹੜੀ ਇਹ ਸ਼ਾਇਰੀ ਉਹ ਕਿਉਂ ਕੀਤੀ, ਜਾਂ ਪੰਜਾਬੀ ਦੇ ਵਿੱਚ ਉਹਨਾਂ ਦੀ ਇਹ ਸਾਰੀ ਦੀ ਸਾਰੀ ਕਿਉਂ? ਇਹਦਾ ਮਤਲਬ ਇਹ ਹੈਗਾ ਕਿ ਉਹ ਦਰਬਾਰ ਨਾਲ ਜੁੜੇ ਹੋਏ ਨਹੀਂ ਸਨ, ਉਹ ਲੁਕਾਈ ਦੇ ਨਾਲ ਜੁੜੇ ਹੋਏ ਸਨ। ਲੋਕਾਂ ਨੂੰ ਉਹ ਦੱਸਣਾ ਚਾਹੁੰਦੇ ਸਨ ਕਿ ਉਹਨਾਂ ਨੇ ਲੋਕਾਂ ਨੂੰ ਹੀ ਸਮਝਾਇਆ, ਉਹਨਾਂ ਦਾ ਮੁਖਾਤਬ ਲੋਕ ਸਨ। ਉਹਨਾਂ ਨੇ ਜਿਹੜਾ ਕੁਛ ਮਤਲਬ ਹੈ ਕਿ ਜੋ ਕੁਛ ਆਪਣੇ ਸ਼ਲੋਕਾਂ ਦੇ ਵਿੱਚ ਕਿਹਾ ਉਹ ਬੁਨਿਆਦੀ ਤੌਰ 'ਤੇ ਫਲਸਫਾ ਹੈ। ਤੁਸੀਂ ਹੁਣ ਮਿਸਾਲ ਦੇ ਤੌਰ 'ਤੇ ਅਗਰ ਤੁਸੀਂ ਫਲਸਫੇ ਦੀ ਕੋਈ ਵੀ ਕਿਤਾਬ ਪੜ੍ਹ ਲਓ, ਫਲਸਫੇ ਦੀ ਕਿਸੇ ਵੀ ਕਿਤਾਬ ਦੇ ਵਿੱਚ ਜਦੋਂ ਐਵੋਲੂਸ਼ਨ ਦਾ ਜਾਂ ਇਰਤਕਾ ਦਾ ਜ਼ਿਕਰ ਹੋਇਆ ਕਿ ਦੁਨੀਆ ਜਿਹੜੀ ਹੈ ਨਾ ਜੀ, ਇਹ ਤਬਦੀਲੀ ਇੱਥੇ ਮੁਸਲਸਲ ਹੋ ਰਹੀ ਹੈ ਅਤੇ ਦੁਨੀਆ ਇੱਕ ਸਥਿਰ ਨਹੀਂ ਹੈ, ਜਾਮਦ ਨਹੀਂ ਹੈ, ਜਦੋਂ ਤੁਸੀਂ ਉਹ ਪੜ੍ਹੋਗੇ ਇੰਗਲਿਸ਼ ਲਿਟਰੇਚਰ, ਜਦੋਂ ਤੁਸੀਂ ਜਾਂ ਬਰਤਾਨੀਆ ਦਾ ਜਾਂ ਫਲਸਫੇ ਦੀ ਕਿਤਾਬ ਪੜ੍ਹੋਗੇ ਤੇ ਤੁਹਾਨੂੰ ਇਹ ਦੱਸਣਗੇ ਕਿ ਜਨਾਬ ਜਿਹੜਾ ਹੈਰਾਕਲਾਈਟਸ ਹੈਗਾ ਸੀ, ਯਾਨੀ ਕਿ ਉਹ ਦੱਸਣਗੇ ਕਿ ਜਿਹੜਾ ਹੈਰਾਕਲਾਈਟਸ ਸੀ ਉਹਨੇ ਕਿਹਾ ਸੀ ਵੀ ਇੱਕ ਦਰਿਆ ਦੇ ਵਿੱਚ ਤੁਸੀਂ 2 ਵਾਰੀ ਕਦਮ ਨਹੀਂ ਰੱਖ ਸਕਦੇ, ਇਸ ਵਾਸਤੇ ਕਿ ਹਰ ਵਾਰੀ ਨਵਾਂ ਪਾਣੀ ਆਉਂਦਾ ਉਹਦੇ ਵਿੱਚ। ਅਤੇ ਇਸ ਤੋਂ ਉਹਨਾਂ ਨੇ ਨਤੀਜਾ ਅਖਜ਼ ਕੀਤਾ ਕਿ ਜਨਾਬ ਜਿਹੜੀ ਦੁਨੀਆ ਦੇ ਅੰਦਰ, ਦੁਨੀਆ ਸਥਿਰ ਨਹੀਂ, ਦੁਨੀਆ ਜਾਮਦ ਨਹੀਂ, ਬਲਕਿ ਇਸ ਦੇ ਉੱਤੇ ਹਰ ਵਕਤ ਹਰ ਲਮੇ ਤਬਦੀਲ ਹੁੰਦੀ ਹੈ ਔਰ ਅੱਗੇ ਵੱਧਦੀ ਰਹਿੰਦੀ। ਲੇਕਿਨ ਜਦੋਂ ਬਾਬਾ ਫਰੀਦ ਇਹ ਕਹਿਣ ਕਿ ਚੱਲ ਚੱਲ ਗਈਆਂ ਪੱਖੀਆਂ ਜਿਨ੍ਹਾਂ ਵਸਾਏ ਤਲ, ਉਹਦੇ 'ਚੋਂ ਅਸੀਂ ਨਹੀਂ ਅਖਜ਼ ਕਰ ਸਕਦੇ ਕਿ ਬਾਬਾ ਫਰੀਦ ਵੀ ਜਿਹੜੇ ਨੇ ਉਹਨਾਂ ਨੇ ਇੱਕ ਜਿਹੜਾ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਇਹ ਦੁਨੀਆ ਜਿਹੜੀ ਹੈ ਉਹ ਸਥਿਰ ਨਹੀਂ, ਰੁਕੀ ਹੋਈ ਨਹੀਂ, ਰੁੱਤ ਫਿਰੀ ਵਨ ਕੰਬਿਆ, ਅਸੀਂ ਉੱਥੋਂ ਇਹ ਅਖਜ਼ ਨਹੀਂ ਕਰ ਸਕਦੇ। ਯਾਨੀ ਕਿ ਤੁਸੀਂ ਹੈਰਾਕਲਾਈਟਸ ਦੇ ਇੱਕ ਫਿਕਰੇ ਤੋਂ ਇਹ ਅਖਜ਼ ਕਰ ਲੈਂਦੇ ਜੇ ਕਿ ਜਨਾਬ ਦੁਨੀਆ ਜਿਹੜੀ ਹੈ ਨਾ ਜੀ ਉਹ ਐਵੋਲੂਸ਼ਨ ਵਿੱਚ ਜਾ ਰਹੀ ਹੈ, ਦੁਨੀਆ ਜਿਹੜੀ ਉਹ ਤਬਦੀਲੀਆਂ ਦੇ ਅਮਲ 'ਚੋਂ ਗੁਜ਼ਰ ਰਹੀ ਹੈ। ਲੰਮੀ ਲੰਮੀ ਨਦੀ ਵਹੇ ਕਦੀ ਕੇਰੇ ਹੇਤ, ਯਾਨੀ ਕਿ ਦੁਨੀਆ ਜਿਹੜੀ ਹੈ ਜਿਵੇਂ ਘੜੀ ਦੀ ਸੂਈ ਟਿਕ ਟਿਕ ਕਰਕੇ ਅੱਗੇ ਵੱਧਦੀ ਜਾਂਦੀ ਹੈ, ਉਹਨੂੰ ਨਦੀ ਨਾਲ ਵਕਤ ਨੂੰ ਮਿਸਾਲ ਦਿੱਤੀ ਉਹਨਾਂ ਨੇ। ਕਦੀ ਕੇਰੇ ਹੇਤ ਮਤਲਬ ਉਹਨਾਂ ਕਹਿੰਦੇ ਨੇ ਵੀ ਦੁਨੀਆ ਜਿਹੜੀ ਉਹ ਬਦਲਦੀ ਜਾਂਦੀ ਹੈ, ਇੱਕ ਵਹਿਣ ਹੈ, ਟੁਰਿਆ ਜਾਂਦਾ ਹੈ, ਔਰ ਜਿਹੜੀਆਂ ਖੰਮਾਂ ਨੇ ਉਹਦੀਆਂ ਕੰਧੀ ਕੇਰੇ ਹੇਤ ਉਹ ਡਿੱਗਦੀਆਂ ਜਾਂਦੀਆਂ ਨੇ ਅਤੇ ਤਬਦੀਲੀਆਂ ਦਾ ਅਮਲ ਨਾਲ ਜੁੜਿਆ ਹੈ, ਯਾਨੀ ਕਿ ਵਕਤ ਦੇ ਨਾਲ ਨਾਲ ਤਬਦੀਲੀਆਂ ਹੁੰਦੀਆਂ ਜਾਂਦੀਆਂ ਅਤੇ ਅੱਗੇ ਚਲੇ ਜਾਂਦਾ ਹੈ। ਇਸੇ ਤਰੀਕੇ ਨਾਲ ਅਸੀਂ ਵੈਸੇ ਤਾਂ ਕੋਈ ਹੋਰ ਅਗਰ ਗੱਲ ਕਰ ਦੇਵੇ, ਯਾਨੀ ਕਿ ਅਗਰ ਉਹ ਕਹੇ ਜਨਾਬ ਕਿ ਕੋਈ ਚੀਜ਼ ਜਿਹੜੀ ਜਿੰਦੀ ਯੂਟੀਲਿਟੀ ਜ਼ਿਆਦਾ ਹੈ ਅਤੇ ਜਿੰਦਾ ਇਸਤੇਮਾਲ ਜਿਹੜਾ ਨਾ ਜੀ ਉਹ ਜ਼ਿਆਦਾ ਹੈ, ਉਸ ਚੀਜ਼ ਨੂੰ ਉਹਨੂੰ ਫਾਇਦੇਮੰਦ ਹੋਣੀ ਚਾਹੀਦੀ ਹੈ। ਉੱਥੋਂ ਅਸੀਂ ਇੱਕ ਯੂਟੀਲੀਟੇਰੀਅਨ ਦਾ ਨਜ਼ਰੀਆ, ਯੂਟੀਲੀਟੇਰੀਅਨਿਜ਼ਮ ਦਾ ਨਜ਼ਰੀਆ ਲੈ ਲੈਂਦੇ ਹਾਂ ਕਿ ਜਨਾਬ ਕਿ ਯੂਟੀਲੀਟੇਰੀਅਨ ਜਿਹੜਾ ਨਹੀਂ ਜਿੱਦਾਂ ਅੰਗਰੇਜ਼ਾਂ ਨੇ ਦਿੱਤਾ ਨਜ਼ਰੀਆ। ਲੇਕਿਨ ਅਗਰ ਬਾਬਾ ਫਰੀਦ ਇਹ ਕਹਿਣ ਕਿ ਸੋਈ ਸਰੋਵਰ ਡੁੱਢ ਲਿਓ ਜਿੱਥੇ ਲੱਭੀ ਵੱਥ, ਯਾਨੀ ਕਿ ਉਹ ਪਾਣੀ ਦਾ, ਪਾਕ ਪਾਣੀ ਦਾ ਉਹ ਸਰਚਸ਼ਮਾ ਲੱਭੋ ਜਿੱਥੇ ਤੁਹਾਨੂੰ ਮੋਤੀ ਲੱਭੇ, ਠੀਕ ਹੈ ਨਾ ਜੀ। ਚਿੱਕੜ ਡੂੰਡੇ ਕਿਆ ਹੋਇਆ ਜੀ, ਚਿੱਕੜ ਡੁੱਬੇ ਹੱਥ, ਯਾਨੀ ਕਿ ਜੋ ਕਹਿੰਦੇ ਨੇ ਵੀ ਜਿਹੜਾ ਛੱਪੜ ਡੂੰਡੇ ਕਿਆ ਹੋਏ ਜਿੱਥੋਂ ਜਿੱਥੇ ਯਾਨੀ ਕਿ ਉਹ ਇੱਕ ਵਾਰੀ ਦੁਬਾਰਾ ਜਿਹੜਾ ਜੀ ਮੈਂ ਸ਼ੇਰ ਨੂੰ ਪੜ੍ਹਨਾ ਚਾਹੁੰਦਾ ਕਿ ਸੋਈ ਸਰੋਵਰ ਢੂੰਡ ਲਿਓ ਜਿੱਥੋਂ ਲੱਭੀ ਵੱਥ, ਛੱਪੜ ਡੂੰਡੇ ਕਿਆ ਹੋਏ ਚਿੱਕੜ ਡੁੱਬੇ ਹੱਥ, ਯਾਨੀ ਕਿ ਉਹ ਕਹਿੰਦੇ ਨੇ ਵੀ ਤੁਸੀਂ ਉਹੀ ਯਾਨੀ ਕਿ ਕੰਮ ਕਰੋ, ਉਹੀ ਸਰੋਵਰ ਲੱਭੋ, ਪਾਕ ਪਾਣੀ ਦਾ ਸਰਚਸ਼ਮਾ ਲੱਭੋ ਜਿਹਦੇ ਵਿੱਚ ਤੁਹਾਨੂੰ ਮੋਤੀ ਲੱਭੇ, ਨਾ ਕਿ ਤੁਸੀਂ ਛੱਪੜ ਲੱਭੋ ਜਿਹਦੇ ਵਿੱਚ ਕਿ ਤੁਹਾਡੇ ਹੱਥ ਵੀ ਖਰਾਬ ਹੋ ਜਾਣ। ਯਾਨੀ ਕਿ ਅਗਰ ਕੋਈ ਅੰਗਰੇਜ਼ ਇਹ ਗੱਲ ਕਰੇ ਤੇ ਜਦੋਂ ਕੋਈ ਅਗਰ ਅੰਗਰੇਜ਼ ਕਿਸੇ ਦਾ ਇੱਕ ਫਿਕਰਾ ਹੋਵੇ ਤੇ ਉਹਦੇ ਵਿੱਚੋਂ ਤਾਂ ਤੁਸੀਂ ਅਖਜ਼ ਕਰ ਲੈਂਦੇ ਜੇ ਕਿ ਯੂਟੀਲੀਟੇਰੀਅਨਿਜ਼ਮ ਹੈ। ਲੇਕਿਨ ਅਗਰ ਤੁਸੀਂ ਇਹ ਯਾਨੀ ਕਿ ਬਾਬਾ ਫਰੀਦ ਜਾਂ ਕੋਈ ਸੂਫੀ ਇਹ ਗੱਲ ਕਰੇ ਤੇ ਉਹ ਸਮਝਿਆ ਜਾਂਦਾ ਹੈ ਕਿ ਜਨਾਬ ਇਹ ਤਾਂ ਇਹਨਾਂ ਦਾ ਤਾਂ ਇਸ ਜ਼ਿੰਦਗੀ ਨਾਲ ਤਲਕ ਨਹੀਂ, ਇਹਦਾ ਅਗਲੀ ਤਰ੍ਹਾਂ ਨਾਲ ਤਲਕ ਹੈ। ਬੁਨਿਆਦੀ ਤੌਰ 'ਤੇ ਜਿਹੜਾ ਸੂਫੀ ਹੈ ਯਾਨੀ ਕਿ ਤੁਹਾਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਜਦੋਂ ਤੱਕ ਪੰਜਾਬੀ ਕੌਮ ਦਾ ਕਨਸੈਪਟ ਨਹੀਂ ਸਮਝਦੇ ਕਿ ਪੰਜਾਬੀ ਕੌਮ ਜਿਹੜੀ ਹੈ ਉਹ ਇੱਕ ਹੈ, ਭਾਵੇਂ ਉਹਦੇ 'ਚ 20 ਮਜ਼ਹਬ ਪੁੰਗਰਿਆਨ ਹੋਰ, ਉਦੋਂ ਤੱਕ ਤੁਸੀਂ ਸੂਫੀ ਨੂੰ, ਗੁਰੂ ਨੂੰ ਔਰ ਜੋਗੀ ਨੂੰ ਇਹਨਾਂ ਨੂੰ ਵੰਡ ਕਰਦੇ ਰਹੋਗੇ। ਤੁਹਾਨੂੰ ਸਭ ਨਾਲੋਂ ਪਹਿਲੇ ਸਮਝਣਾ ਪਏਗਾ ਕਿ ਪੰਜਾਬੀ ਜਿਹੜੀ ਹੈ, ਪੰਜਾਬੀ ਇੱਕ ਕੌਮ ਹੈ ਔਰ ਇਹ ਜਿਹੜੀ ਵੰਡ ਕੀਤੀ ਹੈ ਕਲੋਨੀਅਲ ਵੰਡ ਹੈ, ਯਾਨੀ ਕਿ ਅੰਗਰੇਜ਼ਾਂ ਦੇ ਜ਼ਮਾਨੇ ਤੋਂ ਬਾਅਦ ਇਹ ਵੰਡ ਸ਼ੁਰੂ ਹੋਈ ਹੈ ਕਿ ਜਨਾਬ ਇਹ ਗੁਰੂ ਹੈ ਅਤੇ ਸੂਫੀ ਹੈ ਅਤੇ ਜਿਹੜਾ ਜੀ ਇਹਨਾਂ ਦੀ ਵੰਡ ਸ਼ੁਰੂ। ਨੰਬਰ 2 ਕਿ ਜਦੋਂ ਤੱਕ ਅਸੀਂ ਆਪਣੇ ਆਪ ਨੂੰ ਡੀਕੋਲੋਨਾਈਜ਼, ਸਾਡਾ ਜ਼ਿਹਨ ਦੇ ਅੰਦਰ ਅਸੀਂ
ਅੰਗਰੇਜ਼ਾਂ ਦੀ ਨਜ਼ਰ ਨਾਲ, ਯਾਨੀ ਕਿ ਉਹਨਾਂ ਨੇ ਸਾਨੂੰ ਜਿਹੜੇ ਲਿਟਰੇਚਰ ਪੜ੍ਹਾਇਆ ਹੈ, ਅਸੀਂ ਉਹਦੀ ਨਜ਼ਰ ਨਾਲ ਆਪਣੇ ਆਪ ਨੂੰ ਵੇਖਦੇ ਹਾਂ। ਯਾਨੀ ਕਿ ਅਸੀਂ ਸਮਝਦੇ ਹਾਂ ਕਿ ਨਾ ਸਾਡੀ ਤਾਰੀਖ ਹੈ, ਉਹਨਾਂ ਨੇ ਸਾਨੂੰ ਦੱਸਿਆ ਕਿ ਤੁਹਾਡੀ ਨਾ ਕੋਈ ਤਾਰੀਖ ਹੈ, ਨਾ ਕੋਈ ਤੁਹਾਡਾ ਫਲਸਫਾ ਹੈ, ਨਾ ਕੋਈ ਤੁਹਾਡੀ ਮੋਰੈਲਿਟੀ ਹੈ। ਸਾਰਾ ਕੁਛ ਹੀ ਜਿਹੜਾ ਹੈ ਜੀ ਉੱਚੀਆਂ ਕੌਮਾਂ ਦਾ ਤੇ ਕਾਬਜ਼ਾਂ ਦਾ ਹੈ। ਇਸ ਵਾਸਤੇ ਸਾਨੂੰ ਰੀਕੋਲੋਨਾਈਜ਼ ਕਰਨਾ ਪਏਗਾ, ਇਹ ਸਮਝਣ ਵਾਸਤੇ ਕਿ ਅਸੀਂ ਹੈਗੇ ਕੀ ਹਾਂ ਤੇ ਸਾਡੇ ਸੂਫੀਆਂ ਦੇ ਬੁਨਿਆਦੀ ਤੌਰ ਤੇ ਉਹ ਫਲਸਫੀ ਨੇ। ਬਹੁਤ ਧੰਨਵਾਦ ਜੀ ਖਾਲਸਾ ਸਾਹਿਬ। ਮੈਂ ਤੁਸੀਂ ਸਾਰੇ ਹੀ ਸਾਡੇ ਮਾਣਯੋਗ ਹਨ, ਸੋ ਅਗਰ ਆਪ ਹੀ ਵੇਲੇ ਨੂੰ ਇਖਤਸਾਰ ਨਾਲ ਇਸਤੇਮਾਲ ਕਰੋਗੇ ਤੇ ਬਹੁਤ ਬਹੁਤ ਧੰਨਵਾਦੀ ਹੋਵਾਂਗਾ। ਮੇਰਾ ਇਕਬਾਲ ਕੈਸਰ ਜੀ ਕੋਲੋਂ ਜੀ ਸਵਾਲ ਹੈ ਕਿ ਤੁਸੀਂ ਸਾਰੀ ਜ਼ਿੰਦਗੀ ਕਦੀ ਨਾਥ ਜੋਗੀ ਬਣਦੇ ਰਹੇ, ਕਦੀ ਕਬੀਰੀ ਬਣਦੇ ਰਹੇ, ਕਦੀ ਕੁਛ ਹੋਰ ਵੀ ਬਣਦੇ ਰਹੇ, ਤੇ ਇੱਕ ਯੂਨੀਵਰਸਿਟੀ ਵੀ ਕਾਇਮ ਕਰ ਛੱਡੀ ਖੋਜਗੜ੍ਹ, ਜਿਹੜੀ ਬਿਲਕੁਲ ਹੂਬਹੂ ਅਸ਼ੋਕਾ ਦੇ ਦੌਰ ਵਰਗੀ ਜਾਂ ਨਾਥਾਂ ਦੇ ਜੋਗੀਆਂ ਦੀ ਵਰਗੀ ਸੀ, ਜਿਹੜੀ ਕਿ ਜੇਹਲਮ ਦੇ ਲਾਗੇ ਕਾਇਮ ਸੀ। ਅਜੋਕੇ ਵੇਲੇ ਉਹ ਕਿਸ ਕਿਸਮ ਦਾ ਕੰਮ ਕਰ ਰਹੀ ਹੈ? ਖੋਜਗੜ੍ਹ ਬਾਰੇ ਕੁਝ ਦੱਸੋ ਜੀ। ਇੱਕ ਮਿੰਟ ਜ਼ਰਾ, ਮੈਂ ਜ਼ਰਾ ਦਰਖਾਸਤ ਕਰਨਾ ਚਾਹੁੰਦੀ ਹਾਂ ਕਿ ਬੜਾ ਹੀ ਅਹਿਮ ਸਵਾਲ ਹੈ ਔਰ ਪਲੀਜ਼ ਤੁਸੀਂ ਬਹਿ ਕੇ ਸੁਣੋ ਔਰ ਬਾਰ-ਬਾਰ ਉੱਪਰ ਥੱਲੇ ਨਾ ਜਾਓ, ਮਿਹਰਬਾਨੀ। ਲਓ ਜੀ, ਬਿਸਮਿਲ੍ਲਾ। ਵੀਰ ਜੀ, ਜਿੱਥੇ ਵੀ ਜਗ੍ਹਾ ਮਿਲਦੀ ਉੱਥੇ ਬੈਠ ਜਾਓ, ਕੋਈ ਨਹੀਂ, ਬੈਠ ਜਾਓ, 5 ਮਿੰਟ ਬਾਅਦ ਹੈ ਜੀ। ਦੋਸਤੋ, ਬਹੁਤ ਸ਼ੁਕਰੀਆ ਕਲਿਆਣ ਸਾਹਿਬ, ਔਰ ਮੈਨੂੰ ਇੰਨੇ ਸਾਰੇ ਵੱਡੇ ਵੱਡੇ ਬੰਦਿਆਂ 'ਚ ਪਾ ਕੇ ਤੇ ਤੁਸੀਂ ਮੈਨੂੰ ਸਵਾਲ ਪੁੱਛਿਆ। ਜਿੱਥੋਂ ਤੱਕ ਪੰਜਾਬੀ ਖੋਜਗੜ੍ਹ ਦੀ ਗੱਲ ਹੈ, ਉਹ ਤਾਂ ਸਾਡਾ ਇੱਕੋ ਹੀ ਹੈ ਕਿ ਅਸੀਂ ਪੰਜਾਬ ਨੇ ਜੋ ਕੁਝ ਖੱਟੀ ਵੱਟੀ ਹੈ ਉਹਨੂੰ ਕਿਸੇ ਵੀ ਰੂਪ 'ਚ ਸਾਂਭ ਲਈਏ, ਉਹਦੀ ਸੇਵਾ ਸੰਭਾਲ ਕਰ ਲਈਏ ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਪਹੁੰਚਾ ਸਕੀਏ। ਸੋ 25 ਸਾਲ ਤੋਂ ਮੇਰਾ ਅਦਾਰਾ ਜਿਹੜਾ, ਮੇਰਾ ਨਹੀਂ ਬਲਕਿ ਤੁਹਾਡਾ ਅਦਾਰਾ ਜਿਹੜਾ ਕੰਮ ਕਰ ਰਿਹਾ ਹੈ। ਅਸੀਂ ਕਿਤਾਬਾਂ ਇਕੱਠੀਆਂ ਕੀਤੀਆਂ ਨੇ, ਅਸੀਂ ਫਿਲਮ ਦੇ ਪੋਸਟਰ, ਹੋਰ ਬੜਾ ਕੁਝ ਇਕੱਠਾ ਕੀਤਾ ਹੈ, ਔਰ ਸਾਰਾ ਕੁਝ ਆਉਣ ਵਾਲੀਆਂ ਨਸਲਾਂ ਵਾਸਤੇ। ਅੱਜ ਕੱਲ੍ਹ ਅਸੀਂ ਜਿਹੜੀਆਂ ਕਿਤਾਬਾਂ ਨੇ ਸਾਡੀਆਂ, ਉਹਨਾਂ ਨੂੰ ਅਸੀਂ ਜਿਹੜਾ ਇਨਵੈਸਟ ਕਰ ਰਹੇ ਹਾਂ, ਉਹਨਾਂ ਦੀ ਡਿਜੀਟਲ ਵੀ ਉਹਨਾਂ ਨੂੰ ਕਰ ਰਹੇ ਹਾਂ। ਸੋ ਇਸ ਤਰ੍ਹਾਂ ਇੱਕ ਕੰਮ ਚੱਲਦਾ ਪਿਆ। ਜਿੱਥੋਂ ਤੱਕ ਹੈ ਗੱਲ ਕਦੇ ਜੋਗੀ ਬਣਨ ਦੀ, ਕਦੇ ਸੂਫੀ ਬਣਨ ਦੀ, ਕਦੇ ਨਹੀਂ। ਮੈਂ ਪਹਿਲੇ ਸਵਾਸ ਤੋਂ ਪੰਜਾਬੀ ਹਾਂ ਤੇ ਆਖਰੀ ਸਵਾਸ ਤੱਕ ਪੰਜਾਬੀ ਹੀ। ਬਹੁਤ ਗੱਲ ਜਿਹੜੀ ਹੈ ਉਹ ਹੈਗੀ ਹੈ ਕਿ ਪੰਜਾਬੀ ਜ਼ਬਾਨ ਜਾਂ ਪੰਜਾਬ ਦਾ ਲਿਟਰੇਚਰ ਜਿਹੜਾ, ਇਹਦਾ ਜਿਹੜਾ ਜਿੰਨਾ ਵੀ ਇਹਦਾ ਅਦਬ ਹੈ, ਉਹਦਾ ਮੁੱਢ, ਉਹਦੀ ਬੁਨਿਆਦ ਜਿਹੜੀ ਹੈ, ਉਹ ਸਭ ਤੋਂ ਪਹਿਲਾਂ ਸਾਨੂੰ ਪੰਜਾਬੀ ਦਾ ਜੋ ਲਿਖਿਆ ਮਿਲਦਾ ਹੈ ਜਾਂ ਅਸੀਂ ਉਹਨੂੰ ਲੱਭਿਆ ਹੈ, ਉਹ ਨਾਥਾ ਜੋਗੀਆਂ ਦਾ ਕਲਾਮ ਹੈ। ਸੋ ਅਸੀਂ ਸਭ ਤੋਂ ਪਹਿਲਾਂ ਨਾਥ ਜੋਗੀਆਂ ਦੇ ਉਸ ਕਲਾਮ ਨੂੰ ਆਪਣੇ ਮੁੱਢ ਸਮਝਦੇ ਹਾਂ। ਉਹ ਪੰਜਾਬੀ ਸਨ, ਉਹਨਾਂ ਨੇ ਪੰਜਾਬੀ 'ਚ ਗੱਲ ਕੀਤੀ, ਪੰਜਾਬ ਦੀ ਗੱਲ ਕੀਤੀ, ਔਰ ਉਸੇ ਰੀਤ ਨੂੰ ਲੈ ਕੇ ਹੀ ਅੱਗੇ ਸਾਡੇ ਸਾਰੇ ਸੂਫੀ ਚੱਲੇ। ਉਸ ਤੋਂ ਬਾਅਦ ਅਗਲਾ ਪੜਾਅ ਜਿਹੜਾ ਵੱਡਾ, ਉਹ ਸਾਡੇ ਕੋਲ ਬਾਬਾ ਫਰੀਦ ਜੀ ਦਾ ਹੈ। ਬਾਬਾ ਫਰੀਦ ਜੀ ਦੇ ਬਾਰੇ 'ਚ ਜੋ ਵਾਰਿਸ ਸ਼ਾਹ ਨੇ ਕਿਹਾ ਹੈ ਕਿ ਮਾਦੂਦ ਦਾ ਲਾਡਲਾ ਪੀਰ ਚਿਸ਼ਤੀ, ਸ਼ਕਰਗੰਜ ਮਸੂਦ ਭਰਪੂਰ ਹੈ ਜੀ, ਬਾਈਆਂ ਕੁਤਬਾਂ ਦੇ ਵਿੱਚ ਹੈ ਪੀਰ ਕਾਮਲ, ਉਹਦੀ ਆਜਜ਼ੀ ਜ਼ੋਦ ਮਨਜ਼ੂਰ ਹੈ ਜੀ। ਸ਼ਕਰਗੰਜ ਨੇ ਆਨ ਮਕਾਮ ਕੀਤਾ, ਦੁੱਖ ਦਰਦ ਪੰਜਾਬ ਦਾ ਦੂਰ ਹੈ ਜੀ। ਵਾਰਿਸ ਦੇ ਨਜ਼ਦੀਕ ਤੇ ਦੁੱਖ ਦਰਦ ਦੂਰ ਹੈ, ਪਰ ਅਸੀਂ ਆਪ ਦੁੱਖ ਤੇ ਦਰਦ ਪੈਦਾ ਕੀਤੇ ਔਰ ਅਜੇ ਤੱਕ ਕਰਦੇ ਜਾ ਰਹੇ ਹਾਂ, ਰੁਕੇ ਨਹੀਂ। ਅਸੀਂ ਉਹਦੇ 'ਚ ਜਿਹੜੀਆਂ ਤਰਮੀਮਾਂ ਤੇ ਲੱਗੇ ਹੋਏ ਆ, ਹਰ ਕਿਸਮ ਦੀਆਂ ਤਰਮੀਮਾਂ ਅਸੀਂ ਕੀਤੀ ਜਾ ਰਹੇ ਹਾਂ। ਔਰ ਇਹੀ ਦੁੱਖ ਦਰਦ ਜਿਹੜਾ ਹੈ, ਜੇ ਇਸੇ ਦੁੱਖ ਦਰਦ ਨੂੰ, ਪੰਜਾਬ ਦੇ ਇਸ ਦੁੱਖ ਦਰਦ ਨੂੰ ਅਸੀਂ ਦੂਰ ਕਰਨਾ ਚਾਹੁੰਦੇ ਹਾਂ, ਤੇ ਸਾਨੂੰ ਵੇਖਣਾ ਪਏਗਾ ਕਿ ਪੰਜਾਬ ਦੀ ਜਿਹੜੀ ਵੰਡ ਹੈ, ਲਿਟਰੇਰੀ ਜਾਂ ਅਦਬੀ ਜਿਹੜੀ ਤਾਰੀਖ ਹੈ, ਇੱਕ ਪਾਸੇ ਨਾਥ ਜੋਗੀ ਨੇ, ਦੂਜੇ ਪਾਸੇ ਮੁਸਲਿਮ ਸੂਫੀ ਨੇ। ਉਸ ਤੋਂ ਬਾਅਦ ਫਿਰ ਭਗਤ ਆਉਂਦੇ ਨੇ। ਭਗਤ ਕਬੀਰ ਜੀ ਭਾਵੇਂ ਪੰਜਾਬ 'ਚ ਨਹੀਂ ਸਨ, ਪਰ ਉਹਨਾਂ ਦੀ ਜਿਹੜੀ ਬੋਲੀ, ਉਹਨਾਂ ਦਾ ਜੋ ਕੁਝ ਵੀ ਹੈ, ਉਹ ਪੰਜਾਬੀਆਂ ਨੇ ਅਡੋਪਟ ਕੀਤਾ, ਮੰਨਿਆ, ਕਬੂਲ ਕੀਤਾ ਔਰ ਆਪਣੇ ਗ੍ਰੰਥ 'ਚ ਬਿਠਾ ਲਿਆ। ਇਸੇ ਤਰ੍ਹਾਂ ਭਗਤ ਪੀਪਾ ਜੀ, ਭਗਤ ਰਾਮਦਾਸ ਜੀ, ਬਾਕੀ ਬਹੁਤ ਸਾਰੇ ਭਗਤਾਂ ਦਾ ਕਲਾਮ
ਸਾਡੇ ਕੋਲ ਮੌਜੂਦ ਹੈ। ਅੱਗੇ ਅਸੀਂ ਚੱਲਦੇ ਹਾਂ, ਬਲਕਿ ਸਾਨੂੰ ਥੋੜ੍ਹਾ ਪਿੱਛੇ ਜਾਣਾ ਪਏਗਾ ਕਿ ਸਾਡੇ ਕੋਲ ਪੁਰਾਣੀ ਸੱਭਿਅਤਾ, ਪੁਰਾਣਾ ਜਿਹੜੀ ਸਾਡੇ ਵਿਰਸਾ ਹੈ, ਉਹ ਹੈ ਸਾਡੇ ਕੋਲ ਹੜੱਪਾ। ਕਿੱਡੀ ਸਵਾਦੀ ਗੱਲ ਹੈ ਕਿ ਹੜੱਪੇ ਦੇ ਵਿੱਚੋਂ ਹਰ ਤਰ੍ਹਾਂ ਦੇ ਨਿਸ਼ਾਨ ਮਿਲੇ ਨੇ। ਉੱਥੇ ਢੱਗਾ ਵੀ ਮਿਲਿਆ, ਜਿਹੜਾ ਪੰਜਾਬੀਆਂ ਨੂੰ ਢੱਗੇ ਦਾ ਖਿਤਾਬ ਦਿੱਤਾ ਗਿਆ, ਔਰ ਮੈਨੂੰ ਉਹਦੇ ਉੱਤੇ ਮਾਣ ਹੈ ਕਿ ਅਸੀਂ ਸਭ ਦਾ ਢਿੱਡ ਭਰ ਲਏ ਹਾਂ। ਤੋ ਪੰਜਾਬੀ ਉੱਥੋਂ ਢੱਗੇ ਦਾ ਨਿਸ਼ਾਨ ਤੇ ਮਿਲਿਆ ਹੈ, ਪਰ ਉੱਥੇ ਕਿਸੇ ਧਰਮ ਦਾ ਕੋਈ ਇਬਾਦਤਗਾਹ ਨਹੀਂ ਮਿਲੀ। ਇਹ ਪੰਜਾਬ ਦਾ ਮਾਣ ਹੈ ਕਿ ਉੱਥੇ ਟੈਕਸਲਾ ਦੇ ਵਿੱਚ ਜਿਹੜੀ ਹੈ ਆਪਣਾ ਹੜੱਪੇ ਦੇ ਵਿੱਚੋਂ ਸਾਨੂੰ ਕਿਸੇ ਮਜ਼ਹਬ ਦਾ ਕੋਈ ਨਿਸ਼ਾਨ ਨਹੀਂ ਮਿਲਿਆ। ਉੱਥੇ ਨਿਸ਼ਾਨ ਮਿਲੇ ਨੇ ਤੇ ਸਿਰਫ ਇਨਸਾਨੀਅਤ ਦੇ ਮਿਲੇ ਨੇ। ਇਹ ਸਾਡੀ ਰੀਤ ਹੈ, ਅਸੀਂ ਉਹਦੇ 'ਤੇ ਖਲੋਤੇ ਹੋਏ ਹਾਂ। ਅਤੇ ਜੇ ਅਸੀਂ ਇਸ ਤੋਂ ਅੱਗੇ ਚੱਲੀਏ ਕਿ ਬਾਬੇ ਫਰੀਦ ਤੋਂ ਬਾਅਦ ਅਗਲਾ ਪੜਾਅ ਜਿਹੜਾ ਬਾਬਾ ਨਾਨਕ ਹੈ। ਮੈਂ ਬੜਾ ਮਾਣ ਨਾਲ ਇਸ ਗੱਲ ਨੂੰ ਕਹਿਣਾ ਕਿ ਬਾਬੇ ਨਾਨਕ ਨੇ ਇਹ ਸਾਰੀ ਰੀਤ ਨੂੰ, ਬਲਕਿ ਇਹਨੂੰ ਇੰਝ ਸਮਝੋ ਕਿ ਦੁਨੀਆ 'ਚ ਜਿੰਨੇ ਵੀ ਮਜ਼ਹਬ ਆਏ, ਹਰ ਮਜ਼ਹਬ ਨੇ ਆਪਣੀ ਕਿਤਾਬ ਦਿੱਤੀ ਹੈ, ਹਰ ਮਜ਼ਹਬ ਨੇ ਆਪਣਾ ਇੱਕ ਰਸਤਾ ਦੱਸਿਆ ਹੈ, ਹਰ ਧਰਮ ਨੇ ਇੱਕ ਆਪਣੀ ਰੀਤ ਬਣਾਈ ਹੈ। ਪਰ ਬਾਬੇ ਨਾਨਕ ਨੇ, ਉਹ ਭਾਵੇਂ ਬਾਅਦ 'ਚ ਧਰਮ ਬਣ ਗਿਆ, ਲੇਕਿਨ ਬਾਬੇ ਨਾਨਕ ਨੇ ਉਸ ਗ੍ਰੰਥ ਨੂੰ ਪੰਜਾਬੀ ਗ੍ਰੰਥ ਕਰਕੇ ਲਿਖਿਆ, ਇਕੱਠਾ ਕੀਤਾ। ਉਹਦੇ 'ਚ ਪੂਰੇ ਹਿੰਦੁਸਤਾਨ ਦੀ ਐਂਥੋਲੋਜੀ ਹੈ, ਉਹਦੇ 'ਚ ਪੂਰਾ ਪੰਜਾਬ ਹੈ। ਜੇ ਉਹਦੇ 'ਚ 5 ਮੁਸਲਮਾਨ ਸੂਫੀ ਨੇ ਤੇ ਉਹਦੇ 'ਚ 7 ਜਿਹੜੇ ਨੇ ਹਿੰਦੂ ਭਗਤ ਵੀ ਬੈਠੇ ਹੋਏ ਨੇ, ਔਰ ਫਿਰ ਛੋਟੀਆਂ ਜ਼ਾਤਾਂ ਦੇ ਲੋਕਾਂ ਨੂੰ ਲਿਆ। ਕੋਈ ਲੁਹਾਰ ਹੈ, ਕੋਈ ਤਰਖਾਣ ਹੈ, ਕੋਈ ਮੋਚੀ ਹੈ, ਕੋਈ ਜਲਾਇਆ ਹੈ, ਉਹਨੇ ਸਾਰੇ ਉੱਥੇ ਇਕੱਠੇ ਕਰ ਦਿੱਤੇ। ਉਹਨੇ ਜ਼ਾਤ ਪਾਤ ਨੂੰ ਮਿਟਾ ਦਿੱਤਾ, ਔਰ ਉਸ ਤੋਂ ਬਾਅਦ ਉਹਨੇ ਕਿਹਾ ਕਿ ਇਹ ਗ੍ਰੰਥ ਹੈ ਪੰਜਾਬ ਦਾ। ਪੰਜਾਬ 'ਚ ਇੱਕੋ ਗ੍ਰੰਥ ਹੈ, ਔਰ ਉਸ ਗ੍ਰੰਥ ਦੇ ਅੰਦਰ ਸਾਰੇ ਧਰਮ, ਸਾਰੇ ਛੋਟੇ ਤੋਂ ਛੋਟੇ ਜ਼ਾਤਾਂ ਉਹਦੇ 'ਚ ਮੌਜੂਦ ਨੇ। ਔਰ ਇਹੀ ਉਸ ਗ੍ਰੰਥ ਦੀ ਵਡਿਆਈ ਹੈ ਕਿ ਪੰਜਾਬੀ, ਤੁਸੀਂ ਜੱਟ ਹੋ, ਮੋਚੀ ਹੋ, ਲੁਹਾਰ ਹੋ, ਤਰਖਾਣ ਹੋ, ਖੋਖਰ ਹੋ, ਪੱਟੀ ਹੋ, ਤੁਸੀਂ ਜੋ ਵੀ ਕੁਝ ਹੋ, ਫਾਬਿਹਾ ਬਹੁਤ ਚੰਗੀ ਗੱਲ ਹੈ, ਹੋਵੋ ਪੈ। ਪਰ ਜਦੋਂ ਤੱਕ ਤੁਸੀਂ ਪੰਜਾਬੀ ਨਹੀਂ ਬਣਦੇ, ਨਾ ਤੁਸੀਂ ਫਰੀਦ ਦੇ ਪੁੱਤਰ ਹੋ, ਨਾ ਨਾਨਕ ਦੇ ਪੁੱਤਰ ਹੋ, ਨਾ ਤੁਸੀਂ ਜੋਗੀਆਂ ਦੇ ਪੁੱਤਰ। ਬਹੁਤ ਅੱਛੇ ਸਰ, ਬਹੁਤ ਅੱਛੇ। ਤੁਸੀਂ ਅਗਰ ਕੁਝ ਹੋ, ਤੁਹਾਡੀ ਪਹਿਲੀ ਸ਼ਨਾਖਤ, ਸਾਡੀ ਪਹਿਲੀ ਸ਼ਨਾਖਤ ਪੰਜਾਬੀ ਹੋਣੀ ਚਾਹੀਦੀ ਹੈ, ਔਰ ਉਸੇ ਸ਼ਨਾਖਤ ਨੂੰ, ਉਸੇ ਸਿਆਲ ਨੂੰ ਲੈ ਕੇ ਸਾਨੂੰ ਚੱਲਣਾ ਚਾਹੀਦਾ ਹੈ। ਅਤੇ ਫਿਰ ਹੀ ਅਸੀਂ ਆਪਣੇ ਆਪ ਨੂੰ ਕਹਿ ਸਕਦੇ ਹਾਂ ਕਿ ਅਸੀਂ ਪੰਜਾਬੀ ਹਾਂ। ਇਹ ਗ੍ਰੰਥ ਸਾਡਾ ਹੈ, ਇਹ ਧਰਮ ਸਾਡੇ ਨੇ, ਇਹ ਫਰੀਦ ਸਾਡਾ ਹੈ, ਇਹ ਨਾਨਕ ਸਾਡਾ ਹੈ। ਇਹ ਜੈਨ, ਜਿਹੜੇ ਜੈਨ ਮਤ ਵਾਲੇ ਨੇ, ਉਹ ਵੀ ਤਾਂ ਇਸੇ ਧਰਤੀ 'ਤੇ ਨੇ ਨਾ। ਜੈਨੀ ਵੀ ਇੱਥੋਂ ਦੇ ਨੇ, ਸੂਫੀ ਸੰਤ ਵੀ ਇੱਥੋਂ ਦੇ ਨੇ, ਜੋਗੀ ਵੀ ਇੱਥੋਂ ਦੇ ਨੇ। ਸੋ ਪੰਜਾਬ ਇੱਕ ਰੰਗਦਾਰ, ਬਹੁ ਰੰਗੀ ਇੱਕ ਗੁਲਦਸਤਾ ਹੈ, ਔਰ ਉਹਦੇ 'ਚ ਸਾਰੇ ਮੌਜੂਦ ਨੇ। ਔਰ ਇਹਨਾਂ ਸਾਰਿਆਂ ਨੂੰ ਜੇ ਕਿਸੇ ਨੇ ਇਕੱਠਾ ਕੀਤਾ ਹੈ ਤੇ ਉਹ ਬਾਬੇ ਨਾਨਕ ਨੇ ਕੀਤਾ ਹੈ। ਅਤੇ ਮੈਂ ਉਹੀ ਬਾਬੇ ਨਾਨਕ ਦੀ ਗੱਲ ਕਰਾਂਗਾ ਕਿ ਧੰਨ ਲਿਖਾਰੀ ਨਾਨਕਾ ਜਿਸ ਨਾਮ ਲਿਖਾਇਆ ਸੱਚ। ਬਹੁਤ ਧੰਨਵਾਦ। ਡਾਕਟਰ ਜਗਤਾਰ ਸਿੰਘ ਜੀ, ਲੋਕ ਸਫ਼ਰ ਕਰਦੇ ਨੇ ਕਿ ਅਸੀਂ ਸੂਫੀਜ਼ਮ ਤੋਂ ਜਾਈਏ ਸਾਇੰਸ ਵੱਲ। ਸਾਡੀ ਅਜੋਕੀ ਨਸਲ ਪਾਗਲ ਹੋਈ ਪਈ ਹੈ, ਸਾਇੰਸ ਮਗਰ ਜਾ ਰਹੀ ਹੈ। ਤੁਸੀਂ ਸਾਇੰਸ ਤੋਂ ਵਾਪਸ ਵੇਦਾਂ, ਉਪਨਿਸ਼ਦਾਂ, ਰਸ਼ੀਆਂ, ਸਿੱਧਾ, ਜੋਗੀਆਂ ਤੋਂ ਗੁਰੂ ਗ੍ਰੰਥ ਸਾਹਿਬ ਤੱਕ ਦਾ ਸਫ਼ਰ ਕਰ ਰਹੇ ਹੋ। ਕੀ ਵਜ੍ਹਾ ਹੈ? ਇਸ ਸਫ਼ਰ ਬਾਰੇ ਆਪਣਾ ਕੁਝ ਦੱਸੋ ਜੀ। ਕਿਉਂਕਿ ਧਰਤੀ ਸਾਡੇ 3 ਗੁਰੂਆਂ ਦੀ, ਮਾਈਕ ਲੈ ਲਓ, ਤਿੰਨ ਗੁਰੂਆਂ ਦੀ, ਗੁਰੂ ਰਾਮਦਾਸ ਜੀ ਦੀ ਦਾ ਜਨਮ ਸਥਾਨ, ਬਾਬਾ ਨਾਨਕ ਦਾ ਜਨਮ ਸਥਾਨ ਤੇ 5ਵੇਂ ਪਾਤਸ਼ਾਹ ਦਾ ਸ਼ਹਾਦਤ ਸਥਾਨ ਆ। ਮੇਰਾ ਫਰਜ਼ ਬਣਦਾ ਕਿ ਇਸ ਧਰਤੀ ਨੂੰ ਮੈਂ ਸਿਰ ਝੁਕਾਵਾਂ। ਦੂਜਾ, ਮੈਂ ਸਿਰ ਝੁਕਾਉਣਾ ਕਿਉਂਕਿ ਮੈਂ ਸਾਇੰਸਦਾਨ ਰਿਹਾ,
ਇਸੇ ਧਰਤੀ ਨੇ ਸਾਇੰਸਦਾਨ ਪੈਦਾ ਕੀਤੇ ਨੇ। ਪਹਿਲਾ ਇਸਲਾਮ ਦਾ ਸਾਇੰਸਦਾਨ ਡਾਕਟਰ ਅਬਦੁਲ ਸਲਾਮ, ਉਹ ਤੁਹਾਡੇ ਝੰਗ ਪੈਦਾ ਕੀਤਾ। ਪਹਿਲਾ ਇਸਲਾਮਿਕ ਔਰ ਪਹਿਲਾ ਫਿਜ਼ਿਕਸ ਦੇ ਵਿੱਚ ਨੋਬਲ ਪ੍ਰਾਈਜ਼ ਇਸੇ ਧਰਤੀ ਤੋਂ ਮਿਲਿਆ। ਦੂਜਾ ਨੋਬਲ ਪ੍ਰਾਈਜ਼ ਕੈਮਿਸਟਰੀ 'ਚ ਜੋ ਮੇਰਾ ਸਬਜੈਕਟ ਆ ਮਿਲਿਆ ਜੈਨੇਟਿਕ ਕੋਡ 'ਚ ਆ, ਪਰ ਪੈਦਾ ਉਹ ਹੈ ਮਿਲਿਆ ਅਮਰੀਕਾ ਜਾ ਕੇ ਆ। ਇੱਥੇ ਪੜ੍ਹਾਈ ਯੂਨੀਵਰਸਿਟੀ ਆਫ ਲਾਹੌਰ ਹੈ ਜਿਹੜੀ ਪੰਜਾਬ ਯੂਨੀਵਰਸਿਟੀ, ਇੱਥੋਂ ਉਹਨੇ MSc ਆਰਗੈਨਿਕ ਕੈਮਿਸਟਰੀ ਕੀਤੀ ਆ। ਡਾਕਟਰ ਹਰਗੋਬਿੰਦ ਖੁਰਾਣਾ ਰਾਏਪੁਰ ਵਿਲੇਜ 'ਚ ਪੈਦਾ ਹੋਇਆ। ਉਹ ਕੈਮਿਸਟਰੀ ਦਾ ਔਰ ਜੈਨੇਟਿਕ ਕੋਡ 'ਤੇ ਜਿੱਥੇ ਇਸ ਵੇਲੇ ਸਾਇੰਸ ਕੀ ਕਰ ਰਹੀ ਹੈ ਕਿ ਨਕਲੀ ਮਨੁੱਖ ਬਣਾ ਲਈਏ, ਜੀਨਸ ਦੀ ਰਿਸਰਚ ਕੀਤੀ ਹੈ, ਬੜੀ ਵੱਡੀ ਰਿਸਰਚ ਆ, ਉਹ ਵੀ ਇਸੇ ਧਰਤੀ 'ਤੇ ਪੈਦਾ ਹੋਇਆ। ਤੀਜਾ ਸ਼ਾਇਦ ਤੁਹਾਨੂੰ ਪਤਾ ਨਾ ਹੋਵੇ, ਤੇ ਲਾਹੌਰ ਦੇ ਵਿੱਚ SV ਰਮਨ, ਜਿਹਨੂੰ ਰਮਨ ਇਫੈਕਟ ਦੇ ਨਾਲ ਫਿਜ਼ਿਕਸ ਪੜ੍ਹਾਇਆ ਜਾਂਦਾ, ਉਹ ਲਾਹੌਰ 'ਚ ਪੈਦਾ ਹੋਇਆ। ਇਸ ਧਰਤੀ ਨੂੰ ਮੈਨੂੰ ਮੇਰਾ ਮਨ ਕਰਦਾ ਕਿ ਮੈਂ ਨਮਸਕਾਰ ਕਰਾਂ। ਇਹ ਆਪਦੇ ਸਬਜੈਕਟ ਤੋਂ ਜੋ ਉਹਨਾਂ ਨੇ ਪੁੱਛਿਆ ਉਹ ਤੋਂ ਪਹਿਲਾਂ ਮੇਰਾ ਫਰਜ਼ ਸੀ। ਬਾਕੀ ਮੈਂ ਆਪਦੇ ਆਪ ਨੂੰ ਅਨਪੜ੍ਹ ਗੁੱਠਾ ਛਾਪ ਮਨੁੱਖ ਸਾਰੇ ਸਮਝਦੇ ਨੇ, ਅਤੇ ਮੈਂ ਵੀ ਉਹਦੀ ਮੈਂ ਤੁਹਾਨੂੰ ਐਕਸਪਲੇਨੇਸ਼ਨ ਦਿੱਤਾ ਕਿ ਅਸੀਂ ਗੂਠਾ ਛਾਪ ਕਿਉਂ ਆ। ਮਨੁੱਖ ਅਸੀਂ ਪਹਿਲਾਂ ਮੇਰੇ ਖਿਆਲ ਸਾਡੇ ਬਜ਼ੁਰਗ ਅੰਗੂਠਾ ਲਾਉਂਦੇ ਸੀ, ਸਾਈਨ ਨਹੀਂ ਕਰਨਾ ਆਉਂਦਾ ਸੀ ਸਾਨੂੰ। ਇਹ ਗੱਲ ਦਰੁਸਤ ਹੈ ਨਾ ਜੀ ਸਾਰੇ? ਅਤੇ ਲੱਗਦਾ ਹੈ ਕਿ ਅੰਗੂਠਾ ਅੱਜ ਵੀ ਲਾਈ ਜਾਂਦੇ ਆ। ਫੋਨ ਖੋਲ੍ਹਣਾ ਦੇ ਅੰਗੂਠਾ ਚੱਕ ਕੇ, ਕਿਸੇ ਦਫ਼ਤਰ 'ਚ ਦਾਖਲ ਹੋਣਾ ਫੇਰ ਅੰਗੂਠਾ, ਕੰਪਿਊਟਰ ਖੋਲ੍ਹਣਾ ਫੇਰ ਅੰਗੂਠਾ। ਮੇਰੇ ਨਾਲ ਇੱਕ ਘਟਨਾ ਵਾਪਰੀ ਜਦੋਂ ਲਾਹੌਰ ਸਟੇਸ਼ਨ 'ਤੇ ਉਤਰੇ, ਕਹਿੰਦਾ ਸਰਦਾਰ ਜੀ ਅੰਗੂਠਾ ਮਾਰੋ ਇੱਥੇ। ਉਹ ਮੈਂ ਕਿਹਾ ਮੈਂ ਦਸਤਖਤ ਕਰਦਾ, ਨਹੀਂ ਜੀ ਅੰਗੂਠਾ ਮਾਰੋ। ਮੈਂ ਉਦੋਂ ਫਿਰ ਮੰਨ ਲਿਆ ਜੀ ਅਸੀਂ ਅਨਪੜ੍ਹ, ਮੈਂ ਤਾਂ ਪੱਕਾ ਹੀ ਮੰਨ ਲਿਆ ਆਪਣੇ ਆਪ ਨੂੰ ਕਿ ਅਸੀਂ ਅਨਪੜ੍ਹ ਹਾਂ। ਰਹੀ ਗੱਲ ਹੁਣ ਉਹਨਾਂ ਦਾ ਡਾਕਟਰ ਸਾਹਿਬ ਦਾ ਸਵਾਲ ਸੀ ਜਿਹੜਾ ਮੇਰਾ, ਵਾਕਈ ਮੈਂ ਆਰਗੈਨਿਕ ਕੈਮਿਸਟਰੀ ਦਾ ਮਾਸਟਰ ਡਿਗਰੀ ਸੀ, ਪਰ ਰਿਸਰਚ ਮੇਰੀ ਫੋਟੋ ਕੈਮਿਸਟਰੀ ਸੀ ਜੀ। ਮੈਂ ਬਦਲਦਾ ਹੀ ਤੁਰਿਆ ਗਿਆ। ਜਿਹੜੀ ਨੌਕਰੀ ਕੀਤੀ ਉਹ ਨੈਚੁਰਲ ਪ੍ਰੋਡਕਟਸ ਸੀ। ਆਈਸੋਮਰ ਦੇ ਸੈਪਰੇਟ ਕੀਤੇ, ਜਿਵੇਂ ਬੱਚਿਆਂ ਨੂੰ ਨਹੀਂ ਅਲੱਗ ਕਰਦਾ, 6 ਬੱਚਿਆਂ ਨੂੰ ਅਲੱਗ ਕਰ ਦਿਓ ਜਿਉਂਦੇ ਜੀ। ਮੈਂ ਆਈਸੋਮਰ 'ਤੇ ਕੰਮ ਕੀਤਾ, 6 ਆਈਸੋਮਰ ਜਿਉਂਦੇ ਜੀ ਬਿਲਕੁਲ ਅਲੱਗ ਕੀਤੇ, ਅਤੇ ਮੇਰੇ ਪੇਟੈਂਟਸ ਵੀ ਨੇ ਉਹਦੇ 'ਤੇ। ਇਹ ਸਫ਼ਰ ਮੇਰਾ ਚੱਲਦਾ ਗਿਆ। ਮੈਂ ਬੜਾ, ਤੁਸੀਂ ਉਹਨਾਂ ਦੇ ਸੁਣਿਆ ਹੋਣਾ ਕਿ ਡਾਕਟਰ ਜਗਤਾਰ ਸਿੰਘ ਸੋਢੀ ਬੋਲਿਆ, ਸਾਡੇ ਪਿਛਲੇ 6 ਗੁਰੂ ਸੋਢੀ ਨੇ। ਮੇਰਾ ਤਾਲੁਕ ਗੁਰੂਆਂ ਦੀ ਫੈਮਿਲੀ ਨਾਲ, ਪਰ ਮੈਂ ਧਾਰਮਿਕ ਨਹੀਂ ਸੀ। ਸਾਡੀ ਫੈਮਿਲੀ 'ਚੋਂ ਕਿ ਅਕਾਲ ਤਖ਼ਤ ਦਾ ਜਥੇਦਾਰ ਵੀ ਰਹੇ। ਮੈਨੂੰ ਬੜਾ, ਮੇਰੀ ਦਾਦੀ ਨੂੰ ਗੁਰੂ ਗ੍ਰੰਥ ਸਾਹਿਬ ਯਾਦ, ਪਰ ਮੈਂ ਗੁਰੂ ਗ੍ਰੰਥ ਸਾਹਿਬ ਦੇ ਮੈਂ ਰੋਜ਼ਾਨਾ ਉੱਠ ਕੇ ਪਾਠ ਕਰਨਾ ਕੈਮਿਸਟਰੀ ਦਾ। ਜਿਵੇਂ ਤੁਸੀਂ ਨਮਾਜ਼ ਪੜ੍ਹਦੇ ਹੋ ਨਾ 5 ਵਕਤ, ਜਾਂ ਕੋਈ ਜਪਜੀ ਸਾਹਿਬ ਦਾ ਪਾਠ ਕਰਦਾ, ਅਤੇ ਮੈਂ ਕੈਮਿਸਟਰੀ ਦਾ ਪਾਠ ਕਰਿਆ ਕਰਦਾ ਸੀ। ਇਹ ਮੇਰੀ ਜ਼ਿੰਦਗੀ ਸੀ। ਅਚਾਨਕ ਜਦੋਂ ਮੈਂ ਆਸਟ੍ਰੇਲੀਆ ਸੀ, ਉਮਰ ਜ਼ਿਆਦਾ ਹੋ ਗਈ, ਰਿਟਾਇਰਮੈਂਟ ਹੋ ਗਈ, ਸਾਡੇ ਕੋਲ ਇੱਕ ਪੋਸਟ ਆਫਿਸ ਸੀ, ਮੈਂ ਉੱਥੇ ਜਾਇਆ ਕਰਦਾ ਸੀ। ਮੈਨੂੰ ਬਦਲਿਆ ਕੀ ਨੇ ਆ, ਉਹਨਾਂ ਸਵਾਲ ਦਾ ਜਵਾਬ ਦੇਣ ਲੱਗਿਆ। ਕਿਸੇ ਦੇ ਕਹੇ 'ਤੇ ਨਹੀਂ ਬਦਲਿਆ। ਮੈਂ ਕੰਮ ਕਰੀ ਜਾਂਦਾ ਸੀ, ਇੱਕ ਗੋਰੀ ਆਈ, ਮੈਨੂੰ ਕਹਿੰਦੇ ਮੈਂ ਤੈਨੂੰ ਕੁਛ ਦੇਣਾ। ਅਗਲੇ ਦਿਨ ਉਹਨੇ ਕੁਛ ਲਿਆਂਦਾ ਅਤੇ ਮੇਰੇ ਹੱਥ ਫੜਾ ਤਾ, ਕਹਿੰਦਾ ਘਰੇ ਜਾ ਕੇ ਖੋਲ੍ਹ ਲਿਆ ਜੀ। ਜਦੋਂ ਘਰੇ ਜਾ ਕੇ ਖੋਲ੍ਹਿਆ ਤਾਂ ਗੁਰੂ ਗ੍ਰੰਥ ਸਾਹਿਬ ਦਾ ਵਰਸ਼ਨ ਸੀ ਅੰਗਰੇਜ਼ੀ ਦਾ, ਮੇਰੇ ਹੱਥ ਫੜਾ ਤਾ ਉਹਨੇ। ਉਸਨੇ ਮੇਰਾ ਸਾਰਾ ਕੁਛ ਹੀ ਝੰਜੋੜਤਾ। ਮੈਂ ਅਗਲੇ ਦਿਨ ਪੁੱਛਿਆ ਵੀ ਤੂੰ ਮੈਨੂੰ ਗੁਰੂ ਗ੍ਰੰਥ ਸਾਹਿਬ ਕਿਉਂ ਪੜ੍ਹਾਤਾ, ਹੋਰ ਨਹੀਂ ਤੈਨੂੰ ਗੁਰਦੁਆਰੇ? ਕਹਿੰਦਾ 9 ਗੁਰਦੁਆਰੇ ਨੇ ਸਾਡੇ ਮੈਲਬਰਨ। ਉਹ ਕਹਿੰਦੀ ਮੈਂ ਸਾਰੇ ਗੁਰਦੁਆਰੇ ਘੁੰਮਿਆ ਜੀ, ਮੈਨੂੰ ਕੋਈ ਸਿੱਖ ਨਜ਼ਰ ਨਹੀਂ ਆਇਆ, ਤੇਰੇ 'ਚ ਸਿੱਖੀ ਨਜ਼ਰ ਆਈ ਜਾਂਦੀ ਆ। ਕਹਿੰਦੀ ਮੈਂ ਤੈਨੂੰ 3 ਮਹੀਨੇ ਤੋਂ ਦੇਖ ਰਹੀ ਹਾਂ, ਤੇਰੇ 'ਚ ਸਿੱਖੀ ਨਜ਼ਰ ਆ ਰਹੀ ਹੈ। ਮੈਂ ਕਿਹਾ ਮੇਰੇ 'ਚ ਸਿੱਖੀ ਹੈ ਕੋਈ ਨਹੀਂ। ਉਹ ਕਹਿੰਦੀ ਹੈਗੀ ਆ। ਪਰ ਉਹਦੇ ਸਵਾਲ ਨੇ ਮੈਨੂੰ ਝੰਜੋੜਤਾ ਅੰਦਰੋਂ। ਮੈਂ 3 ਦਿਨ ਸੁੱਤਾ ਹੀ ਨਹੀਂ ਜੀ।
ਫੈਸਲਾ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ। ਪੜ੍ਹਿਆ, ਸਾਲ ਸਮਝ ਨਹੀਂ ਆਇਆ। ਜਦੋਂ ਸਮਝ ਆਉਣਾ ਸ਼ੁਰੂ ਹੋਇਆ, ਉਹ ਕਹਿੰਦੇ ਨੇ ਕਹੋ ਨਾਨਕ ਜਿਸ ਆਪ ਤੁਠਾ ਅੰਮ੍ਰਿਤ ਗੁਰ ਤੇ ਪਾਇਆ। ਮੇਰੇ ਅੰਮ੍ਰਿਤ ਵਾਲੇ ਪਾਸੇ ਤੁਰ ਗਿਆ। ਮੈਂ ਅੰਮ੍ਰਿਤ ਨੂੰ ਇਹ ਨਹੀਂ ਸਮਝਦਾ ਕਿ ਜੋ ਲਟਕਾਇਆ ਜਾਂ ਅੰਮ੍ਰਿਤ ਛਕ ਲਿਆ। ਮੈਂ ਕਹਿੰਦਾ ਕਿ ਅੰਮ੍ਰਿਤ ਅੰਦਰੋਂ ਨਿਕਲਣਾ ਬੜੀ ਵੱਡੀ ਡੈਫੀਨੇਸ਼ਨ ਆ। ਜਦੋਂ ਮੈਂ ਪਤਾਲਾ ਪਤਾਲ ਲੱਖ ਅਗਾਸਾ ਅਗਾਸ ਪੜ੍ਹਿਆ, ਵੇਦ ਕਹਿ ਕੇ ਬਾਅਦ ਮੇਰਾ ਧਿਆਨ ਵੇਦਾਂ 'ਚ ਮੁੜ ਗਿਆ। ਮੈਂ ਕਿਹਾ ਵੀ ਗੱਲ ਕੀ ਆ, ਸਾਇੰਸ ਸਟੂਡੈਂਟ ਸੀਗਾ, ਗੱਲ ਮੁੜ ਗਈ। ਤੁਹਾਡੇ ਲਈ ਮੈਂ ਦੱਸਦਾ ਕਿ ਮੈਨੂੰ ਰਿਸ਼ੀਆਂ ਆਪਣੇ ਇਹਨਾਂ ਦਾ ਰਿਸ਼ੀਆਂ ਦਾ ਕਿੱਥੋਂ ਪਤਾ ਲੱਗਾ। ਮੈਂ ਵੇਦ ਪੜ੍ਹ ਮਾਰੇ, ਉਹ ਵੀ ਸੰਸਕ੍ਰਿਤ ਤਾਂ ਸਿੱਖਣੀ ਸ਼ੁਰੂ ਕਰਤੀ ਮੈਂ। 62 ਸਾਲ ਦੀ ਉਮਰ 'ਚ ਮੈਂ ਸੰਸਕ੍ਰਿਤ ਸਿੱਖੀ, ਪੜ੍ਹੀ। ਜੋ ਵੇਦ ਪੜ੍ਹੇ, ਅੰਦਾਜ਼ਾ ਵੇਦ ਤੁਹਾਡੇ ਮੈਂ ਤੁਹਾਡੀ ਨੌਲੇਜ ਵਾਸਤੇ ਦੱਸਦਾ ਕਿ 100 ਤੋਂ ਵੱਧ ਰਿਸ਼ੀਆਂ ਦੀ ਰਚਨਾ ਇਹ ਕਿਹਾ ਗਿਆ, ਬੋਲਿਆ ਗਿਆ। ਜਿਸ ਨੂੰ ਤਰਤੀਬ ਦਿੱਤੀ ਇਸੇ ਧਰਤੀ 'ਤੇ ਆ। ਬੜਾ ਮਾਣ ਆ ਮੈਨੂੰ ਇਸ ਧਰਤੀ 'ਤੇ। ਇਹ ਆਲੇ ਦੁਆਲੇ ਦੀ ਧਰਤੀ 'ਤੇ ਉਹਨਾਂ ਦਾ ਵੀ ਸਾਰਾ ਕੁਛ, ਕਿਤੇ ਬਾਹਰ ਨਹੀਂ ਹੈ। ਦਿੱਤੀ ਉਹਨੂੰ ਤਰਤੀਬ ਕ੍ਰਿਸ਼ਨਾ ਦੈਦੀਪਿਆ, ਜਿਹਨੂੰ ਤੁਸੀਂ ਰਿਸ਼ੀ ਵਿਆਸ ਦੇ ਨਾਂ 'ਤੇ ਯਾਦ ਕਰਦੇ ਹੋ। ਉਹਦਾ ਅਸਲ ਨਾਂ ਕ੍ਰਿਸ਼ਨਾ ਦੈਦੀਪਿਆ, ਕਿਉਂਕਿ ਜਜ਼ੀਰੇ 'ਤੇ ਜੰਮਿਆ ਸੀ, ਰੰਗ ਕਾਲਾ ਸੀ। ਉਸ ਨੇ ਵਿਆਸ ਦਾ ਮਤਲਬ ਹੁੰਦਾ ਤਰਤੀਬ ਦੇਣਾ, ਇਸੇ ਲਈ ਰਿਸ਼ੀ ਵਿਆਸ ਪੈ ਗਿਆ। ਉਸ ਨੇ ਜਦੋਂ ਸਾਰੇ ਵੇਦਾਂ ਤੋਂ ਇੱਥੋਂ ਹੀ ਰਿਸ਼ੀ ਦਾ ਮਤਲਬ ਆ ਕਿ ਉਹ ਪੜ੍ਹਿਆ ਲਿਖਿਆ ਮਨੁੱਖ। ਰਿਸ਼ੀ ਤੇ ਜੋਗੀ 'ਚ ਫਰਕ ਆ, ਮੈਂ ਅੱਗੇ ਜਾ ਕੇ ਜਿਹੜੀ ਗੱਲ ਕਰਨੀ ਆ। ਰਿਸ਼ੀ ਤੇ ਜੋਗੀ ਤੇ ਇੱਥੇ ਹੀ ਫਰਕ ਪੈ ਗਿਆ ਕਿ ਰਿਸ਼ੀ ਉਹ ਜਿਹੜਾ ਪੜ੍ਹਿਆ ਲਿਖਿਆ, ਉਸ ਅੰਤਰ ਧਿਆਨ ਹੋ ਕੇ ਜਿਹੜਾ ਅੰਤਰਮੁਖੀ ਹੋ ਗਿਆ। ਆ ਤੁਸੀਂ ਬੈਠੋ ਬਾਹਰ ਦੇਖੀ ਹੈ ਨਾ, ਪਰ ਇੱਕ ਅੰਦਰ ਦੁਨੀਆ ਜੋ ਗੁਰੂ ਗ੍ਰੰਥ ਸਾਹਿਬ 'ਚ ਵਰਣਨ ਆ, ਜੋ ਪਿੰਡੇ ਸੋ ਬਰਵੰਡੇ, ਇਹ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਆ ਕਿ ਜੋ ਬਾਹਰ ਦਿਖਦਾ ਬ੍ਰਹਮੰਡ ਆ ਤੁਹਾਡੇ ਅੰਦਰ ਹੀ ਆ ਸਾਰਾ ਕੁਛ। ਜਦੋਂ ਇਹ ਗੱਲਾਂ ਸਮਝ ਆਈਆਂ ਤਾਂ ਅੱਗੇ ਜਦੋਂ ਉਪਨਿਸ਼ਦ ਵੱਲ ਮੁੜਿਆ, ਔਰ ਤੁਹਾਨੂੰ ਇੱਕ ਦੂਜੀ ਗੱਲ ਮੈਂ ਇਨਫੋਰਮੇਸ਼ਨ ਦੇ ਦਾਂ ਕਿ ਇਹਨਾਂ ਤੋਂ ਵੀ ਪਹਿਲਾਂ ਗਾਇਤਰੀ ਮੰਤਰ, ਜਿਹਨੂੰ ਸਭ ਤੋਂ ਪਹਿਲਾਂ ਗਾਇਤਰੀ ਮੰਤਰ ਰਚਿਆ ਗਿਆ, ਜਿਹੜਾ ਰਿਗਵੇਦ ਦੇ 3 ਅਧਿਆਏ 'ਚ ਸਭ ਤੋਂ ਪਹਿਲਾਂ ਇਹ ਰਚਿਆ ਗਿਆ। ਜ਼ਿਆਦਾ 12 ਰਿਸ਼ੀਆਂ ਦੀ ਰਚਨਾ ਇਹ ਵੇਦ, ਉਹਨਾਂ ਦੇ 12 ਰਿਸ਼ੀ ਮੇਨ ਨੇ। ਰਿਸ਼ੀ ਵਸਿਸ਼ਟ ਨੇ ਇਹ ਰਚਿਆ ਤੁਹਾਡਾ ਗਾਇਤਰੀ ਮੰਤਰ। 24 ਸਿਧਾਂਤ ਨੇ। ਜਦੋਂ ਜੇ ਅਸੀਂ ਗਾਇਤਰੀ ਮੰਤਰ ਕਿਸੇ ਨੂੰ ਪਤਾ ਹੋਵੇ ਤੇ ਮੂਲ ਮੰਤਰ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ, ਮੈਂ ਤੁਹਾਨੂੰ ਉਹ ਥੋੜ੍ਹਾ ਜਿਹਾ ਉਹਦੇ ਬਾਰੇ ਜਾਣਕਾਰੀ ਦੇਵਾਂ ਤੇ ਮੈਂ ਕਹਿ ਵੀ ਦਿੰਦਾ ਕਿ ਏਕਮਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਗੁਰ ਪ੍ਰਸਾਦ ਜਪ ਆਦਿ ਹੈਪੀ ਸੱਚ ਨਾਨਕ ਹੋ ਸੁਪੀ ਸੱਚ। ਇਹ ਸਾਰਾ ਸ੍ਰਿਸ਼ਟੀ ਦਾ, ਜੀਵਨ ਦਾ ਇਹੀ ਕੁਛ ਗਾਇਤਰੀ ਮੰਤਰ। ਜਦੋਂ ਅਸੀਂ ਉਪਨਿਸ਼ਦਾਂ 'ਚ ਜਾਂਦੇ ਹਾਂ, ਉਹਦੇ ਵਿੱਚ ਵੇਦਾਂ ਦਾ ਸਾਰ ਦਿੱਤਾ। ਪਤਾ ਲੱਗਿਆ ਕਿ ਜੋ ਲੋਕ ਵੇਦਾਂ ਨੂੰ ਪਖੰਡ ਕਹਿੰਦੇ, ਸਾਡੇ ਇੱਕ ਧਾਰਨਾ ਸਾਨੂੰ ਸਿਖਾਇਆ ਗਿਆ, ਕਿਉਂਕਿ ਅਸੀਂ ਇੱਕ ਦੂਜੇ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ ਸਾਡੀ, ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀ। ਪਖੰਡ ਕਿਤੇ ਵੀ ਨਹੀਂ, ਮੈਨੂੰ ਕਿਤੇ ਵੀ ਵੇਦਾਂ ਵਿੱਚ ਮੂਰਤੀ ਪੂਜਾ ਦੀ ਗੱਲ ਨਹੀਂ ਮਿਲੀ। ਆ ਬਹੁਤ ਵੱਡੇ ਪੜ੍ਹੇ ਲਿਖੇ ਹੋਏ ਲੋਕ ਬੈਠੇ ਆ, ਸ਼ਾਇਦ ਇਹਨਾਂ ਨੂੰ ਮਿਲੀ ਹੋਵੇ, ਮੈਨੂੰ ਜ਼ਰੂਰ ਦੱਸ ਦਿਆ ਜੀ। ਮੈਨੂੰ ਮੂਰਤੀ ਪੂਜਾ ਪੁਜਾਰੀ ਨੇ ਪੈਦਾ ਕੀਤੀ ਆ, ਸਾਨੂੰ ਪੂਜਕ ਬਣਾਉਣ ਲਈ ਪੈਦਾ ਕੀਤੀ ਆ, ਤਾਂ ਕਿ ਸਾਡਾ ਧਿਆਨ ਹਟ ਕੇ ਅਸੀਂ ਸਿਰਫ ਮੱਥਾ ਟੇਕਦੇ ਰਹੀਏ, ਸਮਝੀਏ ਹੀ ਕੁਛ ਨਾ ਕਿ ਜੀਵਨ ਕੀ ਹੈ, ਅਸੀਂ ਸਮਝੀਏ ਹੀ ਕੁਛ ਨਾ। ਇਹ ਰਿਸ਼ੀਆਂ ਤੋਂ ਬਾਅਦ ਜੋਗੀ ਜਿਹੜੇ ਆਉਂਦੇ ਆ, ਜੋਗੀਆਂ ਨੇ। ਜੋਗੀ ਉਹ ਤਬਕਾ ਸੀ, ਸ਼ਿਵ ਦੇ ਉਪਾਸਕ ਸੀ, ਪਰ ਪੜ੍ਹੇ ਲਿਖੇ ਨਹੀਂ ਸੀ, ਕੰਮ ਉਹੀ ਕਰ ਰਹੇ ਸੀ ਜੋ ਰਿਸ਼ੀ ਕਰਦੇ ਸੀ। ਬਹੁਤ ਧੰਨਵਾਦ ਜੀ। ਕੰਮ ਉਹੀ ਕਰਦੇ ਪਏ ਸੀ ਜੋ ਰਿਸ਼ੀ ਕਰਦੇ ਪਏ ਸੀ। ਤੋ ਆਉਂਦੇ ਜਿਹੜਾ
ਇਹ ਮੈਨੂੰ ਟਾਈਮ ਦੀ ਘੰਟੀ ਮਾਰੀ ਜਾਂਦੇ, ਪਰ ਸਬਜੈਕਟ ਬਹੁਤ ਵੱਡਾ ਦੇਤਾ। ਮੈਂ ਤਾਂ ਹਾਲੇ ਸਾਇੰਸ ਤੋਂ ਤੇ ਵੇਦਾਂ ਤੋਂ ਨਿਕਲ ਕੇ ਅੱਗੇ ਵਧਿਆ ਹੀ ਨਹੀਂ, ਤੇ ਕਿਉਂਕਿ ਜੋਗੀਆਂ ਤੋਂ ਅੱਗੇ ਸੂਫੀ ਆਉਣੇ ਆ, ਸੂਫੀਆਂ ਤੋਂ ਅੱਗੇ ਗੁਰੂ ਆਉਣੇ ਆ। ਹੈਂ, ਗੱਲ ਤਾਂ ਬਹੁਤ ਵੱਡੀ ਆ। ਇਹ ਮੈਨੂੰ ਰੋਕੀ ਜਾਂਦੇ ਆ ਤੇ ਗੱਲ ਪੂਰੀ ਹੋ ਹੀ ਨਹੀਂ ਰਹੀ। ਫਿਰ ਮੌਕਾ ਕਰਾਂ ਦੇਵਾਂਗੇ, ਫਿਰ ਮੌਕਾ ਦੇਵਾਂਗੇ। ਇੱਕ ਜਾਣ ਤੋਂ ਪਹਿਲਾਂ ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਕਰਨ ਲੱਗਿਆ, ਕਿਉਂਕਿ ਮੈਂ ਸਾਇੰਸ ਸਟੂਡੈਂਟ ਹਾਂ। ਇੱਕ ਮੈਂ ਤੁਹਾਨੂੰ ਬਹੁਤ ਵੱਡੀ ਗੱਲ ਕਰਨ ਲੱਗਿਆ। ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ। ਪੀਰੀਓਡਿਕ ਟੇਬਲ ਦੇ ਵਿੱਚ 2 ਐਲੀਮੈਂਟ ਹੁੰਦੇ ਨੇ, ਤੁਸੀਂ ਸੁਣੇ ਹੋਣੇ, ਕਾਰਬਨ ਤੇ ਸਿਲੀਕੌਨ। ਬੜੀ ਧਿਆਨ ਦੇਣ ਦੀ ਗੱਲ ਹੈ। ਕਾਰਬਨ ਤੇ ਸਿਲੀਕੌਨ 2 ਨੇ, ਉਹੀ ਐਲੀਮੈਂਟ ਨੇ ਜਿਨ੍ਹਾਂ ਦੇ 4 ਬੌਂਡ ਹੁੰਦੇ ਨੇ। ਕਾਰਬਨ ਤੋਂ DNA ਬਣਿਆ, ਜਿਹਦੇ ਤੁਸੀਂ ਬੈਠੇ ਹੋ, ਮੈਂ ਬੈਠਾ ਕਾਰਬਨ ਤੋਂ ਬਣਿਆ। ਸਿਲੀਕੌਨ ਤੋਂ ਧਰਤੀ ਬਣੀ ਆ, ਉਹਦੇ ਵੀ 4 ਬੌਂਡ ਹੁੰਦੇ ਆ। ਮਨੁੱਖ ਨੇ ਸਿਲੀਕੌਨ ਨੂੰ ਯੂਜ਼ ਕਰਕੇ ਆਰਟੀਫਿਸ਼ੀਅਲ ਰੋਬੋਟ ਬਣਾਈ ਜਾਂਦੇ ਨੇ। ਪਤਾ ਕਿੱਥੇ ਕੰਮ ਕਰ ਰਹੇ ਨੇ? ਉਹ ਕਹਿੰਦੇ ਬਨਸਪਤੀ ਸਿਲੀਕੌਨ ਚੁੱਗ ਰਹੀ ਆ, ਮਨੁੱਖ ਕਿਉਂ ਨਹੀਂ? ਬਹੁਤ ਧੰਨਵਾਦ ਜੀ। ਇਹ ਇੱਕ ਤੁਹਾਡੇ ਲਈ ਸਵਾਲ ਕਿ ਮਨੁੱਖ ਕਿਉਂ ਨਹੀਂ ਉੱਗ ਰਿਹਾ। ਫਰਕ ਕਿਉਂਕਿ ਹਾਲਾਂਕਿ ਬਨਸਪਤੀ ਕੌਨਸ਼ੀਅਸ ਹੁੰਦੀ ਆ, ਮਨੁੱਖ ਵੀ ਕੌਨਸ਼ੀਅਸ ਹੁੰਦਾ, ਤੇ ਬੌਂਡ 4 ਨੇ। ਇਹਦੇ ਬਾਰੇ ਸੋਚਿਆ ਜੇ ਤੁਹਾਨੂੰ ਜਵਾਬ ਮਿਲ ਗਿਆ ਮੈਨੂੰ ਜ਼ਰੂਰ ਦੱਸਿਆ ਜੀ। ਬਹੁਤ ਧੰਨਵਾਦ ਜੀ। ਔਰ ਅਸੀਂ ਆਪਣੇ ਸਵਾਲਾਂ ਦਾ ਸਿਲਸਿਲਾ ਜਾਰੀ ਰੱਖਾਂਗੇ। ਔਰ ਦੇਖੋ ਕਿ ਸਾਡੇ ਹਾਲ ਦੇ ਵਿੱਚ ਬਹੁਤ ਸਾਰੇ ਸੂਫੀ ਬਿਰਾਜਮਾਨ ਵੀ ਹਨ। ਕਿਸੇ ਓਨੀ ਕੇ ਸੁਹੇਲ ਵੜੈਚ ਜੀ ਵੀ ਸਾਡੇ ਸੂਫੀਅਤ ਦੇ ਬਹੁਤ ਵੱਡੇ ਅਲੰਬਰਦਾਰ ਹਨ। ਔਰ ਮੈਂ ਪੰਜਾਬੀ ਪ੍ਰਚਾਰ ਵਾਲੇ ਖਾਸ ਤੌਰ 'ਤੇ ਸਾਡੇ ਅਹਿਮਦ ਵੀਰ ਜੀ, ਦੇਖੋ ਲੋਕੀ ਜੋ ਮਰਜ਼ੀ ਕਹਿੰਦੇ ਰਹਿਣ, ਪਰ ਉਹ ਆਪਣੇ ਮਿਸ਼ਨ 'ਤੇ ਡਟੇ ਰਹੇ। ਇਹ ਵੀ ਇੱਕ ਸੂਫੀਅਤ ਦੀ ਕਿਸਮ ਹੈ। ਸੋ ਇਹ ਉਹਨਾਂ ਵਾਸਤੇ ਪੰਜਾਬੀ ਪ੍ਰਚਾਰ ਦੇ ਹਰ ਜਿਹੜੇ ਕਾਮੇ ਵਾਸਤੇ ਇੱਕ ਭਰਪੂਰ ਕਲੈਪ ਕੀਤੀ ਜਾਵੇ। ਮੈਡਮ ਜੀ, ਤੁਹਾਡਾ ਸਾਰਾ ਕੰਮ ਜਿਹੜਾ ਹੈ ਉਹ ਸੂਫੀਅਤ 'ਤੇ ਹੈ, PhD ਕੀਤੀ ਹੈ। ਤੁਹਾਡੇ ਜ਼ੇਰੇ ਸਾਇਆ ਮੈਂ ਵੀ ਤੁਹਾਡੇ ਨਾਲ ਜਿਹੜਾ ਹੈ ਬਾਬਾ ਨਾਨਕ ਦੇ ਦਰ ਦੇ ਉੱਤੇ ਸੂਫੀਅਤ ਦਾ ਕੰਮ ਕੀਤਾ। ਸਾਡੇ ਸਮਾਜ ਦੇ ਉੱਤੇ ਸੂਫੀਅਤ ਦਾ ਅਸਰ ਕਿਉਂ ਨਹੀਂ ਹੋ ਰਿਹਾ? ਜੀ ਬਹੁਤ ਸ਼ੁਕਰੀਆ। ਮੇਰਾ ਖਿਆਲ ਹੈ ਕਿ ਸੂਫੀਅਤ, ਹੈਲੋ ਆਵਾਜ਼ ਆ ਰਹੀ? ਜੀ ਬਹੁਤ ਸ਼ੁਕਰੀਆ। ਬੜੇ ਘੱਟ ਵੇਲੇ 'ਚ ਇੱਥੇ ਗੱਲ ਕਰਨਾ ਤਾਂ ਮੁਮਕਿਨ ਨਹੀਂ, ਲੇਕਿਨ ਮੈਂ ਸਮਝਦੀ ਹਾਂ ਕਿ ਹਲੇ ਵੀ ਸਾਡੇ ਪੰਜਾਬ 'ਚ ਅਗਰ ਕੁਝ ਕਦਰਾਂ ਬਾਕੀ ਨੇ ਤੇ ਉਹ ਸੂਫੀਜ਼ਮ ਦੀ ਵਜ੍ਹਾ ਤੋਂ ਹੀ ਨੇ, ਵਰਨਾ ਜ਼ਾਹਿਰ ਪ੍ਰਸਤਾਂ ਨੇ ਤੇ ਹੱਦ ਕਰ ਦਿੱਤੀ ਹੋਈ ਹੈ। ਔਰ ਅਗਰ ਅਸੀਂ ਅੱਜ ਵੀ ਆਪਣੇ ਪੰਜਾਬ ਨੂੰ ਬਚਾਉਣਾ ਹੈ ਤੇ ਸਾਨੂੰ ਇਹ ਮਸਨੂਈ ਜ਼ਿੰਦਗੀ ਛੋੜਨੀ ਪਏਗੀ। ਅਸੀਂ ਇਸ ਵੇਲੇ ਕੋਈ ਅਸਲੀ ਜ਼ਿੰਦਗੀ ਨਹੀਂ ਗੁਜ਼ਾਰ ਰਹੇ, ਮਸਨੂਈ ਜ਼ਿੰਦਗੀ ਗੁਜ਼ਾਰ ਰਹੇ ਹਾਂ। ਨਾ ਸਾਡੀ ਜ਼ਮੀਨ ਨਾਲ ਜੁੜਤ ਹੈ, ਨਾ ਸਾਡੀ ਆਪਣਿਆਂ ਬੂਟਿਆਂ ਨਾਲ ਜੁੜਤ ਹੈ। ਉਹ ਸਾਰਾ ਨਿਜ਼ਾਮ ਜਿਹੜਾ ਸਾਨੂੰ ਰੱਬ ਨੇ ਦਿੱਤਾ ਸੀ, ਇੱਕ ਖਾਸ ਧਰਤੀ, ਮਿਜ਼ਾਜ, ਦਰਖਤ, ਅਸੀਂ ਉਹ ਆਪਣੇ ਬੂਟੇ ਪੱਟ ਕੇ ਤੇ ਫੈਸ਼ਨੀ ਬੂਟੇ ਲਾ ਲਏ ਨੇ। ਅਸੀਂ ਉਹ ਸੂਫੀਆਂ ਦੀਆਂ ਕਦਰਾਂ, ਉਹਨਾਂ ਦੀਆਂ ਤਾਲੀਮਾਤ ਛੋੜ ਕੇ ਤੇ ਜ਼ਾਹਿਰ ਪ੍ਰਸਤਾਂ ਨੂੰ ਆਪਣੇ ਉੱਪਰ ਹਾਵੀ ਕਰ ਲਿਆ। ਅਸੀਂ ਨੇਕ ਬਣਨਾ ਨਹੀਂ ਚਾਹੁੰਦੇ, ਨੇਕ ਨਜ਼ਰ ਆਉਣਾ ਚਾਹੁੰਦੇ ਹਾਂ। ਕਿਉਂਕਿ ਸਾਨੂੰ ਜਿਹੜੀ ਤਾਲੀਮ ਦਿੱਤੀ ਗਈ ਉਹ ਦਿੱਤੀ ਗਈ ਕਿ ਜਿਹੜੇ ਬੰਦੇ ਦੇ ਹੱਥ 'ਚ ਤਸਬੀਹ ਹੈ, ਜਿਹੜਾ ਹਰ ਵੇਲੇ ਰੋਲਾ, ਬੜਾ ਅਹਿਮ ਕੰਮ ਹੈ, ਤਾਂ ਕਹਿੰਦੇ ਜੀ ਮੈਂ ਪਹਿਲਾਂ ਨਮਾਜ਼ ਪੜ੍ਹਾਵਾਂ, ਯਾਨੀ ਉਹ ਸ਼ੋਅ ਕਰਦਾ ਕਿ ਮੈਂ 5 ਵੇਲੇ ਨਮਾਜ਼ ਪੜ੍ਹਨਾ ਤੇ ਮੈਂ ਤੇ ਸਭ ਤੋਂ ਬੜਾ ਵੱਡਾ ਆਲਾ ਬੰਦਾ ਆ, ਉਹ ਚੰਗਾ ਹੈ। ਔਰ ਜਿਹੜਾ ਬੰਦਾ ਇੱਕ ਬੜੀ ਆਲਾ ਜ਼ਿੰਦਗੀ ਗੁਜ਼ਾਰਦਾ ਹੈ, ਲੋਕਾਂ ਦਾ ਭਲਾ ਕਰਦਾ ਹੈ, ਨੇਕ ਨੀਤੀ ਨਾਲ ਟੁਰਦਾ ਹੈ, ਮਿਲਾਵਟ ਨਹੀਂ ਕਰਦਾ, ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ, ਉਹ ਲਿਬਰਲ ਖਿਆਲ ਦਾ ਮਾਲਕ ਹੈ, ਉਹਦੇ 'ਤੇ ਅਸੀਂ ਫਤਵੇ ਲਾਉਣਾ ਸ਼ੁਰੂ ਕਰ ਦਿੰਦੇ ਹਾਂ, ਸੂਫੀ ਹੋਵੇ ਭਾਵੇਂ ਕੋਈ ਹੋਰ ਹੋਵੇ। ਇਸ ਲਈ ਇਹ ਜਿਹੜੀ 2 ਨੰਬਰੀ ਵਾਲੀ ਜ਼ਿੰਦਗੀ ਅਸੀਂ ਗੁਜ਼ਾਰ ਰਹੇ ਹਾਂ, ਇਹਨੂੰ ਪਹਿਲਾਂ ਸਾਨੂੰ ਛੋੜਨਾ ਪਏਗਾ। ਕਿ ਸਾਨੂੰ ਜਿਹੜਾ ਜ਼ਾਹਿਰ ਪ੍ਰਸਤ ਉਹ ਕਹਿੰਦਾ ਹੈ ਕਿ ਤੁਸੀਂ ਫਰਿਸ਼ਤੇ ਹੋ, ਕਿ ਹਰ ਵੇਲੇ ਤੁਸੀਂ ਨਫਲੀ ਇਬਾਦਤਾਂ ਪੜ੍ਹੋ, ਤੁਸੀਂ ਗਿਣ ਕੇ ਸਵਾਬ ਕਮਾਉਣ ਲਈ, ਜੰਨਤ ਲਈ ਤੁਸੀਂ ਇਨਸਾਨ ਨਾ ਬਣੋ। ਸਾਨੂੰ ਰੱਬ ਨੇ ਫਰਿਸ਼ਤਾ ਬਣਾ ਕੇ ਨਹੀਂ ਭੇਜਿਆ, ਇਨਸਾਨ ਬਣਾ ਕੇ ਭੇਜਿਆ, ਜਿਹਨੇ ਹੱਸਣਾ ਹੈ, ਗਾਣਾ ਹੈ, ਜਿਹਨੇ ਰੋਣਾ ਹੈ, ਨਫ਼ਰਤ ਕਰਨੀ ਹੈ, ਮੁਹੱਬਤ ਕਰਨੀ ਹੈ। ਅਸੀਂ ਉਹ ਪੰਜਾਬੀ ਹਾਂ ਕਿ ਕਿਧਰੇ ਢੋਲ ਵੱਜੇ ਤੇ ਸਾਡੇ ਅੰਦਰ ਢੋਲ ਵੱਜਣਾ ਸ਼ੁਰੂ ਹੋ ਜਾਂਦਾ ਹੈ, ਸਾਡੇ ਅੰਦਰ ਧਮਾਲ ਪੈਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਪੈਰ ਹਿੱਲਣ ਲੱਗ ਪੈਂਦੇ ਨੇ। ਤੇ ਇਹਨਾਂ ਨੇ ਸਾਨੂੰ ਦੱਸਿਆ ਜੀ ਢੋਲ 'ਤੇ ਜਿਹੜਾ ਡਾਂਸ ਕਰਦੇ ਉਹ ਤਾਂ ਬੜਾ ਬੇਸ਼ਰਮੀ ਦਾ ਕੰਮ ਹੈ। ਜੀ ਉਹਦੇ 'ਚ ਕਿਹੜੀ ਬੇਸ਼ਰਮੀ ਹੈ? ਤੁਸੀਂ ਮਦਰਸਿਆਂ ਜਿਹੜੀ ਹਵਾਈ ਹਾਤੀ ਕਰ ਰਹੇ ਹੋ, ਬੇਸ਼ਰਮੀ ਤੇ ਉਹ ਹੈ।
ਨਿੱਕੇ ਨਿੱਕੇ ਬੱਚਿਆਂ ਨਾਲ ਜ਼ਿਆਦਤੀ ਕਰ ਰਹੇ ਹੋ, ਬੇਸ਼ਰਮੀ ਤੇ ਉਹ ਹੈ। ਮਿਲਾਵਟਾਂ ਕਰ ਰਹੇ ਹੋ, ਬੇਸ਼ਰਮੀ ਤੇ ਉਹ ਹੈ। ਜਾਂ ਹੋਰ ਜਿਹੜੇ ਝੂਠ ਬੋਲ ਰਹੇ ਹੋ, ਲੋਕਾਂ ਨੂੰ ਮਜ਼ਹਬੀ ਟੱਚ ਦੇ ਕੇ ਨੁਕਸਾਨ ਪਹੁੰਚਾ ਰਹੇ ਹੋ, ਉਹ ਗਲਤ ਗੱਲ ਹੈ। ਔਰ ਮੌਸੀਕੀ ਗਲਤ ਨਹੀਂ, ਕਦਰਾਂ ਗਲਤ ਨਹੀਂ। ਇਸ ਲਈ ਮੇਰਾ ਖਿਆਲ ਹੈ ਕਿ ਤੁਸੀਂ ਥੋੜ੍ਹੀ ਦੇਰ ਪਹਿਲਾਂ ਇੱਕ ਸਵਾਲ ਪੁੱਛਿਆ ਸੀ ਕਿ ਕਿਆ ਜਿਤਨੇ ਸੂਫੀ ਜੋਗੀ ਗੁਰੂ ਆਏ ਤੇ ਉਹ ਮਜ਼ਹਬ ਦੇ ਪ੍ਰਚਾਰ ਲਈ ਆਏ? ਮੈਂ ਸਮਝਦੀ ਹਾਂ ਕਿ ਮਜ਼ਹਬ ਦੇ ਪ੍ਰਚਾਰ ਲਈ ਨਹੀਂ ਆਏ। ਪੰਜਾਬ ਮਜ਼ਹਬਾਂ ਦਾ ਅਗਰਚੇ ਜਨਮ ਸਥਾਨ ਕਿਹਾ ਜਾ ਸਕਦਾ ਹੈ, ਬਹੁਤ ਸਾਰੇ ਮਜ਼ਹਬ ਇੱਥੇ ਫਲੇ ਨੇ, ਔਰ ਲੇਕਿਨ ਇਹ ਲੋਕ ਕਿਸੇ ਖਾਸ ਉਸ ਰਵਾਇਤੀ ਜਿਹੜੇ ਬਿਲਕੁਲ ਇੱਕ ਇਬਾਦਤਾਂ 'ਤੇ ਜੁੜੇ ਹੋਏ ਹੈ ਉਹਦੇ ਲਈ ਨਹੀਂ ਸੀ ਆਏ। ਇਹ ਆਪਣੇ ਆਪ ਨੂੰ ਐਕਸਪਲੋਰ ਕਰਨ ਆਏ ਸੀ, ਆਪਣੇ ਰੂਹਾਨੀ ਨਿਜ਼ਾਮ ਨੂੰ, ਆਪਣੇ ਬਾਤਨ ਨੂੰ। ਉਹ ਫਿਰ ਇਹਨੂੰ ਸਿਰਫ ਰਿਚੁਅਲਸ ਨਾਲ ਜੋੜ ਦਿੱਤਾ ਗਿਆ। ਪੰਜਾਬੀ ਰਿਚੁਅਲਸ ਨਾਲ ਜੁੜਿਆ ਨਹੀਂ ਰਹਿ ਸਕਦਾ, ਉਹ ਅਸਲੀ ਬੰਦਾ ਹੈ। ਅਤੇ ਅੱਜ ਇਤਨੀਆਂ ਪਾਬੰਦੀਆਂ ਦੇ ਬਾਵਜੂਦ ਅਸੀਂ ਆਪਣੀ ਅਸਲ ਨਾਲ ਜੁੜੇ ਹੋਏ ਹਾਂ, ਅਤੇ ਸੂਫੀਆਂ ਦਾ ਅਸਰ ਹੈ। ਬਹੁਤ ਸ਼ੁਕਰੀਆ। ਬਹੁਤ ਧੰਨਵਾਦ ਭੈਣ ਜੀ। ਮੈਂ ਖਾਲਿਦ ਮਸੂਦ ਸਾਹਿਬ, ਅਸੀਂ ਤੁਹਾਡੇ ਕੋਲੋਂ ਤੁਹਾਡੀਆਂ ਕਿਤਾਬਾਂ ਦੇ ਵਿੱਚੋਂ ਜਿਹੜੀ ਹੈ ਬਿਲਕੁਲ ਉਹਦੇ ਵਿੱਚੋਂ ਬਹੁਤ ਕੁਝ ਸਿੱਖਿਆ ਹੋਇਆ ਹੈ। ਖਾਸ ਤੌਰ 'ਤੇ ਤੁਸੀਂ ਇਸ ਖਿੱਤੇ ਦੀ ਇਨਸਾਨ ਦੋਸਤੀ ਦੇ ਬਾਰੇ ਬੜੇ ਡੂੰਘੇ ਵਿਚਾਰ ਦੱਸੇ ਹਨ, ਔਰ ਉਸ ਦੇ ਵਿੱਚ ਵੱਖ-ਵੱਖ ਜਿਹੜੇ ਸਾਡੇ ਬਜ਼ੁਰਗਾਨੇ ਦੀਨ ਨੇ, ਜਿਹੜੇ ਗੁਰੂ ਸਾਹਿਬਾਨ ਨੇ, ਭਗਤ ਨੇ, ਨਾਥ ਜੋਗੀ ਨੇ, ਉਹਨਾਂ ਸਾਰਿਆਂ ਨੂੰ ਇੱਕ ਹੀ ਲੈਅ ਦੇ ਵਿੱਚ ਬਿਆਨ ਕੀਤਾ ਹੋਇਆ। ਪਰ ਅਜੋਕੀ ਜਿਹੜੀ ਵੀ ਖੋਜ ਹੈ ਉਹਦੇ ਵਿੱਚ ਬਾਬਾ ਫਰੀਦ ਜੀ ਨੂੰ ਸੂਫੀਅਤ ਵੱਲ ਲੈ ਕੇ ਜਾ ਰਹੇ ਨੇ, ਅਤੇ ਸਿੱਖ ਧਰਮ ਉਹਨਾਂ ਨੂੰ ਭਗਤੀ ਲਹਿਰ ਦਾ ਹਿੱਸਾ ਸਮਝਦੇ ਹਨ। ਤੁਸੀਂ ਕੀ ਸਮਝਦੇ ਹੋ ਕਿ ਸੂਫੀਅਤ ਅਤੇ ਭਗਤੀ ਲਹਿਰ ਵੱਖਰੀ ਵੱਖਰੀ ਹਨ? ਅੱਛਾ ਕਲਿਆਣ ਜੀ, ਮੈਂ ਅੱਗੇ ਵੀ ਪਹਿਲੇ ਵੀ ਇਹ ਗੁਜ਼ਾਰਿਸ਼ ਕੀਤੀ ਹੈ ਕਿ ਅਸੀਂ ਇਹ ਸਾਰੀ ਦੀ ਸਾਰੀ ਵੰਡ ਕਲੋਨੀਅਲ ਵੰਡ ਹੈ, ਯਾਨੀ ਕਿ ਸੂਫੀ ਅਲੱਗ ਹੈ, ਗੁਰੂ ਅਲੱਗ ਹੈ, ਨਾਥ ਜੋਗੀ ਅਲੱਗ ਹੈ। ਉਹ ਇੱਕ ਕੰਟੀਨਿਊਟੀ ਹੈ ਰਿਗਵੇਦ ਤੋਂ ਲੈ ਕੇ, ਯਾਨੀ ਕਿ ਰਿਗਵੇਦ ਵੀ ਮੇਰੀ ਹੈ, ਅੱਗੋਂ ਜੋਗੀ ਵੀ ਮੇਰੇ ਨੇ, ਸੂਫੀ ਮੇਰੇ ਨੇ, ਗੁਰੂ ਵੀ ਮੇਰੇ ਨੇ। ਅੱਗੋਂ ਮੁੱਢਲੀ ਗੱਲ ਇਹ ਹੈਗੀ ਹੈ ਕਿ ਅਸੀਂ ਜਿਹੜਾ ਸਾਨੂੰ ਇਹ ਕਨਸੈਪਟ ਦਿੱਤਾ ਹੈ ਨਾ ਕਿ ਸੂਫੀ ਦਾ ਇਸ ਜ਼ਿੰਦਗੀ ਦੇ ਨਾਲ, ਇੱਥੋਂ ਰਹਿਣ ਵਾਲੀ ਜ਼ਿੰਦਗੀ ਦੇ ਨਾਲ ਕੋਈ ਤਾਲੁਕ ਨਹੀਂ, ਬਲਕਿ ਉਹਨਾਂ ਦਾ ਅਗਲੀ ਜ਼ਿੰਦਗੀ ਨਾਲ ਤਾਲੁਕ ਹੈ। ਇਹ ਵੀ ਇਸੇ ਦੌਰ ਦੇ ਵਿੱਚ ਆਇਆ ਹੈ। ਔਰ ਜਿਹੜੀ ਪ੍ਰੀਚਿੰਗ ਆਫ ਇਸਲਾਮ ਇੱਕ ਕਿਤਾਬ ਸੀ ਥੋਮਸ ਹਾਰਨਲ ਦੀ, ਉਹਦੇ ਵਿੱਚ ਸਿਰਫ ਇੱਕ ਲਿਖਿਆ ਹੈ ਫਿਕਰਾ ਕਿ ਸੂਫੀਆ ਨੇ ਇਸਲਾਮ ਦੀ ਤਬਲੀਗ ਕੀਤੀ ਹੈ, ਵਰਨਾ ਸੂਫੀ ਤੇ ਆਪਣੇ ਖਾਨਕਾਹ ਤੋਂ ਬਾਹਰ ਨਹੀਂ ਨਿਕਲਿਆ। ਸੂਫੀ ਦੇ ਕੋਲ ਤਾਂ ਜਿਹੜਾ ਹੈ ਉਹਦੇ ਕਿਰਦਾਰ ਨੂੰ ਵੇਖ ਕੇ ਉਹਨੇ ਅਗਰ ਇਸਲਾਮ ਕਬੂਲ ਕੀਤਾ, ਤਾਂ ਵੀ ਕਦੇ ਉਹਨਾਂ ਨੇ ਕਿਸੇ ਨੂੰ ਨਹੀਂ ਕਿਹਾ ਵੀ ਤੂੰ ਇਸਲਾਮ ਕਬੂਲ ਕਰ ਜਾਂ ਕਿਹੜਾ ਮਜ਼ਹਬ ਕਬੂਲ ਕਰਕੇ ਕਿਹੜਾ ਮਜ਼ਹਬ ਛੱਡ ਦੇ। ਅੱਛਾ, ਇਹ ਜਿਹੜੇ ਸਨ ਜੀ ਸੂਫੀਆਏ ਕਰਾਮ ਜਿਹੜੇ ਨੇ, ਇਹਨਾਂ ਨੇ ਆਪਣੇ ਜਿਵੇਂ ਕਿ ਇੱਕ ਸਾਨੂੰ ਇਹ ਦੱਸਿਆ ਉਹਨਾਂ ਨੇ ਕਿ ਜਨਾਬ ਉਹਨਾਂ ਦਾ ਇਸ ਜ਼ਿੰਦਗੀ ਨਾਲ ਤਾਲੁਕ ਹੈ। ਹੁਣ ਇੱਕ ਸੁਲਤਾਨ ਬਾਹੂ ਦਾ ਇੱਕ ਅਬਿਆਤੇ ਬਾਹੂ ਦੇ ਵਿੱਚ ਹੈਗਾ ਇਹ ਦੋਵਾਂ ਜ਼ਿੰਦਗੀਆਂ ਦੇ ਬਾਰੇ 'ਚ। ਉਹ ਕਹਿੰਦੇ ਨੇ ਕਿ ਮੀਮ ਮੁਰਸ਼ਦ ਉਹ ਸਹੇੜੀਏ ਜਿਹੜਾ ਦੋ ਜੱਗ ਖੁਸ਼ੀ ਵਿਖਾਵੇ ਹੂ, ਅਵਲ ਗਮ ਟੁਕੜੇ ਦਾ ਮੇਟੇ ਵੱਤ ਰੱਬ ਦਾ ਰਾ ਸੁਝਾਵੇ ਹੂ, ਇਸ ਕਲਰ ਵਾਲੀ ਕੱਦੀ ਨੂੰ ਚਾਹੇ ਚਾਂਦੀ ਖਾਸ ਬਣਾਵੇ ਹੂ, ਤੇ ਜਿਸ ਮੁਰਸ਼ਦ ਇੱਥੇ ਕੁਝ ਨਹੀਂ ਕੀਤਾ ਉਹ ਕੂੜੇ ਲਾਰੇ ਲਾਵੇ ਹੂ। ਵਾਹ ਵਾਹ। ਤਬਦੀਲੀ ਤੁਸੀਂ ਇਸ ਦੁਨੀਆ ਦੇ ਵਿੱਚ ਕਰਨੀ ਹੈ। ਸੂਫੀ ਵੀ ਇਸ ਦੁਨੀਆ ਨੂੰ ਤਬਦੀਲ ਕਰਨਾ ਹੈ। ਉਹ ਕਹਿੰਦਾ ਵੀ ਇਸ ਦੁਨੀਆ ਦੀ ਤਬਦੀਲੀ ਹੀ ਇਸ ਗੱਲ ਦੀ ਨਿਸ਼ਾਨੀ ਹੈ ਕਿ ਉਹ ਅਗਾਂਹ ਵੀ ਤੁਸੀਂ ਜਾ ਕੇ ਫਲਾਹ ਪਾਓਗੇ ਅਤੇ ਅਗਾਂਹ ਵੀ ਤੁਹਾਨੂੰ ਨਿਜਾਤ ਹੋਗੀ। ਇਸ ਵਾਸਤੇ ਜਿਹੜਾ ਸੂਫੀ ਹੈ ਉਹ ਇੱਕ ਸੂਫੀਅਤ ਇੱਕ ਵਿਚਾਰਧਾਰਾ ਹੈ ਜਿਹੜੀ ਕਿ ਇਨਸਾਨ ਕੁੱਲ ਇਨਸਾਨ ਦੇ ਨਾਲ, ਯਾਨੀ ਕਿ ਇਨਸਾਨੀਅਤ ਦੇ ਨਾਲ ਜੁੜੀ ਹੋਈ ਹੈ। ਉਹਦੇ ਅੰਦਰ ਕੋਈ ਵੰਡ ਨਹੀਂ ਕਿਸੇ ਦੀ, ਨਾ ਉਹਨਾਂ ਨੇ ਕਦੇ ਕਿਸੇ ਨੂੰ ਵੰਡ ਕੀਤੀ ਸੀ। ਉਹਨਾਂ ਨੇ ਸਾਰਿਆਂ ਦੇ ਵਾਸਤੇ, ਕਿਸੇ ਸੂਫੀ ਨੇ ਕਿਸੇ ਮੁਸਲਮਾਨ ਨੂੰ ਖਿਤਾਬ ਨਹੀਂ ਕੀਤਾ। ਉਹਨਾਂ ਨੇ ਜਦੋਂ ਵੀ ਖਿਤਾਬ ਕੀਤਾ ਸਾਰੇ ਇਨਸਾਨਾਂ ਨੂੰ ਖਿਤਾਬ ਕੀਤਾ ਹੈ। ਇਸ ਵਾਸਤੇ ਉਹ ਇਨਸਾਨੀਅਤ ਦੋਸਤ ਨੇ, ਹਿਊਮੈਨਿਸਟ ਹੈਗੇ ਨੇ। ਬਹੁਤ ਧੰਨਵਾਦ ਜੀ ਖਾਲਿਦ ਮਸੂਦ ਸਾਹਿਬ ਜੀ। ਇਕਬਾਲ ਕੈਸਰ ਜੀ, ਇੱਕ ਬਹੁਤ ਹੀ ਮਹੱਤਵਪੂਰਨ ਸਵਾਲ ਹੈ ਜਿਹੜਾ ਕਿ ਸਾਡੇ ਉਹਨਾਂ ਵੱਲੋਂ ਆ ਰਿਹਾ ਹੈ, ਉੱਤੋਂ ਆ ਰਿਹਾ ਹੈ। ਉਹ ਇੱਕ ਗੱਲ ਕਹਿ ਰਹੇ ਨੇ ਕਿ ਕੀ ਜਿਹੜਾ ਜੈਨ ਧਰਮ ਹੈ, ਤੁਸੀਂ ਉਹਦੇ 'ਤੇ ਬੜੀ ਖੋਜ ਕੀਤੀ ਹੈ, ਔਰ ਪਾਕਿਸਤਾਨ ਵਿੱਚ ਜੈਨ ਧਰਮਾਂ ਦੇ ਜਿੰਨੇ ਵੀ ਪਵਿੱਤਰ ਅਸਥਾਨ ਨੇ ਉਹਨਾਂ ਨੂੰ ਬਿਆਨ ਕੀਤਾ ਹੋਇਆ ਵਾ। ਕੀ ਜੈਨ ਧਰਮ ਅਤੇ ਨਾਥਾਂ ਦੇ ਵਿੱਚ ਕੋਈ ਫਰਕ ਹੈ ਜਾਂ ਤਕਰੀਬਨ ਇੱਕੋ ਹੀ ਸਨ? ਦੇਖੋ ਜੀ, ਗੱਲ ਵਿਚਾਰਧਾਰਾ ਦੀ ਹੈ। ਜਿਵੇਂ ਕਿ ਅੱਗੇ ਗੱਲ ਹੁੰਦੀ ਸੀ ਨਾਥ ਜੋਗੀ, ਉਹਦੇ 'ਚ ਪੈਰ ਪੈਰ ਦੇ ਉੱਤੇ ਤਬਦੀਲੀਆਂ ਵੀ ਆਈਆਂ। ਅਗਰ ਅਸੀਂ ਪੰਜਾਬ ਦੇ ਅੰਦਰ ਧਰਮਾਂ ਦੀ ਗੱਲ ਕਰੀਏ ਤਾਂ ਸਾਡੇ ਕੋਲ ਜੈਨ ਮਤ ਵੀ ਹੈ, ਹਿੰਦੂ ਮਤ ਵੀ ਹੈ, ਸਾਡੇ ਕੋਲ ਬੁੱਧਿਸਟ ਵੀ ਨੇ, ਔਰ ਉਸ ਤੋਂ ਬਾਅਦ
ਇਸਲਾਮ ਆਇਆ। ਇਸਲਾਮ ਤੋਂ ਬਾਅਦ ਫਿਰ ਬਲਕਿ ਇਸਲਾਮ ਦੇ ਵਿੱਚ ਹੀ ਬਾਬੇ ਨਾਨਕ ਦਾ ਪੰਥ ਵੀ ਆਇਆ, ਔਰ ਉਸ ਤੋਂ ਅੱਗੇ ਚੱਲ ਕੇ ਫਿਰ ਇੱਥੇ ਈਸਾਈਅਤ ਵੀ ਆਈ। ਇਹ ਇੱਕ ਗੁਲਦਸਤਾ ਬਣਦਾ ਪੂਰਾ। ਔਰ ਇਹਦੇ 'ਚ ਵੇਖੋ ਤੁਸੀਂ, ਮੈਂ ਇਹਦੀ ਇੱਕ ਛੋਟੀ ਜਿਹੀ ਮਿਸਾਲ ਦੇਵਾਂਗਾ ਕਿ ਹੁਣ ਜੈਨ ਮਤ ਦੇ ਜਿਹੜੇ ਨੇ ਉਹ ਤੁਸੀਂ ਨਗਰ ਪਾਰਕਰ ਤੋਂ ਲੈ ਕੇ ਤੇ ਬੰਨੂ ਤੱਕ ਔਰ ਫਿਰ ਅੱਗੇ ਸਾਰੇ ਪਿਸ਼ਾਵਰ ਤੀਕਰ ਚਲੇ ਜਾਓ, ਤੁਹਾਨੂੰ ਬਹੁਤ ਸਾਰੇ ਸਥਾਨ ਮਿਲਦੇ ਨੇ ਔਰ ਉਹਨਾਂ ਦੀ ਇੱਕ ਲੰਮੀ ਤਾਰੀਖ ਹੈ। ਇੱਥੇ ਪਤਾ ਚੱਲਦਾ ਹੈਗਾ ਕਿ ਰਾਵਲਪਿੰਡੀ ਜਿਹੜਾ ਉਹਦੀ ਬੁਨਿਆਦ ਜਿਹੜੀ ਜਦੀਦ ਰਾਵਲਪਿੰਡੀ ਦੀ ਬੁਨਿਆਦ ਹੈ ਉਹ ਜੈਨੀਆਂ ਦੀ ਰੱਖੀ ਹੋਈ ਹੈ। ਭਾਬੜਾ ਬਾਜ਼ਾਰ ਕੀ ਹੈ? ਭਾਬੜੇ ਜਿੱਥੇ ਲਫ਼ਜ਼ ਭਾਬੜਾ ਆਏਗਾ ਇਸ ਦਾ ਮਤਲਬ ਇਹ ਕਿ ਉਹ ਜੈਨੀ ਨੇ। ਔਰ ਭਾਬੜਾ ਬਾਜ਼ਾਰ ਜਿਹੜਾ ਹੈ ਰਾਵਲਪਿੰਡੀ ਦਾ, ਉਹ ਸਭ ਤੋਂ ਕਦੀਮ ਤਰੀਨ ਬਾਜ਼ਾਰ ਹੈ, ਉਹ ਸਭ ਤੋਂ ਕਦੀਮ ਤਰੀਨ ਜਗ੍ਹਾ ਹੈ। ਔਰ ਇਸ ਤਰ੍ਹਾਂ ਇਹ ਇੱਕ ਬੁਨਿਆਦ ਬਣਦੀ ਹੈ। ਖੈਰ ਬਹਰਹਾਲ ਸਵਾਲ ਜਿਹੜਾ ਹੈ ਤੁਹਾਡਾ ਕਿ ਇਹ ਜੈਨੀ ਸੂਫੀ ਦੂਸਰੇ ਤੀਸਰੇ ਸਭ ਜਿਹੜੇ ਨੇ ਉਹ ਇੱਕੋ ਹੀ ਰੂਪ ਨੇ, ਇਨਸਾਨੀਅਤ ਵਾਸਤੇ ਗੱਲ ਕਰਦੇ ਨੇ ਔਰ ਦੁਨੀਆ ਦੇ तमाम ਧਰਮ ਵੀ ਇਹੋ ਗੱਲ ਕਰਦੇ ਨੇ। ਔਰ ਜੇ ਅਸੀਂ ਵੇਖੀਏ ਕਿ ਇਹਨੂੰ ਮੈਂ ਇੱਕ ਸ਼ੇਰ ਦੇ ਵਿੱਚ ਪਰੋਵਾਂਗਾ ਤੇ ਉਹ ਹੈ ਗਲਬਨ ਪੰਜਮ ਪਾਤਸ਼ਾਹ ਜੀ ਦਾ, ਗੁਰੂ ਅਰਜਨ ਦੇਵ ਜੀ ਦਾ। ਉਹ ਕਹਿੰਦੇ ਨੇ ਕਿ ਖਾਲਕ ਬਸੇ ਖਲਕ ਮਾਂ, ਖਲਕ ਬਸੇ ਜਗ ਮਾਂ, ਮੰਦਾ ਕਿਸ ਨੂੰ ਆਖੀਏ ਜੋ ਤੁਧ ਬਿਲ ਕੋਈ ਨਾ। ਜਦੋਂ ਉਹਦੇ ਤੋਂ ਬਗੈਰ ਹੈ ਹੀ ਕੋਈ ਨਹੀਂ ਤੇ ਫਿਰ ਅਸੀਂ ਬੁਰਾ ਕਿਹਨੂੰ ਕਹੀਏ। ਹਰ ਜਿਵੇਂ ਬਾਬਾ ਬੁੱਲੇ ਸ਼ਾਹ ਕਹਿੰਦਾ ਹੈ ਕਿ ਰੱਬ ਕਹੋ ਨਾ ਕਹੋ, ਦੇਖੋ ਕਿੰਨੀ ਵੱਡੀ ਗੱਲ ਕਰ ਰਿਹਾ ਕਿ ਰੱਬ ਕਹੋ ਨਾ ਕਹੋ, ਆਈ ਸੂਰਤੋਂ ਸੱਚਾ ਰਹੋ। ਇਹ ਜਿਹੜੀਆਂ ਸੂਰਤਾਂ ਨੇ ਇਹਨਾਂ ਨੂੰ ਤਾਂ ਮੰਨੋ, ਜੇ ਤੁਸੀਂ ਇਹਨਾਂ ਨੂੰ ਨਹੀਂ ਮੰਨਦੇ ਤੇ ਫਿਰ ਕੀ ਹੈ। ਇੱਥੇ ਸਾਡੇ ਇੱਕ ਬਹੁਤ ਵੱਡਾ ਜਿਹੜਾ ਮਸਲਾ ਹੈ ਉਹ ਇਹ ਹੈ ਕਿ ਅੱਜ ਤੱਕ ਪੰਜਾਬੀ ਗੁੰਮਰਾਹ ਹੋਏ ਨੇ, ਪੰਜਾਬੀਆਂ ਨੂੰ ਗੁੰਮਰਾਹ ਕੀਤਾ ਗਿਆ ਹੈ। ਉਹਨਾਂ ਕੋਲ ਸਭ ਤੋਂ ਪਹਿਲੇ ਉਹਨਾਂ ਦੀ ਬੋਲੀ ਖੋਈ ਗਈ ਤਾਂ ਕਿ ਬਾਬਿਆਂ ਤੱਕ ਨਾ ਪੜ ਸਕਣ। ਇਹ ਬਾਬੇ ਫਰੀਦ ਤੋਂ ਤੋੜਿਆ ਗਿਆ, ਨਾਨਕ ਤੋਂ ਤੋੜਿਆ ਗਿਆ, ਇਹਨਾਂ ਨੂੰ ਬੁੱਲੇ ਸ਼ਾਹ ਤੋਂ, ਸ਼ਾਹ ਹੁਸੈਨ ਤੋਂ, ਖਵਾਜਾ ਫਰੀਦ ਤੋਂ ਤੋੜਿਆ ਗਿਆ। ਔਰ ਇਹ ਜਿਹੜੇ ਟੁੱਟੇਗੀ ਹੈ, ਜਿਹੜੀ ਸਾਨੂੰ ਤਲਾਕ ਮਿਲੀ ਹੈ, ਅਸੀਂ ਉਹਦੇ 'ਚ ਫਸੇ ਹੋਏ ਹਾਂ। ਇਹ ਉਸ ਤਲਾਕ ਦਾ ਅੱਜ ਅਸੀਂ ਹਲਾਲਾ ਕਰ ਰਹੇ ਹਾਂ। ਜੇਕਰ ਨਹੀਂ ਕਰਦੇ ਤੇ ਇੱਥੇ ਬਹੁਤ ਸਾਰੇ ਹਾਲ ਦੇ ਵਿੱਚ ਵੀ ਸਾਡੇ ਇਹੋ ਜਿਹੇ ਸਾਡੇ ਦੋਸਤ ਮਿੱਤਰ ਮੌਜੂਦ ਨੇ ਕਿ ਜਿਹੜੇ ਪੰਜਾਬੀ ਦਾ ਨਾਂ ਸੁਣ ਕੇ ਉਹਨਾਂ ਨੂੰ ਅੱਗ ਲੱਗ ਜਾਂਦੀ ਹੈ, ਉਹ ਚਿਣਗ ਉਹਨਾਂ 'ਤੇ ਪੈਂਦੀ ਹੈ। ਸੋ ਉਹ ਜਿਹੜੀ ਚਿਣਗ ਹੈ ਹੌਲੀ ਹੌਲੀ ਮੱਠੀ ਹੋ ਰਹੀ ਹੈ। ਜਦੋਂ ਉਹ ਚਿਣਗ ਮੱਠੀ ਹੋਵੇਗੀ ਤੇ ਫਿਰ ਇਹੀ ਉਹਦੇ 'ਚ ਨਿਕਲੇਗਾ ਕਿ ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਤਰ ਤਲੀ ਗਲੀ ਮੋਰੇ ਆਓ, ਇਤਮਾਰਗ ਪੈਰ ਧਰੀਜੇ, ਸਿਰ ਦੀਜੇ ਕਾਲ ਨਾ ਕੀਜੇ। ਫਿਰ ਆਪਣਾ ਸਿਰ ਤਲੀ 'ਤੇ ਧਰਨਾ ਪਏਗਾ ਔਰ ਫਿਰ ਸੂਫੀਜ਼ਮ ਹੋਏਗਾ, ਫਿਰ ਇਨਸਾਨੀਅਤ ਦੀ ਗੱਲ ਹੋਏਗੀ, ਇਨਸਾਨਾਂ ਦੀ ਗੱਲ ਹੋਏਗੀ। ਨਹੀਂ ਤੇ ਉਦੋਂ ਤੱਕ ਇਹ ਚੰਗੇ ਤਾਲਬਾਨ, ਬੁਰੇ ਤਾਲਬਾਨ, ਮੇਰੇ ਤਾਲਬਾਨ, ਤੇਰੇ ਤਾਲਬਾਨ, ਇਹੀ ਚੱਲਦਾ ਰਹੇਗਾ। ਔਰ ਇਹਦੇ ਤੋਂ ਜਾਨ ਉਦੋਂ ਛੁੱਟੇਗੀ ਜਦੋਂ ਅਸੀਂ ਬੁੱਲੇ ਸ਼ਾਹ ਨੂੰ ਪੜ੍ਹਾਂਗੇ, ਬਾਬੇ ਫਰੀਦ ਨੂੰ ਪੜ੍ਹਾਂਗੇ, ਨਾਨਕ ਨੂੰ ਪੜ੍ਹਾਂਗੇ, ਖਵਾਜਾ ਗੁਲਾਮ ਫਰੀਦ ਨੂੰ, ਔਰ ਉਹ ਬੋਲੀ ਰਾਹੀਂ ਪੜ੍ਹੇ ਜਾ ਸਕਦੇ ਨੇ। ਸਭ ਤੋਂ ਵੱਡੀ ਜੇ ਇੱਥੇ ਇੱਕ ਮਾਰ ਹੈ ਤਾਂ ਉਹ ਇਹੋ ਹੀ ਹੈ ਕਿ ਇਹਨਾਂ ਨੂੰ ਬੋਲੀ ਤੋਂ ਵਿਛੋੜਿਆ ਜਾਵੇ, ਬੋਲੀ ਨਾ ਇਹਨਾਂ ਨੂੰ ਦਿੱਤੀ ਜਾਵੇ ਔਰ ਉਸ ਬੋਲੀ ਦੇ ਵਾਸਤੇ ਹੀ ਸਾਨੂੰ ਜੂਝਣਾ ਪਏਗਾ ਤਾਂ ਕਿ ਅਸੀਂ ਜਿਹੜੇ ਕੈਦ ਸਾਡੇ ਬਾਬੇ ਨੇ ਅਸੀਂ ਉਹਨਾਂ ਨੂੰ ਕੈਦ ਤੋਂ ਰਿਹਾ ਕਰਾ ਸਕੀਏ। ਭਾਈ ਸਾਹਿਬ, ਸਾਡੇ ਹਾਂ ਇੱਕ ਗੱਲ ਪ੍ਰਚਲਿਤ ਹੈ ਡਾਕਟਰ ਜਗਤਾਰ ਸਿੰਘ ਜੀ ਕਿ ਸਾਇੰਸ ਜਿਹੜੀ ਹੈ ਉਹ ਧਰਮ ਨੂੰ ਨਹੀਂ ਮੰਨਦੀ ਹੈ, ਨਾ ਧਰਮ ਦੀ ਫਿਲਾਸਫੀ ਨੂੰ ਮੰਨਦੀ ਹੈ। ਤੁਹਾਡਾ ਕੀ ਵਿਚਾਰ ਹੈ ਇਸ ਬਾਰੇ? ਮੇਰਾ ਵਿਚਾਰ ਬਿਲਕੁਲ ਇਸ ਤੋਂ ਉਲਟਾ ਜੀ। ਤੁਸੀਂ ਸਿੱਕਾ ਦੇਖਦੇ ਹੋ, ਕਦੇ ਸਿੱਕਾ ਚੈੱਕ ਕਰਿਆ ਜੀ? ਸਿੱਕਾ ਇੱਕੋ ਹੀ ਹੁੰਦਾ, ਸਿੱਕਾ ਇੱਕੋ ਹੀ ਹੁੰਦਾ ਤੇ ਉਹ ਸਿੱਕੇ ਦੇ ਦੋ ਪਾਸੇ ਹੋਇਆ ਕਰਦੇ ਆ। ਇੱਕ ਪਾਸੇ ਇੱਕ ਤਸਵੀਰ ਛਪੀ ਹੁੰਦੀ ਹੈ ਤੇ ਦੂਜੇ ਪਾਸੇ ਏਕਾ ਦੂਆ ਤੀਆ ਕੁਛ ਲਿਖਿਆ ਹੁੰਦਾ। ਆਮ ਅਸੀਂ ਦੇਖਦੇ ਤਸਵੀਰ ਵਾਲਾ ਪਾਸਾ ਧਰਮ ਆ ਤੇ ਗਿਣਤੀ ਵਾਲਾ ਪਾਸਾ ਸਾਇੰਸ ਆ, ਪਰ ਸਿੱਕਾ ਇੱਕੋ ਹੀ ਆ, ਗੱਲ ਇੱਕੋ ਹੀ ਆ, ਆਪਦੇ ਤਰੀਕੇ ਨਾਲ ਕਿਹਾ ਜਾ ਰਿਹਾ। ਦੇਖੋ ਹੁਣ ਸਾਰੇ ਸਾਇੰਟਿਸਟ ਸਾਰੇ ਦੇਖੋ, ਮੈਂ ਵੇਦਾਂ ਤੋਂ ਲੈ ਕੇ ਉਪਨਿਸ਼ਦ ਲੈ ਕੇ ਇਸਲਾਮ ਧਰਮ, ਮੁਹੰਮਦ ਸਾਹਿਬ ਵੀ ਪੜ੍ਹਿਆ, ਸੂਫੀ ਵੀ ਪੜ੍ਹੇ, ਮੇਰੇ ਕੋਲ ਪੜ੍ਹਨ ਦਾ ਕੋਈ ਕਾਰਨ ਸੀ, ਬੁੱਧ ਮਤ ਵੀ ਪੜ੍ਹਿਆ, ਜੈਨ ਧਰਮ ਵੀ ਪੜ੍ਹਿਆ, ਅਖੀਰ ਗੁਰੂ ਗ੍ਰੰਥ ਸਾਹਿਬ ਮੈਂ ਲਗਾਤਾਰ 10 ਸਾਲ ਤੋਂ ਪੜ੍ਹ ਰਿਹਾ।
ਮੈਂ ਇੱਕ ਦਿਨ ਵੀ ਨਹੀਂ ਛੱਡਿਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਚੀਜ਼ ਜੋ ਤੁਹਾਨੂੰ ਨਜ਼ਰ ਆਊਗੀ, ਜੇ ਵੇਦਾਂ ਦੇ ਵਿੱਚ ਜੇ ਕੋਈ ਪੜ੍ਹੇ 8ਵਾਂ ਤੇ 10ਵਾਂ ਅਧਿਆਇ, ਖਾਸ ਤੌਰ 'ਤੇ ਰਿਗਵੇਦ ਦਾ ਪੜ੍ਹੇ, ਜੋ ਐਵੋਲਿਊਸ਼ਨ ਆਫ ਦਿਸ ਯੂਨੀਵਰਸ ਦਾ ਉਹਦੇ 'ਚ ਵਰਣਨ ਆ, ਉਹ ਇੱਕ ਧਾਰਮਿਕ ਗ੍ਰੰਥ ਮੰਨਦੇ ਆ ਨਾ, ਅਸੀਂ ਧਾਰਮਿਕ ਗ੍ਰੰਥ ਮੰਨਦੇ ਹਾਂ ਕਿ ਕਿੱਥੋਂ ਇਹ ਸੰਸਾਰ ਦੀ ਉਤਪਤੀ ਹੋਈ ਆ। ਅੱਜ ਮੈਂ ਸਾਇੰਸ ਸਟੂਡੈਂਟ ਵੀ ਹਾਂ, ਮੈਂ ਬਿਗ ਬੈਂਗ ਥਿਊਰੀ ਵੀ ਜਾਣਦਾ, ਮੈਂ ਰੋਜਰ ਪੈਂਡਰੇਜ ਦੀ ਮਲਟੀਵਰਸ ਥਿਊਰੀ ਵੀ ਜਾਣਦਾ। ਮੈਂ ਜਦੋਂ ਇਹਨਾਂ ਨੂੰ ਬਹੁਤ ਗਹਿਰਾਈ ਨਾਲ ਵਾਚ ਕਰਦਾ, ਜਦੋਂ ਓਂਕਾਰ ਦੇ ਬਾਰੇ ਵੀ ਮੈਂ ਰਿਸਰਚ ਕਰ ਰਿਹਾ ਕਿ ਓਂਕਾਰ ਤੋਂ ਯੂਨੀਵਰਸ ਦੀ ਕਿਵੇਂ ਅਸਲ ਸਾਡੇ ਜਿਹੜੇ ਪ੍ਰਾਣ ਆ ਨਾ, ਜਿਹਨੂੰ ਤੁਸੀਂ ਸਵਾਸ ਕਹਿੰਦੇ ਆ, ਪ੍ਰਾਣ ਤੋਂ ਸਾਡੇ ਮਨ ਦੇ ਵਿਕਾਰ ਆ, ਜਿਹੜੇ ਮਨ ਤੋਂ ਵਿਕਾਰ ਪੈਦਾ ਹੁੰਦੇ ਆ, ਜੇ ਵਿਕਾਰ ਤੋਂ ਚੰਗੇ ਵਿਚਾਰ ਬਣ ਜਾਣ ਤਾਂ ਪ੍ਰਾਣ ਨੂੰ ਰਸਤਾ ਮਿਲ ਜਾਂਦਾ, ਅੰਮ੍ਰਿਤ ਓਂਕਾਰ ਦਾ ਰਸਤਾ ਉਦੋਂ ਅੱਗੇ ਉਤਪਤੀ ਹੈ। ਇਹ ਇੱਕ ਧਾਰਮਿਕ ਰਸਤਾ ਜਿਹਨੂੰ ਕਹਿ ਰਹੇ ਅਸੀਂ ਜਾ ਰਹੇ ਹਾਂ। ਉਹ ਥਿਊਰੀ ਕੀ ਕਹਿ ਰਹੀ ਹੈ ਕਿ ਇਹ ਸਾਰੇ ਇੱਕੋ ਬਿੰਦੂ ਵੱਲ ਇਸ਼ਾਰਾ ਕਰ ਰਹੇ ਹਾਂ। ਵੇਦ ਪੜ੍ਹ ਲਓ, ਗੁਰੂ ਗ੍ਰੰਥ ਸਾਹਿਬ ਪੜ੍ਹ ਲਓ, ਤੁਸੀਂ ਕੁਰਾਨ ਸ਼ਰੀਫ ਪੜ੍ਹ ਲਓ, ਜੋ ਮੇਰੀ ਸੋਚ ਆ। ਇੱਕ ਹੋਰ ਚੀਜ਼ ਤੁਹਾਨੂੰ ਮੈਂ ਕੁਰਾਨ ਸ਼ਰੀਫ ਤੇ ਦੁਨੀਆ ਦੇ ਮਸ਼ਹੂਰ ਸਾਇੰਟਿਸਟ ਬਾਰੇ ਇੱਕ ਦੱਸਣ ਲੱਗਿਆ, ਐਲਬਰਟ ਆਇਨਸਟਾਈਨ ਬਾਰੇ। ਮੁਹੰਮਦ ਸਾਹਿਬ, ਮੈਂ ਸਿਰ ਝੁਕਾਉਣਾ, ਸਾਰੇ ਜਾਣਦੇ ਹੋ, ਸਾਰੇ ਕਹਿੰਦੇ ਆ ਕਿ ਸਾਡੇ ਕੌਨਸ਼ੀਅਸ, ਸਬਕੌਨਸ਼ੀਅਸ, ਸੁਪਰ ਕੌਨਸ਼ੀਅਸ ਅਤੇ ਅਨਕੌਨਸ਼ੀਅਸ ਮਾਈਂਡ ਆ। ਸਬਕੌਨਸ਼ੀਅਸ 'ਚ ਅਸੀਂ ਸੁਪਨੇ ਲੈਂਦੇ ਹਾਂ ਅਤੇ ਸੁਪਰ ਕੌਨਸ਼ੀਅਸ ਕਿਸੇ ਦੀ ਜਾਗਦੀ ਆ। ਮੁਹੰਮਦ ਸਾਹਿਬ ਜੋ ਸਾਰੀ ਰਾਤ ਉਸ ਅਵਸਥਾ ਦੇ ਵਿੱਚ ਨਜ਼ਰ ਆਉਂਦਾ ਸੀ ਉਹਨਾਂ ਨੇ ਉਹ ਬਿਆਨ ਕਰਨਾ, ਪੱਥਰਾਂ 'ਤੇ ਲਿਖਾਉਣ ਦੀ ਵੀ ਕੋਸ਼ਿਸ਼ ਕੀਤੀ, ਨਹੀਂ ਲਿਖੀ, ਦੈਟ ਇਜ਼ ਅ ਡਿਫਰੈਂਟ ਟਾਈਪ ਇਸ਼ੂ। ਉਹ ਇਸਲਾਮ ਧਰਮ ਦੇ ਬਾਨੀ ਮੰਨੇ ਜਾਂਦੇ ਆ। ਉਹ ਕੁਛ ਕਹਿ ਗਏ, ਉਹਨਾਂ ਨੇ ਐਵੋਲਿਊਸ਼ਨ ਆਫ ਯੂਨੀਵਰਸ ਦੇ ਬਾਰੇ ਵੀ ਕਿਹਾ, ਸਾਰਾ ਕੁਛ ਕਿਹਾ। ਦੂਸਰੇ ਪਾਸੇ ਐਲਬਰਟ ਆਇਨਸਟਾਈਨ, ਉਹ ਵੀ ਸੁਪਨੇ ਲੈਂਦੇ ਸੀ। ਦੋਨਾਂ ਦੀ ਸਿਮਿਲੈਰਿਟੀ ਦੇਖੋ ਕੀ ਆ। ਉਹ ਇੱਕ ਧਰਮ ਦੇ ਬਾਨੀ ਨੇ, ਉਹ ਇੱਕ ਸਾਇੰਟਿਸਟ ਨੇ। ਉਹ ਸੁਪਨੇ ਲੈਂਦੇ ਸੀ, ਸੁਬਾਹ ਲਿਖ ਲੈਂਦੇ ਸੀ, ਲਿਖ ਕੇ ਦਿਨੇ ਐਕਸਪੈਰੀਮੈਂਟ ਕਰਦੇ ਸੀ ਅਤੇ ਥਿਊਰੀ ਆਫ ਰਿਲੇਟੀਵਿਟੀ ਦਾ ਸਿਧਾਂਤ ਦਿੱਤਾ ਕਿ ਜਿਹੜੀ ਤੁਹਾਡੀ ਲਾਈਟ ਆ, ਇਦੋਂ ਜ਼ਿਆਦਾ ਕੋਈ ਟਰੈਵਲ ਨਹੀਂ ਕਰ ਸਕਦਾ। ਦਿਸ ਇਜ਼ ਦੀ 4.39 ਕਿਲੋਮੀਟਰ ਪਰ ਸੈਕਿੰਡ। ਅਤੇ ਇਸ ਸਦੀ ਦਾ ਮਹਾਨ ਆਦਮੀ ਐਲਾਨਿਆ ਗਿਆ। ਮੇਰੇ ਖਿਆਲ ਤੁਸੀਂ ਸਾਰੇ ਜਾਣਦੇ ਹੋਵੋਗੇ ਕੀ ਹੈ ਇਹਦਾ ਮਤਲਬ। ਕੀ ਹੈ ਕਿ ਸਾਇੰਸ ਉਹਨਾਂ ਨੇ ਆਪਣੇ ਮਰਨ ਵੇਲੇ ਉਹ ਸਾਰੇ ਕਹਿੰਦੇ ਨੇ ਕਿ ਉਹ ਸ਼ਾਇਦ ਨਹੀਂ ਮੰਨਦੇ ਸੀ, ਉਹਨਾਂ ਨੇ ਮਰਨ ਵੇਲੇ ਦਾ ਜਿਹੜਾ ਤੁਸੀਂ ਇੰਟਰਵਿਊ ਹੈ, ਉਹ ਕਹਿੰਦਾ ਕਿ ਸ਼ਾਇਦ ਇੱਕ ਪਾਵਰ ਆ, ਇੱਕ ਐਨਰਜੀ ਆ। ਸਾਰੇ ਗੁਰੂ ਗ੍ਰੰਥ ਸਾਹਿਬ 'ਚ ਵੀ ਉਸ ਨੂੰ ਐਨਰਜੀ ਉਹ ਕਿਹਾ ਗਿਆ, ਕੁਰਾਨ ਸ਼ਰੀਫ 'ਚ ਵੀ ਐਨਰਜੀ। ਨਾ ਦੇ ਦਿਓ ਉਸ ਨੂੰ, ਨਾ ਤੁਸੀਂ ਗੋਡ ਦੇ ਦਿਓ, ਇੱਕ ਤਾਕਤ ਆ ਨਾ, ਤਾਕਤ ਦਾ ਨਾਂ ਕੁਛ ਵੀ ਰੱਖ ਦਿਓ। ਜਿਵੇਂ ਅਸੀਂ ਤਾਕਤ ਦਾ ਨਾਂ ਹੁਕਮਰਾਨ ਰੱਖ ਦਿੰਦੇ ਹਾਂ, ਤਾਕਤ ਆ ਉਹਦੇ ਹੱਥ 'ਚ ਨਾ, ਉੱਥੇ ਇੱਕ ਤਾਕਤ ਬਿੰਦੂ ਆ ਜਿੱਥੋਂ ਖਲਾਰਾ ਪਿਆ। ਤੁਸੀਂ ਹੈਰਾਨ ਹੋਵੋਗੇ ਕਿ ਇੱਕ ਸੈਕਿੰਡ ਦੇ ਜੇ ਇੱਕ ਦਾ 43 ਜ਼ੀਰੋਆਂ ਲਾ ਦਿਓ ਅਤੇ ਵਿਚਾਲੇ 46 ਜ਼ੀਰੋਆਂ ਲਾ ਲਾ, ਉਸ ਸਮੇਂ ਦੇ ਵਿੱਚ ਖਲਾਰਾ ਪਤਾ ਕਿੰਨਾ ਪੈ ਗਿਆ। ਕਈ ਸਟਾਰਸ ਪੈਦਾ ਹੋ ਗਏ ਵਿਦਨ ਦਿਸ। ਇਸ ਚੀਜ਼ ਦਾ ਵਰਣਨ ਕੁਰਾਨ ਸ਼ਰੀਫ 'ਚ ਵੀ ਮਿਲਦਾ, ਉਹਨਾਂ ਦੇ ਸੁਪਨਿਆਂ ਦੇ ਬਾਰੇ ਜੋ ਲਿਖਾਉਣੇ ਆ, ਗੁਰੂ ਗ੍ਰੰਥ ਸਾਹਿਬ 'ਚ ਵੀ ਮਿਲ ਰਿਹਾ ਕਿ ਉਸੇ ਕੇਂਦਰ ਬਿੰਦੂ ਤੋਂ ਖਲਾਰਾ ਪਿਆ। ਧਰਮ ਜਿਹਨੂੰ ਆਪਾਂ ਧਰਮ ਕਹਿ ਰਹੇ ਹਾਂ, ਉਹ ਵੀ ਉਸੇ ਐਨਰਜੀ ਨੂੰ ਮੰਨਦਾ ਪਿਆ ਅਤੇ ਸਾਇੰਸ ਵੀ ਉਹਦੇ ਐਨਰਜੀ ਨੂੰ ਮੰਨਦੀ ਪਈ ਆ। ਮੈਨੂੰ ਦੱਸੋ ਬਖਰੇਵਾਂ ਕਿੱਥੇ ਆ ਫਿਰ? ਇਹ ਬਖਰੇਵਾਂ ਸਾਨੂੰ ਅਸੀਂ ਵਿਚਾਰਾਂ 'ਚ ਹੀ ਪਾਈ ਬੈਠੇ ਹਾਂ। ਬਹੁਤ ਧੰਨਵਾਦ ਜੀ, ਧੰਨਵਾਦ ਜੀ। ਸਾਡਾ ਇਹ ਪੈਨਲਿਸਟ ਜਿਹੜਾ ਹੈ ਪੰਜਾਬ ਦਾ ਸਿਰਮੌਰ ਪੈਨਲਿਸਟ ਹੈ, ਔਰ ਮੈਂ ਇਸ ਗੱਲ ਦੇ ਉੱਤੇ ਇਸ ਪੈਨਲ ਦੀ ਤੋਂ ਇਜਾਜ਼ਤ ਚਾਹਾਂਗਾ, ਆਪ ਜੀਆਂ ਸਾਰਿਆਂ ਕੋਲੋਂ ਇਜਾਜ਼ਤ ਚਾਹਾਂਗਾ ਕਿ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਸਭ ਤੋਂ ਨੀਵੀਂ ਜ਼ਾਤ। ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਓ ਕਿਆ ਰੀਸ, ਕਿ ਮੇਰੀ ਵੱਡਿਆਂ ਨਾਲ ਕੋਈ ਰੀਸ ਨਹੀਂ, ਅਸੀਂ ਸਾਰੇ ਬਰਾਬਰ ਹਾਂ।
ਪੰਜਾਬ ਨੇ ਹਮੇਸ਼ਾ ਕਬੂਲੀਅਤ ਦਾ ਦਰਸ ਦਿੱਤਾ ਹੈ, ਪੰਜਾਬੀ ਨੇ ਹਮੇਸ਼ਾ ਕਬੂਲੀਅਤ ਦਾ ਦਰਸ ਦਿੱਤਾ ਹੈ, ਪੰਜਾਬੀਅਤ ਨੇ ਹਮੇਸ਼ਾ ਕਬੂਲੀਅਤ ਦਾ ਦਰਸ ਦਿੱਤਾ ਹੈ ਕਿ ਇੱਕ ਦੂਸਰੇ ਨੂੰ ਕਬੂਲ ਕਰੋ ਇਨਸਾਨ ਸਮਝ ਕੇ। ਜਿਵੇਂ ਬਾਬਾ ਨਾਨਕ ਦਾ ਫਰਮਾਨ ਹੈ ਕਿ ਮਿਹਰ ਮਸੀਤ ਸਿਦਕ ਮਸੱਲਾ ਹੱਕ ਹਲਾਲ ਕੁਰਾਨ, ਕਿ ਮਿਹਰ ਦੀ ਮਸੀਤ ਹੋਵੇ, ਰਹਿਮ ਦੀ ਮਸੀਤ ਹੋਵੇ, ਸਿਦਕ ਦਾ ਮਸੱਲਾ ਹੋਵੇ ਤੇ ਰੱਬ ਦੀ ਦਿੱਤੀ ਹੋਈ ਹੱਕ ਹਲਾਲ ਕੁਰਾਨ ਤਾਂ ਤੁਹਾਡੇ ਕੋਲ ਹੈ ਹੀ ਹੈ। ਸੋ ਇਹ ਹੈ ਕਿ ਸਾਰੇ ਇਨਸਾਨਾਂ ਨੂੰ ਉਸੇ ਤਰ੍ਹਾਂ ਹੀ ਕਬੂਲ ਕਰੋ ਜਿਵੇਂ ਉਸ ਤੋਂ ਪਹਿਲਾਂ ਸਾਡੇ ਨਾਥਾਂ ਜੋਗੀਆਂ ਨੇ, ਸਾਡੇ ਭਗਤਾਂ ਨੇ, ਸਾਡੇ ਸੂਫੀਆਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਇੱਕ ਦੂਸਰੇ ਨੂੰ ਕਬੂਲ ਕੀਤਾ ਹੈ। ਆਓ ਪੰਜਾਬੀਓ ਇੱਕ ਦੂਸਰੇ ਨੂੰ ਕਬੂਲ ਕਰੀਏ। ਬਹੁਤ ਧੰਨਵਾਦ, ਸ਼ੁਕਰੀਆ। ਮੈਂ ਬੇਨਤੀ ਕਰਦਾ ਹਾਂ ਵੱਟੂ ਸਾਹਿਬ ਕਿ ਉਹ ਆਪਣੇ ਸਾਡੇ ओ मेरी जान बिस्मिल्लाह। दोस्तों तुसां एक बड़ा ही अहम हाँ हाँ तुहाडे सारे नहीं नहीं इन्हों का नाम लेना बिल्कुल। अच्छा ते नदीम अब्दुल जलील ਇਹਦੀ ਪਾਰਟੀ ਕਿਹੜੀ ਹੈ? ਮਰਕਜ਼ੀ ਰਹਿਨੁਮਾ जी थोड़ा ज़्यादा करना। ओके चलो ਦੁਨੀਆ ਕਹਿੰਦੀ ਹੈ ਸਾਡੇ ਅੱਗੇ ਖੰਘ ਕੇ ਵਿਖਾਓ, ਅਫਜ਼ਲ ਸੈਰ ਸਟੇਜ ਦੇ ਉੱਤੇ ਖੰਘਦਾ। ਨਹੀਂ ਨਹੀਂ ਚਲੋ ਕਰੋ ਸ਼ੁਰੂ। ਤੇ ਅੱਗੋਂ ਕਿਸੇ ਨੂੰ ਖੰਘਣ ਵੀ ਨਹੀਂ ਦਿੰਦਾ। ਮੈਨੂੰ ਉਹ ਅਫਜ਼ਲ ਸਾਹਿਬ ਸਾਹਿਬ ਮੇਰੇ ਦੋਸਤ ਨੇ, ਅੱਛੇ ਸ਼ਾਇਰ ਨੇ ਬੜੇ, ਤੇ ਉਹਨਾਂ ਦਾ ਇੱਕ ਸ਼ੇਰ ਮੈਂ ਸੁਣਾਉਣਾ। ਔਰ ਜਿਹੜੇ ਸਾਡੇ ਮਿੱਤਰ ਪਿਆਰੇ ਅੱਜ ਦੇ ਜਿਹੜੇ ਅਗਲੇ ਸੈਸ਼ਨ ਜਦੋਂ ਡਿਸਕਸ਼ਨ ਦਾ ਹੈ ਵੇ, ਉਹ ਉਹਨਾਂ ਲਈ ਸ਼ਾਇਦ ਇਸ ਟੁਕੜੇ ਦੇ ਵਿੱਚ ਕੋਈ ਖਬਰ ਹੈ ਕਿ ਸਾਡੇ ਨਾਲ ਹੋਇਆ ਕੀ ਹੈ। ਇਹਦੇ ਵਿੱਚ ਬੁਨਿਆਦੀ ਪੱਖ ਪੰਜਾਬੀ ਦਾ ਵੀ ਅਸੀਂ ਲਾ ਸਕਦੇ ਹਾਂ, ਕਿਉਂਕਿ ਬੋਲੀ ਗਈ ਤੇ ਬੰਦੇ ਦਾ ਕੁੱਲ ਹਸਤੀ ਗਈ, ਉਹਦੀ ਸਮਝ ਗਈ, ਉਹਦਾ ਬੋਲਣ ਗਿਆ, ਉਹਦਾ ਸੁਣਨ ਗਿਆ। ਸੱਜਣ ਸਾਡੇ ਸੁਪਨੇ ਰਹਿ ਗਏ ਕੋਰੇ,
ਸਾਡੇ ਖਾਬ ਕੋਰੇ ਰਹਿ ਗਏ, ਸਾਡੇ ਸੁਪਨੇ ਰਹਿ ਗਏ ਕੋਰੇ, ਅੱਖੀਆਂ ਅੰਦਰ ਪਾੜ ਪਏ ਜਿਉਂ ਕੰਧਾਂ ਵਿੱਚ ਮਘੋਰੇ, ਸੱਜਣ ਸਾਡੇ ਸੁਪਨੇ ਰਹਿ ਗਏ ਕੋਰੇ। ਤੇ ਅਗਲੀ ਲਾਈਨ ਹੈ ਕਿ ਜੱਗ ਕੂੜ ਪਸਾਰਾ ਕਹਿਰ ਦਾ, ਸਾਨੂੰ ਚਸਕਾ ਲੱਗਾ ਜ਼ਹਿਰ ਦਾ, ਦਿਲ ਪਾਰਾ ਕਿਤੇ ਨਾ ਠਹਿਰਦਾ, ਸਾਨੂੰ ਧੜਕੂ ਅੱਠੇ ਪੈਰ ਦਾ, ਇੱਕ ਪਾਸਾ ਮਰਿਆ ਸ਼ਹਿਰ ਦਾ, ਵਿੱਚ ਭੁੱਖਾ ਫਨੀਅਰ ਲਹਿਰ ਦਾ, ਮਾਵਾਂ ਨੇ ਖੀਸੇ ਫੋਲ ਕੇ ਤੇ ਪੁੱਤ ਸਫਰਾਂ ਤੇ ਟੋਰੇ, ਸਾਡੇ ਸੁਪਨੇ ਰਹਿ ਗਏ ਕੋਰੇ। ਅਸੀਂ ਸਈਆਂ ਨੈਣਾ ਵਾਲੀਆਂ, ਸਾਨੂੰ ਜੋਇਆ ਅੰਨੇ ਹਾਲੀਆਂ, ਅਸੀਂ ਸਈਆਂ ਨੈਣਾ ਵਾਲੀਆਂ, ਸਾਨੂੰ ਜੋਇਆ ਅੰਨੇ ਹਾਲੀਆਂ, ਮਨ ਖੋਬੇ ਸਦਰਾਂ ਗਾਲੀਆਂ, ਸਾਡਾ ਜੀਵਨ ਵਿੱਚ ਕੁਠਾਲੀਆਂ, ਖਸਮਾਂ ਦੀਆਂ ਅੱਗਾਂ ਬਾਲੀਆਂ, ਦਿਲ ਗੁੰਨੇ ਵਿੱਚ ਕੁਨਾਲੀਆਂ। ਇਸ ਔਂਤਰ ਜਾਣੇ ਸਮੇਂ ਨੇ ਸਾਹ ਬਰਫਾਂ ਵਾਂਗੂ ਖੋਰੇ, ਸਾਡੇ ਸੁਪਨੇ ਰਹਿ ਗਏ ਕੋਰੇ। ਜੋ ਸਾਡੇ ਸੁਪਨਿਆਂ ਨਾਲ, ਸਾਡੇ ਆਦਰਸ਼ਾਂ ਨਾਲ ਹੋਇਆ, ਉਹਦੇ ਨਾਲ ਜ਼ਾਹਿਰ ਹੈ ਕਿ ਸਾਰਾ ਸਿਸਟਮ ਦੇ ਖਾਸ ਸਿਆਸਤ ਨਾਲ ਚੱਲਦਾ ਹੈ, ਹਰ ਮਾਮਲੇ 'ਚ ਸਿਆਸਤ ਹੈ। ਪਰ ਇੱਕ ਧਾਰਾ ਸਿਆਸੀ ਹੈ, ਪੰਜਾਬ ਦਾ ਸਿਆਸੀ ਬਿਆਨੀਆ, ਪੰਜਾਬ ਦੇ ਨਾਲ ਸਿਆਸੀ ਪੱਧਰ 'ਤੇ ਕੀ ਹੋਇਆ, ਦ ਕਾਊਂਟਰਸ ਆਫ ਪੰਜਾਬਸ ਪੋਲੀਟੀਕਲ ਇਮੈਜੀਨੇਸ਼ਨ, ਇਹ ਟਾਈਟਲ ਹੈ। ਅਤੇ ਇਹਦੇ ਵਿੱਚ ਜਿਹੜੇ ਸਾਡੇ ਅੱਜ ਦੇ ਪੈਨਲਿਸਟ ਨੇ, ਜਿਹੜੀ ਅਗਲੀ ਡਿਸਕਸ਼ਨ ਪੈਨਲ ਡਿਸਕਸ਼ਨ ਹੋ ਰਹੀ ਹੈ, ਉਹ ਸਾਡੇ ਮਾਣਯੋਗ ਪੋਲੀਟੀਸ਼ੀਅਨਸ ਨੇ, ਸੂਝਵਾਨ ਨੇ, ਐਨਾਲਿਸਟ ਨੇ, ਜਰਨਲਿਸਟ ਨੇ, ਵੱਡਾ ਹਵਾਲਾ ਬਲਕਿ ਹੁਣ ਤਾਂ ਨਾਵਲਿਸਟ ਵੀ ਹੋਣ ਵਾਲੇ ਨੇ। ਸਾਡੇ ਮਿੱਤਰ ਪਿਆਰੇ ਜਨਾਬ ਸੁਹੇਲ ਵੜੈਚ ਸਾਹਿਬ, ਸਾਡੇ ਪਾਕਿਸਤਾਨ ਪੀਪਲਜ਼ ਪਾਰਟੀ ਦੇ ਮਰਕਜ਼ੀ ਰਹਿਨੁਮਾ, ਬੜੇ ਉੱਘੇ ਮਤਲਬ ਵੱਡੀਆਂ ਵੱਡੀਆਂ ਵਜ਼ਾਰਤਾਂ 'ਚ ਰਹੇ ਨੇ, ਔਰ ਬੜਾ ਵੱਡਾ ਨਾਂ ਆ ਸਿਆਸਤ ਦਾ, ਜਨਾਬ ਨਦੀਮ ਅਫਜ਼ਲ ਚੰਦ ਜੀ। ਔਰ ਇਸੇ ਤਰ੍ਹਾਂ ਸਾਡੇ ਸਪੀਕਰ ਪੰਜਾਬ ਅਸੈਂਬਲੀ ਮਲਕ ਮੁਹੰਮਦ ਅਹਿਮਦ ਸਾਹਿਬ, ਉਹ ਔਨ ਹਿਜ਼ ਵੇ, ਉਹ ਆ ਰਹੇ ਨੇ ਕਿ ਉਹ ਮੇਰਾ ਖਿਆਲ ਥੋੜ੍ਹੀ ਦੇਰ ਤੱਕ ਉਹ ਵੀ ਪਹੁੰਚ ਜਾਣਗੇ। ਸੋ ਇਸ ਸਾਰੇ ਪੈਨਲ ਨੂੰ ਮੋਡਰੇਟ ਜਿਨ੍ਹਾਂ ਕਰਨਾ ਹੈ, ਉਹ ਵੀ ਸਾਡੇ ਉੱਘੇ ਇੱਕ ਤਰ੍ਹਾਂ ਕਹਿ ਲਓ ਕਿ ਲੇਖਕ ਨੇ, ਉਹ ਤਜਜ਼ੀਆਕਾਰ ਵੀ ਨੇ, ਖੋਜੀ ਔਰ ਪਾਰਖ ਵੀ ਨੇ, ਬ੍ਰੌਡਕਾਸਟਰ ਵੀ ਨੇ। ਸੋ ਮੀਡੀਆ ਪਰਸਨ ਦੇ ਤੌਰ 'ਤੇ ਰਾਈਟਰ ਆ, ਵੱਡੀਆਂ ਵੱਡੀਆਂ ਉਹਨਾਂ ਦੀਆਂ ਕਿਤਾਬਾਂ ਨੇ, ਸਿਆਸੀ ਹਵਾਲੇ ਨਾਲ ਵੀ, ਔਰ ਮੀਡੀਆ ਔਰ ਮਸ਼ਾਹੀਰ ਦੇ ਉੱਤੇ ਵੀ ਉਹਨਾਂ ਦਾ ਬੜਾ ਕੰਮ ਹੈ, ਔਰ ਪੰਜਾਬੀ ਦੇ ਬਹੁਤ ਵਧੀਆ ਕਹਾਣੀਕਾਰ ਨੇ। ਸੋ ਮੈਂ ਅਕਮਲ ਸ਼ਹਿਜ਼ਾਦ ਘੁੰਮਣ ਹੋਰਾਂ ਨੂੰ ਕਹਾਂਗਾ ਕਿ ਉਹ ਤੁਹਾਡੇ ਸਾਰਿਆਂ ਦੀਆਂ ਤਾੜੀਆਂ ਦੇ ਵਿੱਚ ਸਟੇਜ 'ਤੇ ਤਸ਼ਰੀਫ ਲਿਆਉਣ ਐਜ਼ ਏ ਮੋਡਰੇਟਰ। ਇਸ ਪੈਨਲ ਨੂੰ ਮੋਡਰੇਟ ਕਰਨਗੇ ਅਕਮਲ ਸ਼ਹਿਜ਼ਾਦ ਘੁੰਮਣ, ਅਤੇ ਅੱਗੋਂ ਇਹ ਜਿਹੜੇ ਔਰ ਅੱਗੋਂ ਜਿਹੜੇ ਇਹਨਾਂ ਦੇ ਪੈਨਲਿਸਟ ਨੇ, ਉਹਨਾਂ ਦਾ ਇਹ ਤਾਰਫ ਖੁਦ ਡਿਟੇਲ 'ਚ ਖੁਦ ਕਰਾ ਦੇਣਗੇ। ਵੈਸੇ ਜਿਸ ਤਰ੍ਹਾਂ ਜਿਹੜੀਆਂ ਹਸਤੀਆਂ ਇਹਨਾਂ ਦੇ ਐਜ਼ ਏ ਪੈਨਲਿਸਟ ਹੈ ਨੇ, ਉਹਨਾਂ ਨੂੰ ਅਸੀਂ ਸਾਰੇ ਜਾਣਦੇ, ਔਰ ਬਾਹਰ ਜਿੰਨੇ ਲੋਕ ਨੇ ਉੱਥੇ ਵੀ ਮੇਰੀ ਆਵਾਜ਼ ਪੰਡਾਲ ਦੇ ਵਿੱਚ ਵੀ ਜਾ ਰਹੀ ਹੈ, ਉਹਨਾਂ ਨੂੰ ਕਹਾਂਗੇ ਕਿ ਉਹ ਅਗਰ ਇਹ ਪੰਜਾਬ ਦੇ ਨਾਲ ਜੋ ਸਿਆਸੀ ਪੱਧਰ, ਸਿਆਸੀ ਮਾਮਲੇ ਬੀਤ ਵਰਤ ਗਏ ਨੇ, ਉਹਨਾਂ ਬਾਰੇ ਉਹ ਜਾਣਨਾ ਚਾਹੁੰਦੇ ਨੇ, ਤਾਂ ਉਹ ਅੰਦਰ ਤਸ਼ਰੀਫ ਲੈ ਆਉਣ। ਨਹੀਂ ਤਾਂ ਬਾਹਰ ਹੀ ਵੀ ਮੇਰਾ ਖਿਆਲ ਬੈਠਣ ਦਾ, ਇੱਥੇ ਤਾਂ ਹੁਣ ਵੇਖ ਰਿਹਾ ਕਿ ਪੈਕ ਹੈ ਆਲਮੋਸਟ, ਅਤੇ ਉਹ ਬਾਹਰ ਬੈਠੇ ਇਹ ਸਾਰੀ ਗੱਲਬਾਤ ਸੁਣ ਸਕਦੇ ਨੇ। ਸੋ ਮੈਂ ਓਵਰ ਟੂ ਅਕਮਲ ਸ਼ਹਿਜ਼ਾਦ ਘੁੰਮਣ ਸਾਹਿਬ, ਇਹ ਅੱਗੋਂ ਆਪਣੇ ਪੈਨਲਿਸਟਾਂ ਨੂੰ ਸਟੇਜ 'ਤੇ ਬੁਲਾਉਣਗੇ। ਸਾਰੇ ਸੱਜਣਾਂ ਨੂੰ ਅਸਲਾਮ ਅਲੈਕਮ, ਜੀ ਆਇਆਂ ਨੂੰ। ਅਤੇ ਮੈਂ ਸ਼ਾਇਰ ਤਾਂ ਚੁੱਕੇ ਹੈ ਨਹੀਂ ਬਦਕਿਸਮਤੀ ਨਾਲ, ਅਤੇ ਅਫਜ਼ਲ ਸਾਹਿਬ ਅੰਗਰ ਮੈਂ ਖੂਬਸੂਰਤ ਗੁਫ਼ਤਗੂ ਨਹੀਂ ਕਰ ਸਕਦਾ, ਮੈਂ ਸਿੱਧੀ ਔਰ ਜਟਕੀ ਗੱਲ ਕਰਾਂਗਾ। ਅਤੇ ਮੈਂ ਆਪਣੇ ਮਹਿਮਾਨਾਂ ਨੂੰ ਨਦੀਮ ਅਫਜ਼ਲ ਚੰਦ ਸਾਹਿਬ ਔਰ ਸੁਹੇਲ ਵੜੈਚ ਸਾਹਿਬ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਸਟੇਜ 'ਤੇ ਤਸ਼ਰੀਫ ਲੈ ਆਉਣ। ਮਹਿਮਾਨ ਐਸੇ ਨੇ ਕਿ ਇਹਨਾਂ ਦੇ ਕਿਸੇ ਤਾਰਫ ਦੀ ਲੋੜ ਨਹੀਂ, ਲੇਕਿਨ ਇੱਕ ਜਿਹੜਾ ਮੇਰੀ ਜ਼ਾਤੀ ਜਜ਼ਬਾਤ ਨੇ, ਮੈਂ ਉਹਨਾਂ ਦਾ ਜ਼ਰੂਰ ਇਜ਼ਹਾਰ ਕਰਾਂਗਾ ਕਿ
ਨਦੀਮ ਅਫਜ਼ਲ ਚੰਦ ਸਾਹਿਬ ਜਿਹੜੇ ਨੇ, ਮੈਂ ਅੱਜ ਫੋਨ ਤੇ ਮੇਰੀ ਗੱਲ ਹੋ ਰਹੀ ਸੀ ਤੇ ਮੈਨੂੰ ਮੈਂ ਆਖਿਆ ਕਿ ਤੁਸੀਂ ਜਿੱਥੇ ਵੀ ਰਹੋ, ਜਿਸ ਵੀ ਪਾਰਟੀ 'ਚ ਰਹੋ, ਅਸੀਂ ਤੁਹਾਨੂੰ ਆਪਣਾ ਹੀ ਸਮਝਦੇ ਹਾਂ ਤੇ ਸਾਨੂੰ ਇਹ ਲੱਗਦਾ ਹੈ ਕਿ ਸਾਡਾ ਹੀ ਨੁਮਾਇੰਦਾ ਹੈ, ਕਿਉਂਕਿ ਤੁਸੀਂ ਸਾਨੂੰ ਆਪਣੇ ਵਰਗੇ ਲੱਗਦੇ ਹੋ। ਤੇ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹ ਤਸ਼ਰੀਫ ਲਿਆਏ। ਔਰ ਉਹ ਤੇ ਸੱਚੀ ਗੱਲ ਹੈ ਕਿ ਸਾਡੇ ਸੁਨੇਹਾ ਤੇ ਮੈਨੂੰ ਇੱਕ ਦਿਨ ਫੋਨ ਆਇਆ ਕਿ 5 ਨੂੰ ਤੇ ਹੁਣ 6 ਤੇ ਲੈ ਗਏ ਹੋ। ਮੈਂ ਕਿਹਾ ਨਹੀਂ ਜੀ 6 ਨੂੰ ਇਹ ਮੈਂ ਤੇ ਉੱਥੋਂ ਟੁਰ ਪਿਆ ਇਸਲਾਮਾਬਾਦ ਤੋਂ। ਤੇ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹ ਤਸ਼ਰੀਫ ਲਿਆਏ। ਸੁਹੇਲ ਵੜੈਚ ਸਾਹਿਬ ਸਹਾਫਤ ਦੇ ਉਸਤਾਦ ਨੇ ਔਰ ਇਹਨਾਂ ਆਪਣੀ ਪੂਰੀ ਜਵਾਨੀ ਦਿੱਤੀ ਇਸ ਕੰਮ ਨੂੰ ਔਰ ਇਹਨਾਂ ਕੋਲ ਬੜਾ ਸਿੱਖਣ ਦਾ ਮੌਕਾ ਮਿਲਿਆ। ਇਹਨਾਂ ਦੇ ਇੰਟਰਵਿਊ ਪੜ੍ਹ ਕੇ ਸਿੱਖਣ ਤੋਂ ਮੁਰਾਦ ਇਹ ਵੇ ਕਿ ਕੋਈ ਇਹਨਾਂ ਦੀ ਬਾਕਾਇਦਾ ਸ਼ਾਗਿਰਦੀ 'ਚ ਨਹੀਂ ਰਹੇ, ਲੇਕਿਨ ਅਸੀਂ ਇਹਨਾਂ ਨੂੰ ਉਸਤਾਦ ਦਾ ਦਰਜਾ ਦਿੰਦੇ ਹਾਂ। ਇਹਨਾਂ ਦੇ ਇੰਟਰਵਿਊਜ਼ ਪੜ੍ਹ ਕੇ ਬੜਾ ਸਿਆਸੀ ਸ਼ਊਰ ਔਰ ਇੰਟਰਵਿਊ ਕਰਨ ਦੀ ਤਕਨੀਕ। ਔਰ ਮੈਂ ਜਿਹੜੀ ਵੜੈਚ ਸਾਹਿਬ ਦਾ ਜਿਸ ਕਿਸਮ ਦਾ ਇਹਨਾਂ ਦਾ ਸੁਭਾਅ ਹੈ ਨਾ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ ਕਿ ਮੈਂ ਇਹਨਾਂ ਨੂੰ ਇੱਕ ਜੱਟ ਵੜੈਚ ਤੋਂ ਜ਼ਿਆਦਾ ਇੱਕ ਸੂਫੀ ਦਾ ਦਰਜਾ ਦੇਣਾ। ਅਤੇ ਇਹ ਆਏ ਨੇ, ਇਹਨਾਂ ਨੂੰ ਵੀ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਫਵਾਦ ਚੌਧਰੀ ਹੁਰਾਂ ਆਉਣਾ ਸੀ, ਲੇਕਿਨ ਉਹਨਾਂ ਦਾ ਪਿਤਾ ਨਿਕਲ ਗਿਆ, ਯਾਨੀ ਪਿਤੇ ਦਾ ਆਪਰੇਸ਼ਨ ਹੋਇਆ ਹੈ ਅਤੇ ਉਹ ਇਨਸ਼ਾਅੱਲਾ ਅਗਲੇ ਸਾਲ ਆਉਣ ਦੇ। ਅਤੇ ਮਲਕ ਮੁਹੰਮਦ ਅਹਿਮਦ ਸਾਹਿਬ ਪਿਛਲੇ ਸਾਲ ਵੀ ਸਪੀਕਰ ਪੰਜਾਬ ਅਸੈਂਬਲੀ, ਉਹ ਸਾਡੀ ਗੁਜ਼ਾਰਿਸ਼ 'ਤੇ ਤਸ਼ਰੀਫ ਲਿਆਏ, ਸਾਡੀ ਰਿਕੁਐਸਟ 'ਤੇ। ਅਤੇ ਅੱਜ ਵੀ ਉਹ ਰਾਹ ਦੇ ਵਿੱਚ ਨੇ, ਉਹ ਜੂੰ ਹੀ ਆਉਣ ਦੇ। ਅਸਾਂ ਕਿਹਾ ਕਿ ਸਾਡੇ ਦੋਸਤ ਜਿਹੜੇ ਚਾਈਵਾਨ ਪੰਜਾਬੀ ਦੇ ਪਿਆਰ ਕਰਨ ਵਾਲੇ ਹਾਲ 'ਚ ਬੈਠੇ ਨੇ ਔਰ ਮਹਿਮਾਨ ਵੀ ਆ ਗਏ ਨੇ, ਅਤੇ ਅਸੀਂ ਆਪਣਾ ਇਹ ਸੈਸ਼ਨ ਸ਼ੁਰੂ ਕਰ ਦਿੰਦੇ ਹਾਂ। ਅੱਛਾ ਜੀ, ਗੱਲ ਇਸ ਤਰ੍ਹਾਂ ਹੈ ਕਿ ਤੁਸੀਂ ਇਹ ਵੇਖੋ ਕਿ ਮੈਂ ਅੱਜ ਆਉਂਦਿਆਂ ਸੋਚ ਰਿਹਾ ਸਾਂ ਕਿ ਪੰਜਾਬੀ ਦਾ ਜਿਹੜਾ ਇਸ਼ੂ ਹੈ ਨਾ, ਜਾਂ ਪੰਜਾਬੀ ਦਾ ਜਿਹੜਾ ਪੰਜਾਬ ਦਾ ਬਿਆਨੀ ਹੈ, ਉਹ ਹੁਣ ਇਸ ਗੱਲ ਤੋਂ ਅਸੀਂ ਅੱਗੇ ਨਿਕਲ ਗਏ ਹਾਂ ਕਿ ਸਾਡਾ ਪਹਿਨਾਵਾ ਕੀ ਹੋਣਾ ਚਾਹੀਦਾ ਹੈ, ਇਹ ਜ਼ੁਬਾਨ ਆਪਣੀ ਬੋਲਣਾ ਨਾ ਬੋਲਣਾ ਜਿਹੜਾ ਅਹਿਸਾਸੇ ਕਮਤਰੀ ਹੈ। ਮੇਰੇ ਖਿਆਲ 'ਚ ਗੱਲ ਹੁਣ ਇਸ ਤੋਂ ਅੱਗੇ ਵੱਧ ਗਈ ਹੈ। ਗੱਲ ਇਹ ਵੇ ਕਿ ਪੰਜਾਬ ਇੱਕ ਉਹ ਦੁਨੀਆ ਦਾ ਖਿੱਤਾ ਹੈ, ਇਹ ਉਹ ਇਲਾਕਾ ਹੈ ਕਿ ਜਿਹਦੇ 'ਤੇ ਬੇਬਹਾ ਰੱਬ ਦੀਆਂ ਮਿਹਰਬਾਨੀਆਂ ਔਰ ਬਰਕਤਾਂ। ਦੁਨੀਆ ਦੇ ਕਿਸੇ ਵੀ ਸ਼ੋਬੇ ਦਾ ਤੁਸੀਂ ਕੋਈ ਵਰਕਾ ਥੁੱਲ ਕੇ ਵੇਖੋ ਅਤੇ ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਉਹ ਨੋਬਲ ਪ੍ਰਾਈਜ਼ ਵਿਨਰ ਵੀ, ਵੱਡੇ ਤੋਂ ਵੱਡੇ ਸ਼ਾਇਰ ਵੀ, ਪਹਿਲਵਾਨ ਵੀ, ਖਿਡਾਰੀ ਵੀ, ਯਾਨੀ ਹਰ ਜ਼ਿੰਦਗੀ ਦੇ ਸ਼ੋਬੇ ਦੇ ਵਿੱਚ ਵੱਧ ਤੋਂ ਵੱਧ ਲੋਕ ਇਸ ਖਿੱਤੇ ਦੇ ਵਿੱਚ ਪੈਦਾ ਅੱਲਾ ਨੇ ਕੀਤੇ ਨੇ। ਔਰ ਇਸ ਧਰਤੀ ਦੀਆਂ ਖਾਸ ਬਰਕਤਾਂ ਨੇ ਕਿ ਇਹਨੇ ਹਰ ਆਉਣ ਵਾਲੇ ਨੂੰ ਜੀ ਆਇਆਂ ਨੂੰ ਕਿਹਾ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਹਮਲਾਵਰਾਂ ਨੂੰ ਜਿਹੜਾ ਖੁਸ਼ ਆਮਦੀਦ ਕਿਹਾ। ਇਹ ਸਾਡੇ ਕੁਝ ਬੌਣੇ ਕਿਸਮ ਦੇ ਜਿਹੜੇ ਦਾਨਸ਼ਵਰ ਨੇ, ਮੈਂ ਕਿਸੇ ਨੂੰ ਬੁਰਾ ਨਹੀਂ ਕਹਿ ਰਿਹਾ, ਉਹਨਾਂ ਦੇ ਵਿਚਾਰਿਆਂ ਨੂੰ ਪੜ੍ਹਨ ਦੀ ਲੋੜ ਹੈ। ਇਹਦੇ ਵਿੱਚ ਬਿਲਕੁਲ ਹੀ ਅਸੀਂ ਜਿਹੜਾ ਆਪਣੇ ਆਪ ਨੂੰ ਮੁਲਕੀ ਸਲਾਮਤੀ ਦੇ ਨਾਂ 'ਤੇ ਜਿਹੜਾ ਆਪਣੇ ਆਪ ਨੂੰ ਅਸੀਂ ਹੀਣਾ ਛੋਟਾ, ਮੇਰੇ ਖਿਆਲ 'ਚ ਉਸ ਕੈਫੀਅਤ 'ਚੋਂ ਬੜੀ ਹੱਦ ਤੱਕ ਅਸੀਂ ਨਿਕਲ ਚੁੱਕੇ ਹਾਂ ਅਤੇ ਆਇੰਦਾ ਬਿਲਕੁਲ ਇਸ ਤੋਂ ਪੂਰੀ ਤਰ੍ਹਾਂ ਨਿਕਲਾਂਗੇ ਔਰ ਉਹਦੇ ਤੋਂ ਨਿਕਲਣ ਦੀ ਲੋੜ ਹੈ। ਜਿਹੜੇ ਦੋਸਤ ਗੁਫ਼ਤਗੂ ਕਰਨਾ ਚਾਹੁੰਦੇ ਨੇ ਉਹ ਜ਼ਰਾ ਅਗਰ ਬਾਹਰ ਜਾ ਕੇ ਕਰ ਲੈਣ ਤਾਂ ਸਾਨੂੰ ਆਸਾਨੀ ਹੋਏਗੀ ਗੱਲਬਾਤ ਕਰਨ ਦੇ ਵਿੱਚ। ਜੀ ਜੀ। ਸੈਸ਼ਨ ਦੇ ਦਰਮਿਆਨ ਮੇਰਾ ਆਉਣਾ ਇੰਤਹਾਈ ਮਤਲਬ ਨਾ ਸੌਰੀ ਇਹ ਬਹੁਤ ਹੀ ਬਦਤਮੀਜ਼ੀ ਵਾਲਾ ਹੁੰਦਾ ਹੈ, ਲੇਕਿਨ ਉਸ ਤੋਂ ਵੀ ਜ਼ਿਆਦਾ ਬਦਤਮੀਜ਼ੀ ਵਾਲਾ ਹੁੰਦਾ ਹੈ ਕਿ ਕੋਈ ਇੰਤਹਾਈ ਰਿਸਪੈਕਟਡ ਲੋਕ ਬੈਠੇ ਹੋਵਣ ਔਰ ਉਹ ਆਪਣੀ ਗੱਲ ਕਰ ਰਹੇ ਹੋਵਣ ਔਰ ਅਸੀਂ ਆਪਣੀਆਂ ਹੀ ਕਰ ਰਹੇ ਹੋਈਏ। ਔਰ ਇਹ ਆਪਣੀਆਂ ਤਾਂ ਅਸੀਂ 24 ਘੰਟੇ ਆਪਣੇ ਹੀ ਘਰ ਕਰਨੀਆਂ, ਜਿੱਥੇ ਵੀ ਕੋਈ ਵੀ ਨਹੀਂ ਸੁਣਦਾ ਅਤੇ ਇੱਥੇ ਕਿੰਨੇ ਸੁਣਨੀ ਜੇ। ਔਰ ਦੂਜੀ ਗੱਲ ਇਹ ਹੈ ਕਿ ਅਸੀਂ ਬਾਕਸਰ ਲਿਆਂਦੇ ਸਨ ਅਤੇ ਮੇਰਾ ਖਿਆਲ ਉਹਨਾਂ ਦੀ ਹਿਫਾਜ਼ਤ ਅਸੀਂ ਕਰਦੇ ਫਿਰਨੇ ਹਾਂ ਅਤੇ ਉਹਨਾਂ 'ਚੋਂ ਇੱਕ ਬੰਦਾ ਮੈਨੂੰ ਨਜ਼ਰ ਆ ਰਿਹਾ ਅਤੇ ਬਾਕੀ ਦੋਸਤ ਕਿੱਥੇ ਨੇ। ਇਹ ਮੇਨ ਜਿਹੜਾ ਮਤਲਬ ਇਹ ਰਸਤਾ ਹੈ, ਇਹ ਕਲੀਅਰ ਸਾਨੂੰ ਚਾਹੀਦਾ ਸੀ। ਔਰ ਅਗਰ ਉਹ ਦੋਸਤ ਕਿਧਰੇ ਆਪਣੀ ਹਿਫਾਜ਼ਤ ਚਾਹੁੰਦੇ ਨੇ ਤਾਂ ਮੈਂ ਉਹਨਾਂ ਦੀ ਹਿਫਾਜ਼ਤ ਲਈ ਖਲੋ ਜਾਂਦਾ, ਲੇਕਿਨ ਅਸੀਂ ਤੁਹਾਨੂੰ ਆਪਣੀ ਹਿਫਾਜ਼ਤ ਲਈ ਲਿਆਂਦਾ ਸੀ ਅਤੇ ਰਾਹ ਸਾਫ਼ ਕਰਾਉਣ ਲਈ। ਬਹੁਤ ਸ਼ੁਕਰੀਆ। ਸੌਰੀ ਅਕਮਲ ਸਾਹਿਬ। ਇਹ ਬੱਚੇ ਨੇ ਕਿਸੇ ਦੇ, ਅਗਰ ਮਿਹਰਬਾਨੀ ਕਰਨ, ਸਾਡੇ ਵੀ ਇਹ ਬੱਚੇ ਨੇ, ਅਤੇ ਅਗਰ ਇਹਨਾਂ ਨੂੰ ਬਾਹਰ ਲੈ ਜਾਓ ਤਾਂ ਬੜਾ ਮਿਹਰਬਾਨੀ ਹੋਏਗੀ। ਪੁੱਤਰ ਉਹ ਵੇਖੋ ਬੱਚੇ ਆਪ ਹੀ ਮਾਸ਼ਾਅੱਲਾ ਸਿਆਣੇ ਨੇ, ਆਪ ਹੀ ਟੁਰ ਗਏ ਨੇ ਬਾਹਰ। ਮੈਂ ਤਾਂ ਭੁੱਲ ਹੀ ਗਿਆ ਕੀ ਗੱਲ ਕਰ ਰਿਹਾ ਸਾਂ। ਅੱਛਾ ਜੀ, ਮੇਰਾ ਜਿਹੜਾ ਪੰਜਾਬ ਦਾ ਬਿਆਨੀ ਹੈ ਨਾ, ਮੈਂ ਜ਼ਾਤੀ ਤੌਰ 'ਤੇ ਸਮਝਦਾ ਕਿ ਪੰਜਾਬ ਦਾ ਬਿਆਨੀਆਂ ਤੇ ਕੋਈ ਹੋਏਗਾ, ਲੇਕਿਨ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਪੰਜਾਬ ਦਾ ਬਿਆਨੀਆ ਹੈ ਕੀ। ਪਿਛਲੇ ਹਨੀਫ ਰਾਮੇ ਸਾਹਿਬ ਤੋਂ ਬਾਅਦ
ਪੰਜਾਬ ਦੇ ਮੁਕੱਦਮੇ ਤੋਂ ਬਾਅਦ अगर कोई किताब आई है तो अमजद वड़ैच साहब की चंद साल पहले आई है पंजाब कटहरे में, अज़हर मुनीर साहब ने काम किया है, या साढ़े दोस्त ने प्रोफैसर तराबुल हसन सरगाना साहब जिहड़े मुल्तान यूनीवर्सिटी दे विच हिस्टरी डिपार्टमेंट के हैड ने। पुत्र किहड़ी गल तू करनी मैनू दस, मैं तैनूं गल तेरी पहुँचा देना माइक्रोफोन। अच्छा जी, मैं वड़ाइच साहब नूं चाहांगा कि मैं उन्होंने तो गुजारिश करांगा कि जिहड़ा साडे कुछ नाम नहाद दानश्वर, मैं ना ले लाना, मैनूं कोई मतलब वो कोई कहण दे विच किते गलबात करनी पाइए, किते डायलाग करना पाइए, किते आमना सामना होइए, तो मैं दस दियांगा कि जिवें चौधरी साहब के कई ऐसे कालम ने कि जी पंजाब ने हर हमलावर को खुश आमदीद कहा। अज दे दौर दे विच है कि जदों हर बंदा जिन्हें एस्टैबलिशमेंट नूं गाल नहीं कढ़ सकदा, बुरा भला नहीं कह सकदा, वो पंजाब नूं अगे रख लैंदा। और जिहड़ा ये कहा जाता जी पंजाब साडे वसाइल खा गया, तुसी पिंडां 'च जाके वेखो, तुसी यकीन जानो मैं अज डेवू तो उतरिया, जिस किस्म के साडे वो रिक्शा वालियां दे विचारे या बाइकें वालियां दी जिहड़ी हालत है, वो कितों बाहरों तो नहीं आए, वो भी साडे अपने ने। ते जिहड़े ये अगर वसाइल की तकसीम है या जिहड़ी मुल्की तरक्की दे विच सब दी बराबर शमूलीयत है होनी चाहिए है, लेकिन इहदा मतलब ये नहीं कि तुसी अपना हक लैण लई दूजिआं नूं गालां कढो। जी वड़ैच साहब। बहुत मेहरबानी जी। मैं अज चंद गुजारिशात पेश करना चाहना कि जिहड़ी बयानिया की गल कर रहे हैं, मैं अज तारीख के हवाले नाल कहना चाहना कि ये गल बिल्कुल गलत है कि पाकिस्तान सिर्फ और सिर्फ पंजाबियों ने बनाया है। ये कोई यूपी ने किसी ने नहीं बनाया, और ये गवाही सर सिकंदर याद की विंस्टन चर्चिल नाल कायरा च होने वाली मुलाकात है, जिहड़ी सरदार शौकत हयात ने रिपोर्ट की अपनी किताब जिहदे च उन्हें चर्चिल ने कहा कि असी मुसलमानां नूं पंजाबियां दियां वो कुर्बानियां जिन्हां उन्हां जंग च दित्तियां ने, उन्हां दी ब्लड मनी के तौर पर असी एक अलग मुस्लिम स्टेट बनावांगे। चुनाचे पाकिस्तान सरासर जिहड़ा पंजाबियां ने जिहड़ियां दुनिया भर च अपनियां जाना कुर्बान कीतियां, उहदे बदले च पाकिस्तान बनिया, और कोई बाकी जो स्ट्रगल सी कोई नहीं सी। जिहड़ा कहंदे ने पंजाब दा कोई रोल नहीं पाकिस्तान बनाने च, पंजाब दा ही रोल है। और दूसरा कहा जाता है कि जी पंजाब ने कभी जंगां नहीं लड़ियां। मैं कहना जी माजी नूं छड्ड दिओ, माजी के बारे तो 100 गल्लां हो सकदियां ने, तारीख लिखी गई नहीं लिखी गई, सिकंदर ने पोरस नूं हराया या पोरस ने सिकंदर नूं हराया, या उस तो बाद महमूद गजनवी नूं कितनी बारी मुश्किलात होईयां पंजाब तो गुजरने च, ते सिंध दे विच की लड़ाइयां होईयां, उन्होंने छड्ड भी दिओ। मैनूं तुसीं हालिया पिछले 100 साल दियां मैं सिर्फ लड़ाइयां दा हवाला देना, सिर्फ 100 साल। पहली जंग अजीम, दूसरी जंग अजीम, पाक अफगान 4 वार्स, क्या इन्हां दे विच क्या पंजाबी लड़े ने या कोई बलोची या कोई होर आके लड़े ने? पंजाबी लड़े ने। यानी झूठ की कोई हद होंदी है कि अगर अज दे जदीद दौर दे विच तमाम लड़ाइयां, तमाम जिहड़ियां पाकिस्तान दे उत्ते, हिंदुस्तान दे उत्ते, इवन फ्रांस च लड़ाइयां लड़ियां, इवन जाके गल्फ च लड़ाइयां लड़ियां, इवन साढ़े बेल्जियम च भी कब्रस्तान ने पंजाबी सिपाहियां दे, उन्होंने खतूत ने, वो खतूत छप चुके ने जिहदे च उन्होंने जिहड़े पंजाबी सिपाही गए सन। तो ये बिल्कुल झूठी कहानी है। पंजाब ही सब तो इस खिते का दलेर है, और पंजाब ही इस खिते, मैं थोड़ा जिहा होर अगर माजी च मैं जावां, पहले तो मैं हाल का हवाला दिता है कि अज कौन सब तो बहादुर है, और मैं कोई अपोलोजैटिक नहीं इस बारे च। पंजाब ही इस मुल्क का हुक्मरान है, और पंजाब नहीं इस मुल्क का हुक्मरान रहना है उदों तक जदों पंजाब सब तो दलेर है, जदों पंजाब सब तो अमीर है, जदों तक पंजाब सब तो अकलमंद है। मैं गुजारिश करना चाहना कि पोरस ते सिकंदर दी ओल्डेस्ट जंग है जिहड़ी तारीख दे विच मिलदी है कबल मसीह च। यूनानी राइटर्स ते इंडिया दे तो उस वक्त कोई राइटर ही नहीं सी, जिहड़े तमाम जिहड़ी तारीख लिखने वाले सन वो सिकंदर दे नाल आए सन। सिकंदर दी फौज
ਸਿਕੰਦਰ ਦੀ ਫੌਜ ਦੇ ਮਸਲਨ ਉਹ तमाम ਜਿਹੜੇ ਵਾਕਿਆਤ ਨੇ, ਅਗਰ ਤੁਸੀਂ ਉਹਨਾਂ ਨੂੰ ਪੜ੍ਹੋ, ਬਾਅਦ ਵਿੱਚ ਪੈਰਿਸ ਦੇ ਵਿੱਚ ਇੱਕ ਡਰਾਮਾ ਵੀ ਉਹਦੇ ਉੱਤੇ ਲਿਖਿਆ ਗਿਆ ਜਿਹਦੇ 'ਚ ਪੋਰਸ ਨੂੰ ਸ਼ਿਕਸਤ ਖੁਰਦਾ ਔਰ ਪੋਰਸ ਨੂੰ ਫਾਤਿਹ ਤੇ ਸਿਕੰਦਰ ਨੂੰ ਜਿਹੜੇ ਹੈ ਉਹ ਸ਼ਿਕਸਤ ਖੁਰਦਾ ਕਰਾਰ ਦਿੱਤਾ ਗਿਆ। ਮੈਨੂੰ ਇਹ ਦੱਸਿਆ ਜਾਏ ਕਿ तमाम ਤਾਰੀਖ ਦੇ ਵਿੱਚ ਇਹ ਲਿਖਿਆ ਹੈ ਕਿ ਸਿਕੰਦਰ ਦਾ ਘੋੜਾ ਸੀ, ਉਹਦਾ ਨਾਂ ਸੀ ਬਿਊਸੀਫਾਲਸ। ਬਿਊਸੀਫਾਲਸ ਨਾਂ ਦਾ ਉਹਦਾ ਘੋੜਾ ਸੀ। ਇਸ ਯੂਨਾਨ ਦੀ ਤਾਰੀਖ ਦੇ ਵਿੱਚ ਸਾਰੇ ਦੁਨੀਆ ਨੂੰ ਪਤਾ ਹੈ ਬਿਊਸੀਫਾਲਸ ਉੱਥੇ ਦਰਿਆ ਦੇ ਕਿਨਾਰੇ ਤੇ ਮਰਿਆ ਔਰ ਫਾਲੀਏ 'ਚ ਦਫਨਾਇਆ ਗਿਆ। ਫਾਲਸ ਦਾ ਹੀ ਨਾਂ ਫਾਲੀਆ, ਫਾਲਸ। ਔਰ ਉਹ ਮਾਊਂਟ ਵੀ ਰਿਹਾ ਜਿਸ ਵਕਤ ਡਿਸਟ੍ਰਿਕਟ ਗਜ਼ਟੀਅਰ ਨੇ ਉਹਨਾਂ ਦੇ ਵਿੱਚੋਂ ਲਿਖਿਆ ਮਾਊਂਟ ਆਫ ਬਿਊਸੀਫਾਲਸ। ਉਹਦੇ ਘੋੜਾ ਉੱਥੇ ਦਫਨਾਇਆ ਗਿਆ ਸੀ। ਮੈਨੂੰ ਇਹ ਦੱਸੋ ਕਿ ਘੋੜਾ ਕਿਆ ਆਪਣੇ ਆਪ ਹੀ ਮਰ ਗਿਆ ਸੀ? ਮੈਂ ਪੁੱਛਣਾ ਚਾਹੁੰਦਾ ਕਿ ਸਿਕੰਦਰ ਅਗਰ ਜਿੱਤ ਗਿਆ ਸੀ ਤੇ ਉਹਨੇ ਦੁਬਾਰਾ ਪੋਰਸ ਨੂੰ ਕਿਉਂ ਹੁਕਮਰਾਨ ਬਣਾ ਦਿੱਤਾ ਸੀ? ਪੋਰਸ ਉਹਦੇ ਬਾਅਦ ਵੀ ਹੁਕਮਰਾਨੀ ਕਰਦਾ ਰਿਹਾ ਔਰ ਪੋਰਸ ਜਿਹੜਾ ਹੈ ਉਹਦੇ ਬਾਅਦ ਵੀ ਹੁਕਮਰਾਨ ਰਿਹਾ। ਸੋ ਤਾਰੀਖ ਨੂੰ ਸਾਡੇ ਹਾਂ ਬਿਲਕੁਲ ਮਸਕ ਕੀਤਾ ਗਿਆ। ਮਹਿਮੂਦ ਗਜ਼ਨਵੀ ਦੀਆਂ ਜੰਗਾਂ ਪੜ੍ਹ ਲਓ, ਜਿਹੜੀ ਆਖਰੀ 1026 'ਚ ਉਹਦੀ ਜੰਗ ਹੋਈ ਹੈ, ਜਦੋਂ ਕਿ ਉਹ ਸੋਮਨਾਥ ਨੂੰ ਲੁੱਟ ਕੇ ਆ ਰਿਹਾ ਸੀ ਔਰ ਉੱਥੇ ਦਾ ਸੋਨਾ ਸੀ ਉਹਦੇ ਕੋਲ। ਦਰਿਆਏ ਸਿੰਧ 'ਤੇ ਹਮਲਾ ਜਿਹੜਾ ਹੈ ਉਹ ਕੀਤਾ ਜਾਟਸ, ਔਰ ਉਹ ਉਸ ਫਤੂਲ ਬਲਦਾਨ 'ਚ ਵੀ ਲਿਖਿਆ, ਚੱਚਨਾਮੇ 'ਚ ਵੀ ਉਹਦਾ ਜ਼ਿਕਰ ਹੈ ਕਿ ਉੱਥੇ ਲੜਾਈ ਹੋਈ ਕਸ਼ਤੀਆਂ ਨਾਲ। ਫਿਰ ਮਹਿਮੂਦ ਗਜ਼ਨਵੀ ਨੇ ਆ ਕੇ ਮੁਲਤਾਨ 'ਚ ਕਿਆਮ ਕੀਤਾ, ਉੱਥੋਂ ਦੁਬਾਰਾ ਕਸ਼ਤੀਆਂ ਬਣਵਾਈਆਂ, ਫਿਰ ਹਮਲਾ ਹੋਇਆ ਜਿਹਦੇ ਫਿਰ ਜੱਟਾਂ ਨੂੰ ਸ਼ਿਕਸਤ ਹੋਈ ਔਰ ਬਕੌਲ ਚੱਚਨਾਮਾ ਦੇ 1 ਲੱਖ ਜੱਟ ਜਿਹੜਾ ਹੈ ਉਹ ਤਹਿ ਤੇਕ ਕੀਤਾ ਗਿਆ। ਤੋ ਬੁਨਿਆਦੀ ਗੱਲ ਇਹ ਵੇ ਕਿ ਕਦੀ ਵੀ ਪੰਜਾਬ, ਕਦੀ ਵੀ ਮੈਂ ਨਹੀਂ ਕਹਿੰਦਾ ਕਿ ਅਸੀਂ ਹਮਲਾਵਰ ਰਹੇ ਹਾਂ। ਅਸੀਂ, ਸਾਡਾ ਮਕਸਦ, ਅਸੀਂ ਇੱਕ ਕਾਰੋਬਾਰੀ ਰਾਹਦਾਰੀ ਵੀ ਰਹੇ ਹਾਂ, ਲੇਕਿਨ ਪੂਰੀ ਤਾਰੀਖ ਔਰ ਅੱਜ ਤੱਕ ਦੀ ਤਾਰੀਖ, ਅੱਜ ਤੱਕ ਤੇ ਫੌਜ ਦਾ ਮੇਜਰ ਹਿੱਸਾ ਅਗਰ ਪੰਜਾਬ 'ਚੋਂ ਹੈ ਤਾਂ ਪੰਜਾਬ ਬੁਜ਼ਦਲ ਕਿਸ ਤਰ੍ਹਾਂ? ਪੰਜਾਬ ਅਗਰ ਅੱਜ ਵੀ तमाम ਲੜਾਈਆਂ, 6 ਲੜਾਈਆਂ ਤੇ ਪਾਕਿਸਤਾਨ ਲੜ ਚੁੱਕਿਆ, ਵਾਰ ਇਕਾਨਮੀ ਦੇ ਉੱਤੇ ਮੁਲਕ ਚੱਲ ਰਿਹਾ, ਤੇ ਉਹ ਕੌਣ ਲੜਦਾ ਹੈ? ਪੰਜਾਬੀ ਲੜਦੇ ਨੇ ਨਾ। ਤੋ ਇਹ ਬਿਲਕੁਲ ਝੂਠੀ ਕਹਾਣੀ ਹੈ ਕਿ ਜੀ ਪੰਜਾਬੀ ਬੁਜ਼ਦਲ ਸਨ। ਹਾਂ, ਪੰਜਾਬੀਆਂ ਦਾ ਇੱਕ ਮਸਲਾ ਸੀ ਜਿਹੜਾ ਕਿ ਮੈਂ ਬਹੁਤ ਸਾਰੇ ਜਿਹੜੇ ਮੌਜੂਦਾ ਸਾਡੇ ਤਾਰੀਖ ਨਿਗਾਰ ਨੇ ਉਹਨਾਂ ਤੋਂ ਇਖਤਲਾਫ ਕਰਨਾ, ਜਿਨ੍ਹਾਂ ਦਾ ਇਹ ਖਿਆਲ ਹੈ ਕਿ ਜਿਹੜੇ ਮੁਗਲਾਂ ਦੇ ਖਿਲਾਫ ਸਨ ਔਰ ਅੰਗਰੇਜ਼ਾਂ ਨਾਲ ਮਿਲ ਗਏ ਉਹ ਕੋਈ ਗੱਦਾਰ ਸਨ। ਮੈਂ ਉਹਨਾਂ ਨੂੰ ਗੱਦਾਰ ਨਹੀਂ ਸਮਝਦਾ। ਅਸੀਂ ਇਸ ਪੰਜਾਬ ਨੇ ਕਦੀ ਮੁਗਲ ਦਰਬਾਰ ਨੂੰ ਮੰਨਿਆ ਹੀ ਨਹੀਂ। ਪੰਜਾਬ ਹਮੇਸ਼ਾ ਬਾਗੀ ਰਿਹਾ, ਚਾਹੇ ਉਹ ਕਿਸੇ ਵੀ, ਕਦੀ ਅਹਿਮਦ, ਕਦੀ ਉਹ ਜੋ ਹੈ ਜਹਾਂਗੀਰ ਦਾ ਬਾਗੀ ਰਿਹਾ, ਕਦੀ ਅਕਬਰ ਦਾ ਬਾਗੀ ਰਿਹਾ, ਕभी ਪੂਰੀ ਤਾਰੀਖ ਤੁਸੀਂ ਦੇਖੋ। ਔਰ ਫਿਰ ਰਣਜੀਤ ਸਿੰਘ ਜਿਹੜਾ ਸੀ ਉਹ ਵੀ ਮੁਗਲ ਦਰਬਾਰ ਦਾ ਬਾਗੀ ਸੀ। ਇਸ ਲਈ ਅੰਗਰੇਜ਼ਾਂ ਨਾਲ ਮਿਲਣਾ ਕੋਈ ਸਾਜ਼ਿਸ਼ ਨਹੀਂ ਸੀ, ਕੋਈ ਗੱਦਾਰੀ ਨਹੀਂ ਸੀ। ਅਸੀਂ ਆਲਰੇਡੀ ਸਿੱਖਾਂ ਤੋਂ ਵੀ ਤੰਗ ਸਾਂ ਔਰ ਅਸੀਂ ਮੁਗਲਾਂ ਤੋਂ ਵੀ ਤੰਗ ਸਾਂ, ਅਤੇ ਸਾਡੇ ਕੋਲ ਉਸ ਵਕਤ ਰਿਲੀਫ ਸੀ ਕਿ ਸਾਨੂੰ ਅੰਗਰੇਜ਼ਾਂ ਨੇ ਆ ਕੇ ਰਿਲੀਫ ਦਿੱਤਾ ਹੈ। ਇਹ ਅਸੀਂ ਪੰਜਾਬੀ ਗਲਤ ਜਿਹੜੀ ਇਹ ਕਹਾਣੀ ਪੜ੍ਹਾ ਰਹੇ ਹਾਂ। ਸਾਡੀ ਸਿੱਖਾਂ ਦੀ ਵੀ ਸਾਡੇ ਨਾਲ ਲੜਾਈ ਸੀ ਔਰ ਸਾਡੀ ਮੁਗਲਾਂ ਨਾਲ ਵੀ ਲੜਾਈ ਸੀ। ਉਸ ਵਕਤ ਸਾਨੂੰ ਪਹਿਲਾ ਰਿਲੀਫ ਮਿਲਿਆ, ਮੈਂ ਸਮਝਣਾ। ਔਰ ਜਿਹੜੇ ਅਸੀਂ ਕਹਿੰਦੇ ਹਾਂ ਕਿ ਭਾਈ ਆ ਕੇ ਦਿੱਲੀ 'ਤੇ ਕਿਉਂ ਹਮਲਾ ਕੀਤਾ, ਦਿੱਲੀ ਆਖਰ ਕਿਹਨੇ ਫਤਹ ਕੀਤਾ? ਅੰਗਰੇਜ਼ਾਂ ਦੇ ਨਾਲ ਮਿਲ ਕੇ। ਇਹਦੇ ਬਾਰੇ 'ਚ ਸਾਰਿਆਂ ਨੂੰ ਅਸੀਂ ਕਹਿੰਦੇ ਹਾਂ ਸਿਕੰਦਰ ਹਯਾਤ, ਸਰਦਾਰ ਹਯਾਤ, ਹਯਾਤਾ, ਫਲਾਣਾ, ਟਿਵਾਨੇ। ਇਹ ਤਾਰੀਖ ਨੂੰ ਜ਼ਰਾ ਰੀਰਾਈਟ ਕਰਨੇ ਦੀ ਜ਼ਰੂਰਤ ਹੈ। ਪੰਜਾਬੀਆਂ ਦੀਆਂ ਕਿਹਦੇ ਨਾਲ ਲੜਾਈਆਂ ਹੋਈਆਂ ਨੇ ਉਹਦੀ ਵੀ ਜ਼ਰਾ ਬੈਕਗਰਾਊਂਡ ਦੇਖੋ ਕਿ ਇਹਨੂੰ ਸਿਰਫ ਧਰਮ ਦੀ ਬੁਨਿਆਦ ਦੇ ਉੱਤੇ ਔਰ ਸਿਰਫ ਮੁਗਲ ਐਮਪਾਇਰ ਦੇ ਨਾਲ ਆਪਣੀ ਵਾਬਸਤਗੀ ਦੀ ਬੁਨਿਆਦ 'ਤੇ ਨਾ ਚੈੱਕ ਕਰੋ। ਪੰਜਾਬੀਆਂ ਦੀ ਸੋਚ ਅਲੱਗ ਸੀ, ਸਾਡੀ ਆਈਡੈਂਟੀਟੀ ਅਲੱਗ ਸੀ। ਅਸੀਂ ਕਦੀ ਵੀ ਹਿੰਦੁਸਤਾਨ ਦਾ ਹਿੱਸਾ ਨਹੀਂ ਰਹੇ। ਅਗਰ ਹਿੱਸਾ ਰਹੇ ਹਾਂ ਤੇ ਅਸੀਂ ਇਹਦੇ ਦੇ ਹਾਕਮ ਰਹੇ ਹਾਂ। ਅਗਰ ਇਸ ਪੰਜਾਬ, ਇਸ ਮੁਲਕ ਦੇ ਵਿੱਚ, ਹਿੰਦੁਸਤਾਨ ਦੇ ਵਿੱਚ 2 ਵੱਡੇ ਹਾਕਮ ਹੋਏ ਨੇ, ਅਸ਼ੋਕਾ ਔਰ ਮਹਾਰਾਜਾ ਰਣਜੀਤ ਸਿੰਘ, ਔਰ ਦੋਵੇਂ ਜਿਹੜੇ ਸਨ ਉਹ ਪੰਜਾਬ ਦੇ ਹਾਕਮ ਸਨ। ਔਰ ਤੀਸਰਾ ਅਕਬਰ ਹੋਇਆ, ਔਰ ਤੀਸਰਾ ਅਕਬਰ ਬਾਦਸ਼ਾਹ ਹੋਇਆ ਜਿਹਨੂੰ ਮੁਗਲ ਆਜ਼ਮ ਕਹਿੰਦੇ ਨੇ। ਔਰ ਦਿਲਚਸਪ ਗੱਲ ਹੈ 15 ਸਾਲ ਉਹ ਵੀ ਲਾਹੌਰ 'ਚ ਰਹਿ ਕੇ ਬਾਦਸ਼ਾਹ ਰਿਹਾ। ਅਗਰ ਉਹ ਦਿੱਲੀ ਚਲਾ ਜਾਂਦਾ ਤਾਂ ਬਾਦਸ਼ਾਹ ਨਾ ਰਹਿੰਦਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਾਰੀ ਜਿਹੜੀ ਸਟੇਬਿਲਿਟੀ ਹੈ, ਇਸਤਹਿਕਾਮ ਹੈ, ਉਹ ਹਮੇਸ਼ਾ ਪੰਜਾਬ ਨੇ ਦਿੱਤਾ ਹੈ। ਸਾਡੇ ਹਾਂ ਪੰਜਾਬ ਦੀ ਹਰ ਗੱਲ ਦੀ ਗਲਤੀ। ਮੈਂ ਇੱਕ ਵਾਰੀ ਤੁਹਾਨੂੰ ਛੋਟਾ ਜਿਹਾ ਵਾਕਿਆ ਸੁਣਾ ਕੇ
ਫਿਰ ਮੈਂ ਜਨਾਬ ਚੰਦ ਸਾਹਿਬ ਦੇ ਤਰਫ ਵਧਾਂਗਾ ਕਿ ਮੈਂ ਨਵਾਬ ਅਕਬਰ ਬੁਗਤੀ ਸਾਹਿਬ ਨੂੰ ਮਿਲਣ ਗਿਆ। ਮੇਰੇ ਬੜੇ ਅੱਛੇ ਮਿਹਰਬਾਨ ਸਨ, ਮੈਂ ਮਿਲਦਾ ਰਹਿੰਦਾ ਸਾਂ, ਉਹਨਾਂ ਦੀਆਂ ਗੱਲਾਂ ਵੀ ਸੁਣਦਾ ਰਹਿੰਦਾ ਸਾਂ। ਉਹ ਮੈਂ ਜਦੋਂ ਜਾਂਦਾ ਸਾਂ ਮੈਨੂੰ ਕਹਿੰਦੇ ਸਨ ਉਹ ਪੰਜਾਬੀ ਆ ਗਿਆ, ਅਤੇ ਫਿਰ ਗੱਪਸ਼ਪ ਵੀ ਹੁੰਦੀ ਸੀ, ਉਹ ਤਨਜ਼ ਵੀ ਕਰਦੇ ਸਨ, ਮੈਂ ਵੀ ਤਨਜ਼ ਦਾ ਜਵਾਬ ਦਿੰਦਾ ਸਾਂ। ਅਤੇ ਮੈਂ ਉਹਨਾਂ ਦੀ ਜਦੋਂ ਡੈਥ ਹੋਈ, ਲੜਾਈ ਹੋਈ, ਇਸ ਤੋਂ ਕੋਈ 2-3 ਮਹੀਨੇ ਪਹਿਲੇ ਗਿਆ। ਮੈਂ ਰਿਕਾਰਡਿੰਗ ਕਰਨੀ ਸੀ, ਮੇਰੇ ਨਾਲ 7-8 ਬੱਚੇ ਹੁੰਦੇ ਨੇ ਜਿਹੜੇ ਰਿਕਾਰਡਿੰਗ ਕਰਦੇ ਨੇ, ਕੋਈ ਕੈਮਰਾਮੈਨ ਵਗੈਰਾ, ਉਹ ਵੀ ਬੈਠੇ ਸਨ, ਖਾਣਾ ਖਾ ਰਹੇ ਸਨ। ਅਤੇ ਨਵਾਬ ਸਾਹਿਬ ਨੇ ਮੈਨੂੰ ਕਿਹਾ ਕਿ ਇਹ पंजाबी बड़े बेगैरत होते हैं। तो हंसते हंसते क्या तंजिया, मैं क्या ये जो गैरत नाम का जानवर है ना, ये कबायली इलाकों में होता है, ये जो महज़ब इलाके हैं वहाँ ये इस तरह के जानवर हमने काफ़ी अर्सा पहले दफन कर दिए हैं। मैं मजाकिया क्या और बाद उन्हें क्या नहीं चलो इसको छोड़ो, तुम जो है बुज़दिल भी हो पंजाबी। मैं क्या जनाब जान की अमान पाऊँ, हूँ पोजीशन ऐसी कि चवा पासे उन्होंने गार्ड खड़े सन मैं क्या जी जान की अमान पाऊँ तो मैं अर्ज़ करूँ कि कौमें कभी बुज़दिल होती हैं, कभी बहादुर होती हैं। इंग्लैंड इतना कमज़ोर था कि कभी फ्रांस वहाँ हुक्मरान रहा, कभी सेक्शंस यानी जर्मन हुक्मरान रहे, और फिर एक वक्त आया कि इंग्लैंड ने पूरी दुनिया पे हुक्मरानी की। इसी तरह कभी हमने पूरी दुनिया पे हुक्मरानी की रंजीत सिंह के ज़रिए, कभी अशोका के ज़रिए, कभी बाकियों के ज़रिए, कभी जो सेंट्रल एशिया के लोग थे वो हमारी तरफ भी आ गए। हमारे ब्लड ब्रदर्स थे, हमारी तो उनसे लड़ाई नहीं थी, हम भी सेंट्रल एशिया से आए थे, वो भी सेंट्रल एशिया से आए थे। हम मिल के जाके दिल्ली जाके कब्ज़ा करते थे, तो आधा आधा बांट लेते थे, कुछ छीन भी लेते होंगे वो। तो नवाब साहब कहने लगे लेकिन मैं ये कहना चाहता हूँ आपसे कि पंजाबियों का तारीख़ में रोल बहुत गंदा रहा है। तीसरी उन्होंने फिर हमला किया। मैंने कहा जी हाँ, हम पंजाबी जो हैं जब अंग्रेज़ आए तो कसीदे पढ़ लेते थे। जी जी और यार मैं एडी अच्छी नहीं बोलता। अच्छा तो वो फिर मैं रुक रुक के बोलांगा तो मेहरबानी। अच्छा तो अच्छा वो मैं उन्होंने अर्ज़ की थी कि जी गल ये वे कि असी ठीक है पंजाबियों ने कसीदे भी लिखे ने, तारीख दे विच मौजूद ने, सजादा नशीना ने सलामियां भी कीतियां ने, असी जागीरां भी लईयां ने, लेकिन साडा तारीफ दा अंदाज़ बड़ा बावकार सी। जो तुसी बलोचा ने कीता है वो असी अज तक नहीं कीता कि तुसी ते सारे बलोच सरदार टांगे च लग के ते तुसी सर करनल सेंडेमन नूं खिंचिया सी, तो मैं क्या बुगती सरतार भी शामिल सी। तो अकबर बुगती साहब ने इंज मेरे हाल वेख्या, मेरा हाथ चुक फड़िया, किस्ड माई हैंड एंड सैड यू विन। सो बुनियादी गल है कि तारीख जिहड़ी हुंदी है ना, उहनूं बाद विच बयान करना, उहदे औसाफ ते उहदियां खामियां बाद च कई उहदे शेड हो जाते हैं, कई उहदे रंग हो जाते हैं। सवाल तो यह कि अज हाल तो लैके पूरी तारीख दे विच पंजाब किदा ज़ेरे नगीन रहा। पंजाब ने ही हमेशा हुक्मरानी की है, और जब या अगर किसी कोई होर हुक्मरान रहा है तो असीं उहदी हुक्मरानी मनी नहीं। पूरी तारीख दे विच ये प्रिंसीपैलिटीज़ रही ने, ये आज़ाद रहा, ये ऑटोनोमस रहा, या इहदा हुक्मरान जिहड़ा है उन्हें अफगानिस्तान भी हुक्मरानी की है, उन्हें पूरे पंजाब। और तुसी भावें इनू बुरा समझो अच्छा समझो, अज भी पंजाब ही इस खिते का हुक्मरान है। पंजाब भी अज तक पूरे खिते नूं दी हुक्मरानी कर रहा है। असी इस्तेसाली समझो, सानू ताकतवर समझो, सानू बुरा समझो, सानू अच्छा समझो, असी ही फोर्स हाँ जिहड़ी इस मुल्क नूं इस खिते नूं चला रहे हैं और चलाते रहांगे। थैंक यू वेरी मच। वड़ैच साहब तो अज वो जो मैं कहा ना सूफी ने, लेकिन अज सूफी वाला जुब्बा उन्हें ला दिता है। तुसी ये वेखो कि असी जिहड़ी एक पंजाब दे विच जागृति आई है, जिहड़ी एक अवेकनिंग आई है कि भाई अपने होंद दा एहसास, अपने होण दा एहसास। मैं नदीम अफजल चंद साहब की अगर गल करा तो तुहानूं सच्ची गल दसां कि एक पासे 10 पंजाबी दीयां किताबां ते एक पासे उन्हां दी इक्को टैलीफोन कॉल। ते इन्हां वो किसी इंटरव्यू दे विच कहा
ਕਿ ਜੋ ਸਾਡੀ ਜ਼ੁਬਾਨ ਜੋ ਜੰਗ ਲਈ ਹੈ, ਮੈਂ ਇਹ ਕਹਿਣਾ, ਮੈਂ ਯਕੀਨ ਜਾਣੋ ਬੜੇ ਦੋਸਤਾਂ ਨਾਲ ਕਹਿ ਚੁੱਕਿਆ, ਮਲਕ ਮੇਰ ਅਲੀ ਸਾਡੇ ਇਸਲਾਮਾਬਾਦ ਦੋਸਤ ਨੇ, ਉਹ ਬਹੁਤ ਅੱਛੇ ਪੰਜਾਬੀ ਦੇ ਕਹਾਣੀਕਾਰ ਨੇ। ਮੈਂ ਕਹਿੰਦਾ ਕਿ ਅੱਜ ਅਗਰ ਕੋਈ ਪੰਜਾਬੀ ਦਾ ਆਗੂ ਬਣ ਕੇ ਖਲੋਤਾ ਹੈ ਤਾਂ ਉਹ ਜੰਗਲੀ ਤੇ ਜੰਗਲੀ ਲਹਿਜਾ ਸਾਡਾ। ਤੇ ਨਦੀਮ ਅਫਜ਼ਲ ਚੰਦ ਸਾਹਿਬ ਨੂੰ ਮੈਂ ਕਹਾਂਗਾ ਕਿ ਪੰਜਾਬ ਦੇ ਸਿਆਸੀ ਬਿਆਨੀਆਂ ਦੇ ਹਵਾਲੇ ਨਾਲ ਉਹਨਾਂ ਦੇ ਦੇਣ ਵਿੱਚ ਕੀ ਹੋਣਾ। ਮੈਂ ਤਾਂ ਪਹਿਲਾਂ ਕਹਿ ਦਿੱਤਾ ਕਿ ਪੰਜਾਬ ਦਾ ਸਿਆਸੀ ਬਿਆਨੀਆਂ ਕੋਨੇ, ਅਸੀਂ ਕਹਿਣਾ ਨਹੀਂ ਨਹੀਂ ਇਹ ਵੀ ਠੀਕ ਹੈ, ਇਹ ਵੀ ਠੀਕ ਹੈ, ਜਾਂ ਮਤਲਬ ਚਲੋ ਯਾਰ ਇਸ ਤਰ੍ਹਾਂ ਮੁਲਕ ਬਚੇਗਾ ਜੇ ਉਹ ਫਲਾਂ, ਜਿਹੜੀ ਉਹ ਇੱਕ ਡਿਫੈਂਸਿਵ ਪੋਜੀਸ਼ਨ ਹੈ ਸਾਡੀ, ਸਾਨੂੰ ਮੇਰਾ ਖਿਆਲ ਹੈ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਦੂਸਰਿਆਂ ਦੀ ਇੱਜ਼ਤ ਨਾ ਕਰੀਏ, ਅਸੀਂ ਦੂਸਰਿਆਂ ਦੀ ਇੱਜ਼ਤ ਕਰਨੇ ਆ, ਦੂਜਿਆਂ ਦਾ ਇਹਤਰਾਮ ਕਰਨੇ ਆ, ਸਾਡੇ ਲਈ ਬਹੁਤ ਕਾਬਲ ਇਹਤਰਾਮ ਹੈ। ਲੇਕਿਨ ਅਸੀਂ ਇਹ ਕਹਿੰਦੇ ਆ ਕਿ ਯਾਰ ਸਾਨੂੰ ਗਾਲਾਂ ਤੇ ਨਾ ਕੱਢੋ, ਤੇ ਉਹ ਵੇਲਾ ਆਏ ਕਿ ਗਾਲਮ ਗਾਲੀ ਆਪੇ 'ਚ ਹੋ ਜਾਈਏ। ਮੇਰਾ ਖਿਆਲ ਹੈ ਕਿ ਇੱਕ ਬਾਹਮੀ ਤੌਰ ਤੇ ਇਹਤਰਾਮ ਕਰਕੇ ਅੱਗੇ ਵਧਣ ਦੀ ਲੋੜ ਹੈ। ਜੀ ਨਦੀਮ ਅਫਜ਼ਲ ਚੰਦ ਸਾਹਿਬ। ਬਿਸਮਿल्लाहिर्रहमानिर्रहीम। आ गई आवाज़ आ रही? जी जी। गल है जी, मैं वड़ाए साहब जितना ते पढ़िया लिखा नहीं ना, मैं कोई इतनी तारीख पढ़ी है और सच्ची गल है मतलब इन्हों के सामने तो असीं शागिर्द हाँ जी हमेशा की तरह। लेकिन गल ये कि पंजाब के बयानीए की गल हो रही है। देखो पंजाब मेन चीज़ है पंजाबी या साडा रस्म रिवाज। स्पीकर साहब ने खुश आमदीद आखना, मेरा ख्याल है कि तेरा कहने च कोई हर्ज नहीं। नहीं कहो कहो बल्कि उन्होंने अगर बोलना भी पहले चाहन तो उन्होंने बोलने की भी इजाजत दे। नहीं उन्होंने पहला नहीं बोलन देना, पहला तुसी बोलोगे क्योंकि ये भी पंजाबी बयानी है ना, हुक्मराना के सामने नहीं बोलना नहीं। स्पीकर पंजाब असैम्बली जनाब मलक मुहम्मद अहमद खान साहब तशरीफ लाए ने, मैं भी उठ के मिलना। चंद साहब नूं मैं गुजारिश करांगा कि अपनी गलबात जारी रखन। देखो जी पंजाब दा सियासी बयानी है या पंजाब, क्योंकि यकीनन वड़ाइच साहब ठीक आखे है, दोस्तों नूं गुजारिश है कि जिथे भी बहना ना चुप करके बवो। ये ਜਿਹੜੇ ਸਾਡੇ ਬਾਉਂਸਰ ਬਰਾਦਰਾਂ ਨੇ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਸਾਡੇ ਲੋਕਾਂ ਨੂੰ ਜ਼ਰਾ ਨਰਮੀ ਨਾਲ ਕੰਮ ਰੱਖਣ। ਸਾਡੇ ਲੋਕੀ ਗੁੱਸਾ ਬੜਾ ਕਰਦੇ ਨੇ। चलो तुसीं कदी इंतजामिया चुप कर जाओ ना तो बंदियां तो आप भी बह जाना सी। ते बाउंसर किहड़े कल्चर का हिस्सा है पंजाबी? वेखो ना तुसीं साडे पंजाबियां दी 2 नंबरी वेखो, पर तुसीं कोई खिलारना है तो अपनी कोई डांग दे के खिलारो अपना कोई मैली बन्नी होवे, कोई डांग वाला बंदा होवे, तुसीं अज भी बाउंसर का ही सहारा लै रहे हो। ते सरकारी बयानीए जिहड़े होंदे न वो कदी भी असली बयानीए नहीं होंदे। ये मेरा एक बड़ा खुली जी राय है। मैं क्या वड़ाए साहब बाहर, मैं तारीख को नहीं पढ़ी, मैं तो थोड़ी जी तारीख पढ़ी है पंजाब दी, तो यकीनन पंजाब हर लिहाज नाल पंजाब बड़ा वज़ादार जिहा साडा खिता है और बड़ा अच्छा है। मैं सब तो पहले तो मैं अक्सर है बलोची पठान साढ़े लोग मिलते रहते हैं, मैं उन्होंने आखदा कि वेखो इत्थे पठान आके काम करते हैं, असी लोगों कदी तफरीक नहीं पाई। इत्थे बलोची आके काम करते हैं, असी उन्होंने खुश आमदीद आखते हैं। इत्थे कोई बंगाली आ गया है, कोई सिंधी आ गया है, अज तक मैं नहीं वेख्या अपनी जिंदगी कि साडा कोई पंजाब विच, ये पंजाब दे वड्डे दिल की गल है। और साडा जिहड़ा असल कल्चर सी साडियां पिंडां च, माजरत नाल मैं शहरां की गल नहीं कर रहा, मैं पंजाब दे शहरां भी उतना ही पंजाबी का दुश्मन समझदा जितना हुक्मरानां समझदा। जिहड़ा साडा देहातां दा कल्चर सी, कोई बंदा भुखा नहीं सी सौंदा और कोई बंदे मकरूज भी नहीं सन होंदे, कोई बंदे सूद भी नहीं सन देंदे होंदे। ਇਹ ਜਿਹੜੇ ਪੁਰਾਣੀ ਗੱਲ ਹੈ ਨਾ ਕਿ ਜੀ ਖੱਤਰੀਆਂ ਦਾ ਦੌਰ ਸੀ, ਰਹਿਣ ਸੀ ਤੇ ਇਹ ਉਹ, ਕਦੀ ਕੋਈ ਵੜਾਏ ਸਾਹਿਬ ਦਾ ਤਾਂ ਮੇਰੇ ਇਲਾਕੇ ਸਭ ਤੋਂ ਜ਼ਿਆਦਾ ਹਿੰਦੂ ਤੇ ਖੱਤਰੀ ਹੁੰਦੇ ਸਨ, ਔਰ ਅੱਜ ਵੀ ਉਹਨਾਂ ਵਿਚਾਰਿਆਂ ਦੀਆਂ ਵੇਲੀਆਂ ਵੇਖੋ
ਉੱਥੇ ਮਿਆਣੀ ਬੇਰੇ 'ਚ ਅੱਜ ਵੀ ਲੰਗਰ ਖਾਨੇ ਪੁਰਾਣੇ ਪੰਜਾਬੀਆਂ ਦੇ ਨੇ, ਉਹਨਾਂ ਲੋਕਾਂ ਦੇ ਜਿਹੜੇ ਚਲੇ ਗਏ ਸਨ, ਔਰ ਉਹਨਾਂ ਕੋਈ ਸੂਦ ਵਾਲੇ ਲੰਗਰ ਖਾਨੇ ਨਹੀਂ ਖੋਲ੍ਹਦੇ। ਹੁਣ ਗੱਲ ਇਹ ਕਿ ਪੰਜਾਬ ਦੀ ਬਿਆਨੀ ਦੀ ਤੁਸੀਂ ਗੱਲ ਪੇ ਕਰਦੇ ਹੋ, ਵੜਾਈ ਸਾਹਿਬ ਤੇ ਮਾਸ਼ਾਅੱਲਾ ਆਪਣੇ ਇਲਮ ਦੇ ਹਵਾਲੇ ਨਾਲ ਗੱਲ ਕੀਤੀ ਹੈ, ਮਲਕ ਸਾਹਿਬ ਵੀ ਪੜ੍ਹੇ ਲਿਖੇ ਆਦਮੀ ਨੇ ਮੇਰੇ ਨਾਲ ਜ਼ਿਆਦਾ, ਲੇਕਿਨ ਗੱਲ ਹਕੀਕਤ ਹੈ ਅਸੀਂ ਗਾਸਬ ਤੇ ਹੈ ਹਾਂ। ਭਾਵੇਂ ਸਾਡਾ ਹੁਕਮਰਾਨ ਹੋਵੇ, ਭਾਵੇਂ ਸਾਡਾ ਬਿਊਰੋਕਰੇਟ ਹੋਵੇ, ਭਾਵੇਂ ਸਾਡਾ ਜੱਜ ਹੋਵੇ, ਭਾਵੇਂ ਸਾਡਾ ਜਰਨੈਲ ਹੋਵੇ, ਭਾਵੇਂ ਸਾਡਾ ਲਿਖਾਰੀ ਹੋਵੇ, ਭਾਵੇਂ ਸਾਡਾ ਕੋਈ ਵੀ ਹੁਕਮਰਾਨ ਹੋਵੇ। ਮੈਂ ਬਲੋਚਿਸਤਾਨ 'ਚ ਗਿਆ ਤਾਂ ਮੈਂ ਉਹਨਾਂ ਦੇ ਖੇੜੀਆਂ ਟੁੱਟੀਆਂ ਤੇ ਸ਼ਲਵਾਰਾਂ ਵਿਚਾਰਿਆਂ ਦੀਆਂ ਮਲੂਟੇ ਕੱਪੜੇ ਵੇਖੇ ਤੇ ਉਹਨਾਂ ਦੀ ਉੱਥੇ ਗੈਸ ਦੇ ਮੀਟਰ ਮੈਂ ਨਹੀਂ ਵੇਖੇ, ਗੈਸ ਨਹੀਂ ਵੇਖੀ। ਯਕੀਨਨ ਮੈਂ ਪੰਜਾਬ 'ਚੋਂ ਆਇਆ ਤੇ ਮੈਂ ਖੁਸ਼ਹਾਲੀ ਵੇਖੀ ਹੈ। ਮੈਂ ਇਸ ਗੱਲ ਨਾਲ ਇਖਤਲਾਫ ਕਰਦਾ ਕਿ ਅਸੀਂ ਕੋਈ ਉਹਨਾਂ ਤੋਂ ਐਡਵਾਂਸ ਹਾਂ ਜਾਂ ਦਲੇਰ ਹਾਂ, ਅਸੀਂ ਅਕਸਰੀਅਤ ਵਿੱਚ ਹਾਂ, ਅਸੀਂ ਸਿਆਣੇ ਚੰਗੇ ਹੋ ਸਾਂ, ਸਾਡੇ ਲੋਕ ਮਿਹਨਤੀ, ਲੇਕਿਨ ਅਸੀਂ ਕਦੀ ਸਾਡੀ ਜਿਹੜੀ ਆਵਾਮ ਹੈ ਉਹਦੀ ਸੋਚ ਹੋ ਰਹੇ, ਸਾਡੇ ਹੁਕਮਰਾਨਾਂ ਦੀ ਸੋਚ ਹੋ ਰਹੇ। ਸਾਡਾ ਬਿਆਨੀਆਂ ਦੇ ਤਾਂ ਅਸੀਂ ਆਪ ਹੀ ਦੁਸ਼ਮਣ ਆ, ਕਿਉਂਕਿ ਸਾਡੀ ਆਵਾਮ ਜਿਹੜੀ ਹੈ ਉਹਦਾ ਹੁਕਮਰਾਨਾਂ ਦਾ ਪੰਜਾਬੀ ਬਿਆਨੀਆਂ ਨਹੀਂ ਰਿਹਾ, ਆਵਾਮ ਦਾ ਰਿਹਾ। ਆਵਾਮ ਦੇ ਕਲਚਰ 'ਚੋਂ ਅੱਜ ਵੀ ਹੈ। ਕਦੀ ਤੁਸੀਂ ਸਰਮਾਇਆਦਾਰ ਨੂੰ ਪੰਜਾਬੀ ਬੋਲਦਿਆਂ ਵੇਖਿਆ? ਕਦੀ ਕਿਸੇ ਵੱਡੇ ਟਾਈਆਂ ਲਾਉਣ ਵਾਲੇ, ਕੋਟਾਂ ਵੱਡੀਆਂ ਗੱਡੀਆਂ ਵਾਲਿਆਂ ਨੂੰ ਪੰਜਾਬੀ ਬੋਲਦਿਆਂ ਵੇਖਿਆ? ਜਾਂ ਉਹਨਾਂ ਦੇ ਘਰਾਂ 'ਚ ਕੋਈ ਬੋਲੀ ਜਾਂਦੀ ਹੈ? ਮਾੜਾ ਬੰਦਾ, ਮਹਿਕੂਮ ਬੰਦਾ, ਮਜ਼ਲੂਮ ਬੰਦਾ, ਮਲੂਠਿਆਂ ਕੱਪੜਿਆਂ ਵਾਲਾ, ਉਹ ਹੁਣ ਵੀ ਡਰਦਾ ਡਰਦਾ ਬੋਲ ਲੈਂਦਾ ਪੰਜਾਬੀ। ਤੇ ਪਹਿਲੇ ਤਾਂ ਅਸੀਂ ਆਪਣਾ ਰਿਵਾਜ ਬਚਾਈਏ, ਆਪਣੀ ਰਸਮ ਬਚਾਈਏ, ਆਪਣੀ ਜ਼ਬਾਨ ਬਚਾਈਏ। ਅਸਾਂ ਉਹ ਵੀ ਨਹੀਂ ਬਚਾਈ। ਅਸੀਂ ਅੱਜ ਪੰਜਾਬੀ ਕੰਪਲੈਕਸ ਦਾ ਨਾਂ ਹੋ ਗਿਆ ਪੂਰੀ ਦੁਨੀਆ 'ਚ। ਵੜੈਚ ਸਾਹਿਬ ਵੀ ਕੈਨੇਡਾ ਜਾਂਦੇ ਰਹਿੰਦੇ ਨੇ, ਯਕੀਨ ਕਰੋ ਮੈਨੂੰ ਕੈਨੇਡਾ ਜਾ ਕੇ ਪੰਜਾਬੀ ਦਾ ਪਿਆਰ ਹੋ। ਮੈਂ ਇਸ ਗੱਲ ਤੇ ਬਿਲੀਵ ਨਹੀਂ ਸਾ ਕਰਦਾ ਹੁੰਦਾ, ਲੇਕਿਨ ਮੈਂ ਇਸਲਾਮਾਬਾਦ ਹੁਕਮਰਾਨਾਂ 'ਚ ਬਹਿ ਕੇ ਵੇਖਿਆ, ਜਦੋਂ ਦੋ ਪਸ਼ਤੂਨ ਮਿਲਦੇ ਨੇ ਉਹ ਫੌਰਨ ਪਸ਼ਤੋ 'ਚ ਗੱਲ ਸ਼ੁਰੂ ਕਰ ਦਿੰਦੇ। ਜਦੋਂ ਬਲੋਚੀ ਮਿਲਦੇ ਨੇ ਉਹ ਆਪਣੀ ਜ਼ਬਾਨ, ਜਦੋਂ ਸਿੰਧੀ ਮਿਲਦੇ ਨੇ ਉਹ ਆਪਣੀ ਜ਼ਬਾਨ। ਲੇਕਿਨ ਜਦੋਂ ਅਸੀਂ ਪੰਜਾਬੀ ਮਿਲਦੇ ਹਾਂ ਅਸੀਂ ਫਿਰ ਵੀ ਹਾਊ ਆਰ ਯੂ ਜਾਂ ਆਪਕਾ ਕਿਆ ਹਾਲ ਹੈ। ਇੱਕ ਮੈਂ ਬੜਾ ਹੈਰਾਨ ਹੋਨਾ ਕਿ ਉਹ ਅਸੀਂ ਡਰਦੇ ਹਾਂ ਇਸ ਤੋਂ। ਮੈਂ ਵੜੈਚ ਸਾਹਿਬ ਦੀ ਗੱਲ ਨਾਲ ਇਖਤਲਾਫ ਕਰਦਾ, ਅਸੀਂ ਬੜੇ ਬਹਾਦਰ, ਅਸੀਂ ਡਰਦੇ ਹਾਂ, ਆਪਣੀ ਜ਼ਬਾਨ ਨਹੀਂ ਬੋਲ ਸਕਦੇ ਤੇ ਮਾਰਨਾ ਅਸਾਂ ਕਿਸੇ ਨੇ ਕੀ ਹੈ। ਅਸੀਂ ਕੋਈ ਦਲੇਰ ਨਹੀਂ ਆ, ਅਸੀਂ ਦਲੇਰ ਬਿਲਕੁਲ ਨਹੀਂ ਆ। ਹਾਂ, ਦਲੇਰ ਸਾਡੀ ਨਵੀਂ ਨਸਲ ਹੁਣ ਦਲੇਰ ਹੈ। ਪਤਾ ਨਹੀਂ ਉਹਨੇ ਪੰਜਾਬੀ ਕਲਚਰ ਪੜ੍ਹ ਕੇ ਦਲੇਰ ਹੋਈ ਹੈ ਜਾਂ ਵੜੈਚ ਸਾਹਿਬ ਜਾਂ ਲਿਖਾਰੀਆਂ ਪੜ੍ਹ ਕੇ ਦਲੇਰ ਹੋ ਗਈ ਹੈ। ਲੇਕਿਨ ਨਵੀਂ ਨਸਲ ਜਿਹਨਾਂ ਨੂੰ ਅੰਗਰੇਜ਼ੀ ਤੇ ਜੈਨਜ਼ੀ ਆਖਦੇ ਨੇ, ਪਤਾ ਨਹੀਂ ਉਰਦੂ 'ਚ ਕੀ ਆਖਦੇ ਨੇ, ਪੰਜਾਬੀ 'ਚ ਮੈਨੂੰ ਨਹੀਂ ਪਤਾ, ਆ ਜਿਹੜੇ ਨਵੇਂ ਮੁੰਡੇ ਨੇ ਅੱਜ ਕੱਲ੍ਹ ਦੇ, ਇਹ ਹੁਣ ਸਾਡੇ ਨਾਲ ਦਲੇਰ ਨੂੰ। ਔਰ ਬਾਕੀ ਰਹਿ ਗਈ ਗੱਲ ਬਿਆਨੀਏ ਦੀ। ਬਿਆਨੀਆਂ ਪੰਜਾਬ ਦਾ ਉਦੋਂ ਚੱਲਣਾ ਹੈ ਜਦੋਂ ਅਸਾਂ ਆਦਲ ਹੁਕਮਰਾਨ ਪੈਦਾ ਕਰਨੇ। ਜਦੋਂ ਤੱਕ ਅਸੀਂ ਪੰਜਾਬ ਦੇ ਵਿੱਚ ਕੋਈ ਅਦਲ ਦੇ ਬੁਨਿਆਦ ਤੇ, ਔਰ ਮੈਂ ਮਾਜ਼ਰਤ ਨਾਲ ਮੈਂ ਐਜ਼ ਏ ਪੰਜਾਬੀ ਜਾਂ ਐਜ਼ ਏ ਸਿਆਸਤਦਾਨ ਆਪਣੇ ਆਪ ਨੂੰ ਆਦਲ ਨਹੀਂ ਸਮਝਦਾ। ਮੈਂ ਸਮਝਦਾ ਕਿ ਅਸੀਂ ਪਿਆਦੇ ਹਾਂ ਸਿਆਸਤ ਦੇ, ਅਸੀਂ ਪਿਆਦੇ ਹਾਂ, ਅਸੀਂ ਕੋਈ ਏ ਟੀਮ, ਬੀ ਟੀਮ, ਸੀ ਟੀਮ ਨਹੀਂ, ਡੀ ਜਾਂ ਐਫ ਟੀਮ 'ਚ ਹਾਂ। ਲੇਕਿਨ ਅਸੀਂ ਠੱਪੇ ਲਾਉਣ ਵਾਲੇ ਹਾਂ। ਔਰ ਮੈਂ ਕਹਾਂਗਾ ਮੈਂ ਬੜਾ ਦਲੇਰ ਹਾਂ ਜੀ, ਮੈਂ ਬੜੀ ਸੱਚੀ ਗੱਲ ਕਰ ਲੈਂਦਾ, ਹਾਲਾਂਕਿ ਮੈਂ 90% ਨਾਲੋਂ ਕਰ ਲੈਂਦਾ ਸੱਚੀ ਗੱਲ, ਲੇਕਿਨ ਮੈਂ ਹੁਣ ਵੀ ਸਮਝਦਾ ਕਿ ਮੈਂ ਦਰਬਾਰੀ ਹਾਂ। ਇੱਥੇ ਬਿਆਨੀਏ ਬਣਦੇ ਨੇ ਦਲੇਰਾਂ ਦੇ, ਔਰ ਬਣਨੇ ਨੋਣੇ ਨੌਜਵਾਨ ਨਸਲ ਵਿੱਚ ਬਿਆਨੀਏ ਹਨ। ਹਾਲਾਂਕਿ ਇਹਨਾਂ ਕੋ ਕਲਚਰ, ਇਹਨਾਂ ਪੜ੍ਹਿਆ ਕੋਈ ਨਹੀਂ, ਕਿਤਾਬਾਂ ਕੋਈ ਨਹੀਂ ਪੜ੍ਹੀਆਂ, ਨਾ ਕੋਈ ਇਹਨਾਂ ਸਿਆਸੀ ਨਿਜ਼ਾਮ ਪੜ੍ਹਿਆ, ਨਾ ਇਹਨਾਂ ਕੋਈ ਕਾਨੂੰਨ ਪੜ੍ਹੇ, ਆਇਨ ਪੜ੍ਹਿਆ। ਲੇਕਿਨ ਜਬਰ, ਜ਼ੁਲਮ, ਮਸਾਵਾਤ ਦਾ ਨਾ ਹੋਣਾ, ਅੱਜ ਇੱਥੇ ਹੁਕਮਰਾਨੀ ਜਾਂ ਸਰਮਾਇਆਦਾਰਾਂ ਦਾ ਗਲਬਾ ਹੈ, ਭਾਵੇਂ ਉਹ ਖਿੱਤਾ ਹੋਵੇ ਪੰਜਾਬ ਦਾ ਤੇ ਭਾਵੇਂ ਕਿਸੇ ਹੋਰੀ ਸੂਬੇ ਦਾ। ਇੱਕ ਕਲਾਸ ਹੈ ਜਿਹੜੀ ਸਰਮਾਇਆਦਾਰਾਂ ਦੇ ਥੱਲੇ। ਹੁਣ ਅਸੀਂ ਥੱਲੇ ਫੈਸਲਾ ਕਰਨਾ ਹੈ ਕਿ ਅਸੀਂ ਕਿਆ ਆਪਣੀ ਜ਼ਬਾਨ ਦੇ ਬਲਬੋਤੇ ਤੇ ਸਰਮਾਇਆਦਾਰਾਂ ਨਾਲ ਲੜਨਾ ਹੈ ਜਾਂ ਨਹੀਂ। ਅਸੀਂ ਕਿਆ ਆਪਣਾ ਹੱਕ ਆਪਣੇ ਰਸਮ ਰਿਵਾਜ ਦੇ ਟਿੱਲ ਤੇ ਲੈਣਾ ਕਿ ਨਹੀਂ।
क्या ਅਸੀਂ ਆਪਣੇ ਇਲਾਕੇ ਦੀ ਅਕਸਰੀਅਤ ਦੇ ਟਿੱਲ ਤੇ ਅਸਾਂ ਲੈਣਾ ਕਿ ਨਹੀਂ? ਮੈਂ ਸਮਝਦਾ ਸਾਡੇ ਪੰਜਾਬੀਆਂ ਦਾ ਫਰਜ਼ ਸਭ ਤੋਂ ਜ਼ਿਆਦਾ ਹੈ, ਕਿਉਂਕਿ ਅਸੀਂ ਇਸ ਮੁਲਕ ਨੂੰ ਬਚਾਉਣਾ ਅਸਾਂ, ਮੁਲਕ ਦੀ ਅਕਸਰੀਅਤ ਅਸੀਂ ਹਾਂ, ਅਕਸਰੀਅਤ ਹੁਕਮਰਾਨੀ 'ਚ ਵੀ ਸਾਡਾ ਹਿੱਸਾ ਹੈ, ਤੇ ਮੈਂ ਸਮਝਦਾ ਸਾਡਾ ਬਿਆਨੀਆਂ ਇਸ ਮੁਲਕ ਨੂੰ ਬਚਾਉਣਾ ਜਾਂ ਮਜ਼ਲੂਮਾਂ ਦੇ ਵਾਸਤੇ ਖਲੋਣਾ ਇਹ ਵੀ ਪੰਜਾਬ ਦਾ ਹੀ ਹੱਕ ਬਣਦਾ। ਔਰ ਯਕੀਨ ਜਾਣੋ ਇਸ ਨੂੰ ਤੁਸੀਂ ਸਿਆਸੀ ਬਿਆਨੀਆਂ ਦਾ ਨਾਂ ਦੇ ਲਓ, ਇਸ ਨੂੰ ਸਾਡਾ ਰਿਵਾਜ ਕਹਿ ਲਓ। ਔਰ ਮੈਂ ਜਿਹੜਾ ਪਿਛਲਾ ਇਲੈਕਸ਼ਨ ਗੁਜ਼ਰਿਆ ਹੈ, ਮੈਂ ਆਪ ਵੀ ਕੈਂਡੀਡੇਟ ਸਾਂ, ਮੈਂ ਤਾਂ ਸੱਚੀ ਗੱਲ ਇਸ ਇਲੈਕਸ਼ਨ 'ਚੋਂ ਪੰਜਾਬੀਆਂ ਨੂੰ ਵੇਖਿਆ ਪੰਜਾਬੀ ਵਾਕਈ ਬੜੇ ਨੌਜਵਾਨ ਨਸਲ ਦਲੇਰ ਹੈ। ਔਰ ਮੈਂ ਪੋਲਿੰਗ ਤੇ ਜਦੋਂ ਗਿਆ ਨਾ, ਮੈਂ ਵੜਾਇਕ ਸਾਹਿਬ ਦਾ ਮੇਰਾ ਇਲਾਕਾ ਹੈ ਇੱਕ, ਯਕੀਨ ਕਰੋ ਬੱਚੀਆਂ ਤੇ ਬੱਚੇ ਉਹ ਮੇਰੇ ਲੋ ਵੇਖ ਕੇ ਹੱਸਦੇ ਵੀ ਆਣ ਤੇ ਨਾਲ ਇੰਝ ਵੀ ਕਰਦੇ ਆਣ, ਅੱਖਾਂ ਨਾਲ ਇਸ਼ਾਰੇ ਕਰਦੇ ਆਣ। ਮੈਂ ਕਿਹਾ ਪਤਾ ਨਹੀਂ ਹੁਣ ਕੀ ਹੈ, ਸਮਝ ਤਾਂ ਮੈਂ ਨਾ ਹੀ ਆਈ ਜਿਹੜੀ ਮੈਂ ਬੋਲ ਨਹੀਂ ਸਕਦਾ, ਕਿਉਂਕਿ ਮੈਂ ਪੰਜਾਬੀ ਹਾਂ, ਮੈਨੂੰ ਪਤਾ ਹੈ ਫੰਕਸ਼ਨ ਕਿੱਥੇ ਪਿਆ ਹੁੰਦਾ ਤੇ ਮੈਂ ਬੋਲ ਨਹੀਂ ਸਕਦਾ। ਤੇ ਤੁਸੀਂ ਵੀ ਨਾ ਬੋਲਿਆ ਜੇ, ਅਮਲ ਕਰਿਆ ਜੇ, ਬੋਲਿਆ ਜੇ ਨਾ। ਬੋਲਣਾ ਕੰਮ ਇਰਾਂਦਾ ਹੈ, ਤੁਹਾਡਾ ਮੇਰਾ ਘੱਟ ਹੀ ਹੈ, ਮੇਰਾ ਤਾਂ ਥੋੜਾ ਜਿਹਾ ਹੈ, ਤੁਹਾਡਾ ਨਹੀਂ। ਗੱਲ ਇਹ ਕਿ ਅਸੀਂ ਯਕੀਨ ਕਰੋ ਐਜ਼ ਏ ਪੰਜਾਬੀ ਮੈਨੂੰ ਫਖਰ ਹੋਇਆ, ਮੈਂ ਇਮਰਾਨ ਖਾਨ ਦੀ ਕਾਬੀਨਾ 'ਚ ਵੀ ਰਿਹਾ ਨਾ ਜੀ, ਮੈਂ ਪਠਾਣਾ ਨੂੰ ਵੀ ਉੱਥੇ ਵੇਖਿਆ। ਮੈਂ ਤੁਹਾਨੂੰ ਇੱਕ ਗੱਲ ਸੁਣਾਵਾਂ, ਹੁਣ ਮੇਰੀ ਗੱਲ ਸੁਣ ਕੇ ਫਿਰ ਤੁਸੀਂ ਮੈਨੂੰ ਆਖਣਾ ਮੇਰੀ ਗੱਲ ਪੂਰੀ ਹੋ ਲੈਣੀ। ਮੇਰੀ ਗੱਲ ਤਾਂ ਸੁਣੋ ਹੁਣ। ਹੈਲੋ ਹੁਣ ਗੱਲ ਸੁਣ ਕੇ ਤੁਸੀਂ ਨਾਰਾ ਨਹੀਂ ਮਾਰਨਾ। ਮੈਂ ਖੁਦਾ ਦੀ ਕਸਮ ਸੱਚੀ ਗੱਲ ਕਰਾਂਗਾ, ਤਾਰੀਖੀ ਗੱਲ ਕਰਾਂਗਾ। ਮੈਂ ਬੜਾ ਨਾ ਇੰਪ੍ਰੈਸ ਹਾਂ ਪਠਾਣਾ ਤੋਂ। ਇਹ ਮੈਂ ਸਪੀਕਰ ਲਾਈਵ ਗੱਲ ਕਰ ਰਿਹਾ, ਇਮਰਾਨ ਖਾਨ ਦੀ ਕਾਬੀਨਾ 'ਚ ਜਦੋਂ ਵੀ ਰਾਏ ਕੋਈ ਦੇਵੀ ਦੀ ਸੀ ਨਾ, ਅੱਛਾ ਮੇਰੇ ਜ਼ਿਹਨ 'ਚ ਇਹ ਸੀ ਕਿ ਪਠਾਨ ਜਿਹੜੇ ਨੇ ਅਕਸਰੀਅਤ ਹੁਕਮਰਾਨ ਪਖਤੂਨ ਦੀ, ਮੈਂ ਆਮ ਪਖਤੂਨ ਦੀ ਗੱਲ ਨਹੀਂ ਕਰ ਰਿਹਾ, ਮੈਂ ਜਿਹੜੇ ਸਿਆਸੀ ਸਨ, ਮੇਰੇ ਖਿਆਲ ਸੇ ਤੇ ਬੜੀ ਸੱਚੀ ਖੋਲ ਕੇ ਬੜੀ ਬਲੰਟ ਗੱਲ ਕਰਦੇ ਨੇ, ਬੜੇ ਤਕੜੇ ਨੇ, ਬੜੀ ਖੋਲ ਕੇ ਗੱਲ ਕਰਦੇ ਨੇ। ਯਕੀਨ ਕਰੋ ਜਦੋਂ ਕਾਬੀਨਾ 'ਚ ਬੈਠੇ ਸਨ ਨਾ, ਕਈ ਫੈਸਲੇ ਆਉਣੇ, ਮਲਕ ਸਾਹਿਬ ਨੂੰ ਪਤਾ, ਵੜਾਏ ਸਾਹਿਬ ਨੂੰ ਪਤਾ, ਉੱਥੇ ਬੋਲਣਾ ਬੜਾ ਔਖਾ ਹੁੰਦਾ ਹੈ ਹੁਕਮਰਾਨਾਂ ਕੋਲ, ਕੋਈ ਵੀ ਹੁਕਮਰਾਨ ਹੋਵੇ। ਤੇ ਮੈਂ ਜਿੱਥੇ ਹਾਲਤ ਵੇਖੀ ਤੇ ਮੈਂ ਉਹਨਾਂ ਪਠਾਣਾ ਨੇ ਗੱਲ ਸੁਣਾਈ, ਮੈਂ ਕਿਹਾ ਯਾਰ ਤੁਹਾਡੇ ਤੋਂ ਵੱਡਾ ਤਾਂ ਮੈਂ ਪਾਲਿਸ਼ੀਆ ਕੋਈ ਨਹੀਂ ਵੇਖਿਆ। ਮੈਂ ਆਖਿਆ ਮੈਂ ਪੰਜਾਬੀ ਹਾਂ, ਮੈਂ ਆਖਿਆ ਮੈਂ ਉਹਨਾਂ ਪਖਤੂਨਾ, ਮੈਂ ਤੇ ਪਖਤੂਨ ਤੇ ਬਲੋਚ ਬੜਾ ਦਲੇਰ ਸਮਝਿਆ ਸੀ, 2-3 ਬਲੋਚ ਵੀ ਸਨ। ਫਿਰ ਮੈਨੂੰ ਪਤਾ ਲੱਗਾ ਕਿ ਜਿਸ ਟਾਈਮ ਇੱਕ ਕਲਾਸ ਤੋਂ ਉੱਤੇ ਜਾਂਦੇ ਨੇ, ਉੱਥੇ ਇਹ ਥੱਲੇ ਆਵਾਮ ਨੂੰ ਨਾਰੇ ਕਿ ਮੈਂ ਪੰਜਾਬੀ ਦਲੇਰ ਹਾਂ, ਮੈਂ ਪਖਤੂਨ ਦਲੇਰ ਹਾਂ, ਮੈਂ ਸਾਰੇ ਉੱਤੇ ਜਾ ਕੇ ਨਾ ਸਾਰਿਆਂ ਦੀ ਗ੍ਰੇਡ 21 ਤੋਂ ਉੱਤੇ ਇਹਨਾਂ ਦਾ ਗ੍ਰੇਡ 1 ਹੋ ਜਾਂਦਾ ਹੈ। ਉੱਤੇ ਹੁਕਮਰਾਨਾਂ ਦੇ ਦਰਬਾਰ 'ਚੋਂ ਇਹ ਸਾਰਿਆਂ ਦਾ ਗ੍ਰੇਡ 1 ਹੁੰਦਾ ਹੈ। ਇਹ ਤੁਹਾਡੀ ਆਵਾਮ ਵਾਸਤੇ ਗੱਲਾਂ। ਮੈਂ ਜਿਤਨਾ ਦਰਬਾਰੀ ਸਿਆਸਤਦਾਨ ਉੱਥੇ ਬਲੋਚੀ ਵੇਖਿਆ ਨਾ ਇਕਤਦਾਰ ਦੇ ਈਵਾਨਾਂ 'ਚ, ਜਾਂ ਜਿਤਨਾ ਮੈਂ ਪਖਤੂਨ ਵੇਖਿਆ ਦਰਬਾਰੀ ਕਿ ਮਜ਼ਹਬ ਦੇ ਟੱਚ ਤੇ ਸ਼ੁਰੂ ਹੋ ਜਾਣਾ, ਰਿਆਸਤ ਮਦੀਨਾ ਨੇ ਸ਼ੁਰੂ ਹੋ ਜਾਣਾ, ਉਹ ਮੈਂ ਆਖਣਾ ਖੁਦਾ ਦਿਆਂ ਬੰਦਿਓ ਗੱਲ ਹੋ ਰਹੀ ਹੈ ਪੰਜਾਬ ਦੀ ਹੁਕਮਰਾਨੀ ਦੇ ਤਰਜ਼ ਤੇ, ਗੱਲ ਹੋ ਰਹੀ ਹੈ ਪਾਣੀ ਤੇ, ਗੱਲ ਹੋ ਰਹੀ ਹੈ ਆਬਾਦੀ ਤੇ, ਤੁਸੀਂ ਉਹ ਰਿਆਸਤ ਮਦੀਨਾ ਨੂੰ ਖਿੱਚ ਕੇ ਲਿਆਉਂਦੇ ਹੋ। ਔਰ ਇਹ ਇਨਸਾਨ ਦੇ ਅੰਦਰ ਦਾ ਬਰੀਡ ਜਾਂ ਕਲਚਰ ਹੁੰਦਾ ਹੈ, ਜਾਂ ਇਲਾਕਾਈ ਹੁੰਦੀ, ਜਾਂ ਅੱਲਾ ਦੀ ਕੋਈ ਰਹਿਮਤ ਹੁੰਦੀ ਹੈ। ਇਸ ਤੋਂ ਇਹ ਸੋਚ ਛੱਡ ਦਿਓ ਕਿ ਇੱਕ ਕੋਈ ਮਿਸਾਲ ਹੈ, ਪੰਜਾਬ 'ਚ ਵੀ ਬੜੇ ਤਕੜੇ ਬੜਾ ਬਿਆਨੀਆਂ ਸਾਡਾ ਚੱਲਿਆ ਹੈ। ਔਰ ਮੈਂ ਅੱਜ ਵੀ ਇਸ ਗੱਲ ਤੇ ਕਾਇਮ ਹਾਂ ਕਿ ਇਹ ਹੁਣ ਵੀ ਪਾਕਿਸਤਾਨ ਨੂੰ ਬਚਾਉਣਾ ਪੰਜਾਬ ਨੇ, ਲੇਕਿਨ ਅਸੀਂ ਸਾਰਿਆਂ ਜਿੱਕਣ ਸਾਡਾ ਅੱਗੇ ਖੁੱਲਾ ਦਿਲ ਹੈ। ਅੱਜ ਵੀ ਯਕੀਨ ਕਰੋ ਪੰਜਾਬੀਆਂ ਨੂੰ ਮਾਰਿਆ ਜਾਂਦਾ ਨਾ ਵਿਚਾਰਿਆਂ ਨੂੰ, ਲੇਕਿਨ ਸਾਡੇ ਕੋਲ ਕੋਈ ਰਿਐਕਸ਼ਨ ਨਹੀਂ ਹੁੰਦਾ। ਇਹੀ ਸਾਡਾ ਵੱਡਾ ਪਨ ਹੈ, ਔਰ ਅਸਾਂ ਫਿਰ ਵੀ ਇਸੇ ਵੱਡੇ ਪਨ ਦਾ ਮੁਜ਼ਾਹਰਾ ਕਰਨਾ, ਕਿਉਂਕਿ ਅਗਰ ਇਹ ਪਾਕਿਸਤਾਨ ਬਚਾਉਣਾ ਹੈ ਤੇ ਇਹਦਾ ਪਹਿਲਾ ਫਰਜ਼ ਵੀ ਪੰਜਾਬੀਆਂ ਦਾ ਹੈ। ਤੇ ਬਾਕੀ ਜਿਹੜਾ ਉਹ ਗੱਲ ਕਰਦੇ ਨਾ ਕਿ ਪੰਜਾਬੀ ਖਾ ਗਿਆ, ਇਹ ਹੋ ਗਿਆ, ਐਡੇ ਕੂੜੇ ਉਹ ਵੀ ਨਹੀਂ ਜਿਹੜੇ ਸਾਡੇ ਤਕੜੇ ਰਹਿਣ ਨਾ। ਗੱਲ ਇਹ ਕਿ ਮਲਕ ਅਹਿਮਦ ਖਾਨ ਤੇ ਮੈਂ ਸਾਡੇ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਦੇ ਟਿੱਲਾਂ ਤੇ ਅਸੀਂ ਤਕੜੇ ਨਹੀਂ ਹੋਏ। ਵੜਾਏ ਸਾਹਿਬ ਨੂੰ ਵੀ ਪਤਾ ਹੈ ਉਸ ਕਲਚਰ ਦਾ। ਜਿਹੜੇ ਅੱਜ ਹੁਕਮਰਾਨਾਂ ਦਾ ਤਰਜ਼ ਜਿਹੜਾ ਅੱਜ ਦੌਰ ਓਵਰਆਲ ਆ ਗਿਆ, ਇਹਨਾਂ ਦਾ ਕੋਈ ਜ਼ਬਾਨਾਂ ਨਾਲ, ਪੰਜਾਬੀਆਂ ਨਾਲ, ਇਹਨਾਂ ਚੀਜ਼ਾਂ ਨਾਲ ਤਲਕ ਨਹੀਂ। ਸਰਮਾਇਆਦਾਰਾਂ ਦਾ ਇੱਕ ਵੱਖਰਾ ਮਜ਼ਹਬ ਹੈ, ਭਾਵੇਂ ਉਹ ਪੰਜਾਬੀ ਹੈ, ਭਾਵੇਂ ਉਹ ਪਖਤੂਨ ਹੈ, ਭਾਵੇਂ ਉਹ
ਕੋਈ ਹੈ, ਭਾਵੇਂ ਉਹ ਬਿਊਰੋਕਰੇਟ ਹੈ, ਭਾਵੇਂ ਉਹ ਜਰਨੈਲ ਹੈ। ਤੇ ਲਿਹਾਜ਼ਾ ਸਰਮਾਇਆਦਾਰਾਂ ਦੇ ਖਿਲਾਫ ਜਹਾਦ ਵੀ ਅੱਗੇ ਵੀ ਪੰਜਾਬ ਨੇ ਪਹਿਲੇ ਕੀਤਾ ਹੈ, ਮੈਂ ਇਹਨਾਂ ਨਾਲ ਬਿਲਕੁਲ ਇਤਫਾਕ ਕਰਦਾ, ਅੱਗੋਂ ਵੀ ਸਾਡੇ ਬਿਆਨੀਏ ਨੇ ਉਸ ਦੇ ਖਿਲਾਫ ਜਹਾਦ ਕਰਨਾ ਇਨਸ਼ਾਅੱਲਾ ਹੋਏਗਾ। ਬਹੁਤ ਸ਼ੁਕਰੀਆ। ਚੰਦ ਸਾਹਿਬ ਨੇ ਬੜਾ ਅਵਾਮੀ ਅੰਦਾਜ਼ ਦੇ ਵਿੱਚ ਆਪਣਾ ਮੌਕਫ ਬਿਆਨ ਕੀਤਾ। ਸਪੀਕਰ ਸਾਹਿਬ ਦੇ ਆਉਣ ਤੋਂ ਪਹਿਲੇ ਨਾ ਉਹਨਾਂ ਦੇ ਸਟਾਫ ਦੇ ਵਿੱਚੋਂ ਨਾ ਉਹਨੇ ਇੱਕ ਪਰਚੀ ਮੇਰੇ ਸਾਹਮਣੇ ਰੱਖੀ ਕਿ ਮਲਕ ਮੁਹੰਮਦ ਅਹਿਮਦ ਖਾਨ ਉਹਨਾਂ ਦਾ ਨਾਂ ਪੂਰਾ ਲੈਣਾ ਹੈ। ਤੇ ਮੈਂ ਦਿਲ 'ਚ ਸੋਚ ਰਿਹਾ ਕਿ ਸ਼ੇਰ ਦਾ ਤੇ ਜਿਹੜਾ ਵੀ ਨਾਂ ਲਵੋ ਉਹ ਪੂਰਾ ਹੀ ਹੁੰਦਾ ਹੈ। ਤੇ ਮਲਕ ਸਾਹਿਬ ਪਿਛਲੇ ਸਾਲ ਵੀ ਮਿਹਰਬਾਨੀ ਫਰਮਾਈ, ਉਹ ਤਸ਼ਰੀਫ ਲਿਆਏ। ਮੈਂ ਤੇ ਖਾਜਾ ਸਾਦ ਰਫੀਕ ਸਾਹਿਬ ਗੱਲ ਕਰ ਰਹੇ ਸਨ ਕਿ ਯਾਰ, ਉਹ ਕਹਿਣ ਲੱਗੇ ਕਿ ਯਾਰ ਠੀਕ ਹੈ, ਲੇਕਿਨ ਮੇਰੇ ਤੋਂ ਵੀ ਅੱਛਾ ਬੁਲਾਰ ਮਲਕ ਅਹਿਮਦ ਖਾਨ ਸਿਆਣਾ ਵੀ ਹੈ, ਗੱਲ ਵੀ ਬੜੀ ਸਹੀ ਕਰਦੇ ਨੇ। ਤੇ ਉਹਨਾਂ ਦੀ ਮਿਹਰਬਾਨੀ ਕਿ ਉਹ ਤਸ਼ਰੀਫ ਲਿਆਏ ਅੱਜ। ਮਲਕ ਸਾਹਿਬ ਦਾ ਇਹ ਕ੍ਰੈਡਿਟ ਹੈ ਕਿ ਪੰਜਾਬ ਦੀ ਤਾਰੀਖ ਦੇ ਵਿੱਚ ਪਾਕਿਸਤਾਨ ਬਣਨ ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਉਹਦੇ ਵਿੱਚ ਤੁਹਾਨੂੰ ਅਸੈਂਬਲੀ ਦੇ ਵਿੱਚ ਪੰਜਾਬੀ ਬੋਲਣ ਲਈ ਸਪੀਕਰ ਦੀ ਇਜਾਜ਼ਤ ਦੀ ਲੋੜ ਨਹੀਂ। ਮਲਕ ਸਾਹਿਬ, ਤੁਹਾਡੇ ਤੋਂ ਪਹਿਲਾਂ ਸੁਹੇਲ ਵੜਾਇਸ਼ ਸਾਹਿਬ ਔਰ ਚੰਦ ਸਾਹਿਬ ਵੀ ਤੁਹਾਡੇ ਸਾਹਮਣੇ ਜਿਹੜੀ ਉਹ ਜ਼ਿਆਦਾ ਗੱਲ ਕੀਤੀ ਹੈ। ਅਸੀਂ ਕਿਹਾ ਕਿ ਹੁਣ ਅਸੀਂ ਇਸ ਗੱਲ ਤੋਂ ਸਾਨੂੰ ਨਿਕਲ ਆਉਣਾ ਚਾਹੀਦਾ ਹੈ ਕਿ ਜੀ ਪੰਜਾਬੀ ਜਿਹੜੇ ਨੇ ਉਹ ਆਪਣੀ ਜ਼ੁਬਾਨ ਕੰਪਲੈਕਸ ਦੀ ਵਜ੍ਹਾ ਤੋਂ ਨਹੀਂ ਬੋਲਦੇ, ਬੜੇ ਜਿਹੇ ਲੋਕ ਬੋਲਦੇ ਨੇ। ਅਸਲ ਗੱਲ ਇਹ ਵੇ ਕਿ ਅਗਰ ਸਕੂਲਾਂ ਦੇ ਵਿੱਚ ਅੱਜ ਪੰਜਾਬੀ ਲੱਗ ਜਾਏ ਨਾ, ਤੇ 10 ਸਾਲਾਂ ਬਾਅਦ ਤੁਸੀਂ ਵੇਖਣਾ ਕਿ ਇੱਥੇ ਵੱਡੇ ਤੋਂ ਵੱਡਾ ਜਿਹੜਾ ਦਾਨਸ਼ਵਰ ਹੈ ਨਾ ਉਹ ਵੀ ਪੰਜਾਬੀ ਬੋਲੇਗਾ। ਔਰ ਪੰਜਾਬੀ ਦੀ ਸਿਰਫ ਬੋਲੀ ਦੀ ਗੱਲ ਨਹੀਂ, ਜਿਹੜਾ ਸਾਡਾ ਕਲਚਰ ਹੈ ਔਰ ਜਿਹੜੀ ਸਾਡੀ ਰਵਾਇਤ ਨੇ, ਵੇਖੋ ਉਹ ਕੌਮ, ਉਹ ਨਸਲਾਂ, ਉਹ ਮੁਆਸ਼ਰੇ ਬਾਕੀ ਰਹਿੰਦੇ ਨੇ ਕਿ ਜਿਹੜੀਆਂ ਆਪਣੀਆਂ ਭੈੜੀਆਂ ਸ਼ੈਵਾਂ ਛੱਡਣ ਤੇ ਚੰਗੀਆਂ ਅਪਣਾਉਣ। ਅਗਰ ਕੋਈ ਸਾਡੇ ਵਿੱਚ ਖਾਮੀ ਹੈ ਤਾਂ ਸਾਨੂੰ ਉਹ ਛੱਡਣ ਦੇ ਵਿੱਚ ਵੀ, ਉਹਦੇ ਤੇ ਮਾਦਰਤ ਕਰਨ ਦੇ ਵੀ ਕੋਈ ਹਰਜ ਨਹੀਂ। ਲੇਕਿਨ ਜਿਹੜੀਆਂ ਸਾਡੀਆਂ ਵੈਲਿਊਜ਼ ਦਰੁਸਤ ਨੇ, ਜਿਹੜੀਆਂ ਠੀਕ ਨੇ, ਉਹਨਾਂ ਦੇ ਸਾਨੂੰ ਮਾਣ ਵੀ ਕਰਨਾ ਚਾਹੀਦਾ ਤੇ ਉਹਨੂੰ ਸਾਨੂੰ ਅੱਗੇ ਵੀ ਵਧਾਉਣਾ ਚਾਹੀਦਾ। ਔਰ ਜਿਹੜੀ ਇਸ ਤੋਂ ਵੀ ਅਗਲੀ ਗੱਲ ਹੈ, ਜਿਹੜੀ ਹੁਕਮਰਾਨੀ ਦੀ ਲੈਵਲ ਤੇ ਅਪਣਾਉਣ ਦੀ ਲੋੜ ਹੈ ਕਿ ਕਿਸੇ ਇਹ ਕਹਿਣਾ ਹੈ ਕਿ ਜੀ ਹਮ यहाँ ना पंजाबी हैं, ना बलोच हैं, ना पठान हैं, ना हम पंजाबी हैं। ਉਹ ਬਈ ਅਸੀਂ ਸਭ ਕੁਝ ਹੈ ਵਾਂ ਤੇ ਫਿਰ ਅਸੀਂ ਪਾਕਿਸਤਾਨ ਆ। ਇੱਕ ਦੂਜੇ ਦੀ ਇੱਜ਼ਤ ਕਰੋ, ਇਹਤਰਾਮ ਕਰੋ, ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣੀ ਹੋਂਦ ਹੀ ਛੱਡ ਦਿਓ। ਮੈਂ ਮਲਕ ਸਾਹਿਬ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਆਪਣਾ ਜ਼ਰਾ ਨੁਕਤਾ ਨਜ਼ਰ ਬਿਆਨ ਕਰਨ। जी बिस्मिल्लाहिर्रहमानिर्रहीम। मैं घुमन साहब पहले तो तुहाडे कोलों ते बाकी जिन्ने लोग इत्थे बैठे ने इन्हां सारियां तो देर ना लान ते मैं माफ़ी मंगना। मैं असल च अपने पिंड एक फौतगी दे सिलसिले च मसरूफ सां। थोड़ा लाउड थोड़ा करना साउंड नूं प्लीज़। तो जिसले मैं कोशिश की तो इत्थे लाहौर नूं, कसूरों लाहौर नूं आंदियां एक ट्रैफिक दा एक अजाब है। इंज लगदा है जिवें इंसानां दा समुंदर उगे होए, जिन्ना भी चारा करिए 2 घंटे तो किते नहीं गए। मैनूं जिसले तुहाडा दावतनामा मिलिया, मैनूं खायसाद रफीक साहब दी कॉल आई, तुहाडे वल्लों भी आंदा तो मैनूं उन्ना ही मोतबर सी। शायद मुमकिन है मेरे नाल राबता करन च कोई दिक्कत पेश आई होवे। बरकैफ पिछले साल भी तुहाडे हुक्मनामे ते हाज़र होया सां ते बड़ा ही अच्छा लगा सी आके। अज दे भी इस तुहाडे दावतनामे दा जिहड़ा तुहाडा पंजाब दा सियासी बयानिया, वैसे मैं थोड़ा सोची ज़रूर पिया कि पंजाब दा सियासी बयानिया मैं थोड़ी देर रुकिया ज़रूर, तो फिर जिवें कोई चीज़ फ्लैश करती है, कोई गल ज़हन च खुलती है। मैनू कुछ गल्लां खुलियां जिंदे तो मैनू ज़रूर ये अंदाज़ा होया कि ये शायद तुसीं बड़ी एक ज़रूरी गल है जिहड़ी करना चाहते जी। वो खुली किस तरह कि चंद दिन पहले मैं अजकल एक सिलसिला शुरू किया है पंजाब असैंबली च। मेरी सिर्फ इन्नी कोशिश है कि जिहड़े साडे बच्चे डिग्री कॉलेज या यूनीवर्सिटी पढ़ रहे हैं, भावें वो कोई DG खां दे ने, भावें अटक दे ने, चाहे कसूर दे ने, लाहौर दे ने, कितों दे ने, लम्स होवे या गवर्नमेंट कॉलेज होवे या किसी भी छोटे ज़िले का डिग्री कॉलेज होए,
ਇਹਨਾਂ ਸਾਰੇ ਬੱਚਿਆਂ ਨੂੰ ਅਵਾਮੀ ਨੁਮਾਇੰਦਗਾਨ ਦੇ ਅਵਾਮ ਦੇ ਨਾਲ ਈਵਾਨ ਦੇ ਨਾਲ ਇਹਨਾਂ ਦੀ ਸ਼ਨਾਸਾਈ ਹੋਣੀ ਚਾਹੀਦੀ ਹੈ ਔਰ ਇਹ ਲੋਕ ਅਸੈਂਬਲੀ ਆਉਣ ਔਰ ਅਸੈਂਬਲੀ ਦੀ ਕਾਰਵਾਈ ਦਾ ਹਿੱਸਾ ਬਣਨ, ਸਿਰਫ ਵੇਖਣ ਦੀ ਹੱਦ ਤੱਕ ਨਹੀਂ। ਅਤੇ ਮੈਂ ਉਹਨਾਂ ਨੂੰ ਕੋਈ ਐਸਾ ਫੋਰਮ ਦਿਆਂ ਜਿੱਥੇ ਆ ਕੇ ਉਹ ਆਪਣੀ ਰਾਏ ਦਾ ਇਜ਼ਹਾਰ ਕਰ ਸਕਣ, ਖੁੱਲ੍ਹ ਕੇ ਗੱਲ ਕਰ ਸਕਣ ਜਿਹੜੀ ਵੀ ਕਰਨੀ ਹੋਏ। ਉਸ ਸਿਲਸਿਲੇ 'ਚ ਅਸੀਂ ਇੱਕ ਤਕਰੀਬ ਰੱਖੀ ਅਤੇ ਇੱਕ ਬੱਚੇ ਨੇ, ਕਿਸੇ ਕਾਲਜ ਦਾ ਨੌਜਵਾਨ ਬੱਚਾ ਸੀ, ਉਹਨੇ ਗੱਲ ਕੀਤੀ ਕਿ ਮੈਨੂੰ ਪੰਜਾਬੀ 'ਚ ਪੜ੍ਹਾਇਆ ਕਿਉਂ ਨਹੀਂ ਜਾਂਦਾ। ਮੈਂ ਸਭ ਤੋਂ ਜ਼ਿਆਦਾ ਗੱਲ ਆਪਦੀ ਮਾਦਰੀ ਜ਼ੁਬਾਨ 'ਚ ਬਿਹਤਰ ਸਮਝਣਾ ਔਰ ਮੈਨੂੰ ਅਗਰ ਪੰਜਾਬੀ 'ਚ ਪੜ੍ਹਾਇਆ ਜਾਏ ਤਾਂ ਮੈਂ ਉਹਨੂੰ ਜ਼ਿਆਦਾ ਬਿਹਤਰ ਅੰਦਾਜ਼ ਵਿੱਚ ਸਿੱਖ ਵੀ ਸਕਾਂਗਾ ਅਤੇ ਅੱਗੇ ਲੈ ਕੇ ਚੱਲ ਵੀ ਸਕਾਂਗਾ ਔਰ ਮੇਰੇ ਵਾਸਤੇ ਉਹ ਜ਼ਿਆਦਾ ਮੁਫੀਦ ਹੋਏਗੀ ਗੱਲ, ਬਿਹਤਰ ਹੋਏਗੀ ਗੱਲ। ਮੈਂ ਉਹਨਾਂ ਦੀ ਗੱਲ ਸੁਣੀ ਅਤੇ ਮੈਂ ਉਹਨਾਂ ਨੂੰ ਫਿਰ ਇਹ ਗੱਲ ਉਹਨਾਂ ਦੀ ਸੁਣਨ ਤੋਂ ਬਾਅਦ ਉਹਨੇ ਕਿਹਾ ਕਿ ਮੇਰਾ ਮਸਲਾ ਬੁਨਿਆਦੀ ਪੰਜਾਬੀ ਪੜ੍ਹਾਉਣ ਦਾ ਹੀ ਸਿਰਫ ਨਹੀਂ ਹੈ, ਮੈਂ ਪੰਜਾਬੀ ਨਾਲ ਪਿੱਛੇ ਦੇਖਣਾ ਹੋਇਆ ਕੀ। ਮੇਰਾ ਮਸਲਾ ਤਾਂ ਇਹ ਵੀ ਹੈ ਕਿ ਪੰਜਾਬੀ ਦਾ ਰਸਮੁਲ ਖਤ ਕਿਹੜੇ ਵੇਲੇ ਅਰਬੀ ਹੋਇਆ। ਮੈਨੂੰ ਦੇਖਣਾ ਪਏਗਾ ਕਿ ਜਿਹੜਾ ਉਰਦੂ ਦਾ ਰਸਮੁਲ ਖਤ ਮੈਂ ਅਰਬੀ ਰਸਮੁਲ ਖਤ ਵਿੱਚ ਪੰਜਾਬੀ ਲਿਖਣੀ ਸ਼ੁਰੂ ਕੀਤੀ, ਕਿਆ ਪੰਜਾਬ ਦੀ ਤਾਰੀਖ ਵਿੱਚ ਇਸ ਪੰਜਾਬ ਦੇ ਸਿਆਸੀ ਬਿਆਨੀਏ 'ਚ ਇਸ ਗੱਲ ਦਾ ਜਵਾਬ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਾਏਗੀ। ਅੱਛਾ ਚਲੋ, ਅਗਰ ਅੱਜ ਕੋਈ ਝਗੜਾ ਪਾਕਿਸਤਾਨ 'ਚ ਬੈਠੀਆਂ ਮੁਖਤਲਿਫ ਕੌਮਾਂ ਦਾ ਕਿਤੇ ਪੈ ਜਾਂਦਾ ਹੈ ਕਿ ਕਿਉਂ ਬਈ ਅਫਗਾਨਿਸਤਾਨ ਦੇ ਨਾਲ ਜਿਹੜੀ ਡਿਊਰੈਂਟ ਲਾਈਨ ਹੈ ਔਰ ਉਹ 22 ਬਣੀ ਹੋਈ ਹੈ ਝਗੜੇ ਦੀ, ਲਿਟਰਲੀ ਉਹ ਇੱਕ ਵਾਰਫੇਅਰ ਹੈ ਔਰ ਉਹ ਕਈ ਦਿਹਾਈਆਂ 'ਤੇ ਮੁਸ਼ਤਮਿਲ ਹੋ ਗਈ ਹੈ। ਪਾਕਿਸਤਾਨ ਦੇ ਵਜੂਦ ਦੇ ਨਾਲ ਔਰ ਉਸ ਤੋਂ ਵੀ ਕਬਲ ਪ੍ਰੀ ਪਾਰਟੀਸ਼ਨ ਇਹ ਡਿਊਰੈਂਟ ਲਾਈਨ ਦਾ ਝਗੜਾ ਮੌਜੂਦ ਪਿਆ ਰਿਹਾ ਹੈ। ਅਤੇ ਜ਼ਰਾ ਇਹ ਵੀ ਵੇਖੀਏ ਕਿ ਜਿਹੜੀ ਲਕੀਰ ਪੰਜਾਬ ਦੇ ਵਿੱਚ ਖਿਚੀਜੀ, ਉਹਦਾ ਵੀ ਕੋਈ ਮਸਲਾ ਹੈ ਕਿ ਪੰਜਾਬ ਦੇ ਸਿਆਸੀ ਬਿਆਨੀਏ 'ਤੇ ਉਸ ਲਕੀਰ ਦਾ ਵੀ ਕੋਈ ਅਸਰ ਹੈ। ਯਾਨੀ ਅੱਧਾ ਪੰਜਾਬ ਵੰਡਿਆ ਗਿਆ ਅਤੇ ਉਸ ਵੰਡ ਦਾ ਕਿਆ ਕੋਈ ਐਸਾ ਸਪਿਲ ਓਵਰ, ਕਿਆ ਪਾਕਿਸਤਾਨੀਅਤ 'ਤੇ ਵੀ ਉਹਦਾ ਕੋਈ ਸਪਿਲ ਓਵਰ ਹੈ। ਮੈਂ ਜਿਸ ਵੇਲੇ ਮੈਨੂੰ ਤੁਹਾਡਾ ਇਹ ਪੈਗਾਮ ਮਿਲਿਆ ਕਿ ਪੰਜਾਬ ਦਾ ਸਿਆਸੀ ਬਿਆਨੀਆ, ਅਤੇ ਮੇਰੇ ਜ਼ਿਹਨ 'ਚ ਮੁਖਤਲਿਫ ਸਵਾਲ ਸਨ ਜਿਹੜੇ ਉੱਠ ਰਹੇ ਸਨ ਔਰ ਮੈਂ ਸੋਚ ਰਿਹਾ ਸਾਂ ਕਿ ਕੀ ਤੁਸੀਂ ਇਹ ਮੌਜੂ ਤੋਂ ਕੀ ਪੰਜਾਬ ਦਾ ਸਿਆਸੀ ਬਿਆਨੀਆ ਮੇਬੀ ਜਾਂ ਪਿਛੇ ਹੋਏ ਤਬਕਿਆਂ ਦੀ ਜਿਨ੍ਹਾਂ ਦੀ ਚੰਦ ਸਾਹਿਬ ਗੱਲ ਕਰ ਰਹੇ ਨੇ। ਚੰਦ ਸਾਹਿਬ ਇੱਕ ਬੜੀ ਤਵਾਨਾ ਆਵਾਜ਼ ਨੇ ਔਰ ਮੈਨੂੰ ਪਤਾ ਹੈ ਬੜੇ ਅਵਾਮੀ ਆਦਮੀ ਨੇ। ਨਾ ਸਿਰਫ ਇਹ ਇਹਨਾਂ ਦਾ ਪੂਰਾ ਜਿਹੜਾ ਪਿੱਛੇ ਸਿਲਸਿਲਾ ਹੈ, ਮੈਂ ਇਹਨਾਂ ਨੂੰ ਦੇਖਿਆ ਹੈ ਕਿ ਇਹਨਾਂ ਦੀ ਇੱਕ ਬੜੀ ਵੱਡੀ ਜੁੜੇ ਲੋਕ ਨੇ ਅਤੇ ਬਿਲਕੁਲ ਇਸਤਹਿਸਾਲ ਦੇ ਖਿਲਾਫ ਜਿੱਥੇ ਕਿਸੇ 'ਤੇ ਮਾੜੇ ਬੰਦੇ ਨਾਲ ਜ਼ਿਆਦਤੀ, ਉਹ ਸਿਸਟਮ ਦੀ ਜ਼ਿਆਦਤੀ ਹੈ, ਭਾਵੇਂ ਉਹ ਮਾਲ ਪਟਵਾਰ ਦੀ ਹੈ, ਪੁਲਿਸ ਸਰਕਾਰ ਦੀ ਹੈ, ਕਿਸੇ ਦੀ ਵੀ ਗਿਣ ਲਓ, ਕਿਸੇ ਤਗੜੇ ਕਾਰੋਬਾਰੀ ਅਮੀਰ ਬੰਦੇ ਸਰਮਾਇਆਦਾਰ ਦੀ ਹੈ, ਮਜ਼ਦੂਰ ਦੇ ਨਾਲ ਉਹਦਾ ਧੱਕਾ ਹੈ। ਇਹਨਾਂ ਸਾਰੀਆਂ ਗੱਲਾਂ ਦੇ ਖਿਲਾਫ ਚੰਦ ਸਾਹਿਬ ਆਵਾਜ਼ ਉਠਾਉਂਦੇ ਨੇ ਔਰ ਉਹ ਜਿਹੜੇ ਮਾੜੇ ਲੋਕ ਨੇ ਉਹਨਾਂ ਦੀ ਗੱਲ ਕਰਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਉਹ ਮਾੜੇ ਤਾਂ ਸਾਰੇ ਹੀ ਸਾਂਝੇ ਨੇ, ਇੱਕੋ ਜਿਹੇ ਮਾੜੇ ਨੇ। ਉਹ ਮਾੜੇ ਪੰਜਾਬ 'ਚ ਵੀ ਹੋ ਜਿਹੇ ਨੇ, ਉਹ ਮਾੜੇ ਸਿੰਧ 'ਚ ਵੀ ਹੋ ਜਿਹੇ ਨੇ, ਉਹ ਮਾੜੇ ਬਲੋਚਿਸਤਾਨ 'ਚ ਵੀ ਹੋ ਜਿਹੇ ਹੋਣਗੇ, ਕਸ਼ਮੀਰ 'ਚ ਵੀ ਹੋ ਜਿਹੇ ਹੋਣੇ ਨੇ। ਉਹ ਮਾੜੇ ਮੈਨੂੰ 100% ਯਕੀਨ ਹੈ ਕਿ ਮਾੜਾ ਮਾੜਾ ਹੀ ਹੈ ਅਤੇ ਤਗੜਾ ਤਗੜਾ ਹੀ ਹੈ, ਅਤੇ ਮਾੜੇ ਦੀ ਜਾਨ ਖਾਣ ਲਈ ਤਗੜਾ ਬੈਠਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਔਰ ਇਹ ਜ਼ਬਰ ਦਾ ਧੱਕਾ ਚੱਲਦਾ ਹੀ ਪਿਆ। ਬਰਕੈਫ ਪੰਜਾਬ ਕੁਛ ਬੁਨਿਆਦੀ ਚੀਜ਼ਾਂ ਮੰਗਦਾ ਹੈ, ਜਿਹੜੀਆਂ ਚੀਜ਼ਾਂ ਸਿਰਫ ਪੰਜਾਬੀ ਦੇ ਨਾਲ ਹੀ ਜੁੜੀਆਂ ਨੇ। ਪੰਜਾਬੀ ਸਿਰਫ ਪੰਜਾਬੀ ਜ਼ੁਬਾਨ ਦਾ ਨਾਂ ਨਹੀਂ ਹੈ, ਪੰਜਾਬੀ ਮੇਰਾ ਵੇ ਆਫ ਲਾਈਫ ਵੀ ਹੈ, ਪੰਜਾਬੀ ਮੇਰਾ ਰਹਿਤਲ ਵੀ ਹੈ। ਪੰਜਾਬ ਦੇ ਨਾਲ ਜਿਵੇਂ ਗੰਦਮ ਪੰਜਾਬ ਨਾਲ ਜੁੜੀ ਹੈ, ਗੰਦਮ ਦੀ ਪੰਜਾਬ ਨਾਲ ਜਿਹੜੀ ਜੁੜਤ ਹੈ ਇਹ ਸ਼ਾਇਦ ਕਿਤੇ ਗੰਦਮ ਪੈਦਾ ਕਰਨ ਵਾਲੇ ਹੋਰ ਮੁਲਕਾਂ 'ਚ ਹੋਵੇਗੀ, ਪਰ ਉਹ ਮੇਲਾ ਠੇਲਾ, ਉਹ ਫੈਸਟੀਵਿਟੀ ਜਿਹੜੀ ਮੇਰੀ ਰਹਿਤਲ ਨਾਲ ਹੈ ਉਹ ਸ਼ਾਇਦ ਕਿਤੇ ਹੋਰ ਨਹੀਂ ਹੈ। ਮੈਂ ਵੱਡੇ ਵੀਟ ਪ੍ਰੋਡਿਊਸਿੰਗ ਮੁਲਕਾਂ ਦਾ ਮੈਂ ਨਜ਼ਦੀਕ ਤੋਂ ਦੇਖਿਆ ਹੈ। ਯੂਨਾਈਟਿਡ ਸਟੇਟਸ ਹੈ, ਬਹੁਤ ਵੱਡਾ ਵੀਟ ਪ੍ਰੋਡਿਊਸਿੰਗ ਹੈ, ਬਟ ਇਟ ਇਜ਼ ਜਸਟ ਅ ਕ੍ਰੌਪ। ਉਹਦੇ ਨਾਲ ਕੋਈ ਉਹਦੀ ਫੈਸਟੀਵਿਟੀ ਉਹਦੇ ਨਾਲ ਨਹੀਂ ਜੁੜੀ। ਮੇਰੇ ਬਿਲਕੁਲ ਹਮਸਾਏ 'ਚ ਨੇਬਰਸ ਵਿੱਚ ਸਿੰਧ ਹੈ। ਸਿੰਧ ਬਹੁਤ ਵੱਡੀ ਵੀਟ ਪ੍ਰੋਡਿਊਸਿੰਗ ਪ੍ਰੋਵਿੰਸ ਹੈ, ਲੇਕਿਨ ਉਹਦੀ ਕੋਈ
ਕੋਈ ਫੈਸਟੀਵਿਟੀ ਇਹਦੇ ਨਾਲ ਨਹੀਂ ਜੁੜੀ, ਕੋਈ ਵੇ ਆਫ ਲਾਈਫ ਦਾ ਰਿਸ਼ਤਾ ਉਹਦੇ ਨਾਲ ਨਹੀਂ ਹੈ। ਪੰਜਾਬ ਦੇ ਨਾਲ ਮੇਰੀ ਹੋਰ ਕਈ ਚੀਜ਼ਾਂ ਦੀ ਜੁੜਤ ਹੈ, ਜਿਹੜੀ ਮੇਰੀ ਪੰਜਾਬ ਦੇ ਮੇਰੇ ਮੌਸਮ ਪੰਜਾਬ ਦੇ ਦੁਨੀਆ 'ਚ ਕਿਤੇ ਨਹੀਂ, ਜਿਹੜੀ ਮੇਰੀ ਪੰਜਾਬ ਦੀ ਅੱਜ ਸਮੌਗ ਸ਼ਾਇਦ ਅੱਜ ਪੰਜਾਬ ਦੇ ਹਿੱਸੇ 'ਚ ਆ ਗਈ, ਕਿਸੇ ਹੋਰ ਪਾਸੇ ਨਹੀਂ। ਅਤੇ ਪੰਜਾਬ ਤਕਾਜ਼ਾ ਕਰ ਰਿਹਾ ਹੈ ਕਿ ਜਿਹੜਾ ਐਡਾ ਹਰਾ ਭਰਾ ਸੀ ਪੰਜਾਬ, ਜਿਹੜਾ ਐਡਾ ਰਹਿਣ ਵਾਲੀ ਥਾਂ ਸੀ ਕਿ ਦੁਨੀਆ ਇਹਨੂੰ ਇੱਕ ਜਗ੍ਹਾ ਦੇ ਤੌਰ 'ਤੇ ਵੇਖ ਰਹੇ ਸੀ, ਅੱਜ ਇੱਥੇ ਮੇਰਾ ਸਾਹ ਲੈਣਾ ਔਖਾ ਹੋਇਆ। ਅਤੇ ਮੈਂ ਹੁਣ ਵੱਡੇ ਵੱਡੇ ਖੁਦਾਵਾਂ ਨੂੰ, ਵੱਡੇ ਵੱਡੇ ਰੱਬਾਂ ਨੂੰ ਕੀ ਕਰਾਂ? ਮੈਨੂੰ ਤਾਂ ਛੋਟੇ ਛੋਟੇ ਆਈ ਨੀਡ ਸਮੌਲ ਗੋਡਸ ਆਫ ਸਮੌਲ ਥਿੰਗਸ। ਮੈਨੂੰ ਜਿਹੜਾ ਮੇਰੀ ਆਬੋ ਹਵਾ ਸਾਫ਼ ਕਰ ਦੇ, ਜਿਹੜਾ ਇਸ ਸਮੌਗ ਤੋਂ ਮੇਰੀ ਜਾਨ ਛੁਡਾ ਦੇ, ਜਿਹੜਾ ਮੇਰੇ ਇਸ ਯੂਰੋ 2 ਡੀਜ਼ਲ ਨੂੰ ਬੰਦ ਕਰ ਦੇ ਪਾਕਿਸਤਾਨ 'ਚ, ਅਤੇ ਇਸ ਕਾਲੇ ਡੀਜ਼ਲ ਨੂੰ ਬੰਦ ਪੰਜਾਬ 'ਚ ਕਰ ਦੇ। ਔਰ ਇਹ ਪੰਜਾਬ ਚੀਕਾਂ ਮਾਰ ਮਾਰ ਕੇ ਕਹਿ ਰਿਹਾ ਕਿ ਇਹਨੂੰ ਕੋਈ ਯੂਰੋ 5 ਚਲਾਓ, ਕੁਛ ਮੈਨੂੰ ਜ਼ਿੰਦਾ ਰਹਿਣ ਦਾ ਹੱਕ ਰੱਖੋ। ਮੈਨੂੰ ਇੱਥੋਂ ਇਸ ਕਾਲੇ ਧੂੰਏਂ ਤੋਂ, ਇਸ ਕਾਲੀ ਚਿਮਨੀ ਤੋਂ, ਇਸ ਗੰਧ ਤੋਂ, ਇਹ ਮੇਰੇ ਪੰਜਾਬ ਦਾ ਅੱਜ ਤੁਸੀਂ ਕਿਤੇ ਪੂਰੀ ਦੁਨੀਆ ਦੇ ਦਿੱਲੀ ਤੋਂ ਲੈ ਕੇ ਪੰਜਾਬ ਇੱਥੋਂ ਤੱਕ ਪੰਜਾਬ ਹੀ ਹੈ, ਅਤੇ ਕਿਉਂ ਇਸ ਮੁਸ਼ਕਿਲ 'ਚ ਫਸ ਗਏ, ਸਿਆਪੇ 'ਚ ਫਸ ਗਏ ਕਿ ਉੱਥੇ ਸਾਹ ਲੈਣਾ ਵੀ ਪੰਜਾਬ 'ਚ ਔਖਾ ਹੋਇਆ। ਅਤੇ ਪੰਜਾਬ ਦਾ ਬਿਆਨੀਆ ਇਹ ਸਿਆਸੀ ਹੈ ਕਿ ਨਹੀਂ, ਕਿ ਮੈਨੂੰ ਇੱਥੇ ਜ਼ਿੰਦਾ ਰਹਿਣ ਲਈ ਇੱਕ ਫਜ਼ਾ ਚਾਹੀਦੀ ਹੈ, ਇਹ ਮੈਂ ਤੁਹਾਡੇ 'ਤੇ ਛੱਡਣਾ। ਬਹਰਹਾਲ ਇਹ ਮਸਲੇ ਨੇ, ਮੇਰੀ ਵੇ ਆਫ ਲਾਈਫ ਮੇਰੇ ਤੋਂ ਖੁਸ਼ ਹੈ, ਮੇਰੀ ਇੱਥੇ ਜ਼ਿੰਦਾ ਰਹਿਣ ਦੀ, ਸਾਹ ਲੈਣ ਦੀ ਜਿਹੜੀ ਮੇਰੀ ਇੱਥੇ ਜ਼ਿੰਦਗੀ ਸੀ ਉਹ ਮੇਰੇ ਤੋਂ ਖੁਸ਼ ਹੈ, ਅਤੇ ਫਿਰ ਮੇਰਾ ਬਿਆਨੀਆ ਕੀ ਹੋਣਾ ਚਾਹੀਦਾ ਹੈ, ਮੈਂ ਇਹਦੇ 'ਤੇ ਵੀ ਸੋਚਦਾ ਰਿਹਾ। ਹਾਂ, ਕਿਆ ਤਾਲੀਮੀ ਨਿਜ਼ਾਮ ਦੇ ਵਿੱਚ ਜਿਹੜਾ ਸਿਲਸਿਲਾ ਹੈ ਇਹ ਲਿਖਾਈ ਪੜ੍ਹਾਈ ਵਾਲਾ, ਇਹਦੇ 'ਚ ਕਿੰਨਾ ਕੁ ਕੰਮ ਪੰਜਾਬੀ 'ਚ ਅਸੀਂ ਕਰ ਲਿਆ? ਮੈਨੂੰ ਉਸ ਦਿਨ ਘੁੰਮਣ ਸਾਹਿਬ ਮਿਲੇ, ਉਹਨਾਂ ਨੇ ਕੁਛ ਮੈਨੂੰ ਕਿਤਾਬਾਂ ਦਿੱਤੀਆਂ ਕਿ ਪੰਜਾਬੀ 'ਚ ਅਸੀਂ ਬੜਾ ਤਰਜਮਾ ਕੀਤਾ, ਬੜੀ ਅੱਛੀ ਗੱਲ, ਬੜਾ ਅੱਛਾ ਕੰਮ ਹੋਇਆ। ਤੁਹਾਨੂੰ ਪਤਾ ਹੈ ਬੁੱਲੇ ਸ਼ਾਹ ਅਤੇ ਸਾਡੇ ਭਾਈ ਚੌਧਰੀ ਮਨਜ਼ੂਰ ਅਹਿਮਦ ਸਾਹਿਬ, ਬੜੀ ਉਹਨਾਂ ਦੀ ਤਹਿਰੀਕ ਹੈ ਇਸ ਸਿਲਸਿਲੇ 'ਚ, ਔਰ ਮੈਨੂੰ ਗੋ ਅਸੀਂ ਸਿਆਸੀ ਤੌਰ 'ਤੇ ਮੁਖਾਲਿਫ ਜਮਾਤਾਂ 'ਚ ਖੜ੍ਹੇ ਹਾਂ, ਲੇਕਿਨ ਮੈਨੂੰ ਉਹਨਾਂ ਦਾ ਬਹੁਤ ਇਹਤਰਾਮ ਹੈ, ਔਰ ਮੇਰੇ ਜ਼ਿਲ੍ਹੇ ਤੋਂ ਨੇ, ਔਰ ਉਹਨਾਂ ਨੇ ਬੁੱਲੇ ਸ਼ਾਹ ਦੇ 'ਤੇ ਬਹੁਤ ਕੰਮ ਕੀਤਾ ਹੈ, ਪੰਜਾਬੀ ਲਈ ਬਹੁਤ ਕੰਮ ਕੀਤਾ ਹੈ। ਉਹਨਾਂ ਦੀ ਇੱਕ ਬੜੀ ਸ਼ਦੀਦ ਖਵਾਹਿਸ਼ ਹੈ ਕਿ ਉੱਥੇ ਇੱਕ ਬੁੱਲੇ ਸ਼ਾਹ ਯੂਨੀਵਰਸਿਟੀ ਵੀ ਹੋਵੇ, ਔਰ ਮੈਂ ਉਹਨਾਂ ਨੂੰ ਕਿਹਾ ਕਿ ਬੇਸ਼ੱਕ ਉਹਦਾ ਚਾਰਟਰ ਤੁਹਾਨੂੰ ਮੈਂ ਬਣਾ ਕੇ ਭੇਜ ਦਿਆਂ, ਫੰਡਸ ਉਹਦੇ ਤੁਹਾਨੂੰ ਮੈਂ ਭੇਜ ਦਿਆਂ, ਲੇਕਿਨ ਉਹਦੀ ਓਨਰਸ਼ਿਪ ਚੌਧਰੀ ਮਨਜ਼ੂਰ ਅਹਿਮਦ ਨਾਲ ਜੁੜੀ ਰਹੇਗੀ ਇਨਸ਼ਾਅੱਲਾ। ਉਹ ਫਰੈਂਕਲੀ ਸਪੀਕਿੰਗ, ਮੈਂ ਪੰਜਾਬੀ ਦੇ ਪੰਜਾਬ ਵਾਸਤੇ ਮੈਂ ਜੋ ਚੋਈ ਸਾਹਿਬ ਨੇ ਤਾਰੀਖ ਬਿਆਨ ਕੀਤੀ ਹੋਏਗੀ, ਇਸੇ ਪੰਜਾਬ 'ਚ ਹੀ ਕੋਈ 600-700 ਸਾਲ ਦੀ ਉਸ ਹੁਕਮਰਾਨੀ ਤੋਂ ਬਾਅਦ ਅਗਰ ਕੋਈ ਪਹਿਲੀ ਪੰਜਾਬੀ ਹਕੂਮਤ ਕਿਸੇ ਦੀ ਬਣੀ ਅਤੇ ਉਹ ਫਿਰ ਰਣਜੀਤ ਸਿੰਘ ਦੀ ਬਣੀ। ਅਤੇ ਰਣਜੀਤ ਸਿੰਘ ਸਾਡੇ ਨਾਲ ਤਾਂ ਕੋਈ ਚੰਗਾ ਵਰਤ ਕੇ ਨਹੀਂ ਗਿਆ ਉਸ ਵੇਲੇ। ਮੈਂ ਆਪਣੇ ਅਗਰ ਖਿੱਤੇ ਦੀ ਗੱਲ ਕਰਾਂ, ਜਿਸ ਵੇਲੇ ਕਸੂਰ ਫਤਿਹ ਕੀਤਾ ਹੈ, ਅਤੇ ਕਸੂਰ ਫਤਿਹ ਕਰਨ ਲੱਗਿਆਂ ਤਾਰੀਖ ਦਾ ਬਦਤਰੀਨ ਕਤਲੇਆਮ ਤਾਰੀਖ ਦਾ ਉੱਥੇ ਹੋਇਆ। ਉੱਥੇ ਲਾਸ਼ਾਂ ਸਨ, ਬੇਹੁਰਮਤੀਆਂ ਸਨ, ਸਭ ਸੀ, ਲੇਕਿਨ ਉਹ ਪੰਜਾਬੀ ਹਕੂਮਤ ਸੀ। ਅਤੇ ਇਹਨੂੰ ਤੁਸੀਂ ਕਿਸ ਪਰਾਏ 'ਚ ਰੱਖੋਗੇ? ਇਹਨਾਂ ਸਵਾਲਾਂ ਦੇ ਜਵਾਬ ਵੀ ਕਿੰਝ ਮਿਲਣਗੇ? ਲੇਕਿਨ ਇੱਥੇ ਇਸ ਖਿੱਤੇ ਦੀ ਤਾਰੀਖ ਨਾਲ ਜੁੜੀਆਂ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਦੇ ਬੜੇ ਵੱਡੇ ਵੱਡੇ ਤਾਰੀਖੀ ਜਬਰ ਨੇ। ਜਿਸ ਵੇਲੇ ਇੱਥੋਂ ਮੈਨੂੰ ਇੱਕ CM ਲਤੀਫ ਦੀ ਕਿਤਾਬ 'ਚੋਂ ਇੱਕ ਹਵਾਲਾ ਮੈਨੂੰ ਯਾਦ ਆ ਰਿਹਾ, ਅਗਰ ਮੈਂ ਸਹੀ ਤਰੀਕੇ ਨਾਲ ਦੇ ਸਕਾਂ, ਅਤੇ ਜਿਹਦੀ ਤਾਈਦ ਕਨਈਆ ਲਾਲ ਨੇ ਵੀ ਕੀਤੀ। ਲਾਹੌਰ ਦੀ ਤਾਰੀਖ, ਇਹਨਾਂ ਦੋਵਾਂ ਤੋਂ ਬਿਹਤਰ ਤੁਸੀਂ ਇੱਥੇ ਪੜ੍ਹਨ ਲਿਖਣ ਵਾਲੇ ਲੋਕ ਬੈਠੇ ਹੋ, ਔਰ ਮੈਂ ਦੇਖ ਸਕਣਾ ਕਿ ਮੈਨੂੰ ਚਿਹਰੇ ਨਜ਼ਰ ਆ ਰਹੇ ਨੇ ਜਿਨ੍ਹਾਂ ਸੈਯਦ ਅਬਦੁਲ ਲਤੀਫ, ਇਫ ਆਈ ਐਮ ਰਾਈਟ, ਥੈਂਕ ਯੂ ਚੋਈ ਸਾਹਿਬ ਫॉर ਕਰੈਕਟਿੰਗ। ਮੈਨੂੰ ਉਹ ਹਵਾਲਾ ਯਾਦ ਆਉਂਦਾ ਹੈ ਕਿ ਇੱਥੇ ਜਿਹੜੇ ਰਹਿਣ ਵਾਲੇ ਲੋਕ ਨੇ ਉਹ ਤਾਕਤਵਰਾਂ ਦੇ ਹੁਕਮਰਾਨਾਂ ਦੀ ਲੜਾਈ ਦੇ ਨਤੀਜੇ 'ਚ ਆਵਾਮ 'ਤੇ ਮਰੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਚਾਹੇ ਉਹ ਤਾਕਤ ਹਾਸਲ ਕਰਨ ਵਾਲਾ ਪੰਜਾਬੀ ਆਪ ਸੀ, ਚਾਹੇ ਕੋਈ ਉਹ ਤਾਕਤ ਹਾਸਲ ਕਰਨ ਵਾਲਾ ਬਾਹਰੋਂ ਆ ਕੇ ਜ਼ੋਰ ਪਾ ਕੇ ਗਿਆ, ਲੋਕੀ 'ਤੇ ਮਰੇ ਅਤੇ ਜ਼ੁਲਮ ਵੀ ਹੋਏ। ਹੁਣ ਅੱਜ ਦੀ ਜਿਹੜੀ ਮੌਜੂਦਾ ਸੂਰਤ ਹਾਲ ਹੈ ਕਿ ਅੱਜ ਇਸ ਬੰਦੋਬਸਤ ਦੇ ਵਿੱਚ ਪੰਜਾਬ ਦਾ ਸਿਆਸੀ ਬਿਆਨੀਆ ਬੜਾ ਔਖਾ ਹੋ ਗਿਆ। ਪੰਜਾਬ 'ਤੇ ਇਲਜ਼ਾਮ ਹੈ ਕਿ ਪੰਜਾਬ ਗਾਜ਼ਿਬ ਹੈ, ਜਿਵੇਂ ਚੰਦ ਸਾਹਿਬ ਨੇ ਕਿਹਾ। ਉਹ ਕਿਸ ਬੁਨਿਆਦ 'ਤੇ ਆ ਕਿ 60-65% ਆਬਾਦੀ ਇਸ ਮੁਲਕ ਦੀ ਪੰਜਾਬ ਹੈ, ਅਤੇ 60-65% ਆਬਾਦੀ 'ਚੋਂ ਉਸ ਤਨਾਸਬ ਨਾਲ ਜਦੋਂ ਤੁਸੀਂ ਕਿਤੇ
ਆਪਣੀ ਨੌਕਰੀਆਂ ਮਿਲਦੀਆਂ ਨੇ, ਫੌਜ 'ਚ ਮਿਲਣ, ਸਿਵਲ ਬਿਊਰੋਕ੍ਰੇਸੀ 'ਚ ਮਿਲਣ, ਬੈਂਕਰਸ ਦੀਆਂ ਟੌਪ ਪੋਜੀਸ਼ਨ ਹੋਣ, ਇੰਜੀਨੀਅਰਸ ਦੀਆਂ ਟੌਪ ਪੋਜੀਸ਼ਨ ਹੋਣ, ਅਤੇ ਮੋਸਟਲੀ ਅਸੀਂ ਦੇਖਦੇ ਹਾਂ ਕਿ ਉਹ ਲੋਕ ਜਿਨ੍ਹਾਂ ਦਾ ਤਲਕ ਪੰਜਾਬ ਨਾਲ ਹੈ, ਅਕਸਰੀਅਤ ਉਹਨਾਂ ਦੀ ਆ ਜਾਂਦੀ। ਫਿਰ ਸਾਡੇ ਆਈਨ ਦੇ ਵਿੱਚ ਇੱਕ ਬਹੁਤ ਵੱਡੀ ਇੱਕ ਡਾਈਕੋਟਮੀ ਹੈ, ਇੱਕ ਪੈਰਾਡੌਕਸ ਹੈ, ਔਰ ਉਹ ਪੈਰਾਡੌਕਸ ਮੈਂ ਅੱਜ ਤੱਕ ਉਸ ਪੈਰਾਡੌਕਸ 'ਤੇ ਮੈਂ ਸੋਚਣ 'ਤੇ ਮਜਬੂਰ ਹਾਂ ਕਿ 5 ਇਕਾਈਆਂ ਨੇ, 4 ਇਕਾਈਆਂ ਨੇ, 4 ਸੂਬੇ ਨੇ, ਸ਼ਮਾਲੀ ਇਲਾਕਾ ਜਾਤ ਨੇ। ਉਹਨਾਂ ਸ਼ਮਾਲੀ ਇਲਾਕਾ ਜਾਤ ਨੂੰ ਤਾਂ ਅਸੀਂ ਕਿਸੇ ਬੈਨ ਅਲ-ਅਕਵਾਮੀ ਝਗੜੇ ਦੀ ਵਜ੍ਹਾ ਨਾਲ ਅੱਜ ਤੱਕ ਉਹ ਸਟੇਟਸ ਨਹੀਂ ਦਿੱਤਾ ਕਿ ਉਹਨਾਂ ਨੂੰ ਅਸੀਂ ਆਪਣੀ ਕੌਮੀ ਅਸੈਂਬਲੀ 'ਚ ਭੇਜੀਏ। ਪਰ ਦੇਖੋ ਉੱਥੇ 62% ਤੁਹਾਡੀ ਜਿਹੜੇ ਮੈਂਬਰਸ ਨੇ ਉਹ ਕੌਮੀ ਅਸੈਂਬਲੀ ਦੇ, ਜਿਨ੍ਹਾਂ ਵਜ਼ੀਰ ਆਜ਼ਮ ਬਣਾਉਣਾ ਹੈ, ਹਕੂਮਤ ਬਣਾਉਣੀ ਹੈ, ਉਹਨਾਂ ਨੇ ਪੰਜਾਬ 'ਚੋਂ ਜਾਣਾ ਹੈ। ਅਤੇ ਕਿਉਂ ਫਿਰ ਉਹ ਜਿਹੜੇ ਬਾਕੀ 2 ਸੂਬਿਆਂ ਵਾਲੇ ਬੈਠੇ ਨੇ, 3 ਵਾਲੇ ਬੈਠੇ ਨੇ, ਜਿਨ੍ਹਾਂ ਦੀ ਅਦਦੀ ਅਕਸਰੀਅਤ ਹੀ ਇਸ ਗੱਲ 'ਤੇ ਉਹਨਾਂ ਨੂੰ ਪਿੱਛੇ ਧੱਕਾ ਦੇ ਦਿੰਦੀ। ਔਰ ਅੱਜ ਬਦਕਿਸਮਤੀ ਨਾਲ ਇਹ ਵਕਤ ਸਾਡਾ ਬੜਾ ਔਖਾ ਵਕਤ ਹੈ ਜਦੋਂ ਪੋਲੀਟੀਕਲ ਪਾਰਟੀਜ਼ ਦੀ ਆਊਟਰੀਚ ਬੜੀ ਰੀਜਨਲ ਹੋ ਗਈ, ਬਹੁਤ ਫਸ ਗਈਆਂ ਨੇ। ਹੁਣ ਅਗਰ मैं बेनज़ीर चारों सूबों की जंजीर बड़ी दिल फरेब, मैं गो पीपल्स पार्टी दे सियासी और मुआशी एक खाके ते मैं थोड़ा जिहा दूसरे पासे खड़ा होने वाला बंदा, लेकिन मैनू चारों सूबों की जंजीर बेनज़ीर वाली मैनू बड़ी बड़ी अपील करती सी वो गल कि फैडरेशन नू अगे लैके जाने वाली कहानी तो पंजाब दे जुम्मे भी है। पंजाब दे जुम्मे इस फैडरेशन ਲਈ ਵੀ ਆਪਣਾ ਇੱਕ ਰੋਲ ਪਲੇ ਕਰਨਾ, ਅਤੇ ਵੀ ਪੰਜਾਬ ਦੇ ਬਿਆਨੀਏ ਦਾ ਹੀ ਹਿੱਸਾ ਹੈ ਕਿ ਕਿਸ ਤਰ੍ਹਾਂ ਇਕੱਠ ਨਿਭਣਾ ਹੈ, ਕਿੱਥੇ ਚੀਜ਼ਾਂ ਦੇਣੀਆਂ ਨੇ। ਜੇ ਰੀਸੈਂਟ ਪਾਸਟ ਵਿੱਚ ਜਦੋਂ NFC ਸਾਡਾ ਹੋਇਆ, ਉਹਦੇ 'ਚ ਬਲੋਚਿਸਤਾਨ ਦੀ ਪਾਵਰਟੀ ਬੇਸਿਸ 'ਤੇ ਉਦੋਂ ਪੰਜਾਬ ਨੇ ਲੈਡ ਬਾਈ ਸ਼ਹਿਬਾਜ਼ ਸਾਹਿਬ, ਉਹਨਾਂ ਨੇ ਆਪਣਾ ਸ਼ੇਅਰ ਦਿੱਤਾ ਫॉर, ਉਹ ਕੋਈ ਛੋਟਾ ਸ਼ੇਅਰ ਨਹੀਂ, ਇਟ ਇਜ਼ ਇਨਟੂ ਬਿਲੀਅਨਸ, ਕਿ ਬਲੋਚਿਸਤਾਨ ਬਹੁਤ ਅੰਡਰ ਡਿਵੈਲਪਡ ਹੈ ਅਤੇ this % of the share will be given, ਔਰ ਉਹ ਉਹਦੇ 'ਤੇ ਆਪਣਾ ਇੰਨੇ ਬਿਲੀਅਨਸ ਆਫ ਰੁਪੀਜ਼ ਜਿਹੜੇ ਨੇ ਹਰ ਸਾਲ ਪੰਜਾਬ ਬਲੋਚਿਸਤਾਨ ਲਈ ਭੇਜਦਾ। ਅਤੇ ਕਿਆ ਇਹ ਸਿਲਸਿਲਾ ਪੰਜਾਬ ਦੇ ਬਿਆਨੀਏ ਦਾ ਹਿੱਸਾ ਰਹੇਗਾ, ਔਰ ਕਿਆ ਸਿਆਸੀ ਬਿਆਨੀਏ ਦੇ ਤੌਰ 'ਤੇ ਅੱਗੇ ਬੋਲਿਆ ਜਾਏਗਾ, ਇਹ ਵੀ ਇੱਕ ਸਵਾਲ ਹੈ। ਬਾਹਰਕੈਫ ਮੈਂ ਘੁੰਮਣ ਸਾਹਿਬ, ਤੁਹਾਡੀ ਇਸ ਕੋਸ਼ਿਸ਼ ਨੂੰ ਜਿਹੜੀ ਤੁਸੀਂ ਕਰਦੇ ਹੋ ਹਰ ਸਾਲ, ਔਰ ਇਹ ਜਿਹੜੀ ਤੁਸੀਂ ਕਾਨਫਰੰਸ ਕਰਦੇ ਹੋ, ਔਰ ਇਹਦੇ 'ਚ ਤੁਸੀਂ ਪੂਰੀ ਦੁਨੀਆ ਤੋਂ ਸਾਡੇ ਉਹ ਲੋਕ ਜਿਹੜੇ ਇਸ ਜ਼ੁਬਾਨ ਨਾਲ, ਇਸ ਕਲਚਰ ਨਾਲ, ਇੱਥੋਂ ਦੇ ਰਹਿਣ ਵਾਲੇ ਲੋਕਾਂ ਨਾਲ ਜਿਨ੍ਹਾਂ ਦੀ ਕੋਈ ਨਿਸਬਤ ਹੈ, ਉਹਨਾਂ ਨੂੰ ਇੱਥੇ ਮਦਊ ਕਰਦੇ ਹੋ, ਲਾਹੌਰ ਬੁਲਾਉਂਦੇ ਹੋ। ਮੈਂ ਤੁਹਾਡਾ ਇਸ ਬੁਨਿਆਦ 'ਤੇ ਸ਼ੁਕਰੀਆ ਅਦਾ ਕਰਨਾ ਕਿ ਤੁਸੀਂ ਮੇਰੀ ਮਾਂ ਬੋਲੀ ਵਾਸਤੇ, ਤੁਸੀਂ ਇਸ ਪੰਜਾਬ ਵਾਸਤੇ ਇੱਕ ਜਦੋਜਹਿਦ ਕਰ ਰਹੇ ਹੋ। ਜਿਹੜਾ ਜ਼ਿਕਰ ਤੁਸੀਂ ਕੀਤਾ ਪੰਜਾਬੀ ਜ਼ੁਬਾਨ ਦਾ, ਕੁਛ ਗੱਲਾਂ ਅਮਲੀ ਗੱਲਾਂ ਨੇ। ਮੈਂ ਜਦੋਂ ਪਹਿਲੀ ਵਾਰ ਸੂਬਾਈ ਅਸੈਂਬਲੀ 'ਚ ਗਿਆ ਅਤੇ ਉਦੋਂ ਇਸ ਔਰ ਮੈਂ ਜਿੱਥੇ ਬੈਠਣਾ ਮੈਂ ਵਾਕਿਆ ਸੁਣਾਉਣਾ, ਮੇਰੇ ਵੱਡੇ ਭਾਈ ਨੇ, ਦੋਸਤ ਨੇ, ਬੜੇ ਬੜੇ ਅੱਛੇ ਕਾਰਕੁਨ ਨੇ, ਜਿਵੇਂ ਚੰਨ ਸਾਹਿਬ ਬੜੇ ਅਵਾਮੀ ਆਦਮੀ ਨੇ, ਐਵੇਂ ਉਹ ਨੇ, ਰਸ਼ੀਦ ਭੱਟੀ ਸਾਹਿਬ ਉਹਨਾਂ ਦਾ ਨਾਂ ਹੈ, ਬੜੇ ਜ਼ਬਰਦਸਤ ਇਨਸਾਨ ਨੇ, ਮੈਂ ਉਹਨਾਂ ਦੀ ਬਹੁਤ ਕਦਰ ਕਰਨਾ। ਉਹ ਉੱਠ ਕੇ ਖੜੇ ਹੋਏ, ਉਹਨਾਂ ਨੇ ਸਿਰ 'ਤੇ ਪੱਗ ਬੰਨ੍ਹੀ ਸੀ, ਇੱਕ ਬੜਾ ਪੰਜਾਬੀ ਕੁੜਤਾ ਉਹਨਾਂ ਪਾਇਆ ਸੀ। ਇਹ ਕੁੜਤਾ ਘੋਰ ਨਹੀਂ ਪਾਉਂਦਾ ਜਿਵੇਂ ਦੇ ਪੰਜਾਬ ਵਿੱਚ ਪੈਂਦਾ, ਅਤੇ ਥੱਲੇ ਉਹਨਾਂ ਨੇ ਇੱਕ ਬੜੀ ਚਾਦਰ ਬੰਨ੍ਹੀ ਸੀ, ਤਹਿਮਦ ਬੰਨ੍ਹਿਆ ਸੀ, ਅਤੇ ਪੈਰਾਂ 'ਚ ਉਹਨਾਂ ਦੇ ਕੰਨੇ ਵਾਲੀ ਜੁੱਤੀ ਸੀ। ਖੜੇ ਹੋ ਗਏ ਉੱਠ ਕੇ, ਬੜਾ ਮੋਤਬਰ ਬੰਦਾ, ਮੈਨੂੰ ਇਸ ਲਿਬਾਸ ਦਾ ਬੰਦਾ ਵੈਸੇ ਹੀ ਬੜਾ ਮੋਤਬਰ ਲੱਗਦਾ ਹੈ। ਮੈਂ ਇਹਤਰਾਮਨ ਹੀ ਉਹਦੇ ਵਾਸਤੇ ਆਪਦੀ ਗੁੰਜਾਇਸ਼ ਪੈਦਾ ਕਰ ਲੈਂਦਾ। ਉਹ ਜਦੋਂ ਖੜੇ ਹੋਏ ਉੱਠ ਕੇ, ਮੈਂ ਉਦੋਂ ਉਹਨਾਂ ਨਾਲ ਸ਼ਨਾਸਾ ਨਹੀਂ ਸਾਂ, ਬਹੁਤ ਮੇਰੀ ਉਹਨਾਂ ਦੀ ਬਹੁਤ ਵਾਕਫੀਅਤ ਨਹੀਂ ਸੀ। ਮੈਂ ਜਾਣਦਾ ਸਾਂ ਕੌਣ ਨੇ, ਉਹ ਜਾਣਦੇ ਸਨ ਮੈਂ ਕੌਣ ਹਾਂ। ਅਤੇ ਉੱਠ ਕੇ ਖੜੇ ਹੋਏ ਅਤੇ ਉਹਨਾਂ ਨੇ ਗੱਲ ਕਰਨ ਲਈ ਪੰਜਾਬੀ 'ਚ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਅਤੇ ਸਪੀਕਰ ਸਾਹਿਬ ਨੇ ਰੋਕ ਦਿੱਤਾ। ਉਹਨਾਂ ਨੇ ਕਿਹਾ ਕਿ ਪੰਜਾਬੀ 'ਚ ਤੁਸੀਂ ਗੱਲ ਨਹੀਂ ਕਰ ਸਕਦੇ। ਅਤੇ ਉਹਨਾਂ ਨੇ ਕਿਹਾ, ਮੈਂ ਵੀ ਹੈਰਾਨ ਹੋਇਆ ਕਿ ਪੰਜਾਬ ਅਸੈਂਬਲੀ ਹੈ। ਉਹਨਾਂ ਕਿਹਾ ਰੂਲਸ ਲਿਖਿਆ ਕਿਤਾਬ ਵਿੱਚ, ਅਗਰ ਤੁਸੀਂ ਅੰਗਰੇਜ਼ੀ 'ਚ ਗੱਲ ਕਰਨੀ ਹੈ ਤੁਸੀਂ ਕਰ ਸਕਦੇ ਹੋ, ਤੁਸੀਂ ਉਰਦੂ 'ਚ ਤਾਂ ਕਰਦੇ ਹੀ ਹੋ, ਅਗਰ ਤੁਸੀਂ ਉਸ ਤੋਂ ਇਲਾਵਾ ਕਿਸੇ ਜ਼ੁਬਾਨ ਬਸ਼ਮੂਲ ਪੰਜਾਬੀ 'ਚ ਗੱਲ ਕਰਨੀ ਹੈ ਤਾਂ ਤੁਹਾਨੂੰ ਸਪੀਕਰ ਤੋਂ ਪਹਿਲੇ ਇਜਾਜ਼ਤ ਲੈਣੀ ਪਏਗੀ, ਔਰ ਅਗਰ ਸਪੀਕਰ ਇਜਾਜ਼ਤ ਨਾ ਦੇ ਤਾਂ ਤੁਸੀਂ ਗੱਲ ਨਹੀਂ ਕਰ ਸਕਦੇ। ਮੈਨੂੰ ਕੁਦਰਤ ਨੇ ਮੌਕਾ ਦਿੱਤਾ, ਮੈਂ ਜਿਸ ਵੇਲੇ ਬਤੌਰ ਸਪੀਕਰ ਪਹਿਲੇ ਦਿਨ ਅਸੈਂਬਲੀ ਦੀ ਕੁਰਸੀ 'ਤੇ ਬੈਠਾ, ਅਤੇ ਮੈਂ ਕਿਹਾ ਕਿ ਇੱਥੇ ਕਿਸੇ ਹੋਰ ਜ਼ੁਬਾਨ 'ਚ ਗੱਲ ਕਰਨ ਲਈ ਤਾਂ ਮੇਰੇ ਤੋਂ ਇਜਾਜ਼ਤ ਲੈਣੀ ਪੈਣੀ, ਪਰ ਪੰਜਾਬੀ 'ਚ ਗੱਲ ਕਰਨ ਲਈ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਲੈਣੀ, ਔਰ ਉਹਨੂੰ ਅਸੀਂ ਰੂਲਸ ਦੇ ਵਿੱਚ ਸ਼ਾਮਲ ਕਰ ਦਿੱਤਾ।
ਇਸੇ ਤਰ੍ਹਾਂ ਹੁਣ ਤੁਹਾਡੇ ਸਾਹਮਣੇ ਹੈ ਕਿ ਉਹਨੇ ਹਕੂਮਤ ਨੇ ਜਿਹੜੀਆਂ ਕੁਛ ਅੱਛੀਆਂ ਗੱਲਾਂ ਨੇ ਉਹ ਵੀ ਤੁਹਾਡੇ ਤੱਕ ਆਉਣੀਆਂ ਚਾਹੀਦੀਆਂ ਨੇ। ਬੜੀ ਜਦੋਜਹਿਦ ਅਤੇ ਕੋਸ਼ਿਸ਼ ਤੋਂ ਬਾਅਦ ਹੁਣ ਪੰਜਾਬ ਹਕੂਮਤ ਨੇ ਪੰਜਾਬੀ ਜ਼ੁਬਾਨ ਨੂੰ ਸਕੂਲਾਂ ਦੀ ਸਤ੍ਹਾ 'ਤੇ ਇਹ ਨਾਫਜ਼ ਕਰ ਦਿੱਤਾ ਹੈ ਕਿ ਉਹਨੂੰ ਇੱਕ ਇਖਤਿਆਰੀ ਨਹੀਂ, ਇੱਕ ਲਾਜ਼ਮੀ ਮਜ਼ਮੂਨ ਦੇ ਤੌਰ 'ਤੇ ਪੜ੍ਹਾਇਆ ਜਾਏਗਾ। ਮੈਂ ਸਮਝਦਾ ਕੁਛ ਮੁਸ਼ਕਲਾਤ ਹੈ ਨੇ, ਪੰਜਾਬੀ 'ਚ ਬਹੁਤ ਕੰਮ ਕਰਨ ਦੀ ਜ਼ਰੂਰਤ ਹੈ। ਬੋਲੀ ਵਾਸਤੇ ਕੰਮ ਕਰਾਂਗੇ ਤਾਂ ਅੱਗੇ ਵਧੇਗੀ। ਅਤੇ ਜਿਹੜੇ ਕੋਈ ਸਵਾਲ ਅੱਜ ਵੀ ਸਾਡੇ ਜ਼ਿਹਨਾਂ 'ਚ ਨੇ, ਮੈਂ ਜਿਨ੍ਹਾਂ ਦੇ ਜਵਾਬ ਅੱਜ ਤੱਕ ਤਲਾਸ਼ ਨਹੀਂ ਕਰ ਸਕਿਆ, ਜਿਵੇਂ ਮੈਂ ਮੋਟਾ ਸਵਾਲ ਛੱਡਾਂਗਾ ਤੁਹਾਡੇ ਕੋਲ ਕਿ ਜਿਹੜੀ ਪੰਜਾਬੀ ਜ਼ੁਬਾਨ ਦੀ ਲਿਖਤ ਅਰਬੀ ਰਸਮੁਲ ਖ਼ਤ 'ਚ ਗਈ, ਮੇਰਾ ਕੋਈ ਇਸਲਾਮ ਦੇ ਖਿਲਾਫ ਜਾਂ ਅਰਬੀ ਦੇ ਖਿਲਾਫ ਮੇਰਾ ਕੁਝ, ਮੈਂ ਬੜਾ ਇੱਕ ਰਾਸਿਖੁਲ ਅਕੀਦਾ ਮੁਸਲਮਾਨ ਹਾਂ, ਮੇਰਾ ਕੋਈ ਮਸਲਾ ਨਹੀਂ, ਲੇਕਿਨ ਪੰਜਾਬੀ ਦਾ ਉਰਦੂ ਦੇ ਰਸਮੁਲ ਖ਼ਤ ਨਾਲ ਮੈਨੂੰ ਕਨੈਕਸ਼ਨ ਇਹ 200 ਸਾਲ ਗੁਜ਼ਰਨ ਤੋਂ ਬਾਅਦ ਵੀ ਕੋਈ ਸਹੀ ਸਮਝ ਨਹੀਂ ਆਇਆ ਅਜੇ ਤੱਕ। ਬਰਕੈਫ ਇਹ ਸ਼ਾਇਦ ਜਿਹੜੀ ਰਸਮੁਲ ਖ਼ਤ ਹੁੰਦੀ ਹੈ ਇਹ ਫਿਰ ਸ਼ਾਇਦ ਹੁਕਮਰਾਨਾਂ ਦੀ ਹੁੰਦੀ, ਇਹ ਫਿਰ ਸ਼ਾਇਦ ਸ਼ਰੀਅਤ ਜਿਹੜੀ ਹੈ ਉਹ ਫਿਰ ਨਾਫਜ਼ ਹੋ ਜਾਂਦੀ, ਇਹ ਫਿਰ ਤੁਹਾਨੂੰ ਉਹ ਸ਼ਰੀਅਤ ਵੀ ਹੁਕਮਰਾਨਾਂ ਦੀ ਹੁੰਦੀ ਜਿਹੜੀ ਨਾਫਜ਼ ਹੁੰਦੀ। ਜਿਵੇਂ ਚੰਦ ਸਾਹਿਬ ਨੇ ਅੱਗੇ ਕਿਹਾ, ਉਹ ਗੱਲ ਬੜੀ ਅੱਛੀ ਕੀਤੀ ਇਹਨਾਂ ਨੇ ਕਿ ਬਿਆਨੀਆਂ ਆਵਾਮ ਦਾ ਹੀ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਪਹਿਲੇ ਸੁਣਦੇ ਰਹੇ ਕਿ ਵੀ ਸਿਆਸੀ ਜਮਾਤਾਂ ਦਾ ਮਨਸ਼ੂਰ ਹੋਏਗਾ। ਮਨਸ਼ੂਰ ਕੀ ਹੋਏਗਾ? ਲੋਕਾਂ ਦਾ ਭਲਾ, ਮਕਾਮੀ ਤੌਰ 'ਤੇ ਤਾਕਤਵਰ ਲੋਕ, ਸਕੂਲਸ, ਹੈਲਥ ਸੈਂਟਰਸ ਮਨਸ਼ੂਰ ਹੋਣਗੇ, ਲੋਕਲ ਗਵਰਨਮੈਂਟਸ, ਇਹ ਮਨਸ਼ੂਰ ਆਉਂਦੇ ਨੇ। ਪਰ ਪਿਛਲੇ ਕੋਈ 2 ਦਿਹਾਈਆਂ ਤੋਂ ਮਨਸ਼ੂਰ ਕਿਸੇ ਸਰਦਖਾਨੇ 'ਚ ਨੇ ਅਤੇ ਬਿਆਨੀਏ ਮੌਜੂਦ ਨੇ। ਅਤੇ ਘੁੰਮਣ ਸਾਹਿਬ, ਤੁਹਾਨੂੰ ਵੀ ਇਸ ਬਿਆਨੀਏ ਦੇ ਸਫ਼ਰ 'ਤੇ ਮੁਬਾਰਕ ਹੋਵੇ। ਅਸੀਂ ਨਾਲ ਹਾਂ ਜਨਾਬ। ਮਲਕ ਮੁਹੰਮਦ ਅਹਿਮਦ ਖਾਨ ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਅੱਛੇ ਤਰੀਕੇ ਨਾਲ ਤੁਸੀਂ ਗੱਲਬਾਤ ਕੀਤੀ। ਮੈਂ ਇੱਕ ਦੋ ਜ਼ਰਾ ਗੱਲ ਕਰਨਾ ਚਾਹਾਂਗਾ ਕਿ ਜਿਵੇਂ ਉਹਨਾਂ ਰਣਜੀਤ ਸਿੰਘ ਦੀ ਮਿਸਾਲ ਦਿੱਤੀ ਕਿ ਕਸੂਰ ਦੇ ਵਿੱਚ ਬੜਾ ਕਤਲੇਆਮ ਹੋਇਆ। ਅਸਲ ਗੱਲ ਇਹ ਵੇ ਕਿ ਜੰਗਾਂ ਜਿਹੜੀਆਂ ਨੇ, ਜੰਗਾਂ ਉਹਨਾਂ ਦਾ ਕੋਈ ਅਸੂਲ ਅਤੇ ਕੋਈ ਕਾਇਦਾ ਨਹੀਂ ਹੁੰਦਾ, ਉਹਨਾਂ ਵਿੱਚ ਤਬਾਹੀਆਂ ਹੀ ਆਉਂਦੀਆਂ ਨੇ। ਉਹਦੇ ਵਿੱਚ ਕੋਈ ਫਾਤਿਹ ਹੁੰਦਾ ਅਤੇ ਕੋਈ ਮਫਤੂਹ ਹੁੰਦਾ। ਅਤੇ ਲੇਕਿਨ ਤੁਹਾਡੀ ਗੱਲ ਆਪਣੀ ਜਗ੍ਹਾ 'ਤੇ ਦਰੁਸਤ ਹੈ ਕਿ ਹਰ ਬੰਦੇ ਨੇ ਕਿਸੇ ਵੀ ਤਾਰੀਖ ਦੇ ਇੰਸੀਡੈਂਟ ਨੂੰ ਆਪਣੇ ਪਰਸਪੈਕਟਿਵ ਦੇ ਵਿੱਚ ਵੇਖਣਾ ਹੁੰਦਾ। ਅੱਛਾ, ਜਿਹੜੀ ਤੁਸੀਂ ਗੱਲ ਕੀਤੀ, ਜਿਹੜੀ ਸਾਡੀ ਇਮਲਾ ਹੈ ਜਾਂ ਰਸਮੁਲ ਖ਼ਤ, ਅਤੇ ਬਾਬਾ ਫਰੀਦ ਨੇ ਜਿਹੜੀ ਸ਼ਾਇਰੀ ਕੀਤੀ ਉਹਨਾਂ ਐਸੇ ਹੀ ਇਮਲਾ ਦੇ ਵਿੱਚ ਕੀਤੀ। ਜਿਹੜੀ ਗੁਰਮੁਖੀ ਹੈ ਬਾਅਦ 'ਚ ਗੁਰੂਆਂ ਨੇ ਬਣਾਈ, ਉਹ ਵੀ ਸਾਡਾ ਰਸਮੁਲ ਖ਼ਤ ਹੈ, ਲੇਕਿਨ ਸਾਡਾ ਅਸਲ ਕਦੀਮੀ ਰਸਮੁਲ ਖ਼ਤ ਇਹੀ ਹੈ ਜਿਹਦੇ ਵਿੱਚ ਅੱਜ ਕੱਲ੍ਹ ਇੱਥੇ ਪੰਜਾਬੀ ਲਿਖੀ ਜਾਂਦੀ ਹੈ। ਹਾਂ, ਇਹ ਗੱਲ, ਕਿਉਂਕਿ ਇਹਨਾਂ ਦਾ ਵੀਡੀਓ ਵੀ ਅਸੀਂ ਵੇਖਿਆ ਸੀ ਮਲਕ ਸਾਹਿਬ ਦਾ, ਕਿ ਉਹ ਸਾਰੀ ਅਸੈਂਬਲੀ ਦੇ ਵਿੱਚ ਹੀ ਜਿਹੜਾ ਬੱਚੇ ਨੂੰ ਜਵਾਬ ਦਿੱਤਾ ਸੀ। ਸੋ ਗੁਰਮੁਖੀ ਮੈਂ ਫਿਰ ਸਮਝਣਾ ਚਾਹਾਂਗਾ ਕਿ ਅਗਰ ਉਹ ਇਹ ਰਸਮੁਲ ਖ਼ਤ ਬਾਬਾ ਫਰੀਦ ਦੇ ਜ਼ਮਾਨੇ 'ਚ ਇੱਥੇ ਮੌਜੂਦ ਸੀ, ਅਰਬੀ ਨਸਖ, ਹਾਂਜੀ ਹੈ ਸੀ, ਤੇ ਮੈਂ ਸਮਝਣਾ, ਈਵਨ ਬਾਬਾ ਨਾਨਕ ਨੇ ਵੀ ਫਾਰਸੀ ਪੜ੍ਹੀ ਹੈ, ਉਹਨਾਂ ਨੇ ਵੀ ਇਹੀ ਪੜ੍ਹਿਆ। ਨਹੀਂ, ਬਲਕਿ ਮਹਾਰਾਜਾ ਰਣਜੀਤ ਸਿੰਘ ਦੀ ਕੋਰਟ ਲੈਂਗੁਏਜ ਵਾਸ ਪਰਸ਼ੀਅਨ। ਨਹੀਂ, ਮੈਂ ਉਹ ਤੇ ਉਹਦੇ 'ਤੇ ਤਾਂ ਇਤਫਾਕ ਹੈ ਹਾਂਜੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਕੋਰਟ ਲੈਂਗੁਏਜ ਪਰਸ਼ੀਅਨ ਸੀ। ਅਤੇ ਮੈਂ ਪੁੱਛਣਾ ਚਾਹਾਂ ਕਿਉਂਕਿ ਪੰਜਾਬ ਦਾ ਇਸ ਅਰਬੀ ਰਸਮੁਲ ਖ਼ਤ ਨਾਲ ਵਾਸਤਾ, ਮੈਂ ਇਹ ਨਹੀਂ ਕਹਿੰਦਾ ਕਿ ਬਾਬਾ ਫਰੀਦ ਨੇ ਨਹੀਂ ਲਿਖੀ ਹੋਣੀ। ਹਾਂਜੀ, ਮੈਂ ਪੁੱਛਣਾ ਕਿ ਇਹ ਇੱਥੋਂ ਦਾ ਇਹ ਅਰਬੀ ਰਸਮੁਲ ਖ਼ਤ ਵੀ ਤਾਂ ਇੱਕ ਫੋਰਨ ਇਨਫਲੂਐਂਸ ਹੈ। ਜ਼ਾਹਿਰ ਹੈ ਸੁਲਤਾਨਾ ਦੇ ਬਸ ਨਾਲ ਮੇਰਾ ਸਿਰਫ ਇੰਨਾ ਮੁਕੱਦਮਾ ਹੈ ਜਨਾਬ। ਅੱਛਾ ਜੀ, ਅਫਜ਼ਲ ਸਾਹਿਬ, ਅਸਲ ਗੱਲ ਇਹ ਵੇ ਕਿ ਮੈਂ ਸਮਝਦਾ ਕਿ ਜਿਹੜੇ ਕਲਚਰ ਨੇ, ਜ਼ੁਬਾਨਾਂ ਨੇ, ਇਹ ਫਿਤਰੀ ਤੌਰ 'ਤੇ ਔਰਗੈਨਿਕਲੀ ਇਹਨਾਂ ਦਾ ਜਨਮ ਹੁੰਦਾ ਹੈ। ਇਹ ਜਿਸ ਤਰ੍ਹਾਂ ਅਵਾਮੀ ਰਵੱਈਏ ਹੁੰਦੇ ਨੇ, ਇਹ ਕਿਸੇ ਮਸ਼ੀਨ ਦੇ ਵਿੱਚੋਂ, ਕਿਸੇ ਫੋਟੋਕਾਪੀ ਮਸ਼ੀਨ 'ਚੋਂ ਨਹੀਂ ਨਿਕਲਦੇ, ਸਦੀਆਂ ਦਾ ਪ੍ਰੋਸੈਸ ਹੁੰਦਾ ਹੈ, ਹਜ਼ਾਰਾਂ ਸਾਲਾਂ ਦਾ। ਅੱਛਾ ਜੀ, ਗੱਲ ਇਹ ਵੇ ਕਿ ਹੁਣ ਜ਼ਰਾ ਪਿਛਲੇ ਸਾਲ ਇੱਕ ਤਸ਼ਨਗੀ ਰਹਿ ਗਈ ਸੀ ਕਿ ਸਵਾਲ ਨਹੀਂ ਸੁਣਾਏ ਹਾਲ ਦੀ ਤਰਫੋਂ, ਅਤੇ ਮੈਨੂੰ ਇਹ ਖਿਆਲ ਆ ਰਿਹਾ ਸੀ, ਮੈਨੂੰ ਦੱਸਿਆ ਗਿਆ ਜੀ ਕਿ ਅਹਿਮਦ ਰਜ਼ਾ ਵੱਟੂ ਸਾਹਿਬ ਜਿਹੜੇ ਕਿ ਇਸ ਪੰਜਾਬੀ ਕਾਨਫਰੰਸ ਦੇ ਪਿਛਲੇ 3 ਸਾਲਾਂ ਤੋਂ ਬਹੁਤ ਕਾਮਯਾਬੀ ਨਾਲ ਇਹ ਜਿਹੜਾ ਮੇਲਾ ਸਜਾ ਰਹੇ ਨੇ। ਮੈਂ 1993 ਤੋਂ ਛਪ ਰਿਹਾ, ਜਦੋਂ ਮੈਂ ਇਹ BA 'ਚ ਪੜ੍ਹਦਾ ਸਾਂ, ਅਤੇ 1998 'ਚ ਇੰਡੀਆ ਛਪ ਗਿਆ ਸਾਂ। ਇਹ ਪਿਛਲੇ ਸਾਲ ਵੀ ਕਿਤਾਬ ਇੱਥੇ ਵੀ ਛਪੀ ਅਤੇ ਇੰਡੀਆ 'ਚ ਵੀ ਛਪੀ। ਲੇਕਿਨ ਮੈਂ ਸਮਝਦਾ ਕਿ ਉਹ ਸਾਰਾ ਕੰਮ ਸਾਡਾ, ਮੇਰਾ ਜਾਂ ਅਫਜ਼ਲ ਦਾ, ਜਾਂ ਜਿਹੜੇ ਵੀ ਅਸੀਂ ਅਸਾਂ ਮੁਖਤਲਿਫ ਮਹਾਜ਼ਾਂ 'ਤੇ ਕੰਮ ਕਰਨਾ ਹੁੰਦਾ ਨਾ। ਬਾਬਾ ਨਜਮੀ ਸਾਹਿਬ ਦਾ ਅਗਰ ਉੱਥੇ ਮੁਜੱਸਮਾ ਬਣਿਆ, ਜਾਂ ਲਿਆਸ ਘੁੰਮਣ ਸਾਹਿਬ ਨੇ ਪਿਛਲੇ ਸਾਲ ਇਸ ਕਾਨਫਰੰਸ ਤੋਂ ਬਾਅਦ ਕਿਹਾ, ਯਾਰ ਅਸੀਂ ਤੇ ਮੈਂ
ਪੰਜਾਬੀ ਸਾਇੰਸ ਬੋਰਡ ਬਣਾਇਆ, ਪੰਜਾਬੀ ਦੀਆਂ ਕਿਤਾਬਾਂ ਬਿਲਕੁਲ ਕੀਤਾ। ਜਮੀਲ ਪਾਲ ਸਾਹਿਬ ਨੇ, ਇਕਬਾਲ ਕੈਸਰ ਸਾਹਿਬ ਨੇ, ਆਸਫ ਖਾਨ ਸਾਹਿਬ ਇਸ ਤੋਂ ਪਹਿਲੇ, ਔਰ ਰਾਜਾ ਰਸਾਲੂ, ਔਰ ਸਾਡੇ ਅਗਰ ਤੁਸੀਂ ਸ਼ਫਕਤ ਤਨਵੀਰ ਮਿਰਜ਼ਾ, ਮੁਸ਼ਤਾਕ ਸੂਫੀ ਨਾਂ ਲੈਂਦੇ ਜਾਓ ਤੇ ਨਾਂ ਖਤਮ ਨਹੀਂ ਹੁੰਦੇ, ਅਫਜ਼ਲ ਤੋਸੀਫ। ਲੇਕਿਨ ਮੈਂ ਸਮਝਦਾ ਕਿ ਜਿਹੜਾ ਇਸ ਪੰਜਾਬੀ ਦੇ ਫਰੋਗ ਵਾਸਤੇ ਜਿਹੜਾ ਕੰਮ ਵੱਟੂ ਸਾਹਿਬ ਕਰ ਰਹੇ ਨੇ, ਮੈਂ ਸਮਝਦਾ ਜਿਹੜਾ ਮੈਂ ਆਪਣੀਆਂ ਕਿਤਾਬਾਂ ਦਾ ਜ਼ਿਕਰ ਕੀਤਾ ਇਹ ਉਸ ਤੋਂ ਭਾਰਾ ਕੰਮ ਹੈ। ਤੇ ਇਹ ਸ਼ਾਇਦ ਕਿਤਾਬ ਲਿਖਣਾ ਚਾਹਣ ਤੇ ਇਹਨਾਂ ਲਈ ਔਖਾ ਕੰਮ ਹੋਏ, ਤੇ ਸਾਡੇ ਲਈ ਇਹ ਬਹੁਤ ਔਖਾ ਕੰਮ ਹੈ। ਮੈਂ ਚਾਹਾਂਗਾ ਕਿ ਸਭ ਤੋਂ ਪਹਿਲਾਂ ਸਵਾਲ ਇਹ ਕਰਨ ਤੇ ਉਸ ਤੋਂ ਬਾਅਦ ਅੱਛਾ ਤੀਸਰੀ ਮੈਂ ਗੱਲ ਕਰਾਂ ਕਿ ਜਿਹੜੇ ਵੀ ਸਾਡੇ ਇਸ ਵੇਲੇ ਸਟੇਜ ਤੇ ਬੈਠੇ ਨੇ, ਇਹ ਨਹੀਂ ਕਿ ਮੇਰੇ ਸਾਹਮਣੇ ਨੇ ਤੇ ਮੈਂ ਇਹਨਾਂ ਦੀ ਤਾਰੀਫ ਕਰਾਂ ਜਾਂ ਇਹ ਸਾਡੇ ਕਹਿਣ ਤੇ ਆਏ ਨੇ, ਤੁਸੀਂ ਯਕੀਨ ਜਾਣੋ ਕਿ ਇਹ ਸਾਰੇ ਆਪਣੀ ਆਪਣੀ ਜਗ੍ਹਾ ਤੇ ਇੱਕ ਯੂਨੀਵਰਸਿਟੀ ਨੇ। ਇਹਨਾਂ ਨਾਲ ਕੱਲਿਆਂ ਸੈਸ਼ਨ ਕਰਨ ਦੀ ਲੋੜ ਹੈ ਬਸ। ਤੇ ਸਵਾਲ ਦੀ ਮੇਰੀ ਸਿਰਫ ਇੰਨੀ ਕੁ ਗੁਜ਼ਾਰਿਸ਼ ਹੋਏਗੀ ਕਿ ਅਮੂਮੀ ਤੌਰ ਤੇ ਸਾਡਾ ਸਵਾਲ ਘੱਟ ਹੁੰਦਾ ਹੈ ਤੇ ਅਸੀਂ ਆਪਣਾ ਆਪ, ਸਾਡਾ ਜ਼ੋਰ ਇਹ ਹੁੰਦਾ ਕਿ ਮੇਰਾ ਪਤਾ ਚੱਲੇ ਕਿ ਮੈਂ ਕੌਣ ਹਾਂ। ਤੁਸੀਂ ਸਾਡੇ ਜਿੰਨੇ ਵੀ ਹਾਲ ਦੇ ਵਿੱਚ ਬੈਠੇ ਹੋ, ਸਟੇਜ ਤੋਂ ਲੱਗ ਕੇ ਉਹ ਆਖਰੀ ਕੁਰਸੀ ਤੱਕ, ਸਾਰੇ ਕਾਬਿਲ ਇਹਤਰਾਮ ਹੋ। ਫੋਕਸ ਇਹ ਰੱਖਣਾ ਕਿ ਛੋਟਾ ਸਵਾਲ ਹੋਏਗਾ, ਉਹਦਾ ਜਵਾਬ ਵੀ ਠੀਕ ਆਏਗਾ ਤੇ ਜ਼ਿਆਦਾ ਦੋਸਤਾਂ ਨੂੰ ਮੌਕਾ ਮਿਲੇਗਾ। ਜੀ ਵੱਟੂ ਸਾਹਿਬ। ਜੀ ਸ਼ੁਕਰੀਆ। ਤਿੰਨੋਂ ਸ਼ਖਸੀਅਤਾਂ ਉਹ ਬੈਠੀਆਂ ਜਿਨ੍ਹਾਂ ਦੀ ਜਦੋਂ ਜੋ ਵੀ ਵੀਡੀਓ ਦੇਖੀ ਤੁਹਾਨੂੰ ਸਕਿਪ ਕਰਨ ਤੇ ਦਿਲ ਨਹੀਂ ਕਰਦਾ, ਉਹ ਪੂਰੀ ਵੇਖ ਕੇ ਛੱਡੀ ਦੀ ਸੋ ਬੜਾ ਇਹਤਰਾਮ ਹੈ। ਅੱਜ ਤੇ ਸਾਡੇ ਕੋਲ ਬੈਠੇ ਨੇ, ਸਾਨੂੰ ਤੇ ਚਾਹ ਚੜ੍ਹ ਗਏ ਨੇ ਤੁਹਾਨੂੰ ਦੇਖ ਕੇ ਸਰ। ਲੇਕਿਨ ਇੱਕ ਜਿਹੜਾ ਰਸਮੁਲ ਖਤ ਵਾਲਾ ਤੁਸੀਂ ਕਿਹਾ, ਦੇਖੋ ਪੰਜਾਬੀ ਦੇ ਨਿਫਾਜ਼ ਦੇ ਅੰਦਰ ਨਾ ਰਸਮੁਲ ਖਤ ਤੇ ਮਸਲਾ ਹੈ ਹੀ ਨਹੀਂ। ਇਹ ਜਿਹੜਾ ਪ੍ਰਚਲਿਤ ਰਸਮੁਲ ਖਤ ਜਿਹੜਾ ਚੱਲ ਰਿਹਾ 1000 ਸਾਲ ਤੋਂ ਇੱਥੇ ਚੱਲ ਰਹੀ ਹੈ। ਇਸ ਤੋਂ ਪਹਿਲੇ ਇੱਥੇ ਲੰਡੇ ਸਕ੍ਰਿਪਟ ਸੀ, ਲੰਡੇ ਸਕ੍ਰਿਪਟ ਤੋਂ ਬਾਅਦ ਇੱਥੇ ਆਪਣਾ ਇਹੀ ਸ਼ਾਹਮੁਖੀ ਆ ਗਈ। ਤੇ ਮੇਰੇ ਖਿਆਲ ਦੇ ਅੰਦਰ ਇਹਦੇ ਅੰਦਰ ਤਾਂ ਕੋਈ ਐਸਾ ਇਸ਼ੂ ਨਹੀਂ ਹੈ ਕਿ ਪੰਜਾਬੀ ਨੂੰ ਲਾਗੂ ਕਰਨ ਦੇ ਵਿੱਚ ਇਹ ਸਕ੍ਰਿਪਟ ਕੋਈ ਇਸ਼ੂ ਬਣ ਸਕਦਾ ਹੈ। ਬਾਕੀ ਬਾਦਸ਼ਾਹਾਂ ਦੀਆਂ ਜ਼ਬਾਨਾਂ ਤਾਂ ਪੂਰੀ ਦੁਨੀਆ ਦੇ ਅੰਦਰ ਗਈਆਂ, ਲੇਕਿਨ ਅਸੀਂ ਕਿਹਾ ਹੁਣ ਕੋਈ ਹੱਦ ਖੜੀ ਕਰਨੀ ਹੈ ਕਿ ਅਸੀਂ ਕੋਈ ਨਵਾਂ ਸਕ੍ਰਿਪਟ ਪੰਜਾਬੀ ਦਾ ਤਿਆਰ ਕਰੀਏ, ਲੰਡੇ ਦੁਬਾਰਾ ਤੋਂ ਲੈ ਕੇ ਆਈਏ, ਤੇ ਇਹ ਤੇ ਔਖਾ ਕੰਮ ਹੈ। ਸੋ ਸਾਨੂੰ ਇਹਦੇ ਅੰਦਰ ਹੀ ਜਾਣਾ ਪਏਗਾ। ਹੁਣ ਵੇਖਣਾ ਹੈ ਕਿ ਪੰਜਾਬੀ ਦਾ ਅਸੀਂ ਨਿਫਾਜ਼ ਕਿਵੇਂ ਕਰਨਾ ਹੈ, ਲਾਗੂ ਕਿਵੇਂ ਕਰਨੀ ਹੈ। ਕਿਆ ਅਸੀਂ ਉਰਦੂ ਨੂੰ ਟਰਾਂਸਲੇਟ ਕਰਕੇ ਤੇ ਪੰਜਾਬੀ ਕਰ ਦੇਣਾ, ਤੇ ਫਿਰ ਤੇ ਸੌਰੀ ਟੂ ਸੇ ਪੰਜਾਬੀ ਦੇ ਨਿਫਾਜ਼ ਦਾ ਕੋਈ ਫਾਇਦਾ ਨਹੀਂ ਹੈ। ਅਗਰ ਅਸੀਂ ਬੁੱਲੇ ਸ਼ਾਹ ਨੂੰ ਪੜ੍ਹਨਾ ਔਰ ਬੁੱਲੇ ਸ਼ਾਹ ਦੀ ਫਿਕਰ ਨੂੰ ਜਾਣਨਾ ਹੈ ਤੇ ਫਿਰ ਪੰਜਾਬੀ ਇਹੀ ਅਸੀਂ ਚਾਹੁੰਦੇ ਹਾਂ ਕਿ ਬਾਬਾ ਫਰੀਦ ਦੀ ਫਿਕਰ ਸਾਡੇ ਸਾਹਮਣੇ ਆਵੇ, ਇੱਥੇ ਲੋਕ ਪੂਰੇ ਹੋਣ, ਸਾਡੀ ਨਵੀਂ ਨਸਲ ਨੂੰ ਜਾਗ੍ਰਿਤੀ ਪੈਦਾ ਹੋਵੇ, ਔਰ ਪੰਜਾਬ ਗੌਰਮੈਂਟ ਉਸ ਨੂੰ ਕਰ ਰਹੀ ਹੈ। ਅਸੀਂ ਬਸ ਇਹ ਚਾਹਾਂਗੇ ਕਿ ਉਹਦੇ ਅੰਦਰ ਜਿਹੜੀਆਂ ਕੋਈ ਚੀਜ਼ਾਂ ਹਨ ਉਹ ਵਿਗਾੜ ਨਾ ਪੰਜਾਬ ਦੇ ਅੰਦਰ ਬਣੇ। ਪੰਜਾਬੀ ਦੇ ਸਾਰੇ ਲਹਿਜਿਆਂ ਨੂੰ ਲੈ ਕੇ ਇਕੱਠਾ ਕਰਕੇ ਇੱਕ ਨਿਸਾਬ ਤਰਤੀਬ ਦਿੱਤਾ ਜਾਵੇ। ਰਾਣਾ ਸਿਕੰਦਰ ਸਾਹਿਬ ਵੀ ਕੱਲ੍ਹ ਇੱਥੇ ਹੈ ਸਨ, ਤੇ ਉਹਨਾਂ ਨਾਲ ਵੀ ਇਹੀ ਗੱਲ ਹੋ ਰਹੀ ਸੀ, ਤੇ ਉਹਨਾਂ ਨੇ ਵੀ ਇਹ ਕਿਹਾ ਕਿ ਕਮੇਟੀ ਅਸੀਂ ਬਣਾਉਂਦੇ ਹਾਂ, ਕਮੇਟੀ ਇਹ ਸਾਰਾ ਕੁਝ ਦੇਖੇਗੀ। ਵੱਟੂ ਸਾਹਿਬ ਆਪਣੀ ਕੁਰਬਾਨੀ ਦਿਓ ਤੇ ਤਦ ਦੂਜਿਆਂ ਦੀ ਵਾਰੀ ਆਉਣੀ ਹੈ। ਜੀ ਅਗਲਾ ਜਿਹੜਾ ਹੈ ਤੁਸੀਂ ਕਿਹਾ ਕਿ ਪੰਜਾਬ ਦੇ ਮੌਸਮਾਂ ਦੇ ਨਾਲ, ਸਰ ਪੰਜਾਬ ਦੇ ਮੌਸਮਾਂ ਦੇ ਨਾਲ ਤੇ ਹਰ ਮੌਸਮ ਨਾਲ ਫੈਸਟੀਵਿਟੀ ਜੁੜੀ ਹੋਈ ਹੈ। ਇੱਥੋਂ ਜਿਹੜੇ ਕਣਕ ਦੀ ਤੁਸੀਂ ਗੱਲ ਕੀਤੀ ਤੇ ਕਣਕ ਦੇ ਨਾਲ ਵਿਸਾਖੀ ਜੁੜੀ ਹੋਈ ਹੈ। ਅਸੀਂ ਵਿਸਾਖੀ ਮੇਲਾ ਹਰ ਸਾਲ ਕਰਦੇ ਹੁੰਦੇ ਹਾਂ ਪਿਛਲੇ ਕੋਈ 10 ਸਾਲਾਂ ਤੋਂ। ਅਸੀਂ ਇਹ ਚਾਹੁੰਦੇ ਕਿ ਪੰਜਾਬ ਸਰਕਾਰ ਵੀ ਵਿਸਾਖੀ ਮੇਲਾ ਬਣਾਵੇ, ਔਰ ਇਹ ਪਿਓਰ ਇੱਕ ਸੈਕੂਲਰ ਵਿਸਾਖੀ ਦਾ ਇੱਕ ਤਿਉਹਾਰ ਹੈ, ਇਹਦੇ ਅੰਦਰ ਮਜ਼ਹਬਾਂ ਦੀ ਖੇਡ ਕੋਈ ਨਹੀਂ ਹੈ। ਲੋਹੜੀ ਵੀ ਮਨਾਵੇ। ਅਸੀਂ ਲੋਹੜੀ ਮਨਾਉਂਦੇ ਹਾਂ ਪਿਛਲੇ 10 ਸਾਲਾਂ ਤੋਂ। ਵਜ੍ਹਾ ਹੈ ਕਿ ਜਦੋਂ ਅਵਾਮੀ ਸਤਹ ਤੇ ਚੀਜ਼ਾਂ ਖੜੀਆਂ ਹੁੰਦੀਆਂ ਸਰਕਾਰ ਉਹ ਨਹੀਂ ਕਰਦੀ ਤਾਂ ਅੱਗੇ ਵੱਧ ਕੇ ਨਹੀਂ ਆਉਂਦੀ। 2019 ਦੇ ਵਿੱਚ ਸਰਕਾਰ ਨੇ ਸਾਡੀ ਗੱਲ ਮੰਨੀ, ਔਰ ਉਸ ਵੇਲੇ ਪੰਜਾਬੀ ਕਲਚਰ ਡੇ ਦਾ ਉਹ ਸਾਡੀ ਰਿਕੁਐਸਟ ਤੇ ਮੰਨ ਲਿਆ ਗਿਆ। ਅੱਜ ਪੂਰੀ ਯੂਨੀਵਰਸਿਟੀਆਂ ਔਰ ਕਾਲਜਾਂ ਦੇ ਅੰਦਰ ਉਹ ਪੰਜਾਬੀ ਕਲਚਰ ਡੇ ਮਨਾਇਆ ਜਾਂਦਾ ਹੈ। ਔਰ ਅਸੀਂ ਜਿੱਥੇ ਬੈਠੇ ਹਾਂ ਸ਼ਾਇਦ ਇੱਥੇ 40-50 ਦੀ ਜਗ੍ਹਾ ਤੇ ਅੱਜ ਅਸੀਂ ਕੋਈ 500-700 ਲੋਕ ਜਾਂ 1000 ਲੋਕ ਇਕੱਠੇ ਹੋਏ ਹਾਂ, ਤਾਂ ਉਹ ਪੰਜਾਬੀ ਕਲਚਰ ਡੇ ਦਾ ਕਰਕੇ ਹੀ ਹੋਇਆ ਕਿ ਲੋਕਾਂ ਨੂੰ ਪਤਾ ਚੱਲਾ ਕਿ ਅਸੀਂ ਪੰਜਾਬੀ ਹਾਂ। ਸੋ ਸਰ ਆਖਰੀ ਗੱਲ ਮਹਾਰਾਜਾ ਰਣਜੀਤ ਸਿੰਘ ਦੀ ਰਹਿ ਗਈ, ਤੇ ਮਹਾਰਾਜਾ ਰਣਜੀਤ ਸਿੰਘ ਤੇ ਸਿੱਖ ਮਿਸਲਾਂ ਨਾਲ ਵੀ ਲੜਿਆ ਸੀ ਸਰ। ਸੋ ਇਹ ਮਜ਼ਹਬਾਂ ਦੀ ਤਾਂ ਲੜਾਈ ਨਹੀਂ ਹੁੰਦੀ, ਬਾਦਸ਼ਾਹ ਕਦੀ ਕਿਸੇ ਮਜ਼ਹਬ ਦੇ ਨਹੀਂ ਹੁੰਦੇ, ਬਾਦਸ਼ਾਹ ਹੀ ਹੁੰਦੇ ਨੇ। ਔਰ ਕਸੂਰ ਦੇ ਅੰਦਰ ਜਿਹੜਾ ਕਤਲੇਆਮ ਹੋਇਆ ਸੀ, ਅੱਗੇ ਪਠਾਨ ਹਾਕਮ ਸੀ, ਤਾਂ ਪਠਾਨ ਹਾਕਮ ਕਿਹੜਾ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਮੁੰਤਖਬ ਹੋ ਕੇ ਆ ਕੇ ਬੈਠੇ ਸਨ, ਉਹਨਾਂ ਨੇ ਵੀ ਤਾਂ ਕੋਈ ਤਲਵਾਰਾਂ ਹੀ ਕੱਢੀਆਂ ਸਨ। ਸੋ ਸਾਨੂੰ ਥੋੜ੍ਹੀ ਤਾਰੀਖ ਦੀ ਦਰੁਸਤਗੀ ਜਿਹੜੀ ਹੈ ਉਹ ਮਜ਼ਹਬਾਂ ਤੋਂ ਹਟ ਕੇ ਕਰਨੀ ਚਾਹੀਦੀ। ਪੰਜਾਬੀ ਤਾਰੀਖ ਪੰਜਾਬੀ ਬਿਆਨੀਆਂ ਹੀ ਹੈ। ਮੈਂ ਤੁਹਾਡੀ ਗੱਲ ਨੂੰ, ਕਿਉਂਕਿ ਤੁਸੀਂ ਇਹ ਜਿਹੜੀਆਂ ਤਿੰਨੇ ਗੱਲਾਂ ਕੀਤੀਆਂ ਨੇ, ਮੈਂ ਕਥਿਤ ਤੌਰ 'ਤੇ ਨਹੀਂ ਕਿਹਾ ਕਿ ਕੋਈ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਮਜ਼ਹਬ ਦੀ ਬੁਨਿਆਦ 'ਤੇ, ਮੈਂ ਤਾਂ ਸਿਰਫ ਕਿਹਾ ਕਿ ਜਿਸ ਵੇਲੇ ਕੋਈ ਕਬਜ਼ਾ ਕਰਦਾ ਹੈ, ਫਤਹ ਕਰਦਾ ਹੈ ਜਾਂ ਜਿੱਤਦਾ ਹੈ, ਉਹ ਭਾਵੇਂ ਉੱਥੋਂ ਦਾ ਆਪ ਰਹਿਣ ਵਾਲਾ ਹੋਵੇ ਤੇ ਉੱਥੋਂ ਦੀ ਬੋਲੀ ਬੋਲਣ ਵਾਲਾ ਹੋਵੇ, ਜੰਗ ਦੇ ਨਤੀਜੇ 'ਚ ਕਤਲੋ ਗਾਰਤ ਹੁੰਦੀ। ਮੈਂ ਤਾਂ ਇਹ ਕਿਹਾ। ਦੂਸਰਾ ਮੈਂ ਕਿਹਾ ਕਿ ਮੈਨੂੰ ਇਹ ਤਾਰੀਖ ਅਗਰ ਪੰਜਾਬੀ ਦੀ ਮੈਂ ਲੱਭਣੀ ਹੈ ਤੇ ਮੇਰਾ ਸਵਾਲ ਹੈ, ਔਰ ਤੁਹਾਡੇ ਜੈਸੇ ਸਾਰੇ ਦੋਸਤਾਂ ਦੇ ਆ, ਕਿ ਅਗਰ ਇਹਦਾ ਰਸਮੁਲ ਖਤ ਅਰਬੀ ਹੋਇਆ ਹੈ ਤੇ ਵੀ ਫੋਰਨ ਇਨਫਲੂਐਂਸ ਹੈ, ਇਹ ਇੱਥੋਂ ਦਾ ਆਪਣਾ ਤਾਂ ਨਹੀਂ ਹੈ।
ਜੇ ਬਣ ਗਿਆ ਤੇ ਕਈਆਂ ਸਦੀਆਂ ਤੋਂ ਬਣਿਆ ਤੇ ਚੰਗੀ ਗੱਲ ਏ, ਮੈਨੂੰ ਉਹਦੇ ਬਣਨ ਤੇ ਕੋਈ ਇਤਰਾਜ਼ ਨਹੀਂ ਔਰ ਮੇਰਾ ਕੋਈ ਉਹਦੇ ਨਾਲ ਮਸਲਾ ਵੀ ਨਹੀਂ। ਮੈਂ ਤਾਂ ਸ਼ਾਇਦ ਉਹਦੇ ਤੋਂ ਇਲਾਵਾ ਕਿਸੇ ਹੋਰ ਜ਼ੁਬਾਨ 'ਚ ਪੜ੍ਹ ਵੀ ਨਾ ਸਕਾਂ, ਪਰ ਮੇਰਾ ਸਿਰਫ ਇਹ ਕਹਿਣਾ ਹੈ ਕਿ ਤਾਰੀਖੀ ਜਬਰ ਹੈ ਕਿ ਤੁਹਾਡੇ ਕੋਲ ਖੁਰਾ ਵੀ ਨਹੀਂ ਹੈਗਾ। ਤੇ ਤੀਸਰਾ ਮੈਂ ਕਹਿਣਾ ਕਿ ਜਿਹੜੀ ਵੰਡ ਤੇ ਰੋਲੇ ਪੈਂਦੇ ਨੇ ਕਿ ਪਾਕਿਸਤਾਨੀਅਤ ਦੇ ਝਗੜੇ 'ਚ, ਕੋਈ ਫੈਡਰੇਸ਼ਨ ਦੇ ਝਗੜੇ 'ਚ ਅਗਰ ਕਿਸੇ ਦਾ ਸਪਿਲ ਓਵਰ ਕਿਸੇ ਡਿਊਰੈਂਟ ਲਾਈਨ ਤੇ ਹੈ ਤੇ ਜਿੰਨਾ ਵੱਡਾ ਸਪਿਲ ਓਵਰ ਤੁਹਾਡਾ ਹੈ ਪੰਜਾਬ ਦਾ, ਇਹ ਵੀ ਮੌਜੂਦ ਹੈ। ਮਾਜ਼ਰਤ ਨਾਲ ਮੈਂ ਕਿਸੇ ਜਗ੍ਹਾ ਤੇ ਕੋਈ ਐਸੀ ਗੱਲ ਨਹੀਂ ਕੀਤੀ ਜਿਹਦੇ ਨਾਲ ਕਿਸੇ ਮਜ਼ਹਬ ਦਾ ਕੋਈ ਅਮਲ ਵਿੱਚ ਆਉਂਦਾ ਹੋਵੇ ਕਿ ਕਿਹਨੇ ਕੀ ਕੀਤਾ ਹੈ। ਮੈਂ ਕਿਹਾ ਮੈਂ ਪੰਜਾਬੀ ਬੋਲਣਾ ਇੱਥੋਂ ਦਾ ਰਹਿਣ ਵਾਲਾ, ਤੇ ਜਿਹੜਾ ਇਸਤਿਹਸਾਲ ਜਿਹਦਾ ਮਸਲਾ, ਕਿਉਂਕਿ ਜਿਹੜਾ ਪਹਿਲੇ ਗੱਲ ਕਰੇ ਮੇਰੇ ਤੋਂ ਪਹਿਲੇ ਅਗਰ ਚੰਦ ਸਾਹਿਬ ਗੱਲ ਕਰ ਰਹੇ ਸਨ ਤੇ ਮੈਨੂੰ ਸ਼ਾਇਦ ਕੋਈ ਹਵਾਲਾ ਦੇਣ ਲੱਗਿਆ, ਉਹਨਾਂ ਦੀ ਗੱਲ ਕਰਨ ਲੱਗਿਆ, ਇੱਕ ਮੁਨਾਸਬ ਤਰੀਕਾ ਹੀ ਹੁੰਦਾ ਹੈ ਕਿ ਮੈਂ ਆਪਦੀ ਗੱਲ ਦੀ ਤਾਈਦ ਲੈਣ ਲਈ ਮੈਂ ਉਸ ਪਿਛਲੀ ਗੱਲ ਦਾ ਹਵਾਲਾ ਵੀ ਦੇ ਲਾਂ। ਬਟ ਮੇਰੀ ਤਿੰਨੇ ਗੱਲਾਂ ਦੇ ਵਿੱਚ ਤੁਹਾਡੇ ਆਪਣੇ ਜਵਾਬ, ਤੁਹਾਡੇ ਸਵਾਲ 'ਚ ਮੇਰੇ ਜਵਾਬ ਨੇ। ਮੈਂ ਤਾਂ ਕਿਸੇ ਜਗ੍ਹਾ ਤੇ ਇਹਨਾਂ ਨੂੰ ਇਖਤਲਾਫੀ ਤੌਰ ਤੇ ਕਿਹਾ ਹੀ ਨਹੀਂ। ਮੈਂ ਇੱਕ ਅੱਛਾ ਜੀ, ਇੱਕ ਮਿੰਟ ਜ਼ਰਾ ਮੈਂ ਗੱਲ ਇਹ ਕਰਾਂ ਕਿ ਜਿਹੜਾ ਜਾਗਰਤੀ ਦਾ ਜਿਹੜਾ ਸ਼ਊਰ ਦਾ ਅਹਿਸਾਸ ਹੈ ਨਾ, ਕਿ ਮੈਂ ਤੁਹਾਨੂੰ ਦੱਸਾਂ ਕਿ ਸਾਡੇ ਇੱਕ ਦੋਸਤ ਨੇ ਇਸਲਾਮਾਬਾਦ ਹੁੰਦੇ ਨੇ, ਗੁਲਬਾਜ਼ ਮੁਸ਼ਤਾਕ ਐਡਵੋਕੇਟ, ਪੰਜਾਬੀ 'ਚ ਉਧਰ ਕੋਈ ਟਵੀਟ ਵਗੈਰਾ ਕਰਦੇ ਸਨ ਉਰਦੂ ਵਿੱਚ, ਲੇਕਿਨ ਪੰਜਾਬੀ ਜ਼ੁਬਾਨ ਦੀ ਗੱਲ। ਖਾਜਾ ਸਾਦ ਰਫੀਕ ਨੇ ਖੁਦ ਰਾਬਤਾ ਕੀਤਾ, ਉੱਥੇ ਚੰਦ ਦੋਸਤਾਂ ਨੂੰ ਬੁਲਾਇਆ ਗੁਲਬਾਜ਼ ਸਾਹਿਬ ਨੇ, ਉਹ ਐਡਵੋਕੇਟ ਨੇ, ਤੇ ਉੱਥੇ ਖਾਜਾ ਸਾਹਿਬ ਕਿਹਾ ਕਿ ਯਾਰ ਮੈਂ ਤਾਂ ਅੱਜ ਤੱਕ ਅਸੀਂ ਆਪਣੇ ਆਪ ਨੂੰ ਕਸ਼ਮੀਰੀ ਤੇ ਜਾਂ ਪਾਕਿਸਤਾਨੀ ਸਮਝਦੇ ਰਹੇ ਹਾਂ, ਤੇ ਸਾਨੂੰ ਹੁਣ ਪੰਜਾਬੀ ਵੀ ਬਣਨਾ ਪੈਣਾ ਹੈ। ਕਹਿਣ ਦਾ ਮਤਲਬ ਇਹ ਵੀ ਕਿ ਜਿਹੜਾ ਤਾਰੀਖ ਦੇ ਵਿੱਚ ਜੋ ਕੁਛ ਹੋਇਆ, ਵੇਖੋ ਗੱਲ ਇਹ ਵੀ ਕਿ ਜਦੋਂ ਤੁਸੀਂ ਉਸ ਜ਼ੁਬਾਨ ਨੂੰ, ਕਲਚਰ ਨੂੰ ਓਨ ਕਰ ਲਓ, ਤੁਹਾਡੀ ਨਸਲੀ ਸ਼ਨਾਖਤ ਪਿੱਛੇ ਰਹਿ ਜਾਂਦੀ ਹੈ, ਤੇ ਜਿਹੜਾ ਇੱਕ ਇਜਤਮਾਈ ਸ਼ਊਰ ਜਾਂ ਇਜਤਮਾਈ ਸ਼ਨਾਖਤ ਹੈ ਉਹ ਸਾਹਮਣੇ ਆ ਜਾਂਦੀ ਹੈ। ਸਵਾਲ ਜ਼ਰਾ ਮੁਖਤਸਰ ਰੱਖਣਾ ਅਗਲਾ ਅਲੀ ਉਸਮਾਨ ਬਾਜਵਾ ਸਾਹਿਬ। ਮੈਂ ਸਿਰਫ ਅਲੀ ਨੂੰ ਨਹੀਂ ਕਹਿ ਰਿਹਾ, ਸਾਰੇ ਸਵਾਲ ਮੁਖਤਸਰ। ਮੈਂ ਕਰ ਲਵਾਂ ਨਾਲ ਹੀ ਇੱਕ ਸਵਾਲ ਇਸ ਗੱਲ ਦੇ ਨਾਲ ਜੁੜਿਆ ਹੋਇਆ ਹੈ। ਬਾਜਵਾ ਜੀ ਮਾਜ਼ਰਤ, ਮੈਂ ਮਲਕ ਸਾਹਿਬ ਦੀ ਗੱਲ ਬਿਲਕੁਲ ਬਹੁਤ ਸੁਣੀ ਯਾਰ ਸਾਰੇ ਸਵਾਲ ਮਲਕ ਸਾਹਿਬ ਨੂੰ ਨਾ ਕਰੋ, ਦੂਜੇ ਵੀ ਬੈਠੇ ਨੇ ਸਟੇਜ ਤੇ। ਓਵਰਆਲ ਗੱਲ ਹੈ ਨਾ, ਪੰਜਾਬੀ ਇੱਥੇ ਨਾ ਕੋਈ 5 ਰਸਮੁਲ ਖਤ 'ਚ ਪੜ੍ਹਾਈ ਗਈ ਹੈ ਔਰ ਉਹਦਾ ਕੰਟੈਂਟ ਵੀ ਮੌਜੂਦ ਹੈ। ਉਹਦੇ 'ਚ ਰੋਮਨ ਹੈ, ਦੇਵਨਾਗਰੀ ਹੈ, ਲੋਹਾਨਕਾ ਰਸਮੁਲ ਖਤ ਹੈ, ਗੁਰਮੁਖੀ ਹੈ ਔਰ ਸ਼ਾਹਮੁਖੀ ਹੈ। ਅੱਛਾ, ਇਹ ਗੱਲ ਵੀ ਠੀਕ ਹੈ ਕਿ ਇਹ ਸ਼ਾਹਮੁਖੀ ਫਾਰਸੀ ਜਾਂ ਅਰਬੀ ਓਰੀਜਨ ਦਾ ਰਸਮੁਲ ਖਤ ਹੈ, ਔਰ ਅਸੀਂ ਆਪਣੇ ਆਪ ਨੂੰ ਅਗਰ ਉਸ ਰਸਮੁਲ ਖਤ ਨਾਲ ਓਨ ਪੇ ਕਰਨੇ ਆ ਤਾਂ ਸਾਡੀ ਕਿੱਥੇ ਹੈ? ਤੇ ਇਹਦੇ ਲਈ ਜੀ ਸਾਡੀ ਹੜੱਪਾ 'ਚ ਪਈ ਹੋਈ ਹੈ ਔਰ ਉਹਦੀਆਂ ਉਹ ਸਟੈਂਪ ਅੱਜ ਵੀ ਪਈਆਂ ਨੇ। ਤੁਸੀਂ ਸਾਡੇ ਸਰਕਾਰ ਹੋ, ਸਾਡੇ ਲੀਡਰ ਹੋ, ਕਿਉਂ ਨਾ ਆਪਾਂ ਉਹਦੇ ਉੱਤੇ ਕੋਈ ਰਿਸਰਚ ਪ੍ਰੋਜੈਕਟ ਹੈ ਜਾਂ ਬਣਾਈਏ ਕਿ ਅਸੀਂ ਉਹ ਅੱਲਾ ਤੁਹਾਡਾ ਭਲਾ ਕਰੇ। ਤੁਸੀਂ ਹੁਣ ਮੁੱਦੇ ਦੀ ਗੱਲ ਤੇ ਆਏ ਹੋ, ਅਸਲ ਗੱਲ ਟੁਰਨ ਵਾਲੀ ਹੈ, ਦਰੇ ਟੋਰੋ ਇਹਨੂੰ, ਮੈਂ ਨਾਲ ਹਾਂ ਜੀ। ਦੂਸਰੀ ਗੱਲ ਹੈ ਚੌਧਰੀ ਸਾਹਿਬ, ਮਲਕ ਸਾਹਿਬ, ਇਹ ਕਿ ਉਰਦੂ ਰਸਮੁਲ ਖਤ ਜਿਹੜਾ ਅਸੀਂ ਅਡੋਪਟ ਕੀਤਾ ਹੈ ਸਟੇਟ ਨੇ ਔਰ 150 ਸਾਲ ਤੋਂ, ਔਰ ਪੰਜਾਬ ਦੇ ਲੋਕ ਸਵਾਏ 2-3 ਆਵਾਜ਼ਾਂ ਤੋਂ, ਕੇ ਔਰ ਤੇ ਔਰ ਅੜਨੂਨ ਤੋਂ, ਸੇਮ ਰਸਮੁਲ ਖਤ ਹੈ। ਸਾਰਿਆਂ ਬਾਬਿਆਂ ਨੇ ਵੀ ਉਹਦੇ 'ਚ ਲਿਖਿਆ, 750 ਸਾਲ ਪਹਿਲੇ ਬਾਬਾ ਫਰੀਦ ਨੇ ਵੀ ਉਸੇ ਸਕ੍ਰਿਪਟ 'ਚ ਲਿਖਿਆ, ਔਰ ਉਸ ਵੇਲੇ ਇਹਨਾਂ ਸੁਲਤਾਨਾਂ ਤੋਂ ਲੈ ਕੇ ਜ਼ਰੀਆ ਤਲੀਮ ਜਿਹੜਾ ਜ਼ਾਹਿਰਾ ਦਰਬਾਰ ਤੋਂ ਜਿੰਨਾ ਵੀ ਉਹਦਾ ਅਸਰ ਸੀ, ਉਹ ਬੋਲੀ ਉਹਨਾਂ ਦੀ ਸਰਕਾਰੀ ਬੋਲੀ ਫਾਰਸੀ 700 ਸਾਲ ਰਹੀ ਹੈ। ਉਹੀ ਰਸਮੁਲ ਖਤ ਅਸੀਂ ਇਸ ਵੇਲੇ ਵਰਤ ਰਹੇ ਹਾਂ। ਇਸੇ ਰਸਮੁਲ ਖਤ 'ਚ ਸਾਨੂੰ ਪੰਜਾਬੀ, ਉਰਦੂ ਤੇ ਅਸੀਂ ਪੜ੍ਹ ਲੈਂਦੇ ਤੇ ਪੰਜਾਬੀ ਪੜ੍ਹਾਉਂਦੇ ਕੀ ਰੌਲਾ? ਨਹੀਂ, ਉਹਦੇ ਕੋਈ ਮਸਲਾ ਨਹੀਂ ਹੋਣਾ ਚਾਹੀਦਾ। ਤੇ ਬਾਕੀ ਫਿਰ ਇਹਨੂੰ ਮੰਨ ਲਈਏ। ਮੇਰਾ ਖਿਆਲ ਇਹ ਫੈਸਲਾ ਜਿਹੜਾ ਹੁਣ ਹਕੂਮਤ ਨੇ ਕੀਤਾ ਹੈ, ਬੜਾ ਅੱਛਾ ਫੈਸਲਾ ਕੀਤਾ ਹੈ, ਔਰ ਇਹਦੇ ਨਾਲ ਕੋਈ ਸਾਨੂੰ ਇੱਕ ਵਾਰੀ ਇੱਕ ਕੁਫਰ ਤੇ ਟੁੱਟਾ, ਹੁਣ ਸ਼ੁਰੂ ਤੇ ਕਰਨ ਲੱਗੇ ਨੇ, ਬਹੁਤ ਅੱਛਾ। ਅੱਛਾ ਜੀ, ਇਸ ਤਰ੍ਹਾਂ ਕਿ ਮੈਂ ਇੱਕ ਛੋਟੀ ਜੀ ਗੱਲ ਕਰਕੇ ਫਿਰ ਬਾਜਵਾ ਸਾਹਿਬ ਵਿਚਾਰੇ ਖਲੋਤੇ ਨੇ। ਉਹ ਗੱਲ ਹੈ ਵੀ ਕਿ ਵੇਖੋ, ਹਰ ਤਹਿਜ਼ੀਬ ਦਾ ਨਾ ਇੱਕ ਟ੍ਰੈਡੀਸ਼ਨ ਹੁੰਦੀ ਹੈ, ਇੱਕ ਰਵਾਇਤ ਹੁੰਦੀ ਹੈ। ਸਾਡੀ ਪੰਜਾਬ ਦੀ ਜਿਹੜੀ ਨਾ ਓਰਲ ਟ੍ਰੈਡੀਸ਼ਨ ਹੈ, ਯਾਨੀ ਜ਼ੁਬਾਨੀ ਗੱਲਬਾਤ, ਸਾਡੀ ਸ਼ਾਇਰੀ, ਸਾਡੀਆਂ ਵਾਰਾਂ, ਸਾਡਾ ਮੁਖਤਲਿਫ ਜਿਹੜਾ ਤਹਿਜ਼ੀਬੀ ਰੱਖ ਰਖਾਓ ਹੈ, ਉਹ ਯਾਨੀ ਓਰਲ ਟ੍ਰੈਡੀਸ਼ਨ ਹੈ ਸਾਡੀ। ਤੇ ਇਹ ਚूंकि ਮੌਜੂ ਫਿਰ ਹੋਰ ਪਾਸੇ ਟੁਰ ਜਾਏਗਾ। ਜੀ ਬਾਜਵਾ ਸਾਹਿਬ ਜੀ, ਬਹੁਤ ਸ਼ੁਕਰੀਆ। ਮੇਰੀ ਆਵਾਜ਼ ਅਗਰ ਤੁਹਾਡੇ ਤੱਕ ਆ ਰਹੀ ਹੈ, ਇੰਨਾ ਹੀ ਫਰਕ ਹੈ ਇਵਾਨ 'ਚ ਬਹਿਣ ਦਾ ਔਰ ਆਵਾਮ 'ਚ ਬਹਿਣ ਦਾ ਕਿ ਆਖਰ 'ਚ ਵਾਰੀ ਮਿਲ ਜਾਂਦੀ ਹੈ ਕਿਤੇ ਨਾ ਕਿਤੇ। ਚੰਦ ਸਾਹਿਬ ਤੋਂ ਇੱਕ ਛੋਟਾ ਜਿਹਾ ਸਵਾਲ ਹੈ। ਪਾਕਿਸਤਾਨ ਪੀਪਲਸ ਪਾਰਟੀ ਲਾਹੌਰ ਵਿੱਚ ਬਣੀ ਔਰ ਚਾरों सूबों की जंजीर ਦਾ ਨਾਰਾ ਵੱਜਾ ਔਰ ਆਪਣੇ ਆਪ ਨੂੰ ਸੈਕੂਲਰ ਕਹਿੰਦੇ ਨੇ, ਪ੍ਰੋ ਹਿਊਮਨ ਕਹਿੰਦੇ ਨੇ, ਔਰ ਉਹਨਾਂ ਨੇ ਸਾਬਤ ਮਾਜ਼ੀ 'ਚ ਤੇ ਕੀਤਾ। ਲੇਕਿਨ ਜਦੋਂ ਅਸੀਂ ਸਿੰਧ ਦੀ ਗੱਲ ਕਰਨੇ ਆ ਤੇ ਉਦੋਂ ਮਰਸੂ ਸਿੰਧ ਨਾਲ ਡੇਸੂ ਆਉਂਦਾ
ਤੇ ਜਾਂ ਅਸੀਂ ਪੰਜਾਬ 'ਚ ਪੈਰ ਪਾਉਂਦੇ ਹਾਂ ਤੇ ਤੁਹਾਡੇ ਵਰਗੇ ਜਟਕੀ ਪੰਜਾਬੀ ਬੋਲਣ ਵਾਲੇ ਜੀ ਜਿਹੜੇ ਨੇ ਉਹ ਵੀ ਪੰਜਾਬ ਦੇ ਟੋਟੇ ਹਿਊਮੈਨਿਟੀ ਦਾ ਟੈਗ ਲਾ ਕੇ ਦਿੰਦੇ ਨੇ। ਕਿਆ ਹਿਊਮਨਸ ਸਿਰਫ ਪੰਜਾਬ 'ਚ ਵੱਸਦੇ ਨੇ, ਬਾਕੀ ਸੂਬਿਆਂ 'ਚ ਨਹੀਂ ਵੱਸਦੇ? ਠੀਕ ਹੈ, ਹੁਣ ਗੱਲ 12 ਸੂਬਿਆਂ ਦੀ 28 ਸੂਬਿਆਂ ਦੀ ਉਹ ਸਾਰਾ ਕੁਝ ਚੱਲਦਾ ਪਿਆ। ਪੁਆਇੰਟ ਸਕੋਰਿੰਗ ਦੀ ਗੱਲ ਨਹੀਂ, ਪੋਲੀਟਿਕਸ ਦੀ ਗੱਲ ਨਹੀਂ, ਬਟ ਵਾਈ ਪੀਪਲਸ ਪਾਰਟੀ ਹੈਵ ਡਿਫਰੈਂਟ ਓਪੀਨੀਅਨਸ ਇਨ ਪੰਜਾਬ ਐਂਡ ਡਿਫਰੈਂਟ ਓਪੀਨੀਅਨ ਇਨ ਸਿੰਧ। ਵਾਟਸ ਯੋਰ ਸਟਾਂਸ ਔਨ ਦਿਸ? ਦੇਖੋ, ਪੀਪਲ ਪਾਰਟੀ ਪੰਜਾਬ 'ਚ ਬਣੀ ਸੀ ਔਰ ਪੰਜਾਬ 'ਚ ਹੀ ਪੀਪਲ ਪਾਰਟੀ ਦੀ ਬੁਨਿਆਦ ਰੱਖੀ ਗਈ ਸੀ, ਇੱਕ ਹਕੀਕਤ ਹੈ। ਲੇਕਿਨ ਜਿਹੜਾ ਤੁਹਾਡਾ ਸਵਾਲ ਹੈ ਨਾ ਜੀ, ਸਿੰਧੀ ਨੈਸ਼ਨਲਿਸਟ ਜਿਹੜਾ ਹੈ ਉਹਨੂੰ ਤੁਸੀਂ ਵੇਖ ਲਓ, ਅੱਜ ਪਖਤੂਨ ਨੈਸ਼ਨਲਿਸਟ ਕਿਵੇਂ ਉਜਾਗਰ ਹੋਇਆ ਹੈ, ਬਲੋਚੀ ਕਿਵੇਂ ਉਜਾਗਰ ਹੋਇਆ ਹੈ। ਇਸ ਪਾਕਿਸਤਾਨ 'ਤੇ ਜਿਹੜਾ ਪੀਪਲਸ ਪਾਰਟੀ ਦਾ ਸਭ ਤੋਂ ਵੱਡਾ ਇਹਸਾਨ ਹੈ ਨਾ, ਜਿਹੜਾ ਸਿੰਧੀ ਨੈਸ਼ਨਲਿਸਟ ਨੂੰ ਕੰਟਰੋਲ ਕਰਕੇ ਕੌਮੀ ਜਮਾਤ ਨੇ ਆਪਣੇ ਹੱਥ 'ਚੋਂ ਬਾਗਡੋਰ ਲਈ। ਔਰ ਦੂਜਾ, ਸੂਬਿਆਂ ਦੀ ਗੱਲ ਇਸ ਤੋਂ ਕਰਦੇ ਹਾਂ, ਇਹ ਤੁਹਾਡੇ ਨਾਲ ਹੈ CBD, ਇਹ ਕੀ ਬਣਿਆ ਜਿਹੜਾ ਵਾਲਟਨ ਏਅਰਪੋਰਟ 'ਤੇ ਬਣਿਆ? ਇਹ ਪੰਜਾਬੀਆਂ ਨੂੰ CBD ਦੀ ਲੋੜ ਹੈ ਜਾਂ ਪੀਣ ਦੇ ਪਾਣੀ ਦੀ ਜਾਂ ਆਪਣੇ ਕਣਕ ਦੇ ਬੀਜ ਦੀ ਲੋੜ ਹੈ? ਔਰ ਮੈਂ ਗੱਲ ਸੁਣੋ, ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਸੜਕਾਂ ਵੱਡੀਆਂ ਕਿਹਦੇ ਵਾਸਤੇ ਹੁੰਦੀਆਂ ਨੇ? 80% ਬੰਦਿਆਂ ਕੋਲ ਤਾਂ ਕਾਰਾਂ ਵੀ ਨਹੀਂ, 80% ਬੰਦਿਆਂ ਕੋਲ ਕੋਈ ਨਹੀਂ ਕਾਰਾਂ। ਤੇ ਰੋਜ਼ ਅਸੀਂ ਆਦੇ ਹਾਂ ਜੀ ਸੜਕ ਚੌੜੀ ਹੋ ਗਈ, ਓਵਰਹੈਡ ਬ੍ਰਿਜ ਬਣ ਗਿਆ। ਆਵਾਮ ਦਾ ਓਵਰਹੈਡ ਬ੍ਰਿਜ ਮਸਲਾ ਨਹੀਂ, ਆਵਾਮ ਦਾ ਮਸਲਾ ਹੈ ਤਾਲੀਮ, ਆਵਾਮ ਦਾ ਮਸਲਾ ਹੈ ਹੈਲਥ, ਆਵਾਮ ਦਾ ਮਸਲਾ ਹੈ ਮੁਆਸ਼ੀਆਤ, ਖੇਤੀਬਾੜੀ, ਉਹਦਾ ਰੋਜ਼ਗਾਰ, ਬੇਰੋਜ਼ਗਾਰੀ ਨਹੀਂ। ਮੈਂ ਆਪਣੀ ਰਾਏ ਦੇਣਾ, ਸੜਕਾਂ ਜ਼ਰੂਰੀ ਨੇ। ਜੇ ਟੁੱਕਰ ਖਾਣ ਨੂੰ ਨਾ ਹੋਵੇ ਤਾਂ ਸਾਈਕਲ ਬੰਨੀ ਤੇ ਵੀ ਟੁਰ ਪਾਉਂਦਾ ਹੈ। ਪਹਿਲੋ ਤੁਸੀਂ ਮੇਰੀ ਬੰਨੀ ਵਾਹ ਕੇ ਆਪਣਾ ਓਵਰਹੈਡ ਬ੍ਰਿਜ ਬਣਾਓ, ਕਿਹੜਾ ਫਰਕ ਹੈ? ਮੇਰੀ ਨਹੀਂ, ਗੱਲ ਹੋਰ ਹੋ ਰਹੀ ਜੀ। ਗੱਲ ਮੈਂ ਤੁਹਾਡੇ ਹੀ ਜਵਾਬ ਪੈ ਦੇਣਾ। ਮੈਂ ਰਾਜਨਪੁਰ ਦੀ ਬੰਨੀ ਪਿਆ ਹਿਫਾਜ਼ਤ ਕਰਦਾ। ਉਹ ਮੇਰੀ ਗੱਲ ਤਾਂ ਸੁਣੋ ਸਰ, ਬਾਜਵਾ ਸਾਹਿਬ ਮੌਕਾ ਦਿਓ, ਜਵਾਬ ਸ਼ੋਰ ਨਾ ਕਰੋ ਦੋਸਤੋ, ਗੱਲ ਸੁਣ ਕੇ। ਜੀ ਜੀ ਬਾਜਵਾ ਸਾਹਿਬ ਤੁਸੀਂ ਦੱਸੋ। ਬਾਜਵਾ ਸਾਹਿਬ ਪੁੱਛੋ ਪਲੀਜ਼। ਮਾਈਕ ਲੈ ਲਓ। ਇਹ ਦੇਖੋ, ਪੰਜਾਬ ਜਿਹੜਾ ਤੋੜਨ ਦੀ ਗੱਲ ਹੈ ਨਾ, ਇਹ ਇੱਕ ਲਹਿਦਾ ਡਿਬੇਟ ਹੈ। ਜਿਹੜਾ ਮਲਕ ਸਾਹਿਬ ਅੱਗੇ ਗੱਲ ਕੀਤੀ ਹੈ ਨਾ ਕਿ ਅਸੀਂ ਅਦਦੀ ਅਕਸਰੀਅਤ ਦੀ ਬੁਨਿਆਦ 'ਤੇ, ਮਕਸਦ ਹੈ ਅਸੀਂ ਪਾਕਿਸਤਾਨ ਨੂੰ ਕਾਇਮ ਰੱਖਣਾ ਹੈ, ਫੈਡਰੇਸ਼ਨ ਨੂੰ ਮਜ਼ਬੂਤ ਰੱਖਣਾ ਹੈ। ਜਿਸ ਟਾਈਮ ਤੁਸੀਂ ਇਸਲਾਮਾਬਾਦ ਜਾਂ ਉੱਥੇ ਜਾ ਕੇ ਗੱਲ ਕਰਦੇ ਹੋ, ਜਿਹੜੀ ਮਲਕ ਸਾਹਿਬ ਅੱਗੇ ਆਪਣੀ ਤਕਰੀਰ 'ਚ ਗੱਲ ਕੀਤੀ ਹੈ, ਦੂਜੀਆਂ ਕੌਮਾਂ ਵਾਲੇ ਇਹ ਹੀ ਕਹਿੰਦੇ ਨੇ ਕਿ ਤੁਸੀਂ ਆਪਣੀ ਅਦਦੀ ਅਕਸਰੀਅਤ ਨਾਲ। ਲੇਕਿਨ ਮੇਰਾ ਭਰਾ, ਯਕੀਨ ਮੰਨ, ਮੇਰੇ ਇਲਾਕੇ 'ਚ ਤੇ ਪੀਣ ਦਾ ਸਾਫ਼ ਪਾਣੀ ਵੀ ਨਹੀਂ। ਔਰ ਯਾਰ MNA ਮੈਂ ਇੱਕ ਵਾਰੀ ਬਣਿਆ ਮੌਲਵੀ ਸਾਹਿਬ, ਤੇ ਮੈਂ ਹਰ ਘਰ 'ਚੋਂ ਗੈਸ ਪਹੁੰਚਾਈ, ਹਾਲਾਂਕਿ ਜਿੱਥੋਂ ਗੈਸ ਨਿਕਲਦੀ ਉੱਥੇ ਗੈਸ ਕੋਈ ਨਹੀਂ। ਫਿਰ ਮੇਰੀ ਗੱਲ ਸੁਣੋ ਨਾ, ਉਹ ਗੱਲ ਏ, ਇੱਥੇ ਜਿਹੜੇ ਛੋਟੇ ਦੂਰ ਦਰਾਜ਼ ਇਲਾਕੇ ਦੇ ਜਿਹੜੇ ਦਿਹਾਤ ਨੇ, ਦਿਹਾਤਾਂ ਤੋਂ ਬੰਦੇ ਸ਼ਹਿਰਾਂ ਵੱਲ ਕਿਉਂ ਆਉਂਦੇ ਨੇ? ਸਾਡਾ ਕਲਚਰ, ਸਾਡੀ ਜ਼ਬਾਨ ਪੰਜਾਬੀ ਇਸ ਤੋਂ ਕਿ ਸਾਡਾ ਪਿੰਡ ਪੰਜਾਬ ਗਿਆ। ਸਾਡਾ ਜਿਹੜਾ ਮੁਆਸ਼ੀ ਮਨਸੂਬਾ ਸੀ, ਪੰਜਾਬ ਦਾ ਮੁਕੱਦਮਾ ਸਿਆਸੀ ਬਨੀਏ ਦੀ ਗੱਲ ਕਰਦੇ ਹਾਂ, ਕਣਕ ਮਲਕ ਸਾਹਿਬ ਜ਼ਿਕਰ ਕੀਤਾ, ਕਣਕ ਸਾਡੀ ਕੌਮੀ ਫਸਲ ਹੈ। ਕਿਉਂ ਕੌਮੀ ਫਸਲ ਸੀ? 8 ਹਿੱਸੇਦਾਰ ਹੁੰਦੇ ਸਨ ਜ਼ਿਮੀਂਦਾਰ ਦੇ ਕਣਕ ਵਿੱਚ। ਮੋਚੀ ਕੰਮ ਕਰਨ ਵਾਲੇ ਟੋਪੇ ਲੱਭਦੇ ਸਨ, ਨਾਈ ਲੱਭਦੇ ਸਨ, ਮੌਲਵੀ ਲੱਭਦੇ ਸਨ, ਕੁਬਾਰ ਨੂੰ ਲੱਭਦੇ ਸਨ, ਅੱਗ ਬਾਲਣ ਵਾਲੇ ਲੱਭਦੇ ਸਨ, ਕਣਕ ਵੱਢਣ ਵਾਲੇ ਲੱਭਦੇ ਸਨ, ਥ੍ਰੈਸ਼ਰ ਵਾਲੇ ਲੱਭਦੇ ਸਨ। 8 ਟੋਪੇ ਕੀ ਮੈਨੂੰ ਆਦ ਨਹੀਂ ਸੀ ਪੰਜਾਬੀ, ਮੈਨੂੰ ਵੀ ਉਹ ਗੱਲ ਭੁੱਲ ਗਈ। 8 ਟੋਪੇ ਨਹੀਂ, ਟੋਪੇ ਨਹੀਂ, ਉਹ 8 ਜੋ ਪੰਜਾਬੀ ਦੇ ਇੱਕ ਲਫ਼ਜ਼ ਹੈ ਜਿਹੜੇ ਅਸੀਂ 8 ਸਿਰਾਂ ਤੇ ਕਰਦੇ ਹਾਂ। ਗੱਲ ਇਹ ਭਾਈ ਜਾਨ, ਸੂਬਿਆਂ ਦੀ ਜਿਹੜੀ ਗੱਲ ਹੈ, ਗੱਲ ਤੁਹਾਡੀ ਠੀਕ ਹੈ, ਲੇਕਿਨ ਸਾਰੇ ਵਸਾਇਲ ਅਗਰ ਲਾਹੌਰ ਹੀ ਸਿਰਫ ਪੰਜਾਬ ਤੁਸੀਂ ਰੱਖਣਾ ਹੈ, DG ਖਾਨ ਨੂੰ ਜਾਂ ਰਾਜਨਪੁਰ ਨੂੰ ਜਾਂ ਸਰਗੋਦਨ ਜਾਂ ਲਈਆਨ ਜਾਂ ਬੱਖਰ ਨੂੰ ਤੁਸੀਂ ਪੰਜਾਬ ਨਹੀਂ ਸਮਝਣਾ, ਤੇ ਇਸ ਤੋਂ ਮਹਿਰੂਮੀਆਂ ਵੇਖਦੀਆਂ ਨੇ ਕਿ ਇਹ CBD ਦੀ ਲੋੜ ਨਹੀਂ, ਮੈਨੂੰ ਯੂਨੀਵਰਸਿਟੀ ਦੀ ਲੋੜ ਹੈ, ਮੈਨੂੰ ਕਾਲਜ ਦੀ ਲੋੜ ਹੈ। ਮੈਂ ਇਸ ਤੋਂ ਇਹ ਜਿਹੜੀ ਮਹਿਰੂਮੀਆਂ। ਦੂਜੀ ਗੱਲ ਹੈ, ਜਿਹੜੇ ਹੁਕਮਰਾਨ ਨੂੰ ਭਾਵੇਂ ਸਾਊਥ ਪੰਜਾਬ ਦੇ ਵੀ ਸਿਆਸਤਦਾਨ ਰਹਿੰਦੇ ਸਾਰੇ ਲਾਹੌਰ ਹੀ, ਗੱਲ ਤੁਹਾਡੀ ਵੀ ਠੀਕ ਹੈ, ਜਿਤਨੇ ਵੀ ਹੁਕਮਰਾਨ ਬਣਦੇ ਰਹਿੰਦੇ ਲਾਹੌਰ ਨੂੰ, ਲੇਕਿਨ ਆਵਾਮ ਵਾਸਤੇ ਵਸਾਇਲ ਦੀ ਤਕਸੀਮ ਚਾਹੀਦੀ ਹੈ।
ਅਗਰ ਤੁਸੀਂ ਵਸਾਇਲ ਦੀ ਤਕਸੀਮ ਠੀਕ ਕਰੋ ਤੇ ਪਤਾ ਨਹੀਂ ਸੂਬਿਆਂ ਦੇ ਲੋਕ ਮੁਤਾਲਬਾ ਨਾ ਕਰਨ। ਅਗਰ ਤੁਸੀਂ ਬਾਬੂਆਂ ਦੀ ਤਕਸੀਮ ਠੀਕ ਕਰੋ, ਮਾੜੇ ਪਿੰਡ ਦਾ ਤੇ ਬਾਬੂ ਵੀ ਕੋਈ ਨਹੀਂ ਚੰਗੀ ਪੋਸਟਿੰਗ ਲੈ ਸਕਦਾ। ਮਾੜੇ ਪਿੰਡ ਦਾ ਮਾੜਾ ਬੰਦਾ ਤੇ ਇਲੈਕਸ਼ਨ ਵੀ ਨਹੀਂ ਲੜ ਸਕਦਾ। ਮਾੜੀ ਜੇ ਦੂਰ ਦਰਾਜ਼ ਇਲਾਕੇ ਦਾ ਤਾਂ ਸਾਫੀ ਵੀ ਟੀਵੀ ਤੋਂ ਨਾ ਬੋਲਣ ਹੀ ਕੋਈ ਨਹੀਂ ਦਿੰਦਾ। ਪ੍ਰੋਫੈਸਰ ਜਿਹੜੇ ਉੱਥੋਂ ਦੇ ਨੌਕਰੀਆਂ ਕਰਦੇ ਨੇ, ਅੱਜ ਆ ਕੇ ਵੇਖੋ ਲਾਹੌਰ ਦੇ ਪ੍ਰੋਫੈਸਰ ਦੇ ਤੇ ਉਸ ਆਪਣਾ ਰੁਝਾਨ ਦੇ ਪ੍ਰੋਫੈਸਰ 'ਚ ਕਿਤਨਾ ਫਰਕ ਹੈ। ਬੜਾ ਫਰਕ ਹੈ, ਕਲਾਸਿਸ ਦਾ ਫਰਕ ਹੈ। ਇੱਥੇ ਆ ਕੇ ਕਲਾਸ ਬਦਲ ਜਾਂਦੀ ਹੈ, ਉਸ ਵਿਚਾਰੇ ਦੀ ਕਲਾਸ ਹੋ ਰਹੀ। ਕਲਾਸਿਸ ਦੀ ਲੜਾਈ ਹੈ, ਤਬਕਾਤੀ ਲੜਾਈ ਹੈ। ਜਾਂ ਤੇ ਉਹ ਲੜਾਈ ਖਤਮ ਕਰੋ ਤੇ ਬਿਸ਼ੱਕ ਨਾ ਸੂਬੇ ਬਣਾਓ। ਤੇ ਜੇ ਹੁਕਮਰਾਨ ਆਪਣੀ ਤਬਕਾਤੀ ਲੜਾਈ ਦੇ ਵਿੱਚ ਆੜ 'ਚ ਇਹ ਸੂਬੇ ਤੇ ਮੁਲਕ ਤੇ ਇਹ ਉਹ 80% ਆਵਾਮ ਨੂੰ ਤੇ ਪਤਾ ਨਹੀਂ ਫਾਇਦਾ ਹੈ ਵੀ ਸਾਡੇ ਵਸਾਇਲ ਦਾ ਕਿ ਨਹੀਂ ਫਾਇਦਾ। ਹੁਣ ਮੈਂ ਇੱਕ ਹੋਰ ਡਾਢੀ ਜਿਹੀ ਗੱਲ ਕਰੂੰਗਾ, ਉਹ ਬੰਦੇ ਪੁੱਛਦੇ ਨੇ ਪਾਕਿਸਤਾਨ ਦਾ ਸਨ 80% ਨੂੰ ਕੀ ਫਾਇਦਾ। ਉਹਦੀ ਵਜ੍ਹਾ ਹੈ ਕਿ ਜਿਹੜਾ ਬਿਮਾਰ ਹੋਵੇ, ਮੇਰੇ ਪਿੰਡੋਂ ਅੱਜ ਵੀ ਬੰਦਾ ਬਿਮਾਰ ਹੁੰਦਾ, ਯਕੀਨ ਕਰੋ ਮੈਂ ਜਨਰਲ ਹਸਪਤਾਲ ਜਾਂ ਇੱਥੇ ਦਾਖਲ ਕਰਾਉਣਾ ਹੋਵੇ, ਮੈਂ ਮਲਕ ਅਹਿਮਦ ਖਾਨ ਨੂੰ ਫੋਨ ਕਰਦਾ ਜਾਂ ਸੈਕਟਰੀ ਨੂੰ ਫੋਨ ਕਰਦਾ, ਉਹ ਬ੍ਰੇਨ ਹੈਮਰੇਜ ਹੋ ਗਈ, ਜਨਰਲ ਹਸਪਤਾਲ ਬੰਦਾ ਦਾਖਲ ਕਰਾ ਦੇਂ। क्या हर बंदा नदीम अफजल तक कपड़ सकता? क्या हर बंदा सुहेल वड़ाइच तक कपड़ सकता है? तो दूर दराज बंदा तो मरण का इंतजार घर बह के पे करता है। यकीन करो, इस तो बंदे सूबे मंगते नहीं। महरूमियां भाईजान, महरूमियां वो भावें सिंध होवे भावें पंजाब होवे, हुक्मरानां महरूमियां खत्म करनियां पैणगियां, वरना आवाम मुतालबे करती है और मुतालबे सुनने चाहिए और ये मुतालबियां तो नाराज नहीं होना चाहिए। नहीं, मुतालबियां दी अपनी जगह, लेकिन पीपल्स पार्टी अगर इस स्टांस ते आ जाए, इंतजामी बुनियादां ते वसीले दिओ, असी मान लिया कमीशन बनाया जाए कि लिसानी बुनियादां ते तकसीम करना है, इंतजामी बुनियादां ते तकसीम करना है। जे तुसी जनूबी पंजाब की गल कर दो तो पंजाब सिंध के भी पंज जिले आएंगे ਉਹਦੇ ਵਿੱਚ। ਅੱਛਾ, ਇਹਦੇ ਉੱਤੇ ਅਸੀਂ ਪੋਜੀਸ਼ਨ ਤੁਸੀਂ ਇਹ ਜਿਹੜੀ ਗੱਲ ਕੀਤੀ ਹੈ ਕਲਾਸ ਵਾਲੀ, ਰਿਸੋਰਸਿਸ ਦੀ, ਕਿ ਇਨਫਰਾਸਟ੍ਰਕਚਰ ਹੋਵੇ, ਹਰ ਪਾਸੇ ਪਹੁੰਚ ਜਾਵੇ ਵਸੀਲੇ ਔਰ ਇਸ ਉੱਥੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਣ, ਇਹ ਇੰਤਜ਼ਾਮੀ ਬੁਨਿਆਦਾਂ ਨੇ। ਔਰ ਇਹ ਬੇਸ਼ੱਕ ਜ਼ਿਲ੍ਹੀ ਗੌਰਮੈਂਟਾਂ ਬਣਾ ਲਓ, ਉਹਦੇ ਨਾਲ ਕੋਈ ਰੌਲਾ ਨਹੀਂ, ਪਰ ਜਿਸਲੇ ਪੋਲੀਟੀਕਲ ਪਾਰਟੀਜ਼ ਪੰਜਾਬ ਦੀ ਜਾਂ ਸੂਬਿਆਂ ਦੀ ਤਕਸੀਮ ਦੀ ਗੱਲ ਕਰਦੀ ਹੈ ਔਰ ਫਿਰ ਉਹ ਪਾਰਟੀ ਉਹਦੇ ਨਾਲ ਵੀ ਖੜੀ ਹੋ ਜਾਂਦੀ ਹੈ। ਇਹ ਸਵਾਲ ਤੁਹਾਨੂੰ ਕੀਤਾ ਗਿਆ ਸੀ ਕਿ ਪੀਪਲਸ ਪਾਰਟੀ ਹੁਣ ਪੰਜਾਬ ਦੇ ਅੰਦਰ ਸਾਊਥ ਹੈਗਾ, ਸਿੰਧ ਦਾ ਸਾਊਥ ਨਹੀਂ ਹੈਗਾ, KPK ਦਾ ਸਾਊਥ ਨਹੀਂ ਹੈਗਾ, ਇਹ ਸਾਊਥ ਪੰਜਾਬ ਬਣਾ ਲਓ। ਅੱਛਾ ਜੀ, ਗੱਲ ਇਹ ਵੇ ਮੈਂ ਜਵਾਬ ਦੇਣਾ, ਨਹੀਂ ਚੰਦ ਸਾਹਿਬ ਵੱਲੋਂ ਜਵਾਬ ਹੀ ਹੈ ਜੀ। ਜੀ ਚੰਦ ਸਾਹਿਬ, ਅਫਜ਼ਲ ਸਾਹਰ ਇਹ ਬੜੇ ਮਸ਼ਹੂਰ ਸ਼ਾਇਰ ਨੇ। ਉਹ ਜਿਹੜਾ ਗਾਣਾ ਨਹੀਂ ਸ਼ੱਕਰ ਵੰਡਾ ਰੇ, ਇਹ ਇਹਨਾਂ ਦੀ ਵੀ ਸ਼ੱਕਰ ਵੰਡੀ ਜਾਂਦੀ ਹੈ। ਵੇਖੋ ਗੱਲ ਤੁਹਾਡੀ ਜਿਹੜੀ ਹੈ ਨਾ, ईमानदारी की गल है, मेरी सोच शायद गलत होएगी, लेकिन पीपल्स पार्टी को तुहान जड़ा ना, अच्छा मैंने दसो आदम जी एक नवा बयानिया है कि जी पीपल पार्टी पंजाब की तकसीम क्यों चाहती है। जेडे साउथ च यूसुफ रजा गिलानी वो सिंधी है या पंजाबी है, शाह महमूद कुरैशी सिंधी है या पंजाबी है, ਤੁਹਾਡੇ ਪੰਜਾਬੀ ਸਿਆਸਤਦਾਨ ਕਿਉਂ ਤਕਸੀਮ ਦਾ ਨਾਂ ਲੈਂਦੇ ਨੇ? ਤੁਹਾਡੀ ਪੰਜਾਬ ਅਸੈਂਬਲੀ ਕਰਾਰਦਾਦ ਕਿਉਂ ਪਾਸ ਕੀਤੀ ਹੈ? ਸਿੰਧ ਅਸੈਂਬਲੀ ਤੇ ਪੰਜਾਬ ਦੇ ਸੂਬੇ ਦੀ ਕਰਾਰਦਾਦ ਨਹੀਂ ਪਾਸ ਕੀਤੀ, ਬਲੋਚਿਸਤਾਨ ਅਸੈਂਬਲੀ ਤੇ ਨਹੀਂ ਕੀਤੀ। ਨਹੀਂ, ਗੱਲ ਪਾਰਟੀ ਦੀ ਹੈ, ਗੱਲ ਪੀਪਲਸ ਪਾਰਟੀ ਆਦੀ ਹੈ। ਗੰਗੂ ਤੇਲੀ ਦਾ ਵੀ ਧਿਆਨ ਰੱਖੋ, ਸਿਰਫ DMG ਦਾ ਜਾਂ ਸਰਮਾਇਆਦਾਰ ਖਾਜੇ ਸਾਹਿਬ ਦਾ ਨਾ ਧਿਆਨ ਰੱਖੋ, ਗੰਗੂ ਤੇਲੀ ਦਾ ਵੀ। ਇਕਬਾਲ ਕੈਸਰ ਸਾਹਿਬ, ਔਰ ਜਦੋਂ ਤੁਸੀਂ ਗੰਗੂ ਤੇਲੀ ਦਾ ਧਿਆਨ ਰੱਖੋਗੇ ਤੇ ਕੋਈ ਸੂਬੇ ਨਹੀਂ ਮੰਗੇਗਾ। ਚਲੋ ਜੀ, ਨਾ ਮੰਗਣ ਸੂਬੇ। ਇੱਕ ਛੋਟੀ ਮੇਰੀ ਆਵਾਜ਼ ਆ ਰਹੀ ਹੈ ਜੀ? ਤੇ ਭਾਈ ਮੈਂ ਆਖਿਆ ਅਗਰ ਸਿੰਧ ਦੇ ਵਸਾਇਲ ਗਲਤ ਨੋ। ਹੈਲੋ ਜੀ, ਮੇਰੀ ਆਵਾਜ਼ ਆ ਰਹੀ ਹੈ ਜਨਾਬ? ਲੋ ਜੀ, ਮੈਂ ਉੱਠ ਕੇ ਚੱਲਾਂ, ਤੁਸੀਂ ਫਿਰ ਆਪੇ ਚ ਨਿਬੜ ਲਓ। ਮੈਂ ਤੇ ਇਸ ਪੰਜਾਬ ਨਾਲ ਹੋਣਾ, ਲਾਹੌਰ ਵਾਲੇ ਨਾਲ। ਪ੍ਰੋਵਿੰਸ਼ੀਅਲ ਫਾਈਨਾਂਸ ਕਮਿਸ਼ਨ ਤੇ ਅਮਲ ਕਰਨ ਤੇ ਮੁਕੰਮਲ ਅੱਧਾ ਕੰਮ ਹੋ ਜਾਂਦਾ ਹੈ। ਚੰਦ ਸਾਹਿਬ, ਇਹਦੇ ਤੇ ਗੱਲ ਕਰਨੀ ਹੁਣ ਕਿਹੜੇ ਸੋਸ਼ਲਿਸਟ ਦੀ ਹਕੂਮਤ ਹੈ ਜਿਹੜੀ ਤੁਹਾਨੂੰ ਪੈਂਦੀ ਸਿੱਧੀ ਹੈ? ਕਮਾਲ ਗੱਲਾਂ ਕਰਦੇ ਹੋ। अच्छा जी, जी इकबाल कैसर साहब प्लीज सारे तशरीफ रखो, बिचो उठो ना, कोई
हाँ जी कबीर साहब आवाज़ आ रही जी हाँ ਤੁਸੀਂ ਜਨਾਬ ਸਵਾਲ ਕਿਹਨਾਂ ਨਾਲ ਹੈ ਤੁਸੀਂ ਜਨਾਬ ਯੂਨੀਅਨ ਕੌਂਸਲ ਦੀ ਸੱਤਾ ਤੀਕਰ ਸੂਬੇ ਬਣਾ ਦਿਓ ਉਹ ਬਾਅਦ ਦੀ ਗੱਲ ਹੈ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਬਹੁਤ ਲੰਬੀ ਚੌੜੀ ਗੱਲ ਨਹੀਂ ਮੈਂ ਮਲਕ ਸਾਹਿਬ ਦੇ ਰਾਹ 'ਚ ਬੈਠਾ ਲਲਿਆਣੀ ਤੇ ਮੈਂ ਉੱਥੇ ਅਰਜ਼ ਕਰ ਰਿਹਾ ਆਵਾਜ਼ ਇੱਥੇ ਨੇੜੇ ਪਹੁੰਚ ਗਈ ਅਰਜ਼ ਹੈਗੀ ਹਜ਼ੂਰ ਕਿ ਪੰਜਾਬੀ ਜ਼ਬਾਨ ਨੂੰ ਪੋਠੋਹਾਰੀ ਸਰਾਇਕੀ ਫਲਾਂ ਫਲਾਂ ਝੰਗਵੀ ਝੋਕਵੀ ਇਹਦੇ ਨਾਵਾਂ ਤੇ ਜਿਹੜਾ ਵੰਡਿਆ ਜਾ ਰਿਹਾ ਹੈ कि नून लीग और पीपल्स पार्टी दोनों ये उत्ते मुतफिक ने और ये करना चाहते हैं अगर करना चाहते हो तो यदि थोड़े वजाहत कर दो प्लीज़ ਇਕਬਾਲ ਸਾਹਿਬ ਤੁਹਾਡੀ ਬੜੀ ਵੱਡੀ ਗੱਲ ਹੈ ਮੈਂ ਇੱਕ ਤੇ ਕਿਉਂਕਿ ਤੁਹਾਡਾ ਔਰ ਜਿਹੜੇ ਕੋਈ ਦੋਸਤ ਇੱਥੇ ਖਾਮੋਸ਼ ਪਲੀਜ਼ ਗੱਲ ਸੁਣ ਕੇ ਮੈਂ ਦੇਖੋ ਮੈਂ ਜਿਹੜੇ ਕੋਈ ਇੱਥੇ ਇਲਮੀ ਤਹਿਕੀਕੀ ਲੋਕ ਨੇ ਜਿਨ੍ਹਾਂ ਨੇ ਇਹਦੇ 'ਤੇ ਕੰਮ ਕੀਤਾ ਹੈ ਮੇਰਾ ਤਾਂ ਇੱਕ ਲੇਮੈਨ ਦੀ ਤੌਰ 'ਤੇ ਇੱਕ ਪਸੰਦ ਨਾਪਸੰਦ ਦੀ ਬੁਨਿਆਦ 'ਤੇ ਕੋਈ ਮੁਕਾਲਮਾ ਤੁਹਾਡੇ ਨਾਲ ਹੋ ਸਕਦਾ ਹੈ ਤੁਸੀਂ ਸਾਹਿਬ ਇਲਮ ਲੋਕ ਹੋ ਤੁਸੀਂ ਇਹਦੇ 'ਤੇ ਆਪਣੀ ਤਹਿਕੀਕ ਕੀਤੀ ਹੈ ਰਿਸਰਚ ਕੀਤੀ ਹੈ ਅਫਜ਼ਾਲ ਸਾਹਿਬ ਜਿੱਥੋਂ ਖਲੋ ਕੇ ਗੱਲ ਕਰ ਸਕਦੇ ਨੇ ਮੈਂ ਨਹੀਂ ਕਰ ਸਕਦਾ ਮੇਰਾ ਤੁਹਾਡਾ ਸ਼ੁਬਾ ਮੁਖਤਲਫ ਹੈ ਮੈਂ ਤਾਂ ਇੱਕ ਅਵਾਮੀ ਨੁਮਾਇੰਦਾ ਹਾਂ मैं कम अज़ कम अवामी एहसासात और जज्बात की तर्जमानी बड़े भरपूर अंदाज कर सकना और वो करदिया मैं संगांगा नहीं वो जज्बात की तर्जमानी करन लग्या मैनू बिल्कुल किसी दी इख्तलाफ का भी डर नहीं और मैं किसी तो दब के भी वो गल नहीं करता मैं चाहे अपनी मैं तो मुराद मैं दी गल नहीं कि मैं अपनी ज़ात की गल कर रहा मैं ऑनेस्टली स्पीकिंग मैं इक्को गल कहना चाहना देखो मैनू सिर्फ एक लोकल इंपावरमेंट की जरूरत है अगर ये रियासत लोकल इंपावरमेंट ये कोई बिल्कुल नॉवल आइडिया नहीं है हिंदुस्तान च जिस वेले इन्होंने ये तकसीम की उत्थे चंडीगढ़ नूं वखरा किया उहदे चों उन्हां हरियाणा वखरा किया तो उन्होंने लिंग्विस्टिक बेसिस ते किया उनकी जिन्नी भी वंड नज़र आ रही है इंतजामी पर वो ओनरशिप लिंग्विस्टिक है उन्होंने उन्होंने डिवीजनस नूं कीता क्या उस तजर्बे तो तुसी कुछ सीखिया है कि क्या उन्हां दी हुकूमत बेहतर हुई क्या उन्हां दे लोकां दे जिहड़े इंपावरमेंट ऑफ पीपल दा कॉन्सैप्ट है क्या इस डेमोक्रेटिक प्रोजेक्ट नूं जिहड़ा जो भी जमहूरी प्रोजेक्ट दुनिया च कीते है उन्होंने अपने अपने मुश्किलात ने अपने अपने उहदे बॉटलनैक्स ने उनके अपने रोड बंप्स आते हैं उन्हें उन्होंने क्रॉस करना उन्होंने पैंदा है कई मुश्किलात हैं असल मुद्दा मेरा तुहाडा सारियां दा चाहे असी पंजाबी प्यारे बन के गल करिए या असी अवामी हकूक की गल करदे गल करके अगे चलीए रस्ते ਜਿਹੜੀਆਂ मुश्किलात ने असी अबूर करनियां ने ना तो सवाल है कि मेरी ओनरशिप किस चीज़ से आती है तो क्या ये मसले इंतज़ामी और एडमिनिस्ट्रेटिव इन्हां तो कोई जिहड़े एक्सपीरियंसिस ने असीं कुछ सीख सके हैं कि नहीं सीख सके हाँ मैं तुहाडी इस गल नाल बड़ा अच्छा मेरे भाई ने छोटे भाई ने चंद साहब नाल सवाल किया और उस सवाल दे विच बड़ी जान है कि अगर पीपल्स पार्टी जनूबी पंजाब सूबे का तकाजा करती है तो सिंध विच सूबा बनन ते मुखालफत करती है तो इहदे जवाब तो चंद साहब नूं देने पैणगे इहदे च कोई शक नहीं हाँ मैं चाहना सुहेल बड़ैच साहब इहदे ते एक मैं आखिरी जुमला कह के इजाजत गल खत्म करांगा लेकिन इहदे नाल पीपल्स पार्टी दी ये पोजीशन कि जिहड़े उत्थों दे मकामी लोग ने जिहड़े जिन्हां दा नां चंद साहब ने लिया मे बी यूसुफ रज़ा गिलानी साहब या कोई तो असीं पिछले कुछ अरसे तो एक बड़ी तहरीक देखी जो जनूबी पंजाब महाज बनिया तो सारियां जमातां दे लोग उस महाज चले गए इस चंद साहब की गल च डाढ़ा वजन है कि जो मैं वो पेपर पढ़े ने वो जी करारदाद पास हुई पंजाब असैम्बली चों वो जनूबी सूबा बनाने की करारदाद पास हुई है और उत्थों के जिन्ने मुंतखब नुमाइंदे ने सब ने की थी एक भी डिसेंटिंग वॉइस नहीं है उहदे ते और फिर जी तीसरी ये ते गल है तुसीं जिहड़ा हुण सवाल पूछे कि ये पोठोहारी या सराइकी तो वंड तो पंजाबी दी है सारे पंजाबी बोलते हैं तो वंड पंजाबी दी अगर ये कोई इंतजामी बेहतरी और इंपावरमेंट ऑफ पीपल का कोई मसला पैदा पूरा होता है
ਤੇ ਫਿਰ ਤੇ ਇਹਦੇ ਹੱਕ 'ਚ ਗੱਲ ਕੀਤੀ ਜਾ ਸਕਦੀ ਹੈ। ਲੇਕਿਨ ਅਗਰ ਇਹ ਇਸ ਬੁਨਿਆਦ ਤੋਂ ਹਟ ਕੇ ਸਿਰਫ ਇਹਦਾ ਨੁਕਸਾਨ ਇਹ ਆਵੇ ਕਿ ਪੰਜਾਬ ਨੂੰ ਵੰਡਿਆ ਜਾ ਰਿਹਾ ਹੈ ਔਰ ਉਹਦੀ ਤਕਸੀਮ ਜਿਹੜੀ ਉਹਦੇ ਨਾਲ ਅਵਾਮੀ ਸਤਹ 'ਤੇ ਕੋਈ ਫਾਇਦਾ ਨਹੀਂ ਹੋਣਾ, ਔਰ ਉਹ ਲੋਕ ਜਿਹੜੇ ਉੱਥੋਂ ਇਹ ਮਸਲਾ ਉਠਾਉਂਦੇ ਨੇ ਕਿ ਸਾਨੂੰ ਅਲੱਗਾ ਸੂਬੇ ਮਿਲਣੇ ਚਾਹੀਦੇ ਨੇ, ਉਹਨਾਂ ਦੇ ਨਾਲ ਵੀ ਤੁਹਾਨੂੰ ਮੁਕਾਲਮਾ ਕਰਨ ਦੀ ਜ਼ਰੂਰਤ ਹੈ। ਇਹਨੂੰ ਵਸੀਹ ਕਰਨ ਦੀ ਮੁਕਾਲਮੇ ਨੂੰ ਜ਼ਰੂਰਤ ਹੈ, ਬੈਠਣ ਦੀ ਲੋੜ ਹੈ ਕਿ ਆਪਸ 'ਚ ਗੱਲਬਾਤ ਹੋਵੇ ਔਰ ਫਿਰ ਹਤਮੀ ਨਤੀਜੇ 'ਤੇ ਪਹੁੰਚੀਏ। ਹੁਣ ਅੱਜ ਕੱਲ੍ਹ ਮੈਂ ਦੇਖਿਆ ਇਸ ਗੱਲ 'ਚ ਬੜਾ ਕੁਛ ਸਾਡੇ ਬੜੇ ਸੰਜੀਦਾ ਲੋਕ ਇਸ ਮਾਮਲੇ ਨੂੰ ਲੈ ਕੇ ਬਾਹਰ ਨਿਕਲੇ ਹੋਏ ਨੇ ਔਰ ਉਹਨਾਂ ਦਾ ਖਿਆਲ ਹੈ, ਮੈਂ ਐਡਵੋਕੇਟ ਹਾਂ ਲੋਕਲ ਗਵਰਨਮੈਂਟਸ ਦਾ, ਇੰਪਾਵਰਡ ਲੋਕਲ ਗਵਰਨਮੈਂਟਸ ਦਾ। ਮੇਰੀ ਵਕਾਲਤ ਇਸ ਗੱਲ 'ਤੇ, ਮੈਂ ਹਰ ਜਗ੍ਹਾ 'ਤੇ ਇਸ ਗੱਲ 'ਤੇ ਜ਼ੋਰ ਪਾ ਰਿਹਾ ਕਿ ਪ੍ਰੋਵਿੰਸ਼ੀਅਲ ਫਾਈਨਾਂਸ ਕਮਿਸ਼ਨ ਆਪਣੇ ਵਸਾਇਲ ਦੀ ਤਕਸੀਮ ਬਿਲਕੁਲ ਅਸੂਲ ਦੇ ਮੁਤਾਬਕ ਜਿਵੇਂ NFC ਨੇ ਕੀਤੀ, ਐਵੇਂ PFCs ਵੀ ਆਪਣੇ ਜ਼ਿਲ੍ਹਿਆਂ 'ਚ ਥੱਲੇ ਭੇਜ ਦੇਣ ਤੇ ਸ਼ਾਇਦ ਉਹ ਇੰਪਾਵਰਮੈਂਟ ਦਾ ਖੁਆਬ ਵੈਸੇ ਹੀ ਪੂਰਾ ਹੋ ਜਾਏ। ਇਸ ਤਰ੍ਹਾਂ ਦੀ ਬਹਿਸ ਹੈ, ਇਹਦੇ 'ਤੇ ਜੇ ਕਾਫੀ ਗੱਲਬਾਤ ਦੀ ਲੋੜ ਹੈ, ਇਹਦੇ 'ਤੇ ਤੁਹਾਨੂੰ ਸਭ ਦੀ ਰਾਏ ਸੁਣਨੀ ਚਾਹੀਦੀ, ਦੇਖਣੀ ਚਾਹੀਦੀ। ਮਲਕ ਸਾਹਿਬ ਬਹੁਤ ਸ਼ੁਕਰੀਆ। ਮੈਂ ਸੁਹੇਲ ਬੜਾਇਜ ਸਾਹਿਬ ਸਾਰੀ ਗੁਫ਼ਤਗੂ ਤੇ ਤੁਹਾਡਾ ਸਟਾਂਸ। ਇੱਕ ਮਿੰਟ ਅਫਜ਼ਲ ਸਾਹਿਬ ਜ਼ਰਾ ਮੈਨੂੰ ਗੱਲ ਕਰਨ ਦਿਓ, ਮੈਂ ਜ਼ਰਾ ਗੱਲ ਮੁਕਾਂਗਾ। ਜੀ ਭਾਈ ਜੀ ਤੁਹਾਨੂੰ ਦੇਣੇ ਆ ਮਾਈਕ੍ਰੋਫੋਨ ਦੇਣੇ ਆ, ਇੱਕ ਮਿੰਟ ਜ਼ਰਾ ਗੱਲ ਕਰ ਲੈਣ ਦਿਓ। ਉਹ ਸਿਆਸਤ ਹੀ ਹੈ ਸਾਰੀ, ਤੇ ਜਦੋਂ ਉਹਦਾ ਨਾਂ ਹੀ ਪੰਜਾਬ ਦਾ ਸਿਆਸੀ ਬਿਆਨੀਆ ਤੇ ਹੋਰ ਕਰਨਾ ਕੀ ਜੇ। ਮੈਂ ਤਾਂ ਪਹਿਲੇ ਆਖਿਆ ਸੀ ਕਿ ਸਿਆਪੇ ਨੂੰ ਪੈਣ ਲੱਗੇ ਜੀ। ਔਰ ਨਹੀਂ ਚਲੋ ਚੰਗਾ ਹੋ ਗਿਆ ਸਰ। ਐਨੀ ਅੱਛਾ ਜੀ ਬਿਲਕੁਲ ਜੀ ਭਾਈ ਜੀ ਥੈਂਕ ਯੂ। ਮੇਰਾ ਸਵਾਲ ਚੰਦ ਸਾਹਿਬ ਕੋਲ ਹੈ। ਮੈਂ ਗੁਜ਼ਸ਼ਤਾ 24 ਸਾਲ ਤੋਂ ਕਰਾਚੀ 'ਚ ਰਹਿਣਾ। ਜਿਹੜੀ ਬੁਨਿਆਦ ਤੇ ਇਹਨਾਂ ਨੇ ਪੰਜਾਬ ਦੇ ਉੱਤੇ ਕ੍ਰਿਟਿਸਿਜ਼ਮ ਕੀਤਾ ਕਿਸੇ ਇੱਕ ਪੈਰਾਮੀਟਰ ਨਾਲ, ਇਹ ਸਿੰਧ ਦੀ ਪ੍ਰਾਇਰਟੀ ਦਿਖਾ ਦੇਣ ਜਿੱਥੇ ਤੇ 15 ਸਾਲ ਦੇ PPA ਓਵਰ ਪੰਜਾਬ। ਦੇਖੋ ਅਗਰ ਸਿੰਧ 'ਚ ਪੀਪਲ ਪਾਰਟੀ ਕੰਮ ਨਹੀਂ ਕਰ ਰਹੀ ਤਾਂ ਲੋਕ ਉਹਨੂੰ ਵੋਟ ਕਿਉਂ ਦਿੰਦੇ ਨੇ? ਇੱਕ ਮੈਂ ਤੁਹਾਡੇ ਸਵਾਲ ਦਾ ਜਵਾਬ। ਦੂਜੀ ਗੱਲ ਇਹ ਕਿ ਵੋਟ ਦੇ ਲੋਕ ਦਿੰਦੇ ਪਏ ਨੇ ਔਰ 3 ਵਾਰੀ। ਬਾਕੀ ਅਗਰ ਕੋਈ ਕੰਮ ਨਹੀਂ ਕਰੇਗਾ ਤਾਂ ਮੈਂ ਉਸ ਗੱਲ ਦੀ ਵਜ਼ਾਹਤ। ਬਾਕੀ ਅਗਰ ਨਹੀਂ ਮੇਰੀ ਗੱਲ ਸੂਬੇ ਦੀ ਜਿਹੜੀ ਗੱਲ ਮਲਕ ਸਾਹਿਬ ਕੀਤੀ ਹੈ, ਗੱਲ ਤਾਂ ਹੋਈ ਹੈ ਸੂਬੇ ਦੀ ਤਕਸੀਮ ਦੀ। ਪੀਪਲਸ ਪਾਰਟੀ ਨਹੀਂ, ਇਹ ਪੰਜਾਬੀਆਂ ਦਾ ਆਪਣਾ ਮੁਤਾਲਬਾ ਹੈ ਸੂਬਿਆਂ ਦਾ। ਅਸਲ ਮਸਲਾ ਹੈ ਪੀਪਲਸ ਪਾਰਟੀ ਦਾ ਮੁਤਾਲਬਾ ਨਹੀਂ, ਇਹ ਪੰਜਾਬੀਆਂ ਦਾ ਆਪਣਾ ਮੁਤਾਲਬਾ ਹੈ, ਇਹ ਪੀਪਲ ਪਾਰਟੀ ਦਾ ਮੁਤਾਲਬਾ। ਚੰਦ ਸਾਹਿਬ ਅਨਵਰ ਚਾਂਡੀਓ ਸਾਹਿਬ ਸਾਡੇ ਸਿੰਧੀ ਦੋਸਤ ਨੇ। ਇੱਕ ਮਿੰਟ ਜੀ ਆਰਾਮ ਨਾਲ ਜ਼ਰਾ ਗੱਲ ਸੁਣੋ ਬਈ। ਚਾਂਡੀਓ ਸਾਹਿਬ ਸਾਡੇ ਮਹਿਮਾਨ ਨੇ ਸਿੰਧ ਤੋਂ, ਜ਼ਰਾ ਉਹਨਾਂ ਦਾ ਅਸੀਂ ਸਵਾਲ ਲੈਣਾ ਚਾਹੁੰਦੇ। ਆਖਰੀ ਸਵਾਲ ਹੈ, ਆਖਰੀ ਤਾਂ ਬਣਾ ਲਓ। ਚਲੋ ਜੀ ਚਾਂਡੀਓ ਸਾਹਿਬ ਮਾਈਕ੍ਰੋਫੋਨ ਦਿਓ ਜੀ ਚਾਂਡੀਓ ਸਾਹਿਬ ਨੂੰ। ਔਰ ਹਾਂ ਇਹ ਆਖਰੀ ਸਵਾਲ ਦਿਓ ਬਈ। ਖਾਮੋਸ਼ੀ ਪਲੀਜ਼। ਅੱਛਾ ਇਹ ਇੱਕ ਗੱਲ ਦੀ ਮੈਨੂੰ ਇਜਾਜ਼ਤ ਦਿੰਦੇ ਜੇ ਇਕਬਾਲ ਸਾਹਿਬ, ਤੁਹਾਡੇ ਸਵਾਲ ਤੋਂ ਪਹਿਲੇ ਇੱਕ ਗੱਲ ਦੀ ਇਜਾਜ਼ਤ ਦਿੰਦੇ ਜੇ। ਮੈਂ ਥੋੜਾ ਜਿਹਾ ਹੈਰਾਨ ਵੀ ਹੋ ਰਿਹਾ। ਉਹ ਭਾਈ ਇਹਦੇ ਪਿੱਛੇ ਚੰਦ ਮਹੀਨੇ ਪਹਿਲੇ ਸੂਬਿਆਂ ਦੀ ਬੁਨਿਆਦ ਤੇ ਨਹਿਰਾਂ ਦੀ ਤਕਸੀਮ ਦਾ ਝਗੜਾ ਸੀ, ਉਹ ਤੇ ਹੋਇਆ ਨਹੀਂ। ਕਿੱਥੋਂ ਦੀ ਗੱਲ ਤੇ ਕਿੱਥੇ ਕਰਦੇ ਜੇ ਪਏ। ਬੜਾ ਲੰਮਾ ਪੈਂਡਾ ਹੈ ਤੇ ਵੱਡੀ ਗੱਲ ਹੈ। ਚਾਂਡੀਓ ਸਾਹਿਬ ਸਰ ਤੇ ਇਹ ਜਿਹੜੇ ਮੀਆਂ ਅਮਰ ਸਾਹਿਬ ਟੁਰੇ ਨੇ ਪੀਪਲ ਪਾਰਟੀ ਟੁਰੇ ਹੋਏ ਆਵਾਜ਼ ਆ ਰਹੀ ਇੱਥੇ ਗਵਾਹ ਨੇ ਜਾ ਕੇ ਪਲੀਜ਼ ਵੰਡ ਕੇ ਖਾਮੋਸ਼ੀ। ਆਖਰੀ ਸਵਾਲ है, उसके बाद मेरे ख्याल में मेरी आवाज आ रही है। अनवर जी ਤੁਹਾਨੂੰ ਬਿਲਕੁਲ ਮਾਈਕ੍ਰੋਫੋਨ ਦੇਣੇ ਆ ਜੀ। ਬੀਬੀਆਂ ਨੂੰ ਮਾਈਕ ਦਿਓ ਜੀ। ਇਹ ਪਹਿਲੇ ਜੀ ਬੀਬੀਆਂ ਘਰੋਂ ਬੋਲ ਕੇ ਆਉਂਦੀਆਂ ਨੇ। ਜੀ ਪਲੀਜ਼ ਜੀ। ਅੱਛਾ अनवर चांडियो नाम है मेरा। प्लीज सुन लो, सुनते लो गल। मेरा नाम अनवर चांडियो है। मैं बेसिकली लाड़काने दा ते गुज़श्ता 15 साल च मैं लाहौर रहना वा। मेरी जी चंद साहब ने गल की थी कि पीपल्स पार्टी का मुतालबा नहीं है ते आवाम। मैं एक सिंध दे आवाम का मुतालबा नहीं, ये सिंध दी पीपल्स पार्टी का मुतालबा है। पंजाब दी वंड सिंध दे आवाम का मुतालबा नहीं है। अगर
पंजाब दा अगर सिंध दा कोई इंटैलेक्चुअल भी ये गल करदा है तो पीपल्स पार्टी दा इंटैलेक्चुअल है, वो सिंध दी आवाम दा इंटैलेक्चुअल नुमाइंदा नहीं है। पंजाब दी वंड दे एक छोटी सी गल मैं करना वा, दो लेफ्ट और राइट पर पंजाब दे बहुत बड़े नाम बैठे ने। पंजाब एक हिस्ट्री है, साड़ी 5000 साल की हिस्ट्री है, असी और 5000 साल जीना है, रहना है। ये साड़ी धरती है, साड़ी बोली है, साड़ी माँ है। ये मुगलों की हुकूमत नहीं है कि तुसी करो और पंजाब पर कब्जा करो, फिरा पर कब्जा करो, अपनी सल्तनत में शामिल करते जाओ और तकसीम करते जाओ और लोगों को हिस्सा दो। और ये अंग्रेज़ों की हुकूमत नहीं है कि तुसी बॉम्बे का हिस्सा कर दो, पंजाब को फिला का हिस्सा कर दो, उसका हिस्सा कर दो। पाकिस्तान फेडरेशन है, आसान मतलब आवाम को पता है कि हम सारी जितनी भी इकाइयाँ हैं वो इस सल्तनत में, इस मुल्क में, इस फेडरेशन में अपनी मर्जी से शामिल हुई हैं। हम अपनी मर्जी से शामिल हुए हैं और हम तकसीम होना नहीं चाहते। आप सब ने ये बात की कि मसाइल जो हैं वो इक़्तिदार में हिस्से का है, मसाइल जो हैं वो सियासी नुमाइंदगी ना मिलने का है। तुसी सियासी नुमाइंदगी ठीक करो, लोगों को अपना इक़्तिदार दो, तुसी सानू वंडदे क्यों? बहुत शुक्रिया जी चांडी। ਬੀਬੀਆਂ ਸਾਡੀਆਂ ਬੈਠੀਆਂ ਨੇ, ਇਹਨਾਂ ਦੇ ਵੱਲੋਂ ਵੀ ਅਸੀਂ ਇੱਕ ਸਵਾਲ ਨਹੀਂ ਇਹਨਾਂ ਨੇ ਅੱਲਾ ਦੀ ਰਾਹ ਤੇ ਗੱਲ ਕੀਤੀ। ਨਹੀਂ ਜੀ ਜੀ ਇੱਕ ਮਿੰਟ ਦਿਓ ਇਹਨਾਂ ਨੂੰ ਮਾਈਕ੍ਰੋਫੋਨ। ਮੈਂ ਇਧਰ ਬੋਲੋ ਜੀ ਸਰ। ਅੱਲਾ ਦੀ ਰਾਹ ਤੇ ਸਰ 78 ਸਾਲਾਂ ਤੋਂ ਜਿਹੜੇ ਕਰ ਲਓ 78 ਸਾਲਾਂ ਤੋਂ ਮੇਨ ਸਟ੍ਰੀਮ ਮੀਡੀਆ ਔਰ ਸਾਡੀ ਐਲੀਟ ਕਲਾਸ ਅਸੈਂਬਲੀਆਂ 'ਚ ਬੈਠੀ ਹੋਈ ਹੈ ਦੂਸਰੀ, ਹਮੇਸ਼ਾ ਪੰਜਾਬ ਦੇ ਜਿਹੜੇ ਹੀਰੋਜ਼ ਨੇ ਉਹਨਾਂ ਨੂੰ ਵਿਲਨ ਬਣਾ ਕੇ ਪੇਸ਼ ਕਰਦੇ ਨੇ ਆਵਾਮ ਦੇ ਸਾਹਮਣੇ। ਉਹਨਾਂ ਨੂੰ ਦੱਸਦੇ ਨੇ ਜੀ ਇਹ ਤੁਹਾਡੇ ਜਿਹੜੇ ਹੀਰੋਜ਼ ਨੇ ਇਹ ਤੇ ਵਿਲਨ ਹੈਗੇ ਨੇ। ਤੁਹਾਡੇ ਹੀਰੋ ਜਿਹੜੇ ਨੇ ਮਸਾ ਜਿਵੇਂ ਮਹਾਰਾਜਾ ਰਣਜੀਤ ਸਿੰਘ ਹੈ, ਪੰਜਾਬ ਦਾ ਇੱਕ ਬਹੁਤ ਵੱਡਾ ਨਾਮ ਵੇ। ਪੰਜਾਬ 'ਚ ਉਹਨਾਂ ਨੇ ਹਕੂਮਤ ਕਿੱਥੋਂ ਤੱਕ ਜਾ ਕੇ ਕੀਤੀ ਹੈ, ਬਜਾਏ ਕਿ ਉਹਦੇ ਲਈ ਕੋਈ ਪੋਜ਼ਿਟਿਵ ਆਪਣਾ ਪੁਆਇੰਟ ਆਫ ਵਿਊ ਦੱਸਣ, ਹਮੇਸ਼ਾ ਨੈਗੇਟਿਵਿਟੀ ਫੈਲਾਉਂਦੇ ਨੇ। ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਸਾਡਾ ਹੀਰੋ ਹੈ ਕਿ ਵਿਲਨ। ਉਹ ਜਿਹੜੇ ਵਿਲਨ ਨੇ ਜਿਨ੍ਹਾਂ ਨੇ ਹਮੇਸ਼ਾ ਸਾਡੇ ਪੰਜਾਬ ਤੇ ਹਮਲੇ ਕਰਕੇ ਸਾਡਾ ਕਤਲੇਆਮ ਕੀਤਾ, ਸਾਡੇ ਇੱਥੇ ਲੁੱਟਮਾਰ ਕੀਤੀ, ਸਾਡਾ ਇੱਥੇ ਔਰਤਾਂ ਨੂੰ ਚੁੱਕ ਕੇ ਲੈ ਗਏ, ਉਹਨਾਂ ਦੇ ਬਾਰੇ ਕਦੇ ਗੱਲ ਨਹੀਂ ਕੀਤੀ। ਬਹੁਤ ਸ਼ੁਕਰੀਆ ਜੀ। ਥੈਂਕ ਯੂ। ਅੱਛਾ ਜੀ, ਇਹ ਬਿਲਕੁਲ ਮੈਂ ਇਹਦਾ ਇਖਤਤਾਮ ਕਰਨ ਲੱਗਾ। ਮੈਂ ਜਿਹੜੇ ਸਟੇਜ ਤੇ ਦੋਸਤ ਬੈਠੇ ਨੇ ਉਹਨਾਂ ਦਾ ਸ਼ੁਕਰੀਆ ਅਦਾ ਕਰਾਂਗਾ ਤੇ ਸੁਹੇਲ ਵੜੈਚ ਸਾਹਿਬ ਕੋਲੋਂ ਮੈਂ ਚਾਹਾਂਗਾ ਕਿ ਉਹ ਆਖਰ ਤੇ ਥੋੜਾ ਜਿਹਾ ਆਪਣੇ ਜਿਹੜੇ ਉਹਨਾਂ ਦੇ ਤਾਸੁਰਾਤ ਨੇ, ਅੱਜ ਉਹ ਬੜੀ ਦੇਰ ਇੱਥੇ ਉਹਨਾਂ ਬੈਠੇ ਨੇ, ਪੰਜਾਬ ਉਹਨਾਂ ਦੀ ਬੜੀ ਗਹਿਰੀ ਨਜ਼ਰ ਹੈ ਮਾਮਲਾਤ ਤੇ ਪੰਜਾਬ ਦੇ ਜ਼ਰਾ ਖਾਮੋਸ਼ੀ। ਹਾਂ ਜੀ, ਸਭ ਤੋਂ ਪਹਿਲੇ ਤਾਂ ਮੈਂ ਬਹੁਤ ਖੁਸ਼ ਹਾਂ ਕਿ ਪੰਜਾਬ 'ਚ ਇੱਕ ਨਵੀਂ ਬੇਦਾਰੀ ਔਰ ਅਵੇਕਨਿੰਗ ਔਰ ਸ਼ਊਰ ਪੈਦਾ ਹੋ ਰਿਹਾ ਹੈ। ਬਹੁਤ ਔਰ ਦੂਸਰੀ ਗੱਲ ਇਹ ਵੇ ਕਿ ਅਗਰ ਅਸੀਂ ਕੋਈ ਮੰਨਫੀ ਜਜ਼ਬਾ ਰੱਖਣ ਦੀ ਬਜਾਏ ਆਪਣੇ ਅੰਦਰ ਮੁਸਬਤ ਜਜ਼ਬਾ ਰੱਖੀਏ, ਅਸੀਂ ਨਾ ਮੁਲਕ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਹਾਂ, ਨਾ ਸੂਬੇ ਨੂੰ ਨੁਕਸਾਨ ਪਹੁੰਚਾਉਣੇ ਆ, ਲੇਕਿਨ ਅਸੀਂ ਆਪਣੀ ਸ਼ਨਾਖਤ ਦੇ ਨਾਲ, ਅਸੀਂ ਆਪਣੀ ਕੰਟਰੀਬਿਊਸ਼ਨ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਰੈਕਗਨਾਈਜ਼ ਕੀਤਾ ਜਾਏ। ਸਾਡੀ ਸ਼ਨਾਖਤ ਜਿਹੜੀ ਹੈ ਉਹਨੂੰ ਮੰਨਫੀ ਨਾ ਪੇਸ਼ ਕੀਤਾ ਜਾਏ। ਪੰਜਾਬੀ ਬੁਜ਼ਦਿਲ ਨੇ, ਸਾਨੂੰ ਇਹ ਨਾ ਕਿਹਾ ਜਾਏ ਕਿ ਪੰਜਾਬ ਦਾ ਪਾਕਿਸਤਾਨ ਬਣਾਉਣੇ 'ਚ ਕੋਈ ਰੋਲ ਨਹੀਂ ਸੀ, ਪੰਜਾਬ ਨੇ ਇਹ ਰੋਲ ਬਣਾਇਆ, ਪੰਜਾਬ ਨੇ ਹੀ ਪਾਕਿਸਤਾਨ ਨੂੰ ਬਣਾਇਆ। ਪਾਕਿਸਤਾਨ ਦੇ ਬਾਰੇ 'ਚ, ਪੰਜਾਬ ਦੇ ਬਾਰੇ 'ਚ ਜਿਹੜਾ ਮੰਨਫੀ ਪ੍ਰੋਪੇਗੈਂਡਾ ਹੈ ਇਹਨੂੰ ਖ਼ਤਮ ਕੀਤਾ ਜਾਏ। ਅਗਰ ਦੁਨੀਆ ਦੇ ਵਿੱਚ ਜਿਹੜੇ ਵੀ ਲੋਕ ਅਕਲਮੰਦ, ਤਾਕਤਵਰ ਔਰ ਤੇਜ਼ ਹੁੰਦੇ ਨੇ ਉਹ ਹੀ ਮੁਆਸ਼ਰੇ 'ਚ ਹਕੂਮਤ ਕਰਦੇ ਨੇ। ਜਿਸ ਦਿਨ ਬਾਕੀ ਸੂਬੇ ਇਸ ਮੈਰਿਟ 'ਤੇ ਆ ਜਾਣਗੇ ਉਹ ਵੀ ਸਾਡੇ ਨਾਲ ਆ ਕੇ ਸਾਡੀਆਂ ਬਰਥਾਂ 'ਤੇ ਖਲੋ ਜਾਣ। ਜਿੰਨੀ ਦੇਰ ਪਲੀਜ਼ ਚੁੱਪ ਕਰੋ, ਜਿੰਨੀ ਦੇਰ ਤੱਕ ਪੰਜਾਬੀ ਸਭ ਤੋਂ ਜ਼ਹੀਨ ਨੇ, ਸਭ ਤੋਂ ਤਾਕਤਵਰ ਨੇ, ਸਭ ਤੋਂ ਅੱਗੇ ਨੇ, ਉਨੀ ਦੇਰ ਤੱਕ ਜ਼ਾਹਿਰ ਹੈ ਪੰਜਾਬ ਨੇ ਹੀ ਪਾਕਿਸਤਾਨ ਨੂੰ ਇਕੱਠੇ ਰੱਖਣਾ ਹੈ ਔਰ ਪੰਜਾਬ ਨੇ ਹੀ ਪਾਕਿਸਤਾਨ ਨੂੰ ਚਲਾਉਣਾ। ਥੈਂਕ ਯੂ ਵੈਰੀ ਮਚ। ਚੰਦ ਸਾਹਿਬ, ਮੈਂ ਚਾਹਾਂਗਾ ਕਿ ਆਖਰ ਤੇ ਜ਼ਰਾ ਸਪੀਕਰ ਸਾਹਿਬ ਔਰ ਚੰਦ ਸਾਹਿਬ ਤੁਸੀਂ ਵੀ ਜ਼ਰਾ ਕੁਝ ਥੋੜਾ 2-4 ਲਫ਼ਜ਼ਾਂ ਦੇ ਵਿੱਚ। ਬਸ ਜੀ, ਮੇਰੀ ਦੋ ਲਫ਼ਜ਼ ਸੱਚੀ ਗੱਲ ਹੈ ਕਿ ਪਲੀਜ਼ ਜੀ ਜੀ ਹੋ ਗਿਆ ਹੁਣ। ਮੇਰਾ ਪਿਓ ਵੀ ਪੰਜਾਬੀ ਸੀ ਤੇ ਮੇਰਾ ਦਾਦਾ ਵੀ ਪੰਜਾਬੀ ਹੈ। ਮੇਰਾ ਪੜਦਾਦਾ ਵੀ ਪੰਜਾਬੀ ਹੈ। ਜੀ ਜੀ ਜੀ। ਤੇ ਮੇਰਾ ਲੱਕੜ ਦਾਦਾ ਵੀ ਪੰਜਾਬੀ ਹੈ। ਜੀ ਜੀ। ਔਰ ਪੰਜਾਬ, ਮੇਰੀ ਗੱਲ ਸੁਣੋ, ਮੈਂ ਮੁਖਤਾਰਿਆ ਮੈਂ ਫਿਰ ਗੱਲ ਆ ਗਈ, ਮੈਂ ਬਣ ਜਾਣੀ ਦੀ ਉਹ ਪੰਜਾਬ ਮੇਰਾ ਲਾਹੌਰ ਨਹੀਂ।
ਜੀ ਮਲਕ ਮੁਹੰਮਦ ਅਹਿਮਦ ਖਾਨ ਸਾਹਿਬ। ਮਲਕ ਸਾਹਿਬ ਨਹੀਂ ਜੀ, ਮੈਨੂੰ ਤਾਂ ਤੁਹਾਡੇ ਕੋਲ ਆ ਕੇ ਬਹੁਤ ਹੀ ਅੱਛਾ ਲੱਗਦਾ ਹੈ। ਮੈਂ ਤੇ ਮੀਆਂ ਇਸ ਵੇਲੇ ਸਾਰੇ ਪੰਜਾਬ ਦੇ ਸੂਬੇ ਦਾ ਸਪੀਕਰ ਹਾਂ ਤੇ ਮੇਰੀ ਤਾਂ ਖੁਆਇਸ਼ ਹੈ ਕਿ ਇੰਝ ਹੀ ਰਵੇ। ਮੈਂ ਤਾਂ ਕੋਈ ਲੰਮੇ ਰੋਲੇ 'ਚ ਨਹੀਂ। ਬਹੁਤ ਤੇ ਅੱਛਾ। ਮੈਂ ਦੂਸਰੀ ਗੱਲ ਇਹ ਵੀ ਕਹਿਣ ਲੱਗਾ ਕਿ ਮੇਰੀ ਸੋਚ ਕੋਈ ਹੋ ਸਕਦੀ ਹੈ, ਤੁਹਾਡੀ ਸੋਚ ਕੋਈ ਹੋ ਸਕਦੀ ਹੈ, ਤੇ ਵੱਡੇ ਮੁਆਸ਼ਰੇ ਤੇ ਵੱਡੇ ਲੋਕ ਉਹ ਨੇ ਜਿਹੜੇ ਇੱਕ ਦੂਜੇ ਦੀ ਸੋਚ ਨੂੰ ਸੁਣਦੇ ਨੇ, ਉਸ ਇਖਤਲਾਫੇ ਰਾਏ ਨੂੰ ਬਰਦਾਸ਼ਤ ਕਰਦੇ। ਬਹੁਤ ਅੱਛਾ। ਲਓ ਜੀ ਗਰੁੱਪ ਫੋਟੋ, ਗਰੁੱਪ ਫੋਟੋ। ਇੱਕ ਮਿੰਟ ਅਫਜ਼ਲ ਸਾਹਿਬ ਬੈਠੋ ਜੀ ਸਾਰੇ, ਇੱਕ ਮਿੰਟ ਜੀ। ਅਫਜ਼ਲ ਸਾਹਿਬ ਇੱਕ ਮਿੰਟ ਜ਼ਰਾ ਤੁਸੀਂ ਆਪਣੀ ਵਾਰੀ ਤੇ ਬੋਲਿਓ। ਤੁਸੀਂ ਨਹੀਂ ਮੈਂ ਹੋਰ ਰੌਲੇ ਨੇ ਨਾ। ਅੱਛਾ ਜੀ, ਤੁਹਾਡੇ ਸਾਰੇ ਦੋਸਤਾਂ ਦਾ, ਮੀਡੀਆ ਦੇ ਦੋਸਤਾਂ ਦਾ ਪੱਗ ਫੱਬਦੀ ਵੇਖੀਏ ਮੈਂ, ਜਿੰਨਾ ਸਿਰਾਂ ਤੇ ਫੱਬਦੀ ਹੈ ਮੇਰਾ ਸਿਰ ਸ਼ਾਇਦ ਇਸ ਕਾਬਲ ਨਹੀਂ। ਮਲਕ ਸਾਹਿਬ ਤੁਹਾਡਾ, ਚੰਦ ਸਾਹਿਬ ਤੁਹਾਡਾ, ਵੜੈਚ ਸਾਹਿਬ ਤੁਹਾਡਾ, ਤੁਹਾਡੇ ਦੋਸਤਾਂ ਸਾਰਿਆਂ ਦਾ, ਮੀਡੀਆ ਦਾ, ਨਾਸਰ ਢਿੱਲੋਂ ਸਾਹਿਬ, ਆਪਣਾ ਅਹਿਮਦ ਰਜ਼ਾ ਬੱਟੂ ਸਾਹਿਬ, ਤੁਹਾਡੇ ਸਾਰਿਆਂ ਦਾ ਬਹੁਤ ਸ਼ੁਕਰੀਆ। ਜਿਉਂਦੇ ਰਹੋ। ਆਪਣੇ ਮਹਿਮਾਨਾਂ ਦਾ ਉੱਠ ਕੇ ਤਾੜੀਆਂ ਨਾਲ ਜ਼ਰਾ ਇਹਨਾਂ ਨੂੰ ਵਿਦਾ ਕਰੋ। ਨਹੀਂ, ਸਭ ਦੇ ਲਈ ਗਿਫਟ ਹੈ ਨੇ ਇੱਕ ਤਸਵੀਰ। ਅੱਛਾ, ਸਟੇਜ ਤੇ ਨਹੀਂ ਦੋਸਤੋ ਆਣਾ ਪਲੀਜ਼, ਕੋਈ ਸਟੇਜ ਤੇ ਨਾ ਆਵੇ। ਹਾਂ, ਕੋਈ ਸਾਹਿਬ ਸਟੇਜ ਤੇ ਨਾ ਆਵੇ। ਇਸ ਤੋਂ ਬਾਅਦ ਸਾਡਾ ਮੁਸ਼ਾਇਰਾ ਹੈ, ਬੜਾ ਮਜ਼ੇਦਾਰ ਕੰਮ ਹੈ ਨੌਜਵਾਨਾਂ ਦਾ। ਅੱਛਾ ਵੀ ਜ਼ਰਾ ਖਵਾਤੀਨ ਦਾ ਖਿਆਲ ਰੱਖਦੇ ਹਾਂ, ਬੱਚਿਆਂ ਦਾ ਵੀ, ਤੇ ਬੜੇ ਸਕੂਨ ਨਾਲ ਤੁਸੀਂ ਅਗਰ ਹਾਲ ਤੋਂ ਬਾਹਰ ਜਾਣਾ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਬਦਮਜ਼ਗੀ ਨਾ ਹੋਵੇ ਪਲੀਜ਼, ਔਰ ਖਾਮੋਸ਼ੀ ਵੀ ਚਾਹੀਦੀ ਹੈ। ਹਾਂ ਠੀਕ ਹੋ ਗਿਆ ਗੱਲ ਤਾਂ ਹੋਈ ਨਾ। ਅੱਛਾ, ਸਭ ਦੋਸਤ ਇੱਥੇ ਹਾਲ 'ਚ ਹੀ ਰਹਿਣ, ਬੈਠੋ। ਅਗਲਾ ਸੈਸ਼ਨ ਜਿਹੜਾ ਹੈ ਮੁਸ਼ਾਇਰੇ ਦਾ ਉਹ ਹੋ ਰਿਹਾ ਹੈ, ਤੇ ਤੁਸੀਂ ਪਲੀਜ਼ ਸਾਰੇ ਆਪਣੀ ਨਸ਼ਿਸਤਾਂ 'ਤੇ ਬਹਿ ਜਾਓ ਸਕੂਨ ਨਾਲ। ਲੋਕ ਕਹੀਏ ਤੇ ਕੜਮਾਸਤੇ ਨਾ ਪਵੇ। ਉਹ ਮੈਂ ਇੱਥੇ ਆ ਨਾ ਫਸਿਆ, ਮੈਂ ਤੇ ਮਾਈਕ ਤੇ ਆ ਸਾਰਾ ਦਿਨ। ਮੇਰੀ ਗੱਲ ਹੋਈ
ਅੱਛਾ ਦੱਸ ਦਈਏ ਕਿ ਹੁਣ ਇੱਥੇ ਅਜੋਕੇ ਪੰਜਾਬੀ ਸ਼ਾਇਰ, ਅੱਜ ਦੇ ਨਵੇਂ ਨਰੋਲ ਅਜੋਕੇ ਪੰਜਾਬੀ ਸ਼ਾਇਰਾਂ ਦਾ ਇਹ ਮੁਸ਼ਾਇਰਾ ਹੈ ਤੇ ਇਸ ਨੂੰ ਕੰਡਕਟ ਸ਼ਹਿਜ਼ਾਦ ਜੋਈਆ ਹੋਰੀ ਕਰਨਗੇ ਔਰ ਉਸ ਤੋਂ ਬਾਅਦ ਮਿਊਜ਼ਿਕ ਦਾ ਪ੍ਰੋਗਰਾਮ ਹੈ ਔਰ ਫਿਰ ਉਹ ਆਖਰੀ ਸੈਸ਼ਨ ਹੋਏਗਾ ਸਾਡਾ ਗਾਣੇ ਦਾ, ਜਿਹੜਾ ਬਾਹਰ ਪੰਡਾਲ 'ਚ ਹੋਏਗਾ ਔਰ ਉੱਥੇ ਅੱਛਾ ਅੱਛਾ ਉਹ ਮੁਸ਼ਾਇਰੇ ਤੋਂ ਬਾਅਦ ਅੱਛਾ ਠੀਕ ਹੋ ਗਿਆ ਠੀਕ ਹੈ ਓਕੇ ਹਾਂ ਇੱਥੇ ਲਿਖ ਦਿਓ ਇੱਥੇ ਲਿਖ ਦਿਓ ਹਾਂ ਮੈਂ ਦੇ ਲਓ ਇਹ ਪੇ ਠੀਕ ਹੋ ਗਿਆ ਆ ਇੰਟਰੈਕਟਿਵ ਲੋਕ ਬੋਲੇ हाँ ओके ਸਟਾਰ ਉਹ ਕਾੜੇ ਵਾਲਾ ਮੁੰਡਾ ਜਿਹੜਾ ਪੰਜਾਬੀ ਵਾਲਾ ਮੁਸਕਾਨ ਸ਼ਾਹੀ ਦਾ ਅਖਾੜਾ ਚਿਮਟੇ ਵਾਲੀ ਇੱਥੇ ਮੁਸ਼ਾਇਰੇ ਤੋਂ ਬਾਅਦ ਅੱਛਾ ਵੀ ਸਾਰੇ ਜ਼ਰਾ ਆਪਣੀਆਂ ਨਿਸ਼ਚਿਤਾਂ ਤੇ ਬਹਿ ਜਾਓ ਸਕੂਨ ਨਾਲ। ਬਹੁਤ ਜਿਹੜਾ ਮੁਸ਼ਕਿਲ ਹੈ ਤੁਹਾਡੇ ਵਾਸਤੇ, ਮੈਨੂੰ ਪਤਾ ਹੈ, ਸਕੂਨ ਨਾਲ ਬਹਿਣਾ। ਨਾ ਅਸੀਂ ਘਰ ਬਹਿੰਦੇ ਆ ਨਾ ਬਾਹਰ, ਬਲਕਿ ਕਿਸੇ ਨੂੰ ਵੀ ਨਹੀਂ ਬਹਿਣ ਦਿੰਦੇ। ਤੇ ਹੁਣ ਅੱਜ ਕੋਸ਼ਿਸ਼ ਕਰਕੇ ਬੈਠੋ। मैं करदा बुलाना एक तो प्रोफेसर अच्छा जिन्हें साढ़े बॉक्सर्स ने वो एक तो स्टेज के अगों पहली जगह खाली कराओ प्लीज़। तो सारे दोस्त जिहड़े ने स्टेज के अगे खड़े ने वो साइड ते हो जाओ सारे जल्दी जल्दी प्लीज़, तां जो असीं अगला सैशन शुरू करिए। तो क्योंकि अगे सारा अगे म्यूजिक का भी प्रोग्राम है तो वो टाइम बहुत उत्ते हो गया। तो प्लीज़ ज़रा अच्छा नासिर साहब आ जाओ, शुरू करिए। हाँ बैठो बैठो बह जाओ बह जाओ बह जाओ। अज तुसीं सारिਆਂ ने ना बह जा कराती है क्योंकि मैनू तुहाडे हक 'च बह जा कहना पै रहा। तो तुसीं अपने हक 'च बह जाओ, बड़ी मेहरबानी। अच्छा थोड़ी खामोशी में अगली अनाउंसमेंट कर दियाँ तां जे अगों मैं किसी को पावर ट्रांसफर कर दियाँ माइक वाली। ये जिहड़ा हुण मुशायरा हो रहा वो कोई 50 मिनट तक होएगा। तो 50 मिनट दे विच असीं जिहड़े गिणवें चुणवें शायर ने और बड़े ही
ਪੰਜਾਬੀ 'ਚ ਕਹਿੰਦੇ ਨੇ ਬੜੇ ਤ੍ਰਿਖੇ ਸ਼ਾਇਰ ਨੇ, ਬੜੇ ਉੱਚੇ ਸੁੱਚੇ ਸ਼ਾਇਰ ਨੇ, ਨਵੇਂ ਸ਼ਾਇਰ ਨੇ, ਔਰ ਜਿਹੜੇ ਪਪੂਲਰ ਨੇ ਸੋਸ਼ਲ ਮੀਡੀਆ ਤੇ, ਜਿਨ੍ਹਾਂ ਨੂੰ ਸਭ ਜਾਣਦੇ ਨੇ। ਸੋ ਅਸੀਂ ਸਟੇਜ ਤੇ ਤਿੰਨ ਚੇਅਰਸ ਰੱਖਾਂਗੇ। ਇੱਕ ਚੇਅਰ ਸਾਹਿਬ ਸਦਾਰਤ ਦੀ ਹੈ, ਇੱਕ ਦੇ ਉੱਤੇ ਸ਼ਾਇਰ ਆ ਕੇ ਆਪਣਾ ਕਲਾਮ ਸੁਣਾਏਗਾ, ਔਰ ਇੱਕ ਨਾਲ ਹੀ ਸਾਡੇ ਜਿਹੜੇ ਪ੍ਰੋਗਰਾਮ ਨੂੰ ਮੁਸ਼ਾਇਰੇ ਨੂੰ ਕੰਡਕਟ ਕਰਨ ਵਾਲੇ ਨੇ ਸਾਹਿਬ, ਉਹ ਸਾਹਿਬ ਜਿਹੜੇ ਨੇ ਉਹ ਬੜੇ ਸੁਰੰਗਲੇ ਤੇ ਬੜੇ ਖੁਸ਼ ਰੰਗ ਤੇ ਬੜਾ ਰੂਹਦਾਰ ਤੇ ਬੜਾ ਜੀਦਾਰ ਤੇ ਬੜਾ ਮੁਹੱਬਤੀ ਤੇ ਬੜਾ ਸੋਹਣਾ ਮਿਜ਼ਮਾਨ ਵੀ ਹੈ, ਤੇ ਪੰਜਾਬੀ ਦਾ ਬੜਾ ਉਸਤਾਦ, ਪੰਜਾਬੀ ਦੇ ਤੇ ਉਹ ਬਕਾਇਦਾ ਉਸਤਾਦ ਨੇ, ਪ੍ਰੋਫੈਸਰ ਨੇ, ਪੜ੍ਹਾਉਂਦੇ ਨੇ। ਮੈਂ ਬੜਾ ਉਸਤਾਦ ਕਹਿਣ ਲੱਗਾ ਸੀ, ਲੇਕਿਨ ਉਹ ਵੀ ਹੈ, ਉਧਰੋਂ ਵੀ ਕੋਈ ਕਮੀ ਨਹੀਂ ਹੈ। ਸੋ ਮੈਂ ਇਹਨਾਂ ਦਾ ਵਤਨ ਵੀ ਵੇਖਿਆ, ਆਕਾਂ ਵਾਲੀ ਮਿੰਚਨਾਬਾਦ, ਜ਼ਿਲ੍ਹਾ ਭਾਵਲ ਨਗਰ, ਤੇ ਇਹ ਸਮਝੋ ਕਿ ਪੂਰੇ ਪੰਜਾਬ ਦਾ ਇੱਕ ਸੁਰੰਗਲਾ ਪੁੱਤਰ ਹੈ, ਲੱਜਪਾਲ ਪੁੱਤਰ ਹੈ, ਜੀਦਾਰ ਪੁੱਤਰ ਹੈ, ਔਰ ਨਾਲ ਸ਼ਾਇਰ ਵੀ ਨੇ, ਨਾਲ ਲੇਖਕ ਵੀ ਨੇ, ਔਰ ਟਿਕਟੌਕ ਤੇ ਵੀਲੌਗ ਤੇ ਨਾ ਤੁਸੀਂ ਸਾਰੇ ਜਾਣਦੇ ਹੋ। ਜਿਸ ਵੇਲੇ ਤੁਹਾਡੇ ਸਾਹਮਣੇ ਆਉਣਗੇ ਤੇ ਤੁਸੀਂ ਸਾਰੇ ਇਹਨਾਂ ਨੂੰ ਪਛਾਣ ਲੈਣਾ। ਸੋ ਮੈਂ ਸਾਰੇ ਮਾਣ ਮੁਹੱਬਤ ਦੇ ਨਾਲ ਇਸ ਪ੍ਰੋਗਰਾਮ ਦੀ ਇਸ ਮੁਸ਼ਾਇਰੇ ਦੀ ਕੰਪੇਅਰਿੰਗ, ਜੋ ਅਜੋਕੇ ਪੰਜਾਬੀ ਸ਼ਾਇਰਾਂ ਦਾ ਮੁਸ਼ਾਇਰਾ ਹੈ, ਉਹ ਮੈਂ ਪ੍ਰੋਫੈਸਰ ਸ਼ਹਿਜ਼ਾਦ ਜੋਈਆ ਨੂੰ ਬੁਲਾ ਰਿਹਾ ਤੁਹਾਡੀਆਂ ਤਾੜੀਆਂ 'ਚ ਕਿ ਉਹ ਆਉਣ ਔਰ ਪ੍ਰੋਗਰਾਮ ਨੂੰ ਕੰਡਕਟ ਕਰਨ। ਇੱਥੇ ਉਨੀ ਦੇਰ ਇੱਥੇ ਗੱਲ ਕਰ ਲਓ ਤੇ ਬਾਅਦ ਦੇ ਵਿੱਚ ਮਾਈਕ ਉੱਥੇ ਉਹ ਲਾ ਦਿੰਦੇ ਨੇ। बिस्मिल्लाहिर्रहमानिर्रहीम। अव्वल हम सना इलाही जो मालक हर हर दा, उसदा नाम चितारन वाला किसे मैदान न हरदा। सारे दोस्तां नूं जी आयां नूं, और अफजल साहिर साहब दा मशहूर जुमला भी बह जाओ अपने किसे दे हक विच बह जाओ, होर नहीं तो अपने गिट्टियां गोड्यां 'च बह जाओ। सारे अगे गुजारिश है कि एक बार बह जाण ताकि आप जल्दी जल्दी प्रोग्राम भी ख़त्म करना है, उस तो बाद म्यूजिक का सिलसिला भी है। सो छोटी जी गल करांगा कि जदों असी ये कॉन्फ्रेंस शुरू की सी तो वट्टू साहब, ढिल्लों साहब, अफजल साहिर साहब, सारे दोस्तों का ये मनना सी कि इहदे विच असी ज़्यादा तो ज़्यादा जिहड़ी नौजवान पीढ़ी है ਉਹਨਾਂ ਨੂੰ ਅਸੀਂ ਰਲਾਈਏ, ਉਹਨਾਂ ਨੂੰ ਅੱਗੇ ਲੈ ਕੇ ਆਈਏ। ਸੋ ਇਹ ਜਿਹੜਾ ਯੂਥ ਮੁਸ਼ਾਇਰਾ ਹੈ, ਜਿਹੜਾ ਪਿਛਲੀਆਂ 3 ਕਾਨਫਰੰਸਿਸ ਤੋਂ ਹੋ ਰਿਹਾ ਹੈ, ਇਹ ਵੀ ਉਸੇ ਸਿਲਸਿਲੇ ਦੀ ਇੱਕ ਕੜੀ ਹੈ। ਔਰ ਇਸ ਮੁਸ਼ਾਇਰੇ ਰਾਹੀਂ ਪਿਛਲੇ 2 ਵਾਰੀ ਜਦੋਂ ਮੁਸ਼ਾਇਰਾ ਕਰਵਾਇਆ ਤੇ ਬਹੁਤ ਸਾਰੇ ਨਵੇਂ ਚਿਹਰੇ ਵੀ ਸਾਨੂੰ ਵੇਖਣ ਨੂੰ ਮਿਲੇ। ਸੋ ਮੈਂ ਬਗੈਰ ਕਿਸੇ ਤਮਹੀਦ ਤੋਂ ਸਾਡੇ सदर हकीम अहमद नईम अरशद साहब अगे गुजारिश करांगा कि स्टेज ते तशरीफ ले आवन। हकीम अहमद नईम अरशद साहब, वो कहंदा है रात नहीं मुकनी, वो कहंदा है रात नहीं मुकनी, पो नहीं फुटनी, मैं ते एक तारे दे विच पलदा सूरज वेख रहा। हकीम अहमद नईम अरशद साहब। ਅੱਛਾ ਜੀ, ਇਸ ਤੋਂ ਬਾਅਦ ਤੁਹਾਨੂੰ ਦੱਸੇ ਕਿ ਮੁਸਕਾਨ ਨੁਸ਼ਾਈ ਦਾ ਅਖਾੜਾ ਜੋ ਬੜਾ ਪਪੂਲਰ ਸਾਡੀ ਚਿਮਟੇ ਵਾਲੀ ਸਿੰਗਰ ਹੈ, ਤੇ ਉਸ ਤੋਂ ਬਾਅਦ ਸਟਾਰ ਸ਼ਾਹ, ਸਮੀ ਜੱਟ, ਹੋਰ ਸਿੰਗਰ ਸਾਡੇ ਨਾਲ, ਇਹਨਾਂ ਦਾ ਵੀ ਅਖਾੜਾ ਹੈ ਤੇ ਹਾਲ 'ਚ ਵੀ ਤੇ ਬਾਹਰ ਵੀ। ਇਸ ਲਈ ਤੁਸੀਂ ਟਿਕ ਕੇ ਬੈਠਣਾ। ਔਰ ਮੁਸ਼ਾਇਰਾ ਮੁਕਤਸਰ ਮੁਸ਼ਾਇਰਾ ਹੈ, ਲੇਕਿਨ ਬੜਾ ਜਾਨਦਾਰ ਔਰ ਸ਼ਾਨਦਾਰ ਹੋਏਗਾ। ਇਹ ਮੈਂ ਮਾਈਕ ਇਸ ਕਰਕੇ ਕਿ ਉੱਧਰ ਉਹਨਾਂ ਨੂੰ ਮੈਂ ਹੁਣ ਟਰਾਂਸਫਰ ਕਰ ਰਿਹਾ। ਮਾਈਕ ਔਨ ਕਰ ਦਿਓ। ਇਹ ਕੰਪੇਅਰ ਨੇ, ਸਾਬਿਤ ਸਦਾਰਤ ਨੇ, ਤੇ ਨਾਲ हर शायर अपनी वारी ते आके शेर सुनाएगा तारे सारे। थैंक यू। हेलो जी, बहुत शुक्रिया सर। तो साहिब सदर की इजाज़त नाल जी मुशायरे का आगाज़ करिए। पहले साढ़े शायर जी, मैं सुनाना जी सर। बाबा नजमी साहब भी तशरीफ़ ले आ चुके हैं जी, उन्होंने लिए तालियां प्लीज़। बच्चों की हौसला अफजाई आए ने। अपने चंद शेर के उमरों लम्मा, सलीम साहब, सैफ साहब, थोड़ी तवज्जो। उमरों लम्मा पंध ते मैं, उमरों लम्मा पंध ते मैं, रावां कड्डण दंद ते मैं, ओने बूहा ढोया ते
ਦਿਲ ਰੱਖ ਆਇਆ ਕੰਧ ਤੇ ਮੈਂ। ਉਹਨੇ ਬੂਹਾ ਢੋਇਆ ਤੇ ਦਿਲ ਰੱਖ ਆਇਆ ਕੰਧ ਤੇ ਮੈਂ। ਲੋਕਾਂ ਨੂੰ ਕੀ ਮਸਲਾ ਏ, ਮੈਨੂੰ ਉਹ ਪਸੰਦ ਤੇ ਮੈਂ। ਤੇ ਕਾਂ ਤੇ ਬੜਾ ਸਿਆਣਾ ਸੀ, ਕਾਂ ਤੇ ਬੜਾ ਸਿਆਣਾ ਸੀ, ਵੇਖ ਰਿਆਂ ਵਾਂ ਗੰਦ ਤੇ ਮੈਂ। ਤੇ ਯੂਸਫ ਵਿਕਣਾ ਏ ਸ਼ਹਿਜ਼ਾਦ, ਉਹ ਹੈ ਦੌਲਤਮੰਦ ਤੇ ਮੈਂ। ਇੱਕ ਦੋ ਸ਼ੇਰ ਹੋਰ ਕਿ ਬਿਜਲੀ ਦੇ ਲਸ਼ਕਾਰੇ ਤੂੰ ਡਰ ਲੱਗਦਾ ਹੈ। ਏਡੀ ਸਾਹਿਬ, ਬਿਜਲੀ ਦੇ ਲਸ਼ਕਾਰੇ ਤੂੰ ਡਰ ਲੱਗਦਾ ਹੈ, ਉਹਦੇ ਮਸਤ ਇਸ਼ਾਰੇ ਤੂੰ ਡਰ ਲੱਗਦਾ ਹੈ। ਤੇ ਕਦੀ ਤੇ ਸੂਰਜ ਦਾ ਗਲਮਾ ਵੀ ਫੜ ਲੈਣਾ, ਕਦੀ ਤੇ ਸੂਰਜ ਦਾ ਗਲਮਾ ਵੀ ਫੜ ਲੈਣਾ, ਬਾਜੇ ਵੇਲੇ ਤਾਰੇ ਤੂੰ ਡਰ ਲੱਗਦਾ ਹੈ। ਤੇ ਜਿਹੜਾ ਇਸ਼ਕ ਚਨਾਏ ਚ ਟੁੱਬੀ ਮਾਰ ਲਵੇ, ਉਹਨੂੰ ਫੇਰ ਕਿਨਾਰੇ ਤੋਂ ਡਰ ਲੱਗਦਾ ਹੈ। ਤੇ ਮੁੰਦਰੀ ਤੇ ਇੱਕ ਨਾਂ ਲਿਖਵਾਇਆ ਸੀ ਸ਼ਹਿਜ਼ਾਦ, ਹਾਲੇ ਤੱਕ ਸੁਨਿਆਰੇ ਤੋਂ ਡਰ ਲੱਗਦਾ ਹੈ। ਬਹੁਤ ਸ਼ੁਕਰੀਆ। ਇਹ ਸਾਡੀ ਟੀਮ ਦਾ ਵੀ ਹਿੱਸਾ ਨੇ ਪਹਿਲੇ ਸ਼ਾਇਰ ਜਿਨ੍ਹਾਂ ਨੂੰ ਮੈਂ ਬੁਲਾਉਣ ਲੱਗਾ, ਤੇ ਗਿੱਪੀ ਗਰੇਵਾਲ ਦੇ ਦੂਰੋਂ ਨੇੜੋਂ ਰਿਸ਼ਤੇਦਾਰ ਵੀ ਹਨ, ਤੇ ਸਾਡੇ ਲਾਂਗਰੀ ਵੀ ਹਨ। ਜਨਾਬ ਵਿਕਾਸ ਗਰੇਵਾਲ ਸਾਹਿਬ, ਪਲੀਜ਼ ਤਸ਼ਰੀਫ ਲਿਆਓ। ਜ਼ੋਰਦਾਰ ਤਾੜੀਆਂ। ਗੱਲ ਸੁਣੋ, ਇਹ ਜਿਹੜੇ ਅਸੀਂ ਸ਼ਾਇਰ ਮੇਰੇ ਹਕੀਮ ਸਾਹਿਬ ਤੋਂ ਇਲਾਵਾ ਅਸੀਂ ਕੱਚੇ ਪੱਕੇ ਸ਼ਾਇਰ ਹਾਂ। ਤੁਹਾਡੀ ਦਾਦ ਨੇ, ਤੁਹਾਡੀ ਹੌਸਲਾ ਅਫਜ਼ਾਈ ਨੇ ਸਾਨੂੰ ਪੱਕਾ ਕਰਨਾ ਹੈ, ਸੋ ਤੁਹਾਡੀ ਦਾਦ ਮਿਲਦੀ ਰਹਿਣੀ ਚਾਹੀਦੀ ਹੈ। ਸਰ ਇੱਥੇ ਤਸ਼ਰੀਫ ਲਿਆਓ, ਉੱਥੇ ਆਓ ਸਰ। ਢਿੱਲੋਂ ਸਾਹਿਬ ਮੁਹੱਬਤ, ਮਾਈਕ ਔਨ ਕਰਕੇ ਸਰ ਸ਼ੁਰੂ ਹੋ ਜਾਓ ਬਸ। ਭਾਜੀ ਬਹਿ ਜਾਓ, ਸਾਡੀ ਵੀ ਮੰਨ ਲਓ, ਸਾਡੀ ਵੀ ਸੁਣ ਲਓ। ਜੀ ਗਰੇਵਾਲ ਸਾਹਿਬ, ਮਾਸ਼ਾਅੱਲਾ ਗਰੇਵਾਲ ਸਾਹਿਬ ਨੇ ਇਸ ਕਾਨਫਰੰਸ ਦੇ ਵਿੱਚ ਵੀ ਭਰਪੂਰ ਹਿੱਸਾ ਅਦਾ ਕੀਤਾ। ਉਹਨਾਂ ਲਈ ਤਾਲੀਆਂ ਜ਼ਰਾ ਪਲੀਜ਼। ਜੀ ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਭ ਦਾ ਬਹੁਤ ਸ਼ੁਕਰੀਆ ਰਲਤ ਕਰਨ ਦਾ। ਸ਼ਹਿਜ਼ਾਦ ਜੋਈਆ ਸਾਹਿਬ ਤਾਰੂ ਦਾ ਬਹੁਤ ਸ਼ੁਕਰੀਆ। ਨੇੜੇ ਕਰਕੇ, ਮਾਈਕ ਨੇੜੇ ਕਰਕੇ ਜ਼ਰਾ ਜ਼ੋਰ ਲਾ ਕੇ। ਜੀ ਸਭ ਦਾ ਬਹੁਤ ਸ਼ੁਕਰੀਆ। ਜਨਾਬ ਸਦਰ ਤੋਂ ਇਜਾਜ਼ਤ ਚਾਹਾਂਗਾ ਜੀ। ਨਜ਼ਮ ਹੈ ਕਿ ਦਿਲ ਵਿੱਚ ਹਲ ਚੱਲ ਨਹੀਂ ਰਹੀ। ਹਾਏ ਹਾਏ, ਦਿਲ ਵਿੱਚ ਹਲ ਚੱਲ ਨਹੀਂ ਰਹੀ, ਪਹਿਲੇ ਵਾਲੀ ਗੱਲ ਨਹੀਂ ਰਹੀ। ਹਾਏ ਹਾਏ, ਪਹਿਲੇ ਵਾਲੀ ਗੱਲ ਨਹੀਂ ਰਹੀ। ਭਾਈ ਕਿਆ ਅੱਛਾ ਹੈ, ਵਾਹ ਵਾਹ। ਮੈਂ ਨਾਵਲ ਪ੍ਰੀਤਾਂ ਦਾ, ਮੈਂ ਨਾਵਲ ਪ੍ਰੀਤਾਂ ਦਾ, ਪਰ ਤੂੰ ਵਰਕੇ ਥਲ ਨਹੀਂ ਰਹੀ। ਹਾਏ ਭਾਈ, ਵਾਹ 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 ਵਾਹ, ਬਹੁਤ ਅੱਛੇ। ਤੇ ਜਿਹੜਾ ਪੈ ਗਿਆ ਇਸ਼ਕ ਦੇ ਪੈਂਡੇ, ਵਾਹ, ਉਹਦੇ ਪਿੰਡੇ ਖਲ ਨਹੀਂ ਰਹੀ। ਹਾਏ ਵਾਹ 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 ਵਾਹ। ਅੱਗ ਤੇ ਖਬਰੇ ਟੂਣਾ ਹੋਇਆ, ਵਾਹ, ਅੱਗ ਤੇ ਖਬਰੇ ਟੂਣਾ ਹੋਇਆ, ਧੁਖਦੀ ਪਈ ਏ ਬਲ ਨਹੀਂ ਰਹੀ। ਵਾਹ ਵਾਹ। ਧੀਆਂ ਉੱਤੇ ਹੁਕਮ ਚਲਾਇਆ, ਹਾਂ ਹਾਂ ਹਾਂ, ਪੁੱਤਰਾਂ ਅੱਗੇ ਚੱਲ ਨਹੀਂ ਰਹੀ। ਹੋਏ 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 ਭਾਈ, ਵਾਹ ਵਾਹ। ਦੁਬਾਰਾ ਜੀ, ਮੁਕਰਰ ਗਰੇਵਾਲ ਸਾਹਿਬ, ਬੜਾ ਸੋਹਣਾ ਸ਼ੇਰ ਜੀ। ਧੀਆਂ ਉੱਤੇ ਹੁਕਮ ਚਲਾਇਆ, ਪੁੱਤਰਾਂ ਅੱਗੇ ਚੱਲ ਨਹੀਂ ਰਹੀ। ਤੇ ਲੈਣ ਆ ਜਾਵੇ ਪਰਤ ਜਾਉ ਵੀਰੇ, ਲੈਣ ਆ ਜਾਵੇ ਪਰਤ ਜਾਉ ਵੀਰੇ। ਇਹ ਸ਼ੇਰ ਬੇਸਿਕਲੀ ਇੱਕ ਉਸ ਭੈਣ ਦੀ ਆਵਾਜ਼ ਹੈ ਜਿਹੜੀ ਵਿਆਹ ਕੇ ਨਾਰਾਜ਼ੀ 'ਚ ਅਗਰ ਘਰ ਆ ਜਾਂਦੀ ਹੈ, ਭਰਾ ਦੇ ਬੂਹੇ 'ਤੇ ਆ ਜਾਂਦੀ ਹੈ। ਇਹ ਉਹਦਾ ਦਰਦ ਹੈ। ਲੈਣ ਆ ਜਾਵੇ ਪਰਤ ਜਾਉ ਵੀਰੇ, ਤੇਰਾ ਹਿੱਸਾ ਮੰਨ ਨਹੀਂ ਰਹੀ। ਵਾਹ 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 ਵਾਹ, ਬਹੁਤ ਅੱਛੇ। ਤੇ ਮਾਂ ਜਦੋਂ ਦੀ ਟੁਰ ਗਈ ਏ, ਮਾਂ ਜਦੋਂ ਦੀ ਟੁਰ ਗਈ ਏ, ਕੋਈ ਮੁਸੀਬਤ ਟਲ ਨਹੀਂ ਰਹੀ। ਹਾਏ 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 ਭਾਈ, ਵਾਹ ਵਾਹ ਵਾਹ, ਕੀ ਅੱਛਾ ਸ਼ੇਰ ਹੈ। ਤਾੜੀਆਂ ਭਾਈ। ਮਾਂ ਜਦੋਂ ਦੀ ਟੁਰ ਗਈ ਏ, ਕੋਈ ਮੁਸੀਬਤ ਟਲ ਨਹੀਂ ਰਹੀ। ਤੇ ਕਿਸੇ ਨਾਲ ਕਾਦੇ ਗਿਲੇ ਸ਼ਿਕਵੇ, ਹੁਣ ਤਬੀਅਤ ਵੱਲ ਨਹੀਂ ਰਹੀ। ਵਾਹ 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 ਵਾਹ। ਦਿਲ ਵਿੱਚ ਹਲ ਚੱਲ ਨਹੀਂ ਰਹੀ,
ਪਹਿਲੇ ਵਾਲੀ ਗੱਲ ਨਹੀਂ ਰਹੀ। ਗੱਲ ਨਹੀਂ ਰਹੀ। ਬਹੁਤ ਅੱਛੇ ਜੀ, ਬਹੁਤ ਅੱਛੇ। ਤੇ ਸਰ ਇੱਕ ਮਾਂ ਦੇ ਉੱਤੇ ਕੁਝ ਲਿਖਿਆ ਹੈ, ਉਹ ਅਰਜ਼ ਕਰਨਾ ਚਾਹਾਂਗਾ। ਜੀ ਬਿਸਮਿਲ੍ਲਾ, ਇਰਸ਼ਾਦ ਅਤਾ ਫਰਮਾਓ। ਅਸਲ 'ਚ ਮੇਰੀ ਵਾਲਦਾ ਇਸੇ ਸਾਲ ਅੱਲਾ ਨੂੰ ਪਿਆਰੇ ਹੋਏ ਨੇ, ਤੇ ਥੋੜਾ ਜਿਹਾ ਅੱਲਾਹ ਤਾਲਾ ਸਭ ਦੀਆਂ ਮਾਵਾਂ ਸਲਾਮਤ ਰੱਖੇ। ਉੱਚਾ ਮਾਈਕ ਕਰ ਤੇ ਨਾ ਵਿਕਾਸ, ਉੱਚਾ ਕਰਕੇ ਮੂੰਹ ਨੇੜੇ ਕਰਕੇ ਜ਼ਰਾ ਦੋ। ਅੱਛਾ, ਸਭ ਦੀਆਂ ਮਾਵਾਂ ਰੱਬ ਸਲਾਮਤ ਰੱਖੇ, ਜਿਨ੍ਹਾਂ ਦੀਆਂ ਹੈ ਨੇ, ਜਿਨ੍ਹਾਂ ਦੀਆਂ ਰੱਬ ਦੇ ਕੋਲ ਨੇ, ਅੱਲਾਹ ਤਾਲਾ ਆਪਣੀ ਰਹਿਮਤ 'ਚ ਰੱਖੇ। ਤੇ ਨਜ਼ਮ ਹੈ ਕਿ ਹਾਏ ਨੀ ਮਾਏ ਇਹ ਕੀ ਕੀਤਾ, ਆਪਣੇ ਨਾਲੋਂ ਵੱਖ ਕਿਉਂ ਕੀਤਾ। ਹਾਏ ਹਾਏ, ਮੈਂ ਅੱਖਾਂ ਨਾਲ ਸੀ ਜ਼ਮਜ਼ਮ ਭਰਦਾ, ਵੇਖ ਕੇ ਤੈਨੂੰ ਹੱਜ ਸੀ ਕਰਦਾ। ਆਹਾ, ਵਾਹ ਵਾਹ। ਮੇਰੇ ਹਿੱਸੇ ਤਾਂ ਕਿਸੇ ਦੀ ਆਈ, ਜਿਹੜਾ ਅੱਖਾਂ ਤੋਂ ਓਲੇ ਕੀਤਾ। ਹਾਏ ਨੀ ਮਾਏ ਇਹ ਕੀ ਕੀਤਾ। ਕੀ ਦੱਸਾਂ ਮੈਂ ਕਿਵੇਂ ਹੈ ਪੀਤਾ, ਹਿਜਰ ਦਾ ਜਾਮ ਤੇਰੇ ਹੱਥ ਦਾ। ਆਹਾ, ਬੋਲ ਤੇਰੇ ਨਹੀਂ ਮੈਨੂੰ ਭੁੱਲਦੇ, ਗਮ ਸਾਰੇ ਹੁਣ ਲਹੂ ਵਿੱਚ ਘੁਲ ਗਏ। ਆਹਾ, ਪਤਾ ਨਹੀਂ ਕਿਵੇਂ ਹੈ ਪਾਟ ਮੈਂ ਸੀਤਾ। ਆਹਾ, ਹਾਏ ਨੀ ਮਾਏ ਇਹ ਕੀ ਕੀਤਾ। ਇਹ ਕੀ ਕੀਤਾ। ਚੰਗੀ ਮਾੜੀ ਜਰ ਲੈਨਾ ਵਾਂ, ਸਿਰ ਤੇ ਹੱਥ ਵੀ ਧਰ ਲੈਨਾ ਵਾਂ। ਠੰਡਾ ਹੌਂਕਾ ਭਰ ਕੇ ਮਾਏ, ਫੋਟੋ ਤੇਰੀ ਤੱਕ ਲੈਨਾ ਵਾਂ। ਵਾਹ ਵਾਹ। ਹਰ ਦੁੱਖ ਮੈਂ ਦਿਲ ਦੇ ਅੰਦਰ ਕੀਤਾ। ਹਾਏ ਨੀ ਮਾਏ ਇਹ ਕੀ ਕੀਤਾ। ਜਿਉਂਦੇ ਜੀ ਹੀ ਟੁਰ ਗਈ ਏ ਤੂੰ, ਹੱਸਦੇ ਵਸਦੇ ਰੁੱਸ ਗਈ ਏ ਤੂੰ। ਵਾਹ। ਮੈਂ ਨਿੱਕਾ ਸੀ ਮੈਨੂੰ ਨਾਲ ਹੀ ਰੱਖਦੀ, ਕਹਿੰਦੇ ਨੇ ਮਾਂ ਤੇ ਰਹਿ ਹੀ ਨਹੀਂ ਸਕਦੀ। ਵਾਹ ਵਾਹ ਵਾਹ। ਕਿਵੇਂ ਤੂੰ ਇੰਨਾ ਹੌਸਲਾ ਕੀਤਾ। ਵਾਹ। ਹਾਏ ਨੀ ਮਾਏ ਇਹ ਕੀ ਕੀਤਾ। ਤੇ ਸਾਨੂੰ ਨਾ ਕੋਈ ਗਿਣਤੀ ਗਿਣਦਾ, ਨਾ ਕੋਈ ਪੁੱਛਦਾ ਬਾਤਾਂ। ਆਹਾ, ਬਾਝੋਂ ਤੇਰੇ ਜੀ ਨਹੀਂ ਲੱਗਦਾ, ਬੁੱਝ ਗਈਆਂ ਇੱਦਾਂ ਤੇ ਸ਼ਬਰਾਤਾਂ। ਨਾਪਾਂ ਜਿੰਦੜੀ ਫੜ ਕੇ ਫੀਤਾ, ਹਾਏ ਨੀ ਮਾਏ ਇਹ ਕੀ ਕੀਤਾ। ਤੇ ਆਖਰੀ ਬੰਨ ਹੈ ਕਿ ਤੂੰ ਕਿੱਥੇ ਰੱਬ ਦਾ ਰੂਪ ਨਹੀਂ ਮਾਏ, ਮੈਂ ਤੇਰੇ ਪੈਰਾਂ ਦੀ ਖਾਕ ਵਰਗਾ। ਲੱਭਦਿਆਂ ਰੱਬ ਵੀ ਲੱਭ ਜਾਂਦਾ, ਪਰ ਨਹੀਂ ਲੱਭਦਾ ਕੋਈ ਬਾਪ ਵਰਗਾ। ਵਾਹ ਵਾਹ। ਰੱਬ ਤੁਹਾਨੂੰ ਸੁਰਗਾਂ ਦੇ ਭਾਗ ਲਾਵੇ, ਮੈਂ ਤੁਹਾਡੇ ਸਿਰ ਸਦਕੇ ਵਰਗਾ। ਤੂੰ ਲੱਖ ਨੂੰ ਸਵਾ ਲੱਖ ਕਿਉਂ ਕੀਤਾ, ਆਪਣੇ ਨਾਲੋਂ ਵੱਖ ਕਿਉਂ ਕੀਤਾ। ਦੱਸ ਦੇ ਇੰਨਾ ਇਕੱਠ ਕਿਉਂ ਕੀਤਾ। ਹਾਏ ਨੀ ਮਾਏ ਇਹ ਕੀ ਕੀਤਾ। ਵਾਹ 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 ਵਾਹ। ਬੜਾ ਤੁਸੀਂ ਦੁਖੀ ਕਰ ਦਿੱਤਾ ਜੀ। ਅੱਲਾਹ ਤਾਲਾ ਦੋਵੇਂ ਮਾਵਾਂ ਨੂੰ ਸਲਾਮਤ ਰੱਖੇ, ਵੱਡੀ ਨੂੰ ਵੀ ਤੇ ਨਿੱਕੀ ਨੂੰ ਵੀ। ਨਿੱਕੀ ਸਮਝਦੇ ਹੋ ਨਾ ਜੀ। ਬਹੁਤ ਸ਼ੁਕਰੀਆ ਜੀ, ਸ਼ੁਕਰੀਆ ਜੀ। ਯਾਰ ਇੱਕ ਸਾਡੇ ਮੁੰਡਾ ਹੈ ਐਸਨ, ਉਹਦਾ ਨਾ ਮੋਬਾਈਲ ਇੱਥੇ ਕਿਧਰੇ ਡਿੱਗ ਪਿਆ ਹੈ, ਸੈਮਸੰਗ ਦਾ। ਤੇ ਕੋਈ ਉਹ ਮੋਬਾਈਲ ਜਿਹੜਾ ਜਨਾਬ ਐਵੇਂ ਹਟਾਵੇਗਾ ਤੇ ਉਹਦੇ ਵਾਸਤੇ ਇੰਝ ਹੀ ਤਾੜੀਆਂ ਵੱਜਣਗੀਆਂ, ਔਰ ਬੜੀ ਨੇਕੀ ਵੀ ਹੈ। ਉਹ ਮੋਬਾਈਲ ਵਾਪਸ ਕਰ ਦਿਓ ਜੇ ਅਗਰ ਕਿਸੇ ਨੂੰ ਮਿਲ ਗਿਆ ਤਾਂ। ਅੱਗੇ ਜੀ ਮੁਸ਼ਾਇਰਾ ਵਧਾਨਿਆ ਜੀ। ਅਗਲੇ ਸ਼ਾਇਰ ਸਾਡੇ ਅਤਾਉੱਲਾ ਖਾਨ ਈਸਾ ਖੇਲਵੀ ਸਾਹਿਬ ਦੇ ਦੇਸ਼ ਤੋਂ ਆਏ ਨੇ, ਮੀਆਂ ਵਾਲੀ ਤੋਂ। ਫਿਆਜ਼ ਮਦਰ ਸਾਹਿਬ, ਫਿਆਜ਼ ਮਦਰ ਸਾਹਿਬ ਤਸ਼ਰੀਫ ਲੈ ਆਓ ਜਲਦੀ। ਹਿੰਮਤ ਮਾਰੀ ਆਓ, ਆਪਣੇ ਕੋਲ ਟਾਈਮ ਥੋੜਾ ਹੈ। ਸ਼ਾਬਾਸ਼। ਤੇ ਕੋਸ਼ਿਸ਼ ਕਰਨੀ ਹੈ ਵੀ ਬਸ ਨਾ ਇੱਕ ਦੋ ਚੀਜ਼ਾਂ ਸੁਣਾਉਣੀਆਂ ਨੇ ਬਸ। ਆਪਣਾ ਨੁਮਾਇੰਦਾ ਕਲਾਮ, ਇੱਕ ਗਜ਼ਲ, ਦੋ ਗਜ਼ਲ ਬਸ ਮੈਕਸਿਮਮ। ਮੀਆਂ ਵਾਲੀ ਤੋਂ ਜੀ, ਮੀਆਂ ਵਾਲੀ ਤੋਂ ਜੀ। ਇਹਦੇ ਤੋਂ ਬਾਅਦ ਚਲੋ ਜੀ। ਹੈਲੋ ਮਾजिद आलम साहब ਤਿਆਰ ਹੋ ਜਾਣ, ਤੂੰ ਉਹਨਾਂ ਦੀ ਵਾਰੀ ਬੈਠੇ ਰਹੋ ਜੀ। ਬਿਸਮਿਲ੍ਲਾ ਕਰੋ। ਗਜ਼ਲ ਦੇ
ਚੰਦ ਅਸ਼ਾਰ ਸਮਾਤ ਫਰਮੈਸੋ। ਆਹਾ ਪਲਕਾਂ ਉੱਤੇ ਚੀਕੇ ਅਥਰੂ ਤੇਰੇ ਪਾਰੂ ਚੀਕੇ। ਵਾਹ। ਪਲਕਾਂ ਉੱਤੇ ਚੀਕੇ ਅਥਰੂ ਤੇਰੇ ਪਾਰੂ ਚੀਕੇ, ਜਿਸ ਤਰ੍ਹਾਂ ਥੱਕਿਆ ਚਾਨਣ ਘੁੱਪ ਹਨੇਰੇ ਪਾਰੂ। ਵਾਹ। ਆਹਾ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਪਲਕਾਂ ਉੱਤੇ ਚੀਕੇ ਅਥਰੂ ਤੇਰੇ ਪਾਰੂ ਚੀਕੇ, ਜਿਸ ਤਰ੍ਹਾਂ ਥੱਕਿਆ ਚਾਨਣ ਘੁੱਪ ਹਨੇਰੇ ਪਾਰੂ ਚੀਕੇ। ਔਰ ਕੋਈ ਤਾਂ ਹੋਵੇ ਜਿਹੜਾ ਮੇਰੀ ਸੌਂਜ ਨੂੰ ਸੀਨੇ ਲਾਵੇ। ਹਾਏ ਕੋਈ ਤਾਂ ਹਾਏ ਹਾਏ, ਹੋਵੇ, ਕੋਈ ਤੇ ਹੋਵੇ ਜਿਹੜਾ ਮੇਰੀ ਸੁੰਝ ਨੂੰ ਸੀਨੇ ਲਾਵੇ। ਬਈ ਸ਼ੇਰ ਹੈ। ਕੋਈ ਤਾਂ ਹੋਵੇ ਜਿਹੜਾ ਮੇਰੀ ਸੌਂਜ ਨੂੰ ਸੀਨੇ ਲਾਵੇ। ਮੋਇਆ ਕੋਈ ਤਾਂ ਮੇਰਾ ਸੰਗੀ ਮੇਰੇ ਪਾਰੂ ਚੀਕੇ। ਹਾਏ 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 ਹਾਏ, ਬਈ ਵਾਹ वाह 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 वाह। बहुत शुक्रिया, मौला सलामत रखे। बहुत अच्छे, बहुत अच्छे भी, बहुत अच्छे। फयाज मदर क्या कहने। पलकां उत्ते, बहुत शुक्रिया। पलकां उत्ते चीके अथरू तेरे पारू चीके, जिस तरह थकिया चानण घुप हनेरे पारू चीके। और कोई तां होवे जेड़ा मेरी सौंज नू सीने लावे। मोया कोई तां मेरा संगी मेरे पारू चीके। उस दे धरती अम्मा वर्गी वेखी मान करे सी। उस दे धरती अम्मा वर्गी वेखी मान करे सी, जिस दे रजे पुजे लोग कसेरे पारू। वाह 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 वाह। भाई क्या कहने फयाज मजहर, क्या कहने, क्या कहने, क्या कहने। क्या बात है। बहुत शुक्रिया, बहुत शुक्रिया। जी में, जी में। ढट्ठा घर ते चीके सजनों बाल गरीब दे राती। ढट्ठा घर ते चीके सजनों बाल गरीब दे राती, धम्मी शोदे पखनू फ्याज बनेरे पारू चीके। हाय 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 हाय, वाह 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 वाह। डट्ठा घर ते चीके सजनों बाल गरीब दे राती, धम्मी शोदे पखनू फ्याज बनेरे पारू चीके। और एक नज्म फरमैसो के नज्म दा उन्वान अरूज आंदा है। अरूज आंदा है, जे ढो खबासत दा ढो वंजीवे, जे अपनी धरती दा हो वंजीवे। मां दी बोली जे खून मंगे खून दे के बचा लवीवे। अरूज आंदा है। वाह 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 भाई वाह, क्या कहने। मौला सलामत रखे। अरूज आंदा है, जे ढो खबासत दा ढो वंजीवे, जे अपनी धरती दा हो वंजीवे। मां दी बोली जे खून मंगे खून दे के बचा लवीवे। अरूज आंदा है, अरूज आंदा है, शायरी जे अजीम नेमत नु रोजी रोटी जे ना बड़ीवे। जनाबे वारिस दे वांग लिखिए मिसाली हीरा, ते धी दे सिर ते हया दी चादर जे रख छुड़ीवे। अरूज आंदा है। वाह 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 वाह, बहुत शुक्रिया, बहुत अच्छे यार। अरूज आंदा है, शायरी जई अजीम नेमत। क्या तेरे क्या कहने। शायरी जई अजीम नेमत नु रोजी रोटी जे ना बड़ीवे। जनाबे वारिस दे वांग लिखिए मिसाली हीरा, ते धी दे सिर ते हया दी चादर जे रख छुड़ीवे। अरूज आंदा है, अरूज आंदा है, वसेब जागे। अरूज आंदा है, वसेब जागे, मजीद हिम्मत नु तूल देवे, ते राय आमद दा रूप धारे। भाई वाह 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 वाह। बहुत शुक्रिया। मुशायरा चुक दिता ही। वाह वाह फयाज वाह, बहुत तेरियां खेडां वाह वाह। अरूज आंदा है, वसेब जागे, मजीद हिम्मत नु तूल देवे, ते राय आमद दा रूप धारे। यकीन कामिल खुदा ते रखे, किसे दे अगे न मूल झुके। अरूज आंदा है, अरूज आंदा है, जे आंदी नस्लां नु नुए इंसान दी दर्द मंदी दा सच्चा जज्बा फराम होवे।
ਅਰੂਜ ਆਂਦਾ ਹੈ ਜੇ ਆਂਦੀ ਨਸਲਾਂ ਨੂੰ ਨੂਏ ਇਨਸਾਨ ਦੀ ਦਰਦਮੰਦੀ ਦਾ ਸੱਚਾ ਜਜ਼ਬਾ ਫਰਾਮ ਹੋਵੇ ਸਿਤਮਗਰੀ ਤੇ ਫਰੇਬ ਲਾਲਚ ਦਾ ਸਾਰਾ ਕਿੱਸਾ ਤਮਾਮ ਹੋਵੇ ਅਰੂਜ ਆਂਦਾ ਹੈ ਅਰੂਜ ਆਂਦਾ ਹੈ ਵਟਾਵੀ ਪੱਗ ਦਾ ਫਿਆਜ਼ ਜੇਕਰ ਹਯਾਤੀ ਸਾਰੀ ਲਿਹਾਜ਼ ਕਰੀਏ ਵਫਾ ਦੇ ਮਸਨਦ ਤੇ ਫਾਇਜ਼ ਹੋ ਕੇ ਹਮੇਸ਼ਾ ਉਲਫਤ ਦੇ कलमे भरिए अरूज आंदा है। हाय हाय हाय। एक दौड़ा और एक बोली बस जी बिस्मिल्लाह सर बिस्मिल्लाह अता करो। रोल मरन दे हौल तू दिल दे विच दौड़े दे शायकीन हजरात रोल मरन दे हौल तू दिल दे विच सायराज पोशीदा राणन रोल मरन दे हौल तू दिल दे विच सायराज पोशीदा राणन तेरी दीद दी थोड़ तू इंज लगदा है जो शोधे नैन तपीदा राणे। हाय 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 रोल मरन दे वाह फियाज वाह क्या कहने रोल मरन दे हौल तू दिल दे विच सायराज पोशीदा राणन तेरी दीद दी थोड़ तू इंज लगदा है जो शोधे नैन तपीदा राणन सिख सोड़ दी रम्ज दे कुल मसले मैं वांग पेचीदा राणन रश फ्याज दी कबर तू नहीं मुकना इंज लोग रंजीदा। राणन इंज लोग रंजीदा राणन क्या बात है इंज लोग रंजीदा राणन बोली समाज फरमैसो कि तैनू मेरिया निगाहां भी हराना है तैनू मेरिया निगाहां भी हराना है जे वेले तेरी कूक ना सुनी। वाह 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 तैनू मेरिया निगाहां भी हराना है जे वेले तेरी कूक ना सुनी जिन्ना प्यार दियां 17 दोहराइयां एक बारी पढ़ो उन्होंने जिन्ना पढ़िया है मुड़ जिन्ना चस चाहिए उन्ना दोहराइयां जिन्ना प्यार दियां 17 दोहराइयां उन्हां दा थल जानू बनया है। भाई क्या कहने फयाज मदद क्या कहने बहुत अच्छे बहुत अच्छे बहुत अच्छे जी बहुत अच्छे। अच्छा इस तू फौरन बाद ना जी मुस्कान नुशाही साहब भी आ गई ने उन्हों की परफॉर्मेंस भी है तो लिहाजा आप बाकी शायर जेडे आ रहे हैं उन्होंने गुजारिश है कि 2-2.5 मिनट तो उत्ते प्लीज़ टाइम ना लवन दिल तो बड़ा करता है तुहानू सुनते ही रहिए। माजिद आलम मिंचनाबाद तू माजिद आलम पंजाब यूनिवर्सिटी के पढ़ियार ने मैं शहनाज जोया साहब दा स्टूडेंट हाँ और ना दस तेरे शेर मुड़े जे होने क्यों मरवाना है मैंने ते जो भी बोलना सीखा है सर दे जेड़ा है कदमां च रहते ही सीखा है। नहीं नहीं साहब जी जी पुत्र चल साहब सदर ते सर दी जी जी जास्ता जास्ता पहले एक बोली थोड़ा जिहा मुंह नेड़े करते ना थोड़ा पहले एक बोली ते उस तो बाद एक गजल ते बस शाबाश बोली है मैं रंगा नाल खेड के बनाई तस्वीर हाय रंगा नाल खेड के बनाई तस्वीर मैं रंगा नाल खेड के बनाई तस्वीर ते फिरा आंदे साह बालदा। हाय भाई बोली है वाह वाह माजिद वाह बहुत शुक्रिया आहा हा बहुत शुक्रिया बहुत अच्छे। मैं रंगा नाल खेड के बनाई तस्वीर ते फिरा आंदे साह बालदा साह बाल दे वाह वाह। ते हुण एक गजल तजम्मल कलीम हुरां दी धरती ते लिखी है पिछली मरतबा वो आया मुशायरा पढ़ा लेकिन हुण वो नहीं रहे। ताने मेणे जर नहीं जांदा वाह ताने मेणे जर नहीं जांदा बस मैं पहले मर नहीं जांदा। हाय ताने मेणे जर नहीं जांदा बस मैं पहले मर नहीं जांदा सब दे रस्ते घर नू जांदे मेरा रास्ता घर नहीं जांदा। हाय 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 भाई वाह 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 दोबारा भाई क्या कहने जी बहुत शुक्रिया क्या कहने माजिद सब दे रस्ते घर नू जांदे मेरा रास्ता घर नहीं जांदा मेरे सिर तू गम दा साया जांदा भी है पर नहीं जांदा। हाय क्या कहने जी बहुत शुक्रिया वाह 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 बहुत शुक्रिया
ਮੇਰੇ ਸਿਰ ਤੂੰ ਗਮ ਦਾ ਸਾਇਆ ਜਾਂਦਾ ਵੀ ਹੈ ਪਰ ਨਹੀਂ ਜਾਂਦਾ ਬਣ ਪਰਵਾਨਾ ਰਾਖ ਹੋ ਜਾਵਾਂ ਬਣ ਪਰਵਾਨਾ ਰਾਖ ਹੋ ਜਾਵਾਂ ਦਿਲ ਦਿਲਬਰ ਤੂੰ ਭਰ ਨਹੀਂ ਜਾਂਦਾ ਪਰ ਨਹੀਂ ਜਾਂਦਾ ਮੌਤ ਤਾਂ ਮੇਰੀ ਰਾਖੀ ਕਰਦੀ ਆਹਾ ਮੌਤ ਤਾਂ ਮੇਰੀ ਰਾਖੀ ਕਰਦੀ ਮੁੜ ਕਿਉਂ ਮੇਰਾ ਡਰ ਨਹੀਂ ਜਾਂਦਾ ਹਾਏ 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 ਮੌਤ ਤਾਂ ਬਹੁਤ ਸ਼ੁਕਰੀਆ ਸਰ ਬਹੁਤ ਅੱਛਾ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਬਹੁਤ ਅੱਛਾ ਮੌਤ ਤਾਂ ਮੇਰੀ ਰਾਖੀ ਕਰਦੀ ਮੁੜ ਕਿਉਂ ਮੇਰਾ ਡਰ ਨਹੀਂ ਜਾਂਦਾ ਸੱਚ ਦਾ ਗਾਜ਼ੀ ਲੜਦਾ ਲੜਦਾ ਸੱਚ ਦਾ ਗਾਜ਼ੀ ਲੜਦਾ ਲੜਦਾ ਡਿੱਗਦਾ ਰਹਿੰਦਾ ਏ ਹਾਰ ਨਹੀਂ ਜਾਂਦਾ ਹਾਏ ਵਾਹ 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 ਬਹੁਤ ਸ਼ੁਕਰੀਆ ਸਰ ਬਹੁਤ ਸ਼ੁਕਰੀਆ ਸੱਚ ਦਾ ਗਾਜ਼ੀ ਲੜਦਾ ਲੜਦਾ ਡਿੱਗਦਾ ਰਹਿੰਦਾ ਏ ਹਾਰ ਨਹੀਂ ਜਾਂਦਾ ਤੇ ਨਫ਼ਰਤ ਦੀ ਜੇ ਅੱਗ ਨਾ ਬਾਲੇ ਨਫ਼ਰਤ ਦੀ ਜੇ ਅੱਗ ਨਾ ਬਾਲੇ ਦੁਨੀਆ ਤੇਰਾ ਸਰ ਨਹੀਂ ਜਾਂਦਾ ਵਾਹ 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 ਜੀ ਬਹੁਤ ਸ਼ੁਕਰੀਆ शाबाश जिंदाबाद बहुत अच्छे माहिद आलम ਹੁਣ ਅਗਲੇ ਸ਼ਾਇਰ ਵਾਸਤੇ ਭਰਪੂਰ ਤਾਲੀਆਂ ਉਹ ਵੀ ਜੀ ਪਿਛਲੀਆਂ ਤਿੰਨੇ ਕਾਨਫਰੰਸਾਂ ਵਿੱਚ ਸਾਡੇ ਨਾਲ ਨੇ ਸਾਰਾ ਕੰਮ ਸੰਭਾਲ ਰਹੇ ਨੇ ਤੇ ਇੱਕ ਸਿਹਤਮੰਦ ਸ਼ਾਇਰ ਨੇ ਖੁਰਮ ਸ਼ਹਿਜ਼ਾਦ ਖੁਰਮ ਸ਼ਹਿਜ਼ਾਦ ਖੁਰਮ और इन्हों की शायरी भी इन्हों तरह इंशाल्लाह सेहतमंद होएगी बहुत शुक्रिया जी हकीम साहब तुहाडी इजाजत नाल सदरां नूं असीं मार लिया है सदरां नूं असीं मार लिया है एक आस ते जीवन गुजार लिया है वाह सदरां नूं असीं मार लिया है एक आस ते जीवन गुजार लिया है ओनू तत्ती वाह लगन नहीं दित्ती ਉਹਨੂੰ ਤੱਤੀ ਵਾਹ ਲੱਗਣ ਨਹੀਂ ਦਿੱਤੀ ਭਾਵੇਂ ਆਪਣਾ ਸਭ ਕੁਝ ਸਾਰ ਲਿਆ ਹੈ ਵਾਹ ਵਾਹ ਉਹਨੂੰ ਸਭ ਕੁਝ ਸਾਰ ਲਿਆ ਹੈ ਭਾਈ ਬਹੁਤ ਅੱਛੇ ਉਹਨੂੰ ਤੱਤੀ ਵਾਹ ਲੱਗਣ ਨਹੀਂ ਦਿੱਤੀ ਭਾਵੇਂ ਆਪਣਾ ਸਭ ਕੁਝ ਸਾਰ ਲਿਆ ਹੈ ਬਹੁਤ ਸ਼ੁਕਰੀਆ ਮੇਰੀ ਆਪਣੀ ਮੈਨੇਜਮੈਂਟ ਬੈਠੀ ਰੋਲਾ ਪਾਈ ਜਾਂਦੀ ਬਹੁਤ ਸ਼ੁਕਰੀਆ ਉਹਨੂੰ ਤੱਤੀ ਵਾਹ ਲੱਗਣ ਨਹੀਂ ਦਿੱਤੀ ਭਾਵੇਂ ਆਪਣਾ ਸਭ ਕੁਝ ਸਾਰ ਲਿਆ ਏ ਕਿਸੇ ਦਾ ਘਰ ਬਚਾਉਂਦੇ ਬਚਾਉਂਦੇ ਕਿਸੇ ਦਾ ਘਰ ਬਚਾਉਂਦੇ ਬਚਾਉਂਦੇ ਅਸੀਂ ਆਪਣਾ ਵਿਹੜਾ ਜਾਰ ਲਿਆ ਏ ਵਾਹ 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 ਕਿਸੇ ਦਾ ਘਰ ਬਚਾਉਂਦੇ ਬਚਾਉਂਦੇ ਅਸੀਂ ਆਪਣਾ ਵਿਹੜਾ ਜਾਰ ਲਿਆ ਏ ਮੰਨਿਆ ਹੁਣ ਉਹਦੇ ਸਟੈਂਡਰਡ ਉੱਚੇ ਹੋ ਗਏ ਮੰਨਿਆ ਹੁਣ ਉਹਦੇ ਸਟੈਂਡਰਡ ਉੱਚੇ ਹੋ ਗਏ ਖੁਰਮ ਨੇ ਵੀ ਆਪਣਾ ਆਪ ਮਾਰ ਲਿਆ ਹਾਏ ਮੰਨਿਆ ਹੁਣ ਢਿੱਲੋਂ ਸਾਹਿਬ ਸੁਣੋ ਨਾ ਆਪਣਾ ਆਪ ਮਾਰ ਲਿਆ ਹੈ ਹਾਏ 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 ਅਜੇ ਮੈਂ ਆਪਣਾ ਮਾਰ ਲਿਆ ਹੈ ਇਹ ਵੇਖ ਲੋ ਕੀ ਬਾਤ अच्छा जी मैं वक्त को नहीं है तो मैनेजमेंट भी मेरी अपनी है तो मैं एको नज़म पढ़ांगा हाँ दिसंबर का महीना है तो दिसंबर के महीने से नज़म ना हो तो हो नहीं सकता दिसंबर का महीना सी दिसंबर का महीना सी चलती ठंडी ठंडी हवा सी दिसंबर का महीना सी चलती ठंडी ठंडी हवा सी वो नंगे पैरी टुरदी सी थोड़ी लापरवाह सी दिसंबर का महीना सी चलती ठंडी ठंडी हवा सी वो नंगे पैरी टुरदी सी थोड़ी लापरवाह सी वाह हरे बड़े बागां उत्ते कोड़ा जिहा पिया सी हरे बड़े बागां उत्ते कोड़ा जिहा पिया सी हर पासे उहदे हुसन दा रोला जिहा पिया सी चन्न भी समाना उत्ते लाटा पिया मारदा चन्न भी समाना उत्ते लाटा पिया मारदा मेरा दिल भी कैदी होया सोहनी मुटियार दा चन्न भी समाना उत्ते लाटा पिया मारदा चन्न भी समाना उत्ते लाटा पिया मारदा मेरा दिल भी कैदी होया सोहनी मुटियार दा पतला जिहा लक सी वो थोड़ी नखरेली सी पतला जिहा लक सी वो थोड़ी नखरेली सी दगा सब ना करदी सी पर हीर दी वो सहेली सी
ਪਤਲਾ ਜਿਹਾ ਲੱਕ ਸੀ, ਉਹ ਥੋੜੀ ਨਖਰੇਲੀ ਸੀ, ਦਗਾ ਸਭ ਨਾ ਕਰਦੀ ਸੀ, ਪਰ ਹੀਰ ਦੀ ਉਹ ਸਹੇਲੀ ਸੀ। ਹਰ ਕੋਈ ਵੇਖ ਫਿਦਾ ਹੁੰਦਾ, ਹਰ ਕੋਈ ਵੇਖ ਫਿਦਾ ਹੁੰਦਾ, ਐਸੀ ਉਹ ਹਸੀਨਾ ਸੀ। ਜਦ ਮੈਨੂੰ ਉਹਦੇ ਨਾਲ ਲੁੱਟਿਆ ਦਸੰਬਰ ਦਾ ਮਹੀਨਾ ਸੀ। ਅਖੀਰ ਤੇ ਮਾਵਾਂ ਦੇ ਨਾਲ ਸਿਰਫ ਇੱਕ ਬੋਲੀ ਤੇ ਫਿਰ ਇਜਾਜ਼ਤ। ਹਾਂ ਜਲਦੀ ਬੋਲ। ਤੇਰੇ ਪਰਛਾਵੇਂ ਥੱਲੇ ਨੇ ਸਭ ਨੂੰ ਛਾਵਾਂ, ਤੇਰੇ ਪਰਛਾਵੇਂ ਥੱਲੇ ਨੇ ਸਭ ਨੂੰ ਛਾਵਾਂ, ਨਿਸ਼ਾਲਾ ਤੇਰੀ ਜੜ ਨਾ ਸੁੱਕੇ, ਨਿਸ਼ਾਲਾ ਤੇਰੀ ਜੜ ਨਾ ਸੁੱਕੇ। ਬਹੁਤ ਸ਼ੁਕਰੀਆ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਅਗਲੇ ਸ਼ਾਇਰ GCU ਦੇ ਤਾਲਿਬ ਇਲਮ ਨੇ ਔਰ BS ਉਰਦੂ ਕਰ ਰਹੇ ਨੇ, ਲੇਕਿਨ ਉਹਨਾਂ ਦਾ ਪੰਜਾਬੀ ਵੱਲ ਬੜਾ ਝੁਕਾਓ ਹੈ। ਉਸਾਮਾ ਇਰਸ਼ਾਦ, ਉਸਾਮਾ ਇਰਸ਼ਾਦ, ਤਾਲੀਆਂ ਜੀ। ਜਲਦੀ ਆਓ ਤੇ ਬਸ ਇੱਕ ਇੱਕ ਚੀਜ਼ ਬੇਟਾ ਪੜ੍ਹਦੇ ਜਾਓ, ਜ਼ਿਆਦਾ ਟਾਈਮ ਨਹੀਂ ਹੈਗਾ। ਤੇ ਸਾਡੇ ਸੁਪਰਸਟਾਰ ਸਮੀ ਭਾਈ ਔਰ ਸਟਾਰ ਸ਼ਾਹ ਸਾਹਿਬ ਵੀ ਆ ਚੁੱਕੇ ਨੇ, ਉਹਨਾਂ ਲਈ ਵੀ ਤਾੜੀਆਂ, ਉਹ ਸਾਨੂੰ ਜੁਆਇਨ ਕਰ ਚੁੱਕੇ ਨੇ। ਉਸਾਮਾ, ਅੱਛਾ ਸ਼ਾਇਰ ਨੂੰ ਲੱਗਣ ਵਾਸਤੇ ਯਾਰ ਰਾਹ ਤੇ ਦਿਓ, ਸ਼ਾਇਰਾਂ ਦਾ ਰਾਹ ਨਹੀਂ ਰੋਕੀਂਦਾ। आ जाओ आ जाओ आ जाओ, माशाल्लाह। इजाजत है सर? जी इजाजत इजाजत। इधर ले करो। हंजू डुल्लण वाला सी। आहा हंजू डुल्लण वाला सी। एक मिनट रुकिए, हेलो भाईजान, एक मिनट शेर सुनते भी आ रहे किया करो, पहले ही वो शेर तो पहले ही ना शुरू हो जाओ प्लीज़ यार, थोड़ा जिहा मेहरबानी। दाद देण दा जिहड़ा ना ये तरीका ठीक नहीं है, शेर मुकम्मल होवे तो फिर तुसी आधे आधे तरीके नाल दाद दे सकते हो। चलो जी जी बिस्मिल्लाह। हंजू डुल्लण वाला सी, बदल बहुता काला सी, दुखा भी धुतकार दिता है, वाह। राती अंदरों ताला सी, वाह वाह। माँ ही पूरा कर दी सी, माँ ही पूरा कर दी सी, कसमें एक निवाला सी, वाह। थल्ले लोकी वेंदे सन, उत्ते अल्लाह ताला सी, वाह। मन्नो या ना मन्नो, वाह। ए बुनियाद नहीं, जज्बा वेखा जांदा ए तादाद नहीं। हाय हाय, वाह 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 वाह। जज्बा वेखा जांदा है तादाद नहीं। मन्नो या ना मन्नो ए बुनियाद नहीं, जज्बा वेखा जांदा ए तादाद नहीं। नानक शाह हुसैन फरीद ते बुल्ले शाह, वाह। नानक शाह हुसैन फरीद ते बुल्ले बुल्ले शाह, शाह, केड़ा तेरे इश्क दे विच बर्बाद नहीं। वाह वाह वाह। प्यार मोहब्बत वंडो दुनिया भुक्की है, प्यार मोहब्बत वंडो दुनिया भुक्की है, यार उसामा और कोई फरियाद नहीं। बहुत अच्छे बहुत अच्छे। एक बोली ते इजाजत है जी बिस्मिल्लाह, अता करो। दियां वेच के लियांदी रोटी, दियां वेच के लियांदी रोटी, ते रब दा भी हिस्सा कढ़िया। हाय होए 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 होए। जुल्करनैन शहीदी बावल नगर तुझी तशरीफ ले आओ जल्दी। अच्छा जी, अब भाईजान ਜਿਹੜੇ ਇੱਥੇ ਖੜੇ ਨੇ ਉਹਨਾਂ ਦੀ ਮਿਹਨਤ ਕਰਨੇ ਵੀ ਪਿਛਾ ਥਾਂ ਹੈਗੀ ਹੈ, ਪਲੀਜ਼ ਪਿੱਛੇ ਪਿੱਛੇ ਚਲੇ ਜਾਓ, ਇਹ ਨਾ ਲੰਘਣ ਟੱਪਣ ਦੀ ਥਾਂ ਤੇ ਯਾਰ ਛੱਡੋ ਨਾ, ਤੁਹਾਡੀ ਮਿਹਰਬਾਨੀ। ਜਨਾਬ ਇਹ ਜਿਹੜੇ ਇੱਥੇ ਦੋਸਤ ਖੜੇ ਨੇ, ਗੁਜ਼ਾਰਿਸ਼ ਹੈ ਕਿ ਪਿੱਛੇ ਚਲੇ ਜਾਓ, ਆਰਾਮ ਨਾਲ ਬਹਿ ਕੇ ਮੁਸ਼ਾਇਰਾ ਸੁਣੋ, ਉੱਥੇ ਵੀ ਓਨੀ ਆਵਾਜ਼ ਆਵੇਗੀ। आ रही है, स्पीकर लगे हुए हैं सारे पासे, यार की करते पे जी। आ रही है आवाज? अच्छा चलो ठीक है जी। जुल्करनैन जल्दी इजाजत सर। शेर सुनिया जे।
4 ਖਜੂਰਾਂ ਬੋਤਲ ਜ਼ਮਜ਼ਮ ਛਾਪਰ ਵਿੱਚ ਮੁਸੱਲਾ। ਆਹਾ ਵਾਹ। 4 ਖਜੂਰਾਂ ਬੋਤਲ ਜ਼ਮਜ਼ਮ ਛਾਪਰ ਵਿੱਚ ਮੁਸੱਲਾ, ਮੇਰੇ ਨਾਲ ਵਟਾ ਕੇ ਮੈਨੂੰ ਰੋਟੀ ਦੇ ਦੇ ਅੱਲਾ। ਹਾਏ ਹਾਏ ਹਾਏ। 4 ਖਜੂਰਾਂ ਬੋਤਲ ਜ਼ਮਜ਼ਮ ਬਹੁਤ ਅੱਛੇ ਭਾਈ। ਛਾਪਰ ਵਿੱਚ ਮੁਸੱਲਾ, ਵਾਹ। ਮੇਰੇ ਨਾਲ ਵਟਾ ਕੇ ਮੈਨੂੰ ਰੋਟੀ ਦੇ ਦੇ ਅੱਲਾ। ਰੱਬਾ ਆਪਣੇ ਦੋਵਾਂ ਦਾ ਏ ਦੁੱਖ ਵੀ ਇੱਕੋ ਵਰਗਾ। ਵਾਹ। ਰੱਬਾ ਆਪਣੇ ਦੋਵਾਂ ਦਾ ਏ ਦੁੱਖ ਵੀ ਇੱਕੋ ਵਰਗਾ। ਅਰਸ਼ਾਂ ਉੱਤੇ ਤੂੰ ਕੱਲਾ ਏ ਦੁਨੀਆ ਤੇ ਮੈਂ ਕੱਲਾ। ਹਾਏ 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 ਵਾਹ। ਬਹੁਤ ਸ਼ੁਕਰੀਆ ਸਰ। ਬਹੁਤ ਬਹੁਤ ਅੱਛੇ ਬਹੁਤ ਅੱਛੇ। ਇੱਕ ਗਜ਼ਲ। ਰੋਟੀ ਰੱਬ ਤੋਂ ਪਿਆਰੀ ਏ। ਰੋਟੀ ਰੱਬ ਤੋਂ ਪਿਆਰੀ ਏ। ਰੋਟੀ ਰੱਬ ਤੋਂ ਪਿਆਰੀ ਏ, ਕਹਿ ਜਈ ਖੱਜਲ ਖਾਰੀ ਏ। ਸਤਲੁਜ ਪਾਸੇ ਗੁਰਬਤ ਏ। ਸਤਲੁਜ ਪਾਸੇ ਗੁਰਬਤ ਏ, ਕਨਕਾਂ ਨਾ ਗੱਦਾਰੀ ਏ। ਤੂੰ ਪੰਜਾਬੀ ਬੋਲਿਆ ਕਰ। ਵਾਹ। ਤੂੰ ਪੰਜਾਬੀ ਬੋਲਿਆ ਕਰ, ਤੇਰਾ ਲਹਿਜਾ ਖਾਰੀ ਏ। ਯਾਰ ਪਰਿੰਦੇ ਡਰਦੇ ਨੇ, ਹਾਂ, ਤੇਰੇ ਹੱਥੇ ਚਾਰੀ ਏ। ਵਾਹ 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 ਵਾਹ। ਉੱਚਾ ਬੋਲ ਡਰਾਉਂਦਾ ਏ। ਉੱਚਾ ਬੋਲ ਡਰਾਉਂਦਾ ਏ, ਮੁੱਲਾਂ ਦੀ ਫਨਕਾਰੀ ਏ। ਹਰ ਦੂਜਾ ਦਿਸੇ ਗੁਸਤਾਖ, ਹਰ ਦੂਜਾ ਦਿਸੇ ਗੁਸਤਾਖ, ਚੰਗੀ ਠੇਕੇਦਾਰੀ ਏ। ਵਾਹ ਜੀ ਵਾਹ। ਬਹੁਤਾ ਮਿੱਠਾ ਬੋਲ ਰਿਹਾ ਏ। ਹਾਂ, ਬਹੁਤਾ ਮਿੱਠਾ ਬੋਲ ਰਿਹਾ ਏ, ਇਹ ਬੰਦਾ ਦਰਬਾਰੀ ਏ। ਵਾਹ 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 ਵਾਹ। ਸ਼ੇਰ ਹੈ ਜ਼ੁਲਕਰਨੈਨ, ਬਹੁਤ ਅੱਛੇ। ਬਹੁਤਾ ਮਿੱਠਾ ਬੋਲ ਰਿਹਾ ਏ, ਇਹ ਬੰਦਾ ਦਰਬਾਰੀ ਏ। ਮੇਜ਼ਾਂ ਦੇ ਵਿੱਚ ਮੋਰੇ ਨੇ, ਮੇਜ਼ਾਂ ਦੇ ਵਿੱਚ ਮੋਰੇ ਨੇ, ਦਫ਼ਤਰ ਜੋ ਸਰਕਾਰੀ ਏ। ਹਾਏ ਮੇਜ਼ਾਂ ਦੇ ਵਿੱਚ ਮੋਰੇ ਨੇ ਭਾਈ, ਵਾਹ। ਬਹੁਤ ਸ਼ੁਕਰੀਆ ਜੀ। ਹਾਂ, ਜੇਬਾਂ ਵਿੱਚ ਹੁੰਦੇ ਨੇ, ਮੇਜ਼ਾਂ ਵਿੱਚ। ਵਾਹ। ਮੇਜ਼ਾਂ ਦੇ ਵਿੱਚ ਮੋਰੇ ਨੇ, ਵਾਹ ਵਾਹ ਵਾਹ। ਦਫ਼ਤਰ ਜੋ ਸਰਕਾਰੀ ਏ। ਫੋਲੀ ਠੀਕ ਹੈ ਜ਼ੁਲਕਰਨੈਨ, ਫੋਲੀ ਠੀਕ ਹੈ ਜ਼ੁਲਕਰਨੈਨ, ਫੋਲੀ ਠੀਕ ਹੈ ਜ਼ੁਲਕਰਨੈਨ, ਰੈਫਲ ਚੋਖੀ ਭਾਰੀ ਏ। ਓਏ ਹਾਏ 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 ਭਾਈ, ਵਾਹ। ਫੋਲੀ ਵਾਹ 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 ਵਾਹ। ਫੋਲੀ ਠੀਕ ਹੈ ਜ਼ੁਲਕਰਨੈਨ, ਰੈਫਲ ਚੋਖੀ ਭਾਰੀ ਏ। ਚੋਖੀ ਭਾਰੀ ਏ। ਤੇ ਛੜਨਾ ਹੀ ਤਾਂ ਇੱਕੋ ਵਾਰੀ, ਛੜਨਾ ਹੀ ਤਾਂ ਇੱਕੋ ਵਾਰੀ, ਮੈਨੂੰ ਕਹਿ ਜਾ ਮਗਰੋਂ ਲੈ ਜਾ। ਹਾਏ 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 ਹਾਏ। ਬਹੁਤ ਸ਼ੁਕਰੀਆ ਜ਼ੁਲਕਰਨੈਨ, ਮਗਰੂ ਲੈ ਜਾ। ਮੇਰਾ ਸ਼ਾਗਿਰਦ ਹੈ ਜੀ, ਮੇਰਾ ਮਜ਼ਾਕ ਚੱਲਦਾ ਹੈ। ਵਾਹ ਵਾਹ। ਅੱਛਾ ਜੀ, ਅਗਲੇ ਸ਼ਾਇਰ ਕਾਸਮ ਅਲੀ ਸੰਧੂ ਸਾਹਿਬ, ਪਿੰਡੀ ਭਟੀਆਂ ਤੋਂ। ਕਾਸਮ ਅਲੀ ਸੰਧੂ ਸਾਹਿਬ ਕਿੱਥੇ ਨੇ? ਹੱਥੇ ਖੜਾ ਕਰੋ। और क्या बात है तेरी, खैर होवे। कासम अली संधू, उड़दा उड़दा राह दियो भाई, राह दे दियो। संधू साहब बस ना टाइम नाल ना 1-2 मिनटां च पुत्तर ना सुन के भाई, सुन के जी। बलदी तई मुल्क सकेंदा वतिया, बलदी तई मुल्क सकेंदा वतिया, बुझी कलियां बालनी पै गई। सजना दिया अरशद होंदिया सोंदिया, तंग दस्ती झालनी पै गई। कमजोर नू धाड़ मुसीबतां दी, कमजोर नू धाड़ मुसीबतां दी, इंज मुश्किल टालनी पै गई। जिवें पुत्तर जवान दी बुढ़ड़े प्यो नू औखी मैयत संभालनी पै गई। हाय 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 हाय, वाह। मेरे भरम शर्म दी पगड़ी नू, मेरे भरम शर्म दी पगड़ी नू हत्ती अपने पाड़ के आया। अरशद दुश्मन दियां अरशद मन मन के, दुश्मन दियां अरशद मन मन के, मैथे चढ़ियां चाड़ के आया। नित बेतकियाई दे बांबड़ ते मेरे दिल नू साड़ के आया। तेरी सज्जन
ਤੇਰੀ ਸੱਜਣ ਉਡੀਕ ਚ ਜ਼ਿੰਦਗੀ ਮੁੱਕ ਗਈ, ਹੁਣ ਖੇਡ ਉਜਾੜ ਕੇ ਆਇਆ। ਹਾਏ ਵਾਹ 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 ਵਾਹ, ਸੰਧੂ ਸਾਹਿਬ ਆਦੇ ਬੰਦੇ ਵੀ ਲੈ ਕੇ ਆਏ ਨੇ। ਦੁੱਲੇ ਭੱਟੀ ਦੀ ਬਾਹਰ ਦੇ ਆ ਨਾ, ਖੈਰ ਹੋਏ ਮੇਰੀ ਜਾਨ, ਦੁੱਲੇ ਬਹੁਤ ਭੱਟੀ ਦੀ ਅੱਛਾ। ਬਾਹਰ ਦੇ ਆ। ਹੱਸਦਾ ਪਿਆ, ਬਹੁਤ ਅੱਛਾ ਬਹੁਤ ਅੱਛਾ। ਜ਼ਿੰਦਗੀ ਦੀਆਂ ਖੁਸ਼ੀਆਂ ਜ਼ਿੰਦਗੀ ਨੂੰ ਸਾਰੀ ਜ਼ਿੰਦਗੀ ਰਾਹ ਸੁਣਾਈਆਂ। ਵਾਹ ਵਾਹ। ਜ਼ਿੰਦਗੀ ਦੀਆਂ ਖੁਸ਼ੀਆਂ ਜ਼ਿੰਦਗੀ ਨੂੰ ਸਾਰੀ ਜ਼ਿੰਦਗੀ ਰਾਹ ਸੁਣਾਈਆਂ। ਦੁੱਖ ਦਰਦ ਮੁਸੀਬਤਾਂ ਹਰ ਵੇਲੇ ਅਸਾਂ ਜ਼ਿੰਦਗੀ ਨਾਲ ਹਟਾਈਆਂ। ਵਾਹ ਵਾਹ। ਗੁਰਬਤ ਦੇ ਭਾਰ ਤੂੰ ਸਾਰੀ ਜ਼ਿੰਦਗੀ, ਗੁਰਬਤ ਦੇ ਭਾਰ ਤੂੰ ਸਾਰੀ ਜ਼ਿੰਦਗੀ ਨਾ ਅਰਸ਼ਦ ਮਿਲੀਆਂ ਸਾਈਆਂ। ਜ਼ਿੰਦਗੀ ਦੇ ਮਾਣ ਤੇ ਖੇਡੀਆਂ ਆਣ ਖੇਡਾਂ ਜ਼ਿੰਦਗੀ ਆਣ ਹਰਾਈਆਂ। ਹਾਏ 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 ਹਾਏ। ਆਖਰੀ ਦੌੜ ਹੈ ਤੇ ਇਹ ਆਖਰੀ ਦੌੜ ਹੈ ਜੀ, ਸੁਣ ਕੇ ਇਨਸ਼ਾਅੱਲਾ ਆਖਰੀ ਦੌੜ ਹੈ। ਔਰ ਗੁਰਬਤ ਤੇ ਵੇ ਅੱਛਾ। ਨਿਤ ਕੁਸਦੇ ਹੇਠ ਤਗਾਰੀ ਦੇ ਮਜ਼ਦੂਰ ਦੀ ਆਪਣੀ ਕਿਸਮਤ। ਵਾਹ। ਨਿਤ ਕੁਸਦੇ ਹੇਠ ਤਗਾਰੀ ਦੇ ਮਜ਼ਦੂਰ ਦੀ ਆਪਣੀ ਕਿਸਮਤ। ਗਿਆ ਹੋ ਨੀਲਾਮ ਬਾਜ਼ਾਰ ਦੇ ਵਿੱਚ ਮਜਬੂਰ ਦੀ ਆਪਣੀ ਕਿਸਮਤ। ਵਾਹ। ਸਿੱਕੀ ਅਰਸ਼ਦ ਰੋਜ਼ ਪਰਾਣਾ ਨੂੰ, ਸਿੱਕੀ ਅਰਸ਼ਦ ਰੋਜ਼ ਪਰਾਣਾ ਨੂੰ ਮਾਜ਼ੂਰ ਦੀ ਆਪਣੀ ਕਿਸਮਤ। ਭਾਵੇਂ ਹੱਕ ਤੇ ਆ ਤਾਂ ਵੀ ਚੜ ਗਿਆ ਸੂਲੀ ਮਨਸੂਰ ਦੀ ਆਪਣੀ ਕਿਸਮਤ ਆ ਜੀ। ਓਏ ਵਾਹ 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 ਵਾਹ, ਬਹੁਤ ਅੱਛੇ ਬਹੁਤ ਅੱਛੇ। ਮੁਹੰਮਦ ਆਕਿਫ ਹਵੇਲੀ ਲੱਖਾ ਤੂੰ, ਮੁਹੰਮਦ ਆਕਿਫ। ਮੁਹੰਮਦ ਆਕਿਫ ਸਾਹਿਬ ਜਲਦੀ। ਨਹੀਂ ਕੋਨੀ ਸਾਹਿਬ, ਬੱਟੂ ਸਾਹਿਬ ਕਹਿੰਦੇ ਨੇ ਬਸ ਮੁਖਤਸਰ ਕੁਤੂ ਪ੍ਰੋਗਰਾਮ ਹੈ ਜੀ ਸਰ। ਸਾਹਿਬ ਸਜ਼ਾ ਦੀ ਇਜਾਜ਼ਤ ਨਾਲ ਬਾਕੀ ਜਿਹੜੇ ਸ਼ਾਇਰ ਨੇ ਨਾ ਜੀ, ਉਹ ਵੀ ਪਲੀਜ਼ ਜ਼ਰਾ ਨੇੜੇ ਨੇੜੇ ਹੋ ਆਵਣ। ਸੂਰਜ ਚਾਨਣ ਕਰ ਕਰਕੇ ਤੜਕੀਜ ਗਿਆ। ਸ਼ਾਇਰ ਜੀ ਜੀ ਜੀ, ਵਾਹ ਵਾਹ। ਸੂਰਜ ਚਾਨਣ ਕਰ ਕਰਕੇ ਤੜਕੀਜ ਗਿਆ, ਫੇਰ ਵੀ ਸੁਪਨਾ ਨੇਰੇ ਵਿੱਚ ਖੜੀਜ ਗਿਆ। ਹਾਏ ਲੱਗਦਾ ਮੈਨੂੰ ਸੱਦ ਰਹੀ ਹੈ ਆਵਾਜ਼ ਕੋਈ, ਹਾਂ ਐਵੇਂ ਤੇ ਨਹੀਂ ਮੇਰਾ ਪੈਰ ਪਟੀਜ ਗਿਆ। ਹਾਏ ਵਾਹ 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 ਵਾਹ। ਲੱਗਦਾ ਮੈਨੂੰ ਸੱਦ ਰਹੀ ਹੈ ਆਵਾਜ਼ ਕੋਈ, ਐਵੇਂ ਤੇ ਨਹੀਂ ਮੇਰਾ ਪੈਰ ਪਟੀਜ ਗਿਆ। ਜਵਾਨੋ ਸ਼ੇਰ ਕਹਿਣ ਲੱਗਾ ਕਿ ਉਹ ਤੇ ਬੈਠੀ ਹੈ ਸੀ ਆਪਣੇ ਚਾਵਾਂ ਨਾਲ, ਉਹ ਤੇ ਬੈਠੀ ਹੈ ਸੀ ਆਪਣੇ ਚਾਵਾਂ ਨਾਲ, ਜਾਂਦੀ ਗੱਡੀ ਪਿੱਛੇ ਕੋਈ ਧਰਕੀਜ ਗਿਆ। ਵਾਹ। ਅੱਖੀਆਂ ਰਾਹੀਂ ਹੁੰਦਿਆਂ ਦਿਲ ਦੇ ਪਿੰਜਰੇ ਵਿੱਚ ਇਸ਼ਕ ਦਾ ਪੰਛੀ ਆਪੇ ਆਨ ਤੜੀਜ ਗਿਆ। ਹਾਏ। ਤੇ ਹਸ਼ਰ ਦਿਹਾੜੇ ਸੋਚ ਰਿਆ ਸਾਂ ਕੀ ਬਣਸੀ, ਹਸ਼ਰ ਦਿਹਾੜੇ ਸੋਚ ਰਿਆ ਸਾਂ ਕੀ ਬਣਸੀ, ਰੱਬ ਦੀ ਰਹਿਮਤ ਕੇ ਕਰਦਾਰ ਕਜੀਜ ਗਿਆ। ਵਾਹ ਵਾਹ ਵਾਹ। ਔਰ ਪੰਜਾਬੀ ਕਾਨਫਰੰਸ ਦੇ ਹਵਾਲੇ ਨਾਲ ਚਾਰ ਸ਼ੇਰ ਕੇ ਆਰ ਪੰਜਾਬੀ ਪਾਰ ਪੰਜਾਬੀ, ਆਰ ਪੰਜਾਬੀ ਪਾਰ ਪੰਜਾਬੀ, ਆਰ ਪੰਜਾਬੀ ਪਾਰ ਪੰਜਾਬੀ, ਕਰਦੇ ਪਏ ਪ੍ਰਚਾਰ ਪੰਜਾਬੀ। ਵਾਹ। ਫਿਰ ਜਿੱਤਾਂਗੇ ਦੁਨੀਆ ਸਾਰੀ, ਫਿਰ ਜਿੱਤਾਂਗੇ ਦੁਨੀਆ ਸਾਰੀ, ਇਕੱਠੇ ਹੋਈਏ ਯਾਰ ਪੰਜਾਬੀ। ਵਾਹ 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 ਵਾਹ। ਫਿਰ ਜਿੱਤਾਂਗੇ ਦੁਨੀਆ ਸਾਰੀ, ਇਕੱਠੇ ਹੋਈਏ ਯਾਰ ਪੰਜਾਬੀ। ਤੇ ਬੱਚੇ ਪੜਨ ਸਕੂਲਾਂ ਅੰਦਰ, ਬੱਚੇ ਪੜਨ ਸਕੂਲਾਂ ਅੰਦਰ, ਲਾਗੂ ਕਰ ਸਰਕਾਰ ਪੰਜਾਬੀ। ਦੁੱਲਾ ਅਹਿਮਦ ਭਗਤ ਮਲੰਗੀ, ਦੁੱਲਾ ਅਹਿਮਦ ਭਗਤ ਮਲੰਗੀ, ਮਾਂ ਜੰਮੇ ਹਰ ਵਾਰ ਪੰਜਾਬੀ। ਵਾਹ ਵਾਹ ਵਾਹ। ਮਾਂ ਸੱਕੀ ਨੂੰ ਮਾਰੇਗਾ ਫਿਰ, ਸ਼ੇਰ ਵੇਖਿਆ ਕਿ ਮਾਂ ਸੱਕੀ ਨੂੰ ਮਾਰੇਗਾ ਫਿਰ, ਜਿੰਨੇ ਦਿੱਤੀ ਮਾਰ ਪੰਜਾਬੀ। ਸ਼ੇਰਾਂ ਵਰਗੇ ਗੱਭਰੂ ਆਕਿਫ, ਸ਼ੇਰਾਂ ਵਰਗੇ ਗੱਭਰੂ ਆਕਿਫ, ਸਭ ਤੋਂ ਸੋਹਣੇ ਯਾਰ ਪੰਜਾਬੀ। ਹਾਂਜੀ। ਇੱਕ ਬੋਲੀ ਕਿ ਪਿੰਡ ਛੱਡ ਕੇ ਮੈਂ ਸ਼ਹਿਰ ਵੱਲ ਟੁਰਿਆ, ਹਾਂਜੀ। ਪਿੰਡ ਛੱਡ ਕੇ ਮੈਂ ਸ਼ਹਿਰ ਵੱਲ ਟੁਰਿਆ, ਤੇਰਾ ਮੇਰੇ ਪੈਰ ਫੜ ਲੈ। ਹਾਏ ਵਾਹ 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 ਵਾਹ। ਆਕਿਫ ਭਾਈ ਬਹੁਤ ਅੱਛੇ। ਰੈ ਸੁਮੈਰ ਖਲ, ਰੈ ਸੁਮੈਰ ਖਲ ਜਿਹੜਾ ਪੁੱਤਰ ਇੱਕ ਗਜ਼ਲ ਸੁਣਾਉਣੀ ਬਸ। ਹਾਂ ਆ ਜਾਓ, ਥੋੜਾ ਜਿਹਾ ਗਜ਼ਲ ਨਾ, ਹੁਣ 15 ਮਿੰਟ ਰਹਿ ਗਏ ਨੇ। ਸ਼ਾਇਰ ਅਲੀ 15 ਪਏ ਨੇ। शाबाश। अस्सलाम वालेकुम। वालेकुम सलाम। सब तो पहले तमाम वड्डी वड्डी शख्सियात इन्हां दे सामने मेरी हैसियत इस तरह ही है कि जिवें किसी हसीन चेहरे उत्ते छोटे जे तिल दी होंदी है। ते आ दोड़ा शेर आमण दे
दोड़ा निजामत दी दुनिया दा बेताज बादशाह राय जफर नूरी साहब उन्हां दी नज़र दोड़ा करना चाहांगा। बिस्मिल्लाह बिस्मिल्लाह अता करो। जगराते जगराते रत जिगर दी पी चढ़दे ते राती सौना औखा हुंदा है। हाय जगराते रत जिगर दी पी चढ़दे ते राती सौना औखा हुंदा है। ते जड़े हो जावन इश्क विच बर्बाद, जड़े हो जावन इश्क विच बर्बाद, मुड़ उन्हां दा पिछा आउणा औखा हुंदा है। ते दिमाग तो समझ जाता है समीर, दिमाग तो समझ जाता है समीर, पर दिल नू समझाना औखा हुंदा है। दिमाग तो समझ जाता है समीर, पर दिल नू समझाना औखा हुंदा है। जर माल जे जेब विच ना होवे ते सजन मनाउणा औखा हुंदा है। बहुत शुक्रिया, बहुत शुक्रिया। हसन रजा साहब जंग तू, हसन रजा साहब हसन रजा साहब, आसम सियाल, हसन रजा साहब जी जी हसन रजा साहब है नहीं, आसम सियाल है तो नेड़े आ जाए भाई, आसम सियाल जी बिस्मिल्लाह। आखिर आखिर गमानू यार दुआवां वलेटना है, आहा आखिर गमानू यार दुआवां वलेटना है, ए बिस्तरा भी आन के मावा वलेटना है। आखिर गमानू यार दुआवां वलेटना है, ए बिस्तरा भी आन के मावा वलेटना है। वाह। और अखां दी नींदर पी गई शहरां दी रोशनी, हाय अखां दी नींदर पी गई शहरां दी रोशनी, साडा थकेड़ा साडे गिरावां वलेटना है। हाय भाई वाह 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 वाह, बहुत अच्छे बहुत अच्छे, क्या कहने, बहुत अच्छे, बहुत शुक्रिया। और है गजल दे शेर के, अखां दी नींदर पी गई शहरां दी रोशनी, वाह, अखां दी नींदर पी गई शहरां दी रोशनी, साडा थकेड़ा साडे गिरावां वलेटना है। हाय हाय। और हासियां दी सुर्खी संग दिल दे लबां ते आ गई, हासियां दी सुर्खी संग दिल दे लबां ते आ गई, वक्त दी कालक असाडे चेहरियां ते आ गई। और जुर्रतां दे शीशियां ते धूड़ जम गई खौफ दी, वाह, जुर्रतां दे शीशियां ते धूड़ जम गई खौफ दी, धमकियां तू गल टुरी ते तरलियां ते आ गई। हाय जुर्रतां दे शीशियां ते धूड़ जम गई खौफ दी, धमकियां तू गल टुरी ते तरलियां ते आ गई। वाह वाह। और दो शेर तनम बिस्मिल्लाह बिस्मिल्लाह। हो टंगया मेरे अफकार दसा, राहत खलोता है, अज खैर ता है वक्त दा शाह, राहत खलोता है, टंगया मेरे अफकार दसा, राहत खलोता है, अज खैर ता है वक्त दा शाह, राहत खलोता है, टंगया मेरे अफकार। और अज वक्त दे मुनसिफ नू घरों कढ़ के ले आओ, अज वक्त दे मुनसिफ नू घरों कढ़ के ले आओ, कातिल मेरा खुद बने के गवाह, राहत खलोता है। बहुत शुक्रिया। कातिल मेरा खुद बने के गवाह, राहत खलोता है। और हो शाम गई हुण भी कोई कमला दीवाना, हो शाम गई हुण भी कोई कमला दीवाना,
वेदा किसे मेहमान दरा राहत खलोता है वेदा किसे मेहमान दरा राहत खलोता है। और आखिरी शेर है कि टुर गए न कई हो के तेरी जात तुम आयूस टुर गए न कई हो के तेरी जात तुम आयूस हिक पाक तेरी तांग दफा राहत खलोता है हिक पाक तेरी तांग दफा राहत खलोता है। अज खैरता है वक्त दशा राहत खलोता है टंगया मेरे अफकार। बहुत खूब जी, बहुत अच्छे, बहुत अच्छे। हुण नबील नाबर साहब अगे गुजारिश है कंगनपुर तों, नबील नाबर तशरीफ लै आओ। इन्हां दा शेर है कि अना दे सां पुजारी ते अनावां पालदे रह गए, अना दे सां पुजारी ते अनावां पालदे रह गए, असी बेफैज़ लोकां तों वफावां पालदे रह गए। नबील नाबर कित्थे जी? आ जाओ जी, आ जाओ बिस्मिल्लाह जी, बिस्मिल्लाह। एक गजल ही सुनावेगा तो लुट लवेगा, मजा आएगा तुहानू। नहीं दो सुना मैं समझ गया। अच्छा लग्या खूब करीने नाल, आहा लग्या खूब करीने नाल सज्जन आके सीने नाल। आहा और राय साहब बहुता चिर नहीं लगी रहंदी, बहुता चिर नहीं लगी रहंदी यारी किसे कमीने नाल। हक है, वाह वाह वाह, हक है भाई, वाह चिर वाह। नहीं लगी रहंदी, नहीं निभदे, बहुता चिर नहीं लगी रहंदी यारी किसे कमीने नाल। और पल्लू नू सरकाया जावे, आहा पल्लू नू सरकाया सरकाया जावे दर्शन ते करवाया जावे। हाँ वादा उदों वादा हुंदा, वादा उदों वादा हुंदा जिसले तोड़ निभाया जावे। भाई वाह, भाई वाह। और ऐसे दस्तरखान ते लानत, ऐसे दस्तरखान ते लानत भुखा सौ हमसाया जावे। ओए हाय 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 हाय, ऐसे यार नबील, ऐसे बहुत अच्छे। दस्तरखान ते लानत भुखा सौ हमसाया जावे। और सब तो वखरा लगदा है तां ते चंगा लगदा है, सब तो वखरा लगदा है तां ते चंगा लगदा है। दो हत्थड़ पे पिटदे हो, दो हत्थड़ पे पिटदे हो पहला सदमा लगदा है। वाह वाह वाह, दो हत्थड़ पे पिटदे हो पहला सदमा लगदा है। और हंस के मां ना बोले ते, हंस के मां ना बोले ते रब भी रुसिया लगदा है। शेर हंस है के यार। मां ना वाह, बोले वाह। ते रब भी रुसिया लगदा है। और अना दे सां पुजारी ते अनावा पाल दे रह गए। वाह, अना दे सां पुजारी ते अनावा पाल दे रह गए। असी बेफैज लोकां तो वफावां पाल दे रह गए। हाय हाय, असां रोशन ख्यालां दे हनेरे नाल झगड़े सी, असां रोशन ख्यालां दे हनेरे नाल झगड़े सी। हनेरे टाल दे रह गए ते दीवे बाल दे रह गए। वाह वाह वाह, हालातां दे भंवर अंदर कोई भी नाल नहीं दिसिया, हालातां दे भंवर अंदर कोई भी नाल नहीं दिसिया। ए किथे मैं खलोता वां ते किथे नाल दे रह गए। ए किथे मैं खलोता वां ते किथे नाल दे रह गए। और करामत ना रियाजत ते हुलिये ने फकीरां जै। वाह, करामत ना रियाजत ते हुलिये ने फकीरां जै।
ਇਹ ਨਕਲੀ ਪੀਰ ਵੀ ਅੱਜ ਕੱਲ ਪੁਜਾਰੀ ਮਾਲ ਦੇ ਰਹਿ ਗਏ। ਵਾਹ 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 ਵਾਹ। ਇਹ ਨਕਲੀ ਪੀਰ ਵੀ ਅੱਜ ਕੱਲ ਪੁਜਾਰੀ ਮਾਲ ਦੇ ਰਹਿ ਗਏ। ਅਨਾ ਦੇ ਸਾਂ ਪੁਜਾਰੀ ਤੇ ਅਨਾਮਾ ਪਾਲ ਦੇ ਰਹਿ ਗਏ। ਬਹੁਤ ਅੱਛੇ ਜੀ ਨਬੀਲ ਭਾਈ, ਬਹੁਤ ਅੱਛੇ। ਲਓ ਜੀ, ਜੰਗ ਤੋਂ ਉਚੇਚੇ ਤੌਰ ਤੇ ਆਏ ਨੇ ਸਾਡੇ ਅਗਲੇ ਦੋਸਤ ਮੁਖਤਿਆਰ ਬਲੋਚ ਸਾਹਿਬ। ਉਹਨਾਂ ਦਾ ਸ਼ੇਰ ਚੈੱਕ ਕਰੋ ਕਿ ਇੰਜ ਮੁਕਾਈਏ ਅੱਜ ਮੈਂ ਦਹਿਸ਼ਤ ਰੱਸੇ ਦੀ, ਇੰਜ ਮੁਕਾਈਏ ਅੱਜ ਮੈਂ ਦਹਿਸ਼ਤ ਰੱਸੇ ਦੀ, ਗਲ ਚੋਂ ਕੱਢਿਆ ਫਾ ਤੇ ਪੀਂਗ ਝਾਡੀਏ। क्या कहने भाई, मुख्तियार बलोच साहब ली ताड़ियां। पसीना कई भी मजनू दे उदा आउंदा ए मत्थे ते। हाय जिवें बलोच, वाह जिवें। पसीना कई भी मजनू दे उदा आउंदा ए मत्थे ते, जदा लैला दी अखीं च या वट पाउंदा ए मत्थे ते। बहुत शुक्रिया। जदा लैला दी अखीं च या वट पाउंदा है मत्थे ते, मैं उसनू आख बैठा हम जू तेरे ख्वाब चासां, वटा के थार अखीं दी और रख सौंदा है मत्थे ते। वाह। सावे रुख दा बचना औखा है, वाह। आरे खोरी पै गए ने, मतलब जिंदगी मुक्कू है जू कारे खोरी पै गए ने। जो ये सब तुहाडे वास्ते शेर है कि पिंडा बाल के पूरा कीता पेंडा रात अनेरी दा। पिंडा बाल के पूरा कीता पेंडा रात अनेरी दा, राह ना पुछण ओटे मेरे तारे खोरी पै गए ने। हाय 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 हाय, बहुत अच्छे मुख्तियार भाई, क्या कहने। कौन करे मुख्तार बलोचा राखी पंज दरियावां दी। कौन करे मुख्तार बलोचा राखी पंज दरियावां दी, दुल्ले आप मरा बैठा ते दारे खोरी पै गए ने। हाय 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 हाय। बहुत शुक्रिया। तीर बन्नी जांदे हो, शिकारी बद्धी वैंदे हो, वाह। आशकां नू सुनिया है मारी बद्धी वैंदे हो, वाह। कुछ तां हटाओ पिछा मैनू मेरी जिंदगी, ओ कुछ तां हटाओ पिछा मैनू मेरी जिंदगी, अख दी गडोरी च सारी बद्धी वैंदे हो। भाई वाह, भाई वाह। मोढे उत्ते वालां दा तमाशा लाई खलिया है, मोढे उत्ते वालां दा तमाशा लाई खलिया है, मैं जदों आया हां पटारी बद्धी वैंदे हो। आखिरी शेर के मार के जो टंगे सी, कां ते खलोता है, सिर भावे रेया नहीं ना ते खलोता है, और टुर गईयां संगतां दी याद की विसारनी, टुर गईयां संगतां दी याद की विसारनी, पीड़ दा पहाड़ मेरे हां ते खलोता है, और ओदा मैनू टालना भी हुण ओदे वस नहीं, ओदा मैनू टालना भी हुण ओदे वस नहीं, ऊ कर लई सू ते आ ते खलोता है। बहुत शुक्रिया जी। किदों दी काई भी आम छुएर, जे जंग वसावे अखीर लगसी, ओ झटके लहजे दे विच पंजाबी जदा बोले सी तां हीर लगसी। बहुत अच्छे भाई भाई जी, बिल्कुल। राय ज़हीर साहब तशरीफ ले आओ जी। राय साहब बिस्मिल्लाह। स्पीड भाई स्पीड, स्पीड स्पीड कि भावें जिन्ना प्यारा लगता है, भावें जिन्ना प्यारा लगता है, बंदा बेइतबारा लगता है, भावें जिन्ना प्यारा लगता है, बंदा बेइतबारा लगता है, ते जिन्नियां पक्कियां चालां चलना है, जिन्नियां पक्कियां चालां चलना है, तेरा इश्क दोबारा लगता है। वाह। जिन्नियां पक्कियां चालां चलना है,
ਤੇਰਾ ਇਸ਼ਕ ਦੁਬਾਰਾ ਲੱਗਦਾ ਹੈ ਤੇ ਤੂੰ ਦਿਲ ਦੇ ਕੇ ਬਚਣਾ ਚਾਹਨਾ ਹੈ। ਤੂੰ ਦਿਲ ਦੇ ਕੇ ਬਚਣਾ ਚਾਹਨਾ ਹੈ, ਇਸ਼ਕ 'ਚ ਬੰਦਾ ਸਾਰਾ ਲੱਗਦਾ ਹੈ। ਤੂੰ ਦਿਲ ਦੇ ਕੇ ਬਚਣਾ ਚਾਹਨਾ ਹੈ। ਵਾਹ। ਤੇ ਅੱਖਾਂ ਨੂੰ ਜਗਰਾਤਾ ਕੋਈ ਨੂੰ, ਉਹ ਲੱਗਦਾ ਹਿਜਰ ਸਿਆਤਾ ਕੋਈ ਨੂੰ। ਅੱਖਾਂ ਨੂੰ ਜਗਰਾਤਾ ਕੋਈ ਨੂੰ, ਲੱਗਦਾ ਹਿਜਰ ਸਿਆਤਾ ਕੋਈ ਨੂੰ। ਤੇ ਤੂੰ ਬਈ ਆਪਣਾ ਪੁੱਜਦਾ ਕਰ ਲੈ। ਹਾਂ, ਤੂੰ ਬਈ ਆਪਣਾ ਪੁੱਜਦਾ ਕਰ ਲੈ, ਉਂਝ ਪਰ ਇਸ਼ਕ ਦਾ ਖਾਤਾ ਕੋਈ ਨਹੀਂ। ਹਾਏ ਵਾਹ। ਤੂੰ ਬਈ ਆਪਣਾ ਪੁੱਜਦਾ ਕਰ ਲੈ ਤੇ ਦਿਲ ਦਿੱਤਿਆਂ ਕੋਈ ਮਰ ਨਾ ਜਾਸੇ। ਉਹ ਸਜਣਾ ਨੇਕੀ ਕਰ ਨਾ ਜਾਸੇ, ਦਿਲ ਦਿੱਤਿਆਂ ਕੋਈ ਮਰ ਨਾ ਜਾਸੇ। ਸਜਣਾ ਨੇਕੀ ਕਰ ਨਾ ਜਾਸੇ ਤੇ ਜਿਸ ਦੇ ਸਾਡੇ ਢਾਏ ਚੜਿਓ, ਜਿਸ ਦੇ ਸਾਡੇ ਢਾਏ ਚੜਿਓ, ਇਸ਼ਕਾ ਬਚ ਕੇ ਘਰ ਨਾ ਜਾਸੇ। ਜਿਸ ਦੇ ਸਾਡੇ ਢਾਏ ਚੜਿਓ, ਇਸ਼ਕਾ ਬਚ ਕੇ ਘਰ ਨਾ ਜਾਸੇ। ਤੇ ਆਪਣਾ ਚੰਗਾ ਚਾਹੁੰਦਾ ਕਿਉਂ ਨੂੰ, ਉਹ ਸਾਡੇ ਨੇੜੇ ਬੰਦਾ ਕਿਉਂ ਨੂੰ। ਆਪਣਾ ਚੰਗਾ ਚਾਹੁੰਦਾ ਕਿਉਂ ਨੂੰ, ਸਾਡੇ ਨੇੜੇ ਬੰਦਾ ਕਿਉਂ ਨੂੰ। ਤੇ ਹਿਜਰਾ ਦੁਨੀਆ ਮੁੱਕ ਤੇ ਨਹੀਂ ਗਈ, ਹਿਜਰਾ ਦੁਨੀਆ ਮੁੱਕ ਤੇ ਨਹੀਂ ਗਈ, ਸਾਡੇ ਮਗਰੂ ਲਾਂਦਾ ਕਿਉਂ ਨੂੰ। भाई वाह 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 राय साहब, क्या कहने। ਹਿਜਰਾ ਦੁਨੀਆ ਮੁੱਕ ਤੇ ਨਹੀਂ ਗਈ, ਵੱਡੀ ਦਾਤ ਆਈ ਹੈ ਉਧਰੋਂ ਭਾਈ। ਲਾਂਦਾ ਕਿਉਂ ਨੂੰ ਤੇ ਸਜਣਾ ਦੇ ਆ ਸਾੜੇ ਹੋਏ। ਉਹ ਤਾਂ ਨੇ ਵਰਕੇ ਪਾੜੇ ਹੋਏ। ਵਾਹ ਵਾਹ। ਸਜਣਾ ਦੇ ਆ ਸਾੜੇ ਹੋਏ, ਤਾਂ ਨੇ ਵਰਕੇ ਪਾੜੇ ਹੋਏ। ਤੇ ਲੱਗਦਾ ਤੈਨੂੰ ਰੱਜਿਆਂ ਨੂੰ, ਲੱਗਦਾ ਤੈਨੂੰ ਰੱਜਿਆਂ ਨੂੰ, ਹਾਲੇ 4 ਦਿਹਾੜੇ ਹੋਏ। ਹਾਏ ਲੱਗਦਾ ਤੈਨੂੰ ਰੱਜਿਆਂ ਨੂੰ, ਹਾਲੇ 4 ਦਿਹਾੜੇ ਹੋਏ। ਤੇ ਮੈਂ ਤੇ ਤੇਰੇ ਪੈਰੀ ਪੌਸਾ, ਉਹ ਮੈਂ ਤੇ ਤੇਰੇ ਪੈਰੀ ਪੌਸਾ, ਐਡੇ ਦੇ ਨਹੀਂ ਮਾਰੇ। ਮੈਂ ਸਾਹਿਬ ਬਹੁਤ ਅੱਛੇ, ਮੈਂ ਤੇ ਤੇਰੇ ਪੈਰੀ ਪੌਸਾ, ਐਡੇ ਦੇ ਨਹੀਂ ਮਾਰੇ ਹੋਏ। ਤੇ ਤੂੰ ਕਿੰਨਾ ਕੁ ਚਿਰ ਜਾਣਾ ਏ, ਹਾਸਾ ਹੱਥੋਂ ਕਿਰ ਜਾਣਾ ਏ। ਤੇ ਰੱਬ ਦਾ ਨਾਂ ਹੀ ਪੱਗ ਨਾ ਛੇੜੀ, ਰੱਬ ਦਾ ਨਾਂ ਹੀ ਪੱਗ ਨਾ ਛੇੜੀ, ਨਹੀਂ ਤੇ ਮੇਰਾ ਸਿਰ ਜਾਣਾ ਏ। ਵਾਹ ਵਾਹ ਵਾਹ। ਰੱਬ ਦਾ ਨਾਂ ਹੀ ਪੱਗ ਨਾ ਛੇੜੀ, ਨਹੀਂ ਤੇ ਮੇਰਾ ਸਿਰ ਜਾਣਾ ਏ। ਤੇ ਚੰਨ ਤੇ ਉਂਗਲੀ ਚੁੱਕਣਾ ਚਾਹਨਾ ਏ, ਉਹ ਚੰਨ ਤੇ ਉਂਗਲੀ ਚੁੱਕਣਾ ਚਾਹਨਾ, ਤੂੰ ਨਜ਼ਰਾਂ ਤੂੰ ਗਿਰ ਜਾਣਾ ਏ। ਚੰਨ ਤੇ ਉਂਗਲੀ ਚੁੱਕਣਾ ਚਾਹਨਾ ਏ, ਤੂੰ ਨਜ਼ਰਾਂ ਤੂੰ ਗਿਰ ਜਾਣਾ ਏ। ਤੇ ਮੈਥੋਂ ਇਸ਼ਟਾਮ ਕਰਾ ਲੈ, ਇਹ ਮੈਥੋਂ ਇਸ਼ਟਾਮ ਕਰਾ ਲੈ, ਉਹਨੇ ਗੱਲ ਤੂੰ ਫਿਰ ਜਾਣਾ। वाह जी वाह, बहुत अच्छे, क्या कहने, बहुत अच्छे बहुत अच्छे। भाई हुण चेंजिंग करनी पैसी, मुशायरा जिथे टंग गए हो ना, इत्थे हुण बंदा ओडा ही लियावना पैसी। जैन जट कसूर तो आ जा भाई। बुलिया जिस दिन लागू हो गई मां बोली, घुंघरू बन तेरे दरबार ते आवांगा। जैन प्यारे जी आया नू बहुत शुक्रिया भाई। की हिसाब करा हुण यारा, किथे किन्नियां वजियां ने। वाह। सा नाल ने जख्म परोए, रूह ते सट्टां वजियां ने। वाह जैन वाह। तेरे ਲਈ ਤੇ ਛੋਟੀ ਗੱਲ ਸੀ ਨਿਖੜ ਜਾਣਾ ਵੀਰਾਂ ਦਾ। ਤੇਰੇ ਲਈ ਤੇ ਛੋਟੀ ਗੱਲ ਸੀ ਨਿਖੜ ਜਾਣਾ ਵੀਰਾਂ ਦਾ। ਇਹ ਬਾਰਡਰ ਤੇ ਸਾਡੇ ਲਹੂ ਦੇ ਨਾਲ ਲਕੀਰਾਂ ਵੱਜੀਆਂ ਨੇ। ਹਾਏ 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 ਹਾਏ। ਤੇਰੇ ਲਈ ਤੇ ਛੋਟੀ ਗੱਲ ਸੀ ਨਿਖੜ ਜਾਣਾ ਵੀਰਾਂ ਦਾ। ਆਹਾ। ਇਹ ਬਾਰਡਰ ਤੇ ਸਾਡੇ ਲਹੂ ਦੇ ਨਾਲ ਲਕੀਰਾਂ ਵੱਜੀਆਂ ਨੇ। ਟਾਈਮ ਦੀ ਬਹੁਤ ਕਿੱਲਤ ਹੈ ਬਾਈ ਜੀ। ਬਿਸਮਿਲ੍ਲਾ ਬਿਸਮਿਲ੍ਲਾ। ਇਹ ਨਹੀਂ ਮੈਨੂੰ ਯਾਰ ਤੇ ਗੁੱਸਾ ਆਂਦਾ ਏ। ਵਾਹ ਯਾਦ ਜੋਇਆ ਸਾਹਿਬ। ਆਹਾ। ਇਹ ਨਹੀਂ ਮੈਨੂੰ ਯਾਰ ਤੇ ਗੁੱਸਾ ਆਂਦਾ ਏ, ਉਹਦੇ ਥੋੜੇ ਪਿਆਰ ਤੇ ਗੁੱਸਾ ਆਂਦਾ ਏ। ਵਾਹ। ਇਹ ਨਹੀਂ ਮੈਨੂੰ ਯਾਰ ਤੇ ਗੁੱਸਾ ਆਂਦਾ ਏ,
ਉਹਦੇ ਥੋੜੇ ਪਿਆਰ ਤੇ ਗੁੱਸਾ ਆਂਦਾ ਏ। ਬਾਲ ਕੋਈ ਵੇਣਾ ਜਦ ਵੀ ਭੁੱਖਾ ਮਾੜੇ ਦਾ। ਬਾਲ ਕੋਈ ਵੇਣਾ ਜਦ ਵੀ ਭੁੱਖਾ ਮਾੜੇ ਦਾ, ਫਿਰ ਮੈਨੂੰ ਸਰਕਾਰ ਤੇ ਗੁੱਸਾ ਆਂਦਾ ਏ। ਹਾਏ ਹਾਏ ਹਾਏ। ਬਾਲ ਕੋਈ ਵੇਣਾ ਜਦ ਵੀ ਭੁੱਖਾ ਮਾੜੇ ਦਾ, ਫਿਰ ਮੈਨੂੰ ਸਰਕਾਰ ਤੇ ਗੁੱਸਾ ਆਂਦਾ ਏ। ਔਰ ਆਪਣੀ ਹਾਰ ਤੇ ਅਕਸਰ ਹੱਸ ਕੇ ਸਹਿ ਜਾਨਾ। ਆਪਣੀ ਹਾਰ ਤੇ ਅਕਸਰ ਹੱਸ ਕੇ ਸਹਿ ਜਾਨਾ। ਸੱਜਣ ਜਾਵੇ ਹਾਰ ਤੇ ਗੁੱਸਾ ਆਂਦਾ ਏ। ਆਂਦਾ ਏ ਆਂਦਾ ਏ ਆਂਦਾ ਏ। ਵਾਹ ਵਾਹ। ਆਪਣੀ ਹਾਰ ਤੇ ਅਕਸਰ ਹੱਸ ਕੇ ਸਹਿ ਜਾਨਾ। ਸੱਜਣ ਜਾਵੇ ਹਾਰ ਤੇ ਗੁੱਸਾ ਆਂਦਾ ਏ। ਵਾਦਾ ਕਰਕੇ ਨਹੀਂ ਆਈ ਤੇ ਕੀ ਹੋਇਆ? ਵਾਦਾ ਕਰਕੇ ਨਹੀਂ ਆਈ ਤੇ ਕੀ ਹੋਇਆ? ਫੁੱਲਾਂ ਜਿਹੀ ਮਟਿਆਰ ਤੇ ਗੁੱਸਾ ਆਂਦਾ ਏ। ਆਂਦਾ ਏ। ਵਾਹ ਵਾਹ ਵਾਹ। ਵਾਦਾ ਕਰਕੇ ਨਹੀਂ ਆਈ ਤੇ ਕੀ ਹੋਇਆ? ਫੁੱਲਾਂ ਜਿਹੀ ਮਟਿਆਰ ਤੇ ਗੁੱਸਾ ਆਂਦਾ ਏ। ਔਰ ਕਦੀ ਕਦੀ ਤੇ ਇੰਨੇ ਚੱਕਰ ਦਿੰਦੀ ਏ। ਕਦੀ ਕਦੀ ਤੇ ਇੰਨੇ ਚੱਕਰ ਦਿੰਦੀ ਏ। ਵੇਲੇ ਦੀ ਪ੍ਰਕਾਰ ਤੇ ਗੁੱਸਾ ਆਂਦਾ ਏ। ਸ਼ਾਲਾ ਹਰਦਮ ਹੋਵੇ ਖੈਰ ਮਸੀਹਾ ਦੀ। ਸ਼ਾਲਾ ਹਰਦਮ ਹੋਵੇ ਖੈਰ ਮਸੀਹਾ ਦੀ, ਜਿੰਨੂੰ ਇਸ ਬਿਮਾਰ ਤੇ ਗੁੱਸਾ ਆਂਦਾ ਏ। ਬਾਈ ਵਾਹ। ਬਹੁਤ ਸ਼ੁਕਰੀਆ। ਔਰ ਪੀਤੀ ਏ। ਆਹਾ। ਬਾਹਰੋਂ ਪਾਕ ਪਵਿੱਤਰ ਨੇ, ਹਾਂ, ਟਿੱਡਾਂ ਵਿੱਚ ਪਲੀਤੀ ਏ। ਬਾਈ ਵਾਹ ਬਾਈ ਵਾਹ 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 ਵਾਹ। ਤਾਲੀਆਂ ਬਈ ਜੈਨ ਲਈ। ਆ ਬੋਲੀ ਸੁਣੋ ਤੇ ਸ਼ਾਇਰ ਦਾ ਨਾਮ ਤੁਸੀਂ ਆਪ ਸਿਆਣਨਾ ਹੈ। ਅਸੀਂ ਗੂੰਗਿਆਂ ਘਰਾਂ ਦੇ ਜਾਏ, ਅਸੀਂ ਗੂੰਗਿਆਂ ਘਰਾਂ ਦੇ ਜਾਏ, ਕਿਸੇ ਨਾ ਸਾਡਾ ਨਾਂ ਰੱਖਿਆ। ਮੁਦੱਸਰ ਨਾਲ जी जी ठीक है सर। मुदस्सर नौल साहब, क्या बात है यार, कहने भाई। दो शेर ने। पक्षी पट के रो लेना है, आहा, अखां डट के रो लेना है। खबरे तेरा की होवेगा, मैं ते हट के रो लेना। हाय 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 हाय। वट्टू साहब, मोहम्मद वट्टू साहब सुन के जरा। जेड़ा भी मैं नसा किथे जाना है, वाह। ओनू सारियां दसां किथे जाना है। मल तां लईए दोहां सीट विछोड़े दी, हाय। मल तां लईए दोहां सीट विछोड़े दी, ਵੇਖੋ ਇਹਨਾਂ ਬੱਸਾਂ ਕਿੱਥੇ ਜਾਣਾ ਹੈ। ਹਾਏ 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 ਹਾਏ। ਯਾਰ ਤਾੜੀਆਂ ਯਾਰ ਇਸ ਸ਼ੇਰ ਤੇ ਯਾਰ। ਵਾਹ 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 ਵਾਹ। ਕੁਝ ਬੋਲੀਆਂ। ਵਾਹ ਮੁਦੱਸਰ, ਬੋਲੀਆਂ ਤੇਰੀਆਂ ਸੁਭਾਨ ਅੱਲਾ ਯਾਰ। ਆਵਣ ਦੇ ਪਲੀਜ਼। ਘੜਾ ਭਰ ਕੇ ਤੂੰ ਢਾਕ ਉੱਤੇ ਰੱਖਿਆ, ਆਹਾ। ਘੜਾ ਭਰ ਕੇ ਤੂੰ ਢਾਕ ਉੱਤੇ ਰੱਖਿਆ ਤੇ ਪਾਣੀ ਨੂੰ ਤਰੇ ਲੱਗ ਗਈ। ਹਾਏ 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 ਹਾਏ। ਤੇ ਪਾਣੀ ਨੂੰ ਤਰੇ ਲੱਗ ਗਈ ਯਾਰ, ਕਿਆ ਕਹਿਨੇ। ਵਾਹ ਵਾਹ ਵਾਹ। ਕਦੀ ਕਦੀ ਘਰ ਦਾ ਖਿਆਲ ਨਹੀਂ ਆਇਆ, ਨੀ ਰੱਗਾਂ ਵਿੱਚ ਰਹਿਣ ਵਾਲੀਏ। ਹਾਏ। ਅਸੀਂ ਸੰਗਤਾਂ ਬਣਾ ਕੇ ਪਾਰ ਮਲਾਹਾਂ ਦੇ ਮੁਰੀਦ ਹੋ ਗਏ। ਵਾਹ ਜੀ ਵਾਹ। ਤੇ ਅਸਾਂ ਸੱਪਾਂ ਨਾਲ ਉਣ ਲਈਆਂ ਮੰਜੀਆਂ, ਨੀ ਬਾਹ ਤੇ ਸਵਾਉਣ ਵਾਲੀਏ। ਹਾਏ ਹਾਏ। ਬਹੁਤ ਅੱਛੇ ਭਾਈ, ਬਹੁਤ ਅੱਛੇ ਮੁਦੱਸਰ ਭਾਈ। ਹੁਣ ਨਾ ਜੀ ਮੁਸ਼ਾਇਰਾ ਜ਼ਰਾ ਜਵਾਨਾਂ ਤੋਂ ਥੋੜਾ ਜਿਹਾ ਪੱਕੀ ਉਮਰ ਦੇ ਬੰਦਿਆਂ ਵਾਲੇ ਟੁਰ ਪਿਆ ਹੈ। ਤੇ ਰਫੀਕ ਰਜ਼ਾ ਸਾਹਿਬ ਬਾਵਲ ਨਗਰ ਤੋਂ, ਸਰਕਾਰ ਆ ਜਾਓ। ਜੀ ਜੀ ਮੰਨਿਆ ਜੀ। ਹਾਂ रफ़ीक रज़ा साहब जी, जी प्लीज़ 2-4 शेर प्लीज़, टाइम थोड़ा है। ज़्यादा टाइम नहीं बस जी, ज़रा तवज्जो फरमाओ। 2-4 शेर और इजाज़त जी, साहिब सदर दी इजाज़त नाल जी। जिन्ना जिन्ना चिर मैं तेरी सजना, वाह। जिन्ना चिर मैं तेरी सजना, ओनी उम्र बथेरी सजना। वाह वाह। जिन्ना चिर मैं तेरी यार बह जाओ, तू नजरबाज दी बोलियां शुरू करवान लगे प्लीज। जी जी। ओनी उम्र बथेरी सजना, वाह। तेरी अख ने सोना कीता, मैं मिट्टी दी ढेरी सजना। वाह।
दिन ते आखिर चढ़ना ही है, भावें रात हनेरी सजना, पत्थर ते फिर आउंदे ही ने, जेड़ी थां ते बेरी सजना। वाह वाह जवाल विरक साहब जी आया नू। इस मेले विच रुल ना जावी, बांह तू फड़ लै मेरी सजना। एक बोली ते इजाजत। मुंडा मर गया विच परदेसां, मुंडा मर गया विच परदेसां, भुखे तेरा कख न रवे। वाह वाह वाह, बहुत शुक्रिया जी। काशिफ सोहेल साहब प्लीज स्टेज ते तशरीफ लियाओ। उत्तुशान विरक साहब अगे गुजारिश है कि वो भी प्लीज नेड़े आ जावन। उस तो बाद बोलियां वाला सैशन शुरू हो जाना है जी। प्लीज बैठे रहो 5-10 मिनट साडा साथ दियो जी। हजूर मैं बंदा बुढ़ा हाँ, ਤੁਹਾਡੇ ਲਈ ਮੁੰਡਿਆਂ ਵਾਲੀ ਸ਼ਾਇਰੀ ਸੁਣਾਣਾ। आ माइक नु की हो गया वेख्या नहीं यार। माइक ठीक कर माइक का अगला हिस्सा कौन लाद लै गया? अच्छा आवाज चेक कर बेटे, आ रही है? हेलो हाँ जी। अच्छा को काफा परियां तो बहुती सोहनी तू है। आए को काफा परियां तो बहुती सोहनी तू है, सारा जग घूमे आए गोरी चिट्टी तू है। मुदस्सर साहब सुन के बावल नगर दी शान है। काची जिया पिंडा ते बलोरी अखां तेरियां। हाय काची जिया पिंडा ते बलोरी अखां तेरियां, खंड दा खडौना मुख मिठी मिठी तू है। तेरे पैरां दियां लच्छियां, हाय थल्ले थल्ले मैं रवां उच्ची उच्ची तू है। हाय वाह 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 वाह, थल्ले थल्ले मैं रवां उच्ची उच्ची तू है। वाह क्या बात है। हाथे तेरे दंदा दे ने खंडा दियां पुड़ियां, प्यार दे बगीचियां दी छुई मुई तू है। सर जी टाइम थोड़ा है प्लीज। आजा बाल बन के स्कूल तुर चलिए, पढ़ पढ़ थक जावा आधी छुट्टी तू है। हाय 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 हाय, ये सर जवाना तो अगे बुजुर्गां तक आ गया काम। मैं तेरी अखां तो करांगा पीएचडी। बल्ले साहब मैं तेरी अखां तो करांगा पीएचडी, प्यार लई आशिकां दी यूनिवर्सिटी तू है। तू है। बहुत शुक्रिया सर, बहुत शुक्रिया, बहुत नवाजिश। शान विरक साहब सर दो चार सुना लेंगे, दो चार। जी जी सर एक सुना लो प्लीज ना, टाइम उतों प्रोग्राम और भी है। ये बच्चों का मुशायरा सी लेकिन असी बरकत वास्ते तुहाडी शायरी सुनी। चलो ਤੁਹਾਨੂੰ दूसरी गजल ते दो तीन होर शेर सुना देने। बहुत शुक्रिया। एक सुन लो शेर भाई, नवा शेर, आखिरी शेर जी, उस तो बाद आखिरी। एक दो नहीं हो मैनू सारे अखा मार दे। एक दो नहीं हो मैनू सारे अखा मार दे, चंद थक जांदा है ते तारे अखा मार दे। हाय भाई बहुत अच्छे। समुंदरा दे पानी आके पैर मेरे चुम दे, दूर जा खलोवा ते किनारे अखा मार दे। पुंजे पैर तरां ते जमीन फिरे नचदी, अंबरां नूं साहब बड़ा शुक्रिया तुहाडा सर। पुंजे पैर तरां ते जमीन फिरे नचदी, शुक्रिया। अंबरां नूं वेखां ते नजारे अखा मार दे। बहुत शुक्रिया जी, बहुत शुक्रिया सर, थैंक यू वेरी मच। शान विरक साहब आ जाओ प्लीज, दो शेर।
ਤਾਲੀਆਂ ਜੀ ਸ਼ਾਨ ਵਿਰਕ ਸਾਹਿਬ ਸਾਡੇ ਪੰਜਾਬ ਦੀ ਸ਼ਾਨ ਨੇ ਕਿਆ ਟੋਰਾਂ ਨੇ ਮਾਸ਼ਾਅੱਲਾ ਜਵਾਨ ਹੀ ਲੱਗ ਰਹੇ ਹੋ ਸਰ ਬਸ ਦੋ ਜਵਾਨੀ ਵਾਲੇ ਸ਼ੇਰ ਸੁਣਾ ਕੇ ਤੇ ਜੀ ਮਾਈਕ ਖੋਲਿਆ ਜੀ ਜਿਉਂਦੇ ਜੀ ਹੁਣ ਮੈਂ ਕੀ ਕਰਾਂ ਜਿਉਂਦੇ ਜੀ ਮੂੰਹ 'ਚ ਪਾਣੀ ਵੀ ਕਿਸੇ ਨਾ ਪਾਇਆ ਜਿਉਂਦੇ ਜੀ ਮੂੰਹ 'ਚ ਪਾਣੀ ਵੀ ਕਿਸੇ ਨਾ ਪਾਇਆ ਮਰੇ ਤੇ ਫਰੂਟ ਵੰਡਦੇ ਮੰਗਣ ਜਦੋਂ ਮੈਂ ਰੱਬ ਦੇ ਘਰ ਵੜਿਆ ਮੰਗਣ ਜਦੋਂ ਮੈਂ ਰੱਬ ਦੇ ਘਰ ਵੜਿਆ ਮੁੱਲਾਂ ਨੇ ਅੱਗੇ ਝੋਲੀ ਅੱਡ ਲਈ ਵਾਹ ਵਾਹ ਬਹੁਤ ਅੱਛੇ ਜਿਹੜੀ ਜੂਝ ਵਾਹ ਜਿਹੜੀ ਜੂਝ ਅਦਲ ਨਾ ਕੋਈ ਵਾਹ ਜਿਹੜੀ ਜੂਝ ਅਦਲ ਨਾ ਕੋਈ ਉੱਥੇ ਵੀ ਲੋਕੀ ਜੁਮਾ ਪੜਦੇ ਹਾਏ ਬਹੁਤ ਅੱਛੇ ਵਾਹ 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 ਲਓ ਜੀ ਪੂਰੀ ਦੁਨੀਆ ਦੇ ਵਿੱਚ ਬੋਲੀ ਦੀ ਸਿਨਫ ਨੂੰ ਜ਼ਿੰਦਾ ਕਰਨ ਵਾਲੇ ਨਜ਼ਰ ਅਬਾਸ ਸਾਹਿਬ ਦੋ ਬੋਲੀਆਂ ਤੁਹਾਨੂੰ ਸੁਣਾਣਗੇ ਬਿਸਮਿਲ੍ਲਾ ਸਰ ਇੱਕ ਰਹਿ ਗਿਆ ਬਸ ਨਾ ਨਹੀਂ ਤੁਹਾਡਾ ਹੈਲੋ ਤੁਹਾਡਾ ਐਂਡ ਤੇ ਤੁਹਾਡਾ ਸਭ ਦੋਸਤਾਂ ਦਾ ਮੂਡ ਹੈ ਬੋਲੀ ਸੁਣਨ ਦਾ ਨਹੀਂ ਮੁਕਦਾ ਨਹੀਂ ਮੈਂ ਨਹੀਂ ਜਾਣਦਾ ਇਜਾਜ਼ਤ ਜੀ ਬਿਸਮਿਲ੍ਲਾ ਸਰ ਹੈਲੋ ਹਾਂ ਅੱਜ ਤੈਨੂੰ ਮੈਂ ਜਾਣ ਨਹੀਂ ਦੇਣਾ ਓ ਅੱਜ ਤੈਨੂੰ ਮੈਂ ਜਾਣ ਨਹੀਂ ਦੇਣਾ ਤੇ ਗੱਲ ਭਾਵੇਂ ਆਪ ਰਹਿ ਪਵੀਂ ਤੈਨੂੰ ਸੱਦ ਸੱਦ ਗੂੰਗੀਆਂ ਹੋਈਆਂ ਤੈਨੂੰ ਸੱਦ ਸੱਦ ਸਜਣਾ ਤੈਨੂੰ ਸੱਦ ਸੱਦ ਗੂੰਗੀਆਂ ਹੋਈਆਂ ਤੂੰ ਅੱਖੀਆਂ ਦੀ ਆਵਾਜ਼ ਨਾ ਸੁਣੀ ਪਹਿਲੇ ਵਾਲਾ ਹੱਲ ਕਰਨ ਲੱਗੇ सजा जो है जी बोली सुनियो ओ बापू मरे आते सामे जाना ते कुला ते जवान हो गया लो जी आखिरी दो बोलियां भांडे मिट्टी दे ही चंगे सन बेलिया भांडे सजना मानुआ मित्रा
ਲੋਏ ਬੰਦੇ ਲੋਏ ਕੀਤੇ ਨੇ। ਆਖਰੀ ਬੋਲੀ ਐ ਮੈਨੂੰ ਇਸ ਰੱਬ ਤੋਂ ਡਰੋ ਦੇ। ਹਾਂ ਮੈਨੂੰ ਇਸ ਰੱਬ ਤੋਂ ਡਰੋ ਦੇ। ਓਏ ਮੈਨੂੰ ਐ ਮੈਨੂੰ ਇਸ ਰੱਬ ਤੋਂ ਡਰੋ ਦੇ। ਓ ਮੈਂ ਨਹੀਂ ਜਿਵੇਂ ਜੀ ਰੱਬ ਦਾ। ਕਮਾਲ ਆਂਦੀ ਪਛਾਣ ਗਿਆ। ਲਓ ਜੀ ਇਸ ਤੋਂ ਬਾਅਦ ਹਕੀਮ ਸਾਹਿਬ ਤੁਹਾਡੀ ਵਾਰੀ ਤੇ ਬ੍ਰਾਂਡ ਸ਼ਾਇਰ ਅਮਾਰ ਭੁੱਟਾ। ਆਪਣਾ ਅਮਾਨ ਅਲੀ ਕਾਸ਼ਿਫ ਸਾਹਿਬ ਦਾ ਬੇਟਾ, ਕਾਸ਼ਿਫ ਸਾਹਿਬ ਐਡਵੋਕੇਟ ਦਾ ਬੇਟਾ ਅਮਾਨ ਅਲੀ ਕਿੱਥੇ ਹੈ? ਬੇਟਾ ਲੈ ਜਾਓ ਇਹਨਾਂ ਨੂੰ। बिस्मिल्लाह बिस्मिल्लाह मारे तो दो चीज़ां सुना दे खड़का दे बहुत एनर्जेटिक कर दे सिर्फ दो बिस्मिल्लाह। बारी मेरी कल आई अज ना टैंडर भुगता छड़िया ओ यार ते एक दौड़ा जी ठीक हो गया जी। एक बारी नाल की बनदा कल भी भाईजान दौड़ा सुनना है पर तवज्जो करनी थोड़ी सारी यार की कर दे बस चुप कर दियो यार। सुनो सुनो यार तवज्जो प्लीज। जेड़े नाल रलाए मैं अज तोड़ी अम्मार मुनाफिक निकले। हाँ हाँ हर गलती ते चा माफ कीता हर बार मुनाफिक निकले। कच वांग तरोट गए बेला खैर मेरे प्यार मुनाफिक निकले। ओ कुछ दुखन यार मुहब्बत दे कुछ यार। वाह वाह मार। जनाब पढ़दा एडी भाई दा हुक्म आई अम्मार बनौती सांगिया तू कदी संगत दे ठाठ नहीं बनदे। हाय नवे रज्जे होए मेरा दावा है मजबूर दी हाठ नहीं बनदे। और लत धर के कई मजलूम दे सिर ते मेरा चन कद काठ नहीं बनदे। ओ जेड़े ज़हन दे घटिया लोग होंदे डेरे गत के राठ नहीं बनदे। सलामत रहो जी। आखिरी दौड़ा पढ़दा पिया। बिस्मिल्लाह। जा टुर जा सज्जन शरीकां दा साडे प्यार दी लगी होई जंग वेखी। आहा अम्मार ओदे हथ विच लाल ते पीली साडे हथ दी गत्ती होई वंग वेखी। आहा और जदां उस बेफैज दे आसे पासे संगतां दे घेरे तंग वेखी। ओए ओदे सामने मेरा ना लवी चा ओदे मुंह दे उड़दे रंग वेखी। रंग वेखी। और जियो जियो बहुत शुक्रिया जी बहुत शुक्रिया। प्रोग्राम उतो शुरू करवाना है भाई कल भी पढ़नगे कल सुन लेना। सैयद शाह तकी शाह जी आ जाओ अपना हिस्सा पाओ तुसी भी। सैयद शाह तकी साहब बड़ी सोहनी आवाज है तुसी आवाज थोड़ा है ते अमार तो बाद मेरा पढ़ना जड़ा बनदा ना लेकिन लिस्ट उतना ही तो हो गई है। कोई गल कल्ला चाह दा कप ना होवे। कल्ला चाह दा कप ना होवे गपशप होवे खप ना होवे ते साह तू नेड़े बैठा होया बंदा होवे सप ना होवे ते जे रखे ताल्लक ता तेरी मर्जी। वाह वाह शुक्रिया दोस्तों। जे रखे ताल्लक ता तेरी मर्जी मुका भी छोड़े तो मसला कोई नहीं। दिल दे कागज दे लफ्ज संगत मिटा भी छोड़े तो मसला कोई नहीं। वफा करे से वफा करे जे मेरा बन से तो तेरा बनसा जे याद रखे तो मेहरबानी बुला भी छोड़े।
ਹੱਸ ਰਿਹਾ ਯਾਦ ਰੱਖਿਓ ਮੇਰੀ ਗੱਲ ਕਿ ਧੋਖਾ ਹਰ ਬਾਜ਼ੇ ਦਿਲਾਂ ਵਿੱਚ ਚੋਰ ਰੱਖਦੇ ਨੇ ਬੁੱਲੀਆਂ ਤੇ ਝੂਠੇ ਹਾਸੇ। ਗੱਲ ਸੱਚੀ ਹੈ ਕਿ ਨਹੀਂ ਸੱਚੀ? ਤੁਹਾਡਾ ਤਾਲੀਆਂ ਹੋ ਜਾਣ ਅਗਰ ਸੱਚ ਹੈ ਤੇ। ਥੈਂਕ ਯੂ ਵੈਰੀ ਮਚ। ਤੁਹਾਡਾ ਸ਼ੋਰ ਦੱਸੇਗਾ ਕਿ ਮੈਂ ਅਗਲਾ ਗਾਣਾ ਗਾਵਾਂ ਜਾਂ ਨਾ ਗਾਵਾਂ। I love you। ਔਰ ਮੈਂ ਨਾਸਰ ਢਿੱਲੋਂ ਸਾਹਿਬ ਦਾ, ਅਹਿਮਦ ਰਜ਼ਾ ਸਾਹਿਬ ਦਾ ਔਰ ਇਹਨਾਂ ਦੀ ਜਿੰਨੀ ਵੀ ਟੀਮ ਹੈ, ਮੈਂ ਸਰ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹਨਾ ਕਿ ਪਾਕਿਸਤਾਨ 'ਚ ਕੋਈ ਤੇ ਐਸਾ ਇਵੈਂਟ ਹੈ ਜਿਹੜਾ ਮੇਰਾ ਹੈ, ਪੰਜਾਬੀਆਂ ਦਾ। ਤੇ ਅਸੀਂ ਚੱਲਦੇ ਅਗਲੇ ਗਾਣੇ ਤਰਫ ਹੌਲੇ ਹੌਲੇ, ਕਿਉਂਕਿ ਮੈਨੂੰ ਲੱਗਦਾ ਸਭ ਕੁਝ ਹੌਲੇ ਹੌਲੇ ਮਿਲਦਾ ਹੈ। ਮੈਂ ਨਾ ਪਹਿਲਾ ਗਾਣਾ ਲਿਖਿਆ ਤੇ ਮੈਨੂੰ ਲੱਗਦਾ ਸੀ ਮੈਂ ਰਾਤੋਂ ਰਾਤੀ ਮਸ਼ਹੂਰ ਹੋ ਜਾਵਾਂਗਾ, ਸਟਾਰ ਬਣ ਜਾਵਾਂਗਾ। लेकिन मैंने जिंदगी ने सिखाया कि पैसा मिलेगा तो हौले हौले, मंजिल मिलेगी तो हौले हौले, कामयाबी मिलेगी तो गाने का नाम भी हौले हौले है। थोड़ी जोरदार तालियां मैं चाहांगा प्लीज अगली बीट प्ले कर दियो। बोली का इवेंट है, एक माँ मेरी घर, एक माँ जी हर टाइम मेरे नाल रहिंदी है जुबान, ते इस पंजाबी माँ वास्ते, इस बोली वास्ते किने किने सुनिया मां बोली मेरा? ओके मैं गाना मैंने दस्यो किने को लिरिक्स याद है? मैनू रैपर वैपर नहीं पंजाबी दा, मैनू कावड़ बुज़दिल ब्रेव या फिर कायर आखो, मैनू बिजली वाली ठंडी तत्ती वायर आखो, पर किसी भी बोली नू मेरी बोली तो ना हायर आखो। आपां शुरू तो पंजाबियां, साडे कोल कामयाबियां, तेरे कोल वीरे ताले है, साडे कोल यार चाबियां। लेकिन मैं गाना एक सुर च गावांगा जो तुहाडे सारे दे सैलफोन बाहर होणगे, फ्लैश लाइट ऑन होएगी ते मैं गावांगा अपने बैंड दे नाल। सर तुहाडा बहुत शुक्रिया, इत्थे तुसीं मेरा साथ देना है सर, ते तुसीं फॉलो करना सर। प्लीज सब लोग टॉर्च लाइट्स ऑन करो फोन दियां। अज दी रात को थोड़ा होर यादगार बनाने हैं, बिकॉज दिस माई लास्ट सॉन्ग। वेरी गुड, थैंक यू साड़ा बहुत शुक्रिया। हाले भी कुछ लोग कंजूसी कर रहे हैं, बेल आंदा इंज करन लगे। चलाओ यार लाइटा सारे, पता लगे भी पंजाबी आए ते पता लगे किन्ने ने। हाय हाय चला दो एक करी। वो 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 अमेजिंग अमेजिंग अमेजिंग। भंगड़ा पाने लिए तैयार हो सारे जने? वाह थैंक यू। कसमें खुदा दी ना बिल नहीं आएगा, आएगा मैं आता हूं। पंजाबी आ गए ओए, पंजाबी च आ गए ओए। लाहौर लाहौर है। शुरू तो पंजाबियां, साडे कोल कामयाबियां, मैनू रैपर वैपर नहीं पंजाबी दा शायर आखो, मैनू काबड़ बुज़दिल ब्रेव या फिर कायर आखो, मैनू बिजली वाली ठंडी तत्ती वायर आखो, पर किसी भी बोली नू मेरी बोली तो ना हायर आखो। शुरू तो पंजाबी
रैपर नहीं पंजाबी दा शायर आखो मैनू कावड़ बुज़िल ब्रेव या फिर कायर आखो मैनू बिजली वाली ठंडी तत्ती वायर आखो पर किसी भी बोली नू मेरी बोली तो ना हाय ना आखो आपां शुरू तो पंजाबियां साडे कोल कामयाबियां तेरे कोल मेरे ताले साडे कोल यारा चाबियां आपां शुरू तो पंजाबियां साडे कोल कामयाबियां तेरे कोल मेरे ताले साडे कोल यारा चाबियां पंजाबी मेरी मां बोली मैनू मां ने सिखाई है पंजाबी करके ते सार शादी अज चढ़ाई है हाँ जी गल्लां बातां नहीं जदों जैद करके वखाई है मैं सीन विच ताइयों अग लाई है मैं सुनदा पंजाबी नूं गाउंदा पंजाबी च लिखदा पंजाबी च गाने मैं कदी नहीं कीते मैं रीमिक्स गाने नवे पुराने मैं मेरी शायरी है फ्रेश जिवें फ्रेश जूस हैवी वे फ्लो जिवें रूह मैं चूज नहीं कीता पंजाबी नूं मैनू पंजाबी ने चूज कीता मैं लाइए ने सच्चियां यार कदी भी कह मेरी शान दे खिलाफ है हो मेरे दिल शीशे वांगू साफ है आवाज मेरी लाहौर है क्रेक मेरा क्राउड है पंजाबी आपा मोड़ तो मैनू अपने दे प्राउड है मैनू रैपर वैपर नहीं पंजाबी दा शायर आखो मैनू कावड़ बुज़िल ब्रेव या फिर कायर आखो मैनू बिजली वाली ठंडी तत्ती वायर आखो पर किसी भी बोली नू मेरी बोली तो ना होए ना को शुरू तो पंजाबियां साडे कोल कामयाबियां तेरे कोल वीरे तारे साडे कोल यारा चाबियां आपां शुरू तो पंजाबियां साडे कोल कामयाबियां तेरे कोल वीरे तारे साडे कोल यारा चाबियां पंजाबी मेरी मिट्टी पंजाबी मेरी मां पंजाबी मेरी मिट्टी ते पंजाबी मेरी मां पंजाब जही दुनिया च दस केड़ी तां पंजाब जही दुनिया च दस केड़ी तां पंजाब जेड़ा हुंदा अज मैं भी नहीं हुंदा पंजाबी करके ते अज मित्तरां दा नां है शुरू तो पंजाबियां साडे कोल कामयाबियां भंगड़ा तो पंजाबियां साडे कोल कामयाबियां शुरू तो पंजाबियां साडे कोल कामयाबियां आपां शुरू तो पंजाबियां साडे कोल कामयाबियां आपां शुरू तो पंजाबियां साडे कोल कामयाबियां आपां शुरू तो पंजाबियां आपां शुरू तो पंजाबियां टाइम ਤੁਹਾਡਾ ਖਰਾਬ ਨਹੀਂ ਕਰਨਾ ਸਮੀ ਜੱਟ ਆ ਜਾਏ ਵੀ ਫੌਰਨ ਖਾਣਾ ਲਾ ਦੇ ਸਮੀ ਜੱਟ ਲਾਊਗਾ ਰੌਣਕਾਂ ਪੂਰੀਆਂ ਤੇ ਇਸ ਤੋਂ ਬਾਅਦ ਇੱਕ ਹੋਰ ਬਹੁਤ ਵਧੀਆ ਪਰਫਾਰਮੈਂਸ ਆ ਤੇ ਪਹਿਲਾਂ ਆਪਾਂ ਸਮੀ ਦੀਆਂ ਚੋਟਾਂ ਜ਼ਰਾ ਸੁਣ ਲਈਏ ਸਮੀ ਤਿੱਕੇ ਤਿੱਕੇ ਅੱਜ ਠੀਕ ਹੈ
ਉਹ ਕਿਵੇਂ ਹੋ? ਠੀਕ ਹੈ ਠੀਕ ਹੈ ਠੀਕ ਹੈ, ਆਉਂਦੇ ਆ ਬਈ। ਚੱਕਦਾ ਪੰਜਾਬੀ ਫੱਟੇ। ਪੰਜਾਬ ਦੀ ਧਰਤੀ ਦਾ ਲਾੜਾ ਸਮੀ ਜੱਟ। ਟਾਈਮ ਥੋੜਾ ਬਚ, 2 ਗਾਣੇ ਸਿਰਫ, 2 ਗਾਣੇ ਸੁਣਾਉਂਗਾ। ਇੱਕ ਮਿਰਜ਼ਾ ਸੁਣਾਉਂਗਾ, ਇਸ ਤੋਂ ਬਾਅਦ ਇੱਕ ਗਾਣਾ ਹੋਣਾ, ਠੀਕ ਹੈ ਜੀ। ਪਰ ਰੌਣਕ ਲੱਗਣੀ ਹੈ ਰਾਤ ਤੱਕ। ਬਹੁਤ ਵਧੀਆ ਸਿੰਗਰ ਆਪਣੇ ਆਏ ਹੋਏ ਨੇ, ਰੌਣਕ ਪੂਰੀ ਰਾਤ ਲੱਗਣੀ, ਜਾਣਾ ਨਹੀਂ ਕਿਤੇ ਹੈ। ਹੋ ਜਿੰਨੇ ਵੀ ਫੇਮਸ ਸੁਨਿਆਰੇ ਹਾਏ ਤੇਰੇ ਵੈਲ ਨੋਨ ਨੇ ਸਾਰੇ। ਹਾਏ ਦੱਸ ਦੇ ਕਾਹਤੋਂ ਲਾਉਣਾ ਲਾਰੇ ਵੇ ਤੂੰ ਟਾਈਮ ਤੇ ਦੇ ਜੇ ਧੋਖਾ। ਮੈਂ ਨੱਕ ਬਣਵਾਈ ਫਿਰਦੀਆਂ ਲੈ ਦੇ ਸਜਣਾ ਕੋਕਾ। ਮੈਂ ਨੱਕ ਬਣਵਾਈ ਫਿਰਦੀਆਂ ਲੈ ਦੇ ਸਜਣਾ ਕੋਕਾ। ਮੈਂ ਨੱਕ ਬਣਵਾਈ ਫਿਰਦੀਆਂ ਲੈ ਦੇ ਸਜਣਾ ਕੋਕਾ। ਜਿੰਨੇ ਵੀ ਫੇਮਸ ਸੁਨਿਆਰੇ ਹਾਏ ਤੇਰੇ ਬੈਡ ਨੋਨ ਨੇ ਸਾਰੇ। ਹਾਏ ਦੱਸ ਦੇ ਕਾਹਤੋਂ ਲਾਉਣਾ ਲਾਰੇ ਵੇ ਤੂੰ ਟਾਈਮ ਤੇ ਦੇ ਜੇ ਧੋਖਾ। ਵੇ ਤੂੰ ਟਾਈਮ ਤੇ ਦੇ ਜੇ ਧੋਖਾ। ਵੇ ਮੈਂ ਨੱਕ ਬਣਵਾਈ ਲੈ ਦੇ ਸਜਣਾ ਕੋਕਾ। ਵੇ ਨੱਕ ਬਣਵਾਈ ਫਿਰਦੀਆਂ ਲੈ ਦੇ ਸਜਣਾ ਕੋਕਾ। ਤੋਰ ਮੇਰੀ ਨੂੰ ਮੋਰ ਸਲਾਮਾਂ ਕਰਦੇ ਨੇ, ਧੁੱਪ ਵਿੱਚ ਨਿਕਲਾਂ ਬੱਦਲ ਸ਼ਾਮਾਂ ਕਰਦੇ ਨੇ। ਤੋਰ ਮੇਰੀ ਨੂੰ ਮੋਰ ਸਲਾਮਾਂ ਕਰਦੇ ਨੇ, ਧੁੱਪ ਵਿੱਚ ਨਿਕਲਾਂ ਬੱਦਲ ਸ਼ਾਮਾਂ ਕਰਦੇ ਨੇ। ਉਹ ਮੇਰੇ ਬੋਲ ਬਦਾਮਾਂ ਵਰਗੇ ਵੇ ਮੇਰੇ ਰੂਪ ਦਾ ਨਾ ਕੋਈ ਸਾਨੀ। ਮੇਰੀ ਧੌਣ ਸਰਾਹੀ ਵਰਗੀ ਨੂੰ ਲੈ ਦੇ ਮਿੱਤਰਾ ਗਾਨੀ। ਮੇਰੀ ਧੌਣ ਸਰਾਹੀ ਵਰਗੀ ਨੂੰ ਲੈ ਦੇ ਮਿੱਤਰਾ ਗਾਨੀ। ਉਹ ਮੇਰੀ ਧੌਣ ਸਰਾਹੀ ਵਰਗੀ ਨੂੰ ਲੈ ਦੇ ਮਿੱਤਰਾ ਗਾਨੀ। ਜਿਹੜਾ ਵੀ ਰੰਗ ਪਾ ਕੇ ਆਵਾਂ ਸੂਟਾਂ ਦਾ, ਲੱਗਦੀਆਂ ਮੈਂ ਸਜਣਾ ਬਾਗ ਫਰੂਟਾਂ ਦਾ। ਹਾਏ ਜਿਹੜਾ ਵੀ ਰੰਗ ਪਾ ਕੇ ਆਵਾਂ ਸੂਟਾਂ ਦਾ, ਲੱਗਦੀਆਂ ਮੈਂ ਸਜਣਾ ਬਾਗ ਫਰੂਟਾਂ ਦਾ। ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨਹੀਂ ਲੈ ਕੇ ਜਾਂਦਾ। ਤੈਨੂੰ ਗੁੱਤ ਵਿੱਚ ਗੁੰਦਲਾ ਹਾਣ ਦਿਆ ਬਣ ਜੇ ਕਿਤੇ ਪਰਾਂਦਾ। ਤੈਨੂੰ ਗੁੱਤ ਵਿੱਚ ਗੁੰਦਲਾ ਹਾਣ ਦਿਆ ਬਣ ਜੇ ਕਿਤੇ ਪਰਾਂਦਾ। ਤੈਨੂੰ ਗੁੱਤ ਵਿੱਚ ਗੁੰਦਲਾ ਹਾਣ ਦਿਆ ਬਣ ਜੇ ਕਿਤੇ ਪਰਾਂਦਾ। ਸਜਣਾ ਤੇਰੀ ਬਣ ਕੇ ਰਹਿਣਾ ਵੇ, ਤੂੰ ਵੀ ਸੋਹਣਿਆ ਮੇਰਾ ਕੀਮਤੀ ਗਹਿਣਾ ਵੇ। ਮੈਂ ਤੇ ਸਜਣਾ ਤੇਰੀ ਬਣ ਕੇ ਰਹਿਣਾ ਵੇ, ਤੂੰ ਵੀ ਸੋਹਣਿਆ ਮੇਰਾ ਕੀਮਤੀ ਗਹਿਣਾ ਵੇ। ਉਹ ਬਸ ਆਹੀ ਤੈਨੂੰ ਕਹਿਣਾ ਵੇ, ਤੂੰ ਰਤਾ ਝੂਠ ਨਾ ਜਾਣੀ। ਤੂੰ ਰਤਾ ਝੂਠ ਨਾ ਜਾਣੀ। ਤੂੰ ਰਤਾ ਝੂਠ ਨਾ ਜਾਣੀ। ਵੇ ਤੂੰ ਦਿਲ ਦਾ ਰਾਜਾ ਹਾਣ ਦਿਆ ਮੈਂ ਆ ਤੇਰੀ ਰਾਣੀ। ਵੇ ਤੂੰ ਦਿਲ ਦਾ ਰਾਜਾ ਹਾਣ ਦਿਆ ਮੈਂ ਆ ਤੇਰੀ ਰਾਣੀ। ਵੇ ਤੂੰ ਦਿਲ ਦਾ ਰਾਜਾ ਹਾਣ ਦਿਆ ਮੈਂ ਆ ਤੇਰੀ ਰਾਣੀ। ਇੱਕ ਵਾਰੀ ਤਾਲੀਆਂ ਹੋ ਜਾਣ, ਪੰਜਾਬ ਦਾ ਸ਼ੇਰ ਆ ਤੁਹਾਡੇ ਦਾ।
ਲਾ ਮਿਰਜ਼ਾ ਆਉਣ ਲੱਗਾ ਵੀ ਤਗੜੇ ਹੋ ਜਾਓ। ड्रम खोल दे थोड़ा यार रिक्वेस्ट आ एक शेर भाई, एक शेर सिर्फ मेरे भरा दी फरमाइश ते वकार दी शायद फिर वकार पिंडर दी फरमाइश ते एक शेर। हो पखियां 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 गन विच 5 गोलियां नी तेरे 5 वीरां लई रखियां। हो तिखा ए गड्डा सा जट दा, हो तिखा ए गड्डा सा जट दा, हो जेड़ा लंघ जू चीर के वखियां नी तेरे पिंड वाले गबरू, हो तेरे पिंड वाले गबरू। हो निगाह रख दे तेरे ते माली जे जट बिगड़ गया, हो जे जट बिगड़ गया। हो वेखी वटदा किवें वारी वारी जे जट बिगड़ गया। पंजवां काला आउंदे हो।
नत करे गलियां हो जाने सुनिया आए सुनिया दा बिच मिर्जा यार फिरे जत्ती अर्ज करे आवे बकरा तेरिया पीर दा वे मेरे सिर दा सही मरे आवे 5-7 मरन गवांजना और इंदिया नू ताप चढ़े आवे कुत्ती मरे फकीर दी ओ जेरी टाऊ टाऊ नस्त करे गलियां हो जान सुनिया दुनिया बिच मिर्जा यार फिरे ए हा ए हा
ਮਾਪਿਆਂ ਨੂੰ ਜਾਈਦਾ, ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ। ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ। चुगली किसे दी करिए, पुछे बिना पौड़ी ना बगानी करिए। मित्रों ना चुगली किसे दी करिए, पुछे बिना पौड़ी ना बगानी चरिए, पुछे बिना पौड़ी ना बगानी चरिए। एवें नहीं लाड़े दी ताई बन जाईदा, सजना दे नाल धोखा नहीं कमाईदा, सोहणियां दे नाल धोखा नहीं कमाईदा, मित्रों दे नाल धोखा नहीं कमाईदा, सोहणियां दे नाल धोखा नहीं कमाईदा। जट नाल रोला लोको वट बने दा, कहते ने सियाने जफा वाला अन्ने दा, जट नाल रोला लोको वट बने दा। बुराए बचोड़ा चमकीले बाई दा, सजना दे नाल धोखा नहीं कमाईदा, सोहणे दे नाल धोखा नहीं कमाईदा, मित्तरां दे नाल धोखा नहीं कमाईदा, सोहणे दे नाल धोखा नहीं कमाईदा, सोहणे दे नाल धोखा नहीं कमाईदा, मित्तरां दे नाल धोखा नहीं कमाईदा। जी बहुत शुक्रिया सारिਆਂ ਦਾ। माहौल मुक्या नहीं है, माहौल गर्म ही रहना चाहिए, ठीक है। साढ़े बहुत सोहने फोक गुलूकार मुस्कान जी स्टेज ते हुण तशरीफ लिया रहे ने, तुहाडे सारिਆਂ नाल अपनियां बोलियां, अपना विरसा, ढोले माइये टप्पे साझे करन आ रहे ने स्टेज ते। माहौल ठंडा नहीं होना चाहिए, ठीक है। आ जाओ जी, आ जाओ मुस्कान जी। ठीक है, बढ़िया सवाल है पूरा बड़ा मजा आया भाजी, क्या बात है ताड़ी। चलो आप थल्ले हो जाइए, आहो पैर एक बारी और लाइक दा सौरा दा भाई। हेलो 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 हेलो
ਹਿੱਲੋ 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 ਹੈਲੋ। ਓਏ ਮੇਰੇ ਰੱਬਾ, ਓਏ ਅੱਲਾ ਲੋਕੋ, ਓ ਬਜ਼ੁਰਗੋ, ਓ ਮਿਹਨਤੀਓ। ਅੱਛਾ ਵੀ ਇੱਕ ਰੋਹੇਲ ਜਾਂ ਰੋਹੇਲ ਅਹਿਮਦ ਨਾਂ ਦਾ ਬੰਦਾ, ਉਹਦਾ ਨਵਾਂ ਅਸਲੀ ਸ਼ਨਾਖਤੀ ਕਾਰਡ ਹੈ। ਉਹਦੇ ਪਿਓ ਦਾ ਨਾਂ ਸ਼ੇਖ ਮੁਹੰਮਦ ਰਹੀਮ, ਤੇ ਸਾਡੇ ਕੋਲ ਹੈ ਵੇ। ਅਗਰ ਨਹੀਂ ਤੇ ਅਸੀਂ ਇਹਨੂੰ ਉਹਦੇ ਲੈਟਰ ਬਾਕਸ 'ਚ ਪਾ ਦਿਆਂਗੇ। ਅੱਛਾ ਵੀ ਅੱਛਾ, ਅਹਿਮਦ ਰਜ਼ਾ ਵੱਟੂ ਸਾਹਿਬ ਕਹਿੰਦੇ ਨੇ ਕਿ ਇਹ ਜਿਹੜੇ ਲੋਕ ਨੇ ਇਹ 3 ਫੁੱਟ ਪਿੱਛੇ ਹੋ ਜਾਣ, 1 ਫੁੱਟ ਮੇਰੇ ਵੱਲੋਂ ਵੀ ਹੋ ਜਾਓ। ਅੱਛਾ ਵੀ ਭਾਈਜਾਨ, ਜਿੰਨਾ ਤੁਹਾਡਾ ਕੱਦ ਹੈ ਨਾ ਇੰਨਾ ਪਿੱਛੇ ਹੋ ਜਾਓ। ਬਹੁਤ ਅੱਛਾ, ਉਹ ਬੇਹੱਦ ਕੱਦ ਤੇਰਾ, ਪਿੱਛੇ ਹੋ ਜਾ ਯਾਰ। ਅੱਛਾ ਅੱਛਾ, ਇੱਥੇ ਕੋਈ ਜੰਗਲਾਂ ਲਾ ਦਈਏ, ਤੁਸੀਂ ਉੱਥੇ ਜੰਗਲ ਸਮਝ ਕੇ ਵੜ ਜਾਣਾ। ਉਹ ਪਿੱਛੇ ਪੈਨ ਲੈਣਾ ਹੈ, ਚੱਲ ਠੀਕ ਹੈ ਲੈ ਲਾ। ਅੱਛਾ ਯਾਰ, ਪਿੱਛੇ ਦਾ ਮਤਲਬ ਸਮਝਦੇ ਹੋ ਜਾਓ ਫਿਰ। ਚਲੋ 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 ਯਾਰ, ਦੇਖੋ ਪਲੀਜ਼, ਇਹ ਸਿੰਗਰ ਜਿਹੜੇ ਨੇ, ਸਾਡੀ ਸਿੰਗਰ ਜਿਹੜੀ ਹੈ ਉਹਦੇ ਨਾਲ ਟੀਮ ਹੈ ਪੂਰੀ, ਔਰ ਇੱਕ ਖਾਸ ਸਲੀਕੇ ਔਰ ਤਹਿਜ਼ੀਬ ਨਾਲ ਔਰ ਗਾਉਣ ਵਾਲੀ ਹੈ, ਔਰ ਪੂਰੀ ਰੀਤ ਦਾ ਔਰ ਪ੍ਰੀਤ ਦਾ ਗੀਤ ਉਹ ਗਾਣਗੀਆਂ। ਤੇ ਇਸ ਲਈ ਨਾ ਇਹਨੂੰ ਇਸ ਗਾਵਣ ਨੂੰ ਇਸ ਤਰ੍ਹਾਂ ਤੁਸੀਂ ਆਪਣੀ ਕਿਸੇ ਹੁੱਲੜਬਾਜ਼ੀ ਦੇ ਰੰਗ ਦੇ ਵਿੱਚ ਨਾ ਵੇਖਣਾ। ਗੋ ਉਹ ਸੁਰਾਂ ਨਚਾਵਣ ਵਾਲੀਆਂ ਵੀ ਨੇ, ਕੁਝ ਸਮਝਾਉਣ ਵਾਲੀਆਂ ਵੀ ਨੇ। ਉਹਨਾਂ ਸੁਰਾਂ ਦੇ ਵਿੱਚ ਸਾਡੀ ਸਦੀਆਂ ਦੀ ਸੂਝ ਦਾਨਿਸ਼ ਵੀ ਹੈ, ਸਾਡੇ ਫੋਕ ਰੰਗ ਨੇ, ਸਾਡੇ ਟੱਪੇ ਨੇ, ਮਾਹੀਏ ਨੇ, ਸਾਡਾ ਗਾਵਣ ਹੈ, ਸਾਡੇ ਕਿੱਸੇ ਨੇ, ਸਾਰੇ ਰੰਗ ਨੇ। ਇਸ ਲਈ ਕਿਉਂਕਿ ਹੁਣ ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ, ਪੰਜਾਬੀ ਇਲਮ ਨਾਲ, ਵਿਰਸੇ ਨਾਲ, ਤਵਾਰੀਖ ਨਾਲ ਜੁੜੀ ਇਹ ਕਾਨਫਰੰਸ ਹੈ। ਔਰ ਕਾਨਫਰੰਸ ਜਿਹੜੀ ਹੈ ਉਹ ਬਿਲਕੁਲ ਮੇਲੇ ਵਰਗੀ ਹੈ। ਤੇ ਲਓ ਜੀ, ਤੇਰਾ ਭਲਾ ਹੋਵੇ। ਓਏ ਹੋਏ ਹੋਏ ਹੋਏ, ਲੈ ਚੱਲੇ ਅਸੀਂ ਅੱਲਾ ਦੀ ਕਿਸਮੇ। ਬਹੁਤ ਹੈ ਬਹੁਤ ਮਰੇ, ਤੇਰਾ ਇੰਨਾ ਪਚੀਦਾ ਮੂੰਹ ਹੈ ਨਾ, ਕਿਸੇ ਦਾ ਵੀ ਨਹੀਂ ਹੋਣਾ। ਆਈ ਲਵ ਯੂ। ਅੱਛਾ ਹੁਣ ਆਪਣਾ ਭੁਲੇਖਾ ਨਾ ਪਾ ਲੈਣਾ, ਮੈਂ ਇੱਧਰ ਨੂੰ ਕਿਹਾ ਬਾਅਦ ਪਤਾ, ਤੁਸੀਂ ਸਾਰੇ ਸੀਰੀਅਸ ਲੈ ਜਾਓ। ਹਾਲਾਤ ਜਿਹੋ ਜਿਹੇ ਨੇ, ਮੂੰਹ ਹੋ ਗਏ ਨੇ ਇੰਜ ਦੇ ਪਚੀਦਾ ਜੇ। ਅੱਛਾ ਜੀ ਚਲੋ, ਇੰਨੀ ਰੌਣਕ, ਇੰਨੀ ਖੁਸ਼ਰੰਗੀ, ਖੁਸ਼ਗੱਪੀ ਬਹੁਤ ਹੈ। ਮੈਂ ਲੈਲਪੁਰੀਆਂ ਜਿੰਨੀ ਮਰਜ਼ੀ ਕਰਾ ਲਓ ਮੇਰੇ ਕੋਲੋਂ, ਅਸੀਂ ਘਰੋਂ ਕਰਾਉਣੀ ਨਿਕਲਦੇ ਹਾਂ ਬਿਸਤੀ, ਈਜ਼ੀ ਹੋ ਜਾ। ਲਓ ਜੀ, ਅੱਜ ਦੇ ਦਿਨ ਦੀ, ਅੱਜ ਦੀ ਆਖਰੀ ਪਰਫਾਰਮੈਂਸ ਸਾਡੀ ਖਾਸ ਗਾਇਕਾ, ਸਾਡੀ ਰੀਤ ਪ੍ਰੀਤ ਦੀ ਗਾਇਕਾ, ਜਿਹੜੀ ਚਿਮਟੇ ਦੇ ਉੱਤੇ ਗਾਉਂਦੀ ਹੈ। ਹਾਏ ਸੋ ਚਿਮਟੇ ਦੇ ਉੱਤੇ ਪੰਜਾਬ ਦੇ ਲੋਕ ਸੁਰਾਂ ਦਾ ਰਸ ਜਸ ਮਾਣੋ। ਸਾਡੇ ਕੋਲ ਆਏ ਨੇ ਗੁਜਰਾਂ ਵਾਲੇ ਸ਼ਹਿਰ ਤੋਂ, ਲੋਕ ਰੰਗ ਨੂੰ ਔਰ ਨਵੇਂ ਰੰਗਾਂ ਨੂੰ ਗਾਉਣ ਵਾਲੀ ਗਾਇਕਾ ਮੁਸਕਾਨ ਨੁਸ਼ਾਈ ਚਿਮਟੇ ਵਾਲੀ ਤਸ਼ਰੀਫ, ਜਿਹੜੇ ਬੜੇ ਬੜੇ ਪੰਜਾਬ 'ਚ ਅਖਾੜੇ ਲਾਉਂਦੀ ਹੈ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਆਪਣੇ ਚਿਮਟੇ ਨਾਲ ਤਸ਼ਰੀਫ ਲਿਆਂਦੀਆਂ ਨੇ ਮੁਸਕਾਨ ਨੁਸ਼ਾਈ। ਆਓ ਭਈ ਆਈ, ਲਓ ਤਾੜੀਆਂ ਖੁੱਲ ਕੇ।
हेलो सब तो पहला तमाम आए मेहमानों नू मेरी तरफों और मेरी सारी टीम की तरफों अस्सलाम वालेकुम और सारिਆਂ ਨੂੰ जी आया ਨੂੰ कहने आ खुश आमदीद। तो पहला सब तो अपने प्रोग्राम का आगाज एक कलाम तो कर रही हैं। पियानो का आवाज बंद हो गया। बहुत शुक्रिया अदा करने जी अहमद रजा साहब और टिल्लो साहब का जिन्होंने कि सानू इत्थे इनवाइट किया उन्होंने तावन का शुक्रिया अदा करने। ओ लाला वालिया साया वे शाना वालिया साया ओ लाला वालिया साया वे शाना वालिया साया ओ लाला वालिया साया वे शाना वालिया साया कलमा पढ़िया पढ़िया मैं तेरे राधा साया कलमा पढ़िया पढ़िया मैं तेरे राधा साया ओ लाला वालिया साया वे शाना वालिया साया कलमा पढ़िया पढ़िया मैं तेरे राधा साया कलमा पढ़िया पढ़िया मैं तेरे राधा साया। ओ तेरे संग लाया लाया मैं फोन पाया साया तेरे संग लाया लाया मैं फोन पाया साया तू जिवें चाहिया चाहिया मैं करके बखाया साया तू जिवें चाहिया चाहिया मैं करके बखाया साया। ओ सेरा कड़िया कड़िया ए तेरे नादा साया ओ सेरा कड़िया कड़िया मैं तेरे नादा साया सेरा कड़िया कड़िया मैं तेरे नादा साया मैं दम भरिया भरिया ए तेरे नादा साया मैं दम भरिया भरिया ए तेरे नादा साया। ओ बदड़ी सीती सीती मैं अपने तन दी साया ओ बदड़ी सीती सीती मैं अपने तन दी साया अंदरों नीति नीति मैं अपने मन दी साया अंदरों नीति नीति मैं अपने मन दी साया। ओ लाला वखरी वखरी मैं तेरी ताता साया ओ लाला वखरी वखरी मैं तेरी ताता साया मैं तेरी हो गई मैं आखा जा जा साया मैं तेरी हो गई मैं आखा जा जा साया मैं तेरी हो गई मैं आखा जा जा साया। ਅੱਛਾ ਵੀ ਸਾਊਂਡ ਵਾਲੇ ਵੱਲੋਂ ਸਾਡੀ ਸਿੰਗਰ ਕਹਿੰਦੇ ਕਿ ਵੋਕਲ ਘੱਟ ਕਰ ਦਿੱਤਾ ਗਿਆ ਵੋਕਲ ਥੋੜਾ ਵਧਾ ਦਿਓ। ਅੱਛਾ ਵੀ ਇਹਨਾਂ ਨੇ ਮੈਨੂੰ ਇਹ ਕਿਹਾ ਕਿ ਇਹਨਾਂ ਲੋਕਾਂ ਨੂੰ ਪਿੱਛੇ ਕਰ ਦਿਓ ਜ਼ਰਾ ਉਹ ਅੱਛਾ
मान लो मेरी मान लो, मैं ਤੁਹਾਡੇ ਵਾਸਤੇ बड़ी दूरों आई ਹਾਂ। हो जाओ पीछे, मेहरबानी। ਲਓ ਜੀ, ਜਿਵੇਂ ਹੁਣ ਇਹਨਾਂ ਨੇ ਮੁਸਕਾਨ ਹੋਰਾਂ ਨੇ ਕਿਹਾ, ਮੈਂ ਇੰਜ ਨਹੀਂ ਕਿਹਾ ਤੁਹਾਨੂੰ, ਅੱਲਾ ਦੀ ਕਸਮ ਹੈ। ਤੇ ਤੁਸੀਂ ਕਦੇ ਘਰਦਿਆਂ ਦੀ ਨਹੀਂ ਮੰਨੀ, ਸਾਡੀ ਕਿੱਥੇ ਮੰਨਣੀ ਹੈ। ਵਾਹ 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 ਵਾਹ, ਤੁਹਾਡੇ ਤੇ ਪੁੱਠਾ ਜਿਹਾ ਸਲਾਮ ਹੋਵੇ ਮੇਰਾ। स्पेशल बोल अपने नेट ते गाइयां बोलियां ताड़ी नजर पेश कर रही हैं। ओ बल्ले बल्ले नसीबा नाल प्यार मिल जाए।
कैसा ठीक है अच्छा तुसी पीछे केदे करके होना अच्छा ओ एक दूजे दे पीछे हो गए इत्थों पीछे हो ना एडा तुसी पिछेदार इंसान पुठे आधा बंदा सलाम मारे बहुत ही प्यारा नवा गीत थोड़े सारे वास्ते पेश कर रहे हैं। आज याद सजन नो कर करके ओए सा पीती दारू पर के जिन्नी याद भुलाई तेरी जिन्नी याद भुलाई तेरी ओनी मन विच वड़दी असी लुटे सजना दे असी लुटे सजना दे ओ सालो दारू भी नहीं चढ़दी असी लुटे सजना दे ओ सालो दारू भी नहीं चढ़दी ओ असी लुटे सजना दे ओ सालो दारू भी नहीं चढ़दी आज याद सजन नो कर करके असा पीती दारू पर के याद सजन नो कर करके असा पीती दारू पर के जिन्नी याद भुलाई तेरी ओनी मन विच वड़दी असी लुटे सजना दे असी लुटे सजना दे ओ सालो दारू भी नहीं चढ़दी असी लुटे सजना दे ओ सालो दारू भी नहीं चढ़दी शाम सवेरे कोई असर ना होवे पर पीवा शाम सवेरे कोई असर ना होवे जद जद ओदी याद सतावे दिल कमलाए रोवे बदलावा गली ओदी याद विच बदलावा गली ओदी याद विच अख रहिंदी ए वरदी असी लुटे सजना दे असी लुटे सजना दे ओ सालो दारू भी नहीं चढ़दी असी लुटे सजना दे ओ सालो दारू भी नहीं चढ़दी ओ असी लुटे सजना दे सालो दारू भी नहीं चढ़दी पर पीवा शाम सवेरे कोई असर ना होवे पर पीवा शाम सवेरे कोई असर ना होवे जद जद ओदी याद सतावे दिल कमलाए रोवे ओदी याद विच बदलावा गले अख मेरी रंदी फड़दी असी लुटे सजना दे असी लुटे सजना दे ओ सालो दारू भी नहीं चढ़दी असी लुटे सजना दे ओ सालो दारू भी नहीं चढ़दी असी लुटे सजना दे सालो दारू भी नहीं चढ़दी असी लुटे सजना दे सालो दारू भी नहीं चढ़दी भाईजान हेलो देखो देखो खर मस्तियां बदमस्तियां छोटे छोटे बच्चे ने हो सकता ਤੁਹਾਡੇ ਬੱਚੇ ਤੁਹਾਡੇ ਪੈਰਾਂ ਹੇਠ ਆ ਜਾਣ और ਤੁਹਾਡੇ हाँ बिल्कुल चलो पीछे पीछे चले जाओ हुण यार आ जेड़े अगले आ जेड़े 50 बंदे ने ना ये पीछे ना जाओ इत्थों जाओ तुसी हटदे नहीं यार अच्छा अच्छा नहीं मैं देखो मजा करो बद मजा ना करो लेकिन मुंह ਤੁਹਾਡਾ बदमजे वर्गा ही है
अच्छा बिस्मिल्लाह। अपने नेट का गाया गीत स्पेशल पेश कर रही हैं। तुसी सुनना चाहो तो MZHD चैनल तो सुन सकते हो। पिंडे दियां गलियां च पैरे लग गए, तेरे मेरे पीछे लोकी पैड़े लग गए। सारे पिंड दी सलाई को होगी आवे, अंदरों मैं चन्ना डर गई। तेरा पिंड विच औड़ा औखा हो गया, शरीका हाथ गल चढ़ गई। तेरा पिंड विच औड़ा औखा हो गया, शरीका हाथ गल चढ़ गई। दियां गलियां च पैरे लग गए, तेरे मेरे पीछे लोकी पैरे लग गए। सारे पिंड दी सलाई को हो गया वे, अंदरों मैं चन्ना डर गई। तेरा पिंड विच औड़ा औखा हो गया, शरीका हाथ गल चढ़ गई। तेरा पिंड विच औड़ा औखा हो गया, शरीका हाथ गल चढ़ गई। पिलावां को हर वेले गिरना तुलावी वे, पिंड साडे हो नजरा बच के तो आवी वे। पिलावां को हर वेले गिरना तुलावी वे, पिंड साडे हो नजरा बच के तो आवी वे। रावां तेरियां चखलारी दे मार के तेरियां दी मत मर गई। तेरा पिंड विच औड़ा औखा हो गया, शरीका हाथ गल चढ़ गई। तेरा पिंड विच औड़ा औखा हो गया, शरीका हाथ गल चढ़ गई। सजना च होया कुछ तेन मर जावांगी, जिंदा मैं प्यार वाला नाम कर जावांगी। अमरा च होया कुछ तेन मर जावांगी, जिंदा मैं प्यार वाला नाम कर जावांगी। मेरा दुनिया ते कखे नहीं हो रहना, जे प्यार वाली बाजी हार गई। तेरा पिंड विच औड़ा औखा हो गया, शरीका हाथ गल चढ़ गई। तेरा पिंड विच औड़ा औखा हो गया, शरीका हाथ गल चढ़ गई। ओ वट देना तेनों सारे चाचे ताए कहंदे ने, छोटे वड्डे वीर मैनों झिड़कदे रहिंदे ने। वट देना तेनों सारे चाचे ताए कहंदे ने, छोटे वड्डे वीर मैनों झिड़कदे रहिंदे ने। कल भाबो भी कहंदी सी मर जाणीए, तू किहड़े कम्मां विच वड़ गई। तेरा पिंड विच औड़ा औखा हो गया, शरीका हाथ गल चढ़ गई। तेरा पिंड विच औड़ा औखा हो गया, शरीका हाथ गल चढ़ गई। ओ शरीको हुण ते पिछे हो जाओ। लो जी ਇਹ ਜਿਹੜੇ ਅਗਲੇ ਨੇ ਨਾ ਤੁਹਾਡਾ ਤੇ ਮੈਂ ਹੱਲ ਲੱਭ ਲਿਆ। ਤੁਹਾਡੇ ਮੂੰਹ ਨੂੰ ਆਖਰੀ ਗਾਣਾ ਹੀ ਹੈ ਔਰ ਇਹ ਗਾਣਾ ਸਾਰੇ ਆਸ਼ਿਕਾਂ ਸਾਧਕਾਂ ਤੇ ਮਿੱਠਿਆਂ ਪਿਆਰਿਆਂ ਵਾਸਤੇ ਹੈ। ਇਹ ਸਾਡੀ ਇੱਕ ਕਥਾ ਹੈ, ਕਹਾਣੀ ਹੈ ਮੁਹੱਬਤ ਦੀ। ਅੱਲਾ ਜੀ ਮੇਰੇ ਦੋਸਤ ਇੰਦਰਜੀਤ ਸਿੰਘ ਬੈਂਸ ਇਹ ਕੁਝ ਕਹਿਣ ਲੱਗੇ ਨੇ, ਲੱਗਦਾ ਹੈ ਆਪ ਜੱਟ ਮਿਰਜ਼ਾ ਬਣ ਕੇ ਆ ਗਏ ਨੇ। ਮਿਰਜ਼ਾ ਪਹਿਲਾਂ ਗਾਉਣਾ, ਉਸ ਤੋਂ ਬਾਅਦ ਆਖਰੀ। ਪਹਿਲਾਂ ਸੁਣਨਾ ਮਿਰਜ਼ਾ। ਹਾਂ ਠੀਕ ਹੈ। ਤੇ ਮੈਂ ਜੱਟ ਮਿਰਜ਼ਾ ਬਣ ਕੇ ਸੁਣਨਾ। ਲਓ ਜੀ ਜੱਟ ਮਿਰਜ਼ਾ ਸੈਕੰਡ ਲਾਸਟ ਗੀਤ ਹੈ ਇਹ। ਇਸ ਤੋਂ ਬਾਅਦ ਇੱਕ ਹੋਰ ਹੋਏਗਾ ਤੁਹਾਡੇ ਲਈ। ਨਹੀਂ ਮਰੇ ਤੂੰ। ਅੱਛਾ ਲਓ ਵੇ ਇੱਕ ਵਾਰੀ ਖੁੱਲ ਕੇ ਤਾੜੀਆਂ ਮਾਰੋ
मिर्जा सुनने आ अच्छा भी मैं वाकई मैं सीरियस कह रहा ਇਹ ਛੋਟੇ ਛੋਟੇ ਬੱਚੇ ਨੇ ਜਾਂ ਤਾਂ ਇਹਨਾਂ ਨੂੰ ਕਿਤੇ ਲੈ ਜਾਓ ਇਹ ਤੁਹਾਡੇ ਕਿਸੇ ਤਰ੍ਹਾਂ ਵੀ ਕੋਈ ਨੁਕਸਾਨ ਨਾ ਹੋਵੇ ਪਲੀਜ਼ ਹਾਂ ਸੰਭਾਲ ਕੇ ਠੀਕ ਹੈ ਨਾ ਜਿੰਨੀ ਜ਼ਿੰਮੇਵਾਰੀ ਨਾਲ ਬੱਚੇ ਜੰਮੇ ਨੇ ਓਨੀ ਜ਼ਿੰਮੇਵਾਰੀ ਨਾਲ ਇਹਨਾਂ ਨੂੰ ਸਾਂਭ ਵੀ ਲਓ ਪਾਲਣਾ ਤੇ ਔਖਾ ਹੀ ਹੈ हेलो हेलो हो मैं नील कराया नील का ओ मैं नील कराया नील का मेरा तन मन नीलो नील वे मैं सौदे की ते दिला दे ओ मैं सौदे की ते दिला दे विच धार के ने वकील रब वकीली ना करे ता बंदा कौन वकील आरा रातड़े दी चांदनी
हाँ भाई किदा कैसा लगा? ताड़ियां मार के दसो। और मरे अद्धिया दे हथ बन्ने ने दूजिया ने। माशाल्लाह माशाल्लाह। अच्छा भी जड़ियां मैं लाडियां शरारतां कीतियां दिल ते नहीं लानी, ठीक है ना, क्योंकि तुहानू समझ ही नहीं आनी मैं जो कहना। लो जी सरदार मेरे यार, मेरा कोई 25-30 साल का यार पुराना, कहते ने कुड़ी ने जिन्ना सोहना गाया है अगले साल कनेडा जाके गाएगी साढ़े को। बहुत वधिया जी, बधाइयां। हाँ जी, और फिर बड़ा सोहना शहर है वैनकूवर। आ जाओ आखिरी। अच्छा भी आज जरा जोड़ी वाला काम कीबोर्ड नाल लिया जा रहा है, आज जिन्हें जोड़ी बजाई है वास्ते ताड़ियां बजाओ, बहुत सोहना वे बंदा। आ ढोलक तबले वाले ढोल वाले बाबा जी, अच्छा उधर हो जाओ, उधर हो जाओ। हाँ जी इधर फौतगी वाले इधर जा रहे हैं। हाँ चलो मरो तुसी मरो लवे मौला। ਹੈਲੋ ਹੈਲੋ ਜਨਾਬ, ਮਾਈਏ ਡਬਲ ਜਿਹੜੇ ਤੁਸੀਂ ਨੈਟ ਤੇ ਸੁਣ ਰਹੇ ਹੋ, ਇੱਕ ਮੁਸਕਾਨ ਦਾ ਤੇ ਇੱਕ ਮੁਕਾਬਲਾ ਮਾਈਆਂ ਦਾ। ਇਹਦੇ ਤੇ ਆਵਾਜ਼ हेलो साउंड वाले भाई अगे रिक्वेस्ट है कि आवाज खोल दो, मेहरबानी करो। ठीक 5 मिनट बाद जनाब, 5 मिनट तो बाद नारा मारा जाएगा, आवाज अल्लाह वास्ते खोल दे, तेरी मेहरबानी। सुए लाल दवाने नी, सुए लाल दवाने नी, ओ तेरी इना कुंडला ने साडे कतल कराने नी। चली दे आ चले आ, ओ साडे कतल कराने नी। चली दे आ चले आ, ओ साडे कतल कराने नी। काला जोड़ा मैं सीवा, काला जोड़ा मैं सीवा, ओ दुनिया ते तू जीवे, ओ तेरी आस ते मैं जीवा, ओ चली दिए चलिए तेरी आस ते मैं जीवा। कोई बर्तन चीनी दे, कोई बर्तन चीनी दे, ओ लाके यारी छड़ जांदे बंदे नस्ल कमीनी दे। चली दे आ चले आ, ओ बंदे नस्ल कमीनी दे। चली दे आ चले आ, ओ बंदे नस्ल कमीनी दे। कुछ लोग पैसे वेख के यार बना लेंदे ने, कुछ लोग सोहना वेख के यार बना लेंदे ने, अकलमंद लोग कहिंदा यार बनांदे ने। अपने नर दा माइया पेश कर रहा। गारे दी कंध होवे नी, गारे दी कंध होवे, ओ सोना भावे ना होवे, ओ माया गैरतमंद होवे, ओ चली दिए चलिए माया गैरतमंद होवे। कोई बलबदी लैट होवे, कोई बलबदी लैट होवे, ओ रंग दा काला ही सही माया नक्शां दा टैट होवे। चली दे आ थल्ले आ, ढोला नक्शां दा टैट होवे।
ਮਿਹਰਬਾਨੀ ਕਾਬਲੇ ਗੌਰ ਮਾਈਆ ਬੋਲ ਪੇਸ਼ ਕਰ ਰਹੇ ਜੋ ਕੁਝ ਚੱਲ ਰਿਹਾ ਨਵਾਂ ਮਾਈਆ ਆਪਣੇ ਨੜ ਦਾ ਮੱਝਾਂ ਮੀਣੀਆਂ ਨੇ ਕਿਉਂਕਿ ਅੱਜ ਦਾ ਸ਼ੋਅ ਹੈ ਪੰਜਾਬੀ ਦੇਸੀ ਗੱਲਾਂ ਕੋਈ ਮੱਝਾਂ ਮੀਣੀਆਂ ਨੇ ਉਹ ਜਦੋਂ ਦਾ ਤੂੰ ਛੱਡਿਆ ਏ ਉਹ ਪਈਆਂ ਚਰਸਾਂ ਪੀਣੀ ਨੇ ਉਹ ਚੱਲੀਏ ਪਈਆਂ ਚਰਸਾਂ ਪੀਣੀਆਂ ਨੇ ਉਹ ਚੱਲੀਏ ਪਈਆਂ ਚਰਸਾਂ ਪੀਣੀਆਂ ਨੇ माइया पेश कर रही हैं आजकल के दौर का माइये तो जरा गौर करना है कोई बत्तियां जगदियां ने कोई बत्तियां जगदियां ने ओ गल जदों सच्ची करिए फिर मरचाई लगदियां ने चलिया ओ फिर मरचाई लगदियां ने प्यारदार हो गई है डॉक्टरां को जांदा है आराम नहीं आउंदा हकीमां को जांदा है आराम नहीं आउंदा रोग प्यार दा ते फिर की आखदा जनाब पेश कर रहा कोई तोते लड़ गए नी कोई तोते लड़ गए नी ओ साडियां मर्जां दे ओ सियाणे ही मर गए नी ओ चलिए ओ सियाणे ही मर गए नी ओ चलिए ओ सियाणे ही मर गए नी गड्डियां दे धुमाया गड्डियां दे धुमाया वे एक मेरा तू लगने दूजा फेर भी तो माया चलिया ओ दूजा फेर भी तो माया माइया एक दिन नहीं एक महीना नहीं एक साल नहीं पूरी जिंदगी याद करोगे काबले गौर देसी माइया जनाब पेश कर रहे हैं कोई कोला विच दही माया कोला विच दही माया ओ जिदन दा मुंह चुमिया असा धोता ही नहीं माया ओ चलिए असा धोता ही नहीं माया ओ चलिए असा धोता ही नहीं माया सरदार जी इत्थे अगे आ जाओ स्पेशल माइया पेश कर रही हैं कोई मुंह विच पान होंदा कोई मुंह विच पान होंदा ओ बंदा भावे बुढ़ा हो जाए पर दिल ते जवान होंदा चलिया ओ पर दिल ते जवान होंदा करदा ए गल्लां खरियां कोई करदा ए झेडां कुड़िए करदा ऐलान जट ने तैनू ले जाना कनेडा कुड़िए करदा ऐलान जट ने तैनू ले जाना कनेडा कुड़िए नवा माइया पेश कर रहे हैं वेख के बुजुर्गों लो जनाब इन्हां दी नज़र पेश कर रहे हैं जरा काबले गौर एक एक बोल यादां छड़ के जाना फिर मेल बरातां दे कोई ठेले ठिल पैनी सरदार जी कोई ठेले ठिल पैनी
ਉਹ ਪਹਿਲਾਂ ਯਾਰੀ ਮੁੰਡੇ ਲਾਂਦੇ ਉਹ ਹੁਣ ਬਾਬੇ ਵੀ ਹਿੱਲ ਪੈਣੀ ਉਹ ਚੱਲੀ ਦੀ ਏ ਚੱਲੀਏ ਹੁਣ ਬਾਬੇ ਵੀ ਹਿੱਲ ਪੈਣੀ ਉਹ ਚੱਲੀ ਦੀ ਏ ਚੱਲੀਏ ਹੁਣ ਬਾਬੇ ਵੀ ਹਿੱਲ ਪੈਣੀ ਮਾਇਆ ਪੇਸ਼ ਕਰ ਰਹੀ ਹਾਂ ਕੋਈ ਹਾਂਡੀ ਚੱਖ ਲਈਏ ਇਹ ਵੀ ਮਾਇਆ ਤੁਹਾਡੇ ਤੇ ਲਾਣਾ ਮੈਂ ਕੋਈ ਟਾਫੀ ਚੱਖ ਲਈਏ ਉਹ ਸਜਣਾ ਜਵਾਬ ਦਿੱਤਾ ਅਸਾਂ ਦਾੜੀ ਰੱਖ ਲਈਏ ਚੱਲੀ ਦੇ ਆ ਚੱਲਿਆ ਓਏ ਅਸਾਂ ਦਾੜੀ ਰੱਖ ਲਈਏ ਸਰਦਾਰ ਜੀ ਤੁਹਾਨੂੰ ਪਤਾ ਨਹੀਂ ਅੱਜ ਕੱਲ ਦੇ ਸੋਹਣੇ ਸੱਪ ਨਾਲੋਂ ਜ਼ਾਰੀ ਨੇ ਤੁਸੀਂ ਬੜੀ ਛੇਤੀ ਐਲਾਨ ਕਰ ਦਿੱਤਾ ਤੇ ਮੈਂ ਮਾਹੀਆ ਪੇਸ਼ ਕਰ ਰਿਹਾ ਕਾਲ ਗੌਰ ਜੱਗ ਜਿਉਂਦਿਆਂ ਦੇ ਮੇਲੇ ਫੇਰ ਦਮਾਂ ਦਾ ਵਸਾ ਕੋਈ ਨਹੀਂ ਕੋਈ ਕਾਲੇ ਸ਼ਾਪਰ ਨੇ ਕੋਈ ਕਾਲੇ ਸ਼ਾਪਰ ਨੇ ਸਰਦਾਰ ਜੀ ਬਹੁਤਾ ਵੀ ਨਾ ਪਿਆਰ ਕਰਿਓ ਉਹ ਸੋਹਣੇ ਸੁੱਟਦੇ ਨੀ ਮੂੰਹ ਪਰਦੇ ਉਹ ਚੱਲੀ ਦੀਏ ਚੱਲੀਏ ਸੋਹਣੇ ਸੁੱਟਦੇ ਨੀ ਮੂੰਹ ਪਰਦੇ ਪੈਰੀ ਚੱਪਲ ਹਵਾਈ ਪਾਵਾਂ ਪੈਰੀ ਚੱਪਲ ਹਵਾਈ ਪਾਵਾਂ ਉਹ ਦਿਲ ਨਹੀਂ ਮੰਨਦਾ ਮੇਰਾ ਤੇਰੇ ਨਾਲ ਜੁਦਾਈ ਪਾਵਾਂ ਓਏ ਚੱਲੀ ਦੇ ਆ ਚੱਲਿਆ ਉਹ ਤੇਰੇ ਨਾਲ ਜੁਦਾਈ ਪਾਵਾਂ ਕਾਬਲੇ ਗੌਰ ਫੇਰ ਮੇਲ ਬਰਾਤਾਂ ਦੇ ਬਾਰੀ ਵਿੱਚ ਪੰਜ ਸਰੀਏ ਉਹ ਸੱਜਣੋ ਮਾਏ ਤੇ ਨਹੀਂ ਮੁੱਕਣੇ ਉਹ ਜੇ ਆਖੋ ਤੇ ਬਸ ਕਰੇ ਉਹ ਚੱਲੀ ਦੀਏ ਚੱਲੀਏ ਜੇ ਆਖੇ ਤੇ ਬਸ ਕਰੀਏ ਬਹੁਤ ਬਹੁਤ ਸ਼ੁਕਰੀਆ ਬਹੁਤ ਵਧੀਆ ਹੈ ਜੀ ਅੱਛਾ ਇੱਕ ਹੋਰ ਅੱਛਾ ਵੀ ਭਾਈਜਾਨ ਤੁਹਾਡੀ ਮੁਹੱਬਤਾਂ ਦਾ ਸ਼ੁਕਰੀਆ ਕਾਮਯਾਬੀ ਦਾ ਨਤੀਜਾ ਸਿਰਫ ਹੈ ਹੀ ਇਹ ਤੁਹਾਡੀਆਂ ਮੁਹੱਬਤਾਂ ਨੇ ਤੁਹਾਡਾ ਪਿਆਰ ਹੈ ਬਹੁਤ ਮਿਹਰਬਾਨੀ ਦੂਜੇ ਪਾਸੇ ਐਂਟਰੀ ਹੈ ਜਨਾਬ ਸੁਣ ਸਕਦੇ ਹੋ ਉੱਥੇ ਬਾਗ ਇਸ ਜਾ ਕੇ ਨਹੀਂ ਬਸ ਓਏ ਹੁਣ ਨਹੀਂ ਅੱਛਾ ਜਿਹਨੇ ਨੇ ਇਹਨਾਂ ਨੂੰ ਹੋਰ ਸੁਣਨਾ ਤੇ ਬਾਗੇ ਜਨਾਬ ਪਹੁੰਚ ਜਾਓ ਤੇ ਵਿੱਚੋਂ ਨਹੀਂ ਜਾਣਾ ਡਾਂਡੇ ਮੀਂਡੇ ਕਿਆ ਬਾਤ ਹੈ ਆ ਹੁਣ ਤੁਸੀਂ ਮੈਨੂੰ ਲੱਗਦਾ ਐਸ ਬੰਦੇ ਨੇ ਤੇ ਇੱਥੋਂ ਜਾਣਾ ਹੀ ਨਹੀਂ ਠੀਕ ਹੈ ਨਾ ਇਹ ਅੱਛਾ ਜਾਓਗੇ ਤੇ ਇੰਜ ਜਾਓ ਜਿਵੇਂ ਉਲਾਮਾ ਜਾਂਦਾ ਨਾ ਫਟਾਫਟ ਆਈ ਲਵ ਯੂ ਸੋ ਅੱਜ ਦਾ ਦਿਨ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦਾ ਅੱਜ ਦਾ ਦਿਨ ਅੱਜ ਦੇ ਰੰਗ ਇਹ ਸੰਗੀਤ ਦਾ ਜਿਹੜਾ ਸੰਗ ਇਹ ਵੀ ਮੁੱਕਿਆ ਕੱਲ ਫਿਰ ਆਰਫ ਲੋਹਾਰ ਹੋਰਾਂ ਨੂੰ ਸੁਣਾਂਗੇ ਤੇ ਇਸੇ ਤਰ੍ਹਾਂ ਮੁਸ਼ਾਇਰਾ ਵੀ ਬੜਾ ਵੱਡਾ ਪੂਰੇ ਪੰਜਾਬ ਦਾ ਤੇ ਗੱਲਾਂ ਵੀ ਹੋਣਗੀਆਂ ਹੋਰ ਰੌਣਕਾਂ ਢੋਲ ਢਮੱਕੇ ਤੋਂ ਲੈ ਕੇ ਤੇ ਗਾਇਕੀ ਤੱਕ ਕਈ ਕੁਝ ਹੈ ਕੱਲ ਥੀਏਟਰ ਵੀ ਸਾਰਾ ਕੁਝ ਹੋਏਗਾ ਸੋ ਤੁਸੀਂ ਕੱਲ ਵੀ ਸਵੇਰੇ 11 ਵਜੇ ਟਾਈਮ ਸਿਰ ਆ ਜਾਣਾ ਹੈ ਤੇ ਤੁਹਾਡੇ ਸਭ ਦੀ ਮਿਹਰਬਾਨੀ ਜਿਉਂਦੇ ਰਹੋ ਵਸਦੇ ਰਹੋ ਤੇ ਲੈ ਆਓ ਯਾਰ ਹਵਾਲੇ ਰੱਬ ਦੇ ਮੇਲੇ 4 ਦਿਨਾਂ ਦੇ ਤੇ ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ ਸਵੇਰੇ ਮਿਲਦੇ ਆਂ ਜਦ ਤਾਈਂ ਅੱਲਾ ਬੇਲੀ